2015 ਦੇ ਵਿੱਚ ਗੋਲੀਆਂ ਚਲਾਈਆਂ ਗਈਆਂ ਸੀ, 2 ਸਿੱਖ ਸੀ ਜਿਹੜੇ ਉਹ ਸ਼ਹੀਦ ਕਰ ਦਿੱਤੇ ਗਏ ਸੀ। ਤੁਸੀਂ ਕੀ ਮੰਨਦੇ? ਮੈਂ ਤਾਂ ਤੁਹਾਨੂੰ ਉਹੀ ਗੱਲ ਕਹੀ ਆ ਕਿ ਵੀ ਕੁਝ ਫਰਕ ਹੀ ਨਹੀਂ ਪਿਆ। ਹੁਣ ਜੇ ਤੁਸੀਂ ਦੱਸਦੇ ਹੋ ਲੋਕ ਕਹਿੰਦੇ ਨੇ ਵੀ ਜਿਹੜਾ ਉਹ ਦੌਰ ਸੀ ਉਹ ਬੜਾ ਖਤਰਨਾਕ ਸੀ, ਤਾਂ ਇੱਕ ਉਸ ਦੌਰ ਨੂੰ ਤੁਸੀਂ ਕਿਵੇਂ ਲਾਓਗੇ ਜਿਸ ਦੌਰ ਦੇ ਵਿੱਚ ਸਿੱਖ ਦੇ ਹੱਥ 'ਚ ਹਥਿਆਰ ਨਹੀਂ ਹੈਗਾ, ਮਾਲਾ ਆ, ਉਹ ਨਾਮ ਜਪ ਰਿਹਾ, ਫਿਰ ਵੀ ਹਕੂਮਤ ਉੱਤੇ ਗੋਲੀ ਚਲਾ ਰਹੀ ਹੈ, ਤਾਂ ਤੁਸੀਂ ਇਸ ਦੌਰ ਨੂੰ ਉਹਦੇ ਨਾਲੋਂ ਭਿਆਨਕ ਨਹੀਂ ਸਮਝੋਗੇ? ਜਿਹੜੇ ਇਸ ਰਾਸ਼ਟਰਵਾਦ ਦੇ ਪੁਜਾਰੀ ਨੇ, ਜਿਹੜੇ ਉਸ ਤਿਰੰਗੇ ਦੇ ਪੁਜਾਰੀ ਨੇ, ਉਹ ਵੀ ਤਾਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਨੇ। ਜਦ ਦੀਪ ਸਿੱਧੂ ਨਿਸ਼ਾਨ ਸਾਹਿਬ ਦੀ ਗੱਲ ਆਉਂਦੀ ਹੈ, ਝੰਡੇ ਦੀ, ਕੇਸਰੀ ਝੰਡੇ ਦੀ, ਉਹ ਚੜ੍ਹਦਾ ਆ ਲਾਲ ਕਿਲੇ ਦੇ ਉੱਤੇ, ਤਾਂ ਤੁਸੀਂ ਉੱਥੇ ਮੌਜੂਦ ਸੀਗੇ ਉਹਦੇ ਵਿੱਚ। ਹੁਣ ਨੌਜਵਾਨ ਯਾਦ ਰੱਖਦੇ ਨੇ ਕਿ ਜਦ ਦੀਪ ਸਿੱਧੂ ਨੇ ਝੰਡੇ ਦੀ ਗੱਲ ਕੀਤੀ ਜਾਂ ਸਾਥੀਆਂ ਦੇ ਨਾਲ ਉੱਥੇ ਗਿਆ ਜਾਂ ਝੰਡਾ ਉੱਥੇ ਸਿੰਘਾਂ ਨੇ ਚੜ੍ਹਾਇਆ, ਤਾਂ ਉਦੋਂ ਕਿਹੜੇ ਬੰਦੇ ਹੱਕ 'ਚ ਖੜੇ ਤੇ ਕਿਹਦੇ ਉਹਦੇ ਉਲਟ ਖੜੇ। ਹੁਣ ਇਸ ਕੇਸਰੀ ਨਿਸ਼ਾਨ ਨੇ ਵੀ ਬਹੁਤ ਕੁਝ ਨੰਗਾ ਕਰ ਦੇਣਾ ਹੈ। ਇਹ ਸਾਨੂੰ ਬੜੀ ਮਹਾਰਾਜ ਦੀ ਕਿਰਪਾ ਹੋਈ ਆ ਕਿ ਬਹੁਤ ਲੋਕ ਇੱਥੇ ਨੰਗੇ ਹੋਣਗੇ। ਕਿੰਨੇ ਇਹਨਾਂ ਦੇ ਜਿਹੜੇ ਸਿੱਖ ਲੀਡਰ ਨੇ ਉਹ ਸਾਰੇ ਹੀ ਇਸ ਨਿਸ਼ਾਨ ਸਾਹਿਬ ਤੋਂ ਪਾਸਾ ਵੱਟ ਗਏ ਨੇ। ਕਿਸੇ ਨੇ ਇਹ ਨਹੀਂ ਕਿਹਾ। ਔਰ ਸੁਣ ਲਓ, ਨਾਨਕਸਰ ਸੰਪਰਦਾਇ, ਰਾੜਾ ਸਾਹਿਬ ਸੰਪਰਦਾਇ, ਨਿਹੰਗ ਸਿੰਘ ਜਥੇਬੰਦੀਆਂ ਕੋਲ ਜਿੰਨੇ ਦਲ ਨੇ, ਤੁਸੀਂ ਮੈਨੂੰ ਲੱਗਦਾ ਵੀ ਬਾਬਾ ਰਾਜਾ ਰਾਜ ਸਿੰਘ ਤੇ ਬਾਬੇ ਕੁਲਵਿੰਦਰ ਸਿੰਘ ਤੋਂ ਤੇ ਬਾਬੇ ਅਮਨ ਤੋਂ ਬਿਨਾਂ ਕਿਸੇ ਦੀ ਸ਼ਾਇਦ ਆਵਾਜ਼ ਵੀ ਨਹੀਂ ਨਿਕਲੀ ਹੋਣੀ ਇਹਨਾਂ ਝੰਡਿਆਂ ਪ੍ਰਤੀ। ਇਹਨਾਂ ਨਾਲੋਂ ਤਾਂ ਸਰਸੇ ਵਾਲਾ 1000 ਦਰਜਾ ਚੰਗਾ ਨਹੀਂ। ਬਲਾਤਕਾਰ ਦੇ ਕੇਸ ਦੇ ਵਿੱਚ ਉਹ ਸਜ਼ਾ ਭੁਗਤ ਰਿਹਾ ਆ, ਤੇ ਉਹਨੇ ਆਪਣੇ ਪੈਰੋਕਾਰਾਂ ਨੂੰ ਅਪੀਲ ਕੀਤੀ ਹੈ ਕਿ ਤੁਸੀਂ ਤਿਰੰਗਾ ਲਾਓ। ਸਾਡੇ ਵਾਲਿਆਂ ਨੂੰ ਕਿਹੜੀ ਸੁਸਰੀ ਪਈ ਹੈ, ਸਾਡੇ ਵਾਲਿਆਂ ਨੂੰ ਕਿਹੜੀ ਮੌਤ ਪਈ ਹੈ ਵੀ ਇਹ ਆਪਣੀ ਕੌਮ ਨੂੰ ਅਪੀਲ ਨਹੀਂ ਕਰ ਸਕਦੇ। ਇਹਨਾਂ ਦੇ ਵੀ 2-2 ਹਜ਼ਾਰ 50-50 ਲੱਖ ਪੈਰੋਕਾਰ ਹੈਗੇ ਨੇ। ਮਾਨ ਸਾਹਿਬ ਆਪਣੇ ਅਧਿਕਾਰਾਂ ਦੀ, ਆਪਣੇ ਕੌਮ ਦੀ, MP ਜਿੱਤ ਕੇ ਵੀ ਉਹਨੇ ਕਿਹਾ ਵੀ ਕੇਸਰੀ ਨਿਸ਼ਾਨ ਚਲਾਓ, ਉਹਨਾਂ ਦੇ ਝੰਡੇ ਦੀ ਗੱਲ ਤਾਂ ਨਹੀਂ ਕੀਤੀ। ਸੋ ਇਹ ਬੜਾ ਜ਼ਰੂਰੀ ਹੈ ਕਿ 14 ਤੇ 15 ਤਰੀਕ ਅਗਸਤ ਦੀ ਨੂੰ ਆਪਾਂ ਸਾਰਿਆਂ ਨੇ ਆਪਣੇ ਨਿਸ਼ਾਨ ਸਾਹਿਬ ਆਪਣੇ ਘਰਾਂ ਦੇ ਉੱਤੇ ਚਲਾਉਣੇ ਨੇ। ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ। ਤਾਂ ਅੱਜ ਅਸੀਂ ਇੱਕ ਵਾਰ ਫੇਰ ਤੁਹਾਨੂੰ ਉਸ ਦੌਰ ਦੀ ਯਾਦ ਕਰਵਾ ਦਿੰਦੇ ਹਾਂ ਜਿਸ ਦੌਰ ਦੇ ਵਿੱਚ ਪੰਜਾਬ ਨੇ ਸਮੇਂ-ਸਮੇਂ 'ਤੇ ਸੰਤਾਪ ਹੰਢਾਇਆ, ਤੇ ਪੰਜਾਬ ਦਾ ਉਹ ਸੰਤਾਪ ਹਮੇਸ਼ਾ ਇੱਕ ਅੱਲੇ ਜ਼ਖਮ ਦੀ ਵਾਂਗ ਅੱਲਾ ਹੀ ਰਿਹਾ। ਤਾਂ ਸਾਡੇ ਨਾਲ ਅੱਜ ਬਾਬਾ ਬਖਸ਼ੀਸ਼ ਮੌਜੂਦ ਨੇ, ਤਾਂ ਅਸੀਂ ਗੱਲਬਾਤ ਕਰਦੇ ਹਾਂ ਪੰਜਾਬ ਦੇ ਉਸ ਦਹਾਕੇ ਦੀ, ਜਿਸ ਦਹਾਕੇ ਦੇ ਵਿੱਚ ਪੰਜਾਬ ਦੇ ਪੁੱਤਾਂ ਦੀਆਂ ਜੰਜਾਂ ਉਡੀਕਦੀਆਂ ਰਹੀਆਂ ਮਾਵਾਂ, ਤੇ ਘਰਾਂ ਤੋਂ ਗਏ ਪੁੱਤ ਵਾਪਸ ਨਹੀਂ ਪਰਤੇ। ਤਾਂ ਅਸੀਂ ਗੱਲਬਾਤ ਕਰਾਂਗੇ। ਬਾਬਾ ਜੀ ਬਹੁਤ ਬਹੁਤ ਸਵਾਗਤ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕੀ ਫਤਿਹ ਜੀ। ਜੇਕਰ ਅਸੀਂ ਗੱਲ ਕਰਦੇ ਹਾਂ ਪੰਜਾਬ ਦੇ ਉਸ ਦੌਰ ਦੀ, ਪੰਜਾਬ ਦੇ ਉਸ ਦਹਾਕੇ ਦੀ, ਫਿਰ ਅੱਜ ਇੱਕ ਕਿਸੇ ਨਾ ਕਿਤੇ ਜਾ ਕੇ ਫਿਰ ਉਸ ਦੌਰ ਵੱਲ ਧੱਕਣ ਦੀਆਂ ਕੋਸ਼ਿਸ਼ਾਂ ਪੰਜਾਬ ਨੂੰ ਹੋ ਰਹੀਆਂ ਨੇ, ਤੁਸੀਂ ਕੀ ਮੰਨਦੇ ਹੋ? ਬਿਲਕੁਲ ਜੀ, ਮੈਂ ਤਾਂ ਕਹਿੰਦਾ ਵੀ ਪੰਜਾਬ ਉਸ ਦੌਰ ਦੇ ਵਿੱਚੋਂ ਨਿਕਲਿਆ ਹੀ ਨਹੀਂ ਕਦੀ। ਕਿ ਤੁਸੀਂ ਦੇਖੋ ਕਿ ਜਾਂ ਜਦੋਂ ਹਕੂਮਤ ਧੱਕਾ ਕਰਨੋਂ ਹਟ ਜੇ ਜਾਂ ਬੇਇਨਸਾਫੀ ਕਰਨੋਂ ਹਟ ਜੇ, ਉਦੋਂ ਆਪਾਂ ਮੰਨਣੇ ਵੀ ਪੰਜਾਬ ਉਸ ਦੌਰ 'ਚੋਂ ਨਿਕਲਿਆ। ਸਟੇਟ ਉਸ ਦੌਰ 'ਚੋਂ ਆਪਣੇ ਪ੍ਰੈਸ਼ਰ ਨਾਲ ਆਸੇ-ਪਾਸੇ ਹੋ ਸਕਦੀ ਹੈ, ਪਰ ਸਿੱਖਾਂ ਨਾਲ ਕਹਾਣੀ ਜਿਹੜੀ ਉਹ ਜਿਉਂਦੀ ਤੋਂ ਹੀ ਆ। ਜੇ ਕੋਈ ਵੀ ਇੱਦਾਂ ਦੀ ਗੱਲ ਹੁੰਦੀ ਆ, ਫੇਕ ਇਨਕਾਊਂਟਰ ਵੀ ਉਵੇਂ ਹੀ ਚੱਲ ਰਹੇ ਨੇ, ਕੇਸ ਵੀ ਉਵੇਂ ਹੀ ਹੋ ਰਹੇ ਨੇ, ਸਿੱਖਾਂ ਨੂੰ ਜਲੀਲ ਵੀ ਉਵੇਂ ਕੀਤਾ ਜਾ ਰਿਹਾ, ਸਿੱਖਾਂ ਨਾਲ ਧੱਕੇ ਵੀ ਉਵੇਂ ਹੋ ਰਹੇ ਨੇ, ਚਾਹੇ ਉਹ ਪਾਣੀ ਤੋਂ ਲੈ ਕੇ ਗੁਰਬਾਣੀ ਤੱਕ ਸਾਰਾ ਕੁਝ ਸਾਡੇ ਨਾਲ ਉਵੇਂ ਹੀ ਹੋ ਰਿਹਾ। ਮੈਨੂੰ ਕਿਸੇ ਗੱਲ 'ਚ ਵੀ ਜਿਹੜਾ ਉਹ ਬਦਲਾਅ ਨਹੀਂ ਬਦਲਾ। ਇੱਕ ਜ਼ਰੂਰ ਹੋ ਸਕਦਾ ਆ ਕਿ ਸੰਘਰਸ਼ ਦੇ ਪੈਂਤੜੇ ਬਦਲਦੇ ਰਹੇ ਨੇ ਵਾਰ-ਵਾਰ, ਕਿਤੇ ਹਥਿਆਰਬੰਦ ਸੰਘਰਸ਼ ਚੱਲਦਾ, ਕਿਤੇ ਫਿਰ ਕੋਈ ਖੜੋਤ ਆ ਜਾਂਦੀ ਹੈ, ਫਿਰ ਕਰਵਟ ਲੈਂਦਾ ਹੈ ਸੰਘਰਸ਼। ਪਰ ਮੈਨੂੰ ਨਹੀਂ ਕੋਈ ਵੀ ਇੱਦਾਂ ਦਾ ਫਰਕ ਲੱਗਦਾ। ਸਰਕਾਰਾਂ ਉਸ ਤੋਂ ਵੱਧ ਅੱਗੇ ਬਦਨੀਤ ਹੋ ਰਹੀਆਂ ਨੇ। ਜਦੋਂ ਤੁਹਾਨੂੰ ਫਿਜ਼ੀਕਲੀ ਸਰੀਰਕ ਤੌਰ 'ਤੇ ਕੋਈ ਗੋਲੀਆਂ ਮਾਰਦਾ ਹੈ, ਅਤੇ ਉਦੋਂ ਤੁਹਾਡਾ ਇੱਕ ਬੰਦਾ ਮਾਰਿਆ ਜਾਂਦਾ ਹੈ। ਜਦੋਂ ਤੁਹਾਡੇ ਪੂਰੀ ਜੜ੍ਹ ਨੂੰ ਹੱਥ ਪਾਇਆ ਜਾਂਦਾ ਤਾਂ ਉਹ ਟੋਟਲ ਕੌਮ ਦੇ ਉੱਤੇ ਉਹਦਾ ਅਸਰ ਪੈਂਦਾ। ਜਿਵੇਂ ਤੁਸੀਂ ਸਿਧਾਂਤ ਦੀ ਗੱਲ ਕਰ ਲਓ, ਤੁਸੀਂ ਪੰਜਾਬੀ ਦੀ ਗੱਲ ਕਰ ਲਓ, ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੀ ਗੱਲ ਕਰ ਲਓ, ਜਾਂ ਸਾਡੀਆਂ ਜਿਹੜੀ ਸੱਭਿਆਚਾਰ ਆ ਉਹਦੀ ਗੱਲ ਕਰ ਲਓ, ਜਾਂ ਸਾਡੀਆਂ ਜਿੰਨੇ ਵੀ ਅਦਾਰੇ ਨੇ ਉਹਨਾਂ ਦੀ ਗੱਲ ਕਰ ਲਓ, ਇੰਸਟੀਟਿਊਸ਼ਨ ਨੇ ਜਿੰਨੇ ਵੀ, ਉਹਨਾਂ ਦੀ ਗੱਲ ਕਰ ਲਓ। ਸਾਰਿਆਂ ਦੇ ਵਿੱਚ ਕਿਤੇ ਨਾ ਕਿਤੇ ਵੜ ਕੇ ਉਹਨਾਂ ਨੇ ਸਾਡੀਆਂ ਜੜ੍ਹਾਂ ਨੂੰ ਜਿਹੜਾ ਆ ਵੱਢਣ ਦੀ ਕੋਸ਼ਿਸ਼ ਕਰ ਰਹੇ ਨੇ। ਫਿਜ਼ੀਕਲ ਨੁਕਸਾਨ ਕੋਈ ਵੀ ਕੌਮ, ਨੁਕਸਾਨ ਤਾਂ ਇੱਕ ਇੰਨਾ ਵੀ ਝੱਲਣਾ ਔਖਾ ਹੁੰਦਾ ਕਿਸੇ ਕੌਮ ਵਾਸਤੇ, ਪਰ ਫਿਰ ਵੀ ਕੌਮਾਂ ਦਾ ਜਿਹੜਾ ਫਿਜ਼ੀਕਲ ਨੁਕਸਾਨ ਹੈ ਉਹਦੇ ਨਾਲੋਂ ਜਿਹੜਾ ਦੂਜਾ ਨੁਕਸਾਨ ਹੈ ਉਹ ਕਈ ਹਜ਼ਾਰਾਂ ਗੁਣਾ ਵੱਧ ਹੁੰਦਾ ਆ।
ਜਦੋਂ ਉਹਨਾਂ ਦੀਆਂ ਜੜ੍ਹਾਂ ਨੂੰ, ਉਹਨਾਂ ਦੀ ਭਾਸ਼ਾ ਨੂੰ, ਉਹਨਾਂ ਦੇ ਸਿਧਾਂਤ ਨੂੰ ਹੱਥ ਪਾਇਆ ਜਾਏ। ਮੈਨੂੰ ਲੱਗਦਾ ਹੈ ਕਿ ਉਸ ਦੌਰ ਨਾਲੋਂ ਸਾਡੇ 'ਤੇ ਜ਼ੁਲਮ ਵੱਧ ਹੋ ਰਿਹਾ ਹੈ। ਇਹ ਆ ਵੀ ਇਹ ਅਣਦਿਸਿਆ ਆ, ਇਹ ਕੁਝ ਲੋਕਾਂ ਨੂੰ ਪਤਾ ਆ ਕਿ ਸਾਡੇ ਨਾਲ ਹੋ ਕੀ ਰਿਹਾ ਹੈ, ਬਹੁਤ ਲੋਕ ਅਵੇਅਰ ਨਹੀਂ। ਗੱਲ ਹੋਈ ਨੂੰ ਨੌਜਵਾਨ ਬਹੁਤ ਤੇਜ਼ੀ ਨਾਲ ਫੜਦੇ ਨੇ, ਪਰ ਉਸ ਤਰ੍ਹਾਂ ਉਹਨਾਂ ਨੂੰ ਅਜੇ ਸਮਝ ਨਹੀਂ ਆ ਰਹੀ ਵੀ ਸਾਡੇ ਨਾਲ ਉਹਨਾਂ ਨੂੰ ਇਹ ਤਾਂ ਪਤਾ ਆ ਕਿ ਸਾਡੇ ਨਾਲ ਕੁਝ ਬਹੁਤ ਗਲਤ ਹੋ ਰਿਹਾ, ਪਰ ਕਿਵੇਂ ਹੋ ਰਿਹਾ, ਕੀ ਹੋ ਰਿਹਾ, ਇਹ ਉਹਨਾਂ ਨੂੰ ਆਹਟ ਜ਼ਰੂਰ ਸੁਣਾਈ ਦਿੰਦੀ ਆ, ਪਰ ਸਪਸ਼ਟ ਰੂਪ 'ਚ ਸਾਹਮਣੇ ਸਾਰੀ ਸਿੱਖ ਕੌਮ ਦੇ ਸਾਹਮਣੇ ਨਹੀਂ ਆ ਰਿਹਾ। ਸੁਹਿਰਦ ਲੋਕਾਂ ਨੂੰ ਪਤਾ ਹੈ ਕਿ ਸਾਡੇ ਨਾਲ ਉਦੋਂ ਵੱਧ ਜ਼ੁਲਮ ਹੋ ਰਿਹਾ ਹੈ। ਜੇ ਅਸੀਂ ਗੱਲ ਕਰਦੇ ਹਾਂ ਪੰਜਾਬ ਦੀ, ਪੰਜਾਬ ਦਾ ਦੁਖਾਂਤ ਬਥੇਰਾ ਕੁਛ ਪੰਜਾਬ ਦੇ ਉੱਪਰ ਲਿਖਿਆ ਗਿਆ, ਬੜਾ ਕੁਛ ਪੰਜਾਬ ਦੇ ਉੱਪਰ ਪੰਜਾਬੀ ਫਿਲਮਾਂ ਦੀ ਜੇ ਅਸੀਂ ਗੱਲ ਕਰਦੇ ਹਾਂ, ਪੰਜਾਬੀ ਫਿਲਮਾਂ ਬਣੀਆਂ, ਪਰ ਅੱਜ ਜੇਕਰ ਅਸੀਂ ਗੱਲ ਕਰਦੇ ਹਾਂ ਜਿਸ ਜਗ੍ਹਾ ਦੇ ਉੱਪਰ ਬੈਠੇ ਹਾਂ, ਇਸ ਜਗ੍ਹਾ ਦੇ ਉੱਪਰ ਵੀ ਕਿਤੇ 2015 ਦੇ ਵਿੱਚ ਗੋਲੀਆਂ ਚਲਾਈਆਂ ਗਈਆਂ ਸੀ, 2 ਸਿੱਖ ਸੀ ਜਿਹੜੇ ਉਹ ਸ਼ਹੀਦ ਕਰ ਦਿੱਤੇ ਗਏ ਸੀ। ਤੁਸੀਂ ਕੀ ਮੰਨਦੇ ਹੋ? ਮੈਂ ਤਾਂ ਤੁਹਾਨੂੰ ਉਹੀ ਗੱਲ ਕਹੀ ਆ ਕਿ ਵੀ ਕੁਝ ਫਰਕ ਹੀ ਨਹੀਂ ਪਿਆ। ਹੁਣ ਜੇ ਤੁਸੀਂ ਦੱਸਦੇ ਹੋ ਲੋਕ ਕਹਿੰਦੇ ਨੇ ਵੀ ਜਿਹੜਾ ਉਹ ਦੌਰ ਸੀ ਉਹ ਬੜਾ ਖਤਰਨਾਕ ਸੀ, ਤਾਂ ਤੁਸੀਂ ਉਸ ਦੌਰ ਤੇ ਇਸ ਦੌਰ 'ਚ ਫਰਕ ਕੀ ਸਮਝਦੇ ਹੋ? ਜਦ ਕਿਸੇ ਇੱਕ ਸਿੱਖ ਦੇ ਹੱਥ 'ਚ ਹਥਿਆਰ ਆ ਤਾਂ ਉਹਨੂੰ ਸਾਹਮਣੇ ਹਥਿਆਰ ਵਾਲਾ ਮਾਰ ਰਿਹਾ ਆ, ਉਹ ਆਪੇ ਜੰਗ ਕਰ ਰਹੇ ਨੇ, ਤਾਂ ਇੱਕ ਉਸ ਦੌਰ ਨੂੰ ਤੁਸੀਂ ਕਿਵੇਂ ਲਾਓਗੇ ਜਿਸ ਦੌਰ ਦੇ ਵਿੱਚ ਸਿੱਖ ਦੇ ਹੱਥ 'ਚ ਹਥਿਆਰ ਨਹੀਂ ਹੈਗਾ, ਮਾਲਾ ਆ, ਉਹ ਨਾਮ ਜਪ ਰਿਹਾ, ਫਿਰ ਵੀ ਹਕੂਮਤ ਉੱਤੇ ਗੋਲੀ ਚਲਾ ਰਹੀ ਹੈ, ਤਾਂ ਤੁਸੀਂ ਇਸ ਦੌਰ ਨੂੰ ਉਹਦੇ ਨਾਲੋਂ ਭਿਆਨਕ ਨਹੀਂ ਸਮਝੋਗੇ? ਇਹ ਦੌਰ ਉਹਦੇ ਨਾਲੋਂ ਭਿਆਨਕ। ਮੈਂ ਸਮਝਦਾ ਕਿ ਉਦੋਂ ਇਹ ਭੈੜਾ ਸਮਾਂ ਹੈ ਸਾਡੇ 'ਤੇ। ਬਾਬੇ ਬਖਸ਼ੀਸ਼ ਨੇ ਬੜਾ ਤਸ਼ੱਦਦ ਚੱਲਿਆ। ਬਾਬੇ ਬਖਸ਼ੀਸ਼ ਦੀ ਜੇ ਅਸੀਂ ਗੱਲ ਕਰਦੇ ਹਾਂ ਤਾਂ ਪੰਜਾਬ ਪ੍ਰਤੀ ਲੜਦੇ ਰਹੇ ਹੋ, ਪੰਜਾਬ ਪ੍ਰਤੀ ਮਰਦੇ ਰਹੇ ਹੋ, ਪਰ ਅਸੀਂ ਗੱਲ ਪੰਜਾਬ ਦੀ ਕਰ ਰਹੇ ਹਾਂ। ਪੰਜਾਬ ਦੇ ਆਪਣੇ ਜੰਮੇ ਜਾਈ, ਆਪਣੇ ਨਾਲ ਖਾਣ ਵਾਲੀ ਕਿਤੇ ਨਾ ਕਿਤੇ ਜਾ ਕੇ ਗਦਾਰੀਆਂ ਭੋਗ ਜਾਂਦੇ ਨੇ, ਉਹਨਾਂ ਦਾ ਫਿਰ ਕੀ ਕਰਿਆ ਜਾਵੇ? ਇਵੇਂ ਆ ਵੀ ਇਹ ਹਿਸਟਰੀ ਆ ਪੂਰੀ ਦੁਨੀਆ ਦੀ, ਜਿਹੜੇ ਸੰਘਰਸ਼ ਚੱਲਦੇ ਨੇ ਉਹਦੇ ਵਿੱਚ ਜੇ ਆਪਾਂ ਕਹਿੰਦੇ ਆ ਵੀ ਸ਼ਹੀਦਾਂ 'ਚੋਂ ਸ਼ਹੀਦ, ਸੂਰਮਿਆਂ 'ਚੋਂ ਸੂਰਮੇ ਅਤੇ ਗਦਾਰਾਂ 'ਚੋਂ ਗਦਾਰ, ਬਲੱਡ ਚੇਂਜ ਨਹੀਂ ਹੋਣਾ। ਗਦਾਰਾਂ ਨੇ ਵੀ ਜਨਮ ਤਾਂ ਲੈਣਾ ਹੀ ਆ, ਗਦਾਰਾਂ ਦੀਆਂ ਵੀ ਨਸਲਾਂ ਨੇ, ਗਦਾਰਾਂ ਦੀਆਂ ਵੀ ਪੀੜ੍ਹੀਆਂ ਨੇ, ਪਰ ਸਿੱਖ ਕੌਮ, ਮਸਲਾ ਇੰਨਾ ਆ ਕਿ ਸਿੱਖ ਕੌਮ ਆਪਣੇ ਵਿੱਚ ਤੇ ਜਿਹੜੇ ਗਦਾਰ ਨੇ ਉਹਨਾਂ ਨੂੰ ਪਹਿਚਾਣ ਲਏ। ਜਦੋਂ ਆਪਾਂ ਪਹਿਚਾਣ ਲਵਾਂਗੇ ਫਿਰ ਸਾਨੂੰ ਸੌਖਾ ਹੋ ਜਾਊਗਾ। ਜਦੋਂ ਸਾਨੂੰ ਮਾਰ ਉੱਥੇ ਪੈਂਦੀ ਜਿੱਥੇ ਸਾਨੂੰ ਪਹਿਚਾਣ ਨਹੀਂ ਆਉਂਦੀ, ਸਾਨੂੰ ਉਦੋਂ ਪਤਾ ਲੱਗਦਾ ਆ, ਜਦੋਂ ਬਹੁਤ ਵੱਡਾ ਸਾਡੀ ਪਿੱਠ 'ਚ ਛੁਰਾ ਵੱਜ ਜਾਂਦਾ, ਉਦੋਂ ਪਤਾ ਲੱਗਦਾ ਵੀ ਆਹ ਬੰਦਾ ਅਸੀਂ ਗਲਤ ਚੋਣ ਕਰ ਲਈ ਆ। ਕਿ ਸਿੱਖ ਕੌਮ ਆਪਣੇ ਜਿਹੜੇ ਲੀਡਰ ਚੁਣਦੀ ਆ, ਉਹਨਾਂ ਲੀਡਰਾਂ ਨੂੰ ਸੁਹਿਰਦਤਾ ਨਾਲ ਚੁਣੇ, ਉਹਨਾਂ ਨੂੰ ਸਾਰੀਆਂ ਕਸਵੱਟੀਆਂ 'ਤੇ। ਹੁਣ ਕਈ ਵਾਰੀ ਅਸੀਂ ਸੋਚਦੇ ਹਾਂ ਵੀ ਜਿਹੜਾ ਬੰਦਾ ਬਾਣੀ ਬਾਣੇ ਵਾਲਾ, ਗੁਰੂ ਸਾਹਿਬ ਨੂੰ ਮੰਨਦਾ ਆ, ਗੁਰੂ ਸਾਹਿਬ 'ਚ ਵਿਸ਼ਵਾਸ ਰੱਖਦਾ ਆ, ਵੀ ਉਹ ਬੰਦਾ ਜਿਹੜਾ ਆ ਉੱਤੇ ਵਿਸ਼ਵਾਸ ਕੀਤਾ ਜਾ ਸਕਦਾ। ਪਰ ਇੱਥੇ ਦੋ ਤਰ੍ਹਾਂ ਦੀਆਂ ਗੱਲਾਂ ਨੇ। ਜਿਹੜੇ ਇਸ ਰਾਸ਼ਟਰਵਾਦ ਦੇ ਪੁਜਾਰੀ ਨੇ, ਜਿਹੜੇ ਉਸ ਤਿਰੰਗੇ ਦੇ ਪੁਜਾਰੀ ਨੇ, ਉਹ ਵੀ ਤਾਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਨੇ। ਉਹ ਵੀ ਤਾਂ ਜਿਹੜਾ ਹੁਣ ਇੱਕ ਕਸ਼ਮੀਰਾ ਸਿੰਘ, ਇੱਕ ਵੱਡੇ ਅਦਾਰੇ ਦਾ, ਤੁਸੀਂ ਵੀ ਸਟੱਡੀ ਉੱਥੇ ਕੀਤੀ ਹੈ ਸ਼ਾਇਦ, ਵੱਡੇ ਅਦਾਰੇ ਦਾ ਇੱਕ ਪ੍ਰਿੰਸੀਪਲ ਆ, ਉਹ ਵੀ ਤਾਂ ਗੁਰੂ ਘਰ ਨੂੰ ਮੰਨਦਾ ਹੀ ਹੋਊਗਾ ਜਦ ਉਹ ਉਹਦੇ ਵੱਲ ਖੜ ਰਿਹਾ ਹੈ ਜਾ ਕੇ। ਮਸਲਾ ਇੱਥੇ ਇਹ ਆ ਵੀ ਇਹਨਾਂ ਲੋਕਾਂ ਨੂੰ ਇਹ ਗੱਲ ਸਮਝਣੀ ਚਾਹੀਦੀ ਆ ਵੀ ਸਿੱਖੀ ਦਾ ਸਿਧਾਂਤ ਕੀ ਆ, ਸਿੱਖੀ ਦੇ ਅਸੂਲ ਕੀ ਨੇ, ਅਸੀਂ ਸਟੈਂਡ ਕਿੱਥੇ ਕਿਵੇਂ ਲੈਣਾ ਆ। ਇਹ ਲੋਕ ਸਮੇਂ ਦੀਆਂ ਸਰਕਾਰਾਂ ਦੇ ਨਾਲ ਖੜਦੇ ਨੇ, ਫਿਰ ਇਹਨਾਂ ਲੋਕਾਂ ਦੀ ਪਛਾਣ ਜਿਹੜੀ ਆ ਇਹ ਮਾਰਕ ਕਰਨ ਵਾਲੇ ਨੇ। ਇੱਥੇ ਇਸ ਜਿਹੜਾ ਨਿਸ਼ਾਨ ਸਾਹਿਬ ਹੈ ਨਾ, ਜਦੋਂ ਦੀਪ ਸਿੱਧੂ ਵਾਲਾ ਐਪੀਸੋਡ ਆਇਆ ਸੀਗਾ, ਉਹ ਭਾਗ ਦੀ ਆਪਾਂ ਗੱਲ ਕਰੇ ਬਿਨਾਂ ਅੱਗੇ ਨਹੀਂ ਲੰਘ ਸਕਦੇ। ਜਦ ਦੀਪ ਸਿੱਧੂ ਨਿਸ਼ਾਨ ਸਾਹਿਬ ਦੀ ਗੱਲ ਆਉਂਦੀ ਹੈ, ਝੰਡੇ ਦੀ, ਕੇਸਰੀ ਝੰਡੇ ਦੀ, ਉਹ ਚੜ੍ਹਦਾ ਆ ਲਾਲ ਕਿਲੇ ਦੇ ਉੱਤੇ, ਤਾਂ ਤੁਸੀਂ ਉੱਥੇ ਮੌਜੂਦ ਸੀਗੇ ਉਹਦੇ ਵਿੱਚ ਸਾਰੇ ਉਸ ਐਪੀਸੋਡ ਦੇ ਵਿੱਚ। ਉਹ ਉਦੋਂ ਬਹੁਤ ਲੋਕਾਂ ਦਾ ਸਾਰਾ ਕੁਝ ਸਾਹਮਣੇ ਆ ਗਿਆ ਤੇ ਬਹੁਤ ਕੁਝ ਨਖੇੜਾ ਹੋਇਆ। ਅੱਜ ਤੱਕ ਕਿਤੇ ਪਿੱਛੇ ਜੇ ਕਿਸੇ ਸਮਾਜ ਸੇਵੀ ਦੀ ਗੱਲ ਹੋ ਰਹੀ ਸੀ ਤਾਂ ਥੱਲੇ ਕਿਸੇ ਨੇ ਉਹ ਪੋਸਟ ਪਾਈ ਸੀ ਵੀ ਇਸ ਬੰਦੇ ਨੇ ਆਹ ਕੰਮ ਇਹਨਾਂ ਨੇ ਕੀਤਾ ਸੀ। ਮੈਨੂੰ ਇਸ ਗੱਲ ਦੀ ਖੁਸ਼ੀ ਆ ਕਿ ਕੌਮ ਛੋਟੀਆਂ ਗੱਲਾਂ ਨੂੰ ਵੀ ਹੁਣ ਨੌਜਵਾਨ ਯਾਦ ਰੱਖਦੇ ਨੇ ਕਿ ਜਦ ਦੀਪ ਸਿੱਧੂ ਨੇ ਝੰਡੇ ਦੀ ਗੱਲ ਕੀਤੀ ਜਾਂ ਸਾਥੀਆਂ ਦੇ ਨਾਲ ਉੱਥੇ ਗਿਆ ਜਾਂ ਝੰਡਾ ਉੱਥੇ ਸਿੰਘਾਂ ਨੇ ਚੜ੍ਹਾਇਆ, ਤਾਂ ਉਦੋਂ ਕਿਹੜੇ ਬੰਦੇ ਹੱਕ 'ਚ ਖੜੇ ਤੇ ਕਿਹਦੇ ਉਹਦੇ ਉਲਟ ਖੜੇ, ਨਤਾਰਾ ਹੋਇਆ ਬਹੁਤ ਵੱਡਾ। ਔਰ ਮੈਂ ਕਹਿੰਦਾ ਧੰਨਵਾਦ ਕਰਾਂਗਾ ਮੈਂ ਦਲ ਖਾਲਸਾ ਤੇ ਸਰਦਾਰ ਸਿਮਰਜੀਤ ਸਿੰਘ ਮਾਨ ਹੋਣਾ ਦਾ, ਜਿਨ੍ਹਾਂ ਨੇ ਇਸ ਐਲਾਨ ਕੀਤਾ। ਐਸੇ ਮੋਰਚੇ 'ਚ ਵੀ ਐਲਾਨ ਹੋਇਆ ਸੀ ਕਿ ਸਿੱਖ ਆਪਣੇ ਘਰਾਂ 'ਤੇ ਕੇਸਰੀ, ਹੁਣ ਇਸ ਕੇਸਰੀ ਨਿਸ਼ਾਨ ਨੇ ਵੀ ਬਹੁਤ ਕੁਝ ਨੰਗਾ ਕਰ ਦੇਣਾ ਆ। ਇਹ ਸਾਨੂੰ ਬੜੀ ਮਹਾਰਾਜ ਦੀ ਕਿਰਪਾ ਹੋਈ ਆ ਕਿ ਬਹੁਤ ਲੋਕ ਇੱਥੇ ਨੰਗੇ ਹੋਣਗੇ ਜਿਹੜੇ ਤਿਰੰਗੇ ਨਾਲ ਖੜਨਗੇ। ਤੁਸੀਂ ਇੱਥੇ ਵੇਖੋ, ਫਿਰ ਸਾਨੂੰ ਇਹ ਸਮਝ ਲੱਗ ਜੂ ਜਿਹੜਾ ਤਿਰੰਗੇ ਨਾਲ ਖੜੇਗਾ ਉਹ ਦਰਬਾਰ ਸਾਹਿਬ ਤੋਂ ਪਾਸੇ ਹੋ ਜੂ, ਇਹ ਗੱਲ ਪੱਕੀ ਆ। ਜਿਹੜਾ ਤਿਰੰਗੇ ਨਾਲ ਖੜੇਗਾ ਉਹ ਇਹ ਗੱਲ ਕਹੂਗਾ ਵੀ 84 ਦੇ ਵਿੱਚ ਸਾਡੀਆਂ ਧੀਆਂ ਨਾਲ ਜਿਹੜੇ ਰੇਪ ਹੋਏ ਨੇ ਉਹ ਸਹੀ ਹੋਏ ਨੇ,
ਜਿਹੜਾ ਦਰਬਾਰ ਸਾਹਿਬ ਤੇ ਹਮਲਾ ਹੋਇਆ ਉਹ ਸਹੀ ਹੋਇਆ। 84 ਦੇ ਵਿੱਚ ਜਿਹੜੀਆਂ ਗਲੀਆਂ 'ਚ ਸਾਡੀਆਂ ਲਾਸ਼ਾਂ ਕੁੱਤਿਆਂ ਨੇ ਖਾਧੀਆਂ ਨੇ ਉਹ ਸਹੀ ਖਾਧੀਆਂ ਨੇ, ਤਾਂ ਤਿਰੰਗੇ ਦਾ ਪੁਜਾਰੀ ਹੋਊਗਾ, ਨਹੀਂ ਉਹ ਨਿਸ਼ਾਨ ਸਾਹਿਬ ਦਾ ਪੁਜਾਰੀ ਹੋਊਗਾ। ਜਿਹਨੂੰ ਲੱਗੂਗਾ ਵੀ ਇਸ ਤਿਰੰਗੇ ਦੀ ਛਾਂ ਹੇਠ ਇਹੀ ਤਿਰੰਗੇ ਟੈਂਕਾਂ ਦੇ ਉੱਤੇ ਲਾ ਕੇ ਦਰਬਾਰ ਸਾਹਿਬ ਤੇ ਹਮਲਾ ਹੋਇਆ, ਇਸੇ ਤਿਰੰਗੇ ਦੀ ਛਾਂ ਹੇਠ ਹੀ ਦਿੱਲੀ ਦੀਆਂ ਸੜਕਾਂ ਤੇ ਭਜਾ ਕੇ ਸਾਡੀਆਂ ਧੀਆਂ ਨੂੰ ਕੁੱਟਿਆ, ਲੁੱਟਿਆ ਤੇ ਮਾਰਿਆ ਗਿਆ, ਸਾਡੇ ਅਦਾਰੇ ਫੂਕੇ ਗਏ, ਗੁਰੂ ਘਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੀਆਂ ਦੇਹਾਂ ਨੂੰ ਅੱਗਾਂ ਤੱਕ ਲਾਈਆਂ ਗਈਆਂ। ਸੋ ਜੇ ਇਹ ਗੱਲ ਹੁਣ ਦਿਮਾਗ 'ਚ ਰਹੂ, ਇਹ ਗੱਲ ਦਿਮਾਗ 'ਚ ਰਹੂਗੀ ਕਿ ਹੁਣ ਮੈਂ ਕਿੱਧਰ ਨੂੰ ਪਿੱਠ ਕਰਨੀ ਆ, ਦਿੱਲੀ ਵੱਲ ਨੂੰ ਜਾਂ ਅਕਾਲ ਤਖ਼ਤ ਸਾਹਿਬ ਵੱਲ ਨੂੰ। ਜੇ ਉਹਨੂੰ ਇਸ ਝੰਡੇ ਹੇਠਾਂ ਟੈਂਕਾਂ ਤੋਪਾਂ ਦੀ ਆਵਾਜ਼ ਸੁਣਦੀ ਰਹੀ ਤਾਂ ਫਿਰ ਉਹ ਨਿਸ਼ਾਨ ਸਾਹਿਬ ਨਾਲ ਖੜੂਗਾ। ਇਹ ਨਤਾਰਾ ਹੋਣਾ ਬੜਾ ਵੱਡਾ। ਇਸ ਜਿਹੜਾ 15 ਤਰੀਕ ਤੱਕ ਤੁਸੀਂ ਵੇਖਿਓ ਬਹੁਤ ਕੁਝ ਸਾਹਮਣੇ ਆਉਣਾ ਆ। ਬੜੇ ਵੱਡੇ ਕਹਿੰਦੇ ਕਹਾਉਂਦੇ ਜਿਹੜੇ ਕਹਿੰਦੇ ਨੇ ਸਾਡੇ ਬਿਨਾਂ ਤਾਂ ਸਿੱਖੀ ਚੱਲ ਹੀ ਨਹੀਂ ਰਹੀ, ਉਹ ਵੀ ਇਹਦੇ ਹੱਕ 'ਚ ਖੜ ਗਏ ਨੇ ਔਰ ਸਾਹਮਣੇ ਆ ਕੇ ਖੜੇ ਨੇ। ਚਾਹੇ ਹੁਣ ਤੁਸੀਂ ਦੇਖੋ, ਮੈਂ ਨਾਂ ਲਊਂਗਾ ਪ੍ਰੇਮ ਸਿੰਘ ਚੰਦੂ ਮਾਜਰਾ, ਬਲਵਿੰਦਰ ਸਿੰਘ ਭੂੰਦੜ, ਜਾਂ ਜਿਹੜੇ ਇਹਨਾਂ ਦੇ ਕਿੰਨੇ ਦਲਜੀਤ ਸਿੰਘ ਚੀਮਾ, ਕਿੰਨੇ ਇਹਨਾਂ ਦੇ ਜਿਹੜੇ ਸਿੱਖ ਲੀਡਰ ਨੇ, ਉਹ ਸਾਰੇ ਹੀ ਇਸ ਨਿਸ਼ਾਨ ਸਾਹਿਬ ਤੋਂ ਪਾਸਾ ਵੱਟ ਗਏ ਨੇ। ਕਿਸੇ ਨੇ ਇਹ ਨਹੀਂ ਕਿਹਾ। ਔਰ ਸੁਣ ਲਓ, ਨਾਨਕਸਰ ਸੰਪਰਦਾਇ, ਰਾੜਾ ਸਾਹਿਬ ਸੰਪਰਦਾਇ, ਨਿਹੰਗ ਸਿੰਘ ਜਥੇਬੰਦੀਆਂ, ਕੁਝ ਜਿੰਨੇ ਦਲ ਨੇ, ਤੁਸੀਂ ਮੈਨੂੰ ਲੱਗਦਾ ਵੀ ਬਾਬਾ ਰਾਜਾ ਰਾਜ ਸਿੰਘ ਤੇ ਬਾਬੇ ਕੁਲਵਿੰਦਰ ਸਿੰਘ ਤੋਂ ਤੇ ਬਾਬੇ ਅਮਨ ਤੋਂ ਬਿਨਾਂ ਕਿਸੇ ਦੀ ਸ਼ਾਇਦ ਆਵਾਜ਼ ਵੀ ਨਹੀਂ ਨਿਕਲੀ ਹੋਣੀ ਇਹਨਾਂ ਝੰਡਿਆਂ ਪ੍ਰਤੀ। ਵੇਖੋ ਕਿੱਡੀ ਗੱਲ ਆ। ਪਰ ਮੈਂ ਚਾਹੁੰਦਾ ਵੀ ਨਿਹੰਗ ਸਿੰਘ ਜਥੇਬੰਦੀਆਂ ਤੇ ਆਪਣੇ ਖਾਲਸਾਈ ਨਿਸ਼ਾਨ ਬਾਰੇ ਜ਼ਰੂਰ ਲੋਕਾਂ ਨੂੰ ਅਪੀਲ ਕਰਨ। ਜੇ ਨਹੀਂ ਕਰਦੇ ਤਾਂ ਅਸੀਂ ਸਮਝਾਂਗੇ ਇਹਨਾਂ ਨੇ ਵੀ ਖਾਲਸਾਈ ਨਿਸ਼ਾਨ ਤੋਂ ਮੂੰਹ ਮੋੜਿਆ। ਔਰ ਕਿਸੇ ਡੇਰੇਦਾਰ ਨੇ ਇਹਦੀ ਅਪੀਲ ਨਹੀਂ ਕੀਤੀ। ਇਹਨਾਂ ਨਾਲੋਂ ਤਾਂ ਸਰਸੇ ਵਾਲਾ 1000 ਦਰਜਾ ਚੰਗਾ ਨਹੀਂ। ਬਲਾਤਕਾਰ ਦੇ ਕੇਸ ਦੇ ਵਿੱਚ ਉਹ ਸਜ਼ਾ ਭੁਗਤ ਰਿਹਾ ਆ ਤੇ ਉਹਨੇ ਆਪਣੇ ਪੈਰੋਕਾਰਾਂ ਨੂੰ ਅਪੀਲ ਕੀਤੀ ਹੈ ਕਿ ਤੁਸੀਂ ਤਿਰੰਗਾ ਲਾਓ। ਸਾਡੇ ਵਾਲਿਆਂ ਨੂੰ ਕਿਹੜੀ ਸੁਸਰੀ ਪਈ ਹੈ, ਸਾਡੇ ਵਾਲਿਆਂ ਨੂੰ ਕਿਹੜੀ ਮੌਤ ਪਈ ਹੈ ਵੀ ਇਹ ਆਪਣੀ ਕੌਮ ਨੂੰ ਅਪੀਲ ਨਹੀਂ ਕਰ ਸਕਦੇ। ਇਹਨਾਂ ਦੇ ਵੀ 2-2 ਹਜ਼ਾਰ 50 ਹਜ਼ਾਰ ਲੱਖ ਪੈਰੋਕਾਰ ਹੈਗੇ ਨੇ। ਐਡੇ ਵੱਡੇ ਡੇਰੇ ਨੇ ਜਿਹੜੇ ਕਹਿੰਦੇ ਨੇ ਸਾਡਾ 8 ਲੱਖ ਬੰਦਾ ਆ, ਉਹ ਕਿਉਂ ਨਹੀਂ ਅਪੀਲ ਕਰਦੇ ਵੀ ਕੇਸਰੀ ਨਿਸ਼ਾਨ ਸਾਹਿਬ ਚਲਾਓ। ਸੋ ਇੱਥੇ ਨਤਾਰਾ ਹੋਣਾ ਆ ਬਹੁਤ ਵੱਡਾ। ਮੈਨੂੰ ਇਸ ਗੱਲ ਦੀ ਖੁਸ਼ੀ ਆ ਕਿ ਬਹੁਤ ਸਹੀ ਸਮੇਂ ਦੇ ਉੱਤੇ ਆ ਕੇ ਫੈਸਲਾ ਲਿਆ ਗਿਆ। ਪਤਾ ਲੱਗ ਜੂ ਕਿਹੜਾ ਕਿੰਨੇ ਪਾਣੀ 'ਚ ਆ। ਜੇ ਅਸੀਂ ਗੱਲ ਕਰਦੇ ਹਾਂ, ਵਿਰੋਧੀ ਧਿਰਾਂ ਨੇ ਹੁਣ ਸਵਾਲ ਖੜੇ ਇਹ ਵੀ ਕਰਨੇ ਸ਼ੁਰੂ ਕਰ ਦੇਣੇ ਆ ਕਿ ਕੇਸਰੀ ਝੰਡਾ ਹੋਇਆ ਕਿ ਤਿਰੰਗਾ ਹੋਇਆ, ਗੱਲ ਤਾਂ ਇੱਕ ਹੀ ਆ, ਰਹਿਣਾ ਤਾਂ ਇੱਕ ਦੇਸ਼ ਦੇ ਵਿੱਚ ਹੀ ਆ। ਵਿਰੋਧੀ ਧਿਰਾਂ ਦੇ ਅਕਸਰ ਹੀ ਇਹ ਬਿਆਨ ਆਉਣੇ ਸ਼ੁਰੂ ਹੋ ਜਾਣੇ ਆ। ਦੇਖੋ, ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਸਮਝਿਓ ਮੇਰੀ ਗੱਲ ਨੂੰ। ਯੂਗੋਸਲਾਵੀਆ ਦੇ ਵਿੱਚ ਮੈਂ ਸਰਦਾਰ ਅਜਮੇਰ ਸਿੰਘ ਨੂੰ ਇੱਥੇ ਕੋਟ ਕਰਾਂਗਾ ਕਿ ਉਹਨਾਂ ਦਾ ਇੱਕ ਇਹਦੇ ਉੱਤੇ ਬੜਾ ਇੱਕ ਪੂਰੀ ਵੀਡੀਓ ਆਈ ਆ ਤਿਰੰਗੇ ਦੇ ਉੱਤੇ, ਝੰਡੇ ਦੇ ਉੱਤੇ, ਕੱਲ ਤਿਰੰਗੇ ਤੇ ਨਹੀਂ, ਝੰਡੇ ਤੇ ਵੀ ਜਿਹੜੇ ਫਲੈਗ ਹੁੰਦੇ ਨੇ ਇਹਨਾਂ ਦੀ ਕੀ ਅਹਿਮੀਅਤ ਹੁੰਦੀ ਆ। ਯੂਗੋਸਲਾਵੀਆ ਦੇ ਵਿੱਚ ਇੱਕ ਮੰਗ ਉੱਠਦੀ ਆ, ਜਿਹੜਾ ਸੀਗਾ ਕਰੋਸ਼ੀਆ ਦੇਸ਼ ਜਿਹੜਾ ਬਣਿਆ ਆ, ਉਸ ਦੇਸ਼ ਦਾ ਇੱਕ ਖਿਡਾਰੀ ਜਿਹੜੀ ਉਹਦੀ ਮੰਗ ਕਰ ਰਹੇ ਹਨ, ਜਿਵੇਂ ਸਿੱਖ ਖਾਲਿਸਤਾਨ ਦੀ ਮੰਗ ਕਰਦੇ ਨੇ, ਤਾਂ ਉਹ ਖਿਡਾਰੀ ਜਦੋਂ ਉੱਥੇ ਡੇਵਿਡ ਕੱਪ ਹੁੰਦਾ ਆ, 1990-91 ਦੀ ਗੱਲ ਆ, ਜਦੋਂ ਡੇਵਿਡ ਕੱਪ ਹੁੰਦਾ ਤਾਂ ਉਹ ਜਾ ਕੇ ਉੱਥੇ ਕਹਿੰਦਾ ਵੀ ਮੇਰੀ ਅਪੀਲ ਆ ਕਿ ਮੈਂ ਆਪਣੀ ਕੌਮ ਦਾ ਝੰਡੇ ਦੇ ਨਾਲ ਇਹ ਜਿਹੜੀ ਖੇਡ ਖੇਡਾਂ, ਮੈਨੂੰ ਇਹ ਮਨਜ਼ੂਰੀ ਦਿੱਤੀ ਜਾਵੇ। ਉਹਨਾਂ ਨੇ ਉਹਨੂੰ ਇਜਾਜ਼ਤ ਦੇ ਦਿੱਤੀ ਤੇ ਜਦੋਂ ਉਹ ਆਪਣੇ ਝੰਡੇ ਦੇ ਨਾਲ ਉਹ ਖੇਡਿਆ ਤਾਂ ਉਸ ਤੋਂ ਬਾਅਦ ਜਦੋਂ ਜਿੱਤਿਆ, ਉਹਦੀ ਪੂਰੀ ਕੌਮ ਸੜਕਾਂ ਤੇ ਆ ਗਈ ਖੁਸ਼ੀਆਂ ਮਨਾਉਣ ਲਈ, ਢੋਲ ਲੈ ਕੇ ਵੀ ਸਾਡੇ ਨਿਸ਼ਾਨ ਦੇ ਥੱਲੇ ਕੋਈ ਬੰਦਾ ਜਿੱਤਿਆ ਆ। ਮਸਲਾ ਇਹ ਆ ਵੀ ਅਸੀਂ ਡਿਮਾਂਡ ਕਰ ਰਹੇ ਹਾਂ ਆਪਣੇ ਰਾਜ ਦੀ, ਤੇ ਜਿੰਨਾ ਚਿਰ ਅਸੀਂ ਇਸ ਕੰਟਰੀ ਦੇ ਵਿੱਚ ਆ, ਹੁਣ ਜਿਹੜੇ ਮਿਹਣੇ ਮਾਰਦੇ ਨੇ ਸਿਮਰਜੀਤ ਸਿੰਘ ਮਾਨ ਨੂੰ ਵੀ ਇਹਨੇ ਉਸੇ ਸੰਵਿਧਾਨ ਦੀ ਸਹੁੰ ਚੁੱਕੀ ਆ, ਮਤਲਬ ਇਹ ਆ ਵੀ ਉਸ ਪਾਰਲੀਮੈਂਟ ਦੇ ਵਿੱਚ ਜਾਣ ਦਾ ਰਸਤਾ ਇੱਕੋ ਹੀ ਹੈ ਵੀ ਉੱਥੇ ਸਹੁੰ ਚੁੱਕ ਕੇ ਜਾਣਾ ਪੈਣਾ, ਨਹੀਂ ਤੁਸੀਂ ਪਾਰਲੀਮੈਂਟ 'ਚ ਨਹੀਂ ਜਾ ਸਕਦੇ। ਤਾਂ ਇਹ ਚਾਹੁੰਦੇ ਨੇ ਕਿ ਪਾਰਲੀਮੈਂਟ ਦੇ ਵਿੱਚ ਜਿੱਥੇ 550 ਦੇ ਉੱਤੇ MP ਆ, ਜਾਂ ਉਹਦੀ ਗੱਲ ਜਿਹੜੀ UN ਤੱਕ ਜਾਂਦੀ ਆ, ਉਹ ਸਿੱਖ ਤੋਂ ਵਾਂਝੇ ਕਰ ਦਿੱਤੇ ਜਾਣ। ਜੇ ਕੋਈ ਉਹਦੀ ਗੱਲ ਕਰਦਾ ਉਹਨੂੰ ਪਹਿਲਾਂ ਹੀ ਕਿਹਾ ਜਾਵੇ ਵੀ ਤੂੰ ਤਾਂ ਸਹੁੰ ਚੁੱਕ ਗਿਆ। ਇਹ ਗੱਲ ਅਕਾਲੀ ਵੀ ਕਹਿ ਰਹੇ ਨੇ। ਇਹ ਗੱਲ ਸਾਨੂੰ ਸਮਝਣ ਦੀ ਲੋੜ ਆ। ਇਹ ਸਾਡਾ ਪ੍ਰੋਸੈਸ ਚੱਲਣ ਡਿਆ, ਅਸੀਂ ਉਸ ਕੰਟਰੀ ਦੀ ਮੰਗ ਕਰ ਰਹੇ ਹਾਂ, ਸਮਝੋ ਮੇਰੀ ਗੱਲ। ਤੇ ਅਸੀਂ ਆਪਣਾ ਹਰ ਥਾਂ ਤੇ ਵਿਰੋਧ ਜਤਾਉਂਦੇ ਹਾਂ। ਜਦੋਂ ਸਾਡੀ ਕੰਟਰੀ ਹੋਂਦ 'ਚ ਆ ਜੂਗੀ, ਉਦੋਂ ਬਾਅਦ ਅਸੀਂ ਇਹਨਾਂ ਦਾ ਝੰਡਾ ਚੁੱਕੀਏ, ਅਸੀਂ ਇਹਨਾਂ ਨੂੰ ਸਲੂਟ ਕਰੀਏ, ਅਸੀਂ ਇਹਨਾਂ ਦੇ ਪਾਸਪੋਰਟ ਯੂਜ਼ ਕਰੀਏ। ਅੱਜ ਜੇ ਇਹ ਕਹਿ ਦੇਣ ਵੀ ਜਿੰਨੇ ਵੀ ਸਿੱਖ ਖਿਡਾਰੀ ਇੰਟਰਨੈਸ਼ਨਲ ਪੱਧਰ ਤੇ ਖੇਡਣ ਜਾਂਦੇ ਨੇ ਵੀ ਅਸੀਂ ਇਹ ਐਫੀਡੇਵਿਟ ਦਿੰਦੇ ਹਾਂ ਵੀ ਉਹਨਾਂ ਨੂੰ ਕੋਈ ਤੰਗ ਨਹੀਂ ਕਰੂਗਾ, ਉਹ ਆਪਣਾ ਝੰਡਾ ਯੂਜ਼ ਕਰ ਸਕਦੇ ਨੇ ਜਿਹੜਾ ਮਰਜ਼ੀ, ਔਰ ਜੇ ਇੱਕ ਵੀ ਬੰਦਾ ਤਿਰੰਗਾ ਲੈ ਕੇ ਚਲੇ ਗਿਆ ਤਾਂ ਮੈਂ ਨੀਵੇਂ ਥਾਂ ਬਹਿ ਜਾਊਂਗਾ। ਮਸਲਾ ਇਹ ਆ ਕਿ ਉਹ ਖਿਡਾਰੀ ਨੇ, ਉਹਨਾਂ ਦੀ ਭਾਵਨਾ ਆ, ਉਹਨਾਂ ਨੂੰ ਇਸੇ ਫਲੈਗ ਥੱਲੇ ਜਾਣਾ ਪੈਂਦਾ। ਉਹਨਾਂ ਦਾ ਆਪਣਾ ਝੰਡਾ ਅਜੇ ਹੋਂਦ 'ਚ ਨਹੀਂ ਆਇਆ ਕੰਟਰੀ ਦਾ। ਸਾਡੇ ਕੋਲ ਕੇਸਰੀ ਨਿਸ਼ਾਨ ਗੁਰੂ ਦਾ ਬਖਸ਼ਿਆ ਸੀ, ਉਸ ਤੋਂ ਪਾਸੇ ਨਹੀਂ ਹੋ ਸਕਦੇ। ਇਸ ਝੰਡੇ ਦੇ ਉੱਤੇ ਵਿਸ਼ਵਾਸ ਕੀਤਾ, ਇਸ ਝੰਡੇ ਦੇ ਪੈਰੋਕਾਰਾਂ ਦੇ ਉੱਤੇ ਵਿਸ਼ਵਾਸ ਕਰਕੇ ਸਾਡੇ ਬਜ਼ੁਰਗਾਂ ਨੇ ਇਹਨਾਂ ਨਾਲ ਰਹਿਣ ਦਾ ਅਹਿਦ ਕੀਤਾ। ਇਹ ਤਿਰੰਗੇ ਨੇ ਸਾਡੇ ਤੋਂ ਨਫ਼ਰਤ ਕੀਤੀ ਹੈ, ਅਸੀਂ ਤਿਰੰਗੇ ਤੋਂ ਨਫ਼ਰਤ ਨਹੀਂ ਕੀਤੀ। ਤਿਰੰਗੇ ਨੇ ਸਾਡੇ ਤੋਂ ਕੀਤੀ ਹੈ, ਤਾਂ ਅੱਜ ਤਿਰੰਗੇ ਤੋਂ ਅਸੀਂ ਦੂਰ ਹੋਏ ਹਾਂ। ਤਿਰੰਗੇ ਨੇ ਸਾਡੇ ਤੇ ਚੜ੍ਹਾਈ ਕੀਤੀ, ਅਸੀਂ ਤਿਰੰਗੇ ਤੇ ਨਹੀਂ ਚੜ੍ਹਾਈ ਕੀਤੀ।
ਤਿਰੰਗੇ ਕਰਕੇ ਬਹੁਤ ਲੋਕਾਂ ਦਾ ਨੁਕਸਾਨ ਹੋਇਆ, ਲੋਕਾਂ ਨੇ ਜਾਨਾਂ ਦਿੱਤੀਆਂ। ਸਭ ਤੋਂ ਵੱਧ ਨੁਕਸਾਨ ਸਿੱਖ ਕੌਮ ਦਾ ਤੇ ਸਭ ਤੋਂ ਵੱਧ ਨੁਕਸਾਨ ਪੰਜਾਬੀਆਂ ਦਾ ਹੋਇਆ। ਵੰਡ ਪੰਜਾਬ ਦੀ ਹੋਈ ਆ, ਇੰਡੀਆ ਦੀ ਵੰਡ ਨਹੀਂ ਹੋਈ ਹੈਗੀ, ਭਾਰਤ ਦੀ ਵੰਡ ਨਹੀਂ ਹੋਈ। ਵੰਡ ਹੋਈ ਆ ਬੰਗਲਾਦੇਸ਼ ਦੀ, ਵੰਡ ਹੋਈ ਆ ਪੰਜਾਬੀਆਂ ਦੀ, ਪੰਜਾਬ ਦੀ। ਸੋ ਮੈਂ ਇਹ ਕਹਾਂਗਾ ਵੀ ਇਹ ਟੁੱਚਰਾਂ ਹੁੰਦੀਆਂ ਨੇ, ਇਹ ਝੇਡਾਂ ਹੁੰਦੀਆਂ ਨੇ। ਫਿਰ ਮਾਨ ਸਾਹਿਬ ਨੇ ਕਾਹਦੇ ਲਈ ਸਹੁੰ ਚੁੱਕ ਲਈ ਆ? ਇੱਥੇ ਲੋਕਾਂ ਨੂੰ ਪਤਾ ਸੀ ਨਾ ਵੀ ਮਾਨ ਸਾਹਿਬ ਖਾਲਿਸਤਾਨ ਦੀ ਗੱਲ ਕਰਦੇ ਨੇ, ਫਿਰ ਵੀ ਲੋਕਾਂ ਨੇ ਵੋਟਾਂ ਪਾਈਆਂ ਨੇ ਨਾ। ਤੇ ਮਾਨ ਸਾਹਿਬ ਉੱਥੇ ਜਾ ਕੇ ਜੇ ਇੰਡੀਆ ਦੀ ਗੱਲ ਕਰੇਗਾ ਫਿਰ ਅਸੀਂ ਕਹਾਂਗੇ ਵੀ ਗਲਤ ਬੰਦਾ। ਮਾਨ ਸਾਹਿਬ ਆਪਣੇ ਅਧਿਕਾਰਾਂ ਦੀ, ਆਪਣੇ ਕੌਮ ਦੀ, MP ਜਿੱਤ ਕੇ ਵੀ ਉਹਨੇ ਕਿਹਾ ਵੀ ਕੇਸਰੀ ਨਿਸ਼ਾਨ ਚਲਾਓ, ਉਹਨਾਂ ਦੇ ਝੰਡੇ ਦੀ ਗੱਲ ਤਾਂ ਨਹੀਂ ਕੀਤੀ। ਫਿਰ ਇਹਨੂੰ ਤੁਸੀਂ ਕੀ ਕਹੋਗੇ? ਮਤਲਬ ਇਹ ਚਾਹੁੰਦੇ ਨੇ ਕਿ ਤੁਹਾਡਾ ਕੋਈ ਵੀ MP ਜਿੱਤੇ ਤੇ ਉਹ ਇਹ ਗੱਲ ਕਹਿ ਦੇ ਵੀ ਮੈਂ ਨਹੀਂ ਤੁਹਾਡੀ ਸਹੁੰ ਚੁੱਕਦਾ। ਮੈਂ ਤਾਂ ਸਕਾਟਲੈਂਡ ਜਿਹੜਾ ਆ ਉਹਦੇ ਵੀ ਉੱਥੇ MP ਜਿੱਤਦੇ ਰਹੇ ਤੇ ਉਹਦੇ ਉੱਥੇ ਜਾਂਦੇ ਵੀ ਰਹੇ, ਸਹੁੰ ਵੀ ਚੁੱਕਦੇ ਰਹੇ ਤੇ ਉਹਨਾਂ ਨੇ ਵੋਟਾਂ ਵੀ ਪਵਾਈਆਂ ਆਪਣੇ ਦੇਸ਼ ਦੀਆਂ। ਬੇਸ਼ੱਕ ਉਹਨਾਂ ਦੇ ਹੱਕ 'ਚ ਜਿਹੜੀਆਂ ਵੋਟਾਂ ਘੱਟ 45% ਪਈਆਂ ਤੇ ਉਹ ਇੰਗਲੈਂਡ ਦੇ ਨਾਲ ਹੀ ਰਹਿ ਗਿਆ ਸਕਾਟਿਸ਼। ਇਹ ਬੜੀਆਂ ਦੁਨੀਆ ਦੀ ਉਦਾਹਰਨਾਂ ਨੇ, ਕੋਈ ਇੱਕ ਗੱਲ ਨਹੀਂ, ਲੋਕਾਂ ਨੂੰ ਸਟੱਡੀ ਕਰਨੀ ਚਾਹੀਦੀ। ਮਾਨ ਸਾਹਿਬ ਦੇ ਉੱਪਰ ਹੋਰ ਵੀ ਇਲਜ਼ਾਮ ਲੱਗਦੇ ਨੇ, ਕਹਿੰਦੇ ਕਿ ਜਿਨ੍ਹਾਂ ਨੇ ਦੇਸ਼ ਆਜ਼ਾਦ ਕਰਾਇਆ ਉਹਨਾਂ ਨੂੰ ਉਹ ਅੱਤਵਾਦੀ ਕਹੀ ਜਾਂਦੇ ਨੇ। ਭਗਤ ਸਿੰਘ ਵਾਲਾ ਬਿਆਨ ਪਿੱਛੇ ਜੇ ਤਾਜ਼ਾ ਬਿਆਨ ਆ, ਉਹ ਹਲੇ ਤੱਕ ਠੱਲ ਪਾਉਣ ਦਾ ਨਾਂ ਨਹੀਂ ਲੈ ਰਿਹਾ। ਦੇਖੋ, ਮੈਂ ਵੈਸੇ ਪਹਿਲਾਂ ਵੀ ਕਿਸੇ ਚੈਨਲ ਦੇ ਉੱਤੇ ਗੱਲ ਕੀਤੀ ਸੀ ਵੀ ਇਹ ਮੇਰੇ ਕੱਦ ਤੋਂ ਬਿਆਨ ਜਿਹੜਾ ਵੱਡਾ ਆ, ਪਰ ਮੈਂ ਇਸ ਗੱਲ ਦੀ ਉੱਥੇ ਵੀ ਇਹ ਡਿਨਾਈ ਕੀਤਾ ਸੀ ਵੀ ਮੈਂ ਕਿਸੇ ਵੀ ਬੰਦੇ ਨੂੰ ਜਿਹੜਾ ਬਾਗੀ ਹੋ ਕੇ ਕਿਸੇ ਸਟੇਟ ਲਈ ਕਿਸੇ ਝੰਡੇ ਤੇ ਲੜਿਆ ਆ, ਚਾਹੇ ਉਹ ਕਿਸੇ ਵੀ ਮੁਲਕ ਦਾ ਹੋਏ ਔਰ ਉਸ ਲੈਵਲ ਦਾ ਬਾਗੀ ਹੋਵੇ, ਇਹ ਨਹੀਂ ਵੀ ਉਹਦੀ ਕੋਈ ਨਿੱਜ ਹੋਵੇ, ਉਹ ਖਾਲਸੇ ਦੇ ਆਦਰਸ਼ਾਂ ਦੇ ਮੁਤਾਬਕ ਉਹ ਜਿਹੜੀਆਂ ਹੱਕੀ ਮੰਗਾਂ ਨੇ, ਉਹ ਜ਼ੁਲਮ ਦੇ ਖਿਲਾਫ ਲੜਿਆ ਹੋਵੇ, ਤਾਂ ਉਹ ਬੰਦੇ ਨੂੰ ਮੈਂ, ਜੇ ਅਸੀਂ ਭਗਤ ਸਿੰਘ ਨੂੰ ਆਪਣਾ ਹੀਰੋ ਨਹੀਂ ਮੰਨਦੇ ਤਾਂ ਮੈਂ ਉਹਨੂੰ ਅੱਤਵਾਦੀ ਵੀ ਨਹੀਂ ਮੰਨਦਾ। ਇਹ ਮੇਰੀ ਨਿੱਜੀ ਗੱਲ ਆ ਕਿ ਮੈਂ ਭਗਤ ਸਿੰਘ ਨੂੰ ਅੱਤਵਾਦੀ ਨਹੀਂ ਮੰਨਦਾ ਹੈਗਾ। ਮਾਨ ਸਾਹਿਬ ਇਹਦਾ ਬਿਹਤਰ ਜਵਾਬ ਦੇ ਦੇਣ, ਉਹ ਪੜ੍ਹੇ ਲਿਖੇ ਨੇ, ਉਹਨਾਂ ਨੂੰ ਹਿਸਟਰੀ ਦਾ ਜ਼ਿਆਦਾ ਮੇਰੇ ਨਾਲੋਂ ਪਤਾ ਆ, ਉਹ ਇਹਦਾ ਜਵਾਬ ਦੇ ਸਕਦੇ ਨੇ ਕਿਉਂਕਿ ਉਹਨਾਂ ਨੇ ਇਹ ਕਿਹਾ ਆ। ਜੇ ਮੈਂ ਇਹ ਗੱਲ ਕਹੂੰਗਾ ਤੇ ਮੈਂ ਇਹਦਾ ਜਵਾਬ ਦੇਵਾਂਗਾ। ਜੇ ਅਸੀਂ ਗੱਲ ਕਰਦੇ ਹਾਂ ਪੰਜਾਬ ਦੇ ਹੱਕਾਂ ਲਈ ਤੁਸੀਂ ਲੜਦੇ ਰਹੇ ਹੋ, ਪੰਜਾਬ ਦਾ ਉਹ ਸੰਤਾਪ ਜਿਹੜਾ ਹੱਡੀ ਹੰਡਾਇਆ ਤੇ ਅੱਖੀਂ ਦੇਖਿਆ ਬਾਬਾ ਬਖਸ਼ੀਸ਼ ਸਿੰਘ ਨੇ, ਪਰ ਹੱਕਾਂ ਦੇ ਲਈ ਤੁਸੀਂ ਲੜਦੇ ਰਹੇ ਹੋ ਹਮੇਸ਼ਾ। ਪੰਜਾਬ ਦੇ ਪਾਣੀਆਂ ਦੀ ਗੱਲ ਕਰ ਲਈਏ ਜਾਂ ਪੰਜਾਬ ਦੇ ਪੰਜਾਬੀ ਬੋਲਦੇ ਇਲਾਕਿਆਂ ਦੀ ਗੱਲ ਕਰ ਲਈਏ ਜਾਂ ਚੰਡੀਗੜ੍ਹ ਦੀ ਗੱਲ ਕਰ ਲਈਏ, ਕਿਤੇ ਨਾ ਕਿਤੇ ਜਾ ਕੇ ਉਹ ਆਵਾਜ਼ ਬੁਲੰਦ ਤਾਂ ਹੁੰਦੀ ਹੈ ਪਰ ਫੇਰ ਕਿਤੇ ਦਬ ਕੇ ਰਹਿ ਜਾਂਦੀ ਹੈ। ਇਹਦਾ ਕੀ ਕਾਰਨ ਆ? ਨਹੀਂ, ਉਦੋਂ ਤਾਂ ਹੁਣ ਅੱਗੇ ਲੰਘ ਗਏ ਸੀ। ਇਹ ਮੰਗਾਂ ਤਾਂ ਓਨਾ ਚਿਰ ਸਨ ਜਿੰਨਾ ਚਿਰ ਮੋਰਚੇ ਚੱਲਦੇ ਨੇ। ਜਦੋਂ ਦਰਬਾਰ ਸਾਹਿਬ ਤੇ ਹਮਲਾ ਹੋ ਗਿਆ, ਜਦੋਂ ਸੰਤਾਂ ਨੇ ਗੱਲ ਕਹੀ ਕਿ ਜੇ ਫੌਜ ਚੜ ਕੇ ਆਈ ਦਰਬਾਰ ਸਾਹਿਬ ਤੇ ਹਮਲਾ ਹੁੰਦਾ ਹੈ ਤੇ ਖਾਲਿਸਤਾਨ ਦੀ ਨੀਂਹ ਰੱਖੀ ਜਾਊਗੀ, ਸਾਡੇ ਵੱਖਰੇ ਦੀ ਨੀਂਹ ਰੱਖੀ ਗਈ ਆ। ਹੁਣ ਇਦੋਂ ਅਸੀਂ ਅੱਗੇ ਚਲੇ ਗਏ ਹਾਂ। ਫਿਰ ਵੀ ਅਸੀਂ ਆਪਣੀਆਂ ਜਿਹੜੀਆਂ ਸਾਡੀ ਕੌਮ ਦੀਆਂ ਮੰਗਾਂ ਨੇ, ਸਾਡੇ ਕੌਮ ਦੇ ਜਿਹੜੇ ਹੱਕ ਨੇ, ਉਹਦੇ ਲਈ ਅਸੀਂ ਜਦੋਜਹਿਦ ਕਰ ਰਹੇ ਹਾਂ ਵੱਖ-ਵੱਖ ਤਰੀਕਿਆਂ ਨਾਲ। ਅੱਗੇ ਲੰਘ ਗਏ, ਪਰ ਪਾਣੀ ਤਾਂ ਜਿਉਂ ਦੀ ਤਿਉਂ ਹੀ ਜਾ ਰਿਹਾ ਦੂਜੇ ਸੂਬਿਆਂ ਨੂੰ, ਦੂਜੀਆਂ ਸਟੇਟਾਂ ਨੂੰ। ਜੇਕਰ ਅਸੀਂ ਗੱਲ ਕਰਦੇ ਹਾਂ ਜਿਹੜੇ ਧਰਮ ਯੁੱਧ ਮੋਰਚੇ ਨੂੰ ਲੈ ਕੇ ਜਿਹੜੇ ਪਾਣੀਆਂ ਦੇ ਮੁੱਦੇ ਚੱਲੇ ਸੀ, ਪਾਣੀ ਤਾਂ ਜਿਉਂ ਦੀ ਤਿਉਂ ਜਾ ਰਿਹਾ ਪਿਛਲੇ 70 ਸਾਲਾਂ ਤੋਂ 75 ਸਾਲਾਂ ਤੋਂ। ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ, ਅਸੀਂ ਉਹਦੇ ਲਈ ਜਦੋਜਹਿਦ ਕਰ ਰਹੇ ਹਾਂ। ਅਸੀਂ ਪਾਣੀ ਵਾਲੇ ਮੋਰਚੇ ਤੋਂ ਪਿੱਛੇ ਥੋੜ੍ਹਾ ਹਟੇ ਹਾਂ। ਮੇਰਾ ਮਤਲਬ ਇਹ ਆ ਵੀ ਪਹਿਲਾਂ ਕੱਲੀ ਪਾਣੀਆਂ ਦੀ ਗੱਲ ਸੀ, ਇਹਨਾਂ ਤੋਂ ਹੱਕ ਲੈਣ ਦੀ ਗੱਲ ਸੀ, ਉਦੋਂ ਬਾਅਦ ਤਾਂ ਵੱਖਰੇ ਦੇਸ਼ ਦੀ ਗੱਲ ਚੱਲ ਗਈ ਨਾ। ਮੇਰੀ ਗੱਲ ਸਮਝੋ, ਇਹ ਨਹੀਂ ਵੀ ਅਸੀਂ ਪਾਣੀ ਵਾਲੇ ਮੋਰਚੇ ਤੋਂ ਪਿੱਛੇ ਹਾਂ, ਪਰ ਗੱਲ ਇਦੋਂ ਅੱਗੇ ਲੰਘ ਗਈ ਵੀ ਅਸੀਂ ਜਿਹੜਾ ਆ ਸਾਡਾ ਹੁਣ ਅਸੀਂ ਜਦੋਜਹਿਦ ਕਰ ਰਹੇ ਹਾਂ। ਮਾਨ ਸਾਹਿਬ ਕਹਿੰਦੇ ਨੇ ਵੀ ਅਸੀਂ ਸ਼ਾਂਤਮਈ ਤਰੀਕੇ ਦੇ ਨਾਲ ਉਹਦੀ ਗੱਲ ਕਰ ਰਹੇ ਹਾਂ। ਅਸੀਂ ਉਹਨਾਂ ਦੇ ਸਪੋਰਟਰ ਹਾਂ ਕਿ ਸਾਡਾ ਆਪਣਾ ਰਾਜ ਸੀ, ਅਸੀਂ ਆਪਣੇ ਰਾਜ ਦੀ ਮੰਗ ਕਰਦੇ ਹਾਂ। ਸਾਨੂੰ ਵੱਖਰਾ ਰਾਜ ਚਾਹੀਦਾ ਇਸ ਕਰਕੇ ਆ ਕਿ ਇਹਨਾਂ ਨੇ ਸਾਡੇ ਨਾਲ ਇਨਸਾਫ ਨਹੀਂ ਕੀਤਾ, ਇਹਨਾਂ ਨੇ ਸਾਨੂੰ ਇਸ ਗੱਲ ਨਾਲ ਧੱਕਿਆ ਆ ਕਿ ਅਸੀਂ ਵੱਖ ਹੋਈਏ। ਅੱਜ ਵੀ ਕੱਲ ਪਰਸੋਂ ਦੀ ਗੱਲ ਹੈ, ਜੋਗਰਾਜ ਕਹਿਣ ਡੇ ਵੀ ਜੇ ਮੈਂ ਪ੍ਰਧਾਨ ਮੰਤਰੀ ਹੁੰਦਾ ਤੇ ਮੈਂ ਸਰਦਾਰ ਮਾਨ ਨੂੰ ਕਾਲੇ ਪਾਣੀ ਭੇਜ ਦਿੰਦਾ। ਦੇਖੋ ਤੁਸੀਂ ਕਿੱਡੀ ਗੱਲ ਆ। ਉਹ ਬਹੁਤ ਵੱਡਾ ਮਾਣ ਕਰਦਾ ਹੈ ਵੀ ਮੈਂ ਭਾਰਤ ਮਾਂ ਦਾ ਪੁਜਾਰੀ, ਮੈਂ ਇੰਡੀਅਨ, ਮੈਨੂੰ ਲੱਗਦਾ ਵੀ ਉਹਨਾਂ ਦੇ ਪਰਿਵਾਰ ਚੋਂ ਕਿਸੇ ਵੀ ਧੀ ਭੈਣ ਦੀ ਦਿੱਲੀ ਦੇ ਵਿੱਚ ਤਿਰੰਗੇ ਦੀ ਛਾਂ ਹੇਠ ਕੁਝ ਹੋਇਆ ਨਹੀਂ ਹੋਊਗਾ ਜਿਹੜਾ ਉਹਨਾਂ ਨੂੰ ਯਾਦ ਨਹੀਂ ਹੈਗਾ ਕਿ ਸਾਡੀ ਕੌਮ ਨਾਲ ਦਿੱਲੀ ਦੀਆਂ ਸੜਕਾਂ ਤੇ ਕੀ ਹੋਇਆ। ਜਿਹੜਾ ਉਹ ਕਹਿੰਦਾ ਕਿ ਮੈਂ ਸਪੁੱਤਰ ਸ਼ਹੀਦ ਬਾਬਾ ਦੀਪ ਸਿੰਘ, ਤੇ ਮੈਂ ਉਹਨੂੰ ਪੁੱਛਣਾ ਚਾਹੁੰਦਾ ਕਿ ਤੇਰੇ ਪਿਓ ਜਿਹਨੂੰ ਮੰਨਣਾ ਬਾਬਾ ਦੀਪ ਸਿੰਘ ਸ਼ਹੀਦ, ਉਸ ਦੀ ਜਿੱਥੇ ਜਗ੍ਹਾ ਆ ਉੱਥੇ ਟੈਂਕ ਖੁੱਭ ਕੇ ਤੇ ਅਕਾਲ ਤਖਤ ਸਾਹਿਬ ਦੇ ਉੱਤੇ ਜਿਹੜੇ ਗੋਲੇ ਦਾਗਦਾ ਰਿਹਾ, ਉਹ ਗੱਲ ਕਿਉਂ ਭੁੱਲ ਜਾਂਦੇ ਨੇ? ਉਹ ਤਿਰੰਗੇ ਲਾ ਕੇ ਉਹਨਾਂ ਅਕਾਲ ਤਖਤ ਸਾਹਿਬ ਦੇ ਉੱਤੇ ਵੀ ਤਿਰੰਗਾ ਲਾਇਆ ਸੀ। ਇਹ ਤੁਸੀਂ ਵੇਖੋ, ਇਹ ਗੱਲਾਂ ਛੋਟੀਆਂ ਨਹੀਂ ਹੈਗੀਆਂ ਤੇ ਬੜਾ ਪਿਛੋਕੜ ਆ, ਤਾਂ ਅਸੀਂ ਕਹਿੰਦੇ ਅਸੀਂ ਤਿਰੰਗਾ ਨਹੀਂ ਲਾਉਣਾ ਹੈਗਾ। ਜੋਗਰਾਜ ਸਿੰਘ ਤਾਂ ਆਪ ਕਹਿੰਦਾ ਮੈਂ ਸਿੱਖ ਹਾਂ, ਮੈਂ ਬੰਦੀ ਸਿੰਘਾਂ ਦੀ ਗੱਲ ਕਰਦਾ। ਜੋਗਰਾਜ ਸਿੰਘ ਤਾਂ ਉਦੋਂ ਗਏ ਨੇ ਬੰਦੀ ਸਿੰਘਾਂ ਵਾਲੇ ਮੋਰਚੇ ਦੇ ਵਿੱਚ ਵੀ। ਇਹ ਉਹ ਜਾਣਾ ਜਾਂ ਨਾ ਜਾਣਾ ਗੱਲ ਤੇ ਸਟੈਂਡ ਦੀ ਆ। ਹੁਣ ਲਾਉਣ ਫਿਰ ਕੇਸਰੀ ਨਿਸ਼ਾਨ ਕਿਉਂ ਨਹੀਂ ਲਾਉਂਦੇ? ਬਾਬਾ ਦੀਪ ਸਿੰਘ ਕਹਿੰਦਾ ਵੀ ਤਿਰੰਗਾ ਲਾਓ, ਵੀ ਜਿਹੜੇ ਟੈਂਕਾਂ ਨਾਲ ਚੜ੍ਹ ਕੇ ਆਏ ਸੀ ਉਹਨਾਂ ਦਾ ਨਿਸ਼ਾਨ ਲਾਓ। ਜੇ ਤਿਰੰਗੇ ਦਾ ਇਨਸਾਫ ਲੈ ਕੇ ਦਿੰਦੇ ਨੇ, ਕਰਾਉਣ ਬੰਦੀ ਸਿੰਘ ਰਿਹਾ ਕਰਾ ਲੈਣ ਜਾ ਕੇ ਗੱਲ, ਇਸ ਤਿਰੰਗੇ ਵਾਲਿਆਂ ਨਾਲ ਗੱਲ ਕਰਨ ਜਾ ਕੇ, ਇਹ ਤਿਰੰਗੇ ਵਾਲਿਆਂ ਨਾਲ ਗੱਲ ਕਰਨਾ। ਫਿਰ ਇਹਨਾਂ ਦੇ ਜਿਹੜੇ ਚਹੇਤੇ ਚੈਨਲ ਲਿਖ ਦੇਣਗੇ ਕਿ ਬੰਦੀ ਸਿੰਘਾਂ ਦੀ ਰਿਹਾਈ ਹੋਣੀ ਚਾਹੀਦੀ ਹੈ ਜਿਨ੍ਹਾਂ ਦੀ ਸਜ਼ਾ ਪੂਰੀ ਹੋ ਗਈ ਹੈ। ਲੱਖ ਦੀ ਲਾਹਨਤ ਆ ਤੁਹਾਡੇ ਉੱਤੇ। ਇਹ ਇੱਕ ਸਵਾਲ ਬਣਦਾ
ਰਿਹਾਈ ਹੋਣੀ ਹੀ ਚਾਹੀਦੀ ਹੈ, ਪੁੱਛ ਕੀ ਰਹੇ ਹੋ। ਸੋ ਇਹ ਲੋਕ ਜਿਹੜੇ ਨੇ ਇਹ ਜਾਣ ਬੁੱਝ ਕੇ ਕਿਸੇ ਗੱਲ ਨੂੰ ਕਨਵਰਟ, ਤੇ ਇਹਨਾਂ ਨੂੰ ਇਹ ਚੀਜ਼ ਦਾ ਚਾਅ ਆ ਵੀ ਅਸੀਂ ਬਸ ਕਿਸੇ ਨੂੰ ਟਾਰਗੇਟ ਕਰਨਾ ਆ, ਤੇ ਅਸੀਂ ਕਿੰਨੀ ਕੁ ਚਾਪਲੂਸੀ ਕਰ ਸਕਦੇ ਹਾਂ, ਜਿੰਨੀ ਮਰਜ਼ੀ ਕਰ ਲਓ। ਜਿੱਦਣ ਵੱਢਣ ਆਏ ਨਾ ਤੁਹਾਨੂੰ, ਉਦੋਂ ਸਿੱਖਾਂ 'ਚ ਅੰਡਰਲਾਈਨ ਕਰਕੇ ਤੁਹਾਨੂੰ ਵੱਢਣਗੇ। ਮਤ ਸੋਚੋ ਕਿ ਤੁਸੀਂ ਬਚ ਜਾਓਗੇ, ਜਿੰਨਾ ਮਰਜ਼ੀ ਥੱਲੇ ਲੰਮੇ ਪੈ ਜਾਓ। ਦਿੱਲੀ ਵਾਲਿਆਂ ਨੇ ਸਵਾਦ ਪਹਿਲਾਂ ਵੇਖਿਆ ਆ, ਉੱਥੇ ਕਰਨਲਾਂ ਜਰਨਲਾਂ ਨੂੰ, ਈਵਨ ਜਿਹੜਾ ਰਾਸ਼ਟਰਪਤੀ ਜਿਹਨੇ ਸਾਈਨ ਕੀਤੇ ਸੀ ਦਰਬਾਰ ਸਾਹਿਬ ਦੇ ਹਮਲਾ ਨੂੰ, ਉਹਦੀ ਗੱਡੀ ਨੂੰ ਵੀ ਵੱਟੇ ਮਾਰੇ ਉਹਨਾਂ ਨੇ ਫੜ ਕੇ। ਠੀਕ ਹੈ ਜੀ। ਸੋ ਇੱਥੇ ਉਹਨਾਂ ਨੇ ਤੁਹਾਨੂੰ ਜਦੋਂ ਸਪੁੱਤਰ ਬਾਬਾ ਦੀਪ ਸਿੰਘ, ਤੁਹਾਨੂੰ ਇਹਦੇ 'ਚ ਅੰਡਰਲਾਈਨ ਕਰਕੇ ਮਾਰਨਗੇ। ਜਿੱਦਣ ਉਹਨਾਂ ਨੇ ਮਾਰਿਆ ਤੁਹਾਨੂੰ ਵੱਖ ਨਹੀਂ ਕਰਦੇ, ਜਿੰਨਾ ਮਰਜ਼ੀ ਥੱਲੇ ਲੰਮੇ ਪੈ ਜਾਓ। ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ। ਤਾਂ ਸਾਡੇ ਨਾਲ ਇਸ ਵਕਤ ਬਾਬਾ ਬਖਸ਼ੀਸ਼ ਸਿੰਘ ਮੌਜੂਦ ਸਨ, ਤਾਂ ਇਹਨਾਂ ਦੇ ਨਾਲ ਅਸੀਂ ਗੱਲਬਾਤ ਕਰੀ ਆ। ਜਿਹੜਾ ਮੁੱਦਾ ਚੱਲ ਰਿਹਾ, ਜਿਹੜੇ ਮੁੱਦੇ ਨੂੰ ਲੈ ਕੇ ਅਸੀਂ ਗੱਲਬਾਤ ਕਰ ਰਹੇ ਹਾਂ, ਤਾਂ ਇੱਕ ਵਾਰ ਫਿਰ ਦੱਸ ਦਈਏ ਕਿ ਅਸੀਂ ਬਹਿਮਲ ਕਲਾਂ ਬੈਠੇ ਹਾਂ, ਜਿੱਥੇ ਪਿਛਲੇ 7 ਸਾਲਾਂ ਤੋਂ ਇਨਸਾਫ ਨਹੀਂ ਮਿਲਿਆ ਤੇ ਗੋਲੀ ਚੱਲੀ ਤਾਬੜਤੋੜ ਤੇ 2 ਸਿੱਖ ਸ਼ਹੀਦ ਕਰ ਦਿੱਤੇ ਗਏ। ਤਾਂ ਦੇਖਣਾ ਇਹ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਰੰਗ ਲਿਆਂਦਾ ਜਾਂਦਾ, ਕੌਣ ਕਿਹਦੇ ਵੱਲ ਖੜਦਾ। ਤਾਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ, ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। 2015 ਦੇ ਵਿੱਚ ਗੋਲੀਆਂ ਚਲਾਈਆਂ ਗਈਆਂ ਸੀ, 2 ਸਿੱਖ ਸੀ ਜਿਹੜੇ ਉਹ ਸ਼ਹੀਦ ਕਰ ਦਿੱਤੇ ਗਏ ਸੀ। ਤੁਸੀਂ ਕੀ ਮੰਨਦੇ? ਮੈਂ ਤਾਂ ਤੁਹਾਨੂੰ ਉਹੀ ਗੱਲ ਕਹੀ ਆ ਕਿ ਵੀ ਕੁਝ ਫਰਕ ਹੀ ਨਹੀਂ ਪਿਆ। ਹੁਣ ਜੇ ਤੁਸੀਂ ਦੱਸਦੇ ਹੋ, ਲੋਕ ਕਹਿੰਦੇ ਨੇ ਵੀ ਜਿਹੜਾ ਉਹ ਦੌਰ ਸੀ ਉਹ ਬੜਾ ਖਤਰਨਾਕ ਸੀ, ਤਾਂ ਇੱਕ ਉਸ ਦੌਰ ਨੂੰ ਤੁਸੀਂ ਕਿਵੇਂ ਲਾਓਗੇ ਜਿਸ ਦੌਰ ਦੇ ਵਿੱਚ ਸਿੱਖ ਦੇ ਹੱਥ 'ਚ ਹਥਿਆਰ ਨਹੀਂ ਹੈਗਾ, ਮਾਲਾ ਆ, ਉਹ ਨਾਮ ਜਪ ਰਿਹਾ, ਫਿਰ ਵੀ ਹਕੂਮਤ ਉੱਤੇ ਗੋਲੀ ਚਲਾ ਰਹੀ ਹੈ, ਤਾਂ ਤੁਸੀਂ ਇਸ ਦੌਰ ਨੂੰ ਉਹਦੇ ਨਾਲੋਂ ਭਿਆਨਕ ਨਹੀਂ ਸਮਝੋਗੇ? ਜਿਹੜੇ ਇਸ ਰਾਸ਼ਟਰਵਾਦ ਦੇ ਪੁਜਾਰੀ ਨੇ, ਜਿਹੜੇ ਉਸ ਤਿਰੰਗੇ ਦੇ ਪੁਜਾਰੀ ਨੇ, ਉਹ ਵੀ ਤਾਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਨੇ। ਜਦ ਦੀਪ ਸਿੱਧੂ ਨਿਸ਼ਾਨ ਸਾਹਿਬ ਦੀ ਗੱਲ ਆਉਂਦੀ ਹੈ, ਝੰਡੇ ਦੀ, ਕੇਸਰੀ ਝੰਡੇ ਦੀ, ਉਹ ਚੜ੍ਹਦਾ ਆ ਲਾਲ ਕਿਲੇ ਦੇ ਉੱਤੇ, ਤਾਂ ਤੁਸੀਂ ਉੱਥੇ ਮੌਜੂਦ ਸੀਗੇ ਉਹਦੇ ਵਿੱਚ। ਹੁਣ ਨੌਜਵਾਨ ਯਾਦ ਰੱਖਦੇ ਨੇ ਕਿ ਜਦ ਦੀਪ ਸਿੱਧੂ ਨੇ ਝੰਡੇ ਦੀ ਗੱਲ ਕੀਤੀ ਜਾਂ ਸਾਥੀਆਂ ਦੇ ਨਾਲ ਉੱਥੇ ਗਿਆ ਜਾਂ ਝੰਡਾ ਉੱਥੇ ਸਿੰਘਾਂ ਨੇ ਚਲਾਇਆ, ਤਾਂ ਉਦੋਂ ਕਿਹੜੇ ਬੰਦੇ ਹੱਕ 'ਚ ਖੜੇ ਤੇ ਕਿਹਦੇ ਉਹਦੇ ਉਲਟ ਖੜੇ। ਹੁਣ ਇਸ ਕੇਸਰੀ ਨਿਸ਼ਾਨ ਨੇ ਵੀ ਬਹੁਤ ਕੁਝ ਨੰਗਾ ਕਰ ਦੇਣਾ ਹੈ। ਇਹ ਸਾਨੂੰ ਬੜੀ ਮਹਾਰਾਜ ਦੀ ਕਿਰਪਾ ਹੋਈ ਆ ਕਿ ਬਹੁਤ ਲੋਕ ਇੱਥੇ ਨੰਗੇ ਹੋਣਗੇ। ਕਿੰਨੇ ਇਹਨਾਂ ਦੇ ਜਿਹੜੇ ਸਿੱਖ ਲੀਡਰ ਨੇ, ਉਹ ਸਾਰੇ ਹੀ ਇਸ ਨਿਸ਼ਾਨ ਸਾਹਿਬ ਤੋਂ ਪਾਸਾ ਵੱਟ ਗਏ ਨੇ। ਕਿਸੇ ਨੇ ਇਹ ਨਹੀਂ ਕਿਹਾ। ਔਰ ਸੁਣ ਲਓ, ਨਾਨਕਸਰ ਸੰਪਰਦਾਇ, ਰਾੜਾ ਸਾਹਿਬ ਸੰਪਰਦਾਇ, ਨਿਹੰਗ ਸਿੰਘ ਜਥੇਬੰਦੀਆਂ ਕੋਲ ਜਿੰਨੇ ਦਲ ਨੇ, ਤੁਸੀਂ ਮੈਨੂੰ ਲੱਗਦਾ ਵੀ ਬਾਬਾ ਰਾਜਾ ਰਾਜ ਸਿੰਘ ਤੇ ਬਾਬੇ ਕੁਲਵਿੰਦਰ ਸਿੰਘ ਤੋਂ ਤੇ ਬਾਬੇ ਅਮਨ ਤੋਂ ਬਿਨਾ ਕਿਸੇ ਦੀ ਸ਼ਾਇਦ ਆਵਾਜ਼ ਵੀ ਨਹੀਂ ਨਿਕਲੀ ਹੋਣੀ ਇਹਨਾਂ ਝੰਡਿਆਂ ਪ੍ਰਤੀ। ਇਹਨਾਂ ਨਾਲੋਂ ਤਾਂ ਸਰਸੇ ਵਾਲਾ 1000 ਦਰਜਾ ਚੰਗਾ ਨਹੀਂ। ਬਲਾਤਕਾਰ ਦੇ ਕੇਸ ਦੇ ਵਿੱਚ ਉਹ ਸਜ਼ਾ ਭੁਗਤ ਰਿਹਾ ਆ, ਤੇ ਉਹਨੇ ਆਪਣੇ ਪੈਰੋਕਾਰਾਂ ਨੂੰ ਅਪੀਲ ਕੀਤੀ ਹੈ ਕਿ ਤੁਸੀਂ ਤਿਰੰਗਾ ਲਾਓ। ਸਾਡੇ ਵਾਲਿਆਂ ਨੂੰ ਕਿਹੜੀ ਸੁਸਰੀ ਪਈ ਹੈ, ਸਾਡੇ ਵਾਲਿਆਂ ਨੂੰ ਕਿਹੜੀ ਮੌਤ ਪਈ ਹੈ ਵੀ ਇਹ ਆਪਣੀ ਕੌਮ ਨੂੰ ਅਪੀਲ ਨਹੀਂ ਕਰ ਸਕਦੇ। ਇਹਨਾਂ ਦੇ ਵਿੱਚ 2-2 ਹਜ਼ਾਰ 50-50 ਲੱਖ ਪੈਰੋਕਾਰ ਹੈਗੇ ਨੇ। ਮਾਨ ਸਾਹਿਬ ਆਪਣੇ ਅਧਿਕਾਰਾਂ ਦੀ, ਆਪਣੀ ਕੌਮ ਦੀ, MP ਜਿੱਤ ਕੇ ਵੀ ਉਹਨੇ ਕਿਹਾ ਵੀ ਕੇਸਰੀ ਨਿਸ਼ਾਨ ਚਲਾਓ, ਉਹਨਾਂ ਦੇ ਝੰਡੇ ਦੀ ਗੱਲ ਤਾਂ ਨਹੀਂ ਕੀਤੀ। ਸੋ ਇਹ ਬੜਾ ਜ਼ਰੂਰੀ ਹੈ ਕਿ 14 ਤੇ 15 ਤਰੀਕ ਅਗਸਤ ਦੀ ਨੂੰ ਆਪਾਂ ਸਾਰਿਆਂ ਨੇ ਆਪਣੇ ਨਿਸ਼ਾਨ ਸਾਹਿਬ ਆਪਣੇ ਘਰਾਂ ਦੇ ਉੱਤੇ ਚਲਾਉਣੇ ਨੇ। ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ। ਤਾਂ ਅੱਜ ਅਸੀਂ ਇੱਕ ਵਾਰ ਫੇਰ ਤੁਹਾਨੂੰ ਉਸ ਦੌਰ ਦੀ ਯਾਦ ਕਰਵਾ ਦਿੰਦੇ ਹਾਂ, ਜਿਸ ਦੌਰ ਦੇ ਵਿੱਚ ਪੰਜਾਬ ਨੇ ਸਮੇਂ-ਸਮੇਂ ਤੇ ਸੰਤਾਪ ਹੰਢਾਇਆ, ਤੇ ਪੰਜਾਬ ਦਾ ਉਹ ਸੰਤਾਪ ਹਮੇਸ਼ਾ ਇੱਕ ਅੱਲੇ ਜ਼ਖਮ ਦੀ ਵਾਂਗ ਅੱਲਾ ਹੀ ਰਿਹਾ। ਤਾਂ ਸਾਡੇ ਨਾਲ ਅੱਜ ਬਾਬਾ ਬਖਸ਼ੀਸ਼ ਮੌਜੂਦ ਨੇ, ਤਾਂ ਅਸੀਂ ਗੱਲਬਾਤ ਕਰਦੇ ਹਾਂ ਪੰਜਾਬ ਦੇ ਉਸ ਦਹਾਕੇ ਦੀ, ਜਿਸ ਦਹਾਕੇ ਦੇ ਵਿੱਚ ਪੰਜਾਬ ਦੇ ਪੁੱਤਾਂ ਦੀਆਂ ਜੰਜਾਂ ਉਡੀਕਦੀਆਂ ਰਹੀਆਂ ਮਾਵਾਂ, ਤੇ ਘਰਾਂ ਤੋਂ ਗਏ ਪੁੱਤ ਵਾਪਸ ਨਹੀਂ ਪਰਤੇ। ਤਾਂ ਅਸੀਂ ਗੱਲਬਾਤ ਕਰਾਂਗੇ। ਬਾਬਾ ਜੀ ਬਹੁਤ ਬਹੁਤ ਸਵਾਗਤ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕੀ ਫਤਿਹ ਜੀ। ਜੇਕਰ ਅਸੀਂ ਗੱਲ ਕਰਦੇ ਹਾਂ ਪੰਜਾਬ ਦੇ ਉਸ ਦੌਰ ਦੀ, ਪੰਜਾਬ ਦੇ ਉਸ ਦਹਾਕੇ ਦੀ, ਫਿਰ ਅੱਜ ਇੱਕ ਕਿਸੇ ਨਾ ਕਿਤੇ ਜਾ ਕੇ ਫਿਰ ਉਸ ਦੌਰ ਵੱਲ ਧੱਕਣ ਦੀਆਂ ਕੋਸ਼ਿਸ਼ਾਂ ਪੰਜਾਬ ਨੂੰ ਹੋ ਰਹੀਆਂ ਨੇ, ਤੁਸੀਂ ਕੀ ਮੰਨਦੇ ਹੋ? ਬਿਲਕੁਲ ਜੀ, ਮੈਂ ਤਾਂ ਕਹਿੰਦਾ ਵੀ ਪੰਜਾਬ ਉਸ ਦੌਰ ਦੇ ਵਿੱਚੋਂ ਨਿਕਲਿਆ ਹੀ ਨਹੀਂ ਕਦੀ। ਕਿ ਤੁਸੀਂ ਦੇਖੋ ਕਿ ਜਾਂ ਜਦੋਂ ਹਕੂਮਤ ਧੱਕਾ ਕਰਨੋਂ ਹਟ ਜੇ ਜਾਂ ਬੇਇਨਸਾਫੀ ਕਰਨੋਂ ਹਟ ਜੇ, ਉਦੋਂ ਆਪਾਂ ਮੰਨਣੇ ਵੀ ਪੰਜਾਬ ਉਸ ਦੌਰ 'ਚੋਂ ਨਿਕਲਿਆ। ਸਟੇਟ ਉਸ ਦੌਰ 'ਚੋਂ ਆਪਣੇ ਪ੍ਰੈਸ਼ਰ ਨਾਲ ਆਸੇ-ਪਾਸੇ ਹੋ ਸਕਦੀ ਹੈ, ਪਰ ਸਿੱਖਾਂ ਨਾਲ ਕਹਾਣੀ ਜਿਹੜੀ ਉਹ ਜਿਉਂਦੀ ਤੋਂ ਹੀ ਆ। ਜੇ ਕੋਈ ਵੀ ਇੱਦਾਂ ਦੀ ਗੱਲ ਹੁੰਦੀ ਆ, ਫੇਕ ਇਨਕਾਊਂਟਰ ਵੀ ਉਵੇਂ ਹੀ ਚੱਲ ਰਹੇ ਨੇ,
ਕੇਸ ਵੀ ਉਵੇਂ ਹੀ ਹੋ ਰਹੇ ਨੇ, ਸਿੱਖਾਂ ਨੂੰ ਜਲੀਲ ਵੀ ਉਵੇਂ ਕੀਤਾ ਜਾ ਰਿਹਾ, ਸਿੱਖਾਂ ਨਾਲ ਧੱਕੇ ਵੀ ਉਵੇਂ ਹੋ ਰਹੇ ਨੇ, ਚਾਹੇ ਉਹ ਪਾਣੀ ਤੋਂ ਲੈ ਕੇ ਗੁਰਬਾਣੀ ਤੱਕ ਸਾਰਾ ਕੁਝ ਸਾਡੇ ਨਾਲ ਉਵੇਂ ਹੀ ਹੋ ਰਿਹਾ। ਮੈਨੂੰ ਕਿਸੇ ਗੱਲ 'ਚ ਵੀ ਜਿਹੜਾ ਹੈ ਉਹ ਬਦਲਾਅ ਨਹੀਂ ਬਦਲਾ। ਇੱਕ ਜ਼ਰੂਰ ਹੋ ਸਕਦਾ ਆ ਕਿ ਸੰਘਰਸ਼ ਦੇ ਪੈਂਤੜੇ ਬਦਲਦੇ ਰਹੇ ਨੇ ਵਾਰ-ਵਾਰ, ਕਿਤੇ ਹਥਿਆਰਬੰਦ ਸੰਘਰਸ਼ ਚੱਲਦਾ, ਕਿਤੇ ਫਿਰ ਕੋਈ ਖੜੋਤ ਆ ਜਾਂਦੀ ਹੈ, ਫਿਰ ਕਰਵਟ ਲੈਂਦਾ ਹੈ ਸੰਘਰਸ਼। ਪਰ ਮੈਨੂੰ ਨਹੀਂ ਕੋਈ ਵੀ ਇੱਦਾਂ ਦਾ ਫਰਕ ਲੱਗਦਾ। ਸਰਕਾਰਾਂ ਉਸ ਤੋਂ ਵੱਧ ਅੱਗੇ ਬਦਨੀਤ ਹੋ ਰਹੀਆਂ ਨੇ। ਜਦੋਂ ਤੁਹਾਨੂੰ ਫਿਜ਼ੀਕਲੀ ਸਰੀਰਕ ਤੌਰ 'ਤੇ ਕੋਈ ਗੋਲੀਆਂ ਮਾਰਦਾ ਹੈ ਤੇ ਉਦੋਂ ਤੁਹਾਡਾ ਇੱਕ ਬੰਦਾ ਮਾਰਿਆ ਜਾਂਦਾ ਹੈ। ਜਦੋਂ ਤੁਹਾਡੇ ਪੂਰੀ ਜੜ੍ਹ ਨੂੰ ਹੱਥ ਪਾਇਆ ਜਾਂਦਾ ਤਾਂ ਉਹ ਟੋਟਲ ਕੌਮ ਦੇ ਉੱਤੇ ਉਹਦਾ ਅਸਰ ਪੈਂਦਾ। ਜਿਵੇਂ ਤੁਸੀਂ ਸਿਧਾਂਤ ਦੀ ਗੱਲ ਕਰ ਲਓ, ਤੁਸੀਂ ਪੰਜਾਬੀ ਦੀ ਗੱਲ ਕਰ ਲਓ, ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੀ ਗੱਲ ਕਰ ਲਓ, ਜਾਂ ਸਾਡੀਆਂ ਜਿਹੜੀ ਸੱਭਿਆਚਾਰ ਆ ਉਹਦੀ ਗੱਲ ਕਰ ਲਓ, ਜਾਂ ਸਾਡੀਆਂ ਜਿੰਨੇ ਵੀ ਅਦਾਰੇ ਨੇ ਉਹਨਾਂ ਦੀ ਗੱਲ ਕਰ ਲਓ, ਇੰਸਟੀਟਿਊਸ਼ਨ ਨੇ ਜਿੰਨੇ ਵੀ ਉਹਨਾਂ ਦੀ ਗੱਲ ਕਰ ਲਓ, ਸਾਰਿਆਂ ਦੇ ਵਿੱਚ ਕਿਤੇ ਨਾ ਕਿਤੇ ਵੜ ਕੇ ਉਹਨਾਂ ਨੇ ਸਾਡੀਆਂ ਜੜ੍ਹਾਂ ਨੂੰ ਜਿਹੜਾ ਆ ਵੱਢਣ ਦੀ ਕੋਸ਼ਿਸ਼ ਕਰ ਰਹੇ ਨੇ। ਫਿਜ਼ੀਕਲ ਨੁਕਸਾਨ ਕੋਈ ਵੀ ਕੌਮ, ਨੁਕਸਾਨ ਤਾਂ ਇੱਕ ਇੰਨਾ ਵੀ ਝੱਲਣਾ ਔਖਾ ਹੁੰਦਾ ਕਿਸੇ ਕੌਮ ਵਾਸਤੇ, ਪਰ ਫਿਰ ਵੀ ਕੌਮਾਂ ਦਾ ਜਿਹੜਾ ਫਿਜ਼ੀਕਲ ਨੁਕਸਾਨ ਹੈ ਉਹਦੇ ਨਾਲੋਂ ਜਿਹੜਾ ਦੂਜਾ ਨੁਕਸਾਨ ਹੈ ਉਹ ਕਈ ਹਜ਼ਾਰਾਂ ਗੁਣਾ ਵੱਧ ਹੁੰਦਾ ਆ ਜਦੋਂ ਉਹਨਾਂ ਦੀਆਂ ਜੜ੍ਹਾਂ ਨੂੰ, ਉਹਨਾਂ ਦੀ ਭਾਸ਼ਾ ਨੂੰ, ਉਹਨਾਂ ਦੇ ਸਿਧਾਂਤ ਨੂੰ ਹੱਥ ਪਾਇਆ ਜਾਏ। ਮੈਨੂੰ ਲੱਗਦਾ ਕਿ ਉਸ ਦੌਰ ਨਾਲੋਂ ਸਾਡੇ 'ਤੇ ਜ਼ੁਲਮ ਵੱਧ ਹੋ ਰਿਹਾ ਹੈ। ਇਹ ਆ ਵੀ ਇਹ ਅਣਦਿਸਿਆ ਆ, ਇਹ ਕੁਝ ਲੋਕਾਂ ਨੂੰ ਪਤਾ ਆ ਕਿ ਸਾਡੇ ਨਾਲ ਹੋ ਕੀ ਰਿਹਾ ਹੈ। ਬਹੁਤ ਲੋਕ ਅਵੇਅਰ ਨਹੀਂ, ਗੱਲ ਹੋਈ ਨੂੰ ਨੌਜਵਾਨ ਬਹੁਤ ਤੇਜ਼ੀ ਨਾਲ ਫੜਦੇ ਨੇ, ਪਰ ਉਸ ਤਰ੍ਹਾਂ ਉਹਨਾਂ ਨੂੰ ਅਜੇ ਸਮਝ ਨਹੀਂ ਆ ਰਹੀ ਵੀ ਸਾਡੇ ਨਾਲ ਉਹਨਾਂ ਨੂੰ ਇਹ ਤਾਂ ਪਤਾ ਆ ਕਿ ਸਾਡੇ ਨਾਲ ਕੁਝ ਬਹੁਤ ਗਲਤ ਹੋ ਰਿਹਾ, ਪਰ ਕਿਵੇਂ ਹੋ ਰਿਹਾ, ਕੀ ਹੋ ਰਿਹਾ, ਇਹ ਉਹਨਾਂ ਨੂੰ ਆਹਟ ਜ਼ਰੂਰ ਸੁਣਾਈ ਦਿੰਦੀ ਆ, ਪਰ ਸਪਸ਼ਟ ਰੂਪ 'ਚ ਸਾਹਮਣੇ ਸਾਰੀ ਸਿੱਖ ਕੌਮ ਦੇ ਸਾਹਮਣੇ ਨਹੀਂ ਆ ਰਿਹਾ। ਸੋ ਹਿਰਦ ਲੋਕਾਂ ਨੂੰ ਪਤਾ ਹੈ ਕਿ ਸਾਡੇ ਨਾਲ ਉਦੋਂ ਵੱਧ ਜ਼ੁਲਮ ਹੋ ਰਿਹਾ ਹੈ। ਜੇ ਅਸੀਂ ਗੱਲ ਕਰਦੇ ਹਾਂ ਪੰਜਾਬ ਦੀ, ਪੰਜਾਬ ਦਾ ਦੁਖਾਂਤ ਬਥੇਰਾ ਕੁਛ ਪੰਜਾਬ ਦੇ ਉੱਪਰ ਲਿਖਿਆ ਗਿਆ, ਬੜਾ ਕੁਛ ਪੰਜਾਬ ਦੇ ਉੱਪਰ ਪੰਜਾਬੀ ਫਿਲਮਾਂ ਦੀ ਜੇ ਅਸੀਂ ਗੱਲ ਕਰਦੇ ਹਾਂ, ਪੰਜਾਬੀ ਫਿਲਮਾਂ ਬਣੀਆਂ, ਪਰ ਅੱਜ ਜੇਕਰ ਅਸੀਂ ਗੱਲ ਕਰਦੇ ਹਾਂ ਜਿਸ ਜਗ੍ਹਾ ਦੇ ਉੱਪਰ ਬੈਠੇ ਹਾਂ, ਇਸ ਜਗ੍ਹਾ ਦੇ ਉੱਪਰ ਵੀ ਕਿਤੇ 2015 ਦੇ ਵਿੱਚ ਗੋਲੀਆਂ ਚਲਾਈਆਂ ਗਈਆਂ ਸੀ, 2 ਸਿੱਖ ਸੀ ਜਿਹੜੇ ਉਹ ਸ਼ਹੀਦ ਕਰ ਦਿੱਤੇ ਗਏ ਸੀ। ਤੁਸੀਂ ਕੀ ਮੰਨਦੇ ਹੋ? ਮੈਂ ਤਾਂ ਤੁਹਾਨੂੰ ਉਹੀ ਗੱਲ ਕਹੀ ਆ ਕਿ ਵੀ ਕੁਝ ਫਰਕ ਹੀ ਨਹੀਂ ਪਿਆ। ਹੁਣ ਜੇ ਤੁਸੀਂ ਦੱਸਦੇ ਹੋ, ਲੋਕ ਕਹਿੰਦੇ ਨੇ ਵੀ ਜਿਹੜਾ ਉਹ ਦੌਰ ਸੀ ਉਹ ਬੜਾ ਖਤਰਨਾਕ ਸੀ, ਤਾਂ ਤੁਸੀਂ ਉਸ ਦੌਰ ਤੇ ਇਸ ਦੌਰ 'ਚ ਫਰਕ ਕੀ ਸਮਝਦੇ ਹੋ? ਜਦ ਕਿਸੇ ਇੱਕ ਸਿੱਖ ਦੇ ਹੱਥ 'ਚ ਹਥਿਆਰ ਆ ਤਾਂ ਉਹਨੂੰ ਸਾਹਮਣੇ ਹਥਿਆਰ ਵਾਲਾ ਮਾਰ ਰਿਹਾ ਆ, ਉਹ ਆਪੇ ਜੰਗ ਕਰ ਰਹੇ ਨੇ, ਤਾਂ ਇੱਕ ਉਸ ਦੌਰ ਨੂੰ ਤੁਸੀਂ ਕਿਵੇਂ ਲਾਓਗੇ ਜਿਸ ਦੌਰ ਦੇ ਵਿੱਚ ਸਿੱਖ ਦੇ ਹੱਥ 'ਚ ਹਥਿਆਰ ਨਹੀਂ ਹੈਗਾ, ਮਾਲਾ ਆ, ਉਹ ਨਾਮ ਜਪ ਰਿਹਾ, ਫਿਰ ਵੀ ਹਕੂਮਤ ਉੱਤੇ ਗੋਲੀ ਚਲਾ ਰਹੀ ਹੈ, ਤਾਂ ਤੁਸੀਂ ਇਸ ਦੌਰ ਨੂੰ ਉਹਦੇ ਨਾਲੋਂ ਭਿਆਨਕ ਨਹੀਂ ਸਮਝੋਗੇ? ਇਹ ਦੌਰ ਉਹਦੇ ਨਾਲੋਂ ਭਿਆਨਕ। ਮੈਂ ਸਮਝਦਾ ਕਿ ਉਦੋਂ ਇਹ ਭੈੜਾ ਸਮਾਂ ਹੈ ਸਾਡੇ 'ਤੇ। ਬਾਬੇ ਬਖਸ਼ੀਸ਼ ਨੇ ਬੜਾ ਤਸ਼ੱਦਦ ਚੱਲਿਆ। ਬਾਬੇ ਬਖਸ਼ੀਸ਼ ਦੀ ਜੇ ਅਸੀਂ ਗੱਲ ਕਰਦੇ ਹਾਂ ਤਾਂ ਪੰਜਾਬ ਪ੍ਰਤੀ ਲੜਦੇ ਰਹੇ ਹੋ, ਪੰਜਾਬ ਪ੍ਰਤੀ ਮਰਦੇ ਰਹੇ ਹੋ, ਪਰ ਅਸੀਂ ਗੱਲ ਪੰਜਾਬ ਦੀ ਕਰ ਰਹੇ ਹਾਂ। ਪੰਜਾਬ ਦੇ ਆਪਣੇ ਜੰਮੇ ਜਾਈ, ਆਪਣੇ ਨਾਲ ਖਾਣ ਵਾਲੀ ਕਿਤੇ ਨਾ ਕਿਤੇ ਜਾ ਕੇ ਗਦਾਰੀਆਂ ਭੋਗ ਜਾਂਦੇ ਨੇ, ਉਹਨਾਂ ਦਾ ਫਿਰ ਕੀ ਕਰਿਆ ਜਾਵੇ? ਇਵੇਂ ਆ ਵੀ ਇਹ ਹਿਸਟਰੀ ਆ ਪੂਰੀ ਦੁਨੀਆ ਦੀ, ਜਿਹੜੇ ਸੰਘਰਸ਼ ਚੱਲਦੇ ਨੇ ਉਹਦੇ ਵਿੱਚ ਜੇ ਆਪਾਂ ਕਹਿੰਦੇ ਆ ਵੀ ਸ਼ਹੀਦਾਂ 'ਚੋਂ ਸ਼ਹੀਦ, ਸੂਰਮਿਆਂ 'ਚੋਂ ਸੂਰਮੇ ਅਤੇ ਗਦਾਰਾਂ 'ਚੋਂ ਗਦਾਰ, ਬਲੱਡ ਚੇਂਜ ਨਹੀਂ ਹੋਣਾ। ਗਦਾਰਾਂ ਨੇ ਵੀ ਜਨਮ ਤਾਂ ਲੈਣਾ ਹੀ ਆ, ਗਦਾਰਾਂ ਦੀਆਂ ਵੀ ਨਸਲਾਂ ਨੇ, ਗਦਾਰਾਂ ਦੀਆਂ ਵੀ ਪੀੜ੍ਹੀਆਂ ਨੇ, ਪਰ ਸਿੱਖ ਕੌਮ, ਮਸਲਾ ਇੰਨਾ ਆ ਕਿ ਸਿੱਖ ਕੌਮ ਆਪਣੇ ਵਿੱਚ ਤੇ ਜਿਹੜੇ ਗਦਾਰ ਨੇ ਉਹਨਾਂ ਨੂੰ ਪਹਿਚਾਣ ਲਏ। ਜਦੋਂ ਆਪਾਂ ਪਹਿਚਾਣ ਲਵਾਂਗੇ ਫਿਰ ਸਾਨੂੰ ਸੌਖਾ ਹੋ ਜਾਊਗਾ। ਜਦੋਂ ਸਾਨੂੰ ਮਾਰ ਉੱਥੇ ਪੈਂਦੀ ਜਿੱਥੇ ਸਾਨੂੰ ਪਹਿਚਾਣ ਨਹੀਂ ਆਉਂਦੀ, ਸਾਨੂੰ ਉਦੋਂ ਪਤਾ ਲੱਗਦਾ ਆ ਜਦੋਂ ਬਹੁਤ ਵੱਡਾ ਸਾਡੀ ਪਿੱਠ 'ਚ ਛੁਰਾ ਵੱਜ ਜਾਂਦਾ, ਉਦੋਂ ਪਤਾ ਲੱਗਦਾ ਵੀ ਆਹ ਬੰਦਾ ਅਸੀਂ ਗਲਤ ਚੋਣ ਕਰ ਲਈ ਆ। ਕਿ ਸਿੱਖ ਕੌਮ ਆਪਣੇ ਜਿਹੜੇ ਲੀਡਰ ਚੁਣਦੀ ਆ, ਉਹਨਾਂ ਲੀਡਰਾਂ ਨੂੰ ਸੁਹਿਰਦਤਾ ਨਾਲ ਚੁਣੇ, ਉਹਨਾਂ ਨੂੰ ਸਾਰੀਆਂ ਕਸਵੱਟੀਆਂ 'ਤੇ। ਹੁਣ ਕਈ ਵਾਰੀ ਅਸੀਂ ਸੋਚਦੇ ਹਾਂ ਵੀ ਜਿਹੜਾ ਬੰਦਾ ਬਾਣੀ ਬਾਣੇ ਵਾਲਾ, ਗੁਰੂ ਸਾਹਿਬ ਨੂੰ ਮੰਨਦਾ ਆ, ਗੁਰੂ ਸਾਹਿਬ 'ਚ ਵਿਸ਼ਵਾਸ ਰੱਖਦਾ ਆ, ਵੀ ਉਹ ਬੰਦਾ ਜਿਹੜਾ ਆ ਉੱਤੇ ਵਿਸ਼ਵਾਸ ਕੀਤਾ ਜਾ ਸਕਦਾ। ਪਰ ਇੱਥੇ ਦੋ ਤਰ੍ਹਾਂ ਦੀਆਂ ਗੱਲਾਂ ਨੇ। ਜਿਹੜੇ ਇੱਕ ਇਸ ਰਾਸ਼ਟਰਵਾਦ ਦੇ ਪੁਜਾਰੀ ਨੇ, ਜਿਹੜੇ ਉਸ ਤਿਰੰਗੇ ਦੇ ਪੁਜਾਰੀ ਨੇ, ਉਹ ਵੀ ਤਾਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਨੇ। ਉਹ ਵੀ ਤਾਂ ਜਿਹੜਾ ਹੁਣ ਇੱਕ ਕਸ਼ਮੀਰਾ ਸਿੰਘ, ਇੱਕ ਵੱਡੇ ਅਦਾਰੇ ਦਾ, ਤੁਸੀਂ ਵੀ ਸਟੱਡੀ ਉੱਥੇ ਕੀਤੀ ਹੈ ਸ਼ਾਇਦ, ਵੱਡੇ ਅਦਾਰੇ ਦਾ ਇੱਕ ਪ੍ਰਿੰਸੀਪਲ ਆ, ਉਹ ਵੀ ਤਾਂ ਗੁਰੂ ਘਰ ਨੂੰ ਮੰਨਦਾ ਹੀ ਹੋਊਗਾ ਜਦ ਉਹ ਉਹਦੇ ਵੱਲ ਖੜ ਰਿਹਾ ਹੈ ਜਾ ਕੇ। ਮਸਲਾ ਇੱਥੇ ਇਹ ਆ ਵੀ ਇਹਨਾਂ ਲੋਕਾਂ ਨੂੰ ਇਹ ਗੱਲ ਸਮਝਣੀ ਚਾਹੀਦੀ ਆ ਵੀ ਸਿੱਖੀ ਦਾ ਸਿਧਾਂਤ ਕੀ ਆ, ਸਿੱਖੀ ਦੇ ਅਸੂਲ ਕੀ ਨੇ, ਅਸੀਂ ਸਟੈਂਡ ਕਿੱਥੇ ਕਿਵੇਂ ਲੈਣਾ ਆ। ਇਹ ਲੋਕ ਸਮੇਂ ਦੀਆਂ ਸਰਕਾਰਾਂ ਦੇ ਨਾਲ ਖੜਦੇ ਨੇ, ਫਿਰ ਇਹਨਾਂ ਲੋਕਾਂ ਦੀ ਪਛਾਣ ਜਿਹੜੀ ਆ ਇਹ ਮਾਰਕ ਕਰਨ ਵਾਲੇ ਨੇ। ਇੱਥੇ ਇਸ ਜਿਹੜਾ ਨਿਸ਼ਾਨ ਸਾਹਿਬ ਹੈ ਨਾ, ਜਦੋਂ ਦੀਪ ਸਿੱਧੂ ਵਾਲਾ ਐਪੀਸੋਡ ਆਇਆ ਸੀਗਾ, ਉਹ ਭਾਗ ਦੀ ਆਪਾਂ ਗੱਲ ਕਰੇ ਬਿਨਾਂ ਅੱਗੇ ਨਹੀਂ ਲੰਘ ਸਕਦੇ। ਜਦ ਦੀਪ ਸਿੱਧੂ ਨਿਸ਼ਾਨ ਸਾਹਿਬ ਦੀ ਗੱਲ ਆਉਂਦੀ ਹੈ ਝੰਡੇ ਦੀ,
ਕੇਸਰੀ ਝੰਡੇ ਦੀ ਉਹ ਚੜ੍ਹਦਾ ਆ ਲਾਲ ਕਿਲੇ ਦੇ ਉੱਤੇ, ਤੇ ਤੁਸੀਂ ਉੱਥੇ ਮੌਜੂਦ ਸੀਗੇ ਉਹਦੇ ਵਿੱਚ ਸਾਰੇ ਉਸ ਐਪੀਸੋਡ ਦੇ ਵਿੱਚ। ਉਹ ਉਦੋਂ ਬਹੁਤ ਲੋਕਾਂ ਦਾ ਸਾਰਾ ਕੁਝ ਸਾਹਮਣੇ ਆ ਗਿਆ ਤੇ ਬਹੁਤ ਕੁਝ ਨਖੇੜਾ ਹੋਇਆ। ਅੱਜ ਤੱਕ ਕਿਤੇ ਪਿੱਛੇ ਜੇ ਕਿਸੇ ਸਮਾਜ ਸੇਵੀ ਦੀ ਗੱਲ ਹੋ ਰਹੀ ਸੀ ਤਾਂ ਥੱਲੇ ਕਿਸੇ ਨੇ ਉਹ ਪੋਸਟ ਪਾਈ ਸੀ ਵੀ ਇਸ ਬੰਦੇ ਨੇ ਆਹ ਕੰਮ ਇਹਨਾਂ ਨੇ ਕੀਤਾ ਸੀ। ਮੈਨੂੰ ਇਸ ਗੱਲ ਦੀ ਖੁਸ਼ੀ ਆ ਕਿ ਕੌਮ ਛੋਟੀਆਂ ਗੱਲਾਂ ਨੂੰ ਵੀ ਹੁਣ ਨੌਜਵਾਨ ਯਾਦ ਰੱਖਦੇ ਨੇ ਕਿ ਜਦ ਦੀਪ ਸਿੱਧੂ ਨੇ ਝੰਡੇ ਦੀ ਗੱਲ ਕੀਤੀ ਜਾਂ ਸਾਥੀਆਂ ਦੇ ਨਾਲ ਉੱਥੇ ਗਿਆ ਜਾਂ ਝੰਡਾ ਉੱਥੇ ਸਿੰਘਾਂ ਨੇ ਚੜ੍ਹਾਇਆ ਤਾਂ ਉਦੋਂ ਕਿਹੜੇ ਬੰਦੇ ਹੱਕ 'ਚ ਖੜੇ ਤੇ ਕਿਹਦੇ ਉਹਦੇ ਉਲਟ ਖੜੇ। ਨਤਾਰਾ ਹੋਇਆ ਬਹੁਤ ਵੱਡਾ। ਔਰ ਮੈਂ ਕਹਿੰਦਾ ਧੰਨਵਾਦ ਕਰਾਂਗਾ ਮੈਂ ਦਲ ਖਾਲਸਾ ਤੇ ਸਰਦਾਰ ਸਿਮਰਜੀਤ ਸਿੰਘ ਮਾਨ ਹੋਣਾ ਦਾ, ਜਿਨ੍ਹਾਂ ਨੇ ਇਸ ਐਲਾਨ ਕੀਤਾ। ਐਸੇ ਮੋਰਚੇ 'ਚ ਵੀ ਐਲਾਨ ਹੋਇਆ ਸੀ ਕਿ ਸਿੱਖ ਆਪਣੇ ਘਰਾਂ ਤੇ ਕੇਸਰੀ, ਹੁਣ ਇਸ ਕੇਸਰੀ ਨਿਸ਼ਾਨ ਨੇ ਵੀ ਬਹੁਤ ਕੁਝ ਨੰਗਾ ਕਰ ਦੇਣਾ ਆ। ਇਹ ਸਾਨੂੰ ਬੜੀ ਮਹਾਰਾਜ ਦੀ ਕਿਰਪਾ ਹੋਈ ਆ ਕਿ ਬਹੁਤ ਲੋਕ ਇੱਥੇ ਨੰਗੇ ਹੋਣਗੇ ਜਿਹੜੇ ਤਿਰੰਗੇ ਨਾਲ ਖੜਨਗੇ। ਤੁਸੀਂ ਇੱਥੇ ਵੇਖੋ ਵੀ ਸਾਨੂੰ ਇਹ ਸਮਝ ਲੱਗ ਜੂ ਜਿਹੜਾ ਤਿਰੰਗੇ ਨਾਲ ਖੜੇਗਾ ਉਹ ਦਰਬਾਰ ਸਾਹਿਬ ਤੋਂ ਪਾਸੇ ਹੋ ਜੂ, ਇਹ ਗੱਲ ਪੱਕੀ ਆ। ਜਿਹੜਾ ਤਿਰੰਗੇ ਨਾਲ ਖੜੇਗਾ ਉਹ ਇਹ ਗੱਲ ਕਹੂਗਾ ਵੀ 84 ਦੇ ਵਿੱਚ ਸਾਡੀਆਂ ਧੀਆਂ ਨਾਲ ਜਿਹੜੇ ਰੇਪ ਹੋਏ ਨੇ ਉਹ ਸਹੀ ਹੋਏ ਨੇ, ਜਿਹੜਾ ਦਰਬਾਰ ਸਾਹਿਬ ਤੇ ਹਮਲਾ ਹੋਇਆ ਉਹ ਸਹੀ ਹੋਇਆ। 84 ਦੇ ਵਿੱਚ ਜਿਹੜੀਆਂ ਗਲੀਆਂ 'ਚ ਸਾਡੀਆਂ ਲਾਸ਼ਾਂ ਕੁੱਤਿਆਂ ਨੇ ਖਾਧੀਆਂ ਨੇ ਉਹ ਸਹੀ ਖਾਧੀਆਂ ਨੇ, ਤਾਂ ਤਿਰੰਗੇ ਦਾ ਪੁਜਾਰੀ ਹੋਊਗਾ, ਨਹੀਂ ਉਹ ਨਿਸ਼ਾਨ ਸਾਹਿਬ ਦਾ ਪੁਜਾਰੀ ਹੋਊਗਾ। ਜਿਹਨੂੰ ਲੱਗੂਗਾ ਵੀ ਇਸ ਤਿਰੰਗੇ ਦੀ ਛਾਂ ਹੇਠ ਇਹੀ ਤਿਰੰਗੇ ਟੈਂਕਾਂ ਦੇ ਉੱਤੇ ਲਾ ਕੇ ਦਰਬਾਰ ਸਾਹਿਬ ਤੇ ਹਮਲਾ ਹੋਇਆ, ਇਸੇ ਤਿਰੰਗੇ ਦੀ ਛਾਂ ਹੇਠ ਹੀ ਦਿੱਲੀ ਦੀਆਂ ਸੜਕਾਂ ਤੇ ਭਜਾ ਕੇ ਸਾਡੀਆਂ ਧੀਆਂ ਨੂੰ ਕੁੱਟਿਆ, ਲੁੱਟਿਆ ਤੇ ਮਾਰਿਆ ਗਿਆ। ਸਾਡੇ ਅਦਾਰੇ ਫੂਕੇ ਗਏ, ਗੁਰੂ ਘਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੀਆਂ ਦੇਹਾਂ ਨੂੰ ਅੱਗਾਂ ਤੱਕ ਲਾਈਆਂ ਗਈਆਂ। ਸੋ ਜੇ ਇਹ ਗੱਲ ਹੁਣ ਦਿਮਾਗ 'ਚ ਰਹੂ, ਇਹ ਗੱਲ ਦਿਮਾਗ 'ਚ ਰਹੂਗੀ ਕਿ ਹੁਣ ਮੈਂ ਕਿੱਧਰ ਨੂੰ ਪਿੱਠ ਕਰਨੀ ਆ, ਦਿੱਲੀ ਵੱਲ ਨੂੰ ਜਾਂ ਅਕਾਲ ਤਖ਼ਤ ਸਾਹਿਬ ਵੱਲ ਨੂੰ। ਜੇ ਉਹਨੂੰ ਇਸ ਝੰਡੇ ਹੇਠਾਂ ਟੈਂਕਾਂ ਤੋਪਾਂ ਦੀ ਆਵਾਜ਼ ਸੁਣਦੀ ਰਹੀ ਤਾਂ ਫਿਰ ਉਹ ਨਿਸ਼ਾਨ ਸਾਹਿਬ ਨਾਲ ਖੜੂਗਾ। ਇਹ ਨਤਾਰਾ ਹੋਣਾ ਬੜਾ ਵੱਡਾ। ਇਸ ਜਿਹੜਾ 15 ਤਰੀਕ ਤੱਕ ਤੁਸੀਂ ਵੇਖਿਓ ਬਹੁਤ ਕੁਝ ਸਾਹਮਣੇ ਆਉਣਾ ਆ। ਬੜੇ ਵੱਡੇ ਕਹਿੰਦੇ ਕਹਾਉਂਦੇ ਜਿਹੜੇ ਕਹਿੰਦੇ ਨੇ ਸਾਡੇ ਬਿਨਾਂ ਤਾਂ ਸਿੱਖੀ ਚੱਲ ਹੀ ਨਹੀਂ ਰਹੀ, ਉਹ ਵੀ ਇਹਦੇ ਹੱਕ 'ਚ ਖੜ ਗਏ ਨੇ ਔਰ ਸਾਹਮਣੇ ਆ ਕੇ ਖੜੇ ਨੇ। ਚਾਹੇ ਹੁਣ ਤੁਸੀਂ ਦੇਖੋ, ਮੈਂ ਨਾਂ ਲਊਂਗਾ ਪ੍ਰੇਮ ਸਿੰਘ ਚੰਦੂਮਾਜਰਾ, ਬਲਵਿੰਦਰ ਸਿੰਘ ਭੂੰਦੜ, ਜਾਂ ਜਿਹੜੇ ਇਹਨਾਂ ਦੇ ਕਿੰਨੇ ਦਲਜੀਤ ਸਿੰਘ ਚੀਮਾ, ਕਿੰਨੇ ਇਹਨਾਂ ਦੇ ਜਿਹੜੇ ਸਿੱਖ ਲੀਡਰ ਨੇ, ਉਹ ਸਾਰੇ ਹੀ ਇਸ ਨਿਸ਼ਾਨ ਸਾਹਿਬ ਤੋਂ ਪਾਸਾ ਵੱਟ ਗਏ ਨੇ। ਕਿਸੇ ਨੇ ਇਹ ਨਹੀਂ ਕਿਹਾ। ਔਰ ਸੁਣ ਲਓ, ਨਾਨਕਸਰ ਸੰਪਰਦਾਇ, ਰਾੜਾ ਸਾਹਿਬ ਸੰਪਰਦਾਇ, ਨਿਹੰਗ ਸਿੰਘ ਜਥੇਬੰਦੀਆਂ, ਕੁਝ ਜਿੰਨੇ ਦਲ ਨੇ, ਤੁਸੀਂ ਮੈਨੂੰ ਲੱਗਦਾ ਵੀ ਬਾਬਾ ਰਾਜਾ ਰਾਜ ਸਿੰਘ ਤੇ ਬਾਬੇ ਕੁਲਵਿੰਦਰ ਸਿੰਘ ਤੋਂ ਤੇ ਬਾਬੇ ਅਮਨ ਤੋਂ ਬਿਨਾਂ ਕਿਸੇ ਦੀ ਸ਼ਾਇਦ ਆਵਾਜ਼ ਵੀ ਨਹੀਂ ਨਿਕਲੀ ਹੋਣੀ ਇਹਨਾਂ ਝੰਡਿਆਂ ਪ੍ਰਤੀ। ਵੇਖੋ ਕਿੱਡੀ ਗੱਲ ਆ। ਪਰ ਮੈਂ ਚਾਹੁੰਦਾ ਵੀ ਨਿਹੰਗ ਸਿੰਘ ਜਥੇਬੰਦੀਆਂ ਤੇ ਆਪਣੇ ਖਾਲਸਾਈ ਨਿਸ਼ਾਨ ਬਾਰੇ ਜ਼ਰੂਰ ਲੋਕਾਂ ਨੂੰ ਅਪੀਲ ਕਰਨ। ਜੇ ਨਹੀਂ ਕਰਦੇ ਤਾਂ ਅਸੀਂ ਸਮਝਾਂਗੇ ਇਹਨਾਂ ਨੇ ਵੀ ਖਾਲਸਾਈ ਨਿਸ਼ਾਨ ਤੋਂ ਮੂੰਹ ਮੋੜਿਆ। ਔਰ ਕਿਸੇ ਡੇਰੇਦਾਰ ਨੇ ਇਹਦੀ ਅਪੀਲ ਨਹੀਂ ਕੀਤੀ। ਇਹਨਾਂ ਨਾਲੋਂ ਤਾਂ ਸਰਸੇ ਵਾਲਾ 1000 ਦਰਜਾ ਚੰਗਾ ਨਹੀਂ। ਬਲਾਤਕਾਰ ਦੇ ਕੇਸ ਦੇ ਵਿੱਚ ਉਹ ਸਜ਼ਾ ਭੁਗਤ ਰਿਹਾ ਆ ਤੇ ਉਹਨੇ ਆਪਣੇ ਪੈਰੋਕਾਰਾਂ ਨੂੰ ਅਪੀਲ ਕੀਤੀ ਹੈ ਕਿ ਤੁਸੀਂ ਤਿਰੰਗਾ ਲਾਓ। ਸਾਡੇ ਵਾਲਿਆਂ ਨੂੰ ਕਿਹੜੀ ਸੁਸਰੀ ਪਈ ਹੈ, ਸਾਡੇ ਵਾਲਿਆਂ ਨੂੰ ਕਿਹੜੀ ਮੌਤ ਪਈ ਹੈ ਵੀ ਇਹ ਆਪਣੀ ਕੌਮ ਨੂੰ ਅਪੀਲ ਨਹੀਂ ਕਰ ਸਕਦੇ। ਇਹਨਾਂ ਦੇ ਵੀ 2-2 ਹਜ਼ਾਰ 50-50 ਹਜ਼ਾਰ ਲੱਖ ਪੈਰੋਕਾਰ ਹੈਗੇ ਨੇ। ਐਡੇ ਵੱਡੇ ਡੇਰੇ ਨੇ ਜਿਹੜੇ ਕਹਿੰਦੇ ਨੇ ਸਾਡਾ 8 ਲੱਖ ਬੰਦਾ ਆ, ਉਹ ਕਿਉਂ ਨਹੀਂ ਅਪੀਲ ਕਰਦੇ ਵੀ ਕੇਸਰੀ ਨਿਸ਼ਾਨ ਸਾਹਿਬ ਚਲਾਓ। ਸੋ ਇੱਥੇ ਨਤਾਰਾ ਹੋਣਾ ਆ ਬਹੁਤ ਵੱਡਾ। ਮੈਨੂੰ ਇਸ ਗੱਲ ਦੀ ਖੁਸ਼ੀ ਆ ਕਿ ਬਹੁਤ ਸਹੀ ਸਮੇਂ ਦੇ ਉੱਤੇ ਆ ਕੇ ਫੈਸਲਾ ਲਿਆ ਗਿਆ। ਪਤਾ ਲੱਗ ਜੂ ਕਿਹੜਾ ਕਿੰਨੇ ਪਾਣੀ 'ਚ ਆ। ਜੇ ਅਸੀਂ ਗੱਲ ਕਰਦੇ ਹਾਂ, ਵਿਰੋਧੀ ਧਿਰਾਂ ਨੇ ਹੁਣ ਸਵਾਲ ਖੜੇ ਇਹ ਵੀ ਕਰਨੇ ਸ਼ੁਰੂ ਕਰ ਦੇਣੇ ਆ ਕਿ ਕੇਸਰੀ ਝੰਡਾ ਹੋਇਆ ਕਿ ਤਿਰੰਗਾ ਹੋਇਆ, ਗੱਲ ਤਾਂ ਇੱਕ ਹੀ ਆ, ਰਹਿਣਾ ਤਾਂ ਇੱਕ ਦੇਸ਼ ਦੇ ਵਿੱਚ ਹੀ ਆ। ਵਿਰੋਧੀ ਧਿਰਾਂ ਦੇ ਅਕਸਰ ਹੀ ਇਹ ਬਿਆਨ ਆਉਣੇ ਸ਼ੁਰੂ ਹੋ ਜਾਣੇ ਆ। ਦੇਖੋ, ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਸਮਝਿਓ ਮੇਰੀ ਗੱਲ ਨੂੰ। ਯੂਗੋਸਲਾਵੀਆ ਦੇ ਵਿੱਚ ਮੈਂ ਸਰਦਾਰ ਅਜਮੇਰ ਸਿੰਘ ਨੂੰ ਇੱਥੇ ਕੋਟ ਕਰਾਂਗਾ ਕਿ ਉਹਨਾਂ ਦਾ ਇੱਕ ਇਹਦੇ ਉੱਤੇ ਬੜਾ ਇੱਕ ਪੂਰੀ ਵੀਡੀਓ ਆਈ ਆ ਤਿਰੰਗੇ ਦੇ ਉੱਤੇ, ਝੰਡੇ ਦੇ ਉੱਤੇ, ਕੱਲ ਤਿਰੰਗੇ ਤੇ ਨਹੀਂ ਝੰਡੇ ਦੇ ਵੀ ਜਿਹੜੇ ਫਲੈਗ ਹੁੰਦੇ ਨੇ ਇਹਨਾਂ ਦੀ ਕੀ ਅਹਿਮੀਅਤ ਹੁੰਦੀ ਆ। ਯੂਗੋਸਲਾਵੀਆ ਦੇ ਵਿੱਚ ਇੱਕ ਮੰਗ ਉੱਠਦੀ ਆ, ਜਿਹੜਾ ਸੀਗਾ ਕਰੋਸ਼ੀਆ ਦੇਸ਼ ਜਿਹੜਾ ਬਣਿਆ ਆ, ਉਸ ਦੇਸ਼ ਦਾ ਇੱਕ ਖਿਡਾਰੀ ਜਿਹੜੀ ਉਹਦੀ ਮੰਗ ਕਰ ਰਹੇ ਹਨ, ਜਿਵੇਂ ਸਿੱਖ ਖਾਲਿਸਤਾਨ ਦੀ ਮੰਗ ਕਰਦੇ ਨੇ, ਤਾਂ ਉਹ ਖਿਡਾਰੀ ਜਦੋਂ ਉੱਥੇ ਡੇਵਿਡ ਕੱਪ ਹੁੰਦਾ ਆ 1990-91 ਦੀ ਗੱਲ ਆ, ਜਦੋਂ ਡੇਵਿਡ ਕੱਪ ਹੁੰਦਾ ਤਾਂ ਉਹ ਜਾ ਕੇ ਉੱਥੇ ਕਹਿੰਦਾ ਵੀ ਮੇਰੀ ਅਪੀਲ ਆ ਕਿ ਮੈਂ ਆਪਣੀ ਕੌਮ ਦਾ ਝੰਡੇ ਦੇ ਨਾਲ ਇਹ ਜਿਹੜੀ ਖੇਡ ਖੇਡਾਂ, ਮੈਨੂੰ ਇਹ ਮਨਜ਼ੂਰੀ ਦਿੱਤੀ ਜਾਵੇ। ਉਹਨਾਂ ਨੇ ਉਹਨੂੰ ਇਜਾਜ਼ਤ ਦੇ ਦਿੱਤੀ ਤੇ ਜਦੋਂ ਉਹ ਆਪਣੇ ਝੰਡੇ ਦੇ ਨਾਲ ਉਹ ਖੇਡਿਆ ਤਾਂ ਉਸ ਤੋਂ ਬਾਅਦ ਜਦੋਂ ਜਿੱਤਿਆ ਉਹਦੀ ਪੂਰੀ ਕੌਮ ਸੜਕਾਂ ਤੇ ਆ ਗਈ ਖੁਸ਼ੀਆਂ ਮਨਾਉਣ ਲਈ ਢੋਲ ਲੈ ਕੇ ਵੀ ਸਾਡੇ ਨਿਸ਼ਾਨ ਦੇ ਥੱਲੇ ਕੋਈ ਬੰਦਾ ਜਿੱਤਿਆ ਆ। ਮਸਲਾ ਇਹ ਆ ਵੀ ਅਸੀਂ ਡਿਮਾਂਡ ਕਰ ਰਹੇ ਹਾਂ ਆਪਣੇ ਰਾਜ ਦੀ, ਤੇ ਜਿੰਨਾ ਚਿਰ ਅਸੀਂ ਇਸ ਕੰਟਰੀ ਦੇ ਵਿੱਚ ਆ, ਹੁਣ ਜਿਹੜੇ ਮਿਹਣੇ ਮਾਰਦੇ ਨੇ ਸਿਮਰਜੀਤ ਸਿੰਘ ਮਾਨ ਨੂੰ ਵੀ ਇਹਨੇ ਉਸੇ ਸੰਵਿਧਾਨ ਦੀ ਸਹੁੰ ਚੁੱਕੀ ਆ, ਮਤਲਬ ਇਹ ਆ ਵੀ ਉਸ ਪਾਰਲੀਮੈਂਟ ਦੇ ਵਿੱਚ ਜਾਣ ਦਾ
ਰਸਤਾ ਇੱਕੋ ਹੀ ਹੈ ਵੀ ਉੱਥੇ ਸਹੁੰ ਚੁੱਕ ਕੇ ਜਾਣਾ ਪੈਣਾ, ਨਹੀਂ ਤੁਸੀਂ ਪਾਰਲੀਮੈਂਟ 'ਚ ਨਹੀਂ ਜਾ ਸਕਦੇ। ਤਾਂ ਇਹ ਚਾਹੁੰਦੇ ਨੇ ਕਿ ਪਾਰਲੀਮੈਂਟ ਦੇ ਵਿੱਚ ਜਿੱਥੇ 550 ਦੇ ਉੱਤੇ MP ਆ ਜਾਂ ਉਹਦੀ ਗੱਲ ਜਿਹੜੀ UN ਤੱਕ ਜਾਂਦੀ ਆ ਉਹ ਸਿੱਖ ਤੋਂ ਵਾਂਝੇ ਕਰ ਦਿੱਤੇ ਜਾਣ। ਜੇ ਕੋਈ ਉਹਦੀ ਗੱਲ ਕਰਦਾ ਉਹਨੂੰ ਪਹਿਲਾਂ ਹੀ ਕਿਹਾ ਜਾਵੇ ਵੀ ਤੂੰ ਤਾਂ ਸਹੁੰ ਚੁੱਕ ਗਿਆ। ਇਹ ਗੱਲ ਅਕਾਲੀ ਵੀ ਕਹਿ ਰਹੇ ਨੇ, ਇਹ ਗੱਲ ਸਾਨੂੰ ਸਮਝਣ ਦੀ ਲੋੜ ਆ। ਇਹ ਸਾਡਾ ਪ੍ਰੋਸੈਸ ਚੱਲਣ ਡਿਆ ਹੈ, ਅਸੀਂ ਉਸ ਕੰਟਰੀ ਦੀ ਮੰਗ ਕਰ ਰਹੇ ਹਾਂ, ਸਮਝੋ ਮੇਰੀ ਗੱਲ। ਤੇ ਅਸੀਂ ਆਪਣਾ ਹਰ ਥਾਂ ਤੇ ਵਿਰੋਧ ਜਤਾਉਂਦੇ ਹਾਂ। ਜਦੋਂ ਸਾਡੀ ਕੰਟਰੀ ਹੋਂਦ 'ਚ ਆ ਜੂਗੀ ਉਦੋਂ ਬਾਅਦ ਅਸੀਂ ਇਹਨਾਂ ਦਾ ਝੰਡਾ ਚੁੱਕੀਏ, ਅਸੀਂ ਇਹਨਾਂ ਨੂੰ ਸਲੂਟ ਕਰੀਏ, ਅਸੀਂ ਇਹਨਾਂ ਦੇ ਪਾਸਪੋਰਟ ਯੂਜ਼ ਕਰੀਏ। ਅੱਜ ਜੇ ਇਹ ਕਹਿ ਦੇਣਾ ਵੀ ਜਿੰਨੇ ਵੀ ਸਿੱਖ ਖਿਡਾਰੀ ਇੰਟਰਨੈਸ਼ਨਲ ਪੱਧਰ ਤੇ ਖੇਡਣ ਜਾਂਦੇ ਨੇ ਵੀ ਅਸੀਂ ਇਹ ਐਫੀਡੇਵਿਟ ਦਿੰਦੇ ਹਾਂ ਵੀ ਉਹਨਾਂ ਨੂੰ ਕੋਈ ਤੰਗ ਨਹੀਂ ਕਰੂਗਾ, ਉਹ ਆਪਣਾ ਝੰਡਾ ਯੂਜ਼ ਕਰ ਸਕਦੇ ਨੇ ਜਿਹੜਾ ਮਰਜ਼ੀ। ਔਰ ਜੇ ਇੱਕ ਵੀ ਬੰਦਾ ਤਿਰੰਗਾ ਲੈ ਕੇ ਚਲੇ ਗਿਆ ਤਾਂ ਮੈਂ ਨੀਵੇਂ ਥਾਂ ਬਹਿ ਜਾਊਂਗਾ। ਮਸਲਾ ਇਹ ਆ ਕਿ ਉਹ ਖਿਡਾਰੀ ਨੇ, ਉਹਨਾਂ ਦੀ ਭਾਵਨਾ ਆ, ਉਹਨਾਂ ਨੂੰ ਇਸੇ ਫਲੈਗ ਤਲੀ ਜਾਣਾ ਪੈਂਦਾ। ਉਹਨਾਂ ਦਾ ਆਪਣਾ ਝੰਡਾ ਜੇ ਹੋਂਦ 'ਚ ਨਹੀਂ ਆਇਆ ਕੰਟਰੀ ਦਾ, ਸਾਡੇ ਕੋਲ ਕੇਸਰੀ ਨਿਸ਼ਾਨ ਗੁਰੂ ਦਾ ਬਖਸ਼ਿਆ, ਅਸੀਂ ਉਸ ਤੋਂ ਪਾਸੇ ਨਹੀਂ ਹੋ ਸਕਦੇ। ਇਸ ਝੰਡੇ ਦੇ ਉੱਤੇ ਵਿਸ਼ਵਾਸ ਕੀਤਾ, ਇਸ ਝੰਡੇ ਦੇ ਪੈਰੋਕਾਰਾਂ ਦੇ ਉੱਤੇ ਵਿਸ਼ਵਾਸ ਕਰਕੇ ਸਾਡੇ ਬਜ਼ੁਰਗਾਂ ਨੇ ਇਹਨਾਂ ਨਾਲ ਰਹਿਣ ਦਾ ਅਹਿਦ ਕੀਤਾ। ਇਹ ਤਿਰੰਗੇ ਨੇ ਸਾਡੇ ਤੋਂ ਨਫ਼ਰਤ ਕੀਤੀ ਹੈ, ਅਸੀਂ ਤਿਰੰਗੇ ਤੋਂ ਨਫ਼ਰਤ ਨਹੀਂ ਕੀਤੀ, ਤਿਰੰਗੇ ਨੇ ਸਾਡੇ ਤੋਂ ਕੀਤੀ ਹੈ। ਤਾਂ ਅੱਜ ਤਿਰੰਗੇ ਤੋਂ ਅਸੀਂ ਦੂਰ ਹੋਏ ਹਾਂ। ਤਿਰੰਗੇ ਨੇ ਸਾਡੇ ਤੇ ਚੜ੍ਹਾਈ ਕੀਤੀ, ਅਸੀਂ ਤਿਰੰਗੇ ਤੇ ਨਹੀਂ ਚੜ੍ਹਾਈ ਕੀਤੀ। ਤਿਰੰਗੇ ਕਰਕੇ ਬਹੁਤ ਲੋਕਾਂ ਦਾ ਨੁਕਸਾਨ ਹੋਇਆ, ਲੋਕਾਂ ਨੇ ਜਾਨਾਂ ਦਿੱਤੀਆਂ। ਸਭ ਤੋਂ ਵੱਧ ਨੁਕਸਾਨ ਸਿੱਖ ਕੌਮ ਦਾ ਤੇ ਸਭ ਤੋਂ ਵੱਧ ਨੁਕਸਾਨ ਪੰਜਾਬੀਆਂ ਦਾ ਹੋਇਆ। ਵੰਡ ਪੰਜਾਬ ਦੀ ਹੋਈ ਆ, ਇੰਡੀਆ ਦੀ ਵੰਡ ਨਹੀਂ ਹੋਈ ਹੈਗੀ, ਭਾਰਤ ਦੀ ਵੰਡ ਨਹੀਂ ਹੋਈ। ਵੰਡ ਹੋਈ ਆ ਬੰਗਲਾਦੇਸ਼ ਦੀ, ਵੰਡ ਹੋਈ ਆ ਪੰਜਾਬੀਆਂ ਦੀ, ਪੰਜਾਬ ਦੀ। ਸੋ ਮੈਂ ਇਹ ਕਹਾਂਗਾ ਵੀ ਇਹ ਟੁੱਚਰਾਂ ਹੁੰਦੀਆਂ ਨੇ, ਇਹ ਝੇਡਾਂ ਹੁੰਦੀਆਂ ਨੇ। ਫਿਰ ਮਾਨ ਸਾਹਿਬ ਨੇ ਕਾਹਦੇ ਲਈ ਸਹੁੰ ਚੁੱਕ ਲਈ ਆ? ਇੱਥੇ ਲੋਕਾਂ ਨੂੰ ਪਤਾ ਸੀ ਨਾ ਵੀ ਮਾਨ ਸਾਹਿਬ ਖਾਲਿਸਤਾਨ ਦੀ ਗੱਲ ਕਰਦੇ ਨੇ, ਫਿਰ ਵੀ ਲੋਕਾਂ ਨੇ ਵੋਟਾਂ ਪਾਈਆਂ ਨੇ ਨਾ। ਤੇ ਮਾਨ ਸਾਹਿਬ ਉੱਥੇ ਜਾ ਕੇ ਜੇ ਇੰਡੀਆ ਦੀ ਗੱਲ ਕਰੇਗਾ ਫਿਰ ਅਸੀਂ ਕਹਾਂਗੇ ਵੀ ਗਲਤ ਬੰਦਾ। ਮਾਨ ਸਾਹਿਬ ਆਪਣੇ ਅਧਿਕਾਰਾਂ ਦੀ, ਆਪਣੇ ਕੌਮ ਦੀ, MP ਜਿੱਤ ਕੇ ਵੀ ਉਹਨੇ ਕਿਹਾ ਵੀ ਕੇਸਰੀ ਨਿਸ਼ਾਨ ਚਲਾਓ, ਉਹਨਾਂ ਦੇ ਝੰਡੇ ਦੀ ਗੱਲ ਤਾਂ ਨਹੀਂ ਕੀਤੀ। ਫਿਰ ਇਹਨੂੰ ਤੁਸੀਂ ਕੀ ਕਹੋਗੇ? ਮਤਲਬ ਇਹ ਚਾਹੁੰਦੇ ਨੇ ਕਿ ਤੁਹਾਡਾ ਕੋਈ ਵੀ MP ਜਿੱਤੇ ਤੇ ਉਹ ਇਹ ਗੱਲ ਕਹਿ ਦੇ ਵੀ ਮੈਂ ਨਹੀਂ ਤੁਹਾਡੀ ਸਹੁੰ ਚੁੱਕਦਾ। ਮੈਂ ਤਾਂ ਸਕਾਟਲੈਂਡ ਜਿਹੜਾ ਆ ਉਹਦੇ ਵੀ ਉੱਥੇ MP ਜਿੱਤਦੇ ਰਹੇ ਤੇ ਉਹਦੇ ਉੱਥੇ ਜਾਂਦੇ ਵੀ ਰਹੇ, ਸਹੁੰ ਵੀ ਚੁੱਕਦੇ ਰਹੇ ਤੇ ਉਹਨਾਂ ਨੇ ਵੋਟਾਂ ਵੀ ਪਵਾਈਆਂ ਆਪਣੇ ਦੇਸ਼ ਦੀਆਂ। ਬੇਸ਼ੱਕ ਉਹਨਾਂ ਦੇ ਹੱਕ 'ਚ ਜਿਹੜੀਆਂ ਵੋਟਾਂ ਘੱਟ 45% ਪਈਆਂ ਤੇ ਉਹ ਇੰਗਲੈਂਡ ਦੇ ਨਾਲ ਹੀ ਰਹਿ ਗਿਆ ਸਕਾਟਿਸ਼। ਇਹ ਬੜੀਆਂ ਦੁਨੀਆ ਦੀ ਉਦਾਹਰਨਾਂ ਨੇ, ਕੋਈ ਇੱਕ ਗੱਲ ਨਹੀਂ, ਲੋਕਾਂ ਨੂੰ ਸਟੱਡੀ ਕਰਨੀ ਚਾਹੀਦੀ। ਮਾਨ ਸਾਹਿਬ ਦੇ ਉੱਪਰ ਹੋਰ ਵੀ ਇਲਜ਼ਾਮ ਲੱਗਦੇ ਨੇ, ਕਹਿੰਦੇ ਕਿ ਜਿਨ੍ਹਾਂ ਨੇ ਦੇਸ਼ ਆਜ਼ਾਦ ਕਰਾਇਆ ਉਹਨਾਂ ਨੂੰ ਉਹ ਅੱਤਵਾਦੀ ਕਹੀ ਜਾਂਦੇ ਨੇ। ਭਗਤ ਸਿੰਘ ਵਾਲਾ ਬਿਆਨ ਪਿੱਛੇ ਤਾਜ਼ਾ ਬਿਆਨ ਆ, ਉਹ ਹਲੇ ਤੱਕ ਠੱਲ ਪਾਉਣ ਦਾ ਨਾਂ ਨਹੀਂ ਲੈ ਰਿਹਾ। ਦੇਖੋ, ਮੈਂ ਵੈਸੇ ਪਹਿਲਾਂ ਵੀ ਕਿਸੇ ਚੈਨਲ ਦੇ ਉੱਤੇ ਗੱਲ ਕੀਤੀ ਸੀ ਵੀ ਇਹ ਮੇਰੇ ਕੱਦ ਤੋਂ ਬਿਆਨ ਜਿਹੜਾ ਵੱਡਾ ਆ, ਪਰ ਮੈਂ ਇਸ ਗੱਲ ਦੀ ਉੱਥੇ ਵੀ ਇਹ ਡਿਨਾਈ ਕੀਤਾ ਸੀ ਵੀ ਮੈਂ ਕਿਸੇ ਵੀ ਬੰਦੇ ਨੂੰ ਜਿਹੜਾ ਬਾਗੀ ਹੋ ਕੇ ਕਿਸੇ ਸਟੇਟ ਲਈ ਕਿਸੇ ਝੰਡੇ ਹੇਠ ਲੜਿਆ ਆ, ਚਾਹੇ ਉਹ ਕਿਸੇ ਵੀ ਮੁਲਕ ਦਾ ਹੋਏ ਔਰ ਉਸ ਲੈਵਲ ਦਾ ਬਾਗੀ ਹੋਵੇ, ਇਹ ਨਹੀਂ ਵੀ ਉਹਦੀ ਕੋਈ ਨਿੱਜ ਹੋਵੇ, ਉਹ ਖਾਲਸੇ ਦੇ ਆਦਰਸ਼ਾਂ ਦੇ ਮੁਤਾਬਕ ਉਹ ਜਿਹੜੀਆਂ ਹੱਕੀ ਮੰਗਾਂ ਨੇ ਉਹ ਜ਼ੁਲਮ ਦੇ ਖਿਲਾਫ ਲੜਿਆ ਹੋਵੇ, ਤਾਂ ਉਹ ਬੰਦੇ ਨੂੰ ਮੈਂ, ਜੇ ਅਸੀਂ ਭਗਤ ਸਿੰਘ ਨੂੰ ਆਪਣਾ ਹੀਰੋ ਨਹੀਂ ਮੰਨਦੇ ਤਾਂ ਮੈਂ ਉਹਨੂੰ ਅੱਤਵਾਦੀ ਵੀ ਨਹੀਂ ਮੰਨਦਾ। ਇਹ ਮੇਰੀ ਨਿੱਜੀ ਗੱਲ ਆ ਕਿ ਮੈਂ ਭਗਤ ਸਿੰਘ ਨੂੰ ਅੱਤਵਾਦੀ ਨਹੀਂ ਮੰਨਦਾ ਹੈਗਾ। ਮਾਨ ਸਾਹਿਬ ਇਹਦਾ ਬਿਹਤਰ ਜਵਾਬ ਦੇ ਦੇਣ, ਉਹ ਪੜ੍ਹੇ ਲਿਖੇ ਨੇ, ਉਹਨਾਂ ਨੂੰ ਹਿਸਟਰੀ ਦਾ ਜ਼ਿਆਦਾ ਮੇਰੇ ਨਾਲੋਂ ਪਤਾ ਆ, ਉਹ ਇਹਦਾ ਜਵਾਬ ਦੇ ਸਕਦੇ ਨੇ ਕਿਉਂਕਿ ਉਹਨਾਂ ਨੇ ਇਹ ਕਿਹਾ ਆ। ਜੇ ਮੈਂ ਇਹ ਗੱਲ ਕਹੂੰਗਾ ਤੇ ਮੈਂ ਇਹਦਾ ਜਵਾਬ ਦੇਵਾਂਗਾ। ਜੇ ਅਸੀਂ ਗੱਲ ਕਰਦੇ ਹਾਂ ਪੰਜਾਬ ਦੇ ਹੱਕਾਂ ਲਈ, ਤੁਸੀਂ ਲੜਦੇ ਰਹੇ ਹੋ, ਪੰਜਾਬ ਦਾ ਉਹ ਸੰਤਾਪ ਜਿਹੜਾ ਹੱਡੀ ਹੰਡਾਇਆ ਤੇ ਅੱਖੀਂ ਦੇਖਿਆ ਬਾਬਾ ਬਖਸ਼ੀਸ਼ ਸਿੰਘ ਨੇ, ਪਰ ਹੱਕਾਂ ਦੇ ਲਈ ਤੁਸੀਂ ਲੜਦੇ ਰਹੇ ਹੋ ਹਮੇਸ਼ਾ। ਪੰਜਾਬ ਦੇ ਪਾਣੀਆਂ ਦੀ ਗੱਲ ਕਰ ਲਈਏ ਜਾਂ ਪੰਜਾਬ ਦੇ ਪੰਜਾਬੀ ਬੋਲਦੇ ਇਲਾਕਿਆਂ ਦੀ ਗੱਲ ਕਰ ਲਈਏ ਜਾਂ ਚੰਡੀਗੜ੍ਹ ਦੀ ਗੱਲ ਕਰ ਲਈਏ, ਕਿਤੇ ਨਾ ਕਿਤੇ ਜਾ ਕੇ ਉਹ ਆਵਾਜ਼ ਬੁਲੰਦ ਤਾਂ ਹੁੰਦੀ ਹੈ ਪਰ ਫੇਰ ਕਿਤੇ ਦਬ ਕੇ ਰਹਿ ਜਾਂਦੀ ਹੈ। ਇਹਦਾ ਕੀ ਕਾਰਨ ਆ? ਨਹੀਂ, ਉਦੋਂ ਤਾਂ ਹੁਣ ਅੱਗੇ ਲੰਘ ਗਏ ਸੀ। ਇਹ ਮੰਗਾਂ ਤਾਂ ਓਨਾ ਚਿਰ ਸਨ ਜਿੰਨਾ ਚਿਰ ਮੋਰਚੇ ਚੱਲਦੇ ਨੇ। ਜਦੋਂ ਦਰਬਾਰ ਸਾਹਿਬ ਤੇ ਹਮਲਾ ਹੋ ਗਿਆ, ਜਦੋਂ ਸੰਤਾਂ ਨੇ ਗੱਲ ਕਹੀ ਕਿ ਜੇ ਫੌਜ ਚੜ੍ਹ ਕੇ ਆਈ ਦਰਬਾਰ ਸਾਹਿਬ ਤੇ ਹਮਲਾ ਹੁੰਦਾ ਤੇ ਖਾਲਿਸਤਾਨ ਦੀ ਨੀਂਹ ਰੱਖੀ ਜਾਊਗੀ, ਸਾਡੇ ਵੱਖਰੇ ਦੀ ਨੀਂਹ ਰੱਖੀ ਗਈ ਆ। ਹੁਣ ਇਦੋਂ ਅਸੀਂ ਅੱਗੇ ਚਲੇ ਗਏ ਹਾਂ, ਫਿਰ ਵੀ ਅਸੀਂ ਆਪਣੀਆਂ ਜਿਹੜੀਆਂ ਸਾਡੀ ਕੌਮ ਦੀਆਂ ਮੰਗਾਂ ਨੇ, ਸਾਡੇ ਕੌਮ ਦੇ ਜਿਹੜੇ ਹੱਕ ਨੇ, ਉਹਦੇ ਲਈ ਅਸੀਂ ਜਦੋਜਹਿਦ ਕਰ ਰਹੇ ਹਾਂ ਵੱਖ-ਵੱਖ ਤਰੀਕਿਆਂ ਨਾਲ। ਅੱਗੇ ਲੰਘ ਗਏ, ਪਰ ਜਿਹੜਾ ਪਾਣੀ ਤਾਂ ਜਿਉਂਦੀ ਤਿਉਂ ਹੀ ਜਾ ਰਿਹਾ ਦੂਜੇ ਸੂਬਿਆਂ ਨੂੰ, ਦੂਜੀਆਂ ਸਟੇਟਾਂ ਨੂੰ। ਜੇਕਰ ਅਸੀਂ ਗੱਲ ਕਰਦੇ ਹਾਂ ਜਿਹੜੇ ਧਰਮ ਯੁੱਧ ਮੋਰਚੇ ਨੂੰ ਲੈ ਕੇ ਜਿਹੜੇ ਪਾਣੀਆਂ ਦੇ ਮੁੱਦੇ ਚੱਲੇ ਸੀ, ਪਾਣੀ ਤਾਂ ਜਿਉਂਦੀ ਤਿਉਂ ਜਾ ਰਿਹਾ ਪਿਛਲੇ 70 ਸਾਲਾਂ ਤੋਂ 75 ਸਾਲਾਂ ਤੋਂ। ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ, ਅਸੀਂ ਉਹਦੇ ਲਈ ਜਦੋਜਹਿਦ ਕਰ ਰਹੇ ਹਾਂ। ਅਸੀਂ ਪਾਣੀ ਵਾਲੇ ਮੋਰਚੇ ਤੋਂ ਪਿੱਛੇ ਥੋੜ੍ਹਾ ਹਟੇ ਹਾਂ। ਮੇਰਾ ਮਤਲਬ ਇਹ ਆ ਵੀ ਪਹਿਲਾਂ ਕੱਲੀ ਪਾਣੀਆਂ ਦੀ ਗੱਲ ਸੀ, ਇਹਨਾਂ ਤੋਂ ਹੱਕ ਲੈਣ ਦੀ ਗੱਲ ਸੀ, ਉਦੋਂ ਬਾਅਦ ਤਾਂ ਵੱਖਰੇ ਦੇਸ਼ ਦੀ ਗੱਲ ਚੱਲ ਗਈ ਨਾ। ਮੇਰੀ ਗੱਲ ਸਮਝੋ, ਇਹ ਨਹੀਂ ਵੀ ਅਸੀਂ ਪਾਣੀ ਵਾਲੇ ਮੋਰਚੇ ਤੋਂ ਪਿੱਛੇ ਹਾਂ, ਪਰ ਗੱਲ ਇਦੋਂ ਅੱਗੇ ਲੰਘ ਗਈ ਵੀ ਅਸੀਂ ਜਿਹੜਾ ਆ ਸਾਡਾ ਹੁਣ ਅਸੀਂ ਜਦੋਜਹਿਦ ਕਰ ਰਹੇ ਹਾਂ। ਮਾਨ ਸਾਹਿਬ ਕਹਿੰਦੇ ਨੇ ਵੀ ਅਸੀਂ ਸ਼ਾਂਤਮਈ ਤਰੀਕੇ ਦੇ ਨਾਲ ਉਹਦੀ ਗੱਲ ਕਰ ਰਹੇ ਹਾਂ। ਅਸੀਂ ਉਹਨਾਂ ਦੇ ਸਪੋਰਟਰ ਹਾਂ ਕਿ ਸਾਡਾ ਆਪਣਾ ਰਾਜ ਸੀ, ਅਸੀਂ ਆਪਣੇ ਰਾਜ ਦੀ ਮੰਗ ਕਰਦੇ ਹਾਂ। ਸਾਨੂੰ ਵੱਖਰਾ ਰਾਜ ਚਾਹੀਦਾ ਇਸ ਕਰਕੇ ਆ ਕਿ ਇਹਨਾਂ ਨੇ ਸਾਡੇ ਨਾਲ ਇਨਸਾਫ ਨਹੀਂ ਕੀਤਾ, ਇਹਨਾਂ ਨੇ ਸਾਨੂੰ ਇਸ ਗੱਲ ਨਾਲ ਧੱਕਿਆ ਆ ਕਿ ਅਸੀਂ ਵੱਖ ਹੋਈਏ। ਅੱਜ ਵੀ ਕੱਲ ਪਰਸੋਂ ਦੀ ਗੱਲ ਹੈ, ਜੋਗਰਾਜ ਕਹਿਣ ਡੇ ਵੀ ਜੇ ਮੈਂ ਪ੍ਰਧਾਨ ਮੰਤਰੀ ਹੁੰਦਾ ਤੇ ਮੈਂ ਸਰਦਾਰ ਮਾਨ ਨੂੰ ਕਾਲੇ ਪਾਣੀ ਭੇਜ ਦਿੰਦਾ। ਦੇਖੋ ਤੁਸੀਂ ਕਿੱਡੀ ਗੱਲ ਆ।
ਉਹ ਬਹੁਤ ਵੱਡਾ ਮਾਣ ਕਰਦਾ ਹੈ ਵੀ ਮੈਂ ਭਾਰਤ ਮਾਂ ਦਾ ਪੁਜਾਰੀ, ਮੈਂ ਇੰਡੀਅਨ, ਮੈਂ ਇਹ। ਮੈਨੂੰ ਲੱਗਦਾ ਵੀ ਉਹਨਾਂ ਦੇ ਪਰਿਵਾਰ ਚੋਂ ਕਿਸੇ ਵੀ ਧੀ ਭੈਣ ਦੀ ਦਿੱਲੀ ਦੇ ਵਿੱਚ ਤਿਰੰਗੇ ਦੀ ਛਾਂ ਹੇਠ ਕੁਝ ਹੋਇਆ ਨਹੀਂ ਹੋਊਗਾ ਜਿਹੜਾ ਉਹਨਾਂ ਨੂੰ ਯਾਦ ਨਹੀਂ ਹੈਗਾ ਕਿ ਸਾਡੀ ਕੌਮ ਨਾਲ ਦਿੱਲੀ ਦੀਆਂ ਸੜਕਾਂ ਤੇ ਕੀ ਹੋਇਆ। ਜਿਹੜਾ ਉਹ ਕਹਿੰਦਾ ਕਿ ਮੈਂ ਸਪੁੱਤਰ ਸ਼ਹੀਦ ਬਾਬਾ ਦੀਪ ਸਿੰਘ, ਤੇ ਮੈਂ ਉਹਨੂੰ ਪੁੱਛਣਾ ਚਾਹੁੰਦਾ ਕਿ ਤੇਰੇ ਪਿਓ ਜਿਹਨੂੰ ਮੰਨਣਾ ਬਾਬਾ ਦੀਪ ਸਿੰਘ ਸ਼ਹੀਦ, ਉਸ ਦੀ ਜਿੱਥੇ ਜਗ੍ਹਾ ਆ ਉੱਥੇ ਟੈਂਕ ਖੁੱਭ ਕੇ ਤੇ ਅਕਾਲ ਤਖਤ ਸਾਹਿਬ ਦੇ ਉੱਤੇ ਜਿਹੜੇ ਗੋਲੇ ਦਾਗਦਾ ਰਿਹਾ, ਉਹ ਗੱਲ ਕਿਉਂ ਭੁੱਲ ਜਾਂਦੇ ਨੇ। ਉਹ ਤਿਰੰਗੇ ਲਾ ਕੇ ਉਹਨਾਂ ਅਕਾਲ ਤਖਤ ਸਾਹਿਬ ਦੇ ਉੱਤੇ ਵੀ ਤਿਰੰਗਾ ਲਾਇਆ ਸੀ। ਇਹ ਤੁਸੀਂ ਵੇਖੋ, ਇਹ ਗੱਲਾਂ ਛੋਟੀਆਂ ਨਹੀਂ ਹੈਗੀਆਂ ਤੇ ਬੜਾ ਪਿਛੋਕੜ ਆ, ਤਾਂ ਅਸੀਂ ਕਹਿੰਦੇ ਅਸੀਂ ਤਿਰੰਗਾ ਨਹੀਂ ਲਾਉਣਾ ਹੈਗਾ। ਜੋਗਰਾਜ ਸਿੰਘ ਤਾਂ ਆਪ ਕਹਿੰਦਾ ਮੈਂ ਸਿੱਖ ਹਾਂ, ਮੈਂ ਬੰਦੀ ਸਿੰਘਾਂ ਦੀ ਗੱਲ ਕਰਦਾ। ਜੋਗਰਾਜ ਸਿੰਘ ਤਾਂ ਉਦੋਂ ਗਏ ਨੇ ਬੰਦੀ ਸਿੰਘਾਂ ਵਾਲੇ ਮੋਰਚੇ ਦੇ ਵਿੱਚ ਵੀ। ਇਹ ਉਹ ਜਾਣਾ ਜਾਂ ਨਾ ਜਾਣਾ ਗੱਲ ਤੇ ਸਟੈਂਡ ਦੀ ਆ। ਹੁਣ ਲਾਉਣ ਫਿਰ ਕੇਸਰੀ ਨਿਸ਼ਾਨ ਕਿਉਂ ਨਹੀਂ ਲਾਉਂਦੇ? ਬਾਬਾ ਦੀਪ ਸਿੰਘ ਕਹਿੰਦਾ ਵੀ ਤਿਰੰਗਾ ਲਾਓ, ਵੀ ਜਿਹੜੇ ਟੈਂਕਾਂ ਨਾਲ ਚੜ੍ਹ ਕੇ ਆਏ ਸੀ ਉਹਨਾਂ ਦਾ ਨਿਸ਼ਾਨ ਲਾਓ। ਜੇ ਤਿਰੰਗੇ ਦਾ ਇਨਸਾਫ ਲੈ ਕੇ ਦਿੰਦੇ ਨੇ, ਕਰਾਉਣ ਬੰਦੀ ਸਿੰਘ ਰਿਹਾ ਕਰਾ ਲੈਣ ਜਾ ਕੇ ਗੱਲ, ਤਿਰੰਗੇ ਵਾਲਿਆਂ ਨਾਲ ਗੱਲ ਕਰਨ ਜਾ ਕੇ। ਇਹ ਤਿਰੰਗੇ ਵਾਲਿਆਂ ਨਾਲ ਗੱਲ ਕਰਨਾ, ਫਿਰ ਇਹਨਾਂ ਦੇ ਜਿਹੜੇ ਚਹੇਤੇ ਚੈਨਲ ਲਿਖ ਦੇਣਗੇ ਕਿ ਬੰਦੀ ਸਿੰਘਾਂ ਦੀ ਰਿਹਾਈ ਹੋਣੀ ਚਾਹੀਦੀ ਹੈ ਜਿਨ੍ਹਾਂ ਦੀ ਸਜ਼ਾ ਪੂਰੀ ਹੋ ਗਈ ਹੈ। ਲੱਖ ਦੀ ਲਾਹਨਤ ਆ ਤੁਹਾਡੇ ਉੱਤੇ। ਇਹ ਇੱਕ ਸਵਾਲ ਬਣਦਾ, ਰਿਹਾਈ ਹੋਣੀ ਹੀ ਚਾਹੀਦੀ ਹੈ, ਪੁੱਛ ਕੀ ਰਹੇ ਹੋ? ਸੋ ਇਹ ਲੋਕ ਜਿਹੜੇ ਨੇ ਇਹ ਜਾਣ ਬੁੱਝ ਕੇ ਕਿਸੇ ਗੱਲ ਨੂੰ ਕਨਵਰਟ, ਤੇ ਇਹਨਾਂ ਨੂੰ ਇਹ ਚੀਜ਼ ਦਾ ਚਾਅ ਆ ਵੀ ਅਸੀਂ ਬਸ ਕਿਸੇ ਨੂੰ ਟਾਰਗੇਟ ਕਰਨਾ ਆ, ਤੇ ਅਸੀਂ ਕਿੰਨੀ ਕੁ ਚਾਪਲੂਸੀ ਕਰ ਸਕਦੇ ਹਾਂ, ਜਿੰਨੀ ਮਰਜ਼ੀ ਕਰ ਲਓ। ਜਿੱਦਣ ਵੱਢਣ ਆਏ ਨਾ ਤੁਹਾਨੂੰ, ਉਦੋਂ ਸਿੱਖਾਂ 'ਚ ਅੰਡਰਲਾਈਨ ਕਰਕੇ ਤੁਹਾਨੂੰ ਵੱਢਣਗੇ। ਮਤ ਸੋਚੋ ਕਿ ਤੁਸੀਂ ਬਾਜੋਗੇ, ਜਿੰਨਾ ਮਰਜ਼ੀ ਥੱਲੇ ਲੰਮੇ ਪੈ ਜਾਓ। ਦਿੱਲੀ ਵਾਲਿਆਂ ਨੇ ਸਵਾਦ ਪਹਿਲਾਂ ਵੇਖਿਆ ਆ, ਉੱਥੇ ਕਰਨਲਾਂ ਜਰਨਲਾਂ ਨੂੰ, ਈਵਨ ਜਿਹੜਾ ਰਾਸ਼ਟਰਪਤੀ ਜਿਹਨੇ ਸਾਈਨ ਕੀਤੇ ਸੀ ਦਰਬਾਰ ਸਾਹਿਬ ਦੇ ਹਮਲਾ ਉਹਨੂੰ, ਉਹਦੀ ਗੱਡੀ ਨੂੰ ਵੀ ਵੱਟੇ ਮਾਰੇ ਉਹਨਾਂ ਨੇ ਫੜ ਕੇ। ਠੀਕ ਹੈ ਜੀ। ਸੋ ਇੱਥੇ ਉਹਨਾਂ ਨੇ ਤੁਹਾਨੂੰ ਜਦੋਂ ਸਪੁੱਤਰ ਬਾਬਾ ਦੀਪ ਸਿੰਘ, ਤੁਹਾਨੂੰ ਇਹਦੇ 'ਚ ਅੰਡਰਲਾਈਨ ਕਰਕੇ ਮਾਰਨਗੇ। ਜਿੱਦਣ ਉਹਨਾਂ ਨੇ ਮਾਰਿਆ ਤੁਹਾਨੂੰ ਵੱਖ ਨਹੀਂ ਕਰਦੇ, ਜਿੰਨਾ ਮਰਜ਼ੀ ਥੱਲੇ ਲੰਮੇ ਪੈ ਜਾਓ। ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ। ਤਾਂ ਸਾਡੇ ਨਾਲ ਇਸ ਵਕਤ ਬਾਬਾ ਬਖਸ਼ੀਸ਼ ਸਿੰਘ ਮੌਜੂਦ ਸਨ, ਤਾਂ ਇਹਨਾਂ ਦੇ ਨਾਲ ਅਸੀਂ ਗੱਲਬਾਤ ਕਰੀ ਆ। ਜਿਹੜਾ ਮੁੱਦਾ ਚੱਲ ਰਿਹਾ, ਜਿਹੜੇ ਮੁੱਦੇ ਨੂੰ ਲੈ ਕੇ ਅਸੀਂ ਗੱਲਬਾਤ ਕਰ ਰਹੇ ਹਾਂ, ਤਾਂ ਇੱਕ ਵਾਰ ਫਿਰ ਦੱਸ ਦਈਏ ਕਿ ਅਸੀਂ ਬਹਿਮਲ ਕਲਾਂ ਬੈਠੇ ਹਾਂ, ਜਿੱਥੇ ਪਿਛਲੇ 7 ਸਾਲਾਂ ਤੋਂ ਇਨਸਾਫ ਨਹੀਂ ਮਿਲਿਆ ਤੇ ਗੋਲੀ ਚੱਲੀ ਤਾਬੜ ਤੋੜ ਤੇ 2 ਸਿੱਖ ਸ਼ਹੀਦ ਕਰ ਦਿੱਤੇ ਗਏ। ਤਾਂ ਦੇਖਣਾ ਇਹ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਰੰਗ ਲਿਆਂਦਾ ਜਾਂਦਾ, ਕੌਣ ਕਿਹਦੇ ਵੱਲ ਖੜਦਾ। ਤਾਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। 2015 ਦੇ ਵਿੱਚ ਗੋਲੀਆਂ ਚਲਾਈਆਂ ਗਈਆਂ ਸੀ, 2 ਸਿੱਖ ਸੀ ਜਿਹੜੇ ਉਹ ਸ਼ਹੀਦ ਕਰ ਦਿੱਤੇ ਗਏ ਸੀ। ਤੁਸੀਂ ਕੀ ਮੰਨਦੇ? ਮੈਂ ਤਾਂ ਤੁਹਾਨੂੰ ਉਹੀ ਗੱਲ ਕਹੀ ਆ ਕਿ ਵੀ ਕੁਝ ਫਰਕ ਹੀ ਨਹੀਂ ਪਿਆ। ਹੁਣ ਜੇ ਤੁਸੀਂ ਦੱਸਦੇ ਹੋ, ਲੋਕ ਕਹਿੰਦੇ ਨੇ ਵੀ ਜਿਹੜਾ ਉਹ ਦੌਰ ਸੀ ਉਹ ਬੜਾ ਖਤਰਨਾਕ ਸੀ, ਤਾਂ ਇੱਕ ਉਸ ਦੌਰ ਨੂੰ ਤੁਸੀਂ ਕਿਵੇਂ ਲਾਓਗੇ ਜਿਸ ਦੌਰ ਦੇ ਵਿੱਚ ਸਿੱਖ ਦੇ ਹੱਥ 'ਚ ਹਥਿਆਰ ਨਹੀਂ ਹੈਗਾ, ਮਾਲਾ ਆ, ਉਹ ਨਾਮ ਜਪ ਰਿਹਾ, ਫਿਰ ਵੀ ਹਕੂਮਤ ਉੱਤੇ ਗੋਲੀ ਚਲਾ ਰਹੀ ਹੈ, ਤਾਂ ਤੁਸੀਂ ਇਸ ਦੌਰ ਨੂੰ ਉਹਦੇ ਨਾਲੋਂ ਭਿਆਨਕ ਨਹੀਂ ਸਮਝੋਗੇ? ਜਿਹੜੇ ਇਸ ਰਾਸ਼ਟਰਵਾਦ ਦੇ ਪੁਜਾਰੀ ਨੇ, ਜਿਹੜੇ ਉਸ ਤਿਰੰਗੇ ਦੇ ਪੁਜਾਰੀ ਨੇ, ਉਹ ਵੀ ਤਾਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਨੇ। ਜਦ ਦੀਪ ਸਿੱਧੂ ਨਿਸ਼ਾਨ ਸਾਹਿਬ ਦੀ ਗੱਲ ਆਉਂਦੀ ਹੈ, ਝੰਡੇ ਦੀ, ਕੇਸਰੀ ਝੰਡੇ ਦੀ, ਉਹ ਚੜ੍ਹਦਾ ਆ ਲਾਲ ਕਿਲੇ ਦੇ ਉੱਤੇ, ਤਾਂ ਤੁਸੀਂ ਉੱਥੇ ਮੌਜੂਦ ਸੀਗੇ ਉਹਦੇ ਵਿੱਚ। ਹੁਣ ਨੌਜਵਾਨ ਯਾਦ ਰੱਖਦੇ ਨੇ ਕਿ ਜਦ ਦੀਪ ਸਿੱਧੂ ਨੇ ਝੰਡੇ ਦੀ ਗੱਲ ਕੀਤੀ ਜਾਂ ਸਾਥੀਆਂ ਦੇ ਨਾਲ ਉੱਥੇ ਗਿਆ ਜਾਂ ਝੰਡਾ ਉੱਥੇ ਸਿੰਘਾਂ ਨੇ ਚੜ੍ਹਾਇਆ, ਤਾਂ ਉਦੋਂ ਕਿਹੜੇ ਬੰਦੇ ਹੱਕ 'ਚ ਖੜੇ ਤੇ ਕਿਹਦੇ ਉਹਦੇ ਉਲਟ ਖੜੇ। ਹੁਣ ਇਸ ਕੇਸਰੀ ਨਿਸ਼ਾਨ ਨੇ ਵੀ ਬਹੁਤ ਕੁਝ ਨੰਗਾ ਕਰ ਦੇਣਾ ਹੈ। ਇਹ ਸਾਨੂੰ ਬੜੀ ਮਹਾਰਾਜ ਦੀ ਕਿਰਪਾ ਹੋਈ ਆ ਕਿ ਬਹੁਤ ਲੋਕ ਇੱਥੇ ਨੰਗੇ ਹੋਣਗੇ। ਕਿੰਨੇ ਇਹਨਾਂ ਦੇ ਜਿਹੜੇ ਸਿੱਖ ਲੀਡਰ ਨੇ ਉਹ ਸਾਰੇ ਹੀ ਇਸ ਨਿਸ਼ਾਨ ਸਾਹਿਬ ਤੋਂ ਪਾਸਾ ਵੱਟ ਗਏ ਨੇ। ਕਿਸੇ ਨੇ ਇਹ ਨਹੀਂ ਕਿਹਾ। ਔਰ ਸੁਣ ਲਓ, ਨਾਨਕਸਰ ਸੰਪਰਦਾਇ, ਰਾੜਾ ਸਾਹਿਬ ਸੰਪਰਦਾਇ, ਨਿਹੰਗ ਸਿੰਘ ਜਥੇਬੰਦੀਆਂ ਕੋਲ ਜਿੰਨੇ ਦਲ ਨੇ, ਤੁਸੀਂ ਮੈਨੂੰ ਲੱਗਦਾ ਵੀ ਬਾਬਾ ਰਾਜਾ ਰਾਜ ਸਿੰਘ ਤੇ ਬਾਬੇ ਕੁਲਵਿੰਦਰ ਸਿੰਘ ਤੋਂ ਤੇ ਬਾਬੇ ਅਮਨ ਤੋਂ ਬਿਨਾਂ ਕਿਸੇ ਦੀ ਸ਼ਾਇਦ ਆਵਾਜ਼ ਵੀ ਨਹੀਂ ਨਿਕਲੀ ਹੋਣੀ ਇਹਨਾਂ ਝੰਡਿਆਂ ਪ੍ਰਤੀ। ਇਹਨਾਂ ਨਾਲੋਂ ਤਾਂ ਸਰਸੇ ਵਾਲਾ 1000 ਦਰਜਾ ਚੰਗਾ ਨਹੀਂ। ਬਲਾਤਕਾਰ ਦੇ ਕੇਸ ਦੇ ਵਿੱਚ ਉਹ ਸਜ਼ਾ ਭੁਗਤ ਰਿਹਾ ਆ, ਤੇ ਉਹਨੇ ਆਪਣੇ ਪੈਰੋਕਾਰਾਂ ਨੂੰ ਅਪੀਲ ਕੀਤੀ ਹੈ ਕਿ ਤੁਸੀਂ ਤਿਰੰਗਾ ਲਾਓ। ਸਾਡੇ ਵਾਲਿਆਂ ਨੂੰ ਕਿਹੜੀ ਸੁਸਰੀ ਪਈ ਹੈ, ਸਾਡੇ ਵਾਲਿਆਂ ਨੂੰ ਕਿਹੜੀ ਮੌਤ ਪਈ ਹੈ ਵੀ ਇਹ ਆਪਣੀ ਕੌਮ ਨੂੰ ਅਪੀਲ ਨਹੀਂ ਕਰ ਸਕਦੇ। ਇਹਨਾਂ ਦੇ ਵਿੱਚ 2-2 ਹਜ਼ਾਰ 50-50 ਲੱਖ ਪੈਰੋਕਾਰ ਹੈਗੇ ਨੇ। ਮਾਨ ਸਾਹਿਬ ਆਪਣੇ ਅਧਿਕਾਰਾਂ ਦੀ, ਆਪਣੇ ਕੌਮ ਦੀ, MP ਜਿੱਤ ਕੇ ਵੀ ਉਹਨੇ ਕਿਹਾ ਵੀ ਕੇਸਰੀ ਨਿਸ਼ਾਨ ਚਲਾਓ, ਉਹਨਾਂ ਦੇ ਝੰਡੇ ਦੀ ਗੱਲ ਤਾਂ ਨਹੀਂ ਕੀਤੀ। ਸੋ ਇਹ ਬੜਾ ਜ਼ਰੂਰੀ ਹੈ ਕਿ 14 ਤੇ 15 ਤਰੀਕ ਅਗਸਤ ਦੀ ਨੂੰ ਆਪਾਂ ਸਾਰਿਆਂ ਨੇ ਆਪਣੇ ਨਿਸ਼ਾਨ ਸਾਹਿਬ ਆਪਣੇ ਘਰਾਂ ਦੇ ਉੱਤੇ ਚਲਾਉਣੇ ਨੇ।
ਪੰਜਾਬ ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ। ਤਾਂ ਅੱਜ ਅਸੀਂ ਇੱਕ ਵਾਰ ਫੇਰ ਤੁਹਾਨੂੰ ਉਸ ਦੌਰ ਦੀ ਯਾਦ ਕਰਵਾ ਦਿੰਦੇ ਹਾਂ ਜਿਸ ਦੌਰ ਦੇ ਵਿੱਚ ਪੰਜਾਬ ਨੇ ਸਮੇਂ-ਸਮੇਂ ਤੇ ਸੰਤਾਪ ਹੰਢਾਇਆ ਤੇ ਪੰਜਾਬ ਦਾ ਉਹ ਸੰਤਾਪ ਹਮੇਸ਼ਾ ਇੱਕ ਅੱਲੇ ਜ਼ਖਮ ਦੀ ਵਾਂਗ ਅੱਲਾ ਹੀ ਰਿਹਾ। ਤਾਂ ਸਾਡੇ ਨਾਲ ਅੱਜ ਬਾਬਾ ਬਖਸ਼ੀਸ਼ ਮੌਜੂਦ ਨੇ, ਤਾਂ ਅਸੀਂ ਗੱਲਬਾਤ ਕਰਦੇ ਹਾਂ ਪੰਜਾਬ ਦੇ ਉਸ ਦਹਾਕੇ ਦੀ ਜਿਸ ਦਹਾਕੇ ਦੇ ਵਿੱਚ ਪੰਜਾਬ ਦੇ ਪੁੱਤਾਂ ਦੀਆਂ ਜੰਜਾਂ ਉਡੀਕਦੀਆਂ ਰਹੀਆਂ ਮਾਵਾਂ ਤੇ ਘਰਾਂ ਤੋਂ ਗਏ ਪੁੱਤ ਵਾਪਸ ਨਹੀਂ ਪਰਤੇ। ਤਾਂ ਅਸੀਂ ਗੱਲਬਾਤ ਕਰਾਂਗੇ। ਬਾਬਾ ਜੀ ਬਹੁਤ ਬਹੁਤ ਸਵਾਗਤ ਆ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕੀ ਫਤਿਹ ਜੀ। ਜੇਕਰ ਅਸੀਂ ਗੱਲ ਕਰਦੇ ਹਾਂ ਪੰਜਾਬ ਦੇ ਉਸ ਦੌਰ ਦੀ, ਪੰਜਾਬ ਦੇ ਉਸ ਦਹਾਕੇ ਦੀ, ਫਿਰ ਅੱਜ ਇੱਕ ਕਿਸੇ ਨਾ ਕਿਤੇ ਜਾ ਕੇ ਫਿਰ ਉਸ ਦੌਰ ਵੱਲ ਧੱਕਣ ਦੀਆਂ ਕੋਸ਼ਿਸ਼ਾਂ ਪੰਜਾਬ ਨੂੰ ਹੋ ਰਹੀਆਂ ਨੇ, ਤੁਸੀਂ ਕੀ ਮੰਨਦੇ ਹੋ? ਬਿਲਕੁਲ ਜੀ, ਮੈਂ ਤਾਂ ਕਹਿੰਦਾ ਵੀ ਪੰਜਾਬ ਉਸ ਦੌਰ ਦੇ ਵਿੱਚੋਂ ਨਿਕਲਿਆ ਹੀ ਨਹੀਂ ਕਦੀ। ਕਿ ਤੁਸੀਂ ਦੇਖੋ ਕਿ ਜਾਂ ਜਦੋਂ ਹਕੂਮਤ ਧੱਕਾ ਕਰਨੋਂ ਹਟ ਜੇ ਜਾਂ ਬੇਇਨਸਾਫੀ ਕਰਨੋਂ ਹਟ ਜੇ, ਉਦੋਂ ਆਪਾਂ ਮੰਨਣੇ ਵੀ ਪੰਜਾਬ ਉਸ ਦੌਰ ਚੋਂ ਨਿਕਲਿਆ। ਸਟੇਟ ਉਸ ਦੌਰ ਚੋਂ ਆਪਣੇ ਪ੍ਰੈਸ਼ਰ ਨਾਲ ਆਸੇ-ਪਾਸੇ ਹੋ ਸਕਦੀ ਹੈ, ਪਰ ਸਿੱਖਾਂ ਨਾਲ ਕਹਾਣੀ ਜਿਹੜੀ ਉਹ ਜਿਉਂ ਦੀ ਤੋਂ ਹੀ ਆ। ਜੇ ਕੋਈ ਵੀ ਇਦਾਂ ਦੀ ਗੱਲ ਹੁੰਦੀ ਆ, ਫੇਕ ਐਨਕਾਊਂਟਰ ਵੀ ਉਵੇਂ ਹੀ ਚੱਲ ਰਹੇ ਨੇ, ਕੇਸ ਵੀ ਉਵੇਂ ਹੀ ਹੋ ਰਹੇ ਨੇ, ਸਿੱਖਾਂ ਨੂੰ ਜਲੀਲ ਵੀ ਉਵੇਂ ਕੀਤਾ ਜਾ ਰਿਹਾ, ਸਿੱਖਾਂ ਨਾਲ ਧੱਕੇ ਵੀ ਉਵੇਂ ਹੋ ਰਹੇ ਨੇ, ਚਾਹੇ ਉਹ ਪਾਣੀ ਤੋਂ ਲੈ ਕੇ ਗੁਰਬਾਣੀ ਤੱਕ ਸਾਰਾ ਕੁਝ ਸਾਡੇ ਨਾਲ ਉਵੇਂ ਹੀ ਹੋ ਰਿਹਾ। ਮੈਨੂੰ ਕਿਸੇ ਗੱਲ 'ਚ ਵੀ ਜਿਹੜਾ ਉਹ ਬਦਲਾਅ ਨਹੀਂ ਬਦਲਾ। ਇੱਕ ਜ਼ਰੂਰ ਹੋ ਸਕਦਾ ਆ ਕਿ ਸੰਘਰਸ਼ ਦੇ ਪੈਂਤੜੇ ਬਦਲਦੇ ਰਹੇ ਨੇ ਵਾਰ-ਵਾਰ, ਕਿਤੇ ਹਥਿਆਰਬੰਦ ਸੰਘਰਸ਼ ਚੱਲਦਾ, ਕਿਤੇ ਫਿਰ ਕੋਈ ਖੜੋਤ ਆ ਜਾਂਦੀ ਹੈ, ਫਿਰ ਕਰਵਟ ਲੈਂਦਾ ਹੈ ਸੰਘਰਸ਼। ਪਰ ਮੈਨੂੰ ਨਹੀਂ ਕੋਈ ਵੀ ਇੱਦਾਂ ਦਾ ਫਰਕ ਲੱਗਦਾ। ਸਰਕਾਰਾਂ ਉਸ ਤੋਂ ਵੱਧ ਅੱਗੇ ਬਦਨੀਤ ਹੋ ਰਹੀਆਂ ਨੇ। ਜਦੋਂ ਤੁਹਾਨੂੰ ਫਿਜ਼ੀਕਲੀ ਸਰੀਰਕ ਤੌਰ 'ਤੇ ਕੋਈ ਗੋਲੀਆਂ ਮਾਰਦਾ ਹੈ, ਅਤੇ ਉਦੋਂ ਤੁਹਾਡਾ ਇੱਕ ਬੰਦਾ ਮਾਰਿਆ ਜਾਂਦਾ ਹੈ। ਜਦੋਂ ਤੁਹਾਡੇ ਪੂਰੀ ਜੜ੍ਹ ਨੂੰ ਹੱਥ ਪਾਇਆ ਜਾਂਦਾ ਤਾਂ ਉਹ ਟੋਟਲ ਕੌਮ ਦੇ ਉੱਤੇ ਉਹਦਾ ਅਸਰ ਪੈਂਦਾ। ਜਿਵੇਂ ਤੁਸੀਂ ਸਿਧਾਂਤ ਦੀ ਗੱਲ ਕਰ ਲਓ, ਤੁਸੀਂ ਪੰਜਾਬੀ ਦੀ ਗੱਲ ਕਰ ਲਓ, ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੀ ਗੱਲ ਕਰ ਲਓ, ਜਾਂ ਸਾਡੀਆਂ ਜਿਹੜੀ ਸੱਭਿਆਚਾਰ ਆ ਉਹਦੀ ਗੱਲ ਕਰ ਲਓ, ਜਾਂ ਸਾਡੀਆਂ ਜਿੰਨੇ ਵੀ ਅਦਾਰੇ ਨੇ ਉਹਨਾਂ ਦੀ ਗੱਲ ਕਰ ਲਓ, ਇੰਸਟੀਟਿਊਸ਼ਨ ਨੇ ਜਿੰਨੇ ਵੀ, ਉਹਨਾਂ ਦੀ ਗੱਲ ਕਰ ਲਓ। ਸਾਰਿਆਂ ਦੇ ਵਿੱਚ ਕਿਤੇ ਨਾ ਕਿਤੇ ਵੜ ਕੇ ਉਹਨਾਂ ਨੇ ਸਾਡੀਆਂ ਜੜ੍ਹਾਂ ਨੂੰ ਜਿਹੜਾ ਆ ਵੱਢਣ ਦੀ ਕੋਸ਼ਿਸ਼ ਕਰ ਰਹੇ ਨੇ। ਫਿਜ਼ੀਕਲ ਨੁਕਸਾਨ ਕੋਈ ਵੀ ਕੌਮ, ਨੁਕਸਾਨ ਤਾਂ ਇੱਕ ਇੰਨਾ ਵੀ ਝੱਲਣਾ ਔਖਾ ਹੁੰਦਾ ਕਿਸੇ ਕੌਮ ਵਾਸਤੇ, ਪਰ ਫਿਰ ਵੀ ਕੌਮਾਂ ਦਾ ਜਿਹੜਾ ਫਿਜ਼ੀਕਲ ਨੁਕਸਾਨ ਹੈ ਉਹਦੇ ਨਾਲੋਂ ਜਿਹੜਾ ਦੂਜਾ ਨੁਕਸਾਨ ਹੈ ਉਹ ਕਈ ਹਜ਼ਾਰਾਂ ਗੁਣਾ ਵੱਧ ਹੁੰਦਾ ਆ ਜਦੋਂ ਉਹਨਾਂ ਦੀਆਂ ਜੜ੍ਹਾਂ ਨੂੰ, ਉਹਨਾਂ ਦੀ ਭਾਸ਼ਾ ਨੂੰ, ਉਹਨਾਂ ਦੇ ਸਿਧਾਂਤ ਨੂੰ ਹੱਥ ਪਾਇਆ ਜਾਏ। ਮੈਨੂੰ ਲੱਗਦਾ ਕਿ ਉਸ ਦੌਰ ਨਾਲੋਂ ਸਾਡੇ 'ਤੇ ਜ਼ੁਲਮ ਵੱਧ ਹੋ ਰਿਹਾ ਹੈ। ਇਹ ਆ ਵੀ ਇਹ ਅਣਦਿਸਿਆ ਆ, ਇਹ ਕੁਝ ਲੋਕਾਂ ਨੂੰ ਪਤਾ ਆ ਕਿ ਸਾਡੇ ਨਾਲ ਹੋ ਕੀ ਰਿਹਾ ਹੈ। ਬਹੁਤ ਲੋਕ ਅਵੇਅਰ ਨਹੀਂ। ਗੱਲ ਹੋਈ ਨੂੰ ਨੌਜਵਾਨ ਬਹੁਤ ਤੇਜ਼ੀ ਨਾਲ ਫੜਦੇ ਨੇ, ਪਰ ਉਸ ਤਰ੍ਹਾਂ ਉਹਨਾਂ ਨੂੰ ਅਜੇ ਸਮਝ ਨਹੀਂ ਆ ਰਹੀ ਵੀ ਸਾਡੇ ਨਾਲ ਉਹਨਾਂ ਨੂੰ ਇਹ ਤਾਂ ਪਤਾ ਆ ਕਿ ਸਾਡੇ ਨਾਲ ਕੁਝ ਬਹੁਤ ਗਲਤ ਹੋ ਰਿਹਾ, ਪਰ ਕਿਵੇਂ ਹੋ ਰਿਹਾ, ਕੀ ਹੋ ਰਿਹਾ, ਇਹ ਉਹਨਾਂ ਨੂੰ ਆਹਟ ਜ਼ਰੂਰ ਸੁਣਾਈ ਦਿੰਦੀ ਆ, ਪਰ ਸਪਸ਼ਟ ਰੂਪ 'ਚ ਸਾਹਮਣੇ ਸਾਰੀ ਸਿੱਖ ਕੌਮ ਦੇ ਸਾਹਮਣੇ ਨਹੀਂ ਆ ਰਿਹਾ। ਸੁਹਿਰਦ ਲੋਕਾਂ ਨੂੰ ਪਤਾ ਹੈ ਕਿ ਸਾਡੇ ਨਾਲ ਉਦੋਂ ਵੱਧ ਜ਼ੁਲਮ ਹੋ ਰਿਹਾ ਹੈ। ਜੇ ਅਸੀਂ ਗੱਲ ਕਰਦੇ ਹਾਂ ਪੰਜਾਬ ਦੀ, ਪੰਜਾਬ ਦਾ ਦੁਖਾਂਤ ਬਥੇਰਾ ਕੁਛ ਪੰਜਾਬ ਦੇ ਉੱਪਰ ਲਿਖਿਆ ਗਿਆ, ਬੜਾ ਕੁਛ ਪੰਜਾਬ ਦੇ ਉੱਪਰ ਪੰਜਾਬੀ ਫਿਲਮਾਂ ਦੀ ਜੇ ਅਸੀਂ ਗੱਲ ਕਰਦੇ ਹਾਂ, ਪੰਜਾਬੀ ਫਿਲਮਾਂ ਬਣੀਆਂ। ਪਰ ਅੱਜ ਜੇਕਰ ਅਸੀਂ ਗੱਲ ਕਰਦੇ ਹਾਂ ਜਿਸ ਜਗ੍ਹਾ ਦੇ ਉੱਪਰ ਬੈਠੇ ਹਾਂ, ਇਸ ਜਗ੍ਹਾ ਦੇ ਉੱਪਰ ਵੀ ਕਿਤੇ 2015 ਦੇ ਵਿੱਚ ਗੋਲੀਆਂ ਚਲਾਈਆਂ ਗਈਆਂ ਸੀ, 2 ਸਿੱਖ ਸੀ ਜਿਹੜੇ ਉਹ ਸ਼ਹੀਦ ਕਰ ਦਿੱਤੇ ਗਏ ਸੀ। ਤੁਸੀਂ ਕੀ ਮੰਨਦੇ ਹੋ? ਮੈਂ ਤਾਂ ਤੁਹਾਨੂੰ ਉਹੀ ਗੱਲ ਕਹੀ ਆ ਕਿ ਵੀ ਕੁਝ ਫਰਕ ਹੀ ਨਹੀਂ ਪਿਆ। ਹੁਣ ਜੇ ਤੁਸੀਂ ਦੱਸਦੇ ਹੋ, ਲੋਕ ਕਹਿੰਦੇ ਨੇ ਵੀ ਜਿਹੜਾ ਉਹ ਦੌਰ ਸੀ ਉਹ ਬੜਾ ਖਤਰਨਾਕ ਸੀ, ਤਾਂ ਤੁਸੀਂ ਉਸ ਦੌਰ ਤੇ ਇਸ ਦੌਰ 'ਚ ਫਰਕ ਕੀ ਸਮਝਦੇ ਹੋ? ਜਦ ਕਿਸੇ ਇੱਕ ਸਿੱਖ ਦੇ ਹੱਥ 'ਚ ਹਥਿਆਰ ਆ ਤਾਂ ਉਹਨੂੰ ਸਾਹਮਣੇ ਹਥਿਆਰ ਵਾਲਾ ਮਾਰ ਰਿਹਾ ਆ, ਉਹ ਆਪੇ ਜੰਗ ਕਰ ਰਹੇ ਨੇ। ਤਾਂ ਇੱਕ ਉਸ ਦੌਰ ਨੂੰ ਤੁਸੀਂ ਕਿਵੇਂ ਲਾਓਗੇ ਜਿਸ ਦੌਰ ਦੇ ਵਿੱਚ ਸਿੱਖ ਦੇ ਹੱਥ 'ਚ ਹਥਿਆਰ ਨਹੀਂ ਹੈਗਾ, ਮਾਲਾ ਆ, ਉਹ ਨਾਮ ਜਪ ਰਿਹਾ, ਫਿਰ ਵੀ ਹਕੂਮਤ ਉੱਤੇ ਗੋਲੀ ਚਲਾ ਰਹੀ ਆ, ਤਾਂ ਤੁਸੀਂ ਇਸ ਦੌਰ ਨੂੰ ਉਹਦੇ ਨਾਲੋਂ ਭਿਆਨਕ ਨਹੀਂ ਸਮਝੋਗੇ? ਇਹ ਦੌਰ ਉਹਦੇ ਨਾਲੋਂ ਭਿਆਨਕ ਮੈਂ ਸਮਝਦਾ ਕਿ ਉਦੋਂ ਇਹ ਭੈੜਾ ਸਮਾਂ ਹੈ ਸਾਡੇ 'ਤੇ। ਬਾਬੇ ਬਖਸ਼ੀਸ਼ ਨੇ ਬੜਾ ਤਸ਼ੱਦਦ ਝੱਲਿਆ। ਬਾਬੇ ਬਖਸ਼ੀਸ਼ ਦੀ ਜੇ ਅਸੀਂ ਗੱਲ ਕਰਦੇ ਹਾਂ ਤਾਂ ਪੰਜਾਬ ਪ੍ਰਤੀ ਲੜਦੇ ਰਹੇ ਹੋ, ਪੰਜਾਬ ਪ੍ਰਤੀ ਮਰਦੇ ਰਹੇ ਹੋ, ਪਰ ਅਸੀਂ ਗੱਲ ਪੰਜਾਬ ਦੀ ਕਰ ਰਹੇ ਹਾਂ। ਪੰਜਾਬ ਦੇ ਆਪਣੇ ਜੰਮੇ ਜਾਈ, ਆਪਣੇ ਨਾਲ ਖਾਣ ਵਾਲੀ ਕਿਤੇ ਨਾ ਕਿਤੇ ਜਾ ਕੇ ਗਦਾਰੀਆਂ ਭੋਗ ਜਾਂਦੇ ਨੇ, ਉਹਨਾਂ ਦਾ ਫਿਰ ਕੀ ਕਰਿਆ ਜਾਵੇ? ਇਵੇਂ ਆ ਵੀ ਇਹ ਹਿਸਟਰੀ ਆ ਪੂਰੀ ਦੁਨੀਆ ਦੀ, ਜਿਹੜੇ ਸੰਘਰਸ਼ ਚੱਲਦੇ ਨੇ ਉਹਦੇ ਵਿੱਚ ਜੇ ਆਪਾਂ ਕਹਿੰਦੇ ਆ ਵੀ ਸ਼ਹੀਦਾਂ 'ਚੋਂ ਸ਼ਹੀਦ, ਸੂਰਮਿਆਂ 'ਚੋਂ ਸੂਰਮੇ ਅਤੇ ਗਦਾਰਾਂ 'ਚੋਂ ਗਦਾਰ, ਬਲੱਡ ਚੇਂਜ ਨਹੀਂ ਹੋਣਾ। ਗਦਾਰਾਂ ਨੇ ਵੀ ਜਨਮ ਤਾਂ ਲੈਣਾ ਹੀ ਆ, ਗਦਾਰਾਂ ਦੀਆਂ ਵੀ ਨਸਲਾਂ ਨੇ, ਗਦਾਰਾਂ ਦੀਆਂ ਵੀ ਪੀੜ੍ਹੀਆਂ ਨੇ। ਪਰ ਸਿੱਖ ਕੌਮ, ਮਸਲਾ ਇੰਨਾ ਆ ਕਿ ਸਿੱਖ ਕੌਮ ਆਪਣੇ ਵਿੱਚ ਤੇ ਜਿਹੜੇ ਗਦਾਰ ਨੇ ਉਹਨਾਂ ਨੂੰ ਪਹਿਚਾਣ ਲਏ। ਜਦੋਂ ਆਪਾਂ ਪਹਿਚਾਣ ਲਵਾਂਗੇ ਫਿਰ ਸਾਨੂੰ ਸੌਖਾ ਹੋ ਜਾਊਗਾ। ਜਦੋਂ ਸਾਨੂੰ
ਸਾਨੂੰ ਮਾਰ ਉੱਥੇ ਪੈਂਦੀ ਜਿੱਥੇ ਸਾਨੂੰ ਪਹਿਚਾਣ ਨਹੀਂ ਆਉਂਦੀ। ਸਾਨੂੰ ਉਦੋਂ ਪਤਾ ਲੱਗਦਾ ਆ ਜਦੋਂ ਬਹੁਤ ਵੱਡਾ ਸਾਡੀ ਪਿੱਠ 'ਚ ਛੁਰਾ ਵੱਜ ਜਾਂਦਾ, ਉਦੋਂ ਪਤਾ ਲੱਗਦਾ ਵੀ ਆਹ ਬੰਦਾ ਅਸੀਂ ਗਲਤ ਚੋਣ ਕਰ ਲਈ ਆ। ਕਿ ਸਿੱਖ ਕੌਮ ਆਪਣੇ ਜਿਹੜੇ ਲੀਡਰ ਚੁਣਦੀ ਆ, ਉਹਨਾਂ ਲੀਡਰਾਂ ਨੂੰ ਸੁਹਿਰਦਤਾ ਨਾਲ ਚੁਣੇ, ਉਹਨਾਂ ਨੂੰ ਸਾਰੀਆਂ ਕਸਵੱਟੀਆਂ। ਤੇ ਹੁਣ ਕਈ ਵਾਰੀ ਅਸੀਂ ਸੋਚਦੇ ਹਾਂ ਵੀ ਜਿਹੜਾ ਬੰਦਾ ਬਾਣੀ ਬਾਣੇ ਵਾਲਾ, ਗੁਰੂ ਸਾਹਿਬ ਨੂੰ ਮੰਨਦਾ ਆ, ਗੁਰੂ ਸਾਹਿਬ 'ਚ ਵਿਸ਼ਵਾਸ ਰੱਖਦਾ ਆ, ਵੀ ਉਹ ਬੰਦਾ ਜਿਹੜਾ ਆ ਉੱਤੇ ਵਿਸ਼ਵਾਸ ਕੀਤਾ ਜਾ ਸਕਦਾ। ਪਰ ਇੱਥੇ ਦੋ ਤਰ੍ਹਾਂ ਦੀਆਂ ਗੱਲਾਂ ਨੇ। ਜਿਹੜੇ ਇੱਕ ਇਸ ਰਾਸ਼ਟਰਵਾਦ ਦੇ ਪੁਜਾਰੀ ਨੇ, ਜਿਹੜੇ ਉਸ ਤਿਰੰਗੇ ਦੇ ਪੁਜਾਰੀ ਨੇ, ਉਹ ਵੀ ਤਾਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਨੇ। ਉਹ ਵੀ ਤਾਂ ਜਿਹੜਾ ਹੁਣ ਇੱਕ ਕਸ਼ਮੀਰਾ ਸਿੰਘ, ਇੱਕ ਵੱਡੇ ਅਦਾਰੇ ਦਾ, ਤੁਸੀਂ ਵੀ ਸਟੱਡੀ ਉੱਥੇ ਕੀਤੀ ਹੈ ਸ਼ਾਇਦ, ਵੱਡੇ ਅਦਾਰੇ ਦਾ ਇੱਕ ਪ੍ਰਿੰਸੀਪਲ ਆ, ਉਹ ਵੀ ਤਾਂ ਗੁਰੂ ਘਰ ਨੂੰ ਮੰਨਦਾ ਹੀ ਹੋਊਗਾ ਜਦ ਉਹ ਉਹਦੇ ਵੱਲ ਖੜ ਰਿਹਾ ਹੈ ਜਾ ਕੇ। ਮਸਲਾ ਇੱਥੇ ਇਹ ਆ ਵੀ ਇਹਨਾਂ ਲੋਕਾਂ ਨੂੰ ਇਹ ਗੱਲ ਸਮਝਣੀ ਚਾਹੀਦੀ ਆ ਵੀ ਸਿੱਖੀ ਦਾ ਸਿਧਾਂਤ ਕੀ ਆ, ਸਿੱਖੀ ਦੇ ਅਸੂਲ ਕੀ ਨੇ, ਅਸੀਂ ਸਟੈਂਡ ਕਿੱਥੇ ਕਿਵੇਂ ਲੈਣਾ ਆ। ਇਹ ਲੋਕ ਸਮੇਂ ਦੀਆਂ ਸਰਕਾਰਾਂ ਦੇ ਨਾਲ ਖੜਦੇ ਨੇ, ਫਿਰ ਇਹਨਾਂ ਲੋਕਾਂ ਦੀ ਪਛਾਣ ਜਿਹੜੀ ਆ ਇਹ ਮਾਰਕ ਕਰਨ ਵਾਲੇ ਨੇ। ਇੱਥੇ ਇਸ ਜਿਹੜਾ ਨਿਸ਼ਾਨ ਸਾਹਿਬ ਹੈ ਨਾ, ਜਦੋਂ ਦੀਪ ਸਿੱਧੂ ਵਾਲਾ ਐਪੀਸੋਡ ਆਇਆ ਸੀਗਾ, ਉਹ ਭਾਗ ਦੀ ਆਪਾਂ ਗੱਲ ਕਰੇ ਬਿਨਾਂ ਅੱਗੇ ਨਹੀਂ ਲੰਘ ਸਕਦੇ। ਜਦ ਦੀਪ ਸਿੱਧੂ ਨਿਸ਼ਾਨ ਸਾਹਿਬ ਦੀ ਗੱਲ ਆਉਂਦੀ ਹੈ, ਝੰਡੇ ਦੀ, ਕੇਸਰੀ ਝੰਡੇ ਦੀ, ਉਹ ਚੜ੍ਹਦਾ ਆ ਲਾਲ ਕਿਲੇ ਦੇ ਉੱਤੇ, ਤਾਂ ਤੁਸੀਂ ਉੱਥੇ ਮੌਜੂਦ ਸੀਗੇ ਉਹਦੇ ਵਿੱਚ ਸਾਰੇ ਉਸ ਐਪੀਸੋਡ ਦੇ ਵਿੱਚ। ਉਹ ਜਦੋਂ ਉਦੋਂ ਬਹੁਤ ਲੋਕਾਂ ਦਾ ਸਾਰਾ ਕੁਝ ਸਾਹਮਣੇ ਆ ਗਿਆ ਤੇ ਬਹੁਤ ਕੁਝ ਨਖੇੜਾ ਹੋਇਆ। ਅੱਜ ਤੱਕ ਕਿਤੇ ਪਿੱਛੇ ਜੇ ਕਿਸੇ ਸਮਾਜ ਸੇਵੀ ਦੀ ਗੱਲ ਹੋ ਰਹੀ ਸੀ ਤਾਂ ਥੱਲੇ ਕਿਸੇ ਨੇ ਉਹ ਪੋਸਟ ਪਾਈ ਸੀ ਵੀ ਇਸ ਬੰਦੇ ਨੇ ਆਹ ਕੰਮ ਇਹਨਾਂ ਨੇ ਕੀਤਾ ਸੀ। ਮੈਨੂੰ ਇਸ ਗੱਲ ਦੀ ਖੁਸ਼ੀ ਆ ਕਿ ਕੌਮ ਛੋਟੀਆਂ ਗੱਲਾਂ ਨੂੰ ਵੀ ਹੁਣ ਨੌਜਵਾਨ ਯਾਦ ਰੱਖਦੇ ਨੇ ਕਿ ਜਦ ਦੀਪ ਸਿੱਧੂ ਨੇ ਝੰਡੇ ਦੀ ਗੱਲ ਕੀਤੀ ਜਾਂ ਸਾਥੀਆਂ ਦੇ ਨਾਲ ਉੱਥੇ ਗਿਆ ਜਾਂ ਝੰਡਾ ਉੱਥੇ ਸਿੰਘਾਂ ਨੇ ਚੜ੍ਹਾਇਆ, ਤਾਂ ਉਦੋਂ ਕਿਹੜੇ ਬੰਦੇ ਹੱਕ 'ਚ ਖੜੇ ਤੇ ਕਿਹਦੇ ਉਹਦੇ ਉਲਟ ਖੜੇ। ਨਤਾਰਾ ਹੋਇਆ ਬਹੁਤ ਵੱਡਾ। ਔਰ ਮੈਂ ਕਹਿੰਦਾ ਧੰਨਵਾਦ ਕਰਾਂਗਾ ਮੈਂ ਦਲ ਖਾਲਸਾ ਤੇ ਸਰਦਾਰ ਸਿਮਰਜੀਤ ਸਿੰਘ ਮਾਨ ਹੋਣਾ ਦਾ, ਜਿਨ੍ਹਾਂ ਨੇ ਇਸ ਐਲਾਨ ਕੀਤਾ। ਐਸੇ ਮੋਰਚੇ 'ਚ ਵੀ ਐਲਾਨ ਹੋਇਆ ਸੀ ਕਿ ਸਿੱਖ ਆਪਣੇ ਘਰਾਂ 'ਤੇ ਕੇਸਰੀ। ਹੁਣ ਇਸ ਕੇਸਰੀ ਨਿਸ਼ਾਨ ਨੇ ਵੀ ਬਹੁਤ ਕੁਝ ਨੰਗਾ ਕਰ ਦੇਣਾ ਆ। ਇਹ ਸਾਨੂੰ ਬੜੀ ਮਹਾਰਾਜ ਦੀ ਕਿਰਪਾ ਹੋਈ ਆ ਕਿ ਬਹੁਤ ਲੋਕ ਇੱਥੇ ਨੰਗੇ ਹੋਣਗੇ ਜਿਹੜੇ ਤਿਰੰਗੇ ਨਾਲ ਖੜਨਗੇ। ਤੁਸੀਂ ਇੱਥੇ ਵੇਖੋ, ਫਿਰ ਸਾਨੂੰ ਇਹ ਸਮਝ ਲੱਗ ਜੂ ਜਿਹੜਾ ਤਿਰੰਗੇ ਨਾਲ ਖੜੇਗਾ ਉਹ ਦਰਬਾਰ ਸਾਹਿਬ ਤੋਂ ਪਾਸੇ ਹੋ ਜੂ। ਇਹ ਗੱਲ ਪੱਕੀ ਆ। ਜਿਹੜਾ ਤਿਰੰਗੇ ਨਾਲ ਖੜੇਗਾ ਉਹ ਇਹ ਗੱਲ ਕਹੂਗਾ ਵੀ 84 ਦੇ ਵਿੱਚ ਸਾਡੀਆਂ ਧੀਆਂ ਨਾਲ ਜਿਹੜੇ ਰੇਪ ਹੋਏ ਨੇ ਉਹ ਸਹੀ ਹੋਏ ਨੇ, ਜਿਹੜਾ ਦਰਬਾਰ ਸਾਹਿਬ 'ਤੇ ਹਮਲਾ ਹੋਇਆ ਉਹ ਸਹੀ ਹੋਇਆ। 84 ਦੇ ਵਿੱਚ ਜਿਹੜੀਆਂ ਗਲੀਆਂ 'ਚ ਸਾਡੀਆਂ ਲਾਸ਼ਾਂ ਕੁੱਤਿਆਂ ਨੇ ਖਾਧੀਆਂ ਨੇ ਉਹ ਸਹੀ ਖਾਧੀਆਂ ਨੇ, ਤਾਂ ਤਿਰੰਗੇ ਦਾ ਪੁਜਾਰੀ ਹੋਊਗਾ। ਨਹੀਂ ਉਹ ਨਿਸ਼ਾਨ ਸਾਹਿਬ ਦਾ ਪੁਜਾਰੀ ਹੋਊਗਾ ਜਿਹਨੂੰ ਲੱਗੂਗਾ ਵੀ ਇਸ ਤਿਰੰਗੇ ਦੀ ਛਾਂ ਹੇਠ ਇਹੀ ਤਿਰੰਗੇ ਟੈਂਕਾਂ ਦੇ ਉੱਤੇ ਲਾ ਕੇ ਦਰਬਾਰ ਸਾਹਿਬ 'ਤੇ ਹਮਲਾ ਹੋਇਆ। ਇਸੇ ਤਿਰੰਗੇ ਦੀ ਛਾਂ ਹੇਠ ਹੀ ਦਿੱਲੀ ਦੀਆਂ ਸੜਕਾਂ 'ਤੇ ਭਜਾ ਕੇ ਸਾਡੀਆਂ ਧੀਆਂ ਨੂੰ ਕੁੱਟਿਆ, ਲੁੱਟਿਆ ਤੇ ਮਾਰਿਆ ਗਿਆ। ਸਾਡੇ ਅਦਾਰੇ ਫੂਕੇ ਗਏ, ਗੁਰੂ ਘਰ, ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੀਆਂ ਦੇਹਾਂ ਨੂੰ ਅੱਗਾਂ ਤੱਕ ਲਾਈਆਂ ਗਈਆਂ। ਸੋ ਜੇ ਇਹ ਗੱਲ ਹੁਣ ਦਿਮਾਗ 'ਚ ਰਹੂ, ਇਹ ਗੱਲ ਦਿਮਾਗ 'ਚ ਰਹੂਗੀ ਕਿ ਹੁਣ ਮੈਂ ਕਿੱਧਰ ਨੂੰ ਪਿੱਠ ਕਰਨੀ ਆ, ਦਿੱਲੀ ਵੱਲ ਨੂੰ ਜਾਂ ਅਕਾਲ ਤਖਤ ਸਾਹਿਬ ਵੱਲ ਨੂੰ। ਜੇ ਉਹਨੂੰ ਇਸ ਝੰਡੇ ਹੇਠਾਂ ਟੈਂਕਾਂ ਤੋਪਾਂ ਦੀ ਆਵਾਜ਼ ਸੁਣਦੀ ਰਹੀ ਤਾਂ ਫਿਰ ਉਹ ਨਿਸ਼ਾਨ ਸਾਹਿਬ ਨਾਲ ਖੜੂਗਾ। ਇਹ ਨਤਾਰਾ ਹੋਣਾ ਬੜਾ ਵੱਡਾ। ਇਸ ਜਿਹੜਾ 15 ਤਰੀਕ ਤੱਕ ਤੁਸੀਂ ਵੇਖਿਓ ਬਹੁਤ ਕੁਝ ਸਾਹਮਣੇ ਆਉਣਾ ਆ। ਬੜੇ ਵੱਡੇ ਕਹਿੰਦੇ ਕਹਾਉਂਦੇ ਜਿਹੜੇ ਕਹਿੰਦੇ ਨੇ ਸਾਡੇ ਬਿਨਾਂ ਤਾਂ ਸਿੱਖੀ ਚੱਲ ਹੀ ਨਹੀਂ ਰਹੀ, ਉਹ ਵੀ ਇਹਦੇ ਹੱਕ 'ਚ ਖੜ ਗਏ ਨੇ ਔਰ ਸਾਹਮਣੇ ਆ ਕੇ ਖੜੇ ਨੇ। ਚਾਹੇ ਹੁਣ ਤੁਸੀਂ ਦੇਖੋ, ਮੈਂ ਨਾਂ ਲਊਂਗਾ ਪ੍ਰੇਮ ਸਿੰਘ ਚੰਦੂਮਾਜਰਾ, ਬਲਵਿੰਦਰ ਸਿੰਘ ਭੂੰਦੜ, ਜਾਂ ਜਿਹੜੇ ਇਹਨਾਂ ਦੇ ਕਿੰਨੇ ਦਲਜੀਤ ਸਿੰਘ ਚੀਮਾ, ਕਿੰਨੇ ਇਹਨਾਂ ਦੇ ਜਿਹੜੇ ਸਿੱਖ ਲੀਡਰ ਨੇ, ਉਹ ਸਾਰੇ ਹੀ ਇਸ ਨਿਸ਼ਾਨ ਸਾਹਿਬ ਤੋਂ ਪਾਸਾ ਵੱਟ ਗਏ ਨੇ। ਕਿਸੇ ਨੇ ਇਹ ਨਹੀਂ ਕਿਹਾ। ਔਰ ਸੁਣ ਲਓ, ਨਾਨਕਸਰ ਸੰਪਰਦਾਇ, ਰਾੜਾ ਸਾਹਿਬ ਸੰਪਰਦਾਇ, ਨਿਹੰਗ ਸਿੰਘ ਜਥੇਬੰਦੀਆਂ, ਕੁਝ ਜਿੰਨੇ ਦਲ ਨੇ, ਤੁਸੀਂ ਮੈਨੂੰ ਲੱਗਦਾ ਵੀ ਬਾਬਾ ਰਾਜਾ ਰਾਜ ਸਿੰਘ ਤੇ ਬਾਬੇ ਕੁਲਵਿੰਦਰ ਸਿੰਘ ਤੋਂ ਤੇ ਬਾਬੇ ਅਮਨ ਤੋਂ ਬਿਨਾਂ ਕਿਸੇ ਦੀ ਸ਼ਾਇਦ ਆਵਾਜ਼ ਵੀ ਨਹੀਂ ਨਿਕਲੀ ਹੋਣੀ ਇਹਨਾਂ ਝੰਡਿਆਂ ਪ੍ਰਤੀ। ਵੇਖੋ ਕਿੱਡੀ ਗੱਲ ਆ। ਪਰ ਮੈਂ ਚਾਹੁੰਦਾ ਵੀ ਨਿਹੰਗ ਸਿੰਘ ਜਥੇਬੰਦੀਆਂ ਤੇ ਆਪਣੇ ਖਾਲਸਾਈ ਨਿਸ਼ਾਨ ਬਾਰੇ ਜ਼ਰੂਰ ਲੋਕਾਂ ਨੂੰ ਅਪੀਲ ਕਰਨ। ਜੇ ਨਹੀਂ ਕਰਦੇ ਤਾਂ ਅਸੀਂ ਸਮਝਾਂਗੇ ਇਹਨਾਂ ਨੇ ਵੀ ਖਾਲਸਾਈ ਨਿਸ਼ਾਨ ਤੋਂ ਮੂੰਹ ਮੋੜਿਆ। ਔਰ ਕਿਸੇ ਡੇਰੇਦਾਰ ਨੇ ਇਹਦੀ ਅਪੀਲ ਨਹੀਂ ਕੀਤੀ। ਇਹਨਾਂ ਨਾਲੋਂ ਤਾਂ ਸਰਸੇ ਵਾਲਾ 1000 ਦਰਜਾ ਚੰਗਾ ਨਹੀਂ। ਬਲਾਤਕਾਰ ਦੇ ਕੇਸ ਦੇ ਵਿੱਚ ਉਹ ਸਜ਼ਾ ਭੁਗਤ ਰਿਹਾ ਆ ਤੇ ਉਹਨੇ ਆਪਣੇ ਪੈਰੋਕਾਰਾਂ ਨੂੰ ਅਪੀਲ ਕੀਤੀ ਹੈ ਕਿ ਤੁਸੀਂ ਤਿਰੰਗਾ ਲਾਓ। ਸਾਡੇ ਵਾਲਿਆਂ ਨੂੰ ਕਿਹੜੀ ਸੁਸਰੀ ਪਈ ਹੈ, ਸਾਡੇ ਵਾਲਿਆਂ ਨੂੰ ਕਿਹੜੀ ਮੌਤ ਪਈ ਹੈ ਵੀ ਇਹ ਆਪਣੀ ਕੌਮ ਨੂੰ ਅਪੀਲ ਨਹੀਂ ਕਰ ਸਕਦੇ। ਇਹਨਾਂ ਦੇ ਵੀ 2-2 ਹਜ਼ਾਰ 50-50 ਲੱਖ ਪੈਰੋਕਾਰ ਹੈਗੇ ਨੇ। ਐਡੇ ਵੱਡੇ ਡੇਰੇ ਨੇ ਜਿਹੜੇ ਕਹਿੰਦੇ ਨੇ ਸਾਡਾ 8 ਲੱਖ ਬੰਦਾ ਆ, ਉਹ ਕਿਉਂ ਨਹੀਂ ਅਪੀਲ ਕਰਦੇ ਵੀ ਕੇਸਰੀ ਨਿਸ਼ਾਨ ਸਾਹਿਬ ਚਲਾਓ। ਸੋ ਇੱਥੇ ਨਤਾਰਾ ਹੋਣਾ ਆ।
ਬਹੁਤ ਵੱਡਾ। ਮੈਨੂੰ ਇਸ ਗੱਲ ਦੀ ਖੁਸ਼ੀ ਆ ਕਿ ਬਹੁਤ ਸਹੀ ਸਮੇਂ ਦੇ ਉੱਤੇ ਆ ਕੇ ਫੈਸਲਾ ਲਿਆ ਗਿਆ, ਪਤਾ ਲੱਗ ਜੂ ਕਿਹੜਾ ਕਿੰਨੇ ਪਾਣੀ 'ਚ ਆ। ਜੇ ਅਸੀਂ ਗੱਲ ਕਰਦੇ ਹਾਂ, ਵਿਰੋਧੀ ਧਿਰਾਂ ਨੇ ਹੁਣ ਸਵਾਲ ਖੜੇ ਇਹ ਵੀ ਕਰਨੇ ਸ਼ੁਰੂ ਕਰ ਦੇਣੇ ਆ ਕਿ ਕੇਸਰੀ ਝੰਡਾ ਹੋਇਆ ਕਿ ਤਿਰੰਗਾ ਹੋਇਆ, ਗੱਲ ਤਾਂ ਇੱਕ ਹੀ ਆ, ਰਹਿਣਾ ਤਾਂ ਇੱਕ ਦੇਸ਼ ਦੇ ਵਿੱਚ ਹੀ ਆ। ਵਿਰੋਧੀ ਧਿਰਾਂ ਦੇ ਅਕਸਰ ਹੀ ਇਹ ਬਿਆਨ ਆਉਣੇ ਸ਼ੁਰੂ ਹੋ ਜਾਣੇ ਆ। ਦੇਖੋ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਸਮਝਿਓ ਮੇਰੀ ਗੱਲ ਨੂੰ। ਯੂਗੋਸਲਾਵੀਆ ਦੇ ਵਿੱਚ ਮੈਂ ਸਰਦਾਰ ਅਜਮੇਰ ਸਿੰਘ ਨੂੰ ਇੱਥੇ ਕੋਟ ਕਰਾਂਗਾ ਕਿ ਉਹਨਾਂ ਦਾ ਇੱਕ ਇਹਦੇ ਉੱਤੇ ਬੜਾ ਇੱਕ ਪੂਰੀ ਵੀਡੀਓ ਆਈ ਆ ਤਿਰੰਗੇ ਦੇ ਉੱਤੇ, ਝੰਡੇ ਦੇ ਉੱਤੇ, ਕੱਲ ਤਿਰੰਗੇ ਤੇ ਨਹੀਂ ਝੰਡੇ ਤੇ ਵੀ ਜਿਹੜੇ ਫਲੈਗ ਹੁੰਦੇ ਨੇ ਇਹਨਾਂ ਦੀ ਕੀ ਅਹਿਮੀਅਤ ਹੁੰਦੀ ਆ। ਯੂਗੋਸਲਾਵੀਆ ਦੇ ਵਿੱਚ ਇੱਕ ਮੰਗ ਉੱਠਦੀ ਆ, ਜਿਹੜਾ ਸੀਗਾ ਕ੍ਰੋਏਸ਼ੀਆ ਦੇਸ਼ ਜਿਹੜਾ ਬਣਿਆ ਆ, ਉਸ ਦੇਸ਼ ਦਾ ਇੱਕ ਖਿਡਾਰੀ ਜਿਹੜੀ ਉਹਦੀ ਮੰਗ ਕਰ ਰਹੇ ਹਨ, ਜਿਵੇਂ ਸਿੱਖ ਖਾਲਿਸਤਾਨ ਦੀ ਮੰਗ ਕਰਦੇ ਨੇ, ਤਾਂ ਉਹ ਖਿਡਾਰੀ ਜਦੋਂ ਉੱਥੇ ਡੇਵਿਡ ਕੱਪ ਹੁੰਦਾ ਆ 1990-91 ਦੀ ਗੱਲ ਆ, ਜਦੋਂ ਡੇਵਿਡ ਕੱਪ ਹੁੰਦਾ ਤਾਂ ਉਹ ਜਾ ਕੇ ਉੱਥੇ ਕਹਿੰਦਾ ਵੀ ਮੇਰੀ ਅਪੀਲ ਆ ਕਿ ਮੈਂ ਆਪਣੀ ਕੌਮ ਦਾ ਝੰਡੇ ਦੇ ਨਾਲ ਇਹ ਜਿਹੜੀ ਖੇਡ ਖੇਡਾਂ, ਮੈਨੂੰ ਇਹ ਮਨਜ਼ੂਰੀ ਦਿੱਤੀ ਜਾਵੇ। ਉਹਨਾਂ ਨੇ ਉਹਨੂੰ ਇਜਾਜ਼ਤ ਦੇ ਦਿੱਤੀ ਅਤੇ ਜਦੋਂ ਉਹ ਆਪਣੇ ਝੰਡੇ ਦੇ ਨਾਲ ਉਹ ਖੇਡਿਆ ਤਾਂ ਉਸ ਤੋਂ ਬਾਅਦ ਜਦੋਂ ਜਿੱਤਿਆ ਉਹਦੀ ਪੂਰੀ ਕੌਮ ਸੜਕਾਂ 'ਤੇ ਆ ਗਈ ਖੁਸ਼ੀਆਂ ਮਨਾਉਣ ਲਈ, ਢੋਲ ਲੈ ਕੇ ਵੀ ਸਾਡੇ ਨਿਸ਼ਾਨ ਦੇ ਥੱਲੇ ਕੋਈ ਬੰਦਾ ਜਿੱਤਿਆ ਆ। ਮਸਲਾ ਇਹ ਆ ਵੀ ਅਸੀਂ ਡਿਮਾਂਡ ਕਰ ਰਹੇ ਹਾਂ ਆਪਣੇ ਰਾਜ ਦੀ, ਅਤੇ ਜਿੰਨਾ ਚਿਰ ਅਸੀਂ ਇਸ ਕੰਟਰੀ ਦੇ ਵਿੱਚ ਹਾਂ, ਹੁਣ ਜਿਹੜੇ ਮਿਹਣੇ ਮਾਰਦੇ ਨੇ ਸਿਮਰਜੀਤ ਸਿੰਘ ਮਾਨ ਨੂੰ ਵੀ ਇਹਨੇ ਉਸੇ ਸੰਵਿਧਾਨ ਦੀ ਸਹੁੰ ਚੁੱਕੀ ਆ, ਮਤਲਬ ਇਹ ਆ ਵੀ ਉਸ ਪਾਰਲੀਮੈਂਟ ਦੇ ਵਿੱਚ ਜਾਣ ਦਾ ਰਸਤਾ ਇੱਕੋ ਹੀ ਹੈ ਵੀ ਉੱਥੇ ਸਹੁੰ ਚੁੱਕ ਕੇ ਜਾਣਾ ਪੈਣਾ, ਨਹੀਂ ਤੁਸੀਂ ਪਾਰਲੀਮੈਂਟ 'ਚ ਨਹੀਂ ਜਾ ਸਕਦੇ। ਤਾਂ ਇਹ ਚਾਹੁੰਦੇ ਨੇ ਕਿ ਪਾਰਲੀਮੈਂਟ ਦੇ ਵਿੱਚ ਜਿੱਥੇ 550 ਦੇ ਉੱਤੇ MP ਆ, ਜਾਂ ਉਹਦੀ ਗੱਲ ਜਿਹੜੀ UN ਤੱਕ ਜਾਂਦੀ ਆ, ਉਹ ਸਿੱਖ ਤੋਂ ਵਾਂਝੇ ਕਰ ਦਿੱਤੇ ਜਾਣ। ਜੇ ਕੋਈ ਉਹਦੀ ਗੱਲ ਕਰਦਾ ਉਹਨੂੰ ਪਹਿਲਾਂ ਹੀ ਕਿਹਾ ਜਾਵੇ ਵੀ ਤੂੰ ਤਾਂ ਸਹੁੰ ਚੁੱਕ ਗਿਆ। ਇਹ ਗੱਲ ਅਕਾਲੀ ਵੀ ਕਹਿ ਰਹੇ ਨੇ, ਇਹ ਗੱਲ ਸਾਨੂੰ ਸਮਝਣ ਦੀ ਲੋੜ ਆ। ਇਹ ਸਾਡਾ ਪ੍ਰੋਸੈਸ ਚੱਲਣ ਡਿਆ, ਅਸੀਂ ਉਸ ਕੰਟਰੀ ਦੀ ਮੰਗ ਕਰ ਰਹੇ ਹਾਂ, ਸਮਝੋ ਮੇਰੀ ਗੱਲ। ਅਤੇ ਅਸੀਂ ਆਪਣਾ ਹਰ ਥਾਂ 'ਤੇ ਵਿਰੋਧ ਜਤਾਉਂਦੇ ਹਾਂ। ਜਦੋਂ ਸਾਡੀ ਕੰਟਰੀ ਹੋਂਦ 'ਚ ਆ ਜੂਗੀ ਉਦੋਂ ਬਾਅਦ ਅਸੀਂ ਇਹਨਾਂ ਦਾ ਝੰਡਾ ਚੁੱਕੀਏ, ਅਸੀਂ ਇਹਨਾਂ ਨੂੰ ਸਲੂਟ ਕਰੀਏ, ਅਸੀਂ ਇਹਨਾਂ ਦੇ ਪਾਸਪੋਰਟ ਯੂਜ਼ ਕਰੀਏ। ਅੱਜ ਜੇ ਇਹ ਕਹਿ ਦੇਣਾ ਵੀ ਜਿੰਨੇ ਵੀ ਸਿੱਖ ਖਿਡਾਰੀ ਇੰਟਰਨੈਸ਼ਨਲ ਪੱਧਰ 'ਤੇ ਖੇਡਣ ਜਾਂਦੇ ਨੇ ਵੀ ਅਸੀਂ ਇਹ ਐਫੀਡੇਵਿਟ ਦਿੰਦੇ ਹਾਂ ਵੀ ਉਹਨਾਂ ਨੂੰ ਕੋਈ ਤੰਗ ਨਹੀਂ ਕਰੂਗਾ, ਉਹ ਆਪਣਾ ਝੰਡਾ ਯੂਜ਼ ਕਰ ਸਕਦੇ ਨੇ ਜਿਹੜਾ ਮਰਜ਼ੀ, ਔਰ ਜੇ ਇੱਕ ਵੀ ਬੰਦਾ ਤਿਰੰਗਾ ਲੈ ਕੇ ਚਲੇ ਗਿਆ ਤਾਂ ਮੈਂ ਨੀਵੇਂ ਥਾਂ ਬਹਿ ਜਾਊਂਗਾ। ਮਸਲਾ ਇਹ ਆ ਕਿ ਉਹ ਖਿਡਾਰੀ ਨੇ, ਉਹਨਾਂ ਦੀ ਭਾਵਨਾ ਆ, ਉਹਨਾਂ ਨੂੰ ਇਸੇ ਫਲੈਗ ਤਲੇ ਜਾਣਾ ਪੈਂਦਾ। ਉਹਨਾਂ ਦਾ ਆਪਣਾ ਝੰਡਾ ਅਜੇ ਹੋਂਦ 'ਚ ਨਹੀਂ ਆਇਆ ਕੰਟਰੀ ਦਾ। ਸਾਡੇ ਕੋਲ ਕੇਸਰੀ ਨਿਸ਼ਾਨ ਗੁਰੂ ਦਾ ਬਖਸ਼ਿਆ ਸੀ, ਉਸ ਤੋਂ ਪਾਸੇ ਨਹੀਂ ਹੋ ਸਕਦੇ। ਇਸ ਝੰਡੇ ਦੇ ਉੱਤੇ ਵਿਸ਼ਵਾਸ ਕੀਤਾ, ਇਸ ਝੰਡੇ ਦੇ ਪੈਰੋਕਾਰਾਂ ਦੇ ਉੱਤੇ ਵਿਸ਼ਵਾਸ ਕਰਕੇ ਸਾਡੇ ਬਜ਼ੁਰਗਾਂ ਨੇ ਇਹਨਾਂ ਨਾਲ ਰਹਿਣ ਦਾ ਅਹਿਦ ਕੀਤਾ। ਇਹ ਤਿਰੰਗੇ ਨੇ ਸਾਡੇ ਤੋਂ ਨਫ਼ਰਤ ਕੀਤੀ ਹੈ, ਅਸੀਂ ਤਿਰੰਗੇ ਤੋਂ ਨਫ਼ਰਤ ਨਹੀਂ ਕੀਤੀ, ਤਿਰੰਗੇ ਨੇ ਸਾਡੇ ਤੋਂ ਕੀਤੀ ਹੈ, ਤਾਂ ਅੱਜ ਤਿਰੰਗੇ ਤੋਂ ਅਸੀਂ ਦੂਰ ਹੋਏ ਹਾਂ। ਤਿਰੰਗੇ ਨੇ ਸਾਡੇ ਤੇ ਚੜ੍ਹਾਈ ਕੀਤੀ, ਅਸੀਂ ਤਿਰੰਗੇ ਤੇ ਨਹੀਂ ਚੜ੍ਹਾਈ ਕੀਤੀ। ਤਿਰੰਗੇ ਕਰਕੇ ਬਹੁਤ ਲੋਕਾਂ ਦਾ ਨੁਕਸਾਨ ਹੋਇਆ, ਲੋਕਾਂ ਨੇ ਜਾਨਾਂ ਦਿੱਤੀਆਂ। ਸਭ ਤੋਂ ਵੱਧ ਨੁਕਸਾਨ ਸਿੱਖ ਕੌਮ ਦਾ ਅਤੇ ਸਭ ਤੋਂ ਵੱਧ ਨੁਕਸਾਨ ਪੰਜਾਬੀਆਂ ਦਾ ਹੋਇਆ। ਵੰਡ ਪੰਜਾਬ ਦੀ ਹੋਈ ਆ, ਇੰਡੀਆ ਦੀ ਵੰਡ ਨਹੀਂ ਹੋਈ ਹੈਗੀ, ਭਾਰਤ ਦੀ ਵੰਡ ਨਹੀਂ ਹੋਈ। ਵੰਡ ਹੋਈ ਆ ਬੰਗਲਾਦੇਸ਼ ਦੀ, ਵੰਡ ਹੋਈ ਆ ਪੰਜਾਬੀਆਂ ਦੀ, ਪੰਜਾਬ ਦੀ। ਸੋ ਮੈਂ ਇਹ ਕਹਾਂਗਾ ਵੀ ਇਹ ਟੁੱਚਰਾਂ ਹੁੰਦੀਆਂ ਨੇ, ਇਹ ਝੇਡਾਂ ਹੁੰਦੀਆਂ ਨੇ। ਫਿਰ ਮਾਨ ਸਾਹਿਬ ਨੇ ਕਾਹਦੇ ਲਈ ਸਹੁੰ ਚੁੱਕ ਲਈ ਆ? ਇੱਥੇ ਲੋਕਾਂ ਨੂੰ ਪਤਾ ਸੀ ਨਾ ਵੀ ਮਾਨ ਸਾਹਿਬ ਖਾਲਿਸਤਾਨ ਦੀ ਗੱਲ ਕਰਦੇ ਨੇ, ਫਿਰ ਵੀ ਲੋਕਾਂ ਨੇ ਵੋਟਾਂ ਪਾਈਆਂ ਨੇ ਨਾ। ਅਤੇ ਮਾਨ ਸਾਹਿਬ ਉੱਥੇ ਜਾ ਕੇ ਜੇ ਇੰਡੀਆ ਦੀ ਗੱਲ ਕਰੇਗਾ ਫਿਰ ਅਸੀਂ ਕਹਾਂਗੇ ਵੀ ਗਲਤ ਬੰਦਾ। ਮਾਨ ਸਾਹਿਬ ਆਪਣੇ ਅਧਿਕਾਰਾਂ ਦੀ, ਆਪਣੇ ਕੌਮ ਦੀ MP ਜਿੱਤ ਕੇ ਵੀ ਉਹਨੇ ਕਿਹਾ ਵੀ ਕੇਸਰੀ ਨਿਸ਼ਾਨ ਚਲਾਓ, ਉਹਨਾਂ ਦੇ ਝੰਡੇ ਦੀ ਗੱਲ ਤਾਂ ਨਹੀਂ ਕੀਤੀ। ਫਿਰ ਇਹਨੂੰ ਤੁਸੀਂ ਕੀ ਕਹੋਗੇ? ਮਤਲਬ ਇਹ ਚਾਹੁੰਦੇ ਨੇ ਕਿ ਤੁਹਾਡਾ ਕੋਈ ਵੀ MP ਜਿੱਤੇ ਅਤੇ ਉਹ ਇਹ ਗੱਲ ਕਹਿ ਦੇ ਵੀ ਮੈਂ ਨਹੀਂ ਤੁਹਾਡੀ ਸਹੁੰ ਚੁੱਕਦਾ। ਮੈਂ ਤਾਂ ਸਕਾਟਲੈਂਡ ਜਿਹੜਾ ਆ ਉਹਦੇ ਵੀ ਉੱਥੇ MP ਜਿੱਤਦੇ ਰਹੇ ਅਤੇ ਉਹਦੇ ਉੱਥੇ ਜਾਂਦੇ ਵੀ ਰਹੇ, ਸਹੁੰ ਵੀ ਚੁੱਕਦੇ ਰਹੇ, ਅਤੇ ਉਹਨਾਂ ਨੇ ਵੋਟਾਂ ਵੀ ਪਵਾਈਆਂ ਆਪਣੇ ਦੇਸ਼ ਦੀਆਂ। ਬੇਸ਼ੱਕ ਉਹਨਾਂ ਦੇ ਹੱਕ 'ਚ ਜਿਹੜੀਆਂ ਵੋਟਾਂ ਘੱਟ 45% ਪਈਆਂ, ਅਤੇ ਉਹ ਇੰਗਲੈਂਡ ਦੇ ਨਾਲ ਹੀ ਰਹਿ ਗਿਆ ਸਕਾਟਿਸ਼। ਇਹ ਬੜੀਆਂ ਦੁਨੀਆ ਦੀਆਂ ਉਦਾਹਰਨਾਂ ਨੇ, ਕੋਈ ਇੱਕ ਗੱਲ ਨਹੀਂ, ਲੋਕਾਂ ਨੂੰ ਸਟੱਡੀ ਕਰਨੀ ਚਾਹੀਦੀ। ਮਾਨ ਸਾਹਿਬ ਦੇ ਉੱਪਰ ਹੋਰ ਵੀ ਇਲਜ਼ਾਮ ਲੱਗਦੇ ਨੇ, ਕਹਿੰਦੇ ਕਿ ਜਿਨ੍ਹਾਂ ਨੇ ਦੇਸ਼ ਆਜ਼ਾਦ ਕਰਾਇਆ ਉਹਨਾਂ ਨੂੰ ਉਹ ਅੱਤਵਾਦੀ ਕਹੀ ਜਾਂਦੇ ਨੇ। ਭਗਤ ਸਿੰਘ ਵਾਲਾ ਬਿਆਨ ਪਿੱਛੇ ਤਾਜ਼ਾ ਬਿਆਨ ਆ, ਉਹ ਹਲੇ ਤੱਕ ਠੱਲ ਪਾਉਣ ਦਾ ਨਾਂ ਨਹੀਂ ਲੈ ਰਿਹਾ। ਦੇਖੋ ਮੈਂ ਵੈਸੇ ਪਹਿਲਾਂ ਵੀ ਕਿਸੇ ਚੈਨਲ ਦੇ ਉੱਤੇ ਗੱਲ ਕੀਤੀ ਸੀ ਵੀ ਇਹ ਮੇਰੇ ਕੱਦ ਤੋਂ ਬਿਆਨ ਜਿਹੜਾ ਵੱਡਾ ਆ, ਪਰ ਮੈਂ ਇਸ ਗੱਲ ਦੀ ਉੱਥੇ ਵੀ ਇਹ ਡਿਨਾਈ ਕੀਤਾ ਸੀ ਵੀ ਮੈਂ ਕਿਸੇ ਵੀ ਬੰਦੇ ਨੂੰ ਜਿਹੜਾ ਬਾਗੀ ਹੋ ਕੇ ਕਿਸੇ ਸਟੇਟ ਲਈ ਕਿਸੇ ਝੰਡੇ ਹੇਠ ਲੜਿਆ ਆ, ਚਾਹੇ ਉਹ ਕਿਸੇ ਵੀ ਮੁਲਕ ਦਾ ਹੋਏ ਔਰ ਉਸ ਲੈਵਲ ਦਾ ਬਾਗੀ ਹੋਵੇ, ਇਹ ਨਹੀਂ ਵੀ ਉਹਦੀ ਕੋਈ ਨਿੱਜ ਹੋਵੇ। ਉਹ ਖਾਲਸੇ ਦੇ ਆਦਰਸ਼ਾਂ ਦੇ ਮੁਤਾਬਕ ਉਹ ਜਿਹੜੀਆਂ ਹੱਕੀ ਮੰਗਾਂ ਨੇ, ਉਹ ਜ਼ੁਲਮ ਦੇ ਖਿਲਾਫ ਲੜਿਆ ਹੋਵੇ, ਤਾਂ ਉਹ ਬੰਦੇ ਨੂੰ ਮੈਂ, ਜੇ ਅਸੀਂ ਭਗਤ ਸਿੰਘ ਨੂੰ ਆਪਣਾ ਹੀਰੋ ਨਹੀਂ ਮੰਨਦੇ ਤਾਂ ਮੈਂ ਉਹਨੂੰ ਅੱਤਵਾਦੀ ਵੀ ਨਹੀਂ ਮੰਨਦਾ। ਇਹ ਮੇਰੀ ਨਿੱਜੀ ਗੱਲ ਆ ਕਿ ਮੈਂ ਭਗਤ ਸਿੰਘ ਨੂੰ ਅੱਤਵਾਦੀ ਨਹੀਂ ਮੰਨਦਾ ਹੈਗਾ। ਮਾਨ ਸਾਹਿਬ ਇਹਦਾ ਬਿਹਤਰ ਜਵਾਬ ਦੇ ਦੇਣ, ਉਹ ਪੜ੍ਹੇ ਲਿਖੇ ਨੇ, ਉਹਨਾਂ ਨੂੰ ਹਿਸਟਰੀ ਦਾ ਜ਼ਿਆਦਾ ਮੇਰੇ ਨਾਲੋਂ ਪਤਾ ਆ, ਉਹ ਇਹਦਾ ਜਵਾਬ ਦੇ ਸਕਦੇ ਨੇ ਕਿਉਂਕਿ ਉਹਨਾਂ ਨੇ ਇਹ ਕਿਹਾ ਆ। ਜੇ ਮੈਂ ਇਹ ਗੱਲ ਕਹੂੰਗਾ ਤਾਂ ਮੈਂ ਇਹਦਾ ਜਵਾਬ ਦੇਵਾਂਗਾ। ਜੇ ਅਸੀਂ ਗੱਲ ਕਰਦੇ ਹਾਂ ਪੰਜਾਬ ਦੇ ਹੱਕਾਂ ਲਈ ਤੁਸੀਂ ਲੜਦੇ ਰਹੇ ਹੋ, ਪੰਜਾਬ ਦਾ ਉਹ ਸੰਤਾਪ ਜਿਹੜਾ ਹੱਡੀ ਹੰਡਾਇਆ ਤੇ ਅੱਖੀਂ ਦੇਖਿਆ ਬਾਬਾ ਬਖਸ਼ੀਸ਼ ਸਿੰਘ ਨੇ, ਪਰ ਹੱਕਾਂ ਦੇ ਲਈ ਤੁਸੀਂ ਲੜਦੇ ਰਹੇ ਹੋ ਹਮੇਸ਼ਾ।
ਪੰਜਾਬ ਦੇ ਪਾਣੀਆਂ ਦੀ ਗੱਲ ਕਰ ਲਈਏ ਜਾਂ ਪੰਜਾਬ ਦੇ ਪੰਜਾਬੀ ਬੋਲਦੇ ਇਲਾਕਿਆਂ ਦੀ ਗੱਲ ਕਰ ਲਈਏ ਜਾਂ ਚੰਡੀਗੜ੍ਹ ਦੀ ਗੱਲ ਕਰ ਲਈਏ, ਕਿਤੇ ਨਾ ਕਿਤੇ ਜਾ ਕੇ ਉਹ ਆਵਾਜ਼ ਬੁਲੰਦ ਤਾਂ ਹੁੰਦੀ ਹੈ ਪਰ ਫੇਰ ਕਿਤੇ ਦਬ ਕੇ ਰਹਿ ਜਾਂਦੀ ਹੈ। ਇਹਦਾ ਕੀ ਕਾਰਨ ਆ? ਨਹੀਂ, ਉਦੋਂ ਤਾਂ ਹੁਣ ਅੱਗੇ ਲੰਘ ਗਏ ਸੀ। ਇਹ ਮੰਗਾਂ ਤਾਂ ਓਨਾ ਚਿਰ ਸਨ ਜਿੰਨਾ ਚਿਰ ਮੋਰਚੇ ਚੱਲਦੇ ਨੇ। ਜਦੋਂ ਦਰਬਾਰ ਸਾਹਿਬ ਤੇ ਹਮਲਾ ਹੋ ਗਿਆ, ਜਦੋਂ ਸੰਤਾਂ ਨੇ ਗੱਲ ਕਹੀ ਕਿ ਜੇ ਫੌਜ ਚੜ੍ਹ ਕੇ ਆਈ ਦਰਬਾਰ ਸਾਹਿਬ ਤੇ ਹਮਲਾ ਹੁੰਦਾ ਹੈ ਤੇ ਖਾਲਿਸਤਾਨ ਦੀ ਨੀਂਹ ਰੱਖੀ ਜਾਊਗੀ, ਸਾਡੇ ਵੱਖਰੇ ਦੀ ਨੀਂਹ ਰੱਖੀ ਗਈ ਆ। ਹੁਣ ਇਦੋਂ ਅਸੀਂ ਅੱਗੇ ਚਲੇ ਗਏ ਹਾਂ। ਫਿਰ ਵੀ ਅਸੀਂ ਆਪਣੀਆਂ ਜਿਹੜੀਆਂ ਸਾਡੀ ਕੌਮ ਦੀਆਂ ਮੰਗਾਂ ਨੇ, ਸਾਡੇ ਕੌਮ ਦੇ ਜਿਹੜੇ ਹੱਕ ਨੇ, ਉਹਦੇ ਲਈ ਅਸੀਂ ਜਦੋਜਹਿਦ ਕਰ ਰਹੇ ਹਾਂ ਵੱਖ-ਵੱਖ ਤਰੀਕਿਆਂ ਨਾਲ। ਅੱਗੇ ਲੰਘ ਗਏ ਪਰ ਪਾਣੀ ਆ ਜਿਹੜਾ ਪਾਣੀ ਤਾਂ ਜਿਉਂ ਦੀ ਤਿਉਂ ਹੀ ਜਾ ਰਿਹਾ ਦੂਜੇ ਸੂਬਿਆਂ ਨੂੰ, ਦੂਜੀਆਂ ਸਟੇਟਾਂ ਨੂੰ। ਜੇਕਰ ਅਸੀਂ ਗੱਲ ਕਰਦੇ ਹਾਂ ਜਿਹੜੇ ਧਰਮ ਯੁੱਧ ਮੋਰਚੇ ਨੂੰ ਲੈ ਕੇ ਜਿਹੜੇ ਪਾਣੀਆਂ ਦੇ ਮੁੱਦੇ ਚੱਲੇ ਸੀ, ਪਾਣੀ ਤਾਂ ਜਿਉਂ ਦੀ ਤਿਉਂ ਜਾ ਰਿਹਾ ਪਿਛਲੇ 70 ਸਾਲਾਂ ਤੋਂ 75 ਸਾਲਾਂ ਤੋਂ। ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ। ਅਸੀਂ ਉਹਦੇ ਲਈ ਜਦੋਜਹਿਦ ਕਰ ਰਹੇ ਹਾਂ। ਅਸੀਂ ਪਾਣੀ ਵਾਲੇ ਮੋਰਚੇ ਤੋਂ ਪਿੱਛੇ ਥੋੜ੍ਹਾ ਹਟੇ ਹਾਂ। ਮੇਰਾ ਮਤਲਬ ਇਹ ਆ ਵੀ ਪਹਿਲਾਂ ਕੱਲੀ ਪਾਣੀਆਂ ਦੀ ਗੱਲ ਸੀ, ਇਹਨਾਂ ਤੋਂ ਹੱਕ ਲੈਣ ਦੀ ਗੱਲ ਸੀ। ਉਦੋਂ ਬਾਅਦ ਤਾਂ ਵੱਖਰੇ ਦੇਸ਼ ਦੀ ਗੱਲ ਚੱਲ ਗਈ ਨਾ। ਮੇਰੀ ਗੱਲ ਸਮਝੋ, ਇਹ ਨਹੀਂ ਵੀ ਅਸੀਂ ਪਾਣੀ ਵਾਲੇ ਮੋਰਚੇ ਤੋਂ ਪਿੱਛੇ ਹਾਂ, ਪਰ ਗੱਲ ਇਦੋਂ ਅੱਗੇ ਲੰਘ ਗਈ ਵੀ ਅਸੀਂ ਜਿਹੜਾ ਆ ਸਾਡਾ ਹੁਣ ਅਸੀਂ ਜਦੋਜਹਿਦ ਕਰ ਰਹੇ ਹਾਂ। ਮਾਨ ਸਾਹਿਬ ਕਹਿੰਦੇ ਨੇ ਵੀ ਅਸੀਂ ਸ਼ਾਂਤਮਈ ਤਰੀਕੇ ਦੇ ਨਾਲ ਉਹਦੀ ਗੱਲ ਕਰ ਰਹੇ ਹਾਂ। ਅਸੀਂ ਉਹਨਾਂ ਦੇ ਸਪੋਰਟਰ ਹਾਂ ਕਿ ਸਾਡਾ ਆਪਣਾ ਰਾਜ ਸੀ, ਅਸੀਂ ਆਪਣੇ ਰਾਜ ਦੀ ਮੰਗ ਕਰਦੇ ਹਾਂ। ਸਾਨੂੰ ਵੱਖਰਾ ਰਾਜ ਚਾਹੀਦਾ ਇਸ ਕਰਕੇ ਆ ਕਿ ਇਹਨਾਂ ਨੇ ਸਾਡੇ ਨਾਲ ਇਨਸਾਫ ਨਹੀਂ ਕੀਤਾ। ਇਹਨਾਂ ਨੇ ਸਾਨੂੰ ਇਸ ਗੱਲ ਨਾਲ ਧੱਕਿਆ ਆ ਕਿ ਅਸੀਂ ਵੱਖ ਹੋਈਏ। ਅੱਜ ਵੀ ਕੱਲ ਪਰਸੋਂ ਦੀ ਗੱਲ ਹੈ, ਜੋਗਰਾਜ ਕਹਿਣ ਡਏ ਵੀ ਜੇ ਮੈਂ ਪ੍ਰਧਾਨ ਮੰਤਰੀ ਹੁੰਦਾ ਤੇ ਮੈਂ ਸਰਦਾਰ ਮਾਨ ਨੂੰ ਕਾਲੇ ਪਾਣੀ ਭੇਜ ਦਿੰਦਾ। ਦੇਖੋ ਤੁਸੀਂ ਕਿੱਡੀ ਗੱਲ ਆ। ਉਹ ਬਹੁਤ ਵੱਡਾ ਮਾਣ ਕਰਦਾ ਹੈ ਵੀ ਮੈਂ ਭਾਰਤ ਮਾਂ ਦਾ ਪੁਜਾਰੀ, ਮੈਂ ਇੰਡੀਅਨ, ਮੈਂ ਮੈਨੂੰ ਲੱਗਦਾ ਵੀ ਉਹਨਾਂ ਦੇ ਪਰਿਵਾਰ ਚੋਂ ਕਿਸੇ ਵੀ ਧੀ ਭੈਣ ਦੀ ਦਿੱਲੀ ਦੇ ਵਿੱਚ ਤਿਰੰਗੇ ਦੀ ਛਾਂ ਹੇਠ ਕੁਝ ਹੋਇਆ ਨਹੀਂ ਹੋਊਗਾ ਜਿਹੜਾ ਉਹਨਾਂ ਨੂੰ ਯਾਦ ਨਹੀਂ ਹੈਗਾ ਕਿ ਸਾਡੀ ਕੌਮ ਨਾਲ ਦਿੱਲੀ ਦੀਆਂ ਸੜਕਾਂ ਤੇ ਕੀ ਹੋਇਆ। ਜਿਹੜਾ ਉਹ ਕਹਿੰਦਾ ਕਿ ਮੈਂ ਸਪੁੱਤਰ ਸ਼ਹੀਦ ਬਾਬਾ ਦੀਪ ਸਿੰਘ, ਤੇ ਮੈਂ ਉਹਨੂੰ ਪੁੱਛਣਾ ਚਾਹੁੰਦਾ ਕਿ ਤੇਰੇ ਪਿਓ ਜਿਹਨੂੰ ਮੰਨਣਾ ਬਾਬਾ ਦੀਪ ਸਿੰਘ ਸ਼ਹੀਦ, ਉਸ ਦੀ ਜਿੱਥੇ ਜਗ੍ਹਾ ਆ ਉੱਥੇ ਟੈਂਕ ਖੁੱਭ ਕੇ ਤੇ ਅਕਾਲ ਤਖਤ ਸਾਹਿਬ ਦੇ ਉੱਤੇ ਜਿਹੜੇ ਗੋਲੇ ਦਾਗਦਾ ਰਿਹਾ, ਉਹ ਗੱਲ ਕਿਉਂ ਭੁੱਲ ਜਾਂਦੇ ਨੇ? ਉਹ ਤਿਰੰਗੇ ਲਾ ਕੇ ਉਹਨਾਂ ਅਕਾਲ ਤਖਤ ਸਾਹਿਬ ਦੇ ਉੱਤੇ ਵੀ ਤਿਰੰਗਾ ਲਾਇਆ ਸੀ। ਇਹ ਤੁਸੀਂ ਵੇਖੋ, ਇਹ ਗੱਲਾਂ ਛੋਟੀਆਂ ਨਹੀਂ ਹੈਗੀਆਂ ਤੇ ਬੜਾ ਪਿਛੋਕੜ ਆ, ਤਾਂ ਅਸੀਂ ਕਹਿੰਦੇ ਅਸੀਂ ਤਿਰੰਗਾ ਨਹੀਂ ਲਾਉਣਾ ਹੈਗਾ। ਜੋਗਰਾਜ ਸਿੰਘ ਤਾਂ ਆਪ ਕਹਿੰਦਾ ਮੈਂ ਸਿੱਖ ਹਾਂ, ਮੈਂ ਬੰਦੀ ਸਿੰਘਾਂ ਦੀ ਗੱਲ ਕਰਦਾ। ਜੋਗਰਾਜ ਸਿੰਘ ਤਾਂ ਉਦੋਂ ਗਏ ਨੇ ਬੰਦੀ ਸਿੰਘਾਂ ਵਾਲੇ ਮੋਰਚੇ ਦੇ ਵਿੱਚ ਵੀ। ਇਹ ਉਹ ਜਾਣਾ ਜਾਂ ਨਾ ਜਾਣਾ ਗੱਲ ਤੇ ਸਟੈਂਡ ਦੀ ਆ। ਹੁਣ ਲਾਉਣ ਫਿਰ ਕੇਸਰੀ ਨਿਸ਼ਾਨ ਕਿਉਂ ਨਹੀਂ ਲਾਉਂਦੇ? ਬਾਬਾ ਦੀਪ ਸਿੰਘ ਕਹਿੰਦਾ ਵੀ ਤਿਰੰਗਾ ਲਾਓ, ਵੀ ਜਿਹੜੇ ਟੈਂਕਾਂ ਨਾਲ ਚੜ੍ਹ ਕੇ ਆਏ ਸੀ ਉਹਨਾਂ ਦਾ ਨਿਸ਼ਾਨ ਲਾਓ। ਜੇ ਤਿਰੰਗੇ ਦਾ ਇਨਸਾਫ ਲੈ ਕੇ ਦਿੰਦੇ ਨੇ, ਕਰਾਉਣ ਬੰਦੀ ਸਿੰਘ ਰਿਹਾ ਕਰਾ ਲੈਣ ਜਾ ਕੇ ਗੱਲ। ਇਸ ਤਿਰੰਗੇ ਵਾਲਿਆਂ ਨਾਲ ਗੱਲ ਕਰਨ ਜਾ ਕੇ, ਇਹ ਤਿਰੰਗੇ ਵਾਲਿਆਂ ਨਾਲ ਗੱਲ ਕਰਨਾ, ਫਿਰ ਇਹਨਾਂ ਦੇ ਜਿਹੜੇ ਚਹੇਤੇ ਚੈਨਲ ਵਾਲੇ ਲਿਖ ਦੇਣਗੇ ਕਿ ਬੰਦੀ ਸਿੰਘਾਂ ਦੀ ਰਿਹਾਈ ਹੋਣੀ ਚਾਹੀਦੀ ਹੈ ਜਿਨ੍ਹਾਂ ਦੀ ਸਜ਼ਾ ਪੂਰੀ ਹੋ ਗਈ ਹੈ। ਲੱਖ ਦੀ ਲਾਹਨਤ ਆ ਤੁਹਾਡੇ ਉੱਤੇ। ਇਹ ਇੱਕ ਸਵਾਲ ਬਣਦਾ, ਰਿਹਾਈ ਹੋਣੀ ਹੀ ਚਾਹੀਦੀ ਹੈ, ਪੁੱਛ ਕੀ ਰਹੇ ਹੋ? ਸੋ ਇਹ ਲੋਕ ਜਿਹੜੇ ਨੇ ਇਹ ਜਾਣ ਬੁੱਝ ਕੇ ਕਿਸੇ ਗੱਲ ਨੂੰ ਕਨਵਰਟ, ਤੇ ਇਹਨਾਂ ਨੂੰ ਇਹ ਚੀਜ਼ ਦਾ ਚਾਅ ਆ ਵੀ ਅਸੀਂ ਬਸ ਕਿਸੇ ਨੂੰ ਟਾਰਗੇਟ ਕਰਨਾ ਆ, ਤੇ ਅਸੀਂ ਕਿੰਨੀ ਕੁ ਚਾਪਲੂਸੀ ਕਰ ਸਕਦੇ ਹਾਂ, ਜਿੰਨੀ ਮਰਜ਼ੀ ਕਰ ਲਓ। ਜਿੱਦਣ ਵੱਢਣ ਆਏ ਨਾ ਤੁਹਾਨੂੰ, ਉਦੋਂ ਸਿੱਖਾਂ 'ਚ ਅੰਡਰਲਾਈਨ ਕਰਕੇ ਤੁਹਾਨੂੰ ਵੱਢਣਗੇ। ਮਤ ਸੋਚੋ ਕਿ ਤੁਸੀਂ ਬਚ ਜਾਓਗੇ, ਜਿੰਨਾ ਮਰਜ਼ੀ ਥੱਲੇ ਲੰਮੇ ਪੈ ਜਾਓ। ਦਿੱਲੀ ਵਾਲਿਆਂ ਨੇ ਸਵਾਦ ਪਹਿਲਾਂ ਵੇਖਿਆ ਆ ਉੱਥੇ ਕਰਨਲਾਂ ਜਰਨਲਾਂ ਨੂੰ। ਈਵਨ ਜਿਹੜਾ ਰਾਸ਼ਟਰਪਤੀ ਜਿਹਨੇ ਸਾਈਨ ਕੀਤੇ ਸੀ ਦਰਬਾਰ ਸਾਹਿਬ ਦੇ ਹਮਲਾ ਨੂੰ, ਉਹਦੀ ਗੱਡੀ ਨੂੰ ਵੀ ਵੱਟੇ ਮਾਰੇ ਉਹਨਾਂ ਨੇ ਫੜ ਕੇ। ਠੀਕ ਹੈ ਜੀ। ਸੋ ਇੱਥੇ ਉਹਨਾਂ ਨੇ ਤੁਹਾਨੂੰ ਜਦੋਂ ਸਪੁੱਤਰ ਬਾਬਾ ਦੀਪ ਸਿੰਘ, ਤੁਹਾਨੂੰ ਇਹਦੇ 'ਚ ਅੰਡਰਲਾਈਨ ਕਰਕੇ ਮਾਰਨਗੇ। ਜਿੱਦਣ ਉਹਨਾਂ ਨੇ ਮਾਰਿਆ ਤੁਹਾਨੂੰ ਵੱਖ ਨਹੀਂ ਕਰਦੇ, ਜਿੰਨਾ ਮਰਜ਼ੀ ਥੱਲੇ ਲੰਮੇ ਪੈ ਜਾਓ। ਤਾਂ ਅਸੀਂ ਬਹੁਤ ਧੰਨਵਾਦ ਕਰਾਂਗੇ। ਤਾਂ ਸਾਡੇ ਨਾਲ ਇਸ ਵਕਤ ਬਾਬਾ ਬਖਸ਼ੀਸ਼ ਸਿੰਘ ਮੌਜੂਦ ਸਨ, ਤਾਂ ਇਹਨਾਂ ਦੇ ਨਾਲ ਅਸੀਂ ਗੱਲਬਾਤ ਕਰੀ ਆ। ਜਿਹੜਾ ਮੁੱਦਾ ਚੱਲ ਰਿਹਾ, ਜਿਹੜੇ ਮੁੱਦੇ ਨੂੰ ਲੈ ਕੇ ਅਸੀਂ ਗੱਲਬਾਤ ਕਰ ਰਹੇ ਹਾਂ, ਤਾਂ ਇੱਕ ਵਾਰ ਫੇਰ ਦੱਸ ਦਈਏ ਕਿ ਅਸੀਂ ਬਹਿਮਲ ਕਲਾਂ ਬੈਠੇ ਹਾਂ, ਜਿੱਥੇ ਪਿਛਲੇ 7 ਸਾਲਾਂ ਤੋਂ ਇਨਸਾਫ ਨਹੀਂ ਮਿਲਿਆ ਤੇ ਗੋਲੀ ਚੱਲੀ ਤਾਬੜ ਤੋੜ ਤੇ 2 ਸਿੱਖ ਸ਼ਹੀਦ ਕਰ ਦਿੱਤੇ ਗਏ। ਤਾਂ ਦੇਖਣਾ ਇਹ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਰੰਗ ਲਿਆਂਦਾ ਜਾਂਦਾ, ਕੌਣ ਕਿਹਦੇ ਵੱਲ ਖੜਦਾ। ਤਾਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। 2015 ਦੇ ਵਿੱਚ ਗੋਲੀਆਂ ਚਲਾਈਆਂ ਗਈਆਂ ਸੀ, 2 ਸਿੱਖ ਸੀ ਜਿਹੜੇ ਉਹ ਸ਼ਹੀਦ ਕਰ ਦਿੱਤੇ ਗਏ ਸੀ। ਤੁਸੀਂ ਕੀ ਮੰਨਦੇ? ਮੈਂ ਤਾਂ ਤੁਹਾਨੂੰ ਉਹੀ ਗੱਲ ਕਹੀ ਆ ਕਿ ਵੀ ਕੁਝ ਫਰਕ ਹੀ ਨਹੀਂ ਪਿਆ। ਹੁਣ ਜੇ ਤੁਸੀਂ ਦੱਸਦੇ ਹੋ, ਲੋਕ ਕਹਿੰਦੇ ਨੇ ਵੀ ਜਿਹੜਾ ਉਹ ਦੌਰ ਸੀ ਉਹ ਬੜਾ ਖਤਰਨਾਕ ਸੀ, ਤਾਂ ਇੱਕ ਉਸ ਦੌਰ ਨੂੰ ਤੁਸੀਂ ਕਿਵੇਂ ਲਾਓਗੇ ਜਿਸ ਦੌਰ ਦੇ ਵਿੱਚ ਸਿੱਖ ਦੇ ਹੱਥ 'ਚ ਹਥਿਆਰ ਨਹੀਂ ਹੈਗਾ, ਮਾਲਾ ਆ, ਉਹ ਨਾਮ ਜਪ ਰਿਹਾ, ਫਿਰ ਵੀ ਹਕੂਮਤ ਉੱਤੇ ਗੋਲੀ ਚਲਾ ਰਹੀ ਹੈ, ਤਾਂ ਤੁਸੀਂ ਇਸ ਦੌਰ ਨੂੰ ਉਹਦੇ ਨਾਲੋਂ ਭਿਆਨਕ ਨਹੀਂ ਸਮਝੋਗੇ? ਜਿਹੜੇ ਇਸ ਰਾਸ਼ਟਰਵਾਦ ਦੇ ਪੁਜਾਰੀ ਨੇ, ਜਿਹੜੇ ਉਸ ਤਿਰੰਗੇ ਦੇ ਪੁਜਾਰੀ ਨੇ, ਉਹ ਵੀ ਤਾਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਨੇ। ਜਦ ਦੀਪ ਸਿੱਧੂ ਨਿਸ਼ਾਨ ਸਾਹਿਬ ਦੀ ਗੱਲ ਆਉਂਦੀ ਹੈ, ਝੰਡੇ ਦੀ, ਕੇਸਰੀ ਝੰਡੇ ਦੀ, ਉਹ ਚੜ੍ਹਦਾ ਆ ਲਾਲ ਕਿਲੇ ਦੇ ਉੱਤੇ, ਤਾਂ ਤੁਸੀਂ ਉੱਥੇ ਮੌਜੂਦ ਸੀਗੇ ਉਹਦੇ ਵਿੱਚ। ਹੁਣ ਨੌਜਵਾਨ ਯਾਦ ਰੱਖਦੇ ਨੇ ਕਿ ਜਦ ਦੀਪ ਸਿੱਧੂ ਨੇ
ਝੰਡੇ ਦੀ ਗੱਲ ਕੀਤੀ ਜਾਂ ਸਾਥੀਆਂ ਦੇ ਨਾਲ ਉੱਥੇ ਗਿਆ ਜਾਂ ਝੰਡਾ ਉੱਥੇ ਸਿੰਘਾਂ ਨੇ ਝੁਲਾਇਆ, ਤਾਂ ਉਦੋਂ ਕਿਹੜੇ ਬੰਦੇ ਹੱਕ 'ਚ ਖੜੇ ਤੇ ਕਿਹਦੇ ਉਹਦੇ ਉਲਟ ਖੜੇ। ਹੁਣ ਇਸ ਕੇਸਰੀ ਨਿਸ਼ਾਨ ਨੇ ਵੀ ਬਹੁਤ ਕੁਝ ਨੰਗਾ ਕਰ ਦੇਣਾ ਹੈ। ਇਹ ਸਾਨੂੰ ਬੜੀ ਮਹਾਰਾਜ ਦੀ ਕਿਰਪਾ ਹੋਈ ਆ ਕਿ ਬਹੁਤ ਲੋਕ ਇੱਥੇ ਨੰਗੇ ਹੋਣਗੇ। ਕਿੰਨੇ ਇਹਨਾਂ ਦੇ ਜਿਹੜੇ ਸਿੱਖ ਲੀਡਰ ਨੇ ਉਹ ਸਾਰੇ ਹੀ ਇਸ ਨਿਸ਼ਾਨ ਸਾਹਿਬ ਤੋਂ ਪਾਸਾ ਵੱਟ ਗਏ ਨੇ। ਕਿਸੇ ਨੇ ਇਹ ਨਹੀਂ ਕਿਹਾ। ਔਰ ਸੁਣ ਲਓ, ਨਾਨਕਸਰ ਸੰਪਰਦਾਇ, ਰਾੜਾ ਸਾਹਿਬ ਸੰਪਰਦਾਇ, ਨਿਹੰਗ ਸਿੰਘ ਜਥੇਬੰਦੀਆਂ ਕੋਲ ਜਿੰਨੇ ਦਲ ਨੇ, ਤੁਸੀਂ ਮੈਨੂੰ ਲੱਗਦਾ ਵੀ ਬਾਬਾ ਰਾਜਾ ਰਾਜ ਸਿੰਘ ਤੇ ਬਾਬੇ ਕੁਲਵਿੰਦਰ ਸਿੰਘ ਤੋਂ ਤੇ ਬਾਬੇ ਅਮਨ ਤੋਂ ਬਿਨਾ ਕਿਸੇ ਦੀ ਸ਼ਾਇਦ ਆਵਾਜ਼ ਵੀ ਨਹੀਂ ਨਿਕਲੀ ਹੋਣੀ ਇਹਨਾਂ ਝੰਡਿਆਂ ਪ੍ਰਤੀ। ਇਹਨਾਂ ਨਾਲੋਂ ਤਾਂ ਸਰਸੇ ਵਾਲਾ 1000 ਦਰਜਾ ਚੰਗਾ ਨਹੀਂ। ਬਲਾਤਕਾਰ ਦੇ ਕੇਸ ਦੇ ਵਿੱਚੋਂ ਸਜ਼ਾ ਭੁਗਤ ਰਿਹਾ ਆ ਤੇ ਉਹਨੇ ਆਪਣੇ ਪੈਰੋਕਾਰਾਂ ਨੂੰ ਅਪੀਲ ਕੀਤੀ ਹੈ ਕਿ ਤੁਸੀਂ ਤਿਰੰਗਾ ਲਾਓ। ਸਾਡੇ ਵਾਲਿਆਂ ਨੂੰ ਕਿਹੜੀ ਸੁਸਰੀ ਪਈ ਹੈ, ਸਾਡੇ ਵਾਲਿਆਂ ਨੂੰ ਕਿਹੜੀ ਮੌਤ ਪਈ ਹੈ ਵੀ ਇਹ ਆਪਣੀ ਕੌਮ ਨੂੰ ਅਪੀਲ ਨਹੀਂ ਕਰ ਸਕਦੇ। ਇਹਨਾਂ ਦੇ ਵੀ 2-2 ਹਜ਼ਾਰ 50-50 ਲੱਖ ਪੈਰੋਕਾਰ ਹੈਗੇ ਨੇ। ਮਾਨ ਸਾਹਿਬ ਆਪਣੇ ਅਧਿਕਾਰਾਂ ਦੀ, ਆਪਣੇ ਕੌਮ ਦੀ, MP ਜਿੱਤ ਕੇ ਵੀ ਉਹਨੇ ਕਿਹਾ ਵੀ ਕੇਸਰੀ ਨਿਸ਼ਾਨ ਚਲਾਓ, ਉਹਨਾਂ ਦੇ ਝੰਡੇ ਦੀ ਗੱਲ ਤਾਂ ਨਹੀਂ ਕੀਤੀ। ਸੋ ਇਹ ਬੜਾ ਜ਼ਰੂਰੀ ਹੈ ਕਿ 14 ਤੇ 15 ਤਰੀਕ ਅਗਸਤ ਦੀ ਨੂੰ ਆਪਾਂ ਸਾਰਿਆਂ ਨੇ ਆਪਣੇ ਨਿਸ਼ਾਨ ਸਾਹਿਬ ਆਪਣੇ ਘਰਾਂ ਦੇ ਉੱਤੇ ਚਲਾਉਣੇ ਨੇ। ਪੰਜਾਬ ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ। ਤਾਂ ਅੱਜ ਅਸੀਂ ਇੱਕ ਵਾਰ ਫੇਰ ਤੁਹਾਨੂੰ ਉਸ ਦੌਰ ਦੀ ਯਾਦ ਕਰਵਾ ਦਿੰਦੇ ਹਾਂ ਜਿਸ ਦੌਰ ਦੇ ਵਿੱਚ ਪੰਜਾਬ ਨੇ ਸਮੇਂ-ਸਮੇਂ ਤੇ ਸੰਤਾਪ ਹੰਢਾਇਆ ਤੇ ਪੰਜਾਬ ਦਾ ਉਹ ਸੰਤਾਪ ਹਮੇਸ਼ਾ ਇੱਕ ਅੱਲੇ ਜ਼ਖਮ ਦੀ ਵਾਂਗ ਅੱਲਾ ਹੀ ਰਿਹਾ। ਤਾਂ ਸਾਡੇ ਨਾਲ ਅੱਜ ਬਾਬਾ ਬਖਸ਼ੀਸ਼ ਮੌਜੂਦ ਨੇ, ਤਾਂ ਅਸੀਂ ਗੱਲਬਾਤ ਕਰਦੇ ਹਾਂ ਪੰਜਾਬ ਦੇ ਉਸ ਦਹਾਕੇ ਦੀ ਜਿਸ ਦਹਾਕੇ ਦੇ ਵਿੱਚ ਪੰਜਾਬ ਦੇ ਪੁੱਤਾਂ ਦੀਆਂ ਜੰਜਾਂ ਉਡੀਕਦੀਆਂ ਰਹੀਆਂ ਮਾਵਾਂ ਤੇ ਘਰਾਂ ਤੋਂ ਗਏ ਪੁੱਤ ਵਾਪਸ ਨਹੀਂ ਪਰਤੇ। ਤਾਂ ਅਸੀਂ ਗੱਲਬਾਤ ਕਰਾਂਗੇ। ਬਾਬਾ ਜੀ ਬਹੁਤ ਬਹੁਤ ਸਵਾਗਤ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕੀ ਫਤਿਹ ਜੀ। ਜੇਕਰ ਅਸੀਂ ਗੱਲ ਕਰਦੇ ਹਾਂ ਪੰਜਾਬ ਦੇ ਉਸ ਦੌਰ ਦੀ, ਪੰਜਾਬ ਦੇ ਉਸ ਦਹਾਕੇ ਦੀ, ਫਿਰ ਅੱਜ ਇੱਕ ਕਿਸੇ ਨਾ ਕਿਤੇ ਜਾ ਕੇ ਫਿਰ ਉਸ ਦੌਰ ਵੱਲ ਧੱਕਣ ਦੀਆਂ ਕੋਸ਼ਿਸ਼ਾਂ ਪੰਜਾਬ ਨੂੰ ਹੋ ਰਹੀਆਂ ਨੇ, ਤੁਸੀਂ ਕੀ ਮੰਨਦੇ ਹੋ? ਬਿਲਕੁਲ ਜੀ, ਮੈਂ ਤਾਂ ਕਹਿੰਦਾ ਵੀ ਪੰਜਾਬ ਉਸ ਦੌਰ ਦੇ ਵਿੱਚੋਂ ਨਿਕਲਿਆ ਹੀ ਨਹੀਂ ਕਦੀ। ਕਿ ਤੁਸੀਂ ਦੇਖੋ ਕਿ ਜਾਂ ਜਦੋਂ ਹਕੂਮਤ ਧੱਕਾ ਕਰਨੋਂ ਹਟ ਜੇ ਜਾਂ ਬੇਇਨਸਾਫੀ ਕਰਨੋਂ ਹਟ ਜੇ, ਉਦੋਂ ਆਪਾਂ ਮੰਨਣੇ ਵੀ ਪੰਜਾਬ ਉਸ ਦੌਰ 'ਚੋਂ ਨਿਕਲਿਆ। ਸਟੇਟ ਉਸ ਦੌਰ 'ਚੋਂ ਆਪਣੇ ਪ੍ਰੈਸ਼ਰ ਨਾਲ ਆਸੇ-ਪਾਸੇ ਹੋ ਸਕਦੀ ਹੈ, ਪਰ ਸਿੱਖਾਂ ਨਾਲ ਕਹਾਣੀ ਜਿਹੜੀ ਉਹ ਜਿਉਂਦੀ ਤੋਂ ਹੀ ਆ। ਜੇ ਕੋਈ ਵੀ ਇੱਦਾਂ ਦੀ ਗੱਲ ਹੁੰਦੀ ਆ, ਫੇਕ ਇਨਕਾਊਂਟਰ ਵੀ ਉਵੇਂ ਹੀ ਚੱਲ ਰਹੇ ਨੇ, ਕੇਸ ਵੀ ਉਵੇਂ ਹੀ ਹੋ ਰਹੇ ਨੇ, ਸਿੱਖਾਂ ਨੂੰ ਜਲੀਲ ਵੀ ਉਵੇਂ ਕੀਤਾ ਜਾ ਰਿਹਾ, ਸਿੱਖਾਂ ਨਾਲ ਧੱਕੇ ਵੀ ਉਵੇਂ ਹੋ ਰਹੇ ਨੇ, ਚਾਹੇ ਉਹ ਪਾਣੀ ਤੋਂ ਲੈ ਕੇ ਗੁਰਬਾਣੀ ਤੱਕ ਸਾਰਾ ਕੁਝ ਸਾਡੇ ਨਾਲ ਉਵੇਂ ਹੀ ਹੋ ਰਿਹਾ। ਮੈਨੂੰ ਕਿਸੇ ਗੱਲ 'ਚ ਵੀ ਜਿਹੜਾ ਉਹ ਬਦਲਾਅ ਨਹੀਂ ਬਦਲਾ। ਇੱਕ ਜ਼ਰੂਰ ਹੋ ਸਕਦਾ ਆ ਕਿ ਸੰਘਰਸ਼ ਦੇ ਪੈਂਤੜੇ ਬਦਲਦੇ ਰਹੇ ਨੇ ਵਾਰ-ਵਾਰ। ਕਿਤੇ ਹਥਿਆਰਬੰਦ ਸੰਘਰਸ਼ ਚੱਲਦਾ, ਕਿਤੇ ਫਿਰ ਕੋਈ ਕੜੋਤ ਆ ਜਾਂਦੀ ਹੈ, ਫਿਰ ਕਰਵਟ ਲੈਂਦਾ ਹੈ ਸੰਘਰਸ਼। ਪਰ ਮੈਨੂੰ ਨਹੀਂ ਕੋਈ ਵੀ ਇੱਦਾਂ ਦਾ ਫਰਕ ਲੱਗਦਾ। ਸਰਕਾਰਾਂ ਉਸ ਤੋਂ ਵੱਧ ਅੱਗੇ ਬਦਨੀਤ ਹੋ ਰਹੀਆਂ ਨੇ। ਜਦੋਂ ਤੁਹਾਨੂੰ ਫਿਜ਼ੀਕਲੀ ਸਰੀਰਕ ਤੌਰ 'ਤੇ ਕੋਈ ਗੋਲੀਆਂ ਮਾਰਦਾ ਹੈ ਤੇ ਉਦੋਂ ਤੁਹਾਡਾ ਇੱਕ ਬੰਦਾ ਮਾਰਿਆ ਜਾਂਦਾ ਹੈ। ਜਦੋਂ ਤੁਹਾਡੇ ਪੂਰੀ ਜੜ੍ਹ ਨੂੰ ਹੱਥ ਪਾਇਆ ਜਾਂਦਾ ਤਾਂ ਉਹ ਟੋਟਲ ਕੌਮ ਦੇ ਉੱਤੇ ਉਹਦਾ ਅਸਰ ਪੈਂਦਾ। ਜਿਵੇਂ ਤੁਸੀਂ ਸਿਧਾਂਤ ਦੀ ਗੱਲ ਕਰ ਲਓ, ਤੁਸੀਂ ਪੰਜਾਬੀ ਦੀ ਗੱਲ ਕਰ ਲਓ, ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੀ ਗੱਲ ਕਰ ਲਓ, ਜਾਂ ਸਾਡੀਆਂ ਜਿਹੜੀ ਸੱਭਿਆਚਾਰ ਆ ਉਹਦੀ ਗੱਲ ਕਰ ਲਓ, ਜਾਂ ਸਾਡੀਆਂ ਜਿੰਨੇ ਵੀ ਅਦਾਰੇ ਨੇ ਉਹਨਾਂ ਦੀ ਗੱਲ ਕਰ ਲਓ, ਇੰਸਟੀਟਿਊਸ਼ਨ ਨੇ ਜਿੰਨੇ ਵੀ, ਉਹਨਾਂ ਦੀ ਗੱਲ ਕਰ ਲਓ। ਸਾਰਿਆਂ ਦੇ ਵਿੱਚ ਕਿਤੇ ਨਾ ਕਿਤੇ ਵੜ ਕੇ ਉਹਨਾਂ ਨੇ ਸਾਡੀਆਂ ਜੜ੍ਹਾਂ ਨੂੰ ਜਿਹੜਾ ਆ ਵੱਢਣ ਦੀ ਕੋਸ਼ਿਸ਼ ਕਰ ਰਹੇ ਨੇ। ਫਿਜ਼ੀਕਲ ਨੁਕਸਾਨ ਕੋਈ ਵੀ ਕੌਮ, ਨੁਕਸਾਨ ਤਾਂ ਇੱਕ ਇੰਨਾ ਵੀ ਝੱਲਣਾ ਔਖਾ ਹੁੰਦਾ ਕਿਸੇ ਕੌਮ ਵਾਸਤੇ, ਪਰ ਫਿਰ ਵੀ ਕੌਮਾਂ ਦਾ ਜਿਹੜਾ ਫਿਜ਼ੀਕਲ ਨੁਕਸਾਨ ਹੈ ਉਹਦੇ ਨਾਲੋਂ ਜਿਹੜਾ ਦੂਜਾ ਨੁਕਸਾਨ ਹੈ ਉਹ ਕਈ ਹਜ਼ਾਰਾਂ ਗੁਣਾ ਵੱਧ ਹੁੰਦਾ ਆ ਜਦੋਂ ਉਹਨਾਂ ਦੀਆਂ ਜੜ੍ਹਾਂ ਨੂੰ, ਉਹਨਾਂ ਦੀ ਭਾਸ਼ਾ ਨੂੰ, ਉਹਨਾਂ ਦੇ ਸਿਧਾਂਤ ਨੂੰ ਹੱਥ ਪਾਇਆ ਜਾਏ। ਮੈਨੂੰ ਲੱਗਦਾ ਹੈ ਕਿ ਉਸ ਦੌਰ ਨਾਲੋਂ ਸਾਡੇ 'ਤੇ ਜ਼ੁਲਮ ਵੱਧ ਹੋ ਰਿਹਾ ਹੈ। ਇਹ ਆ ਵੀ ਇਹ ਅਣਦਿਸਿਆ ਆ। ਇਹ ਕੁਝ ਲੋਕਾਂ ਨੂੰ ਪਤਾ ਆ ਕਿ ਸਾਡੇ ਨਾਲ ਹੋ ਕੀ ਰਿਹਾ ਹੈ, ਬਹੁਤ ਲੋਕ ਅਵੇਅਰ ਨਹੀਂ। ਗੱਲ ਹੋਈ ਨੂੰ ਨੌਜਵਾਨ ਬਹੁਤ ਤੇਜ਼ੀ ਨਾਲ ਫੜਦੇ ਨੇ, ਪਰ ਉਸ ਤਰ੍ਹਾਂ ਉਹਨਾਂ ਨੂੰ ਅਜੇ ਸਮਝ ਨਹੀਂ ਆ ਰਹੀ ਵੀ ਸਾਡੇ ਨਾਲ ਉਹਨਾਂ ਨੂੰ ਇਹ ਤਾਂ ਪਤਾ ਆ ਕਿ ਸਾਡੇ ਨਾਲ ਕੁਝ ਬਹੁਤ ਗਲਤ ਹੋ ਰਿਹਾ, ਪਰ ਕਿਵੇਂ ਹੋ ਰਿਹਾ, ਕੀ ਹੋ ਰਿਹਾ, ਇਹ ਉਹਨਾਂ ਨੂੰ ਆਹਟ ਜ਼ਰੂਰ ਸੁਣਾਈ ਦਿੰਦੀ ਆ, ਪਰ ਸਪਸ਼ਟ ਰੂਪ 'ਚ ਸਾਹਮਣੇ ਸਾਰੀ ਸਿੱਖ ਕੌਮ ਦੇ ਸਾਹਮਣੇ ਨਹੀਂ ਆ ਰਿਹਾ। ਸੋ ਹਿਰਦ ਲੋਕਾਂ ਨੂੰ ਪਤਾ ਹੈ ਕਿ ਸਾਡੇ ਨਾਲ ਉਦੋਂ ਵੱਧ ਜ਼ੁਲਮ ਹੋ ਰਿਹਾ ਹੈ। ਜੇ ਅਸੀਂ ਗੱਲ ਕਰਦੇ ਹਾਂ ਪੰਜਾਬ ਦੀ, ਪੰਜਾਬ ਦਾ ਦੁਖਾਂਤ ਬਥੇਰਾ ਕੁਛ ਪੰਜਾਬ ਦੇ ਉੱਪਰ ਲਿਖਿਆ ਗਿਆ, ਬੜਾ ਕੁਛ ਪੰਜਾਬ ਦੇ ਉੱਪਰ ਪੰਜਾਬੀ ਫਿਲਮਾਂ ਦੀ ਜੇ ਅਸੀਂ ਗੱਲ ਕਰਦੇ ਹਾਂ, ਪੰਜਾਬੀ ਫਿਲਮਾਂ ਬਣੀਆਂ। ਪਰ ਅੱਜ ਜੇਕਰ ਅਸੀਂ ਗੱਲ ਕਰਦੇ ਹਾਂ ਜਿਸ ਜਗ੍ਹਾ ਦੇ ਉੱਪਰ ਬੈਠੇ ਹਾਂ, ਇਸ ਜਗ੍ਹਾ ਦੇ ਉੱਪਰ ਵੀ ਕਿਤੇ
2015 ਦੇ ਵਿੱਚ ਗੋਲੀਆਂ ਚਲਾਈਆਂ ਗਈਆਂ ਸੀ, 2 ਸਿੱਖ ਸੀ ਜਿਹੜੇ ਉਹ ਸ਼ਹੀਦ ਕਰ ਦਿੱਤੇ ਗਏ ਸੀ। ਤੁਸੀਂ ਕੀ ਮੰਨਦੇ ਹੋ? ਨਹੀਂ, ਮੈਂ ਤਾਂ ਤੁਹਾਨੂੰ ਉਹੀ ਗੱਲ ਕਹੀ ਆ ਕਿ ਵੀ ਕੁਝ ਫਰਕ ਹੀ ਨਹੀਂ ਪਿਆ। ਹੁਣ ਜੇ ਤੁਸੀਂ ਦੱਸਦੇ ਹੋ ਲੋਕ ਕਹਿੰਦੇ ਨੇ ਵੀ ਜਿਹੜਾ ਉਹ ਦੌਰ ਸੀ ਉਹ ਬੜਾ ਖਤਰਨਾਕ ਸੀ, ਤਾਂ ਤੁਸੀਂ ਉਸ ਦੌਰ ਤੇ ਇਸ ਦੌਰ 'ਚ ਫਰਕ ਕੀ ਸਮਝਦੇ ਹੋ? ਜਦ ਕਿਸੇ ਇੱਕ ਸਿੱਖ ਦੇ ਹੱਥ 'ਚ ਹਥਿਆਰ ਆ ਤਾਂ ਉਹਨੂੰ ਸਾਹਮਣੇ ਹਥਿਆਰ ਵਾਲਾ ਮਾਰ ਰਿਹਾ ਆ, ਉਹ ਆਪੇ ਜੰਗ ਕਰ ਰਹੇ ਨੇ। ਤਾਂ ਇੱਕ ਉਸ ਦੌਰ ਨੂੰ ਤੁਸੀਂ ਕਿਵੇਂ ਲਾਓਗੇ ਜਿਸ ਦੌਰ ਦੇ ਵਿੱਚ ਸਿੱਖ ਦੇ ਹੱਥ 'ਚ ਹਥਿਆਰ ਨਹੀਂ ਹੈਗਾ, ਮਾਲਾ ਆ, ਉਹ ਨਾਮ ਜਪ ਰਿਹਾ, ਫਿਰ ਵੀ ਹਕੂਮਤ ਉੱਤੇ ਗੋਲੀ ਚਲਾ ਰਹੀ ਹੈ, ਤਾਂ ਤੁਸੀਂ ਇਸ ਦੌਰ ਨੂੰ ਉਹਦੇ ਨਾਲੋਂ ਭਿਆਨਕ ਨਹੀਂ ਸਮਝੋਗੇ? ਇਹ ਦੌਰ ਉਹਦੇ ਨਾਲੋਂ ਭਿਆਨਕ। ਮੈਂ ਸਮਝਦਾ ਕਿ ਉਦੋਂ ਇਹ ਭੈੜਾ ਸਮਾਂ ਹੈ ਸਾਡੇ 'ਤੇ। ਬਾਬੇ ਬਖਸ਼ੀਸ਼ ਨੇ ਬੜਾ ਤਸ਼ੱਦਦ ਚੱਲਿਆ। ਬਾਬੇ ਬਖਸ਼ੀਸ਼ ਦੀ ਜੇ ਅਸੀਂ ਗੱਲ ਕਰਦੇ ਹਾਂ ਤਾਂ ਪੰਜਾਬ ਪ੍ਰਤੀ ਲੜਦੇ ਰਹੇ ਹੋ, ਪੰਜਾਬ ਪ੍ਰਤੀ ਮਰਦੇ ਰਹੇ ਹੋ, ਪਰ ਅਸੀਂ ਗੱਲ ਪੰਜਾਬ ਦੀ ਕਰ ਰਹੇ ਹਾਂ। ਪੰਜਾਬ ਦੇ ਆਪਣੇ ਜੰਮੇ ਜਾਈ, ਆਪਣੇ ਨਾਲ ਖਾਣ ਵਾਲੀ ਕਿਤੇ ਨਾ ਕਿਤੇ ਜਾ ਕੇ ਗਦਾਰੀਆਂ ਭੋਗ ਜਾਂਦੇ ਨੇ, ਉਹਨਾਂ ਦਾ ਫਿਰ ਕੀ ਕਰਿਆ ਜਾਵੇ? ਇਵੇਂ ਆ ਵੀ ਇਹ ਹਿਸਟਰੀ ਆ ਪੂਰੀ ਦੁਨੀਆ ਦੀ, ਜਿਹੜੇ ਸੰਘਰਸ਼ ਚੱਲਦੇ ਨੇ ਉਹਦੇ ਵਿੱਚ ਜੇ ਆਪਾਂ ਕਹਿੰਦੇ ਆ ਵੀ ਸ਼ਹੀਦਾਂ 'ਚੋਂ ਸ਼ਹੀਦ, ਸੂਰਮਿਆਂ 'ਚੋਂ ਸੂਰਮੇ ਤੇ ਗਦਾਰਾਂ 'ਚੋਂ ਗਦਾਰ, ਬਲੱਡ ਚੇਂਜ ਨਹੀਂ ਹੋਣਾ। ਗਦਾਰਾਂ ਨੇ ਵੀ ਜਨਮ ਤਾਂ ਲੈਣਾ ਹੀ ਆ, ਗਦਾਰਾਂ ਦੀਆਂ ਵੀ ਨਸਲਾਂ ਨੇ, ਗਦਾਰਾਂ ਦੀਆਂ ਵੀ ਪੀੜ੍ਹੀਆਂ ਨੇ। ਪਰ ਸਿੱਖ ਕੌਮ, ਮਸਲਾ ਇੰਨਾ ਆ ਕਿ ਸਿੱਖ ਕੌਮ ਆਪਣੇ ਵਿੱਚ ਤੇ ਜਿਹੜੇ ਗਦਾਰ ਨੇ ਉਹਨਾਂ ਨੂੰ ਪਹਿਚਾਣ ਲਏ। ਜਦੋਂ ਆਪਾਂ ਪਹਿਚਾਣ ਲਵਾਂਗੇ ਫਿਰ ਸਾਨੂੰ ਸੌਖਾ ਹੋ ਜਾਊਗਾ। ਜਦੋਂ ਸਾਨੂੰ ਮਾਰ ਉੱਥੇ ਪੈਂਦੀ ਜਿੱਥੇ ਸਾਨੂੰ ਪਹਿਚਾਣ ਨਹੀਂ ਆਉਂਦੀ, ਸਾਨੂੰ ਉਦੋਂ ਪਤਾ ਲੱਗਦਾ ਆ। ਜਦੋਂ ਬਹੁਤ ਵੱਡਾ ਸਾਡੀ ਪਿੱਠ 'ਚ ਛੁਰਾ ਵੱਜ ਜਾਂਦਾ, ਉਦੋਂ ਪਤਾ ਲੱਗਦਾ ਵੀ ਆਹ ਬੰਦਾ ਅਸੀਂ ਗਲਤ ਚੋਣ ਕਰ ਲਈ ਆ। ਕਿ ਸਿੱਖ ਕੌਮ ਆਪਣੇ ਜਿਹੜੇ ਲੀਡਰ ਚੁਣਦੀ ਆ, ਉਹਨਾਂ ਲੀਡਰਾਂ ਨੂੰ ਸੁਹਿਰਦਤਾ ਨਾਲ ਚੁਣੇ, ਉਹਨਾਂ ਨੂੰ ਸਾਰੀਆਂ ਕਸਵੱਟੀਆਂ। ਤੇ ਹੁਣ ਕਈ ਵਾਰੀ ਅਸੀਂ ਸੋਚਦੇ ਹਾਂ ਵੀ ਜਿਹੜਾ ਬੰਦਾ ਬਾਣੀ ਬਾਣੇ ਵਾਲਾ, ਗੁਰੂ ਸਾਹਿਬ ਨੂੰ ਮੰਨਦਾ ਆ, ਗੁਰੂ ਸਾਹਿਬ 'ਚ ਵਿਸ਼ਵਾਸ ਰੱਖਦਾ ਆ, ਵੀ ਉਹ ਬੰਦਾ ਜਿਹੜਾ ਆ ਉੱਤੇ ਵਿਸ਼ਵਾਸ ਕੀਤਾ ਜਾ ਸਕਦਾ। ਪਰ ਇੱਥੇ ਦੋ ਤਰ੍ਹਾਂ ਦੀਆਂ ਗੱਲਾਂ ਨੇ। ਜਿਹੜੇ ਇਸ ਰਾਸ਼ਟਰਵਾਦ ਦੇ ਪੁਜਾਰੀ ਨੇ, ਜਿਹੜੇ ਉਸ ਤਿਰੰਗੇ ਦੇ ਪੁਜਾਰੀ ਨੇ, ਉਹ ਵੀ ਤਾਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਨੇ। ਉਹ ਵੀ ਤਾਂ ਜਿਹੜਾ ਹੁਣ ਇੱਕ ਕਸ਼ਮੀਰਾ ਸਿੰਘ, ਇੱਕ ਵੱਡੇ ਅਦਾਰੇ ਦਾ, ਤੁਸੀਂ ਵੀ ਸਟੱਡੀ ਉੱਥੇ ਕੀਤੀ ਹੈ ਸ਼ਾਇਦ, ਵੱਡੇ ਅਦਾਰੇ ਦਾ ਇੱਕ ਪ੍ਰਿੰਸੀਪਲ ਆ, ਉਹ ਵੀ ਤਾਂ ਗੁਰੂ ਘਰ ਨੂੰ ਮੰਨਦਾ ਹੀ ਹੋਊਗਾ ਜਦ ਉਹ ਉਹਦੇ ਵੱਲ ਖੜ ਰਿਹਾ ਹੈ ਜਾ ਕੇ। ਮਸਲਾ ਇੱਥੇ ਇਹ ਆ ਵੀ ਇਹਨਾਂ ਲੋਕਾਂ ਨੂੰ ਇਹ ਗੱਲ ਸਮਝਣੀ ਚਾਹੀਦੀ ਆ ਵੀ ਸਿੱਖੀ ਦਾ ਸਿਧਾਂਤ ਕੀ ਆ, ਸਿੱਖੀ ਦੇ ਅਸੂਲ ਕੀ ਨੇ, ਅਸੀਂ ਸਟੈਂਡ ਕਿੱਥੇ ਕਿਵੇਂ ਲੈਣਾ ਆ। ਇਹ ਲੋਕ ਸਮੇਂ ਦੀਆਂ ਸਰਕਾਰਾਂ ਦੇ ਨਾਲ ਖੜਦੇ ਨੇ, ਫਿਰ ਇਹਨਾਂ ਲੋਕਾਂ ਦੀ ਪਛਾਣ ਜਿਹੜੀ ਆ ਇਹ ਮਾਰਕ ਕਰਨ ਵਾਲੇ ਨੇ। ਇੱਥੇ ਇਸ ਜਿਹੜਾ ਨਿਸ਼ਾਨ ਸਾਹਿਬ ਹੈ ਨਾ, ਜਦੋਂ ਦੀਪ ਸਿੱਧੂ ਵਾਲਾ ਐਪੀਸੋਡ ਆਇਆ ਸੀਗਾ, ਉਹ ਭਾਗ ਦੀ ਆਪਾਂ ਗੱਲ ਕਰੇ ਬਿਨਾਂ ਅੱਗੇ ਨਹੀਂ ਲੰਘ ਸਕਦੇ। ਜਦ ਦੀਪ ਸਿੱਧੂ ਨਿਸ਼ਾਨ ਸਾਹਿਬ ਦੀ ਗੱਲ ਆਉਂਦੀ ਹੈ, ਝੰਡੇ ਦੀ, ਕੇਸਰੀ ਝੰਡੇ ਦੀ, ਉਹ ਚੜ੍ਹਦਾ ਆ ਲਾਲ ਕਿਲੇ ਦੇ ਉੱਤੇ, ਤਾਂ ਤੁਸੀਂ ਉੱਥੇ ਮੌਜੂਦ ਸੀਗੇ ਉਹਦੇ ਵਿੱਚ ਸਾਰੇ ਉਸ ਐਪੀਸੋਡ ਦੇ ਵਿੱਚ। ਉਹ ਉਦੋਂ ਬਹੁਤ ਲੋਕਾਂ ਦਾ ਸਾਰਾ ਕੁਝ ਸਾਹਮਣੇ ਆ ਗਿਆ ਤੇ ਬਹੁਤ ਕੁਝ ਨਖੇੜਾ ਹੋਇਆ। ਅੱਜ ਤੱਕ ਕਿਤੇ ਪਿੱਛੇ ਜੇ ਕਿਸੇ ਸਮਾਜ ਸੇਵੀ ਦੀ ਗੱਲ ਹੋ ਰਹੀ ਸੀ ਤਾਂ ਥੱਲੇ ਕਿਸੇ ਨੇ ਉਹ ਪੋਸਟ ਪਾਈ ਸੀ ਵੀ ਇਸ ਬੰਦੇ ਨੇ ਆਹ ਕੰਮ ਇਹਨਾਂ ਨੇ ਕੀਤਾ ਸੀ। ਮੈਨੂੰ ਇਸ ਗੱਲ ਦੀ ਖੁਸ਼ੀ ਆ ਕਿ ਕੌਮ ਛੋਟੀਆਂ ਗੱਲਾਂ ਨੂੰ ਵੀ ਹੁਣ ਨੌਜਵਾਨ ਯਾਦ ਰੱਖਦੇ ਨੇ ਕਿ ਜਦ ਦੀਪ ਸਿੱਧੂ ਨੇ ਝੰਡੇ ਦੀ ਗੱਲ ਕੀਤੀ ਜਾਂ ਸਾਥੀਆਂ ਦੇ ਨਾਲ ਉੱਥੇ ਗਿਆ ਜਾਂ ਝੰਡਾ ਉੱਥੇ ਸਿੰਘਾਂ ਨੇ ਚੜ੍ਹਾਇਆ, ਤਾਂ ਉਦੋਂ ਕਿਹੜੇ ਬੰਦੇ ਹੱਕ 'ਚ ਖੜੇ ਤੇ ਕਿਹਦੇ ਉਹਦੇ ਉਲਟ ਖੜੇ, ਨਤਾਰਾ ਹੋਇਆ ਬਹੁਤ ਵੱਡਾ। ਔਰ ਮੈਂ ਕਹਿੰਦਾ ਧੰਨਵਾਦ ਕਰਾਂਗਾ ਮੈਂ ਦਲ ਖਾਲਸਾ ਤੇ ਸਰਦਾਰ ਸਿਮਰਜੀਤ ਸਿੰਘ ਮਾਨ ਹੋਣਾ ਦਾ, ਜਿਨ੍ਹਾਂ ਨੇ ਇਸ ਐਲਾਨ ਕੀਤਾ। ਐਸੇ ਮੋਰਚੇ 'ਚ ਵੀ ਐਲਾਨ ਹੋਇਆ ਸੀ ਕਿ ਸਿੱਖ ਆਪਣੇ ਘਰਾਂ ਤੇ ਕੇਸਰੀ, ਹੁਣ ਇਸ ਕੇਸਰੀ ਨਿਸ਼ਾਨ ਨੇ ਵੀ ਬਹੁਤ ਕੁਝ ਨੰਗਾ ਕਰ ਦੇਣਾ ਆ। ਇਹ ਸਾਨੂੰ ਬੜੀ ਮਹਾਰਾਜ ਦੀ ਕਿਰਪਾ ਹੋਈ ਆ ਕਿ ਬਹੁਤ ਲੋਕ ਇੱਥੇ ਨੰਗੇ ਹੋਣਗੇ ਜਿਹੜੇ ਤਿਰੰਗੇ ਨਾਲ ਖੜਨਗੇ। ਤੁਸੀਂ ਇੱਥੇ ਵੇਖੋ, ਫਿਰ ਸਾਨੂੰ ਇਹ ਸਮਝ ਲੱਗ ਜੂ ਜਿਹੜਾ ਤਿਰੰਗੇ ਨਾਲ ਖੜੇਗਾ ਉਹ ਦਰਬਾਰ ਸਾਹਿਬ ਤੋਂ ਪਾਸੇ ਹੋ ਜੂ। ਇਹ ਗੱਲ ਪੱਕੀ ਆ। ਜਿਹੜਾ ਤਿਰੰਗੇ ਨਾਲ ਖੜੇਗਾ ਉਹ ਇਹ ਗੱਲ ਕਹੂਗਾ ਵੀ 84 ਦੇ ਵਿੱਚ ਸਾਡੀਆਂ ਧੀਆਂ ਨਾਲ ਜਿਹੜੇ ਰੇਪ ਹੋਏ ਨੇ ਉਹ ਸਹੀ ਹੋਏ ਨੇ, ਜਿਹੜਾ ਦਰਬਾਰ ਸਾਹਿਬ ਤੇ ਹਮਲਾ ਹੋਇਆ ਉਹ ਸਹੀ ਹੋਇਆ, 84 ਦੇ ਵਿੱਚ ਜਿਹੜੀਆਂ ਗਲੀਆਂ 'ਚ ਸਾਡੀਆਂ ਲਾਸ਼ਾਂ ਕੁੱਤਿਆਂ ਨੇ ਖਾਧੀਆਂ ਨੇ ਉਹ ਸਹੀ ਖਾਧੀਆਂ ਨੇ, ਤਾਂ ਤਿਰੰਗੇ ਦਾ ਪੁਜਾਰੀ ਹੋਊਗਾ। ਨਹੀਂ ਉਹ ਨਿਸ਼ਾਨ ਸਾਹਿਬ ਦਾ ਪੁਜਾਰੀ ਹੋਊਗਾ ਜਿਹਨੂੰ ਲੱਗੂਗਾ ਵੀ ਇਸ ਤਿਰੰਗੇ ਦੀ ਛਾਂ ਹੇਠ ਇਹੀ ਤਿਰੰਗੇ ਟੈਂਕਾਂ ਦੇ ਉੱਤੇ ਲਾ ਕੇ ਦਰਬਾਰ ਸਾਹਿਬ ਤੇ ਹਮਲਾ ਹੋਇਆ, ਇਸੇ ਤਿਰੰਗੇ ਦੀ ਛਾਂ ਹੇਠ ਹੀ ਦਿੱਲੀ ਦੀਆਂ ਸੜਕਾਂ ਤੇ ਭਜਾ ਕੇ ਸਾਡੀਆਂ ਧੀਆਂ ਨੂੰ ਕੁੱਟਿਆ, ਲੁੱਟਿਆ ਤੇ ਮਾਰਿਆ ਗਿਆ, ਸਾਡੇ ਅਦਾਰੇ ਫੂਕੇ ਗਏ, ਗੁਰੂ ਘਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੀਆਂ ਦੇਹਾਂ ਨੂੰ ਅੱਗਾਂ ਤੱਕ ਲਾਈਆਂ ਗਈਆਂ। ਸੋ ਜੇ ਇਹ ਗੱਲ ਹੁਣ ਦਿਮਾਗ 'ਚ ਰਹੂ, ਇਹ ਗੱਲ ਦਿਮਾਗ 'ਚ ਰਹੂਗੀ ਕਿ ਹੁਣ ਮੈਂ ਕਿੱਧਰ ਨੂੰ ਪਿੱਠ ਕਰਨੀ ਆ, ਦਿੱਲੀ ਵੱਲ ਨੂੰ ਜਾਂ ਅਕਾਲ ਤਖ਼ਤ ਸਾਹਿਬ ਵੱਲ ਨੂੰ। ਜੇ ਉਹਨੂੰ ਇਸ ਝੰਡੇ ਹੇਠਾਂ ਟੈਂਕਾਂ ਤੋਪਾਂ ਦੀ ਆਵਾਜ਼ ਸੁਣਦੀ ਰਹੀ ਤਾਂ ਫਿਰ ਉਹ ਨਿਸ਼ਾਨ ਸਾਹਿਬ ਨਾਲ ਖੜੂਗਾ। ਇਹ ਨਤਾਰਾ ਹੋਣਾ ਬੜਾ ਵੱਡਾ। ਇਸ ਜਿਹੜਾ 15 ਤਰੀਕ ਤੱਕ ਤੁਸੀਂ ਵੇਖਿਓ ਬਹੁਤ ਕੁਝ ਸਾਹਮਣੇ ਆਉਣਾ ਆ।
ਬੜੇ ਵੱਡੇ ਵੱਡੇ ਕਹਿੰਦੇ ਕਹਾਉਂਦੇ ਜਿਹੜੇ ਕਹਿੰਦੇ ਨੇ ਸਾਡੇ ਬਿਨਾਂ ਤਾਂ ਸਿੱਖੀ ਚੱਲ ਹੀ ਨਹੀਂ ਰਹੀ, ਉਹ ਵੀ ਇਹਦੇ ਹੱਕ 'ਚ ਖੜ ਗਏ ਨੇ ਔਰ ਸਾਹਮਣੇ ਆ ਕੇ ਖੜੇ ਨੇ। ਚਾਹੇ ਹੁਣ ਤੁਸੀਂ ਦੇਖੋ, ਮੈਂ ਨਾਂ ਲਊਂਗਾ ਪ੍ਰੇਮ ਸਿੰਘ ਚੰਦੂ ਮਾਜਰਾ, ਬਲਵਿੰਦਰ ਸਿੰਘ ਭੂੰਦੜ, ਜਾਂ ਜਿਹੜੇ ਇਹਨਾਂ ਦੇ ਕਿੰਨੇ ਦਲਜੀਤ ਸਿੰਘ ਚੀਮਾ, ਕਿੰਨੇ ਇਹਨਾਂ ਦੇ ਜਿਹੜੇ ਸਿੱਖ ਲੀਡਰ ਨੇ, ਉਹ ਸਾਰੇ ਹੀ ਇਸ ਨਿਸ਼ਾਨ ਸਾਹਿਬ ਤੋਂ ਪਾਸਾ ਵੱਟ ਗਏ ਨੇ। ਕਿਸੇ ਨੇ ਇਹ ਨਹੀਂ ਕਿਹਾ। ਔਰ ਸੁਣ ਲਓ, ਨਾਨਕਸਰ ਸੰਪਰਦਾਇ, ਰਾੜਾ ਸਾਹਿਬ ਸੰਪਰਦਾਇ, ਨਿਹੰਗ ਸਿੰਘ ਜਥੇਬੰਦੀਆਂ, ਕੁਝ ਜਿੰਨੇ ਦਲ ਨੇ, ਤੁਸੀਂ ਮੈਨੂੰ ਲੱਗਦਾ ਵੀ ਬਾਬਾ ਰਾਜਾ ਰਾਜ ਸਿੰਘ ਤੇ ਬਾਬੇ ਕੁਲਵਿੰਦਰ ਸਿੰਘ ਤੋਂ ਤੇ ਬਾਬੇ ਅਮਨ ਤੋਂ ਬਿਨਾ ਕਿਸੇ ਦੀ ਸ਼ਾਇਦ ਆਵਾਜ਼ ਵੀ ਨਹੀਂ ਨਿਕਲੀ ਹੋਣੀ ਇਹਨਾਂ ਝੰਡਿਆਂ ਪ੍ਰਤੀ। ਵੇਖੋ ਕਿੱਡੀ ਗੱਲ ਆ। ਪਰ ਮੈਂ ਚਾਹੁੰਦਾ ਵੀ ਨਿਹੰਗ ਸਿੰਘ ਜਥੇਬੰਦੀਆਂ ਤੇ ਆਪਣੇ ਖਾਲਸਾਈ ਨਿਸ਼ਾਨ ਬਾਰੇ ਜ਼ਰੂਰ ਲੋਕਾਂ ਨੂੰ ਅਪੀਲ ਕਰਨ। ਜੇ ਨਹੀਂ ਕਰਦੇ ਤਾਂ ਅਸੀਂ ਸਮਝਾਂਗੇ ਇਹਨਾਂ ਨੇ ਵੀ ਖਾਲਸਾਈ ਨਿਸ਼ਾਨ ਤੋਂ ਮੂੰਹ ਮੋੜਿਆ। ਔਰ ਕਿਸੇ ਡੇਰੇਦਾਰ ਨੇ ਇਹਦੀ ਅਪੀਲ ਨਹੀਂ ਕੀਤੀ। ਇਹਨਾਂ ਨਾਲੋਂ ਤਾਂ ਸਰਸੇ ਵਾਲਾ 1000 ਦਰਜਾ ਚੰਗਾ ਨਹੀਂ। ਬਲਾਤਕਾਰ ਦੇ ਕੇਸ ਦੇ ਵਿੱਚ ਉਹ ਸਜ਼ਾ ਭੁਗਤ ਰਿਹਾ ਆ ਤੇ ਉਹਨੇ ਆਪਣੇ ਪੈਰੋਕਾਰਾਂ ਨੂੰ ਅਪੀਲ ਕੀਤੀ ਹੈ ਕਿ ਤੁਸੀਂ ਤਿਰੰਗਾ ਲਾਓ। ਸਾਡੇ ਵਾਲਿਆਂ ਨੂੰ ਕਿਹੜੀ ਸੁਸਰੀ ਪਈ ਹੈ, ਸਾਡੇ ਵਾਲਿਆਂ ਨੂੰ ਕਿਹੜੀ ਮੌਤ ਪਈ ਹੈ ਵੀ ਇਹ ਆਪਣੀ ਕੌਮ ਨੂੰ ਅਪੀਲ ਨਹੀਂ ਕਰ ਸਕਦੇ। ਇਹਨਾਂ ਦੇ ਵੀ 2-2 ਹਜ਼ਾਰ 50-50 ਹਜ਼ਾਰ ਲੱਖ ਪੈਰੋਕਾਰ ਹੈਗੇ ਨੇ। ਐਡੇ ਵੱਡੇ ਡੇਰੇ ਨੇ ਜਿਹੜੇ ਕਹਿੰਦੇ ਨੇ ਸਾਡਾ 8 ਲੱਖ ਬੰਦਾ ਆ, ਉਹ ਕਿਉਂ ਨਹੀਂ ਅਪੀਲ ਕਰਦੇ ਵੀ ਕੇਸਰੀ ਨਿਸ਼ਾਨ ਸਾਹਿਬ ਚਲਾਓ। ਸੋ ਇੱਥੇ ਨਤਾਰਾ ਹੋਣਾ ਆ ਬਹੁਤ ਵੱਡਾ। ਮੈਨੂੰ ਇਸ ਗੱਲ ਦੀ ਖੁਸ਼ੀ ਆ ਕਿ ਬਹੁਤ ਸਹੀ ਸਮੇਂ ਦੇ ਉੱਤੇ ਆ ਕੇ ਫੈਸਲਾ ਲਿਆ ਗਿਆ। ਪਤਾ ਲੱਗ ਜੂ ਕਿਹੜਾ ਕਿੰਨੇ ਪਾਣੀ 'ਚ ਆ। ਜੇ ਅਸੀਂ ਗੱਲ ਕਰਦੇ ਹਾਂ, ਵਿਰੋਧੀ ਧਿਰਾਂ ਨੇ ਹੁਣ ਸਵਾਲ ਖੜੇ ਇਹ ਵੀ ਕਰਨੇ ਸ਼ੁਰੂ ਕਰ ਦੇਣੇ ਆ ਕਿ ਕੇਸਰੀ ਝੰਡਾ ਹੋਇਆ ਕਿ ਤਿਰੰਗਾ ਹੋਇਆ, ਗੱਲ ਤਾਂ ਇੱਕ ਹੀ ਆ, ਰਹਿਣਾ ਤਾਂ ਇੱਕ ਦੇਸ਼ ਦੇ ਵਿੱਚ ਹੀ ਆ। ਵਿਰੋਧੀ ਧਿਰਾਂ ਦੇ ਅਕਸਰ ਹੀ ਇਹ ਬਿਆਨ ਆਉਣੇ ਸ਼ੁਰੂ ਹੋ ਜਾਣੇ ਆ। ਦੇਖੋ, ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਸਮਝਿਓ ਮੇਰੀ ਗੱਲ ਨੂੰ। ਯੂਗੋਸਲਾਵੀਆ ਦੇ ਵਿੱਚ ਮੈਂ ਸਰਦਾਰ ਅਜਮੇਰ ਸਿੰਘ ਨੂੰ ਇੱਥੇ ਕੋਟ ਕਰਾਂਗਾ ਕਿ ਉਹਨਾਂ ਦਾ ਇੱਕ ਇਹਦੇ ਉੱਤੇ ਬੜਾ ਇੱਕ ਪੂਰੀ ਵੀਡੀਓ ਆਈ ਆ ਤਿਰੰਗੇ ਦੇ ਉੱਤੇ, ਝੰਡੇ ਦੇ ਉੱਤੇ, ਕੱਲ ਤਿਰੰਗੇ ਤੇ ਨਹੀਂ, ਝੰਡੇ ਤੇ ਵੀ ਜਿਹੜੇ ਫਲੈਗ ਹੁੰਦੇ ਨੇ ਇਹਨਾਂ ਦੀ ਕੀ ਅਹਿਮੀਅਤ ਹੁੰਦੀ ਆ। ਯੂਗੋਸਲਾਵੀਆ ਦੇ ਵਿੱਚ ਇੱਕ ਮੰਗ ਉੱਠਦੀ ਆ, ਜਿਹੜਾ ਸੀਗਾ ਕਰੋਸ਼ੀਆ ਦੇਸ਼ ਜਿਹੜਾ ਬਣਿਆ ਆ, ਉਸ ਦੇਸ਼ ਦਾ ਇੱਕ ਖਿਡਾਰੀ ਜਿਹੜੀ ਉਹਦੀ ਮੰਗ ਕਰ ਰਹੇ ਹਨ, ਜਿਵੇਂ ਸਿੱਖ ਖਾਲਿਸਤਾਨ ਦੀ ਮੰਗ ਕਰਦੇ ਨੇ, ਤਾਂ ਉਹ ਖਿਡਾਰੀ ਜਦੋਂ ਉੱਥੇ ਡੇਵਿਡ ਕੱਪ ਹੁੰਦਾ ਆ 1990-91 ਦੀ ਗੱਲ ਆ, ਜਦੋਂ ਡੇਵਿਡ ਕੱਪ ਹੁੰਦਾ ਤਾਂ ਉਹ ਜਾ ਕੇ ਉੱਥੇ ਕਹਿੰਦਾ ਵੀ ਮੇਰੀ ਅਪੀਲ ਆ ਕਿ ਮੈਂ ਆਪਣੀ ਕੌਮ ਦਾ ਝੰਡੇ ਦੇ ਨਾਲ ਇਹ ਜਿਹੜੀ ਖੇਡ ਖੇਡਾਂ, ਮੈਨੂੰ ਇਹ ਮਨਜ਼ੂਰੀ ਦਿੱਤੀ ਜਾਵੇ। ਉਹਨਾਂ ਨੇ ਉਹਨੂੰ ਇਜਾਜ਼ਤ ਦੇ ਦਿੱਤੀ ਤੇ ਜਦੋਂ ਉਹ ਆਪਣੇ ਝੰਡੇ ਦੇ ਨਾਲ ਉਹ ਖੇਡਿਆ ਤਾਂ ਉਸ ਤੋਂ ਬਾਅਦ ਜਦੋਂ ਜਿੱਤਿਆ, ਉਹਦੀ ਪੂਰੀ ਕੌਮ ਸੜਕਾਂ ਤੇ ਆ ਗਈ ਖੁਸ਼ੀਆਂ ਮਨਾਉਣ ਲਈ, ਢੋਲ ਲੈ ਕੇ ਵੀ ਸਾਡੇ ਨਿਸ਼ਾਨ ਦੇ ਥੱਲੇ ਕੋਈ ਬੰਦਾ ਜਿੱਤਿਆ ਆ। ਮਸਲਾ ਇਹ ਆ ਵੀ ਅਸੀਂ ਡਿਮਾਂਡ ਕਰ ਰਹੇ ਹਾਂ ਆਪਣੇ ਰਾਜ ਦੀ, ਤੇ ਜਿੰਨਾ ਚਿਰ ਅਸੀਂ ਇਸ ਕੰਟਰੀ ਦੇ ਵਿੱਚ ਆ, ਹੁਣ ਜਿਹੜੇ ਮਿਹਣੇ ਮਾਰਦੇ ਨੇ ਸਿਮਰਜੀਤ ਸਿੰਘ ਮਾਨ ਨੂੰ ਵੀ ਇਹਨੇ ਉਸੇ ਸੰਵਿਧਾਨ ਦੀ ਸਹੁੰ ਚੁੱਕੀ ਆ, ਮਤਲਬ ਇਹ ਆ ਵੀ ਉਸ ਪਾਰਲੀਮੈਂਟ ਦੇ ਵਿੱਚ ਜਾਣ ਦਾ ਰਸਤਾ ਇੱਕੋ ਹੀ ਹੈ ਵੀ ਉੱਥੇ ਸਹੁੰ ਚੁੱਕ ਕੇ ਜਾਣਾ ਪੈਣਾ, ਨਹੀਂ ਤੁਸੀਂ ਪਾਰਲੀਮੈਂਟ 'ਚ ਨਹੀਂ ਜਾ ਸਕਦੇ। ਤਾਂ ਇਹ ਚਾਹੁੰਦੇ ਨੇ ਕਿ ਪਾਰਲੀਮੈਂਟ ਦੇ ਵਿੱਚ ਜਿੱਥੇ 550 ਦੇ ਉੱਤੇ MP ਆ, ਜਾਂ ਉਹਦੀ ਗੱਲ ਜਿਹੜੀ UN ਤੱਕ ਜਾਂਦੀ ਆ, ਉਹ ਸਿੱਖ ਤੋਂ ਵਾਂਝੇ ਕਰ ਦਿੱਤੇ ਜਾਣ। ਜੇ ਕੋਈ ਉਹਦੀ ਗੱਲ ਕਰਦਾ ਉਹਨੂੰ ਪਹਿਲਾਂ ਹੀ ਕਿਹਾ ਜਾਵੇ ਵੀ ਤੂੰ ਤਾਂ ਸਹੁੰ ਚੁੱਕ ਗਿਆ। ਇਹ ਗੱਲ ਅਕਾਲੀ ਵੀ ਕਹਿ ਰਹੇ ਨੇ। ਇਹ ਗੱਲ ਸਾਨੂੰ ਸਮਝਣ ਦੀ ਲੋੜ ਆ। ਇਹ ਸਾਡਾ ਪ੍ਰੋਸੈਸ ਚੱਲਣ ਡਿਆ ਹੈ, ਅਸੀਂ ਉਸ ਕੰਟਰੀ ਦੀ ਮੰਗ ਕਰ ਰਹੇ ਹਾਂ, ਸਮਝੋ ਮੇਰੀ ਗੱਲ। ਤੇ ਅਸੀਂ ਆਪਣਾ ਹਰ ਥਾਂ ਤੇ ਵਿਰੋਧ ਜਤਾਉਂਦੇ ਹਾਂ। ਜਦੋਂ ਸਾਡੀ ਕੰਟਰੀ ਹੋਂਦ 'ਚ ਆ ਜੂਗੀ, ਉਦੋਂ ਬਾਅਦ ਅਸੀਂ ਇਹਨਾਂ ਦਾ ਝੰਡਾ ਚੁੱਕੀਏ, ਅਸੀਂ ਇਹਨਾਂ ਨੂੰ ਸਲੂਟ ਕਰੀਏ, ਅਸੀਂ ਇਹਨਾਂ ਦੇ ਪਾਸਪੋਰਟ ਯੂਜ਼ ਕਰੀਏ। ਅੱਜ ਜੇ ਇਹ ਕਹਿ ਦੇਣ ਵੀ ਜਿੰਨੇ ਵੀ ਸਿੱਖ ਖਿਡਾਰੀ ਇੰਟਰਨੈਸ਼ਨਲ ਪੱਧਰ ਤੇ ਖੇਡਣ ਜਾਂਦੇ ਨੇ, ਵੀ ਅਸੀਂ ਇਹ ਐਫੀਡੇਵਿਟ ਦਿੰਦੇ ਹਾਂ ਵੀ ਉਹਨਾਂ ਨੂੰ ਕੋਈ ਤੰਗ ਨਹੀਂ ਕਰੂਗਾ, ਉਹ ਆਪਣਾ ਝੰਡਾ ਯੂਜ਼ ਕਰ ਸਕਦੇ ਨੇ ਜਿਹੜਾ ਮਰਜ਼ੀ। ਔਰ ਜੇ ਇੱਕ ਵੀ ਬੰਦਾ ਤਿਰੰਗਾ ਲੈ ਕੇ ਚਲੇ ਗਿਆ ਤਾਂ ਮੈਂ ਨੀਵੇਂ ਥਾਂ ਬਹਿ ਜਾਊਂਗਾ। ਮਸਲਾ ਇਹ ਆ ਕਿ ਉਹ ਖਿਡਾਰੀ ਨੇ, ਉਹਨਾਂ ਦੀ ਭਾਵਨਾ ਆ, ਉਹਨਾਂ ਨੂੰ ਇਸੇ ਫਲੈਗ ਥੱਲੇ ਜਾਣਾ ਪੈਂਦਾ। ਉਹਨਾਂ ਦਾ ਆਪਣਾ ਝੰਡਾ ਜੇ ਹੋਂਦ 'ਚ ਨਹੀਂ ਆਇਆ ਕੰਟਰੀ ਦਾ। ਸਾਡੇ ਕੋਲ ਕੇਸਰੀ ਨਿਸ਼ਾਨ ਗੁਰੂ ਦਾ ਬਖਸ਼ਿਆ ਸੀ, ਉਸ ਤੋਂ ਪਾਸੇ ਨਹੀਂ ਹੋ ਸਕਦੇ। ਇਸ ਝੰਡੇ ਦੇ ਉੱਤੇ ਵਿਸ਼ਵਾਸ ਕੀਤਾ, ਇਸ ਝੰਡੇ ਦੇ ਪੈਰੋਕਾਰਾਂ ਦੇ ਉੱਤੇ ਵਿਸ਼ਵਾਸ ਕਰਕੇ ਸਾਡੇ ਬਜ਼ੁਰਗਾਂ ਨੇ ਇਹਨਾਂ ਨਾਲ ਰਹਿਣ ਦਾ ਅਹਿਦ ਕੀਤਾ। ਇਹ ਤਿਰੰਗੇ ਨੇ ਸਾਡੇ ਤੋਂ ਨਫ਼ਰਤ ਕੀਤੀ ਹੈ, ਅਸੀਂ ਤਿਰੰਗੇ ਤੋਂ ਨਫ਼ਰਤ ਨਹੀਂ ਕੀਤੀ। ਤਿਰੰਗੇ ਨੇ ਸਾਡੇ ਤੋਂ ਕੀਤੀ ਹੈ, ਤਾਂ ਅੱਜ ਤਿਰੰਗੇ ਤੋਂ ਅਸੀਂ ਦੂਰ ਹੋਏ ਹਾਂ। ਤਿਰੰਗੇ ਨੇ ਸਾਡੇ ਤੇ ਚੜ੍ਹਾਈ ਕੀਤੀ, ਅਸੀਂ ਤਿਰੰਗੇ ਤੇ ਨਹੀਂ ਚੜ੍ਹਾਈ ਕੀਤੀ। ਤਿਰੰਗੇ ਕਰਕੇ ਬਹੁਤ ਲੋਕਾਂ ਦਾ ਨੁਕਸਾਨ ਹੋਇਆ, ਲੋਕਾਂ ਨੇ ਜਾਨਾਂ ਦਿੱਤੀਆਂ। ਸਭ ਤੋਂ ਵੱਧ ਨੁਕਸਾਨ ਸਿੱਖ ਕੌਮ ਦਾ ਤੇ ਸਭ ਤੋਂ ਵੱਧ ਨੁਕਸਾਨ ਪੰਜਾਬੀਆਂ ਦਾ ਹੋਇਆ। ਵੰਡ ਪੰਜਾਬ ਦੀ ਹੋਈ ਆ, ਇੰਡੀਆ ਦੀ ਵੰਡ ਨਹੀਂ ਹੋਈ ਹੈਗੀ, ਭਾਰਤ ਦੀ ਵੰਡ ਨਹੀਂ ਹੋਈ। ਵੰਡ ਹੋਈ ਆ ਬੰਗਲਾਦੇਸ਼ ਦੀ, ਵੰਡ ਹੋਈ ਆ ਪੰਜਾਬੀਆਂ ਦੀ, ਪੰਜਾਬ ਦੀ। ਸੋ ਮੈਂ ਇਹ ਕਹਾਂਗਾ ਵੀ ਇਹ ਟੁੱਚਰਾਂ ਹੁੰਦੀਆਂ ਨੇ, ਇਹ ਝੇਡਾਂ ਹੁੰਦੀਆਂ ਨੇ। ਫਿਰ ਮਾਨ ਸਾਹਿਬ ਨੇ ਕਾਹਦੇ ਲਈ ਸਹੁੰ ਚੁੱਕ ਲਈ ਆ? ਇੱਥੇ ਲੋਕਾਂ ਨੂੰ ਪਤਾ ਸੀ ਨਾ ਵੀ ਮਾਨ ਸਾਹਿਬ ਖਾਲਿਸਤਾਨ ਦੀ ਗੱਲ ਕਰਦੇ ਨੇ, ਫਿਰ ਵੀ ਲੋਕਾਂ ਨੇ ਵੋਟਾਂ ਪਾਈਆਂ ਨੇ ਨਾ। ਤੇ ਮਾਨ ਸਾਹਿਬ ਉੱਥੇ ਜਾ ਕੇ ਜੇ ਇੰਡੀਆ ਦੀ ਗੱਲ ਕਰੇਗਾ, ਫਿਰ ਅਸੀਂ ਕਹਾਂਗੇ ਵੀ ਗਲਤ ਬੰਦਾ। ਮਾਨ ਸਾਹਿਬ ਆਪਣੇ ਅਧਿਕਾਰਾਂ ਦੀ, ਆਪਣੇ ਕੌਮ ਦੀ, MP ਜਿੱਤ ਕੇ ਵੀ ਉਹਨੇ ਕਿਹਾ ਵੀ ਕੇਸਰੀ ਨਿਸ਼ਾਨ ਚਲਾਓ, ਉਹਨਾਂ ਦੇ ਝੰਡੇ ਦੀ ਗੱਲ ਤਾਂ ਨਹੀਂ ਕੀਤੀ। ਫਿਰ ਇਹਨੂੰ ਤੁਸੀਂ ਕੀ ਕਹੋਗੇ? ਮਤਲਬ ਇਹ ਚਾਹੁੰਦੇ ਨੇ ਕਿ ਤੁਹਾਡਾ ਕੋਈ ਵੀ MP ਜਿੱਤੇ ਤੇ ਉਹ ਇਹ ਗੱਲ ਕਹਿ ਦੇ ਵੀ ਮੈਂ ਨਹੀਂ ਤੁਹਾਡੀ ਸਹੁੰ ਚੁੱਕਦਾ।
ਮੈਂ ਤਾਂ ਸਕਾਟਲੈਂਡ ਜਿਹੜਾ ਆ ਉਹਦੇ ਵੀ ਉੱਥੇ ਐਮਪੀ ਜਿੱਤਦੇ ਰਹੇ ਤੇ ਉਹਦੇ ਉੱਥੇ ਜਾਂਦੇ ਵੀ ਰਹੇ, ਸਹੁੰ ਵੀ ਚੁੱਕਦੇ ਰਹੇ ਤੇ ਉਹਨਾਂ ਨੇ ਵੋਟਾਂ ਵੀ ਪਵਾਈਆਂ ਆਪਣੇ ਦੇਸ਼ ਦੀਆਂ। ਬੇਸ਼ੱਕ ਉਹਨਾਂ ਦੇ ਹੱਕ 'ਚ ਜਿਹੜੀਆਂ ਵੋਟਾਂ ਘੱਟ 45% ਪਈਆਂ ਤੇ ਉਹ ਇੰਗਲੈਂਡ ਦੇ ਨਾਲ ਹੀ ਰਹਿ ਗਿਆ ਸਕਾਟਿਸ਼। ਇਹ ਬੜੀਆਂ ਦੁਨੀਆ ਦੀ ਉਦਾਹਰਨਾਂ ਨੇ, ਕੋਈ ਇੱਕ ਗੱਲ ਨਹੀਂ, ਲੋਕਾਂ ਨੂੰ ਸਟੱਡੀ ਕਰਨੀ ਚਾਹੀਦੀ। ਮਾਨ ਸਾਹਿਬ ਦੇ ਉੱਪਰ ਹੋਰ ਵੀ ਇਲਜ਼ਾਮ ਲੱਗਦੇ ਨੇ, ਕਹਿੰਦੇ ਕਿ ਜਿਨ੍ਹਾਂ ਨੇ ਦੇਸ਼ ਆਜ਼ਾਦ ਕਰਾਇਆ ਉਹਨਾਂ ਨੂੰ ਉਹ ਅੱਤਵਾਦੀ ਕਹੀ ਜਾਂਦੇ ਨੇ। ਭਗਤ ਸਿੰਘ ਵਾਲਾ ਬਿਆਨ ਪਿੱਛੇ ਤਾਜ਼ਾ ਬਿਆਨ ਆ, ਉਹ ਹਲੇ ਤੱਕ ਠੱਲ ਪਾਉਣ ਦਾ ਨਾਂ ਨਹੀਂ ਲੈ ਰਿਹਾ। ਦੇਖੋ, ਮੈਂ ਵੈਸੇ ਪਹਿਲਾਂ ਵੀ ਕਿਸੇ ਚੈਨਲ ਦੇ ਉੱਤੇ ਗੱਲ ਕੀਤੀ ਸੀ ਵੀ ਇਹ ਮੇਰੇ ਕੱਦ ਤੋਂ ਬਿਆਨ ਜਿਹੜਾ ਵੱਡਾ ਆ, ਪਰ ਮੈਂ ਇਸ ਗੱਲ ਦੀ ਉੱਥੇ ਵੀ ਇਹ ਡਿਨਾਈ ਕੀਤਾ ਸੀ ਵੀ ਮੈਂ ਕਿਸੇ ਵੀ ਬੰਦੇ ਨੂੰ ਜਿਹੜਾ ਬਾਗੀ ਹੋ ਕੇ ਕਿਸੇ ਸਟੇਟ ਲਈ ਕਿਸੇ ਝੰਡੇ ਹੇਠ ਲੜਿਆ ਆ, ਚਾਹੇ ਉਹ ਕਿਸੇ ਵੀ ਮੁਲਕ ਦਾ ਹੋਏ ਔਰ ਉਸ ਲੈਵਲ ਦਾ ਬਾਗੀ ਹੋਵੇ, ਇਹ ਨਹੀਂ ਵੀ ਉਹਦੀ ਕੋਈ ਨਿੱਜ ਹੋਵੇ, ਉਹ ਖਾਲਸੇ ਦੇ ਆਦਰਸ਼ਾਂ ਦੇ ਮੁਤਾਬਕ ਉਹ ਜਿਹੜੀਆਂ ਹੱਕੀ ਮੰਗਾਂ ਨੇ ਉਹ ਜ਼ੁਲਮ ਦੇ ਖਿਲਾਫ ਲੜਿਆ ਹੋਵੇ, ਤਾਂ ਉਹ ਬੰਦੇ ਨੂੰ ਮੈਂ, ਜੇ ਅਸੀਂ ਭਗਤ ਸਿੰਘ ਨੂੰ ਆਪਣਾ ਹੀਰੋ ਨਹੀਂ ਮੰਨਦੇ ਤਾਂ ਮੈਂ ਉਹਨੂੰ ਅੱਤਵਾਦੀ ਵੀ ਨਹੀਂ ਮੰਨਦਾ। ਇਹ ਮੇਰੀ ਨਿੱਜੀ ਗੱਲ ਆ ਕਿ ਮੈਂ ਭਗਤ ਸਿੰਘ ਨੂੰ ਅੱਤਵਾਦੀ ਨਹੀਂ ਮੰਨਦਾ ਹੈਗਾ। ਮਾਨ ਸਾਹਿਬ ਇਹਦਾ ਬਿਹਤਰ ਜਵਾਬ ਦੇ ਦੇਣ, ਉਹ ਪੜ੍ਹੇ ਲਿਖੇ ਨੇ, ਉਹਨਾਂ ਨੂੰ ਹਿਸਟਰੀ ਦਾ ਜ਼ਿਆਦਾ ਮੇਰੇ ਨਾਲੋਂ ਪਤਾ ਆ, ਉਹ ਇਹਦਾ ਜਵਾਬ ਦੇ ਸਕਦੇ ਨੇ ਕਿਉਂਕਿ ਉਹਨਾਂ ਨੇ ਇਹ ਕਿਹਾ ਆ। ਜੇ ਮੈਂ ਇਹ ਗੱਲ ਕਹੂੰਗਾ ਤੇ ਮੈਂ ਇਹਦਾ ਜਵਾਬ ਦੇਵਾਂਗਾ। ਜੇ ਅਸੀਂ ਗੱਲ ਕਰਦੇ ਹਾਂ ਪੰਜਾਬ ਦੇ ਹੱਕਾਂ ਲਈ ਤੁਸੀਂ ਲੜਦੇ ਰਹੇ ਹੋ, ਪੰਜਾਬ ਦਾ ਉਹ ਸੰਤਾਪ ਜਿਹੜਾ ਹੱਡੀ ਹੰਡਾਇਆ ਤੇ ਅੱਖੀਂ ਦੇਖਿਆ ਬਾਬਾ ਬਖਸ਼ੀਸ਼ ਸਿੰਘ ਨੇ, ਪਰ ਹੱਕਾਂ ਦੇ ਲਈ ਤੁਸੀਂ ਲੜਦੇ ਰਹੇ ਹੋ ਹਮੇਸ਼ਾ। ਪੰਜਾਬ ਦੇ ਪਾਣੀਆਂ ਦੀ ਗੱਲ ਕਰ ਲਈਏ ਜਾਂ ਪੰਜਾਬ ਦੇ ਪੰਜਾਬੀ ਬੋਲਦੇ ਇਲਾਕਿਆਂ ਦੀ ਗੱਲ ਕਰ ਲਈਏ ਜਾਂ ਚੰਡੀਗੜ੍ਹ ਦੀ ਗੱਲ ਕਰ ਲਈਏ, ਕਿਤੇ ਨਾ ਕਿਤੇ ਜਾ ਕੇ ਉਹ ਆਵਾਜ਼ ਬੁਲੰਦ ਤਾਂ ਹੁੰਦੀ ਹੈ ਪਰ ਫੇਰ ਕਿਤੇ ਦਬ ਕੇ ਰਹਿ ਜਾਂਦੀ ਹੈ। ਇਹਦਾ ਕੀ ਕਾਰਨ ਆ? ਨਹੀਂ, ਉਦੋਂ ਤਾਂ ਹੁਣ ਅੱਗੇ ਲੰਘ ਗਏ ਸੀ। ਇਹ ਮੰਗਾਂ ਤਾਂ ਓਨਾ ਚਿਰ ਸਨ ਜਿੰਨਾ ਚਿਰ ਮੋਰਚੇ ਚੱਲਦੇ ਨੇ। ਜਦੋਂ ਦਰਬਾਰ ਸਾਹਿਬ ਤੇ ਹਮਲਾ ਹੋ ਗਿਆ, ਜਦੋਂ ਸੰਤਾਂ ਨੇ ਗੱਲ ਕਹੀ ਕਿ ਜੇ ਫੌਜ ਚੜ੍ਹ ਕੇ ਆਈ ਦਰਬਾਰ ਸਾਹਿਬ ਤੇ ਹਮਲਾ ਹੁੰਦਾ ਹੈ ਤੇ ਖਾਲਿਸਤਾਨ ਦੀ ਨੀਂਹ ਰੱਖੀ ਜਾਊਗੀ, ਸਾਡੇ ਵੱਖਰੇ ਦੀ ਨੀਂਹ ਰੱਖੀ ਗਈ ਆ। ਹੁਣ ਇਦੋਂ ਅਸੀਂ ਅੱਗੇ ਚਲੇ ਗਏ ਹਾਂ, ਫਿਰ ਵੀ ਅਸੀਂ ਆਪਣੀਆਂ ਜਿਹੜੀਆਂ ਸਾਡੀ ਕੌਮ ਦੀਆਂ ਮੰਗਾਂ ਨੇ, ਸਾਡੇ ਕੌਮ ਦੇ ਜਿਹੜੇ ਹੱਕ ਨੇ, ਉਹਦੇ ਲਈ ਅਸੀਂ ਜਦੋਜਹਿਦ ਕਰ ਰਹੇ ਹਾਂ ਵੱਖ-ਵੱਖ ਤਰੀਕਿਆਂ ਨਾਲ। ਅੱਗੇ ਲੰਘ ਗਏ, ਪਰ ਪਾਣੀ ਤਾਂ ਜਿਉਂ ਦੀ ਤਿਉਂ ਹੀ ਜਾ ਰਿਹਾ ਦੂਜੇ ਸੂਬਿਆਂ ਨੂੰ, ਦੂਜੀਆਂ ਸਟੇਟਾਂ ਨੂੰ। ਜੇਕਰ ਅਸੀਂ ਗੱਲ ਕਰਦੇ ਹਾਂ ਜਿਹੜੇ ਧਰਮ ਯੁੱਧ ਮੋਰਚੇ ਨੂੰ ਲੈ ਕੇ ਜਿਹੜੇ ਪਾਣੀਆਂ ਦੇ ਮੁੱਦੇ ਚੱਲੇ ਸੀ, ਪਾਣੀ ਤਾਂ ਜਿਉਂ ਦੀ ਤਿਉਂ ਜਾ ਰਿਹਾ ਪਿਛਲੇ 70 ਸਾਲਾਂ ਤੋਂ 75 ਸਾਲਾਂ ਤੋਂ। ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ, ਅਸੀਂ ਉਹਦੇ ਲਈ ਜਦੋਜਹਿਦ ਕਰ ਰਹੇ ਹਾਂ। ਅਸੀਂ ਪਾਣੀ ਵਾਲੇ ਮੋਰਚੇ ਤੋਂ ਪਿੱਛੇ ਥੋੜ੍ਹਾ ਹਟੇ ਹਾਂ। ਮੇਰਾ ਮਤਲਬ ਇਹ ਆ ਵੀ ਪਹਿਲਾਂ ਕੱਲੀ ਪਾਣੀਆਂ ਦੀ ਗੱਲ ਸੀ, ਇਹਨਾਂ ਤੋਂ ਹੱਕ ਲੈਣ ਦੀ ਗੱਲ ਸੀ, ਉਦੋਂ ਬਾਅਦ ਤਾਂ ਵੱਖਰੇ ਦੇਸ਼ ਦੀ ਗੱਲ ਚੱਲ ਗਈ ਨਾ। ਮੇਰੀ ਗੱਲ ਸਮਝੋ, ਇਹ ਨਹੀਂ ਵੀ ਅਸੀਂ ਪਾਣੀ ਵਾਲੇ ਮੋਰਚੇ ਤੋਂ ਪਿੱਛੇ ਹਾਂ, ਪਰ ਗੱਲ ਇਦੋਂ ਅੱਗੇ ਲੰਘ ਗਈ ਵੀ ਅਸੀਂ ਜਿਹੜਾ ਆ ਸਾਡਾ ਹੁਣ ਅਸੀਂ ਜਦੋਜਹਿਦ ਕਰ ਰਹੇ ਹਾਂ। ਮਾਨ ਸਾਹਿਬ ਕਹਿੰਦੇ ਨੇ ਵੀ ਅਸੀਂ ਸ਼ਾਂਤਮਈ ਤਰੀਕੇ ਦੇ ਨਾਲ ਉਹਦੀ ਗੱਲ ਕਰ ਰਹੇ ਹਾਂ। ਅਸੀਂ ਉਹਨਾਂ ਦੇ ਸਪੋਰਟਰ ਹਾਂ ਕਿ ਸਾਡਾ ਆਪਣਾ ਰਾਜ ਸੀ, ਅਸੀਂ ਆਪਣੇ ਰਾਜ ਦੀ ਮੰਗ ਕਰਦੇ ਹਾਂ। ਸਾਨੂੰ ਵੱਖਰਾ ਰਾਜ ਚਾਹੀਦਾ ਇਸ ਕਰਕੇ ਆ ਕਿ ਇਹਨਾਂ ਨੇ ਸਾਡੇ ਨਾਲ ਇਨਸਾਫ ਨਹੀਂ ਕੀਤਾ, ਇਹਨਾਂ ਨੇ ਸਾਨੂੰ ਇਸ ਗੱਲ ਨਾਲ ਧੱਕਿਆ ਆ ਕਿ ਅਸੀਂ ਵੱਖ ਹੋਈਏ। ਅੱਜ ਵੀ ਕੱਲ ਪਰਸੋਂ ਦੀ ਗੱਲ ਹੈ, ਜੋਗਰਾਜ ਕਹਿਣ ਡੇ ਵੀ ਜੇ ਮੈਂ ਪ੍ਰਧਾਨ ਮੰਤਰੀ ਹੁੰਦਾ ਤੇ ਮੈਂ ਸਰਦਾਰ ਮਾਨ ਨੂੰ ਕਾਲੇ ਪਾਣੀ ਭੇਜ ਦਿੰਦਾ। ਦੇਖੋ ਤੁਸੀਂ ਕਿੱਡੀ ਗੱਲ ਆ। ਉਹ ਬਹੁਤ ਵੱਡਾ ਮਾਣ ਕਰਦਾ ਹੈ ਵੀ ਮੈਂ ਭਾਰਤ ਮਾਂ ਦਾ ਪੁਜਾਰੀ, ਮੈਂ ਇੰਡੀਅਨ, ਮੈਨੂੰ ਲੱਗਦਾ ਵੀ ਉਹਨਾਂ ਦੇ ਪਰਿਵਾਰ ਚੋਂ ਕਿਸੇ ਵੀ ਧੀ ਭੈਣ ਦੀ ਦਿੱਲੀ ਦੇ ਵਿੱਚ ਤਿਰੰਗੇ ਦੀ ਛਾਂ ਹੇਠ ਕੁਝ ਹੋਇਆ ਨਹੀਂ ਹੋਊਗਾ ਜਿਹੜਾ ਉਹਨਾਂ ਨੂੰ ਯਾਦ ਨਹੀਂ ਹੈਗਾ ਕਿ ਸਾਡੀ ਕੌਮ ਨਾਲ ਦਿੱਲੀ ਦੀਆਂ ਸੜਕਾਂ ਤੇ ਕੀ ਹੋਇਆ। ਜਿਹੜਾ ਉਹ ਕਹਿੰਦਾ ਕਿ ਮੈਂ ਸਪੁੱਤਰ ਸ਼ਹੀਦ ਬਾਬਾ ਦੀਪ ਸਿੰਘ, ਤੇ ਮੈਂ ਉਹਨੂੰ ਪੁੱਛਣਾ ਚਾਹੁੰਦਾ ਕਿ ਤੇਰੇ ਪਿਓ ਜਿਹਨੂੰ ਮੰਨਣਾ ਬਾਬਾ ਦੀਪ ਸਿੰਘ ਸ਼ਹੀਦ, ਉਸ ਦੀ ਜਿੱਥੇ ਜਗ੍ਹਾ ਆ ਉੱਥੇ ਟੈਂਕ ਖੁੱਭ ਕੇ ਤੇ ਅਕਾਲ ਤਖਤ ਸਾਹਿਬ ਦੇ ਉੱਤੇ ਜਿਹੜੇ ਗੋਲੇ ਦਾਗਦਾ ਰਿਹਾ, ਉਹ ਗੱਲ ਕਿਉਂ ਭੁੱਲ ਜਾਂਦੇ ਨੇ? ਉਹ ਤਿਰੰਗੇ ਲਾ ਕੇ ਉਹਨਾਂ ਅਕਾਲ ਤਖਤ ਸਾਹਿਬ ਦੇ ਉੱਤੇ ਵੀ ਤਿਰੰਗਾ ਲਾਇਆ ਸੀ। ਇਹ ਤੁਸੀਂ ਵੇਖੋ, ਇਹ ਗੱਲਾਂ ਛੋਟੀਆਂ ਨਹੀਂ ਹੈਗੀਆਂ ਤੇ ਬੜਾ ਪਿਛੋਕੜ ਆ, ਤਾਂ ਅਸੀਂ ਕਹਿੰਦੇ ਅਸੀਂ ਤਿਰੰਗਾ ਨਹੀਂ ਲਾਉਣਾ ਹੈਗਾ। ਜੋਗਰਾਜ ਸਿੰਘ ਤਾਂ ਆਪ ਕਹਿੰਦਾ ਮੈਂ ਸਿੱਖ ਹਾਂ, ਮੈਂ ਬੰਦੀ ਸਿੰਘਾਂ ਦੀ ਗੱਲ ਕਰਦਾ। ਜੋਗਰਾਜ ਸਿੰਘ ਤਾਂ ਉਦੋਂ ਗਏ ਨੇ ਬੰਦੀ ਸਿੰਘਾਂ ਵਾਲੇ ਮੋਰਚੇ ਦੇ ਵਿੱਚ ਵੀ। ਇਹ ਉਹ ਜਾਣਾ ਜਾਂ ਨਾ ਜਾਣਾ ਗੱਲ ਤੇ ਸਟੈਂਡ ਦੀ ਆ। ਹੁਣ ਲਾਉਣ ਫਿਰ ਕੇਸਰੀ ਨਿਸ਼ਾਨ ਕਿਉਂ ਨਹੀਂ ਲਾਉਂਦੇ? ਬਾਬਾ ਦੀਪ ਸਿੰਘ ਕਹਿੰਦਾ ਵੀ ਤਿਰੰਗਾ ਲਾਓ, ਵੀ ਜਿਹੜੇ ਟੈਂਕਾਂ ਨਾਲ ਚੜ੍ਹ ਕੇ ਆਏ ਸੀ ਉਹਨਾਂ ਦਾ ਨਿਸ਼ਾਨ ਲਾਓ। ਜੇ ਤਿਰੰਗੇ ਦਾ ਇਨਸਾਫ ਲੈ ਕੇ ਦਿੰਦੇ ਨੇ, ਕਰਾਉਣ ਬੰਦੀ ਸਿੰਘ ਰਿਹਾ, ਕਰਾ ਲੈਣ ਜਾ ਕੇ ਗੱਲ, ਇਸ ਤਿਰੰਗੇ ਵਾਲਿਆਂ ਨਾਲ ਗੱਲ ਕਰਨ ਜਾ ਕੇ, ਇਹ ਤਿਰੰਗੇ ਵਾਲਿਆਂ ਨਾਲ ਗੱਲ ਕਰਨਾ। ਫਿਰ ਇਹਨਾਂ ਦੇ ਜਿਹੜੇ ਚਹੇਤੇ ਚੈਨਲ ਲਿਖ ਦੇਣਗੇ ਕਿ ਬੰਦੀ ਸਿੰਘਾਂ ਦੀ ਰਿਹਾਈ ਹੋਣੀ ਚਾਹੀਦੀ ਹੈ ਜਿਨ੍ਹਾਂ ਦੀ ਸਜ਼ਾ ਪੂਰੀ ਹੋ ਗਈ ਹੈ। ਲੱਖ ਦੀ ਲਾਹਨਤ ਆ ਤੁਹਾਡੇ ਉੱਤੇ। ਇਹ ਇੱਕ ਸਵਾਲ ਬਣਦਾ, ਰਿਹਾਈ ਹੋਣੀ ਹੀ ਚਾਹੀਦੀ ਹੈ, ਪੁੱਛ ਕੀ ਰਹੇ ਹੋ? ਸੋ ਇਹ ਲੋਕ ਜਿਹੜੇ ਨੇ ਇਹ ਜਾਣ ਬੁੱਝ ਕੇ ਕਿਸੇ ਗੱਲ ਨੂੰ ਕਨਵਰਟ, ਤੇ ਇਹਨਾਂ ਨੂੰ ਇਹ ਚੀਜ਼ ਦਾ ਚਾਅ ਆ ਵੀ ਅਸੀਂ ਬਸ ਕਿਸੇ ਨੂੰ ਟਾਰਗੇਟ ਕਰਨਾ ਆ, ਤੇ ਅਸੀਂ ਕਿੰਨੀ ਕੁ ਚਾਪਲੂਸੀ ਕਰ ਸਕਦੇ ਹਾਂ, ਜਿੰਨੀ ਮਰਜ਼ੀ ਕਰ ਲਓ। ਜਿੱਦਣ ਵੱਢਣ ਆਏ ਨਾ ਤੁਹਾਨੂੰ, ਉਦੋਂ ਸਿੱਖਾਂ 'ਚ ਅੰਡਰਲਾਈਨ ਕਰਕੇ ਤੁਹਾਨੂੰ ਵੱਢਣਗੇ। ਮਤ ਸੋਚੋ ਕਿ ਤੁਸੀਂ ਬਚ ਜਾਓਗੇ, ਜਿੰਨਾ ਮਰਜ਼ੀ ਥੱਲੇ ਲੰਮੇ ਪੈ ਜਾਓ। ਦਿੱਲੀ ਵਾਲਿਆਂ ਨੇ ਸਵਾਦ ਪਹਿਲਾਂ ਵੇਖਿਆ ਆ, ਉੱਥੇ ਕਰਨਲਾਂ ਜਰਨਲਾਂ ਨੂੰ, ਈਵਨ ਜਿਹੜਾ ਰਾਸ਼ਟਰਪਤੀ ਜਿਹਨੇ ਸਾਈਨ ਕੀਤੇ ਸੀ ਦਰਬਾਰ ਸਾਹਿਬ ਦੇ ਹਮਲਾ ਉਹਨੂੰ, ਉਹਦੀ ਗੱਡੀ ਨੂੰ ਵੀ ਵੱਟੇ ਮਾਰੇ ਉਹਨਾਂ ਨੇ ਫੜ ਕੇ। ਠੀਕ ਹੈ ਜੀ। ਸੋ ਇੱਥੇ ਉਹਨਾਂ ਨੇ ਤੁਹਾਨੂੰ ਜਦੋਂ ਸਪੁੱਤਰ ਬਾਬਾ ਦੀਪ ਸਿੰਘ, ਤੁਹਾਨੂੰ ਇਹਦੇ 'ਚ ਅੰਡਰਲਾਈਨ ਕਰਕੇ ਮਾਰਨਗੇ। ਜਿੱਦਣ ਉਹਨਾਂ ਨੇ ਮਾਰਿਆ ਤੁਹਾਨੂੰ ਵੱਖ ਨਹੀਂ ਕਰਦੇ, ਜਿੰਨਾ ਮਰਜ਼ੀ ਥੱਲੇ ਲੰਮੇ ਪੈ ਜਾਓ। ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ। ਤਾਂ ਸਾਡੇ ਨਾਲ ਇਸ ਵਕਤ ਬਾਬਾ ਬਖਸ਼ੀਸ਼ ਸਿੰਘ ਮੌਜੂਦ ਸਨ, ਤਾਂ ਇਹਨਾਂ ਦੇ ਨਾਲ ਅਸੀਂ ਗੱਲਬਾਤ ਕਰੀ ਆ
ਜਿਹੜਾ ਮੁੱਦਾ ਚੱਲ ਰਿਹਾ, ਜਿਹੜੇ ਮੁੱਦੇ ਨੂੰ ਲੈ ਕੇ ਅਸੀਂ ਗੱਲਬਾਤ ਕਰ ਰਹੇ ਹਾਂ, ਤਾਂ ਇੱਕ ਵਾਰ ਫਿਰ ਦੱਸ ਦਈਏ ਕਿ ਅਸੀਂ ਬਹਿਮਲ ਕਲਾਂ ਬੈਠੇ ਹਾਂ, ਜਿੱਥੇ ਪਿਛਲੇ 7 ਸਾਲਾਂ ਤੋਂ ਇਨਸਾਫ ਨਹੀਂ ਮਿਲਿਆ ਤੇ ਗੋਲੀ ਚੱਲੀ ਤਾਬੜਤੋੜ ਤੇ 2 ਸਿੱਖ ਸ਼ਹੀਦ ਕਰ ਦਿੱਤੇ ਗਏ। ਤਾਂ ਦੇਖਣਾ ਇਹ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਰੰਗ ਲਿਆਂਦਾ ਜਾਂਦਾ, ਕੌਣ ਕਿਹਦੇ ਵੱਲ ਖੜਦਾ। ਤਾਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। 2015 ਦੇ ਵਿੱਚ ਗੋਲੀਆਂ ਚਲਾਈਆਂ ਗਈਆਂ ਸੀ, 2 ਸਿੱਖ ਸੀ ਜਿਹੜੇ ਉਹ ਸ਼ਹੀਦ ਕਰ ਦਿੱਤੇ ਗਏ ਸੀ। ਤੁਸੀਂ ਕੀ ਮੰਨਦੇ? ਮੈਂ ਤਾਂ ਤੁਹਾਨੂੰ ਉਹੀ ਗੱਲ ਕਹੀ ਆ ਕਿ ਵੀ ਕੁਝ ਫਰਕ ਹੀ ਨਹੀਂ ਪਿਆ। ਹੁਣ ਜੇ ਤੁਸੀਂ ਦੱਸਦੇ ਹੋ ਲੋਕ ਕਹਿੰਦੇ ਨੇ ਵੀ ਜਿਹੜਾ ਉਹ ਦੌਰ ਸੀ ਉਹ ਬੜਾ ਖਤਰਨਾਕ ਸੀ, ਤਾਂ ਇੱਕ ਉਸ ਦੌਰ ਨੂੰ ਤੁਸੀਂ ਕਿਵੇਂ ਲਾਓਗੇ ਜਿਸ ਦੌਰ ਦੇ ਵਿੱਚ ਸਿੱਖ ਦੇ ਹੱਥ 'ਚ ਹਥਿਆਰ ਨਹੀਂ ਹੈਗਾ, ਮਾੜਾ ਆ, ਉਹ ਨਾਮ ਜਪ ਰਿਹਾ, ਫਿਰ ਵੀ ਹਕੂਮਤ ਉੱਤੇ ਗੋਲੀ ਚਲਾ ਰਹੀ ਹੈ, ਤਾਂ ਤੁਸੀਂ ਇਸ ਦੌਰ ਨੂੰ ਉਹਦੇ ਨਾਲੋਂ ਭਿਆਨਕ ਨਹੀਂ ਸਮਝੋਗੇ? ਜਿਹੜੇ ਇੱਕ ਇਸ ਰਾਸ਼ਟਰਵਾਦ ਦੇ ਪੁਜਾਰੀ ਨੇ, ਜਿਹੜੇ ਉਸ ਤਿਰੰਗੇ ਦੇ ਪੁਜਾਰੀ ਨੇ, ਉਹ ਵੀ ਤਾਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਨੇ। ਜਦ ਦੀਪ ਸਿੱਧੂ ਨਿਸ਼ਾਨ ਸਾਹਿਬ ਦੀ ਗੱਲ ਆਉਂਦੀ ਹੈ, ਝੰਡੇ ਦੀ, ਕੇਸਰੀ ਝੰਡੇ ਦੀ, ਉਹ ਚੜ੍ਹਦਾ ਆ ਲਾਲ ਕਿਲੇ ਦੇ ਉੱਤੇ, ਤਾਂ ਤੁਸੀਂ ਉੱਥੇ ਮੌਜੂਦ ਸੀਗੇ ਉਹਦੇ ਵਿੱਚ। ਹੁਣ ਨੌਜਵਾਨ ਯਾਦ ਰੱਖਦੇ ਨੇ ਕਿ ਜਦ ਦੀਪ ਸਿੱਧੂ ਨੇ ਝੰਡੇ ਦੀ ਗੱਲ ਕੀਤੀ ਜਾਂ ਸਾਥੀਆਂ ਦੇ ਨਾਲ ਉੱਥੇ ਗਿਆ ਜਾਂ ਝੰਡਾ ਉੱਥੇ ਸਿੰਘਾਂ ਨੇ ਚੜ੍ਹਾਇਆ, ਤਾਂ ਉਦੋਂ ਕਿਹੜੇ ਬੰਦੇ ਹੱਕ 'ਚ ਖੜੇ ਤੇ ਕਿਹਦੇ ਉਹਦੇ ਉਲਟ ਖੜੇ। ਹੁਣ ਇਸ ਕੇਸਰੀ ਨਿਸ਼ਾਨ ਨੇ ਵੀ ਬਹੁਤ ਕੁਝ ਨੰਗਾ ਕਰ ਦੇਣਾ ਹੈ। ਇਹ ਸਾਨੂੰ ਬੜੀ ਮਹਾਰਾਜ ਦੀ ਕਿਰਪਾ ਹੋਈ ਆ ਕਿ ਬਹੁਤ ਲੋਕ ਇੱਥੇ ਨੰਗੇ ਹੋਣਗੇ। ਕਿੰਨੇ ਇਹਨਾਂ ਦੇ ਜਿਹੜੇ ਸਿੱਖ ਲੀਡਰ ਨੇ ਉਹ ਸਾਰੇ ਹੀ ਇਸ ਨਿਸ਼ਾਨ ਸਾਹਿਬ ਤੋਂ ਪਾਸਾ ਵੱਟ ਗਏ ਨੇ। ਕਿਸੇ ਨੇ ਇਹ ਨਹੀਂ ਕਿਹਾ। ਔਰ ਸੁਣ ਲਓ, ਨਾਨਕਸਰ ਸੰਪਰਦਾਇ, ਰਾੜਾ ਸਾਹਿਬ ਸੰਪਰਦਾਇ, ਨਿਹੰਗ ਸਿੰਘ ਜਥੇਬੰਦੀਆਂ, ਕੁਝ ਜਿੰਨੇ ਦਲ ਨੇ, ਤੁਸੀਂ ਮੈਨੂੰ ਲੱਗਦਾ ਵੀ ਬਾਬਾ ਰਾਜਾ ਰਾਜ ਸਿੰਘ ਤੇ ਬਾਬੇ ਕੁਲਵਿੰਦਰ ਸਿੰਘ ਤੋਂ ਤੇ ਬਾਬੇ ਅਮਨ ਤੋਂ ਬਿਨਾਂ ਕਿਸੇ ਦੀ ਸ਼ਾਇਦ ਆਵਾਜ਼ ਵੀ ਨਹੀਂ ਨਿਕਲੀ ਹੋਣੀ ਇਹਨਾਂ ਝੰਡਿਆਂ ਪ੍ਰਤੀ। ਇਹਨਾਂ ਨਾਲੋਂ ਤਾਂ ਸਰਸੇ ਵਾਲਾ 1000 ਦਰਜਾ ਚੰਗਾ ਨਹੀਂ। ਬਲਾਤਕਾਰ ਦੇ ਕੇਸ ਦੇ ਵਿੱਚ ਉਹ ਸਜ਼ਾ ਭੁਗਤ ਰਿਹਾ ਆ, ਤੇ ਉਹਨੇ ਆਪਣੇ ਪੈਰੋਕਾਰਾਂ ਨੂੰ ਅਪੀਲ ਕੀਤੀ ਹੈ ਕਿ ਤੁਸੀਂ ਤਿਰੰਗਾ ਲਾਓ। ਸਾਡੇ ਵਾਲਿਆਂ ਨੂੰ ਕਿਹੜੀ ਸੁਸਰੀ ਪਈ ਹੈ, ਸਾਡੇ ਵਾਲਿਆਂ ਨੂੰ ਕਿਹੜੀ ਮੌਤ ਪਈ ਹੈ ਵੀ ਇਹ ਆਪਣੀ ਕੌਮ ਨੂੰ ਅਪੀਲ ਨਹੀਂ ਕਰ ਸਕਦੇ। ਇਹਨਾਂ ਦੇ ਵਿੱਚ 2-2 ਹਜ਼ਾਰ 50-50 ਲੱਖ ਪੈਰੋਕਾਰ ਹੈਗੇ ਨੇ। ਮਾਨ ਸਾਹਿਬ ਆਪਣੇ ਅਧਿਕਾਰਾਂ ਦੀ, ਆਪਣੇ ਕੌਮ ਦੀ, MP ਜਿੱਤ ਕੇ ਵੀ ਉਹਨੇ ਕਿਹਾ ਵੀ ਕੇਸਰੀ ਨਿਸ਼ਾਨ ਚਲਾਓ, ਉਹਨਾਂ ਦੇ ਝੰਡੇ ਦੀ ਗੱਲ ਤਾਂ ਨਹੀਂ ਕੀਤੀ। ਸੋ ਇਹ ਬੜਾ ਜ਼ਰੂਰੀ ਹੈ ਕਿ 14 ਤੇ 15 ਤਰੀਕ ਅਗਸਤ ਦੀ ਨੂੰ ਆਪਾਂ ਸਾਰਿਆਂ ਨੇ ਆਪਣੇ ਨਿਸ਼ਾਨ ਸਾਹਿਬ ਆਪਣੇ ਘਰਾਂ ਦੇ ਉੱਤੇ ਚਲਾਉਣੇ ਨੇ। ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ। ਤਾਂ ਅੱਜ ਅਸੀਂ ਇੱਕ ਵਾਰ ਫੇਰ ਤੁਹਾਨੂੰ ਉਸ ਦੌਰ ਦੀ ਯਾਦ ਕਰਵਾ ਦਿੰਦੇ ਹਾਂ ਜਿਸ ਦੌਰ ਦੇ ਵਿੱਚ ਪੰਜਾਬ ਸੰਤਾਪ ਹੰਢਾਇਆ, ਤੇ ਪੰਜਾਬ ਦਾ ਉਹ ਸੰਤਾਪ ਹਮੇਸ਼ਾ ਇੱਕ ਅੱਲੇ ਜ਼ਖਮ ਦੀ ਵਾਂਗ ਅੱਲਾ ਹੀ ਰਿਹਾ। ਤਾਂ ਸਾਡੇ ਨਾਲ ਅੱਜ ਬਾਬਾ ਬਖਸ਼ੀਸ਼ ਮੌਜੂਦ ਨੇ, ਤਾਂ ਅਸੀਂ ਗੱਲਬਾਤ ਕਰਦੇ ਹਾਂ ਪੰਜਾਬ ਦੇ ਉਸ ਦਹਾਕੇ ਦੀ, ਜਿਸ ਦਹਾਕੇ ਦੇ ਵਿੱਚ ਪੰਜਾਬ ਦੇ ਪੁੱਤਾਂ ਦੀਆਂ ਜੰਜਾਂ ਉਡੀਕਦੀਆਂ ਰਹੀਆਂ ਮਾਵਾਂ, ਤੇ ਘਰਾਂ ਤੋਂ ਗਏ ਪੁੱਤ ਵਾਪਸ ਨਹੀਂ ਪਾ। ਅਸੀਂ ਗੱਲਬਾਤ ਕਰਾਂਗੇ। ਬਾਬਾ ਜੀ ਬਹੁਤ ਬਹੁਤ ਸਵਾਗਤ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕੀ ਫਤਿਹ ਜੀ। ਜੇਕਰ ਅਸੀਂ ਗੱਲ ਕਰਦੇ ਹਾਂ ਪੰਜਾਬ ਦੇ ਉਸ ਦੌਰ ਦੀ, ਪੰਜਾਬ ਦੇ ਉਸ ਦਹਾਕੇ ਦੀ, ਫਿਰ ਅੱਜ ਇੱਕ ਕਿਸੇ ਨਾ ਕਿਤੇ ਜਾ ਕੇ ਫਿਰ ਉਸ ਦੌਰ ਵੱਲ ਧੱਕਣ ਦੀਆਂ ਕੋਸ਼ਿਸ਼ਾਂ ਪੰਜਾਬ ਨੂੰ ਹੋ ਰਹੀਆਂ ਨੇ। ਤੁਸੀਂ ਕੀ ਮੰਨਦੇ ਹੋ? ਬਿਲਕੁਲ ਜੀ, ਮੈਂ ਤਾਂ ਕਹਿੰਦਾ ਵੀ ਪੰਜਾਬ ਉਸ ਦੌਰ ਦੇ ਵਿੱਚੋਂ ਨਿਕਲਿਆ ਹੀ ਨਹੀਂ ਕਦੀ। ਕਿ ਤੁਸੀਂ ਦੇਖੋ ਕਿ ਜਾਂ ਜਦੋਂ ਹਕੂਮਤ ਧੱਕਾ ਕਰਨੋਂ ਹਟ ਜੇ ਜਾਂ ਬੇਇਨਸਾਫੀ ਕਰਨੋਂ ਹਟ ਜੇ, ਉਦੋਂ ਆਪਾਂ ਮੰਨਣੇ ਵੀ ਪੰਜਾਬ ਉਸ ਦੌਰ 'ਚੋਂ ਨਿਕਲਿਆ। ਸਟੇਟ ਉਸ ਦੌਰ 'ਚੋਂ ਆਪਣੇ ਪ੍ਰੈਸ਼ਰ ਨਾਲ ਆਸੇ-ਪਾਸੇ ਹੋ ਸਕਦੀ ਹੈ, ਪਰ ਸਿੱਖਾਂ ਨਾਲ ਕਹਾਣੀ ਜਿਹੜੀ ਉਹ ਜਿਉਂ ਦੀ ਤਿਉਂ ਹੀ ਆ। ਜੇ ਕੋਈ ਵੀ ਇੱਦਾਂ ਦੀ ਗੱਲ ਹੁੰਦੀ ਆ, ਫੇਕ ਐਨਕਾਊਂਟਰ ਵੀ ਉਵੇਂ ਹੀ ਚੱਲ ਰਹੇ ਨੇ, ਕੇਸ ਵੀ ਉਵੇਂ ਹੀ ਹੋ ਰਹੇ ਨੇ, ਸਿੱਖਾਂ ਨੂੰ ਜਲੀਲ ਵੀ ਉਵੇਂ ਕੀਤਾ ਜਾ ਰਿਹਾ, ਸਿੱਖਾਂ ਨਾਲ ਧੱਕੇ ਵੀ ਉਵੇਂ ਹੋ ਰਹੇ ਨੇ, ਚਾਹੇ ਉਹ ਪਾਣੀ ਤੋਂ ਲੈ ਕੇ ਗੁਰਬਾਣੀ ਤੱਕ ਸਾਰਾ ਕੁਝ ਸਾਡੇ ਨਾਲ ਉਵੇਂ ਹੀ ਹੋ ਰਿਹਾ। ਮੈਨੂੰ ਕਿਸੇ ਗੱਲ 'ਚ ਵੀ ਜਿਹੜਾ ਹੈ ਉਹ ਬਦਲਾਅ ਨਹੀਂ ਬਦਲਾ। ਇੱਕ ਜ਼ਰੂਰ ਹੋ ਸਕਦਾ ਆ ਕਿ ਸੰਘਰਸ਼ ਦੇ ਪੈਂਤੜੇ ਬਦਲਦੇ ਰਹੇ ਨੇ ਵਾਰ-ਵਾਰ। ਕਿਤੇ ਹਥਿਆਰਬੰਦ ਸੰਘਰਸ਼ ਚੱਲਦਾ, ਕਿਤੇ ਫਿਰ ਕੋਈ ਖੜੋਤ ਆ ਜਾਂਦੀ ਹੈ, ਫਿਰ ਕਰਵਟ ਲੈਂਦਾ ਹੈ ਸੰਘਰਸ਼। ਪਰ ਮੈਨੂੰ ਨਹੀਂ ਕੋਈ ਵੀ ਇੱਦਾਂ ਦਾ ਫਰਕ ਲੱਗਦਾ। ਸਰਕਾਰਾਂ ਉਸ ਤੋਂ ਵੱਧ ਅੱਗੇ ਬਦਨੀਤ ਹੋ ਰਹੀਆਂ ਨੇ। ਜਦੋਂ ਤੁਹਾਨੂੰ ਫਿਜ਼ੀਕਲੀ ਸਰੀਰਕ ਤੌਰ 'ਤੇ ਕੋਈ ਗੋਲੀਆਂ ਮਾਰਦਾ ਹੈ ਤੇ ਉਦੋਂ ਤੁਹਾਡਾ ਇੱਕ ਬੰਦਾ ਮਾਰਿਆ ਜਾਂਦਾ ਹੈ। ਜਦੋਂ ਤੁਹਾਡੇ ਪੂਰੀ ਜੜ੍ਹ ਨੂੰ ਹੱਥ ਪਾਇਆ ਜਾਂਦਾ ਤਾਂ ਉਹ ਟੋਟਲ ਕੌਮ ਦੇ ਉੱਤੇ ਉਹਦਾ ਅਸਰ ਪੈਂਦਾ। ਜਿਵੇਂ ਤੁਸੀਂ ਸਿਧਾਂਤ ਦੀ ਗੱਲ ਕਰ ਲਓ, ਤੁਸੀਂ ਪੰਜਾਬੀ ਦੀ ਗੱਲ ਕਰ ਲਓ, ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੀ ਗੱਲ ਕਰ ਲਓ, ਜਾਂ ਸਾਡੀਆਂ
ਜਿਹੜੀ ਸੱਭਿਆਚਾਰ ਆ ਉਹਦੀ ਗੱਲ ਕਰ ਲਓ, ਜਾਂ ਸਾਡੀਆਂ ਜਿੰਨੇ ਵੀ ਅਦਾਰੇ ਨੇ ਉਹਨਾਂ ਦੀ ਗੱਲ ਕਰ ਲਓ, ਇੰਸਟੀਟਿਊਸ਼ਨ ਨੇ ਜਿੰਨੇ ਵੀ, ਉਹਨਾਂ ਦੀ ਗੱਲ ਕਰ ਲਓ, ਸਾਰਿਆਂ ਦੇ ਵਿੱਚ ਕਿਤੇ ਨਾ ਕਿਤੇ ਵੜ ਕੇ ਉਹਨਾਂ ਨੇ ਸਾਡੀਆਂ ਜੜ੍ਹਾਂ ਨੂੰ ਜਿਹੜਾ ਆ ਵੱਢਣ ਦੀ ਕੋਸ਼ਿਸ਼ ਕਰ ਰਹੇ ਨੇ। ਫਿਜ਼ੀਕਲ ਨੁਕਸਾਨ ਕੋਈ ਵੀ ਕੌਮ, ਨੁਕਸਾਨ ਤਾਂ ਇੱਕ ਇੰਨਾ ਵੀ ਝੱਲਣਾ ਔਖਾ ਹੁੰਦਾ ਕਿਸੇ ਕੌਮ ਵਾਸਤੇ, ਪਰ ਫਿਰ ਵੀ ਕੌਮਾਂ ਦਾ ਜਿਹੜਾ ਫਿਜ਼ੀਕਲ ਨੁਕਸਾਨ ਹੈ ਉਹਦੇ ਨਾਲੋਂ ਜਿਹੜਾ ਦੂਜਾ ਨੁਕਸਾਨ ਹੈ ਉਹ ਕਈ ਹਜ਼ਾਰਾਂ ਗੁਣਾ ਵੱਧ ਹੁੰਦਾ ਆ ਜਦੋਂ ਉਹਨਾਂ ਦੀਆਂ ਜੜ੍ਹਾਂ ਨੂੰ, ਉਹਨਾਂ ਦੀ ਭਾਸ਼ਾ ਨੂੰ, ਉਹਨਾਂ ਦੇ ਸਿਧਾਂਤ ਨੂੰ ਹੱਥ ਪਾਇਆ ਜਾਏ। ਮੈਨੂੰ ਲੱਗਦਾ ਕਿ ਉਸ ਦੌਰ ਨਾਲੋਂ ਸਾਡੇ 'ਤੇ ਜ਼ੁਲਮ ਵੱਧ ਹੋ ਰਿਹਾ ਹੈ। ਇਹ ਆ ਵੀ ਇਹ ਅਣਦਿਸਿਆ ਆ, ਇਹ ਕੁਝ ਲੋਕਾਂ ਨੂੰ ਪਤਾ ਆ ਕਿ ਸਾਡੇ ਨਾਲ ਹੋ ਕੀ ਰਿਹਾ ਹੈ, ਬਹੁਤ ਲੋਕ ਅਵੇਅਰ ਨਹੀਂ। ਗੱਲ ਹੋਈ ਨੂੰ ਨੌਜਵਾਨ ਬਹੁਤ ਤੇਜ਼ੀ ਨਾਲ ਫੜਦੇ ਨੇ, ਪਰ ਉਸ ਤਰ੍ਹਾਂ ਉਹਨਾਂ ਨੂੰ ਅਜੇ ਸਮਝ ਨਹੀਂ ਆ ਰਹੀ ਵੀ ਸਾਡੇ ਨਾਲ ਉਹਨਾਂ ਨੂੰ ਇਹ ਤਾਂ ਪਤਾ ਆ ਕਿ ਸਾਡੇ ਨਾਲ ਕੁਝ ਬਹੁਤ ਗਲਤ ਹੋ ਰਿਹਾ, ਪਰ ਕਿਵੇਂ ਹੋ ਰਿਹਾ, ਕੀ ਹੋ ਰਿਹਾ, ਇਹ ਉਹਨਾਂ ਨੂੰ ਆਹਟ ਜ਼ਰੂਰ ਸੁਣਾਈ ਦਿੰਦੀ ਆ, ਪਰ ਸਪਸ਼ਟ ਰੂਪ 'ਚ ਸਾਹਮਣੇ ਸਾਰੀ ਸਿੱਖ ਕੌਮ ਦੇ ਸਾਹਮਣੇ ਨਹੀਂ ਆ ਰਿਹਾ। ਸੋ ਹਿਰਦ ਲੋਕਾਂ ਨੂੰ ਪਤਾ ਹੈ ਕਿ ਸਾਡੇ ਨਾਲ ਉਦੋਂ ਵੱਧ ਜ਼ੁਲਮ ਹੋ ਰਿਹਾ ਹੈ। ਜੇ ਅਸੀਂ ਗੱਲ ਕਰਦੇ ਹਾਂ ਪੰਜਾਬ ਦੀ, ਪੰਜਾਬ ਦਾ ਦੁਖਾਂਤ ਬਥੇਰਾ ਕੁਛ ਪੰਜਾਬ ਦੇ ਉੱਪਰ ਲਿਖਿਆ ਗਿਆ, ਬੜਾ ਕੁਛ ਪੰਜਾਬ ਦੇ ਉੱਪਰ ਪੰਜਾਬੀ ਫਿਲਮਾਂ ਦੀ ਜੇ ਅਸੀਂ ਗੱਲ ਕਰਦੇ ਹਾਂ, ਪੰਜਾਬੀ ਫਿਲਮਾਂ ਬਣੀਆਂ, ਪਰ ਅੱਜ ਜੇਕਰ ਅਸੀਂ ਗੱਲ ਕਰਦੇ ਹਾਂ ਜਿਸ ਜਗ੍ਹਾ ਦੇ ਉੱਪਰ ਬੈਠੇ ਹਾਂ, ਇਸ ਜਗ੍ਹਾ ਦੇ ਉੱਪਰ ਵੀ ਕਿਤੇ 2015 ਦੇ ਵਿੱਚ ਗੋਲੀਆਂ ਚਲਾਈਆਂ ਗਈਆਂ ਸੀ, 2 ਸਿੱਖ ਸੀ ਜਿਹੜੇ ਉਹ ਸ਼ਹੀਦ ਕਰ ਦਿੱਤੇ ਗਏ ਸੀ। ਤੁਸੀਂ ਕੀ ਮੰਨਦੇ ਹੋ? ਮੈਂ ਤਾਂ ਤੁਹਾਨੂੰ ਉਹੀ ਗੱਲ ਕਹੀ ਆ ਕਿ ਵੀ ਕੁਝ ਫਰਕ ਹੀ ਨਹੀਂ ਪਿਆ। ਹੁਣ ਜੇ ਤੁਸੀਂ ਦੱਸਦੇ ਹੋ, ਲੋਕ ਕਹਿੰਦੇ ਨੇ ਵੀ ਜਿਹੜਾ ਉਹ ਦੌਰ ਸੀ ਉਹ ਬੜਾ ਖਤਰਨਾਕ ਸੀ, ਤਾਂ ਤੁਸੀਂ ਉਸ ਦੌਰ ਤੇ ਇਸ ਦੌਰ 'ਚ ਫਰਕ ਕੀ ਸਮਝਦੇ ਹੋ? ਜਦ ਕਿਸੇ ਇੱਕ ਸਿੱਖ ਦੇ ਹੱਥ 'ਚ ਹਥਿਆਰ ਆ ਤਾਂ ਉਹਨੂੰ ਸਾਹਮਣੇ ਹਥਿਆਰ ਵਾਲਾ ਮਾਰ ਰਿਹਾ ਆ, ਉਹ ਆਪੇ ਜੰਗ ਕਰ ਰਹੇ ਨੇ, ਤਾਂ ਇੱਕ ਉਸ ਦੌਰ ਨੂੰ ਤੁਸੀਂ ਕਿਵੇਂ ਲਾਓਗੇ ਜਿਸ ਦੌਰ ਦੇ ਵਿੱਚ ਸਿੱਖ ਦੇ ਹੱਥ 'ਚ ਹਥਿਆਰ ਨਹੀਂ ਹੈਗਾ, ਮਾਲਾ ਆ, ਉਹ ਨਾਮ ਜਪ ਰਿਹਾ, ਫਿਰ ਵੀ ਹਕੂਮਤ ਉੱਤੇ ਗੋਲੀ ਚਲਾ ਰਹੀ ਹੈ, ਤਾਂ ਤੁਸੀਂ ਇਸ ਦੌਰ ਨੂੰ ਉਹਦੇ ਨਾਲੋਂ ਭਿਆਨਕ ਨਹੀਂ ਸਮਝੋਗੇ? ਇਹ ਦੌਰ ਉਹਦੇ ਨਾਲੋਂ ਭਿਆਨਕ, ਮੈਂ ਸਮਝਦਾ ਕਿ ਉਦੋਂ ਇਹ ਭੈੜਾ ਸਮਾਂ ਹੈ ਸਾਡੇ 'ਤੇ। ਬਾਬੇ ਬਖਸ਼ੀਸ਼ ਨੇ ਬੜਾ ਤਸ਼ੱਦਦ ਚੱਲਿਆ। ਬਾਬੇ ਬਖਸ਼ੀਸ਼ ਦੀ ਜੇ ਅਸੀਂ ਗੱਲ ਕਰਦੇ ਹਾਂ ਤਾਂ ਪੰਜਾਬ ਪ੍ਰਤੀ ਲੜਦੇ ਰਹੇ ਹੋ, ਪੰਜਾਬ ਪ੍ਰਤੀ ਮਰਦੇ ਰਹੇ ਹੋ, ਪਰ ਅਸੀਂ ਗੱਲ ਪੰਜਾਬ ਦੀ ਕਰ ਰਹੇ ਹਾਂ। ਪੰਜਾਬ ਦੇ ਆਪਣੇ ਜੰਮੇ ਜਾਈ, ਆਪਣੇ ਨਾਲ ਖਾਣ ਵਾਲੀ ਕਿਤੇ ਨਾ ਕਿਤੇ ਜਾ ਕੇ ਗਦਾਰੀਆਂ ਭੋਗ ਜਾਂਦੇ ਨੇ, ਉਹਨਾਂ ਦਾ ਫਿਰ ਕੀ ਕਰਿਆ ਜਾਵੇ? ਐਵੇਂ ਆ ਵੀ ਇਹ ਹਿਸਟਰੀ ਆ ਪੂਰੀ ਦੁਨੀਆ ਦੀ, ਜਿਹੜੇ ਸੰਘਰਸ਼ ਚੱਲਦੇ ਨੇ ਉਹਦੇ ਵਿੱਚ ਜੇ ਆਪਾਂ ਕਹਿੰਦੇ ਆ ਵੀ ਸ਼ਹੀਦਾਂ 'ਚੋਂ ਸ਼ਹੀਦ, ਸੂਰਮਿਆਂ 'ਚੋਂ ਸੂਰਮੇ ਅਤੇ ਗਦਾਰਾਂ 'ਚੋਂ ਗਦਾਰ, ਬਲੱਡ ਚੇਂਜ ਨਹੀਂ ਹੋਣਾ। ਗਦਾਰਾਂ ਨੇ ਵੀ ਜਨਮ ਤਾਂ ਲੈਣਾ ਹੀ ਆ, ਗਦਾਰਾਂ ਦੀਆਂ ਵੀ ਨਸਲਾਂ ਨੇ, ਗਦਾਰਾਂ ਦੀਆਂ ਵੀ ਪੀੜ੍ਹੀਆਂ ਨੇ, ਪਰ ਸਿੱਖ ਕੌਮ, ਮਸਲਾ ਇੰਨਾ ਆ ਕਿ ਸਿੱਖ ਕੌਮ ਆਪਣੇ ਵਿੱਚ ਤੇ ਜਿਹੜੇ ਗਦਾਰ ਨੇ ਉਹਨਾਂ ਨੂੰ ਪਹਿਚਾਣ ਲਏ। ਜਦੋਂ ਆਪਾਂ ਪਹਿਚਾਣ ਲਵਾਂਗੇ ਫਿਰ ਸਾਨੂੰ ਸੌਖਾ ਹੋ ਜਾਊਗਾ। ਜਦੋਂ ਸਾਨੂੰ ਮਾਰ ਉੱਥੇ ਪੈਂਦੀ ਜਿੱਥੇ ਸਾਨੂੰ ਪਹਿਚਾਣ ਨਹੀਂ ਆਉਂਦੀ, ਸਾਨੂੰ ਉਦੋਂ ਪਤਾ ਲੱਗਦਾ ਆ ਜਦੋਂ ਬਹੁਤ ਵੱਡਾ ਸਾਡੀ ਪਿੱਠ 'ਚ ਛੁਰਾ ਵੱਜ ਜਾਂਦਾ, ਉਦੋਂ ਪਤਾ ਲੱਗਦਾ ਵੀ ਆਹ ਬੰਦਾ ਅਸੀਂ ਗਲਤ ਚੋਣ ਕਰ ਲਈ ਆ। ਕਿ ਸਿੱਖ ਕੌਮ ਆਪਣੇ ਜਿਹੜੇ ਲੀਡਰ ਚੁਣਦੀ ਆ, ਉਹਨਾਂ ਲੀਡਰਾਂ ਨੂੰ ਸੁਹਿਰਦਤਾ ਨਾਲ ਚੁਣੇ, ਉਹਨਾਂ ਨੂੰ ਸਾਰੀਆਂ ਕਸਵੱਟੀਆਂ 'ਤੇ। ਹੁਣ ਕਈ ਵਾਰੀ ਅਸੀਂ ਸੋਚਦੇ ਹਾਂ ਵੀ ਜਿਹੜਾ ਬੰਦਾ ਬਾਣੀ ਬਾਣੇ ਵਾਲਾ, ਗੁਰੂ ਸਾਹਿਬ ਨੂੰ ਮੰਨਦਾ ਆ, ਗੁਰੂ ਸਾਹਿਬ 'ਚ ਵਿਸ਼ਵਾਸ ਰੱਖਦਾ ਆ, ਵੀ ਉਹ ਬੰਦਾ ਜਿਹੜਾ ਆ ਉੱਤੇ ਵਿਸ਼ਵਾਸ ਕੀਤਾ ਜਾ ਸਕਦਾ। ਪਰ ਇੱਥੇ 2 ਤਰ੍ਹਾਂ ਦੀਆਂ ਗੱਲਾਂ ਨੇ। ਜਿਹੜੇ ਇੱਕ ਇਸ ਰਾਸ਼ਟਰਵਾਦ ਦੇ ਪੁਜਾਰੀ ਨੇ, ਜਿਹੜੇ ਉਸ ਤਿਰੰਗੇ ਦੇ ਪੁਜਾਰੀ ਨੇ, ਉਹ ਵੀ ਤਾਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਨੇ। ਉਹ ਵੀ ਤਾਂ ਜਿਹੜਾ ਹੁਣ ਇੱਕ ਕਸ਼ਮੀਰਾ ਸਿੰਘ, ਇੱਕ ਵੱਡੇ ਅਦਾਰੇ ਦਾ, ਤੁਸੀਂ ਵੀ ਸਟੱਡੀ ਉੱਥੇ ਕੀਤੀ ਹੈ ਸ਼ਾਇਦ, ਵੱਡੇ ਅਦਾਰੇ ਦਾ ਇੱਕ ਪ੍ਰਿੰਸੀਪਲ ਆ, ਉਹ ਵੀ ਤਾਂ ਗੁਰੂ ਘਰ ਨੂੰ ਮੰਨਦਾ ਹੀ ਹੋਊਗਾ ਜਦ ਉਹ ਉਹਦੇ ਵੱਲ ਖੜ ਰਿਹਾ ਹੈ ਜਾ ਕੇ। ਮਸਲਾ ਇੱਥੇ ਇਹ ਆ ਵੀ ਇਹਨਾਂ ਲੋਕਾਂ ਨੂੰ ਇਹ ਗੱਲ ਸਮਝਣੀ ਚਾਹੀਦੀ ਆ ਵੀ ਸਿੱਖੀ ਦਾ ਸਿਧਾਂਤ ਕੀ ਆ, ਸਿੱਖੀ ਦੇ ਅਸੂਲ ਕੀ ਨੇ, ਅਸੀਂ ਸਟੈਂਡ ਕਿੱਥੇ ਕਿਵੇਂ ਲੈਣਾ ਆ। ਇਹ ਲੋਕ ਸਮੇਂ ਦੀਆਂ ਸਰਕਾਰਾਂ ਦੇ ਨਾਲ ਖੜਦੇ ਨੇ, ਫਿਰ ਇਹਨਾਂ ਲੋਕਾਂ ਦੀ ਪਛਾਣ ਜਿਹੜੀ ਆ ਇਹ ਮਾਰਕ ਕਰਨ ਵਾਲੇ ਨੇ। ਇੱਥੇ ਇਸ ਜਿਹੜਾ ਨਿਸ਼ਾਨ ਸਾਹਿਬ ਹੈ ਨਾ, ਜਦੋਂ ਦੀਪ ਸਿੱਧੂ ਵਾਲਾ ਐਪੀਸੋਡ ਆਇਆ ਸੀਗਾ, ਉਹ ਭਾਗ ਦੀ ਆਪਾਂ ਗੱਲ ਕਰੇ ਬਿਨਾਂ ਅੱਗੇ ਨਹੀਂ ਲੰਘ ਸਕਦੇ। ਜਦ ਦੀਪ ਸਿੱਧੂ ਨਿਸ਼ਾਨ ਸਾਹਿਬ ਦੀ ਗੱਲ ਆਉਂਦੀ ਹੈ ਝੰਡੇ ਦੀ, ਕੇਸਰੀ ਝੰਡੇ ਦੀ, ਉਹ ਚੜ੍ਹਦਾ ਆ ਲਾਲ ਕਿਲੇ ਦੇ ਉੱਤੇ, ਤਾਂ ਤੁਸੀਂ ਉੱਥੇ ਮੌਜੂਦ ਸੀਗੇ ਉਹਦੇ ਵਿੱਚ ਸਾਰੇ ਉਸ ਐਪੀਸੋਡ ਦੇ ਵਿੱਚ। ਉਹ ਉਦੋਂ ਬਹੁਤ ਲੋਕਾਂ ਦਾ ਸਾਰਾ ਕੁਝ ਸਾਹਮਣੇ ਆ ਗਿਆ ਤੇ ਬਹੁਤ ਕੁਝ ਨਖੇੜਾ ਹੋਇਆ। ਅੱਜ ਤੱਕ ਕਿਤੇ ਪਿੱਛੇ ਜੇ ਕਿਸੇ ਸਮਾਜ ਸੇਵੀ ਦੀ ਗੱਲ ਹੋ ਰਹੀ ਸੀ ਤਾਂ ਥੱਲੇ ਕਿਸੇ ਨੇ ਉਹ ਪੋਸਟ ਪਾਈ ਸੀ ਵੀ ਇਸ ਬੰਦੇ ਨੇ ਆਹ ਕੰਮ ਇਹਨਾਂ ਨੇ ਕੀਤਾ ਸੀ। ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਕੌਮ ਛੋਟੀਆਂ ਗੱਲਾਂ ਨੂੰ ਵੀ ਹੁਣ ਨੌਜਵਾਨ ਯਾਦ ਰੱਖਦੇ ਨੇ ਕਿ ਜਦ ਦੀਪ ਸਿੱਧੂ ਨੇ ਝੰਡੇ ਦੀ ਗੱਲ ਕੀਤੀ ਜਾਂ ਸਾਥੀਆਂ ਦੇ ਨਾਲ ਉੱਥੇ ਗਿਆ ਜਾਂ ਝੰਡਾ ਉੱਥੇ ਸਿੰਘਾਂ ਨੇ ਚੜ੍ਹਾਇਆ, ਤਾਂ ਉਦੋਂ ਕਿਹੜੇ ਬੰਦੇ ਹੱਕ 'ਚ ਖੜੇ ਤੇ ਕਿਹਦੇ ਉਹਦੇ ਉਲਟ ਖੜੇ, ਨਤਾਰਾ ਹੋਇਆ ਬਹੁਤ ਵੱਡਾ। ਔਰ ਮੈਂ ਕਹਿੰਦਾ ਧੰਨਵਾਦ ਕਰਾਂਗਾ ਮੈਂ ਦਲ ਖਾਲਸਾ ਤੇ ਸਰਦਾਰ ਸਿਮਰਜੀਤ ਸਿੰਘ ਮਾਨ ਹੋਣਾ ਦਾ, ਜਿਨ੍ਹਾਂ ਨੇ ਇਸ ਐਲਾਨ ਕੀਤਾ। ਐਸੇ ਮੋਰਚੇ 'ਚ ਵੀ ਐਲਾਨ ਹੋਇਆ ਸੀ
ਕਿ ਸਿੱਖ ਆਪਣੇ ਘਰਾਂ ਤੇ ਕੇਸਰੀ, ਹੁਣ ਇਸ ਕੇਸਰੀ ਨਿਸ਼ਾਨ ਨੇ ਵੀ ਬਹੁਤ ਕੁਝ ਨੰਗਾ ਕਰ ਦੇਣਾ ਆ। ਇਹ ਸਾਨੂੰ ਬੜੀ ਮਹਾਰਾਜ ਦੀ ਕਿਰਪਾ ਹੋਈ ਆ ਕਿ ਬਹੁਤ ਲੋਕ ਇੱਥੇ ਨੰਗੇ ਹੋਣਗੇ ਜਿਹੜੇ ਤਿਰੰਗੇ ਨਾਲ ਖੜਨਗੇ। ਤੁਸੀਂ ਇੱਥੇ ਵੇਖੋ ਵੀ ਸਾਨੂੰ ਇਹ ਸਮਝ ਲੱਗ ਜੂ, ਜਿਹੜਾ ਤਿਰੰਗੇ ਨਾਲ ਖੜੇਗਾ ਉਹ ਦਰਬਾਰ ਸਾਹਿਬ ਤੋਂ ਪਾਸੇ ਹੋ ਜੂ, ਇਹ ਗੱਲ ਪੱਕੀ ਆ। ਜਿਹੜਾ ਤਿਰੰਗੇ ਨਾਲ ਖੜੇਗਾ ਉਹ ਇਹ ਗੱਲ ਕਹੂਗਾ ਵੀ 84 ਦੇ ਵਿੱਚ ਸਾਡੀਆਂ ਧੀਆਂ ਨਾਲ ਜਿਹੜੇ ਰੇਪ ਹੋਏ ਨੇ ਉਹ ਸਹੀ ਹੋਏ ਨੇ, ਜਿਹੜਾ ਦਰਬਾਰ ਸਾਹਿਬ ਤੇ ਹਮਲਾ ਹੋਇਆ ਉਹ ਸਹੀ ਹੋਇਆ, 84 ਦੇ ਵਿੱਚ ਜਿਹੜੀਆਂ ਗਲੀਆਂ 'ਚ ਸਾਡੀਆਂ ਲਾਸ਼ਾਂ ਕੁੱਤਿਆਂ ਨੇ ਖਾਧੀਆਂ ਨੇ ਉਹ ਸਹੀ ਖਾਧੀਆਂ ਨੇ, ਤਾਂ ਤਿਰੰਗੇ ਦਾ ਪੁਜਾਰੀ ਹੋਊਗਾ, ਨਹੀਂ ਉਹ ਨਿਸ਼ਾਨ ਸਾਹਿਬ ਦਾ ਪੁਜਾਰੀ ਹੋਊਗਾ। ਜਿਹਨੂੰ ਲੱਗੂਗਾ ਵੀ ਇਸ ਤਿਰੰਗੇ ਦੀ ਛਾਂ ਹੇਠ ਇਹੀ ਤਿਰੰਗੇ ਟੈਂਕਾਂ ਦੇ ਉੱਤੇ ਲਾ ਕੇ ਦਰਬਾਰ ਸਾਹਿਬ ਤੇ ਹਮਲਾ ਹੋਇਆ, ਇਸੇ ਤਿਰੰਗੇ ਦੀ ਛਾਂ ਹੇਠ ਹੀ ਦਿੱਲੀ ਦੀਆਂ ਸੜਕਾਂ ਤੇ ਭਜਾ ਕੇ ਸਾਡੀਆਂ ਧੀਆਂ ਨੂੰ ਕੁੱਟਿਆ, ਲੁੱਟਿਆ ਤੇ ਮਾਰਿਆ ਗਿਆ, ਸਾਡੇ ਅਦਾਰੇ ਫੂਕੇ ਗਏ, ਗੁਰੂ ਘਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੀਆਂ ਦੇਹਾਂ ਨੂੰ ਅੱਗਾਂ ਤੱਕ ਲਾਈਆਂ ਗਈਆਂ। ਸੋ ਜੇ ਇਹ ਗੱਲ ਹੁਣ ਦਿਮਾਗ 'ਚ ਰਹੂ, ਇਹ ਗੱਲ ਦਿਮਾਗ 'ਚ ਰਹੂਗੀ ਕਿ ਹੁਣ ਮੈਂ ਕਿੱਧਰ ਨੂੰ ਪਿੱਠ ਕਰਨੀ ਆ, ਦਿੱਲੀ ਵੱਲ ਨੂੰ ਜਾਂ ਅਕਾਲ ਤਖਤ ਸਾਹਿਬ ਵੱਲ ਨੂੰ, ਜੇ ਉਹਨੂੰ ਇਸ ਝੰਡੇ ਹੇਠਾਂ ਤੋਪਾਂ ਦੀ ਆਵਾਜ਼ ਸੁਣਦੀ ਰਹੀ ਤਾਂ ਫਿਰ ਉਹ ਨਿਸ਼ਾਨ ਸਾਹਿਬ ਨਾਲ ਖੜੂਗਾ। ਇਹ ਨਤਾਰਾ ਹੋਣਾ ਬੜਾ ਵੱਡਾ। ਇਸ ਜਿਹੜਾ 15 ਤਰੀਕ ਤੱਕ ਤੁਸੀਂ ਵੇਖਿਓ ਬਹੁਤ ਕੁਝ ਸਾਹਮਣੇ ਆਉਣਾ ਆ। ਬੜੇ ਵੱਡੇ ਕਹਿੰਦੇ ਕਹਾਉਂਦੇ ਜਿਹੜੇ ਕਹਿੰਦੇ ਨੇ ਸਾਡੇ ਬਿਨਾਂ ਤਾਂ ਸਿੱਖੀ ਚੱਲ ਹੀ ਨਹੀਂ ਰਹੀ, ਉਹ ਵੀ ਇਹਦੇ ਹੱਕ 'ਚ ਖੜ ਗਏ ਨੇ ਔਰ ਸਾਹਮਣੇ ਆ ਕੇ ਖੜੇ ਨੇ। ਚਾਹੇ ਹੁਣ ਤੁਸੀਂ ਦੇਖੋ, ਮੈਂ ਨਾਂ ਲਊਂਗਾ ਪ੍ਰੇਮ ਸਿੰਘ ਚੰਦੂਮਾਜਰਾ, ਬਲਵਿੰਦਰ ਸਿੰਘ ਭੂੰਦੜ, ਜਾਂ ਜਿਹੜੇ ਇਹਨਾਂ ਦੇ ਕਿੰਨੇ ਦਲਜੀਤ ਸਿੰਘ ਚੀਮਾ, ਕਿੰਨੇ ਇਹਨਾਂ ਦੇ ਜਿਹੜੇ ਸਿੱਖ ਲੀਡਰ ਨੇ, ਉਹ ਸਾਰੇ ਹੀ ਇਸ ਨਿਸ਼ਾਨ ਸਾਹਿਬ ਤੋਂ ਪਾਸਾ ਵੱਟ ਗਏ ਨੇ। ਕਿਸੇ ਨੇ ਇਹ ਨਹੀਂ ਕਿਹਾ। ਔਰ ਸੁਣ ਲਓ, ਨਾਨਕਸਰ ਸੰਪਰਦਾਇ, ਰਾੜਾ ਸਾਹਿਬ ਸੰਪਰਦਾਇ, ਨਿਹੰਗ ਸਿੰਘ ਜਥੇਬੰਦੀਆਂ, ਕੁਝ ਜਿੰਨੇ ਦਲ ਨੇ, ਤੁਸੀਂ ਮੈਨੂੰ ਲੱਗਦਾ ਵੀ ਬਾਬਾ ਰਾਜਾ ਰਾਜ ਸਿੰਘ ਤੇ ਬਾਬੇ ਕੁਲਵਿੰਦਰ ਸਿੰਘ ਤੋਂ ਤੇ ਬਾਬੇ ਅਮਨ ਤੋਂ ਬਿਨਾਂ ਕਿਸੇ ਦੀ ਸ਼ਾਇਦ ਆਵਾਜ਼ ਵੀ ਨਹੀਂ ਨਿਕਲੀ ਹੋਣੀ ਇਹਨਾਂ ਝੰਡਿਆਂ ਪ੍ਰਤੀ। ਵੇਖੋ ਕਿੱਡੀ ਗੱਲ ਆ। ਪਰ ਮੈਂ ਚਾਹੁੰਦਾ ਵੀ ਨਿਹੰਗ ਸਿੰਘ ਜਥੇਬੰਦੀਆਂ ਤੇ ਆਪਣੇ ਖਾਲਸਾਈ ਨਿਸ਼ਾਨ ਬਾਰੇ ਜ਼ਰੂਰ ਲੋਕਾਂ ਨੂੰ ਅਪੀਲ ਕਰਨ, ਜੇ ਨਹੀਂ ਕਰਦੇ ਤਾਂ ਅਸੀਂ ਸਮਝਾਂਗੇ ਇਹਨਾਂ ਨੇ ਵੀ ਖਾਲਸਾਈ ਨਿਸ਼ਾਨ ਤੋਂ ਮੂੰਹ ਮੋੜਿਆ। ਔਰ ਕਿਸੇ ਡੇਰੇਦਾਰ ਨੇ ਇਹਦੀ ਅਪੀਲ ਨਹੀਂ ਕੀਤੀ। ਇਹਨਾਂ ਨਾਲੋਂ ਤਾਂ ਸਰਸੇ ਵਾਲਾ 1000 ਦਰਜਾ ਚੰਗਾ ਨਹੀਂ। ਬਲਾਤਕਾਰ ਦੇ ਕੇਸ ਦੇ ਵਿੱਚ ਉਹ ਸਜ਼ਾ ਭੁਗਤ ਰਿਹਾ ਆ ਤੇ ਉਹਨੇ ਆਪਣੇ ਪੈਰੋਕਾਰਾਂ ਨੂੰ ਅਪੀਲ ਕੀਤੀ ਹੈ ਕਿ ਤੁਸੀਂ ਤਿਰੰਗਾ ਲਾਓ। ਸਾਡੇ ਵਾਲਿਆਂ ਨੂੰ ਕਿਹੜੀ ਸੁਸਰੀ ਪਈ ਹੈ, ਸਾਡੇ ਵਾਲਿਆਂ ਨੂੰ ਕਿਹੜੀ ਮੌਤ ਪਈ ਹੈ ਵੀ ਇਹ ਆਪਣੀ ਕੌਮ ਨੂੰ ਅਪੀਲ ਨਹੀਂ ਕਰ ਸਕਦੇ। ਇਹਨਾਂ ਦੇ ਵੀ 2-2 ਹਜ਼ਾਰ 50-50 ਲੱਖ ਪੈਰੋਕਾਰ ਹੈਗੇ ਨੇ। ਐਡੇ ਵੱਡੇ ਡੇਰੇ ਨੇ ਜਿਹੜੇ ਕਹਿੰਦੇ ਨੇ ਸਾਡਾ 8 ਲੱਖ ਬੰਦਾ ਆ, ਉਹ ਕਿਉਂ ਨਹੀਂ ਅਪੀਲ ਕਰਦੇ ਵੀ ਕੇਸਰੀ ਨਿਸ਼ਾਨ ਸਾਹਿਬ ਚਲਾਓ। ਸੋ ਇੱਥੇ ਨਤਾਰਾ ਹੋਣਾ ਆ ਬਹੁਤ ਵੱਡਾ। ਮੈਨੂੰ ਇਸ ਗੱਲ ਦੀ ਖੁਸ਼ੀ ਆ ਕਿ ਬਹੁਤ ਸਹੀ ਸਮੇਂ ਦੇ ਉੱਤੇ ਆ ਕੇ ਫੈਸਲਾ ਲਿਆ ਗਿਆ। ਪਤਾ ਲੱਗ ਜੂ ਕਿਹੜਾ ਕਿੰਨੇ ਪਾਣੀ 'ਚ ਆ। ਜੇ ਅਸੀਂ ਗੱਲ ਕਰਦੇ ਹਾਂ, ਵਿਰੋਧੀ ਧਿਰਾਂ ਨੇ ਹੁਣ ਸਵਾਲ ਖੜੇ ਇਹ ਵੀ ਕਰਨੇ ਸ਼ੁਰੂ ਕਰ ਦੇਣੇ ਆ ਕਿ ਕੇਸਰੀ ਝੰਡਾ ਹੋਇਆ ਕਿ ਤਿਰੰਗਾ ਹੋਇਆ, ਗੱਲ ਤਾਂ ਇੱਕ ਹੀ ਆ, ਰਹਿਣਾ ਤਾਂ ਇੱਕ ਦੇਸ਼ ਦੇ ਵਿੱਚ ਹੀ ਆ। ਵਿਰੋਧੀ ਧਿਰਾਂ ਦੇ ਅਕਸਰ ਹੀ ਇਹ ਬਿਆਨ ਆਉਣੇ ਸ਼ੁਰੂ ਹੋ ਜਾਣੇ ਆ। ਦੇਖੋ, ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਸਮਝਿਓ ਮੇਰੀ ਗੱਲ ਨੂੰ। ਯੂਗੋਸਲਾਵੀਆ ਦੇ ਵਿੱਚ ਮੈਂ ਸਰਦਾਰ ਅਜਮੇਰ ਸਿੰਘ ਨੂੰ ਇੱਥੇ ਕੋਟ ਕਰਾਂਗਾ ਕਿ ਉਹਨਾਂ ਦਾ ਇੱਕ ਇਹਦੇ ਉੱਤੇ ਬੜਾ ਇੱਕ ਪੂਰੀ ਵੀਡੀਓ ਆਈ ਆ ਤਿਰੰਗੇ ਦੇ ਉੱਤੇ, ਝੰਡੇ ਦੇ ਉੱਤੇ, ਕੱਲ ਤਿਰੰਗੇ ਤੇ ਨਹੀਂ, ਝੰਡੇ ਤੇ ਵੀ ਜਿਹੜੇ ਫਲੈਗ ਹੁੰਦੇ ਨੇ ਇਹਨਾਂ ਦੀ ਕੀ ਅਹਿਮੀਅਤ ਹੁੰਦੀ ਆ। ਯੂਗੋਸਲਾਵੀਆ ਦੇ ਵਿੱਚ ਇੱਕ ਮੰਗ ਉੱਠਦੀ ਆ, ਜਿਹੜਾ ਸੀਗਾ ਕ੍ਰੋਏਸ਼ੀਆ ਦੇਸ਼ ਜਿਹੜਾ ਬਣਿਆ ਆ, ਉਸ ਦੇਸ਼ ਦਾ ਇੱਕ ਖਿਡਾਰੀ ਜਿਹੜੀ ਉਹਦੀ ਮੰਗ ਕਰ ਰਹੇ ਹਨ, ਜਿਵੇਂ ਸਿੱਖ ਖਾਲਿਸਤਾਨ ਦੀ ਮੰਗ ਕਰਦੇ ਨੇ, ਤਾਂ ਉਹ ਖਿਡਾਰੀ ਜਦੋਂ ਉੱਥੇ ਡੇਵਿਡ ਕੱਪ ਹੁੰਦਾ ਆ 1990-91 ਦੀ ਗੱਲ ਆ, ਜਦੋਂ ਡੇਵਿਡ ਕੱਪ ਹੁੰਦਾ ਤਾਂ ਉਹ ਜਾ ਕੇ ਉੱਥੇ ਕਹਿੰਦਾ ਵੀ ਮੇਰੀ ਅਪੀਲ ਆ ਕਿ ਮੈਂ ਆਪਣੀ ਕੌਮ ਦਾ ਝੰਡੇ ਦੇ ਨਾਲ ਇਹ ਜਿਹੜੀ ਖੇਡ ਖੇਡਾਂ, ਮੈਨੂੰ ਇਹ ਮਨਜ਼ੂਰੀ ਦਿੱਤੀ ਜਾਵੇ। ਉਹਨਾਂ ਨੇ ਉਹਨੂੰ ਇਜਾਜ਼ਤ ਦੇ ਦਿੱਤੀ ਤੇ ਜਦੋਂ ਉਹ ਆਪਣੇ ਝੰਡੇ ਦੇ ਨਾਲ ਉਹ ਖੇਡਿਆ ਤਾਂ ਉਸ ਤੋਂ ਬਾਅਦ ਜਦੋਂ ਜਿੱਤਿਆ, ਉਹਦੀ ਪੂਰੀ ਕੌਮ ਸੜਕਾਂ ਤੇ ਆ ਗਈ ਖੁਸ਼ੀਆਂ ਮਨਾਉਣ ਲਈ, ਢੋਲ ਲੈ ਕੇ ਵੀ ਸਾਡੇ ਨਿਸ਼ਾਨ ਦੇ ਥੱਲੇ ਕੋਈ ਬੰਦਾ ਜਿੱਤਿਆ ਆ। ਮਸਲਾ ਇਹ ਆ ਵੀ ਅਸੀਂ ਡਿਮਾਂਡ ਕਰ ਰਹੇ ਹਾਂ ਆਪਣੇ ਰਾਜ ਦੀ, ਤੇ ਜਿੰਨਾ ਚਿਰ ਅਸੀਂ ਇਸ ਕੰਟਰੀ ਦੇ ਵਿੱਚ ਆ, ਹੁਣ ਜਿਹੜੇ ਮਿਹਣੇ ਮਾਰਦੇ ਨੇ ਸਿਮਰਜੀਤ ਸਿੰਘ ਮਾਨ ਨੂੰ ਵੀ ਇਹਨੇ ਉਸੇ ਸੰਵਿਧਾਨ ਦੀ ਸਹੁੰ ਚੁੱਕੀ ਆ, ਮਤਲਬ ਇਹ ਆ ਵੀ ਉਸ ਪਾਰਲੀਮੈਂਟ ਦੇ ਵਿੱਚ ਜਾਣ ਦਾ ਰਸਤਾ ਇੱਕੋ ਹੀ ਹੈ ਵੀ ਉੱਥੇ ਸਹੁੰ ਚੁੱਕ ਕੇ ਜਾਣਾ ਪੈਣਾ, ਨਹੀਂ ਤੁਸੀਂ ਪਾਰਲੀਮੈਂਟ 'ਚ ਨਹੀਂ ਜਾ ਸਕਦੇ। ਤਾਂ ਇਹ ਚਾਹੁੰਦੇ ਨੇ ਕਿ ਪਾਰਲੀਮੈਂਟ ਦੇ ਵਿੱਚ ਜਿੱਥੇ 550 ਦੇ ਉੱਤੇ MP ਆ, ਜਾਂ ਉਹਦੀ ਗੱਲ ਜਿਹੜੀ UN ਤੱਕ ਜਾਂਦੀ ਆ, ਉਹ ਸਿੱਖ ਤੋਂ ਵਾਂਝੇ ਕਰ ਦਿੱਤੇ ਜਾਣ। ਜੇ ਕੋਈ ਉਹਦੀ ਗੱਲ ਕਰਦਾ ਉਹਨੂੰ ਪਹਿਲਾਂ ਹੀ ਕਿਹਾ ਜਾਵੇ ਵੀ ਤੂੰ ਤਾਂ ਸਹੁੰ ਚੁੱਕ ਗਿਆ। ਇਹ ਗੱਲ ਅਕਾਲੀ ਵੀ ਕਹਿ ਰਹੇ ਨੇ। ਇਹ ਗੱਲ ਸਾਨੂੰ ਸਮਝਣ ਦੀ ਲੋੜ ਆ। ਇਹ ਸਾਡਾ ਪ੍ਰੋਸੈਸ ਚੱਲਣ ਡਿਆ, ਅਸੀਂ ਉਸ ਕੰਟਰੀ ਦੀ ਮੰਗ ਕਰ ਰਹੇ ਹਾਂ, ਸਮਝੋ ਮੇਰੀ ਗੱਲ। ਤੇ ਅਸੀਂ ਆਪਣਾ ਹਰ ਥਾਂ ਤੇ ਵਿਰੋਧ ਜਤਾਉਂਦੇ ਹਾਂ। ਜਦੋਂ ਸਾਡੀ ਕੰਟਰੀ ਹੋਂਦ 'ਚ ਆ ਜੂਗੀ, ਉਦੋਂ ਬਾਅਦ ਅਸੀਂ ਇਹਨਾਂ ਦਾ ਝੰਡਾ ਚੁੱਕੀਏ, ਅਸੀਂ ਇਹਨਾਂ ਨੂੰ ਸਲੂਟ ਕਰੀਏ, ਅਸੀਂ ਇਹਨਾਂ ਦੇ ਪਾਸਪੋਰਟ ਯੂਜ਼ ਕਰੀਏ। ਅੱਜ ਜੇ ਇਹ ਕਹਿ ਦੇਣਾ ਵੀ ਜਿੰਨੇ ਵੀ ਸਿੱਖ ਖਿਡਾਰੀ ਇੰਟਰਨੈਸ਼ਨਲ ਪੱਧਰ ਤੇ ਖੇਡਣ ਜਾਂਦੇ ਨੇ ਵੀ ਅਸੀਂ ਇਹ ਐਫੀਡੇਵਿਟ ਦਿੰਦੇ ਹਾਂ ਵੀ ਉਹਨਾਂ ਨੂੰ ਕੋਈ ਤੰਗ ਨਹੀਂ ਕਰੂਗਾ, ਉਹ ਆਪਣਾ ਝੰਡਾ ਯੂਜ਼ ਕਰ ਸਕਦੇ ਨੇ ਜਿਹੜਾ ਮਰਜ਼ੀ, ਔਰ ਜੇ ਇੱਕ ਵੀ ਬੰਦਾ ਤਿਰੰਗਾ ਲੈ ਕੇ ਚਲੇ ਗਿਆ ਤਾਂ ਮੈਂ ਨੀਵੇਂ ਥਾਂ ਬਹਿ ਜਾਊਂਗਾ। ਮਸਲਾ ਇਹ ਆ ਕਿ ਉਹ ਖਿਡਾਰੀ ਨੇ, ਉਹਨਾਂ ਦੀ ਭਾਵਨਾ ਆ,
ਉਹਨਾਂ ਨੂੰ ਇਸੇ ਫਲੈਗ ਥੱਲੇ ਜਾਣਾ ਪੈਂਦਾ। ਉਹਨਾਂ ਦਾ ਆਪਣਾ ਝੰਡਾ ਜੇ ਹੋਂਦ 'ਚ ਨਹੀਂ ਆਇਆ ਕੰਟਰੀ ਦਾ। ਸਾਡੇ ਕੋਲ ਕੇਸਰੀ ਨਿਸ਼ਾਨ ਗੁਰੂ ਦਾ ਬਖਸ਼ਿਆ ਸੀ, ਉਹਨਾਂ ਤੋਂ ਪਾਸੇ ਨਹੀਂ ਹੋ ਸਕਦੇ। ਇਸ ਝੰਡੇ ਦੇ ਉੱਤੇ ਵਿਸ਼ਵਾਸ ਕੀਤਾ, ਇਸ ਝੰਡੇ ਦੇ ਪੈਰੋਕਾਰਾਂ ਦੇ ਉੱਤੇ ਵਿਸ਼ਵਾਸ ਕਰਕੇ ਸਾਡੇ ਬਜ਼ੁਰਗਾਂ ਨੇ ਇਹਨਾਂ ਨਾਲ ਰਹਿਣ ਦਾ ਅਹਿਦ ਕੀਤਾ। ਇਹ ਤਿਰੰਗੇ ਨੇ ਸਾਡੇ ਤੋਂ ਨਫ਼ਰਤ ਕੀਤੀ ਹੈ, ਅਸੀਂ ਤਿਰੰਗੇ ਤੋਂ ਨਫ਼ਰਤ ਨਹੀਂ ਕੀਤੀ। ਤਿਰੰਗੇ ਨੇ ਸਾਡੇ ਤੋਂ ਕੀਤੀ ਹੈ, ਤਾਂ ਅੱਜ ਤਿਰੰਗੇ ਤੋਂ ਅਸੀਂ ਦੂਰ ਹੋਏ ਹਾਂ। ਤਿਰੰਗੇ ਨੇ ਸਾਡੇ ਤੇ ਚੜ੍ਹਾਈ ਕੀਤੀ, ਅਸੀਂ ਤਿਰੰਗੇ ਤੇ ਨਹੀਂ ਚੜ੍ਹਾਈ ਕੀਤੀ। ਤਿਰੰਗੇ ਕਰਕੇ ਬਹੁਤ ਲੋਕਾਂ ਦਾ ਨੁਕਸਾਨ ਹੋਇਆ, ਲੋਕਾਂ ਨੇ ਜਾਨਾਂ ਦਿੱਤੀਆਂ। ਸਭ ਤੋਂ ਵੱਧ ਨੁਕਸਾਨ ਸਿੱਖ ਕੌਮ ਦਾ ਤੇ ਸਭ ਤੋਂ ਵੱਧ ਨੁਕਸਾਨ ਪੰਜਾਬੀਆਂ ਦਾ ਹੋਇਆ। ਵੰਡ ਪੰਜਾਬ ਦੀ ਹੋਈ ਆ, ਇੰਡੀਆ ਦੀ ਵੰਡ ਨਹੀਂ ਹੋਈ ਹੈਗੀ, ਭਾਰਤ ਦੀ ਵੰਡ ਨਹੀਂ ਹੋਈ। ਵੰਡ ਹੋਈ ਆ ਬੰਗਲਾਦੇਸ਼ ਦੀ, ਵੰਡ ਹੋਈ ਆ ਪੰਜਾਬੀਆਂ ਦੀ, ਪੰਜਾਬ ਦੀ। ਸੋ ਮੈਂ ਇਹ ਕਹਾਂਗਾ ਵੀ ਇਹ ਟੁੱਚਰਾਂ ਹੁੰਦੀਆਂ ਨੇ, ਇਹ ਝੇਡਾਂ ਹੁੰਦੀਆਂ ਨੇ। ਫਿਰ ਮਾਨ ਸਾਹਿਬ ਨੇ ਕਾਹਦੇ ਲਈ ਸਹੁੰ ਚੁੱਕ ਲਈ ਆ? ਇੱਥੇ ਲੋਕਾਂ ਨੂੰ ਪਤਾ ਸੀ ਨਾ ਵੀ ਮਾਨ ਸਾਹਿਬ ਖਾਲਿਸਤਾਨ ਦੀ ਗੱਲ ਕਰਦੇ ਨੇ, ਫਿਰ ਵੀ ਲੋਕਾਂ ਨੇ ਵੋਟਾਂ ਪਾਈਆਂ ਨੇ ਨਾ। ਤੇ ਮਾਨ ਸਾਹਿਬ ਉੱਥੇ ਜਾ ਕੇ ਜੇ ਇੰਡੀਆ ਦੀ ਗੱਲ ਕਰੇਗਾ ਫਿਰ ਅਸੀਂ ਕਹਾਂਗੇ ਵੀ ਗਲਤ ਬੰਦਾ। ਮਾਨ ਸਾਹਿਬ ਆਪਣੇ ਅਧਿਕਾਰਾਂ ਦੀ, ਆਪਣੇ ਕੌਮ ਦੀ MP ਜਿੱਤ ਕੇ ਵੀ ਉਹਨੇ ਕਿਹਾ ਵੀ ਕੇਸਰੀ ਨਿਸ਼ਾਨ ਚਲਾਓ, ਉਹਨਾਂ ਦੇ ਝੰਡੇ ਦੀ ਗੱਲ ਤਾਂ ਨਹੀਂ ਕੀਤੀ। ਫਿਰ ਇਹਨੂੰ ਤੁਸੀਂ ਕੀ ਕਹੋਗੇ? ਮਤਲਬ ਇਹ ਚਾਹੁੰਦੇ ਨੇ ਕਿ ਤੁਹਾਡਾ ਕੋਈ ਵੀ MP ਜਿੱਤੇ ਤੇ ਉਹ ਇਹ ਗੱਲ ਕਹਿ ਦੇ ਵੀ ਮੈਂ ਨਹੀਂ ਤੁਹਾਡੀ ਸਹੁੰ ਚੁੱਕਦਾ। ਮੈਂ ਤਾਂ ਸਕਾਟਲੈਂਡ ਜਿਹੜਾ ਆ ਉਹਦੇ ਵੀ ਉੱਥੇ MP ਜਿੱਤਦੇ ਰਹੇ ਤੇ ਉਹਦੇ ਉੱਥੇ ਜਾਂਦੇ ਵੀ ਰਹੇ, ਸਹੁੰ ਵੀ ਚੁੱਕਦੇ ਰਹੇ ਤੇ ਉਹਨਾਂ ਨੇ ਵੋਟਾਂ ਵੀ ਪਵਾਈਆਂ ਆਪਣੇ ਦੇਸ਼ ਦੀਆਂ। ਬੇਸ਼ੱਕ ਉਹਨਾਂ ਦੇ ਹੱਕ 'ਚ ਜਿਹੜੀਆਂ ਵੋਟਾਂ ਘੱਟ 45% ਪਈਆਂ ਤੇ ਉਹ ਇੰਗਲੈਂਡ ਦੇ ਨਾਲ ਹੀ ਰਹਿ ਗਿਆ ਸਕਾਟਿਸ਼। ਇਹ ਬੜੀਆਂ ਦੁਨੀਆ ਦੀਆਂ ਉਦਾਹਰਨਾਂ ਨੇ, ਕੋਈ ਇੱਕ ਗੱਲ ਨਹੀਂ, ਲੋਕਾਂ ਨੂੰ ਸਟੱਡੀ ਕਰਨੀ ਚਾਹੀਦੀ। ਮਾਨ ਸਾਹਿਬ ਦੇ ਉੱਪਰ ਹੋਰ ਵੀ ਇਲਜ਼ਾਮ ਲੱਗਦੇ ਨੇ, ਕਹਿੰਦੇ ਕਿ ਜਿਨ੍ਹਾਂ ਨੇ ਦੇਸ਼ ਆਜ਼ਾਦ ਕਰਾਇਆ ਉਹਨਾਂ ਨੂੰ ਉਹ ਅੱਤਵਾਦੀ ਕਹੀ ਜਾਂਦੇ ਨੇ। ਭਗਤ ਸਿੰਘ ਵਾਲਾ ਬਿਆਨ ਪਿੱਛੇ ਤਾਜ਼ਾ ਬਿਆਨ ਆ, ਉਹ ਹਲੇ ਤੱਕ ਠੱਲ ਪਾਉਣ ਦਾ ਨਾਂ ਨਹੀਂ ਲੈ ਰਿਹਾ। ਦੇਖੋ, ਮੈਂ ਵੈਸੇ ਪਹਿਲਾਂ ਵੀ ਕਿਸੇ ਚੈਨਲ ਦੇ ਉੱਤੇ ਗੱਲ ਕੀਤੀ ਸੀ ਵੀ ਇਹ ਮੇਰੇ ਕੱਦ ਤੋਂ ਬਿਆਨ ਜਿਹੜਾ ਵੱਡਾ ਆ, ਪਰ ਮੈਂ ਇਸ ਗੱਲ ਦੀ ਉੱਥੇ ਵੀ ਇਹ ਡਿਨਾਈ ਕੀਤਾ ਸੀ ਵੀ ਮੈਂ ਕਿਸੇ ਵੀ ਬੰਦੇ ਨੂੰ ਜਿਹੜਾ ਬਾਗੀ ਹੋ ਕੇ ਕਿਸੇ ਸਟੇਟ ਲਈ ਕਿਸੇ ਝੰਡੇ ਹੇਠ ਲੜਿਆ ਆ, ਚਾਹੇ ਉਹ ਕਿਸੇ ਵੀ ਮੁਲਕ ਦਾ ਹੋਏ ਔਰ ਉਸ ਲੈਵਲ ਦਾ ਬਾਗੀ ਹੋਵੇ, ਇਹ ਨਹੀਂ ਵੀ ਉਹਦੀ ਕੋਈ ਨਿੱਜ ਹੋਵੇ। ਉਹ ਖਾਲਸੇ ਦੇ ਆਦਰਸ਼ਾਂ ਦੇ ਮੁਤਾਬਕ ਉਹ ਜਿਹੜੀਆਂ ਹੱਕੀ ਮੰਗਾਂ ਨੇ, ਉਹ ਜ਼ੁਲਮ ਦੇ ਖਿਲਾਫ ਲੜਿਆ ਹੋਵੇ, ਤਾਂ ਉਹ ਬੰਦੇ ਨੂੰ ਮੈਂ, ਜੇ ਅਸੀਂ ਭਗਤ ਸਿੰਘ ਨੂੰ ਆਪਣਾ ਹੀਰੋ ਨਹੀਂ ਮੰਨਦੇ ਤਾਂ ਮੈਂ ਉਹਨੂੰ ਅੱਤਵਾਦੀ ਵੀ ਨਹੀਂ ਮੰਨਦਾ। ਇਹ ਮੇਰੀ ਨਿੱਜੀ ਗੱਲ ਆ ਕਿ ਮੈਂ ਭਗਤ ਸਿੰਘ ਨੂੰ ਅੱਤਵਾਦੀ ਨਹੀਂ ਮੰਨਦਾ ਹੈਗਾ। ਮਾਨ ਸਾਹਿਬ ਇਹਦਾ ਬਿਹਤਰ ਜਵਾਬ ਦੇ ਦੇਣ, ਉਹ ਪੜ੍ਹੇ ਲਿਖੇ ਨੇ, ਉਹਨਾਂ ਨੂੰ ਹਿਸਟਰੀ ਦਾ ਜ਼ਿਆਦਾ ਮੇਰੇ ਨਾਲੋਂ ਪਤਾ ਆ, ਉਹ ਇਹਦਾ ਜਵਾਬ ਦੇ ਸਕਦੇ ਨੇ ਕਿਉਂਕਿ ਉਹਨਾਂ ਨੇ ਇਹ ਕਿਹਾ ਆ। ਜੇ ਮੈਂ ਇਹ ਗੱਲ ਕਹੂੰਗਾ ਤੇ ਮੈਂ ਇਹਦਾ ਜਵਾਬ ਦੇਵਾਂਗਾ। ਜੇ ਅਸੀਂ ਗੱਲ ਕਰਦੇ ਹਾਂ ਪੰਜਾਬ ਦੇ ਹੱਕਾਂ ਲਈ, ਤੁਸੀਂ ਲੜਦੇ ਰਹੇ ਹੋ। ਪੰਜਾਬ ਦਾ ਉਹ ਸੰਤਾਪ ਜਿਹੜਾ ਹੱਡੀ ਹੰਡਾਇਆ ਤੇ ਅੱਖੀਂ ਦੇਖਿਆ ਬਾਬਾ ਬਖਸ਼ੀਸ਼ ਸਿੰਘ ਨੇ, ਪਰ ਹੱਕਾਂ ਦੇ ਲਈ ਤੁਸੀਂ ਲੜਦੇ ਰਹੇ ਹੋ ਹਮੇਸ਼ਾ। ਪੰਜਾਬ ਦੇ ਪਾਣੀਆਂ ਦੀ ਗੱਲ ਕਰ ਲਈਏ ਜਾਂ ਪੰਜਾਬ ਦੇ ਪੰਜਾਬੀ ਬੋਲਦੇ ਇਲਾਕਿਆਂ ਦੀ ਗੱਲ ਕਰ ਲਈਏ ਜਾਂ ਚੰਡੀਗੜ੍ਹ ਦੀ ਗੱਲ ਕਰ ਲਈਏ, ਕਿਤੇ ਨਾ ਕਿਤੇ ਜਾ ਕੇ ਉਹ ਆਵਾਜ਼ ਬੁਲੰਦ ਤਾਂ ਹੁੰਦੀ ਹੈ ਪਰ ਫੇਰ ਕਿਤੇ ਦਬ ਕੇ ਰਹਿ ਜਾਂਦੀ ਹੈ। ਇਹਦਾ ਕੀ ਕਾਰਨ ਆ? ਨਹੀਂ, ਉਦੋਂ ਤਾਂ ਹੁਣ ਅੱਗੇ ਲੰਘ ਗਏ ਸੀ। ਇਹ ਮੰਗਾਂ ਤਾਂ ਓਨਾ ਚਿਰ ਸਨ ਜਿੰਨਾ ਚਿਰ ਮੋਰਚੇ ਚੱਲਦੇ ਨੇ। ਜਦੋਂ ਦਰਬਾਰ ਸਾਹਿਬ ਤੇ ਹਮਲਾ ਹੋ ਗਿਆ, ਜਦੋਂ ਸੰਤਾਂ ਨੇ ਗੱਲ ਕਹੀ ਕਿ ਜੇ ਫੌਜ ਚੜ੍ਹ ਕੇ ਆਈ ਦਰਬਾਰ ਸਾਹਿਬ ਤੇ ਹਮਲਾ ਹੁੰਦਾ ਤੇ ਖਾਲਿਸਤਾਨ ਦੀ ਨੀਂਹ ਰੱਖੀ ਜਾਊਗੀ, ਸਾਡੇ ਵੱਖਰੇ ਦੀ ਨੀਂਹ ਰੱਖੀ ਗਈ ਆ। ਹੁਣ ਇਦੋਂ ਅਸੀਂ ਅੱਗੇ ਚਲੇ ਗਏ ਹਾਂ। ਫਿਰ ਵੀ ਅਸੀਂ ਆਪਣੀਆਂ ਜਿਹੜੀਆਂ ਸਾਡੀ ਕੌਮ ਦੀਆਂ ਮੰਗਾਂ ਨੇ, ਸਾਡੇ ਕੌਮ ਦੇ ਜਿਹੜੇ ਹੱਕ ਨੇ, ਉਹਦੇ ਲਈ ਅਸੀਂ ਜਦੋਜਹਿਦ ਕਰ ਰਹੇ ਹਾਂ ਵੱਖ-ਵੱਖ ਤਰੀਕਿਆਂ ਨਾਲ। ਅੱਗੇ ਲੰਘ ਗਏ ਪਰ ਪਾਣੀ ਆ ਜਿਹੜਾ, ਪਾਣੀ ਤਾਂ ਜਿਉਂ ਦੀ ਤਿਉਂ ਹੀ ਜਾ ਰਿਹਾ ਦੂਜੇ ਸੂਬਿਆਂ ਨੂੰ, ਦੂਜੀਆਂ ਸਟੇਟਾਂ ਨੂੰ। ਜੇਕਰ ਅਸੀਂ ਗੱਲ ਕਰਦੇ ਹਾਂ ਜਿਹੜੇ ਧਰਮ ਯੁੱਧ ਮੋਰਚੇ ਨੂੰ ਲੈ ਕੇ ਜਿਹੜੇ ਪਾਣੀਆਂ ਦੇ ਮੁੱਦੇ ਚੱਲੇ ਸੀ, ਪਾਣੀ ਤਾਂ ਜਿਉਂ ਦੀ ਤਿਉਂ ਜਾ ਰਿਹਾ ਪਿਛਲੇ 70 ਸਾਲਾਂ ਤੋਂ 75 ਸਾਲਾਂ ਤੋਂ। ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ, ਅਸੀਂ ਉਹਦੇ ਲਈ ਜਦੋਜਹਿਦ ਕਰ ਰਹੇ ਹਾਂ। ਅਸੀਂ ਪਾਣੀ ਵਾਲੇ ਮੋਰਚੇ ਤੋਂ ਪਿੱਛੇ ਥੋੜ੍ਹਾ ਹਟੇ ਹਾਂ। ਮੇਰਾ ਮਤਲਬ ਇਹ ਆ ਵੀ ਪਹਿਲਾਂ ਕੱਲੀ ਪਾਣੀਆਂ ਦੀ ਗੱਲ ਸੀ, ਇਹਨਾਂ ਤੋਂ ਹੱਕ ਲੈਣ ਦੀ ਗੱਲ ਸੀ, ਉਦੋਂ ਬਾਅਦ ਤਾਂ ਵੱਖਰੇ ਦੇਸ਼ ਦੀ ਗੱਲ ਚੱਲ ਗਈ ਨਾ। ਮੇਰੀ ਗੱਲ ਸਮਝੋ, ਇਹ ਨਹੀਂ ਵੀ ਅਸੀਂ ਪਾਣੀ ਵਾਲੇ ਮੋਰਚੇ ਤੋਂ ਪਿੱਛੇ ਹਾਂ, ਪਰ ਗੱਲ ਇਦੋਂ ਅੱਗੇ ਲੰਘ ਗਈ ਵੀ ਅਸੀਂ ਜਿਹੜਾ ਆ ਸਾਡਾ ਹੁਣ ਅਸੀਂ ਜਦੋਜਹਿਦ ਕਰ ਰਹੇ ਹਾਂ। ਮਾਨ ਸਾਹਿਬ ਕਹਿੰਦੇ ਨੇ ਵੀ ਅਸੀਂ ਸ਼ਾਂਤਮਈ ਤਰੀਕੇ ਦੇ ਨਾਲ ਉਹਦੀ ਗੱਲ ਕਰ ਰਹੇ ਹਾਂ। ਅਸੀਂ ਉਹਨਾਂ ਦੇ ਸਪੋਰਟਰ ਹਾਂ ਕਿ ਸਾਡਾ ਆਪਣਾ ਰਾਜ ਸੀ, ਅਸੀਂ ਆਪਣੇ ਰਾਜ ਦੀ ਮੰਗ ਕਰਦੇ ਹਾਂ। ਸਾਨੂੰ ਵੱਖਰਾ ਰਾਜ ਚਾਹੀਦਾ ਇਸ ਕਰਕੇ ਆ ਕਿ ਇਹਨਾਂ ਨੇ ਸਾਡੇ ਨਾਲ ਇਨਸਾਫ ਨਹੀਂ ਕੀਤਾ। ਇਹਨਾਂ ਨੇ ਸਾਨੂੰ ਇਸ ਗੱਲ ਨਾਲ ਧੱਕਿਆ ਆ ਕਿ ਅਸੀਂ ਵੱਖ ਹੋਈਏ। ਅੱਜ ਵੀ ਕੱਲ ਪਰਸੋਂ ਦੀ ਗੱਲ ਹੈ, ਜੋਗਰਾਜ ਕਹਿਣ ਡੇ ਵੀ ਜੇ ਮੈਂ ਪ੍ਰਧਾਨ ਮੰਤਰੀ ਹੁੰਦਾ ਤੇ ਮੈਂ ਸਰਦਾਰ ਮਾਨ ਨੂੰ ਕਾਲੇ ਪਾਣੀ ਭੇਜ ਦਿੰਦਾ। ਦੇਖੋ ਤੁਸੀਂ ਕਿੱਡੀ ਗੱਲ ਆ। ਉਹ ਬਹੁਤ ਵੱਡਾ ਮਾਣ ਕਰਦਾ ਹੈ ਵੀ ਮੈਂ ਭਾਰਤ ਮਾਂ ਦਾ ਪੁਜਾਰੀ, ਮੈਂ ਇੰਡੀਅਨ, ਮੈਨੂੰ ਲੱਗਦਾ ਵੀ ਉਹਨਾਂ ਦੇ ਪਰਿਵਾਰ ਚੋਂ ਕਿਸੇ ਵੀ ਧੀ ਭੈਣ ਦੀ ਦਿੱਲੀ ਦੇ ਵਿੱਚ ਤਿਰੰਗੇ ਦੀ ਛਾਂ ਹੇਠ ਕੁਝ ਹੋਇਆ ਨਹੀਂ ਹੋਊਗਾ ਜਿਹੜਾ ਉਹਨਾਂ ਨੂੰ ਯਾਦ ਨਹੀਂ ਹੈਗਾ ਕਿ ਸਾਡੀ ਕੌਮ ਨਾਲ ਦਿੱਲੀ ਦੀਆਂ ਸੜਕਾਂ ਤੇ ਕੀ ਹੋਇਆ। ਜਿਹੜਾ ਉਹ ਕਹਿੰਦਾ ਕਿ ਮੈਂ ਸਪੁੱਤਰ ਸ਼ਹੀਦ ਬਾਬਾ ਦੀਪ ਸਿੰਘ, ਤੇ ਮੈਂ ਉਹਨੂੰ ਪੁੱਛਣਾ ਚਾਹੁੰਦਾ ਕਿ ਤੇਰੇ ਪਿਓ ਜਿਹਨੂੰ ਮੰਨਣਾ ਬਾਬਾ ਦੀਪ ਸਿੰਘ ਸ਼ਹੀਦ, ਉਸ ਦੀ ਜਿੱਥੇ ਜਗ੍ਹਾ ਆ ਉੱਥੇ ਟੈਂਕ ਖੁੱਭ ਕੇ ਤੇ ਅਕਾਲ ਤਖਤ ਸਾਹਿਬ ਦੇ ਉੱਤੇ ਜਿਹੜੇ ਗੋਲੇ ਦਾਗਦਾ ਰਿਹਾ, ਉਹ ਗੱਲ ਕਿਉਂ ਭੁੱਲ ਜਾਂਦੇ ਨੇ? ਉਹ ਤਿਰੰਗੇ ਲਾ ਕੇ ਉਹਨਾਂ ਅਕਾਲ ਤਖਤ ਸਾਹਿਬ ਦੇ ਉੱਤੇ ਵੀ ਤਿਰੰਗਾ ਲਾਇਆ ਸੀ। ਇਹ ਤੁਸੀਂ ਵੇਖੋ, ਇਹ ਗੱਲਾਂ ਛੋਟੀਆਂ ਨਹੀਂ ਹੈਗੀਆਂ ਤੇ ਬੜਾ ਪਿਛੋਕੜ ਆ, ਤਾਂ ਅਸੀਂ ਕਹਿੰਦੇ ਅਸੀਂ ਤਿਰੰਗਾ ਨਹੀਂ ਲਾਉਣਾ ਹੈਗਾ। ਜੋਗਰਾਜ ਸਿੰਘ ਤਾਂ ਆਪ ਕਹਿੰਦਾ ਮੈਂ ਸਿੱਖ ਹਾਂ, ਮੈਂ ਬੰਦੀ ਸਿੰਘਾਂ ਦੀ ਗੱਲ ਕਰਦਾ। ਜੋਗਰਾਜ ਸਿੰਘ ਤਾਂ ਉਦੋਂ ਗਏ ਨੇ ਬੰਦੀ ਸਿੰਘਾਂ ਵਾਲੇ ਮੋਰਚੇ ਦੇ ਵਿੱਚ ਵੀ।
ਉਹ ਜਾਣਾ ਜਾਂ ਨਾ ਜਾਣਾ ਗੱਲ ਤੇ ਸਟੈਂਡ ਦੀ ਆ। ਹੁਣ ਲਾਉਣ ਫਿਰ ਕੇਸਰੀ ਨਿਸ਼ਾਨ ਕਿਉਂ ਨਹੀਂ ਲਾਉਂਦੇ? ਬਾਬਾ ਦੀਪ ਸਿੰਘ ਕਹਿੰਦਾ ਵੀ ਤਿਰੰਗਾ ਲਾਓ, ਵੀ ਜਿਹੜੇ ਟੈਂਕਾਂ ਨਾਲ ਚੜ੍ਹ ਕੇ ਆਏ ਸੀ ਉਹਨਾਂ ਦਾ ਨਿਸ਼ਾਨ ਲਾਓ। ਜੇ ਤਿਰੰਗੇ ਦਾ ਇਨਸਾਫ ਲੈ ਕੇ ਦਿੰਦੇ ਨੇ, ਕਰਾਉਣ ਬੰਦੀ ਸਿੰਘ ਰਿਹਾ ਕਰਾ ਲੈਣ ਜਾ ਕੇ ਗੱਲ, ਇਸ ਤਿਰੰਗੇ ਵਾਲਿਆਂ ਨਾਲ ਗੱਲ ਕਰਨ ਜਾ ਕੇ, ਇਹ ਤਿਰੰਗੇ ਵਾਲਿਆਂ ਨਾਲ ਗੱਲ ਕਰਨਾ। ਫਿਰ ਇਹਨਾਂ ਦੇ ਜਿਹੜੇ ਚਹੇਤੇ ਚੈਨਲ ਲਿਖ ਦੇਣਗੇ ਕਿ ਬੰਦੀ ਸਿੰਘਾਂ ਦੀ ਰਿਹਾਈ ਹੋਣੀ ਚਾਹੀਦੀ ਹੈ ਜਿਨ੍ਹਾਂ ਦੀ ਸਜ਼ਾ ਪੂਰੀ ਹੋ ਗਈ ਹੈ। ਲੱਖ ਦੀ ਲਾਹਨਤ ਆ ਤੁਹਾਡੇ ਉੱਤੇ। ਇਹ ਇੱਕ ਸਵਾਲ ਬਣਦਾ, ਰਿਹਾਈ ਹੋਣੀ ਹੀ ਚਾਹੀਦੀ ਹੈ, ਪੁੱਛ ਕੀ ਰਹੇ ਹੋ? ਸੋ ਇਹ ਲੋਕ ਜਿਹੜੇ ਨੇ ਇਹ ਜਾਣ ਬੁੱਝ ਕੇ ਕਿਸੇ ਗੱਲ ਨੂੰ ਕਨਵਰਟ, ਤੇ ਇਹਨਾਂ ਨੂੰ ਇਹ ਚੀਜ਼ ਦਾ ਚਾਅ ਆ ਵੀ ਅਸੀਂ ਬਸ ਕਿਸੇ ਨੂੰ ਟਾਰਗੇਟ ਕਰਨਾ ਆ, ਤੇ ਅਸੀਂ ਕਿੰਨੀ ਕੁ ਚਾਪਲੂਸੀ ਕਰ ਸਕਦੇ ਹਾਂ, ਜਿੰਨੀ ਮਰਜ਼ੀ ਕਰ ਲਓ। ਜਿੱਦਣ ਵੱਢਣ ਆਏ ਨਾ ਤੁਹਾਨੂੰ, ਉਦੋਂ ਸਿੱਖਾਂ 'ਚ ਅੰਡਰਲਾਈਨ ਕਰਕੇ ਤੁਹਾਨੂੰ ਵੱਢਣਗੇ। ਮਤ ਸੋਚੋ ਕਿ ਤੁਸੀਂ ਬਚ ਜਾਓਗੇ, ਜਿੰਨਾ ਮਰਜ਼ੀ ਥੱਲੇ ਲੰਮੇ ਪੈ ਜਾਓ। ਦਿੱਲੀ ਵਾਲਿਆਂ ਨੇ ਸਵਾਦ ਪਹਿਲਾਂ ਵੇਖਿਆ ਆ, ਉੱਥੇ ਕਰਨਲਾਂ ਜਰਨਲਾਂ ਨੂੰ, ਈਵਨ ਜਿਹੜਾ ਰਾਸ਼ਟਰਪਤੀ ਜਿਹਨੇ ਸਾਈਨ ਕੀਤੇ ਸੀ ਦਰਬਾਰ ਸਾਹਿਬ ਦੇ ਹਮਲਾ ਉਹਨੂੰ, ਉਹਦੀ ਗੱਡੀ ਨੂੰ ਵੀ ਵੱਟੇ ਮਾਰੇ ਉਹਨਾਂ ਨੇ ਫੜ ਕੇ। ਠੀਕ ਹੈ ਜੀ। ਸੋ ਇੱਥੇ ਉਹਨਾਂ ਨੇ ਤੁਹਾਨੂੰ ਜਦੋਂ ਸਪੁੱਤਰ ਬਾਬਾ ਦੀਪ ਸਿੰਘ ਤੁਹਾਨੂੰ ਇਹਦੇ 'ਚ ਅੰਡਰਲਾਈਨ ਕਰਕੇ ਮਾਰਨਗੇ, ਜਿੱਦਣ ਉਹਨਾਂ ਨੇ ਮਾਰਿਆ ਤੁਹਾਨੂੰ ਵੱਖ ਨਹੀਂ ਕਰਦੇ, ਜਿੰਨਾ ਮਰਜ਼ੀ ਥੱਲੇ ਲੰਮੇ ਪੈ ਜਾਓ। ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ। ਤਾਂ ਸਾਡੇ ਨਾਲ ਇਸ ਵਕਤ ਬਾਬਾ ਬਖਸ਼ੀਸ਼ ਸਿੰਘ ਮੌਜੂਦ ਸਨ, ਤਾਂ ਇਹਨਾਂ ਦੇ ਨਾਲ ਅਸੀਂ ਗੱਲਬਾਤ ਕਰੀ ਆ, ਜਿਹੜਾ ਮੁੱਦਾ ਚੱਲ ਰਿਹਾ, ਜਿਹੜੇ ਮੁੱਦੇ ਨੂੰ ਲੈ ਕੇ ਅਸੀਂ ਗੱਲਬਾਤ ਕਰ ਰਹੇ ਹਾਂ। ਤਾਂ ਇੱਕ ਵਾਰ ਫੇਰ ਦੱਸ ਦਈਏ ਕਿ ਅਸੀਂ ਬਹਿਮਲ ਕਲਾਂ ਬੈਠੇ ਹਾਂ, ਜਿੱਥੇ ਪਿਛਲੇ 7 ਸਾਲਾਂ ਤੋਂ ਇਨਸਾਫ ਨਹੀਂ ਮਿਲਿਆ ਤੇ ਗੋਲੀ ਚੱਲੀ ਤਾਬੜ ਤੋੜ ਤੇ 2 ਸਿੱਖ ਸ਼ਹੀਦ ਕਰ ਦਿੱਤੇ ਗਏ। ਤਾਂ ਦੇਖਣਾ ਇਹ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਰੰਗ ਲਿਆਂਦਾ ਜਾਂਦਾ, ਕੌਣ ਕਿਹਦੇ ਵੱਲ ਖੜਦਾ। ਤਾਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। 2015 ਦੇ ਵਿੱਚ ਗੋਲੀਆਂ ਚਲਾਈਆਂ ਗਈਆਂ ਸੀ, 2 ਸਿੱਖ ਸੀ ਜਿਹੜੇ ਉਹ ਸ਼ਹੀਦ ਕਰ ਦਿੱਤੇ ਗਏ ਸੀ। ਤੁਸੀਂ ਕੀ ਮੰਨਦੇ? ਮੈਂ ਤਾਂ ਤੁਹਾਨੂੰ ਉਹੀ ਗੱਲ ਕਹੀ ਆ ਕਿ ਵੀ ਕੁਝ ਫਰਕ ਹੀ ਨਹੀਂ ਪਿਆ। ਹੁਣ ਜੇ ਤੁਸੀਂ ਦੱਸਦੇ ਹੋ, ਲੋਕ ਕਹਿੰਦੇ ਨੇ ਵੀ ਜਿਹੜਾ ਉਹ ਦੌਰ ਸੀ ਉਹ ਬੜਾ ਖਤਰਨਾਕ ਸੀ, ਤਾਂ ਇੱਕ ਉਸ ਦੌਰ ਨੂੰ ਤੁਸੀਂ ਕਿਵੇਂ ਲਾਓਗੇ ਜਿਸ ਦੌਰ ਦੇ ਵਿੱਚ ਸਿੱਖ ਦੇ ਹੱਥ 'ਚ ਹਥਿਆਰ ਨਹੀਂ ਹੈਗਾ, ਮਾਲਾ ਆ, ਉਹ ਨਾਮ ਜਪ ਰਿਹਾ, ਫਿਰ ਵੀ ਹਕੂਮਤ ਉੱਤੇ ਗੋਲੀ ਚਲਾ ਰਹੀ ਹੈ। ਤਾਂ ਤੁਸੀਂ ਇਸ ਦੌਰ ਨੂੰ ਉਹਦੇ ਨਾਲੋਂ ਭਿਆਨਕ ਨਹੀਂ ਸਮਝੋਗੇ? ਜਿਹੜੇ ਇਸ ਰਾਸ਼ਟਰਵਾਦ ਦੇ ਪੁਜਾਰੀ ਨੇ, ਜਿਹੜੇ ਉਸ ਤਿਰੰਗੇ ਦੇ ਪੁਜਾਰੀ ਨੇ, ਉਹ ਵੀ ਤਾਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਨੇ। ਜਦ ਦੀਪ ਸਿੱਧੂ ਨਿਸ਼ਾਨ ਸਾਹਿਬ ਦੀ ਗੱਲ ਆਉਂਦੀ ਹੈ, ਝੰਡੇ ਦੀ, ਕੇਸਰੀ ਝੰਡੇ ਦੀ, ਉਹ ਚੜ੍ਹਦਾ ਆ ਲਾਲ ਕਿਲੇ ਦੇ ਉੱਤੇ, ਤਾਂ ਤੁਸੀਂ ਉੱਥੇ ਮੌਜੂਦ ਸੀਗੇ ਉਹਦੇ ਵਿੱਚ। ਹੁਣ ਨੌਜਵਾਨ ਯਾਦ ਰੱਖਦੇ ਨੇ ਕਿ ਜਦ ਦੀਪ ਸਿੱਧੂ ਨੇ ਝੰਡੇ ਦੀ ਗੱਲ ਕੀਤੀ ਜਾਂ ਸਾਥੀਆਂ ਦੇ ਨਾਲ ਉੱਥੇ ਗਿਆ ਜਾਂ ਝੰਡਾ ਉੱਥੇ ਸਿੰਘਾਂ ਨੇ ਚੜ੍ਹਾਇਆ, ਤਾਂ ਉਦੋਂ ਕਿਹੜੇ ਬੰਦੇ ਹੱਕ 'ਚ ਖੜੇ ਤੇ ਕਿਹਦੇ ਉਲਟ ਖੜੇ। ਹੁਣ ਇਸ ਕੇਸਰੀ ਨਿਸ਼ਾਨ ਨੇ ਵੀ ਬਹੁਤ ਕੁਝ ਨੰਗਾ ਕਰ ਦੇਣਾ ਹੈ। ਇਹ ਸਾਨੂੰ ਬੜੀ ਮਹਾਰਾਜ ਦੀ ਕਿਰਪਾ ਹੋਈ ਆ ਕਿ ਬਹੁਤ ਲੋਕ ਇੱਥੇ ਨੰਗੇ ਹੋਣਗੇ। ਕਿੰਨੇ ਇਹਨਾਂ ਦੇ ਜਿਹੜੇ ਸਿੱਖ ਲੀਡਰ ਨੇ ਉਹ ਸਾਰੇ ਹੀ ਇਸ ਨਿਸ਼ਾਨ ਸਾਹਿਬ ਤੋਂ ਪਾਸਾ ਵੱਟ ਗਏ ਨੇ। ਕਿਸੇ ਨੇ ਇਹ ਨਹੀਂ ਕਿਹਾ। ਔਰ ਸੁਣ ਲਓ, ਨਾਨਕਸਰ ਸੰਪਰਦਾਇ, ਰਾੜਾ ਸਾਹਿਬ ਸੰਪਰਦਾਇ, ਨਿਹੰਗ ਸਿੰਘ ਜਥੇਬੰਦੀਆਂ, ਕੁਝ ਜਿੰਨੇ ਦਲ ਨੇ, ਤੁਸੀਂ ਮੈਨੂੰ ਲੱਗਦਾ ਵੀ ਬਾਬਾ ਰਾਜਾ ਰਾਜ ਸਿੰਘ ਤੇ ਬਾਬੇ ਕੁਲਵਿੰਦਰ ਸਿੰਘ ਤੋਂ ਤੇ ਬਾਬੇ ਅਮਨ ਤੋਂ ਬਿਨਾਂ ਕਿਸੇ ਦੀ ਸ਼ਾਇਦ ਆਵਾਜ਼ ਵੀ ਨਹੀਂ ਨਿਕਲੀ ਹੋਣੀ ਇਹਨਾਂ ਝੰਡਿਆਂ ਪ੍ਰਤੀ। ਇਹਨਾਂ ਨਾਲੋਂ ਤਾਂ ਸਰਸੇ ਵਾਲਾ 1000 ਦਰਜਾ ਚੰਗਾ ਨਹੀਂ। ਬਲਾਤਕਾਰ ਦੇ ਕੇਸ ਦੇ ਵਿੱਚ ਉਹ ਸਜ਼ਾ ਭੁਗਤ ਰਿਹਾ ਆ, ਤੇ ਉਹਨੇ ਆਪਣੇ ਪੈਰੋਕਾਰਾਂ ਨੂੰ ਅਪੀਲ ਕੀਤੀ ਹੈ ਕਿ ਤੁਸੀਂ ਤਿਰੰਗਾ ਲਾਓ। ਸਾਡੇ ਵਾਲਿਆਂ ਨੂੰ ਕਿਹੜੀ ਸੁਸਰੀ ਪਈ ਹੈ, ਸਾਡੇ ਵਾਲਿਆਂ ਨੂੰ ਕਿਹੜੀ ਮੌਤ ਪਈ ਹੈ ਵੀ ਇਹ ਆਪਣੀ ਕੌਮ ਨੂੰ ਅਪੀਲ ਨਹੀਂ ਕਰ ਸਕਦੇ। ਇਹਨਾਂ ਦੇ ਵਿੱਚ 2-2 ਹਜ਼ਾਰ, 50-50 ਲੱਖ ਪੈਰੋਕਾਰ ਹੈਗੇ ਨੇ। ਮਾਨ ਸਾਹਿਬ ਆਪਣੇ ਅਧਿਕਾਰਾਂ ਦੀ, ਆਪਣੇ ਕੌਮ ਦੀ, MP ਜਿੱਤ ਕੇ ਵੀ ਉਹਨੇ ਕਿਹਾ ਵੀ ਕੇਸਰੀ ਨਿਸ਼ਾਨ ਚਲਾਓ, ਉਹਨਾਂ ਦੇ ਝੰਡੇ ਦੀ ਗੱਲ ਤਾਂ ਨਹੀਂ ਕੀਤੀ। ਸੋ ਇਹ ਬੜਾ ਜ਼ਰੂਰੀ ਹੈ ਕਿ 14 ਤੇ 15 ਤਰੀਕ ਅਗਸਤ ਦੀ ਨੂੰ ਆਪਾਂ ਸਾਰਿਆਂ ਨੇ ਆਪਣੇ ਨਿਸ਼ਾਨ ਸਾਹਿਬ ਆਪਣੇ ਘਰਾਂ ਦੇ ਉੱਤੇ ਚਲਾਉਣੇ ਨੇ। ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ। ਤਾਂ ਅੱਜ ਅਸੀਂ ਇੱਕ ਵਾਰ ਫੇਰ ਤੁਹਾਨੂੰ ਉਸ ਦੌਰ ਦੀ ਯਾਦ ਕਰਵਾ ਦਿੰਦੇ ਹਾਂ ਜਿਸ ਦੌਰ ਦੇ ਵਿੱਚ ਪੰਜਾਬ ਨੇ ਸਮੇਂ-ਸਮੇਂ ਤੇ ਸੰਤਾਪ ਹੰਢਾਇਆ, ਤੇ ਪੰਜਾਬ ਦਾ ਉਹ ਸੰਤਾਪ ਹਮੇਸ਼ਾ ਇੱਕ ਅੱਲੇ ਜ਼ਖਮ ਦੀ ਵਾਂਗ ਅੱਲਾ ਹੀ ਰਿਹਾ। ਤਾਂ ਸਾਡੇ ਨਾਲ ਅੱਜ ਬਾਬਾ ਬਖਸ਼ੀਸ਼ ਮੌਜੂਦ ਨੇ, ਤਾਂ ਅਸੀਂ ਗੱਲਬਾਤ ਕਰਦੇ ਹਾਂ ਪੰਜਾਬ ਦੇ ਉਸ ਦਹਾਕੇ ਦੀ, ਜਿਸ ਦਹਾਕੇ ਦੇ ਵਿੱਚ ਪੰਜਾਬ ਦੇ ਪੁੱਤਾਂ ਦੀਆਂ ਜੰਜਾਂ ਉਡੀਕਦੀਆਂ ਰਹੀਆਂ ਮਾਵਾਂ, ਤੇ ਘਰਾਂ ਤੋਂ ਗਏ ਪੁੱਤ ਵਾਪਸ ਨਹੀਂ ਪਰਤੇ। ਤਾਂ ਅਸੀਂ ਗੱਲਬਾਤ ਕਰਾਂਗੇ। ਬਾਬਾ ਜੀ ਬਹੁਤ ਬਹੁਤ ਸਵਾਗਤ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕੀ ਫਤਿਹ ਜੀ। ਜੇਕਰ ਅਸੀਂ ਗੱਲ ਕਰਦੇ ਹਾਂ ਪੰਜਾਬ ਦੇ ਉਸ ਦੌਰ ਦੀ, ਪੰਜਾਬ ਦੇ ਉਸ ਦਹਾਕੇ ਦੀ, ਫਿਰ ਅੱਜ ਇੱਕ ਕਿਸੇ ਨਾ ਕਿਤੇ ਜਾ ਕੇ ਫਿਰ ਉਸ ਦੌਰ ਵੱਲ ਧੱਕਣ ਦੀਆਂ ਕੋਸ਼ਿਸ਼ਾਂ ਪੰਜਾਬ ਨੂੰ ਹੋ ਰਹੀਆਂ ਨੇ, ਤੁਸੀਂ ਕੀ ਮੰਨਦੇ ਹੋ?
ਬਿਲਕੁਲ ਜੀ, ਮੈਂ ਤਾਂ ਕਹਿੰਦਾ ਵੀ ਪੰਜਾਬ ਉਸ ਦੌਰ ਦੇ ਵਿੱਚੋਂ ਨਿਕਲਿਆ ਹੀ ਨਹੀਂ ਕਦੀ। ਕਿ ਤੁਸੀਂ ਦੇਖੋ ਕਿ ਜਾਂ ਜਦੋਂ ਹਕੂਮਤ ਧੱਕਾ ਕਰਨੋਂ ਹਟ ਜੇ ਜਾਂ ਬੇਇਨਸਾਫੀ ਕਰਨੋਂ ਹਟ ਜੇ, ਉਦੋਂ ਆਪਾਂ ਮੰਨਣੇ ਵੀ ਪੰਜਾਬ ਉਸ ਦੌਰ ਚੋਂ ਨਿਕਲਿਆ। ਸਟੇਟ ਉਸ ਦੌਰ ਚੋਂ ਆਪਣੇ ਪ੍ਰੈਸ਼ਰ ਨਾਲ ਆਸੇ-ਪਾਸੇ ਹੋ ਸਕਦੀ ਹੈ, ਪਰ ਸਿੱਖਾਂ ਨਾਲ ਕਹਾਣੀ ਜਿਹੜੀ ਉਹ ਜਿਉਂਦੀ ਤੋਂ ਹੀ ਆ। ਜੇ ਕੋਈ ਵੀ ਇਦਾਂ ਦੀ ਗੱਲ ਹੁੰਦੀ ਆ, ਫੇਕ ਐਨਕਾਊਂਟਰ ਵੀ ਉਵੇਂ ਹੀ ਚੱਲ ਰਹੇ ਨੇ, ਕੇਸ ਵੀ ਉਵੇਂ ਹੀ ਹੋ ਰਹੇ ਨੇ, ਸਿੱਖਾਂ ਨੂੰ ਜਲੀਲ ਵੀ ਉਵੇਂ ਕੀਤਾ ਜਾ ਰਿਹਾ, ਸਿੱਖਾਂ ਨਾਲ ਧੱਕੇ ਵੀ ਉਵੇਂ ਹੋ ਰਹੇ ਨੇ, ਚਾਹੇ ਉਹ ਪਾਣੀ ਤੋਂ ਲੈ ਕੇ ਗੁਰਬਾਣੀ ਤੱਕ ਸਾਰਾ ਕੁਝ ਸਾਡੇ ਨਾਲ ਉਵੇਂ ਹੀ ਹੋ ਰਿਹਾ। ਮੈਨੂੰ ਕਿਸੇ ਗੱਲ 'ਚ ਵੀ ਜਿਹੜਾ ਉਹ ਬਦਲਾਅ ਨਹੀਂ ਬਦਲਾ। ਇੱਕ ਜ਼ਰੂਰ ਹੋ ਸਕਦਾ ਆ ਕਿ ਸੰਘਰਸ਼ ਦੇ ਪੈਂਤੜੇ ਬਦਲਦੇ ਰਹੇ ਨੇ ਵਾਰ-ਵਾਰ, ਕਿਤੇ ਹਥਿਆਰਬੰਦ ਸੰਘਰਸ਼ ਚੱਲਦਾ, ਕਿਤੇ ਫਿਰ ਕੋਈ ਖੜੋਤ ਆ ਜਾਂਦੀ ਹੈ, ਫਿਰ ਕਰਵਟ ਲੈਂਦਾ ਹੈ ਸੰਘਰਸ਼। ਪਰ ਮੈਨੂੰ ਨਹੀਂ ਕੋਈ ਵੀ ਇੱਦਾਂ ਦਾ ਫਰਕ ਲੱਗਦਾ। ਸਰਕਾਰਾਂ ਉਸ ਤੋਂ ਵੱਧ ਅੱਗੇ ਬਦਨੀਤ ਹੋ ਰਹੀਆਂ ਨੇ। ਜਦੋਂ ਤੁਹਾਨੂੰ ਫਿਜ਼ੀਕਲੀ ਸਰੀਰਕ ਤੌਰ 'ਤੇ ਕੋਈ ਗੋਲੀਆਂ ਮਾਰਦਾ ਹੈ ਅਤੇ ਉਦੋਂ ਤੁਹਾਡਾ ਇੱਕ ਬੰਦਾ ਮਾਰਿਆ ਜਾਂਦਾ ਹੈ। ਜਦੋਂ ਤੁਹਾਡੇ ਪੂਰੀ ਜੜ੍ਹ ਨੂੰ ਹੱਥ ਪਾਇਆ ਜਾਂਦਾ ਤਾਂ ਉਹ ਟੋਟਲ ਕੌਮ ਦੇ ਉੱਤੇ ਉਹਦਾ ਅਸਰ ਪੈਂਦਾ। ਜਿਵੇਂ ਤੁਸੀਂ ਸਿਧਾਂਤ ਦੀ ਗੱਲ ਕਰ ਲਓ, ਤੁਸੀਂ ਪੰਜਾਬੀ ਦੀ ਗੱਲ ਕਰ ਲਓ, ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੀ ਗੱਲ ਕਰ ਲਓ, ਜਾਂ ਸਾਡੀਆਂ ਜਿਹੜੀ ਸੱਭਿਆਚਾਰ ਆ ਉਹਦੀ ਗੱਲ ਕਰ ਲਓ, ਜਾਂ ਸਾਡੀਆਂ ਜਿੰਨੇ ਵੀ ਅਦਾਰੇ ਨੇ ਉਹਨਾਂ ਦੀ ਗੱਲ ਕਰ ਲਓ, ਇੰਸਟੀਟਿਊਸ਼ਨ ਨੇ ਜਿੰਨੇ ਵੀ, ਉਹਨਾਂ ਦੀ ਗੱਲ ਕਰ ਲਓ। ਸਾਰਿਆਂ ਦੇ ਵਿੱਚ ਕਿਤੇ ਨਾ ਕਿਤੇ ਵੜ ਕੇ ਉਹਨਾਂ ਨੇ ਸਾਡੀਆਂ ਜੜ੍ਹਾਂ ਨੂੰ ਜਿਹੜਾ ਆ ਵੱਢਣ ਦੀ ਕੋਸ਼ਿਸ਼ ਕਰ ਰਹੇ ਨੇ। ਫਿਜ਼ੀਕਲ ਨੁਕਸਾਨ ਕੋਈ ਵੀ ਕੌਮ, ਨੁਕਸਾਨ ਤਾਂ ਇੱਕ ਇੰਨਾ ਵੀ ਝੱਲਣਾ ਔਖਾ ਹੁੰਦਾ ਕਿਸੇ ਕੌਮ ਵਾਸਤੇ, ਪਰ ਫਿਰ ਵੀ ਕੌਮਾਂ ਦਾ ਜਿਹੜਾ ਫਿਜ਼ੀਕਲ ਨੁਕਸਾਨ ਹੈ ਉਹਦੇ ਨਾਲੋਂ ਜਿਹੜਾ ਦੂਜਾ ਨੁਕਸਾਨ ਹੈ ਉਹ ਕਈ ਹਜ਼ਾਰਾਂ ਗੁਣਾ ਵੱਧ ਹੁੰਦਾ ਆ ਜਦੋਂ ਉਹਨਾਂ ਦੀਆਂ ਜੜ੍ਹਾਂ ਨੂੰ, ਉਹਨਾਂ ਦੀ ਭਾਸ਼ਾ ਨੂੰ, ਉਹਨਾਂ ਦੇ ਸਿਧਾਂਤ ਨੂੰ ਹੱਥ ਪਾਇਆ ਜਾਏ। ਮੈਨੂੰ ਲੱਗਦਾ ਹੈ ਕਿ ਉਸ ਦੌਰ ਨਾਲੋਂ ਸਾਡੇ 'ਤੇ ਜ਼ੁਲਮ ਵੱਧ ਹੋ ਰਿਹਾ ਹੈ। ਇਹ ਆ ਵੀ ਇਹ ਅਣਦਿਸਿਆ ਆ, ਇਹ ਕੁਝ ਲੋਕਾਂ ਨੂੰ ਪਤਾ ਆ ਕਿ ਸਾਡੇ ਨਾਲ ਹੋ ਕੀ ਰਿਹਾ ਹੈ, ਬਹੁਤ ਲੋਕ ਅਵੇਅਰ ਨਹੀਂ। ਗੱਲ ਹੋਈ ਨੂੰ ਨੌਜਵਾਨ ਬਹੁਤ ਤੇਜ਼ੀ ਨਾਲ ਫੜਦੇ ਨੇ, ਪਰ ਉਸ ਤਰ੍ਹਾਂ ਉਹਨਾਂ ਨੂੰ ਅਜੇ ਸਮਝ ਨਹੀਂ ਆ ਰਹੀ ਵੀ ਸਾਡੇ ਨਾਲ ਉਹਨਾਂ ਨੂੰ ਇਹ ਤਾਂ ਪਤਾ ਆ ਕਿ ਸਾਡੇ ਨਾਲ ਕੁਝ ਬਹੁਤ ਗਲਤ ਹੋ ਰਿਹਾ, ਪਰ ਕਿਵੇਂ ਹੋ ਰਿਹਾ, ਕੀ ਹੋ ਰਿਹਾ, ਇਹ ਉਹਨਾਂ ਨੂੰ ਆਹਟ ਜ਼ਰੂਰ ਸੁਣਾਈ ਦਿੰਦੀ ਆ, ਪਰ ਸਪਸ਼ਟ ਰੂਪ 'ਚ ਸਾਹਮਣੇ ਸਾਰੀ ਸਿੱਖ ਕੌਮ ਦੇ ਸਾਹਮਣੇ ਨਹੀਂ ਆ ਰਿਹਾ। ਸੁਹਿਰਦ ਲੋਕਾਂ ਨੂੰ ਪਤਾ ਹੈ ਕਿ ਸਾਡੇ ਨਾਲ ਉਦੋਂ ਵੱਧ ਜ਼ੁਲਮ ਹੋ ਰਿਹਾ ਹੈ। ਜੇ ਅਸੀਂ ਗੱਲ ਕਰਦੇ ਹਾਂ ਪੰਜਾਬ ਦੀ, ਪੰਜਾਬ ਦਾ ਦੁਖਾਂਤ ਬਥੇਰਾ ਕੁਛ ਪੰਜਾਬ ਦੇ ਉੱਪਰ ਲਿਖਿਆ ਗਿਆ, ਬੜਾ ਕੁਛ ਪੰਜਾਬ ਦੇ ਉੱਪਰ ਪੰਜਾਬੀ ਫਿਲਮਾਂ ਦੀ ਜੇ ਅਸੀਂ ਗੱਲ ਕਰਦੇ ਹਾਂ, ਪੰਜਾਬੀ ਫਿਲਮਾਂ ਬਣੀਆਂ। ਪਰ ਅੱਜ ਜੇਕਰ ਅਸੀਂ ਗੱਲ ਕਰਦੇ ਹਾਂ ਜਿਸ ਜਗ੍ਹਾ ਦੇ ਉੱਪਰ ਬੈਠੇ ਹਾਂ, ਇਸ ਜਗ੍ਹਾ ਦੇ ਉੱਪਰ ਵੀ ਕਿਤੇ 2015 ਦੇ ਵਿੱਚ ਗੋਲੀਆਂ ਚਲਾਈਆਂ ਗਈਆਂ ਸੀ, 2 ਸਿੱਖ ਸੀ ਜਿਹੜੇ ਉਹ ਸ਼ਹੀਦ ਕਰ ਦਿੱਤੇ ਗਏ ਸੀ। ਤੁਸੀਂ ਕੀ ਮੰਨਦੇ ਹੋ? ਮੈਂ ਤਾਂ ਤੁਹਾਨੂੰ ਉਹੀ ਗੱਲ ਕਹੀ ਆ ਕਿ ਵੀ ਕੁਝ ਫਰਕ ਹੀ ਨਹੀਂ ਪਿਆ। ਹੁਣ ਜੇ ਤੁਸੀਂ ਦੱਸਦੇ ਹੋ ਲੋਕ ਕਹਿੰਦੇ ਨੇ ਵੀ ਜਿਹੜਾ ਉਹ ਦੌਰ ਸੀ ਉਹ ਬੜਾ ਖਤਰਨਾਕ ਸੀ, ਤਾਂ ਤੁਸੀਂ ਉਸ ਦੌਰ ਤੇ ਇਸ ਦੌਰ 'ਚ ਫਰਕ ਕੀ ਸਮਝਦੇ ਹੋ? ਜਦ ਕਿਸੇ ਇੱਕ ਸਿੱਖ ਦੇ ਹੱਥ 'ਚ ਹਥਿਆਰ ਆ ਤਾਂ ਉਹਨੂੰ ਸਾਹਮਣੇ ਹਥਿਆਰ ਵਾਲਾ ਮਾਰ ਰਿਹਾ ਆ, ਉਹ ਆਪੇ ਜੰਗ ਕਰ ਰਹੇ ਨੇ, ਤਾਂ ਇੱਕ ਉਸ ਦੌਰ ਨੂੰ ਤੁਸੀਂ ਕਿਵੇਂ ਲਾਓਗੇ ਜਿਸ ਦੌਰ ਦੇ ਵਿੱਚ ਸਿੱਖ ਦੇ ਹੱਥ 'ਚ ਹਥਿਆਰ ਨਹੀਂ ਹੈਗਾ, ਮਾਲਾ ਆ, ਉਹ ਨਾਮ ਜਪ ਰਿਹਾ, ਫਿਰ ਵੀ ਹਕੂਮਤ ਉੱਤੇ ਗੋਲੀ ਚਲਾ ਰਹੀ ਹੈ, ਤਾਂ ਤੁਸੀਂ ਇਸ ਦੌਰ ਨੂੰ ਉਹਦੇ ਨਾਲੋਂ ਭਿਆਨਕ ਨਹੀਂ ਸਮਝੋਗੇ? ਇਹ ਦੌਰ ਉਹਦੇ ਨਾਲੋਂ ਭਿਆਨਕ। ਮੈਂ ਸਮਝਦਾ ਕਿ ਉਦੋਂ ਇਹ ਭੈੜਾ ਸਮਾਂ ਹੈ ਸਾਡੇ 'ਤੇ। ਬਾਬੇ ਬਖਸ਼ੀਸ਼ ਨੇ ਬੜਾ ਤਸ਼ੱਦਦ ਝੱਲਿਆ। ਬਾਬੇ ਬਖਸ਼ੀਸ਼ ਦੀ ਜੇ ਅਸੀਂ ਗੱਲ ਕਰਦੇ ਹਾਂ ਤਾਂ ਪੰਜਾਬ ਪ੍ਰਤੀ ਲੜਦੇ ਰਹੇ ਹੋ, ਪੰਜਾਬ ਪ੍ਰਤੀ ਮਰਦੇ ਰਹੇ ਹੋ, ਪਰ ਅਸੀਂ ਗੱਲ ਪੰਜਾਬ ਦੀ ਕਰ ਰਹੇ ਹਾਂ। ਪੰਜਾਬ ਦੇ ਆਪਣੇ ਜੰਮੇ ਜਾਈ, ਆਪਣੇ ਨਾਲ ਖਾਣ ਵਾਲੀ ਕਿਤੇ ਨਾ ਕਿਤੇ ਜਾ ਕੇ ਗਦਾਰੀਆਂ ਭੋਗ ਜਾਂਦੇ ਨੇ, ਉਹਨਾਂ ਦਾ ਫਿਰ ਕੀ ਕਰਿਆ ਜਾਵੇ? ਇਵੇਂ ਆ ਵੀ ਇਹ ਹਿਸਟਰੀ ਆ ਪੂਰੀ ਦੁਨੀਆ ਦੀ, ਜਿਹੜੇ ਸੰਘਰਸ਼ ਚੱਲਦੇ ਨੇ ਉਹਦੇ ਵਿੱਚ ਜੇ ਆਪਾਂ ਕਹਿੰਦੇ ਆ ਵੀ ਸ਼ਹੀਦਾਂ 'ਚੋਂ ਸ਼ਹੀਦ, ਸੂਰਮਿਆਂ 'ਚੋਂ ਸੂਰਮੇ ਅਤੇ ਗਦਾਰਾਂ 'ਚੋਂ ਗਦਾਰ, ਬਲੱਡ ਚੇਂਜ ਨਹੀਂ ਹੋਣਾ। ਗਦਾਰਾਂ ਨੇ ਵੀ ਜਨਮ ਤਾਂ ਲੈਣਾ ਹੀ ਆ, ਗਦਾਰਾਂ ਦੀਆਂ ਵੀ ਨਸਲਾਂ ਨੇ, ਗਦਾਰਾਂ ਦੀਆਂ ਵੀ ਪੀੜ੍ਹੀਆਂ ਨੇ। ਪਰ ਸਿੱਖ ਕੌਮ, ਮਸਲਾ ਇੰਨਾ ਆ ਕਿ ਸਿੱਖ ਕੌਮ ਆਪਣੇ ਵਿੱਚ ਤੇ ਜਿਹੜੇ ਗਦਾਰ ਨੇ ਉਹਨਾਂ ਨੂੰ ਪਹਿਚਾਣ ਲਏ। ਜਦੋਂ ਆਪਾਂ ਪਹਿਚਾਣ ਲਵਾਂਗੇ ਫਿਰ ਸਾਨੂੰ ਸੌਖਾ ਹੋ ਜਾਊਗਾ। ਜਦੋਂ ਸਾਨੂੰ ਮਾਰ ਉੱਥੇ ਪੈਂਦੀ ਜਿੱਥੇ ਸਾਨੂੰ ਪਹਿਚਾਣ ਨਹੀਂ ਆਉਂਦੀ, ਸਾਨੂੰ ਉਦੋਂ ਪਤਾ ਲੱਗਦਾ ਆ ਜਦੋਂ ਬਹੁਤ ਵੱਡਾ ਸਾਡੀ ਪਿੱਠ 'ਚ ਛੁਰਾ ਵੱਜ ਜਾਂਦਾ, ਉਦੋਂ ਪਤਾ ਲੱਗਦਾ ਵੀ ਆਹ ਬੰਦਾ ਅਸੀਂ ਗਲਤ ਚੋਣ ਕਰ ਲਈ ਆ। ਕਿ ਸਿੱਖ ਕੌਮ ਆਪਣੇ ਜਿਹੜੇ ਲੀਡਰ ਚੁਣਦੀ ਆ, ਉਹਨਾਂ ਲੀਡਰਾਂ ਨੂੰ ਸੁਹਿਰਦਤਾ ਨਾਲ ਚੁਣੇ, ਉਹਨਾਂ ਨੂੰ ਸਾਰੀਆਂ ਕਸਵੱਟੀਆਂ। ਤੇ ਹੁਣ ਕਈ ਵਾਰੀ ਅਸੀਂ ਸੋਚਦੇ ਹਾਂ ਵੀ ਜਿਹੜਾ ਬੰਦਾ ਬਾਣੀ ਬਾਣੇ ਵਾਲਾ, ਗੁਰੂ ਸਾਹਿਬ ਨੂੰ ਮੰਨਦਾ ਆ, ਗੁਰੂ ਸਾਹਿਬ 'ਚ ਵਿਸ਼ਵਾਸ ਰੱਖਦਾ ਆ, ਵੀ ਉਹ ਬੰਦਾ ਜਿਹੜਾ ਆ ਉਹ 'ਤੇ ਵਿਸ਼ਵਾਸ ਕੀਤਾ ਜਾ ਸਕਦਾ। ਪਰ ਇੱਥੇ ਦੋ ਤਰ੍ਹਾਂ ਦੀਆਂ ਗੱਲਾਂ ਨੇ। ਜਿਹੜੇ ਇਸ ਰਾਸ਼ਟਰਵਾਦ ਦੇ ਪੁਜਾਰੀ ਨੇ, ਜਿਹੜੇ ਉਸ ਤਿਰੰਗੇ ਦੇ ਪੁਜਾਰੀ ਨੇ, ਉਹ ਵੀ ਤਾਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਨੇ। ਉਹ ਵੀ ਤਾਂ ਜਿਹੜਾ ਹੁਣ ਇੱਕ ਕਸ਼ਮੀਰਾ ਸਿੰਘ, ਇੱਕ ਵੱਡੇ ਅਦਾਰੇ ਦਾ, ਤੁਸੀਂ ਵੀ ਸਟੱਡੀ ਉੱਥੇ ਕੀਤੀ ਹੈ ਸ਼ਾਇਦ, ਵੱਡੇ ਅਦਾਰੇ ਦਾ ਇੱਕ ਪ੍ਰਿੰਸੀਪਲ ਆ, ਉਹ ਵੀ ਤਾਂ ਗੁਰੂ ਘਰ ਨੂੰ ਮੰਨਦਾ ਹੀ ਹੋਊਗਾ।
ਜਦ ਉਹ ਉਹਦੇ ਵੱਲ ਖੜ ਰਿਹਾ ਹੈ ਜਾ ਕੇ। ਮਸਲਾ ਇੱਥੇ ਇਹ ਆ ਵੀ ਇਹਨਾਂ ਲੋਕਾਂ ਨੂੰ ਇਹ ਗੱਲ ਸਮਝਣੀ ਚਾਹੀਦੀ ਆ ਵੀ ਸਿੱਖੀ ਦਾ ਸਿਧਾਂਤ ਕੀ ਆ, ਸਿੱਖੀ ਦੇ ਅਸੂਲ ਕੀ ਨੇ, ਅਸੀਂ ਸਟੈਂਡ ਕਿੱਥੇ ਕਿਵੇਂ ਲੈਣਾ ਆ। ਇਹ ਲੋਕ ਸਮੇਂ ਦੀਆਂ ਸਰਕਾਰਾਂ ਦੇ ਨਾਲ ਖੜਦੇ ਨੇ, ਫਿਰ ਇਹਨਾਂ ਲੋਕਾਂ ਦੀ ਪਛਾਣ ਜਿਹੜੀ ਆ ਇਹ ਮਾਰਕ ਕਰਨ ਵਾਲੇ ਨੇ। ਇੱਥੇ ਇਸ ਜਿਹੜਾ ਨਿਸ਼ਾਨ ਸਾਹਿਬ ਹੈ ਨਾ, ਜਦੋਂ ਦੀਪ ਸਿੱਧੂ ਵਾਲਾ ਐਪੀਸੋਡ ਆਇਆ ਸੀਗਾ, ਉਹ ਭਾਗ ਦੀ ਆਪਾਂ ਗੱਲ ਕਰੇ ਬਿਨਾਂ ਅੱਗੇ ਨਹੀਂ ਲੰਘ ਸਕਦੇ। ਜਦ ਦੀਪ ਸਿੱਧੂ ਨਿਸ਼ਾਨ ਸਾਹਿਬ ਦੀ ਗੱਲ ਆਉਂਦੀ ਹੈ ਝੰਡੇ ਦੀ, ਕੇਸਰੀ ਝੰਡੇ ਦੀ, ਉਹ ਚੜ੍ਹਦਾ ਆ ਲਾਲ ਕਿਲੇ ਦੇ ਉੱਤੇ, ਤਾਂ ਤੁਸੀਂ ਉੱਥੇ ਮੌਜੂਦ ਸੀਗੇ ਉਹਦੇ ਵਿੱਚ ਸਾਰੇ ਉਸ ਐਪੀਸੋਡ ਦੇ ਵਿੱਚ। ਉਹ ਉਦੋਂ ਬਹੁਤ ਲੋਕਾਂ ਦਾ ਸਾਰਾ ਕੁਝ ਸਾਹਮਣੇ ਆ ਗਿਆ ਤੇ ਬਹੁਤ ਕੁਝ ਨਖੇੜਾ ਹੋਇਆ। ਅੱਜ ਤੱਕ ਕਿਤੇ ਪਿੱਛੇ ਜੇ ਕਿਸੇ ਸਮਾਜ ਸੇਵੀ ਦੀ ਗੱਲ ਹੋ ਰਹੀ ਸੀ ਤਾਂ ਥੱਲੇ ਕਿਸੇ ਨੇ ਉਹ ਪੋਸਟ ਪਾਈ ਸੀ ਵੀ ਇਸ ਬੰਦੇ ਨੇ ਆਹ ਕੰਮ ਇਹਨਾਂ ਨੇ ਕੀਤਾ ਸੀ। ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਕੌਮ ਛੋਟੀਆਂ ਗੱਲਾਂ ਨੂੰ ਵੀ ਹੁਣ ਨੌਜਵਾਨ ਯਾਦ ਰੱਖਦੇ ਨੇ ਕਿ ਜਦ ਦੀਪ ਸਿੱਧੂ ਨੇ ਝੰਡੇ ਦੀ ਗੱਲ ਕੀਤੀ ਜਾਂ ਸਾਥੀਆਂ ਦੇ ਨਾਲ ਉੱਥੇ ਗਿਆ ਜਾਂ ਝੰਡਾ ਉੱਥੇ ਸਿੰਘਾਂ ਨੇ ਝੁਲਾਇਆ, ਤਾਂ ਉਦੋਂ ਕਿਹੜੇ ਬੰਦੇ ਹੱਕ 'ਚ ਖੜੇ ਤੇ ਕਿਹਦੇ ਉਹਦੇ ਉਲਟ ਖੜੇ, ਨਤਾਰਾ ਹੋਇਆ ਬਹੁਤ ਵੱਡਾ। ਔਰ ਮੈਂ ਕਹਿੰਦਾ ਧੰਨਵਾਦ ਕਰਾਂਗਾ ਮੈਂ ਦਲ ਖਾਲਸਾ ਤੇ ਸਰਦਾਰ ਸਿਮਰਜੀਤ ਸਿੰਘ ਮਾਨ ਹੋਣਾ ਦਾ, ਜਿਨ੍ਹਾਂ ਨੇ ਇਸ ਐਲਾਨ ਕੀਤਾ। ਐਸੇ ਮੋਰਚੇ 'ਚ ਵੀ ਐਲਾਨ ਹੋਇਆ ਸੀ ਕਿ ਸਿੱਖ ਆਪਣੇ ਘਰਾਂ ਤੇ ਕੇਸਰੀ, ਹੁਣ ਇਸ ਕੇਸਰੀ ਨਿਸ਼ਾਨ ਨੇ ਵੀ ਬਹੁਤ ਕੁਝ ਨੰਗਾ ਕਰ ਦੇਣਾ ਆ। ਇਹ ਸਾਨੂੰ ਬੜੀ ਮਹਾਰਾਜ ਦੀ ਕਿਰਪਾ ਹੋਈ ਆ ਕਿ ਬਹੁਤ ਲੋਕ ਇੱਥੇ ਨੰਗੇ ਹੋਣਗੇ ਜਿਹੜੇ ਤਿਰੰਗੇ ਨਾਲ ਖੜਨਗੇ। ਤੁਸੀਂ ਇੱਥੇ ਵੇਖੋ, ਫਿਰ ਸਾਨੂੰ ਇਹ ਸਮਝ ਲੱਗ ਜੂ ਜਿਹੜਾ ਤਿਰੰਗੇ ਨਾਲ ਖੜੇਗਾ ਉਹ ਦਰਬਾਰ ਸਾਹਿਬ ਤੋਂ ਪਾਸੇ ਹੋ ਜੂ, ਇਹ ਗੱਲ ਪੱਕੀ ਆ। ਜਿਹੜਾ ਤਿਰੰਗੇ ਨਾਲ ਖੜੇਗਾ ਉਹ ਇਹ ਗੱਲ ਕਹੂਗਾ ਵੀ 84 ਦੇ ਵਿੱਚ ਸਾਡੀਆਂ ਧੀਆਂ ਨਾਲ ਜਿਹੜੇ ਰੇਪ ਹੋਏ ਨੇ ਉਹ ਸਹੀ ਹੋਏ ਨੇ, ਜਿਹੜਾ ਦਰਬਾਰ ਸਾਹਿਬ 'ਤੇ ਹਮਲਾ ਹੋਇਆ ਉਹ ਸਹੀ ਹੋਇਆ, 84 ਦੇ ਵਿੱਚ ਜਿਹੜੀਆਂ ਗਲੀਆਂ 'ਚ ਸਾਡੀਆਂ ਲਾਸ਼ਾਂ ਕੁੱਤਿਆਂ ਨੇ ਖਾਧੀਆਂ ਨੇ ਉਹ ਸਹੀ ਖਾਧੀਆਂ ਨੇ, ਤਾਂ ਤਿਰੰਗੇ ਦਾ ਪੁਜਾਰੀ ਹੋਊਗਾ। ਨਹੀਂ ਉਹ ਨਿਸ਼ਾਨ ਸਾਹਿਬ ਦਾ ਪੁਜਾਰੀ ਹੋਊਗਾ ਜਿਹਨੂੰ ਲੱਗੂਗਾ ਵੀ ਇਸ ਤਿਰੰਗੇ ਦੀ ਛਾਂ ਹੇਠ ਇਹੀ ਤਿਰੰਗੇ ਟੈਂਕਾਂ ਦੇ ਉੱਤੇ ਲਾ ਕੇ ਦਰਬਾਰ ਸਾਹਿਬ 'ਤੇ ਹਮਲਾ ਹੋਇਆ, ਇਸੇ ਤਿਰੰਗੇ ਦੀ ਛਾਂ ਹੇਠ ਹੀ ਦਿੱਲੀ ਦੀਆਂ ਸੜਕਾਂ 'ਤੇ ਭਜਾ ਕੇ ਸਾਡੀਆਂ ਧੀਆਂ ਨੂੰ ਕੁੱਟਿਆ, ਲੁੱਟਿਆ ਤੇ ਮਾਰਿਆ ਗਿਆ, ਸਾਡੇ ਅਦਾਰੇ ਫੂਕੇ ਗਏ, ਗੁਰੂ ਘਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੀਆਂ ਦੇਹਾਂ ਨੂੰ ਅੱਗਾਂ ਤੱਕ ਲਾਈਆਂ ਗਈਆਂ। ਸੋ ਜੇ ਇਹ ਗੱਲ ਹੁਣ ਦਿਮਾਗ 'ਚ ਰਹੂ, ਇਹ ਗੱਲ ਦਿਮਾਗ 'ਚ ਰਹੂਗੀ ਕਿ ਹੁਣ ਮੈਂ ਕਿੱਧਰ ਨੂੰ ਪਿੱਠ ਕਰਨੀ ਆ, ਦਿੱਲੀ ਵੱਲ ਨੂੰ ਜਾਂ ਅਕਾਲ ਤਖਤ ਸਾਹਿਬ ਵੱਲ ਨੂੰ। ਜੇ ਉਹਨੂੰ ਇਸ ਝੰਡੇ ਹੇਠਾਂ ਟੈਂਕਾਂ ਤੋਪਾਂ ਦੀ ਆਵਾਜ਼ ਸੁਣਦੀ ਰਹੀ ਤਾਂ ਫਿਰ ਉਹ ਨਿਸ਼ਾਨ ਸਾਹਿਬ ਨਾਲ ਖੜੂਗਾ। ਇਹ ਨਤਾਰਾ ਹੋਣਾ ਬੜਾ ਵੱਡਾ। ਇਸ ਜਿਹੜਾ 15 ਤਰੀਕ ਤੱਕ ਤੁਸੀਂ ਵੇਖਿਓ ਬਹੁਤ ਕੁਝ ਸਾਹਮਣੇ ਆਉਣਾ ਆ। ਬੜੇ ਵੱਡੇ ਕਹਿੰਦੇ ਕਹਾਉਂਦੇ ਜਿਹੜੇ ਕਹਿੰਦੇ ਨੇ ਸਾਡੇ ਬਿਨਾਂ ਤਾਂ ਸਿੱਖੀ ਚੱਲ ਹੀ ਨਹੀਂ ਰਹੀ, ਉਹ ਵੀ ਇਹਦੇ ਹੱਕ 'ਚ ਖੜ ਗਏ ਨੇ ਔਰ ਸਾਹਮਣੇ ਆ ਕੇ ਖੜੇ ਨੇ। ਚਾਹੇ ਹੁਣ ਤੁਸੀਂ ਦੇਖੋ, ਮੈਂ ਨਾਂ ਲਊਂਗਾ ਪ੍ਰੇਮ ਸਿੰਘ ਚੰਦੂ ਮਾਜਰਾ, ਬਲਵਿੰਦਰ ਸਿੰਘ ਭੂੰਦੜ, ਜਾਂ ਜਿਹੜੇ ਇਹਨਾਂ ਦੇ ਕਿੰਨੇ ਦਲਜੀਤ ਸਿੰਘ ਚੀਮਾ, ਕਿੰਨੇ ਇਹਨਾਂ ਦੇ ਜਿਹੜੇ ਸਿੱਖ ਲੀਡਰ ਨੇ, ਉਹ ਸਾਰੇ ਹੀ ਇਸ ਨਿਸ਼ਾਨ ਸਾਹਿਬ ਤੋਂ ਪਾਸਾ ਵੱਟ ਗਏ ਨੇ। ਕਿਸੇ ਨੇ ਇਹ ਨਹੀਂ ਕਿਹਾ। ਔਰ ਸੁਣ ਲਓ, ਨਾਨਕਸਰ ਸੰਪਰਦਾਇ, ਰਾੜਾ ਸਾਹਿਬ ਸੰਪਰਦਾਇ, ਨਿਹੰਗ ਸਿੰਘ ਜਥੇਬੰਦੀਆਂ, ਕੁਝ ਜਿੰਨੇ ਦਲ ਨੇ, ਤੁਸੀਂ ਮੈਨੂੰ ਲੱਗਦਾ ਵੀ ਬਾਬਾ ਰਾਜਾ ਰਾਜ ਸਿੰਘ ਤੇ ਬਾਬੇ ਕੁਲਵਿੰਦਰ ਸਿੰਘ ਤੋਂ ਤੇ ਬਾਬੇ ਅਮਨ ਤੋਂ ਬਿਨਾਂ ਕਿਸੇ ਦੀ ਸ਼ਾਇਦ ਆਵਾਜ਼ ਵੀ ਨਹੀਂ ਨਿਕਲੀ ਹੋਣੀ ਇਹਨਾਂ ਝੰਡਿਆਂ ਪ੍ਰਤੀ। ਵੇਖੋ ਕਿੱਡੀ ਗੱਲ ਆ। ਔਰ ਮੈਂ ਚਾਹੁੰਦਾ ਵੀ ਨਿਹੰਗ ਸਿੰਘ ਜਥੇਬੰਦੀਆਂ ਤੇ ਆਪਣੇ ਖਾਲਸਾਈ ਨਿਸ਼ਾਨ ਬਾਰੇ ਜ਼ਰੂਰ ਲੋਕਾਂ ਨੂੰ ਅਪੀਲ ਕਰਨ, ਜੇ ਨਹੀਂ ਕਰਦੇ ਤਾਂ ਅਸੀਂ ਸਮਝਾਂਗੇ ਇਹਨਾਂ ਨੇ ਵੀ ਖਾਲਸਾਈ ਨਿਸ਼ਾਨ ਤੋਂ ਮੂੰਹ ਮੋੜਿਆ। ਔਰ ਕਿਸੇ ਡੇਰੇਦਾਰ ਨੇ ਇਹਦੀ ਅਪੀਲ ਨਹੀਂ ਕੀਤੀ। ਇਹਨਾਂ ਨਾਲੋਂ ਤਾਂ ਸਰਸੇ ਵਾਲਾ 1000 ਦਰਜਾ ਚੰਗਾ ਨਹੀਂ। ਬਲਾਤਕਾਰ ਦੇ ਕੇਸ ਦੇ ਵਿੱਚ ਉਹ ਸਜ਼ਾ ਭੁਗਤ ਰਿਹਾ ਆ ਤੇ ਉਹਨੇ ਆਪਣੇ ਪੈਰੋਕਾਰਾਂ ਨੂੰ ਅਪੀਲ ਕੀਤੀ ਹੈ ਕਿ ਤੁਸੀਂ ਤਿਰੰਗਾ ਲਾਓ। ਸਾਡੇ ਵਾਲਿਆਂ ਨੂੰ ਕਿਹੜੀ ਸੁਸਰੀ ਪਈ ਹੈ, ਸਾਡੇ ਵਾਲਿਆਂ ਨੂੰ ਕਿਹੜੀ ਮੌਤ ਪਈ ਹੈ ਵੀ ਇਹ ਆਪਣੀ ਕੌਮ ਨੂੰ ਅਪੀਲ ਨਹੀਂ ਕਰ ਸਕਦੇ। ਇਹਨਾਂ ਦੇ ਵੀ 2-2 ਹਜ਼ਾਰ 50-50 ਲੱਖ ਪੈਰੋਕਾਰ ਹੈਗੇ ਨੇ। ਐਡੇ ਵੱਡੇ ਡੇਰੇ ਨੇ ਜਿਹੜੇ ਕਹਿੰਦੇ ਨੇ ਸਾਡਾ 8 ਲੱਖ ਬੰਦਾ ਆ, ਉਹ ਕਿਉਂ ਨਹੀਂ ਅਪੀਲ ਕਰਦੇ ਵੀ ਕੇਸਰੀ ਨਿਸ਼ਾਨ ਸਾਹਿਬ ਚਲਾਓ। ਸੋ ਇੱਥੇ ਨਤਾਰਾ ਹੋਣਾ ਆ ਬਹੁਤ ਵੱਡਾ। ਮੈਨੂੰ ਇਸ ਗੱਲ ਦੀ ਖੁਸ਼ੀ ਆ ਕਿ ਬਹੁਤ ਸਹੀ ਸਮੇਂ ਦੇ ਉੱਤੇ ਆ ਕੇ ਫੈਸਲਾ ਲਿਆ ਗਿਆ। ਪਤਾ ਲੱਗ ਜੂ ਕਿਹੜਾ ਕਿੰਨੇ ਪਾਣੀ 'ਚ ਆ। ਜੇ ਅਸੀਂ ਗੱਲ ਕਰਦੇ ਹਾਂ, ਵਿਰੋਧੀ ਧਿਰਾਂ ਨੇ ਹੁਣ ਸਵਾਲ ਖੜੇ ਇਹ ਵੀ ਕਰਨੇ ਸ਼ੁਰੂ ਕਰ ਦੇਣੇ ਆ ਕਿ ਕੇਸਰੀ ਝੰਡਾ ਹੋਇਆ ਕਿ ਤਿਰੰਗਾ ਹੋਇਆ, ਗੱਲ ਤਾਂ ਇੱਕ ਹੀ ਆ, ਰਹਿਣਾ ਤਾਂ ਇੱਕ ਦੇਸ਼ ਦੇ ਵਿੱਚ ਹੀ ਆ। ਵਿਰੋਧੀ ਧਿਰਾਂ ਦੇ ਅਕਸਰ ਹੀ ਇਹ ਬਿਆਨ ਆਉਣੇ ਸ਼ੁਰੂ ਹੋ ਜਾਣੇ ਆ। ਦੇਖੋ, ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਸਮਝਿਓ ਮੇਰੀ ਗੱਲ ਨੂੰ। ਯੂਗੋਸਲਾਵੀਆ ਦੇ ਵਿੱਚ ਮੈਂ ਸਰਦਾਰ ਅਜਮੇਰ ਸਿੰਘ ਨੂੰ ਇੱਥੇ ਕੋਟ ਕਰਾਂਗਾ ਕਿ ਉਹਨਾਂ ਦਾ ਇੱਕ ਇਹਦੇ ਉੱਤੇ ਬੜਾ ਇੱਕ ਪੂਰੀ ਵੀਡੀਓ ਆਈ ਆ ਤਿਰੰਗੇ ਦੇ ਉੱਤੇ, ਝੰਡੇ ਦੇ ਉੱਤੇ, ਕੱਲ ਤਿਰੰਗੇ ਤੇ ਨਹੀਂ, ਝੰਡੇ ਤੇ ਵੀ ਜਿਹੜੇ ਫਲੈਗ ਹੁੰਦੇ ਨੇ ਇਹਨਾਂ ਦੀ ਕੀ ਅਹਿਮੀਅਤ ਹੁੰਦੀ ਆ। ਯੂਗੋਸਲਾਵੀਆ ਦੇ ਵਿੱਚ ਇੱਕ ਮੰਗ ਉੱਠਦੀ ਆ, ਜਿਹੜਾ ਸੀਗਾ ਕਰੋਸ਼ੀਆ ਦੇਸ਼ ਜਿਹੜਾ ਬਣਿਆ ਆ, ਉਸ ਦੇਸ਼ ਦਾ ਇੱਕ ਖਿਡਾਰੀ ਜਿਹੜੀ ਉਹਦੀ ਮੰਗ ਕਰ ਰਹੇ ਹਨ, ਜਿਵੇਂ ਸਿੱਖ ਖਾਲਿਸਤਾਨ ਦੀ ਮੰਗ ਕਰਦੇ ਨੇ, ਤਾਂ ਉਹ ਖਿਡਾਰੀ ਜਦੋਂ ਉੱਥੇ ਡੇਵਿਡ ਕੱਪ ਹੁੰਦਾ ਆ, 1990-91 ਦੀ ਗੱਲ ਆ, ਜਦੋਂ ਡੇਵਿਡ ਕੱਪ ਹੁੰਦਾ ਤਾਂ ਉਹ ਜਾ ਕੇ ਉੱਥੇ ਕਹਿੰਦਾ ਵੀ ਮੇਰੀ ਅਪੀਲ ਆ ਕਿ ਮੈਂ ਆਪਣੀ ਕੌਮ ਦਾ ਝੰਡੇ ਦੇ ਨਾਲ ਇਹ ਜਿਹੜੀ ਖੇਡ ਖੇਡਾਂ, ਮੈਨੂੰ ਇਹ ਮਨਜ਼ੂਰੀ ਦਿੱਤੀ ਜਾਵੇ।
ਉਹਨਾਂ ਨੇ ਉਹਨੂੰ ਇਜਾਜ਼ਤ ਦਿੱਤੀ ਤੇ ਜਦੋਂ ਉਹ ਆਪਣੇ ਝੰਡੇ ਦੇ ਨਾਲ ਉਹ ਖੇਡਿਆ ਤਾਂ ਉਸ ਤੋਂ ਬਾਅਦ ਜਦੋਂ ਜਿੱਤਿਆ ਉਹਦੀ ਪੂਰੀ ਕੌਮ ਸੜਕਾਂ ਤੇ ਆ ਗਈ ਖੁਸ਼ੀਆਂ ਮਨਾਉਣ ਲਈ ਢੋਲ ਲੈ ਕੇ ਵੀ ਸਾਡੇ ਨਿਸ਼ਾਨ ਦੇ ਥੱਲੇ ਕੋਈ ਬੰਦਾ ਜਿੱਤਿਆ ਆ। ਮਸਲਾ ਇਹ ਆ ਵੀ ਅਸੀਂ ਡਿਮਾਂਡ ਕਰ ਰਹੇ ਹਾਂ ਆਪਣੇ ਰਾਜ ਦੀ, ਤੇ ਜਿੰਨਾ ਚਿਰ ਅਸੀਂ ਇਸ ਕੰਟਰੀ ਦੇ ਵਿੱਚ ਆ, ਹੁਣ ਜਿਹੜੇ ਮਿਹਣੇ ਮਾਰਦੇ ਨੇ ਸਿਮਰਜੀਤ ਸਿੰਘ ਮਾਨ ਨੂੰ ਵੀ ਇਹਨੇ ਉਸੇ ਸੰਵਿਧਾਨ ਦੀ ਸਹੁੰ ਚੁੱਕੀ ਆ, ਮਤਲਬ ਇਹ ਆ ਵੀ ਉਸ ਪਾਰਲੀਮੈਂਟ ਦੇ ਵਿੱਚ ਜਾਣ ਦਾ ਰਸਤਾ ਇੱਕੋ ਹੀ ਹੈ ਵੀ ਉੱਥੇ ਸਹੁੰ ਚੁੱਕ ਕੇ ਜਾਣਾ ਪੈਣਾ, ਨਹੀਂ ਤੁਸੀਂ ਪਾਰਲੀਮੈਂਟ 'ਚ ਨਹੀਂ ਜਾ ਸਕਦੇ। ਤਾਂ ਇਹ ਚਾਹੁੰਦੇ ਨੇ ਕਿ ਪਾਰਲੀਮੈਂਟ ਦੇ ਵਿੱਚ ਜਿੱਥੇ 550 ਦੇ ਉੱਤੇ MP ਆ ਜਾਂ ਉਹਦੀ ਗੱਲ ਜਿਹੜੀ UN ਤੱਕ ਜਾਂਦੀ ਆ ਉਹ ਸਿੱਖ ਤੋਂ ਵਾਂਝੇ ਕਰ ਦਿੱਤੇ ਜਾਣ। ਜੇ ਕੋਈ ਉਹਦੀ ਗੱਲ ਕਰਦਾ ਉਹਨੂੰ ਪਹਿਲਾਂ ਹੀ ਕਿਹਾ ਜਾਵੇ ਵੀ ਤੂੰ ਤਾਂ ਸਹੁੰ ਚੁੱਕ ਗਿਆ। ਇਹ ਗੱਲ ਅਕਾਲੀ ਵੀ ਕਹਿ ਰਹੇ ਨੇ, ਇਹ ਗੱਲ ਸਾਨੂੰ ਸਮਝਣ ਦੀ ਲੋੜ ਆ। ਇਹ ਸਾਡਾ ਪ੍ਰੋਸੈਸ ਚੱਲਣ ਡਿਆ, ਅਸੀਂ ਉਸ ਕੰਟਰੀ ਦੀ ਮੰਗ ਕਰ ਰਹੇ ਹਾਂ, ਸਮਝੋ ਮੇਰੀ ਗੱਲ। ਤੇ ਅਸੀਂ ਆਪਣਾ ਹਰ ਥਾਂ ਤੇ ਵਿਰੋਧ ਜਤਾਉਂਦੇ ਹਾਂ। ਜਦੋਂ ਸਾਡੀ ਕੰਟਰੀ ਹੋਂਦ 'ਚ ਆ ਜੂਗੀ ਉਦੋਂ ਬਾਅਦ ਅਸੀਂ ਇਹਨਾਂ ਦਾ ਝੰਡਾ ਚੁੱਕੀਏ, ਅਸੀਂ ਇਹਨਾਂ ਨੂੰ ਸਲੂਟ ਕਰੀਏ, ਅਸੀਂ ਇਹਨਾਂ ਦੇ ਪਾਸਪੋਰਟ ਯੂਜ਼ ਕਰੀਏ। ਅੱਜ ਜੇ ਇਹ ਕਹਿ ਦੇਣ ਵੀ ਜਿੰਨੇ ਵੀ ਸਿੱਖ ਖਿਡਾਰੀ ਇੰਟਰਨੈਸ਼ਨਲ ਪੱਧਰ ਤੇ ਖੇਡਣ ਜਾਂਦੇ ਨੇ ਵੀ ਅਸੀਂ ਇਹ ਐਫੀਡੇਵਿਟ ਦਿੰਦੇ ਹਾਂ ਵੀ ਉਹਨਾਂ ਨੂੰ ਕੋਈ ਤੰਗ ਨਹੀਂ ਕਰੂਗਾ, ਉਹ ਆਪਣਾ ਝੰਡਾ ਯੂਜ਼ ਕਰ ਸਕਦੇ ਨੇ ਜਿਹੜਾ ਮਰਜ਼ੀ, ਔਰ ਜੇ ਇੱਕ ਵੀ ਬੰਦਾ ਤਿਰੰਗਾ ਲੈ ਕੇ ਚਲੇ ਗਿਆ ਤਾਂ ਮੈਂ ਨੀਵੇਂ ਥਾਂ ਬਹਿ ਜਾਊਂਗਾ। ਮਸਲਾ ਇਹ ਆ ਕਿ ਉਹ ਖਿਡਾਰੀ ਨੇ, ਉਹਨਾਂ ਦੀ ਭਾਵਨਾ ਆ, ਉਹਨਾਂ ਨੂੰ ਇਸੇ ਫਲੈਗ ਥੱਲੇ ਜਾਣਾ ਪੈਂਦਾ। ਉਹਨਾਂ ਦਾ ਆਪਣਾ ਝੰਡਾ ਜੇ ਹੋਂਦ 'ਚ ਨਹੀਂ ਆਇਆ ਕੰਟਰੀ ਦਾ, ਸਾਡੇ ਕੋਲ ਕੇਸਰੀ ਨਿਸ਼ਾਨ ਗੁਰੂ ਦਾ ਬਖਸ਼ਿਆ ਸੀ, ਉਸ ਤੋਂ ਪਾਸੇ ਨਹੀਂ ਹੋ ਸਕਦੇ। ਇਸ ਝੰਡੇ ਦੇ ਉੱਤੇ ਵਿਸ਼ਵਾਸ ਕੀਤਾ, ਇਸ ਝੰਡੇ ਦੇ ਪੈਰੋਕਾਰਾਂ ਦੇ ਉੱਤੇ ਵਿਸ਼ਵਾਸ ਕਰਕੇ ਸਾਡੇ ਬਜ਼ੁਰਗਾਂ ਨੇ ਇਹਨਾਂ ਨਾਲ ਰਹਿਣ ਦਾ ਅਹਿਦ ਕੀਤਾ। ਇਹ ਤਿਰੰਗੇ ਨੇ ਸਾਡੇ ਤੋਂ ਨਫ਼ਰਤ ਕੀਤੀ ਹੈ, ਅਸੀਂ ਤਿਰੰਗੇ ਤੋਂ ਨਫ਼ਰਤ ਨਹੀਂ ਕੀਤੀ, ਤਿਰੰਗੇ ਨੇ ਸਾਡੇ ਤੋਂ ਕੀਤੀ ਹੈ, ਤਾਂ ਅੱਜ ਤਿਰੰਗੇ ਤੋਂ ਅਸੀਂ ਦੂਰ ਹੋਏ ਹਾਂ। ਤਿਰੰਗੇ ਨੇ ਸਾਡੇ ਤੇ ਚੜ੍ਹਾਈ ਕੀਤੀ, ਅਸੀਂ ਤਿਰੰਗੇ ਤੇ ਨਹੀਂ ਚੜ੍ਹਾਈ ਕੀਤੀ। ਤਿਰੰਗੇ ਕਰਕੇ ਬਹੁਤ ਲੋਕਾਂ ਦਾ ਨੁਕਸਾਨ ਹੋਇਆ, ਲੋਕਾਂ ਨੇ ਜਾਨਾਂ ਦਿੱਤੀਆਂ। ਸਭ ਤੋਂ ਵੱਧ ਨੁਕਸਾਨ ਸਿੱਖ ਕੌਮ ਦਾ ਤੇ ਸਭ ਤੋਂ ਵੱਧ ਨੁਕਸਾਨ ਪੰਜਾਬੀਆਂ ਦਾ ਹੋਇਆ। ਵੰਡ ਪੰਜਾਬ ਦੀ ਹੋਈ ਆ, ਇੰਡੀਆ ਦੀ ਵੰਡ ਨਹੀਂ ਹੋਈ ਹੈਗੀ, ਭਾਰਤ ਦੀ ਵੰਡ ਨਹੀਂ ਹੋਈ, ਵੰਡ ਹੋਈ ਆ ਬੰਗਲਾਦੇਸ਼ ਦੀ, ਵੰਡ ਹੋਈ ਆ ਪੰਜਾਬੀਆਂ ਦੀ, ਪੰਜਾਬ ਦੀ। ਸੋ ਮੈਂ ਇਹ ਕਹਾਂਗਾ ਵੀ ਇਹ ਟੁੱਚਰਾਂ ਹੁੰਦੀਆਂ ਨੇ, ਇਹ ਝੇਡਾਂ ਹੁੰਦੀਆਂ ਨੇ। ਫਿਰ ਮਾਨ ਸਾਹਿਬ ਨੇ ਕਾਹਦੇ ਲਈ ਸਹੁੰ ਚੁੱਕ ਲਈ ਆ? ਇੱਥੇ ਲੋਕਾਂ ਨੂੰ ਪਤਾ ਸੀ ਨਾ ਵੀ ਮਾਨ ਸਾਹਿਬ ਖਾਲਿਸਤਾਨ ਦੀ ਗੱਲ ਕਰਦੇ ਨੇ, ਫਿਰ ਵੀ ਲੋਕਾਂ ਨੇ ਵੋਟਾਂ ਪਾਈਆਂ ਨੇ ਨਾ। ਤੇ ਮਾਨ ਸਾਹਿਬ ਉੱਥੇ ਜਾ ਕੇ ਜੇ ਇੰਡੀਆ ਦੀ ਗੱਲ ਕਰੇਗਾ ਫਿਰ ਅਸੀਂ ਕਹਾਂਗੇ ਵੀ ਗਲਤ ਬੰਦਾ। ਮਾਨ ਸਾਹਿਬ ਆਪਣੇ ਅਧਿਕਾਰਾਂ ਦੀ, ਆਪਣੇ ਕੌਮ ਦੀ, MP ਜਿੱਤ ਕੇ ਵੀ ਉਹਨੇ ਕਿਹਾ ਵੀ ਕੇਸਰੀ ਨਿਸ਼ਾਨ ਚਲਾਓ, ਉਹਨਾਂ ਦੇ ਝੰਡੇ ਦੀ ਗੱਲ ਤਾਂ ਨਹੀਂ ਕੀਤੀ। ਫਿਰ ਇਹਨੂੰ ਤੁਸੀਂ ਕੀ ਕਹੋਗੇ? ਮਤਲਬ ਇਹ ਚਾਹੁੰਦੇ ਨੇ ਕਿ ਤੁਹਾਡਾ ਕੋਈ ਵੀ MP ਜਿੱਤੇ ਤੇ ਉਹ ਇਹ ਗੱਲ ਕਹਿ ਦੇ ਵੀ ਮੈਂ ਨਹੀਂ ਤੁਹਾਡੀ ਸਹੁੰ ਚੁੱਕਦਾ। ਮੈਂ ਤਾਂ ਸਕਾਟਲੈਂਡ ਜਿਹੜਾ ਆ ਉਹਦੇ ਵੀ ਉੱਥੇ MP ਜਿੱਤਦੇ ਰਹੇ ਤੇ ਉਹਦੇ ਉੱਥੇ ਜਾਂਦੇ ਵੀ ਰਹੇ, ਸਹੁੰ ਵੀ ਚੁੱਕਦੇ ਰਹੇ ਤੇ ਉਹਨਾਂ ਨੇ ਵੋਟਾਂ ਵੀ ਪਵਾਈਆਂ ਆਪਣੇ ਦੇਸ਼ ਦੀਆਂ। ਬੇਸ਼ੱਕ ਉਹਨਾਂ ਦੇ ਹੱਕ 'ਚ ਜਿਹੜੀਆਂ ਵੋਟਾਂ ਘੱਟ 45% ਪਈਆਂ ਤੇ ਉਹ ਇੰਗਲੈਂਡ ਦੇ ਨਾਲ ਹੀ ਰਹਿ ਗਿਆ ਸਕਾਟਿਸ਼। ਇਹ ਬੜੀਆਂ ਦੁਨੀਆ ਦੀ ਉਦਾਹਰਨਾਂ ਨੇ, ਕੋਈ ਇੱਕ ਗੱਲ ਨਹੀਂ, ਲੋਕਾਂ ਨੂੰ ਸਟੱਡੀ ਕਰਨੀ ਚਾਹੀਦੀ। ਮਾਨ ਸਾਹਿਬ ਦੇ ਉੱਪਰ ਹੋਰ ਵੀ ਇਲਜ਼ਾਮ ਲੱਗਦੇ ਨੇ, ਕਹਿੰਦੇ ਕਿ ਜਿਨ੍ਹਾਂ ਨੇ ਦੇਸ਼ ਆਜ਼ਾਦ ਕਰਾਇਆ ਉਹਨਾਂ ਨੂੰ ਉਹ ਅੱਤਵਾਦੀ ਕਹੀ ਜਾਂਦੇ ਨੇ। ਭਗਤ ਸਿੰਘ ਵਾਲਾ ਬਿਆਨ ਪਿੱਛੇ ਤਾਜ਼ਾ ਬਿਆਨ ਆ, ਉਹ ਹਲੇ ਤੱਕ ਠੱਲ ਪਾਉਣ ਦਾ ਨਾਂ ਨਹੀਂ ਲੈ ਰਿਹਾ। ਦੇਖੋ, ਮੈਂ ਵੈਸੇ ਪਹਿਲਾਂ ਵੀ ਕਿਸੇ ਚੈਨਲ ਦੇ ਉੱਤੇ ਗੱਲ ਕੀਤੀ ਸੀ ਵੀ ਇਹ ਮੇਰੇ ਕੱਦ ਤੋਂ ਬਿਆਨ ਜਿਹੜਾ ਵੱਡਾ ਆ, ਪਰ ਮੈਂ ਇਸ ਗੱਲ ਦੀ ਉੱਥੇ ਵੀ ਇਹ ਡਿਨਾਈ ਕੀਤਾ ਸੀ ਵੀ ਮੈਂ ਕਿਸੇ ਵੀ ਬੰਦੇ ਨੂੰ ਜਿਹੜਾ ਬਾਗੀ ਹੋ ਕੇ ਕਿਸੇ ਸਟੇਟ ਲਈ ਕਿਸੇ ਝੰਡੇ ਤੇ ਲੜਿਆ ਆ, ਚਾਹੇ ਉਹ ਕਿਸੇ ਵੀ ਮੁਲਕ ਦਾ ਹੋਏ ਔਰ ਉਸ ਲੈਵਲ ਦਾ ਬਾਗੀ ਹੋਵੇ, ਇਹ ਨਹੀਂ ਵੀ ਉਹਦੀ ਕੋਈ ਨਿੱਜ ਹੋਵੇ, ਉਹ ਖਾਲਸੇ ਦੇ ਆਦਰਸ਼ਾਂ ਦੇ ਮੁਤਾਬਕ ਉਹ ਜਿਹੜੀਆਂ ਹੱਕੀ ਮੰਗਾਂ ਨੇ, ਉਹ ਜ਼ੁਲਮ ਦੇ ਖਿਲਾਫ ਲੜਿਆ ਹੋਵੇ, ਤਾਂ ਉਹ ਬੰਦੇ ਨੂੰ ਮੈਂ, ਜੇ ਅਸੀਂ ਭਗਤ ਸਿੰਘ ਨੂੰ ਆਪਣਾ ਹੀਰੋ ਨਹੀਂ ਮੰਨਦੇ ਤਾਂ ਮੈਂ ਉਹਨੂੰ ਅੱਤਵਾਦੀ ਵੀ ਨਹੀਂ ਮੰਨਦਾ। ਇਹ ਮੇਰੀ ਨਿੱਜੀ ਗੱਲ ਆ ਕਿ ਮੈਂ ਭਗਤ ਸਿੰਘ ਨੂੰ ਅੱਤਵਾਦੀ ਨਹੀਂ ਮੰਨਦਾ ਹੈਗਾ। ਮਾਨ ਸਾਹਿਬ ਇਹਦਾ ਬਿਹਤਰ ਜਵਾਬ ਦੇ ਦੇਣ, ਉਹ ਪੜ੍ਹੇ ਲਿਖੇ ਨੇ, ਉਹਨਾਂ ਨੂੰ ਹਿਸਟਰੀ ਦਾ ਜ਼ਿਆਦਾ ਮੇਰੇ ਨਾਲੋਂ ਪਤਾ ਆ, ਉਹ ਇਹਦਾ ਜਵਾਬ ਦੇ ਸਕਦੇ ਨੇ ਕਿਉਂਕਿ ਉਹਨਾਂ ਨੇ ਇਹ ਕਿਹਾ ਆ। ਜੇ ਮੈਂ ਇਹ ਗੱਲ ਕਹੂੰਗਾ ਤੇ ਮੈਂ ਇਹਦਾ ਜਵਾਬ ਦੇਵਾਂਗਾ। ਜੇ ਅਸੀਂ ਗੱਲ ਕਰਦੇ ਹਾਂ ਪੰਜਾਬ ਦੇ ਹੱਕਾਂ ਲਈ ਤੁਸੀਂ ਲੜਦੇ ਰਹੇ ਹੋ, ਪੰਜਾਬ ਦਾ ਉਹ ਸੰਤਾਪ ਜਿਹੜਾ ਹੱਡੀ ਹੰਡਾਇਆ ਤੇ ਅੱਖੀਂ ਦੇਖਿਆ ਬਾਬਾ ਬਖਸ਼ੀਸ਼ ਸਿੰਘ ਨੇ, ਪਰ ਹੱਕਾਂ ਦੇ ਲਈ ਤੁਸੀਂ ਲੜਦੇ ਰਹੇ ਹੋ ਹਮੇਸ਼ਾ। ਪੰਜਾਬ ਦੇ ਪਾਣੀਆਂ ਦੀ ਗੱਲ ਕਰ ਲਈਏ ਜਾਂ ਪੰਜਾਬ ਦੇ ਪੰਜਾਬੀ ਬੋਲਦੇ ਇਲਾਕਿਆਂ ਦੀ ਗੱਲ ਕਰ ਲਈਏ ਜਾਂ ਚੰਡੀਗੜ੍ਹ ਦੀ ਗੱਲ ਕਰ ਲਈਏ, ਕਿਤੇ ਨਾ ਕਿਤੇ ਜਾ ਕੇ ਉਹ ਆਵਾਜ਼ ਬੁਲੰਦ ਤਾਂ ਹੁੰਦੀ ਹੈ ਪਰ ਫੇਰ ਕਿਤੇ ਦਬ ਕੇ ਰਹਿ ਜਾਂਦੀ ਹੈ। ਇਹਦਾ ਕੀ ਕਾਰਨ ਆ? ਨਹੀਂ, ਉਦੋਂ ਤਾਂ ਹੁਣ ਅੱਗੇ ਲੰਘ ਗਏ ਸੀ। ਇਹ ਮੰਗਾਂ ਤਾਂ ਓਨਾ ਚਿਰ ਸਨ ਜਿੰਨਾ ਚਿਰ ਮੋਰਚੇ ਚੱਲਦੇ ਨੇ। ਜਦੋਂ ਦਰਬਾਰ ਸਾਹਿਬ ਤੇ ਹਮਲਾ ਹੋ ਗਿਆ, ਜਦੋਂ ਸੰਤਾਂ ਨੇ ਗੱਲ ਕਹੀ ਕਿ ਜੇ ਫੌਜ ਚੜ੍ਹ ਕੇ ਆਈ ਦਰਬਾਰ ਸਾਹਿਬ ਤੇ ਹਮਲਾ ਹੁੰਦਾ ਹੈ ਤੇ ਖਾਲਿਸਤਾਨ ਦੀ ਨੀਂਹ ਰੱਖੀ ਜਾਊਗੀ, ਸਾਡੇ ਵੱਖਰੇ ਦੀ ਨੀਂਹ ਰੱਖੀ ਗਈ ਆ। ਹੁਣ ਇਦੋਂ ਅਸੀਂ ਅੱਗੇ ਚਲੇ ਗਏ ਹਾਂ। ਫਿਰ ਵੀ ਅਸੀਂ ਆਪਣੀਆਂ ਜਿਹੜੀਆਂ ਸਾਡੀ ਕੌਮ ਦੀਆਂ ਮੰਗਾਂ ਨੇ, ਸਾਡੇ ਕੌਮ ਦੇ ਜਿਹੜੇ ਹੱਕ ਨੇ, ਉਹਦੇ ਲਈ ਅਸੀਂ ਜਦੋਜਹਿਦ ਕਰ ਰਹੇ ਹਾਂ ਵੱਖ-ਵੱਖ ਤਰੀਕਿਆਂ ਨਾਲ। ਅੱਗੇ ਲੰਘ ਗਏ, ਪਰ ਪਾਣੀ ਤਾਂ ਜਿਉਂ ਦੀ ਤਿਉਂ ਹੀ ਜਾ ਰਿਹਾ ਦੂਜੇ ਸੂਬਿਆਂ ਨੂੰ, ਦੂਜੀਆਂ ਸਟੇਟਾਂ ਨੂੰ। ਜੇਕਰ ਅਸੀਂ ਗੱਲ ਕਰਦੇ ਹਾਂ ਜਿਹੜੇ ਧਰਮ ਯੁੱਧ ਮੋਰਚੇ ਨੂੰ ਲੈ ਕੇ ਜਿਹੜੇ ਪਾਣੀਆਂ ਦੇ ਮੁੱਦੇ ਚੱਲੇ ਸੀ, ਪਾਣੀ ਤਾਂ ਜਿਉਂ ਦੀ ਤਿਉਂ ਜਾ ਰਿਹਾ ਪਿਛਲੇ 70 ਸਾਲਾਂ ਤੋਂ 75 ਸਾਲਾਂ ਤੋਂ। ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ, ਅਸੀਂ ਉਹਦੇ ਲਈ ਜਦੋਜਹਿਦ ਕਰ ਰਹੇ ਹਾਂ। ਅਸੀਂ ਪਾਣੀ ਵਾਲੇ ਮੋਰਚੇ ਤੋਂ ਪਿੱਛੇ ਥੋੜ੍ਹਾ ਹਟੇ ਹਾਂ। ਮੇਰਾ ਮਤਲਬ ਇਹ ਆ ਵੀ ਪਹਿਲਾਂ ਕੱਲੀ ਪਾਣੀਆਂ ਦੀ ਗੱਲ ਸੀ, ਇਹਨਾਂ ਤੋਂ ਹੱਕ ਲੈਣ ਦੀ ਗੱਲ ਸੀ, ਉਦੋਂ ਬਾਅਦ ਤਾਂ ਵੱਖਰੇ ਦੇਸ਼ ਦੀ ਗੱਲ ਚੱਲ ਗਈ ਨਾ। ਮੇਰੀ ਗੱਲ ਸਮਝੋ, ਇਹ ਨਹੀਂ ਵੀ ਅਸੀਂ ਪਾਣੀ ਵਾਲੇ ਮੋਰਚੇ ਤੋਂ ਪਿੱਛੇ ਹਾਂ, ਪਰ ਗੱਲ ਇਦੋਂ ਅੱਗੇ ਲੰਘ ਗਈ ਵੀ ਅਸੀਂ
ਜਿਹੜਾ ਆ ਸਾਡਾ ਹੁਣ ਅਸੀਂ ਜਦੋਜਹਿਦ ਕਰ ਰਹੇ ਹਾਂ। ਮਾਨ ਸਾਹਿਬ ਕਹਿੰਦੇ ਨੇ ਵੀ ਅਸੀਂ ਸ਼ਾਂਤਮਈ ਤਰੀਕੇ ਦੇ ਨਾਲ ਉਹਦੀ ਗੱਲ ਕਰ ਰਹੇ ਹਾਂ। ਅਸੀਂ ਉਹਨਾਂ ਦੇ ਸਪੋਰਟਰ ਆ ਕਿ ਸਾਡਾ ਆਪਣਾ ਰਾਜ ਸੀ, ਅਸੀਂ ਆਪਣੇ ਰਾਜ ਦੀ ਮੰਗ ਕਰਦੇ ਹਾਂ। ਸਾਨੂੰ ਵੱਖਰਾ ਰਾਜ ਚਾਹੀਦਾ ਇਸ ਕਰਕੇ ਆ ਕਿ ਇਹਨਾਂ ਨੇ ਸਾਡੇ ਨਾਲ ਇਨਸਾਫ ਨਹੀਂ ਕੀਤਾ। ਇਹਨਾਂ ਨੇ ਸਾਨੂੰ ਇਸ ਗੱਲ ਨਾਲ ਧੱਕਿਆ ਆ ਕਿ ਅਸੀਂ ਵੱਖ ਹੋਈਏ। ਅੱਜ ਵੀ ਕੱਲ ਪਰਸੋਂ ਦੀ ਗੱਲ ਹੈ, ਜੋਗਰਾਜ ਕਹਿਣ ਡੇ ਵੀ ਜੇ ਮੈਂ ਪ੍ਰਧਾਨ ਮੰਤਰੀ ਹੁੰਦਾ ਤੇ ਮੈਂ ਸਰਦਾਰ ਮਾਨ ਨੂੰ ਕਾਲੇ ਪਾਣੀ ਭੇਜ ਦਿੰਦਾ। ਦੇਖੋ ਤੁਸੀਂ ਕਿੱਡੀ ਗੱਲ ਆ। ਉਹ ਬਹੁਤ ਵੱਡਾ ਮਾਣ ਕਰਦਾ ਹੈ ਵੀ ਮੈਂ ਭਾਰਤ ਮਾਂ ਦਾ ਪੁਜਾਰੀ, ਮੈਂ ਇੰਡੀਅਨ, ਮੈਨੂੰ ਲੱਗਦਾ ਵੀ ਉਹਨਾਂ ਦੇ ਪਰਿਵਾਰ ਚੋਂ ਕਿਸੇ ਵੀ ਧੀ ਭੈਣ ਦੀ ਦਿੱਲੀ ਦੇ ਵਿੱਚ ਤਿਰੰਗੇ ਦੀ ਛਾਂ ਹੇਠ ਕੁਝ ਹੋਇਆ ਨਹੀਂ ਹੋਊਗਾ ਜਿਹੜਾ ਉਹਨਾਂ ਨੂੰ ਯਾਦ ਨਹੀਂ ਹੈਗਾ ਕਿ ਸਾਡੀ ਕੌਮ ਨਾਲ ਦਿੱਲੀ ਦੀਆਂ ਸੜਕਾਂ ਤੇ ਕੀ ਹੋਇਆ। ਜਿਹੜਾ ਉਹ ਕਹਿੰਦਾ ਕਿ ਮੈਂ ਸਪੁੱਤਰ ਸ਼ਹੀਦ ਬਾਬਾ ਦੀਪ ਸਿੰਘ, ਤੇ ਮੈਂ ਉਹਨੂੰ ਪੁੱਛਣਾ ਚਾਹੁੰਦਾ ਕਿ ਤੇਰੇ ਪਿਓ ਜਿਹਨੂੰ ਮੰਨਣਾ ਬਾਬਾ ਦੀਪ ਸਿੰਘ ਸ਼ਹੀਦ, ਉਸ ਦੀ ਜਿੱਥੇ ਜਗ੍ਹਾ ਆ ਉੱਥੇ ਟੈਂਕ ਖੁੱਭ ਕੇ ਤੇ ਅਕਾਲ ਤਖਤ ਸਾਹਿਬ ਦੇ ਉੱਤੇ ਜਿਹੜੇ ਗੋਲੇ ਦਾਗਦਾ ਰਿਹਾ, ਉਹ ਗੱਲ ਕਿਉਂ ਭੁੱਲ ਜਾਂਦੇ ਨੇ। ਉਹ ਤਿਰੰਗੇ ਲਾ ਕੇ ਉਹਨਾਂ ਅਕਾਲ ਤਖਤ ਸਾਹਿਬ ਦੇ ਉੱਤੇ ਵੀ ਤਿਰੰਗਾ ਲਾਇਆ ਸੀ। ਇਹ ਤੁਸੀਂ ਵੇਖੋ, ਇਹ ਗੱਲਾਂ ਛੋਟੀਆਂ ਨਹੀਂ ਹੈਗੀਆਂ ਤੇ ਬੜਾ ਪਿਛੋਕੜ ਆ, ਤਾਂ ਅਸੀਂ ਕਹਿੰਦੇ ਅਸੀਂ ਤਿਰੰਗਾ ਨਹੀਂ ਲਾਉਣਾ ਹੈਗਾ। ਜੋਗਰਾਜ ਸਿੰਘ ਤਾਂ ਆਪ ਕਹਿੰਦਾ ਮੈਂ ਸਿੱਖ ਹਾਂ, ਮੈਂ ਬੰਦੀ ਸਿੰਘਾਂ ਦੀ ਗੱਲ ਕਰਦਾ। ਜੋਗਰਾਜ ਸਿੰਘ ਤਾਂ ਉਦੋਂ ਗਏ ਨੇ ਬੰਦੀ ਸਿੰਘਾਂ ਵਾਲੇ ਮੋਰਚੇ ਦੇ ਵਿੱਚ ਵੀ। ਇਹ ਉਹ ਜਾਣਾ ਜਾਂ ਨਾ ਜਾਣਾ ਗੱਲ ਤੇ ਸਟੈਂਡ ਦੀ ਆ। ਹੁਣ ਲਾਉਣ ਫਿਰ ਕੇਸਰੀ ਨਿਸ਼ਾਨ ਕਿਉਂ ਨਹੀਂ ਲਾਉਂਦੇ? ਬਾਬਾ ਦੀਪ ਸਿੰਘ ਕਹਿੰਦਾ ਵੀ ਤਿਰੰਗਾ ਲਾਓ, ਵੀ ਜਿਹੜੇ ਟੈਂਕਾਂ ਨਾਲ ਚੜ੍ਹ ਕੇ ਆਏ ਸੀ ਉਹਨਾਂ ਦਾ ਨਿਸ਼ਾਨ ਲਾਓ। ਜੇ ਤਿਰੰਗੇ ਦਾ ਇਨਸਾਫ ਲੈ ਕੇ ਦਿੰਦੇ ਨੇ, ਕਰਾਉਣ ਬੰਦੀ ਸਿੰਘ ਰਿਹਾ, ਕਰਾ ਲੈਣ ਜਾ ਕੇ ਗੱਲ। ਇਸ ਤਿਰੰਗੇ ਵਾਲਿਆਂ ਨਾਲ ਗੱਲ ਕਰਨ ਜਾ ਕੇ, ਇਹ ਤਿਰੰਗੇ ਵਾਲਿਆਂ ਨਾਲ ਗੱਲ ਕਰਨਾ, ਫਿਰ ਇਹਨਾਂ ਦੇ ਜਿਹੜੇ ਚਹੇਤੇ ਚੈਨਲ ਲਿਖ ਦੇਣਗੇ ਕਿ ਬੰਦੀ ਸਿੰਘਾਂ ਦੀ ਰਿਹਾਈ ਹੋਣੀ ਚਾਹੀਦੀ ਹੈ ਜਿਨ੍ਹਾਂ ਦੀ ਸਜ਼ਾ ਪੂਰੀ ਹੋ ਗਈ ਹੈ। ਲੱਖ ਦੀ ਲਾਹਨਤ ਆ ਤੁਹਾਡੇ ਉੱਤੇ। ਇਹ ਇੱਕ ਸਵਾਲ ਬਣਦਾ, ਰਿਹਾਈ ਹੋਣੀ ਹੀ ਚਾਹੀਦੀ ਹੈ, ਪੁੱਛ ਕੀ ਰਹੇ ਹੋ? ਸੋ ਇਹ ਲੋਕ ਜਿਹੜੇ ਨੇ ਇਹ ਜਾਣ ਬੁੱਝ ਕੇ ਕਿਸੇ ਗੱਲ ਨੂੰ ਕਨਵਰਟ, ਤੇ ਇਹਨਾਂ ਨੂੰ ਇਹ ਚੀਜ਼ ਦਾ ਚਾਅ ਆ ਵੀ ਅਸੀਂ ਬਸ ਕਿਸੇ ਨੂੰ ਟਾਰਗੇਟ ਕਰਨਾ ਆ, ਤੇ ਅਸੀਂ ਕਿੰਨੀ ਕੁ ਚਾਪਲੂਸੀ ਕਰ ਸਕਦੇ ਹਾਂ, ਜਿੰਨੀ ਮਰਜ਼ੀ ਕਰ ਲਓ। ਜਿੱਦਣ ਵੱਢਣ ਆਏ ਨਾ ਤੁਹਾਨੂੰ, ਉਦੋਂ ਸਿੱਖਾਂ 'ਚ ਅੰਡਰਲਾਈਨ ਕਰਕੇ ਤੁਹਾਨੂੰ ਵੱਢਣਗੇ। ਮਤ ਸੋਚੋ ਕਿ ਤੁਸੀਂ ਬਚ ਜਾਓਗੇ, ਜਿੰਨਾ ਮਰਜ਼ੀ ਥੱਲੇ ਲੰਮੇ ਪੈ ਜਾਓ। ਦਿੱਲੀ ਵਾਲਿਆਂ ਨੇ ਸਵਾਦ ਪਹਿਲਾਂ ਵੇਖਿਆ ਆ, ਉੱਥੇ ਕਰਨਲਾਂ ਜਰਨਲਾਂ ਨੂੰ, ਈਵਨ ਜਿਹੜਾ ਰਾਸ਼ਟਰਪਤੀ ਜਿਹਨੇ ਸਾਈਨ ਕੀਤੇ ਸੀ ਦਰਬਾਰ ਸਾਹਿਬ ਦੇ ਹਮਲਾ ਨੂੰ, ਉਹਦੀ ਗੱਡੀ ਨੂੰ ਵੀ ਵੱਟੇ ਮਾਰੇ ਉਹਨਾਂ ਨੇ ਫੜ ਕੇ। ਠੀਕ ਹੈ ਜੀ। ਸੋ ਇੱਥੇ ਉਹਨਾਂ ਨੇ ਤੁਹਾਨੂੰ ਜਦੋਂ ਸਪੁੱਤਰ ਬਾਬਾ ਦੀਪ ਸਿੰਘ, ਤੁਹਾਨੂੰ ਇਹਦੇ 'ਚ ਅੰਡਰਲਾਈਨ ਕਰਕੇ ਮਾਰਨਗੇ। ਜਿੱਦਣ ਉਹਨਾਂ ਨੇ ਮਾਰਿਆ ਤੁਹਾਨੂੰ ਵੱਖ ਨਹੀਂ ਕਰਦੇ, ਜਿੰਨਾ ਮਰਜ਼ੀ ਥੱਲੇ ਲੰਮੇ ਪੈ ਜਾਓ। ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ। ਤਾਂ ਸਾਡੇ ਨਾਲ ਇਸ ਵਕਤ ਬਾਬਾ ਬਖਸ਼ੀਸ਼ ਸਿੰਘ ਮੌਜੂਦ ਸਨ, ਤਾਂ ਇਹਨਾਂ ਦੇ ਨਾਲ ਅਸੀਂ ਗੱਲਬਾਤ ਕਰੀ ਆ। ਜਿਹੜਾ ਮੁੱਦਾ ਚੱਲ ਰਿਹਾ, ਜਿਹੜੇ ਮੁੱਦੇ ਨੂੰ ਲੈ ਕੇ ਅਸੀਂ ਗੱਲਬਾਤ ਕਰ ਰਹੇ ਹਾਂ, ਤਾਂ ਇੱਕ ਵਾਰ ਫਿਰ ਦੱਸ ਦਈਏ ਕਿ ਅਸੀਂ ਬਹਿਮਲ ਕਲਾਂ ਬੈਠੇ ਹਾਂ, ਜਿੱਥੇ ਪਿਛਲੇ 7 ਸਾਲਾਂ ਤੋਂ ਇਨਸਾਫ ਨਹੀਂ ਮਿਲਿਆ ਤੇ ਗੋਲੀ ਚੱਲੀ ਤਾਬੜਤੋੜ ਤੇ 2 ਸਿੱਖ ਸ਼ਹੀਦ ਕਰ ਦਿੱਤੇ ਗਏ। ਤਾਂ ਦੇਖਣਾ ਇਹ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਰੰਗ ਲਿਆਂਦਾ ਜਾਂਦਾ, ਕੌਣ ਕਿਹਦੇ ਵੱਲ ਖੜਦਾ। ਤਾਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ, ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। 2015 ਦੇ ਵਿੱਚ ਗੋਲੀਆਂ ਚਲਾਈਆਂ ਗਈਆਂ ਸੀ, 2 ਸਿੱਖ ਸੀ ਜਿਹੜੇ ਉਹ ਸ਼ਹੀਦ ਕਰ ਦਿੱਤੇ ਗਏ ਸੀ। ਤੁਸੀਂ ਕੀ ਮੰਨਦੇ? ਮੈਂ ਤਾਂ ਤੁਹਾਨੂੰ ਉਹੀ ਗੱਲ ਕਹੀ ਆ ਕਿ ਵੀ ਕੁਝ ਫਰਕ ਹੀ ਨਹੀਂ ਪਿਆ। ਹੁਣ ਜੇ ਤੁਸੀਂ ਦੱਸਦੇ ਹੋ, ਲੋਕ ਕਹਿੰਦੇ ਨੇ ਵੀ ਜਿਹੜਾ ਉਹ ਦੌਰ ਸੀ ਉਹ ਬੜਾ ਖਤਰਨਾਕ ਸੀ, ਤਾਂ ਇੱਕ ਉਸ ਦੌਰ ਨੂੰ ਤੁਸੀਂ ਕਿਵੇਂ ਲਾਓਗੇ ਜਿਸ ਦੌਰ ਦੇ ਵਿੱਚ ਸਿੱਖ ਦੇ ਹੱਥ 'ਚ ਹਥਿਆਰ ਨਹੀਂ ਹੈਗਾ, ਮਾਲਾ ਆ, ਉਹ ਨਾਮ ਜਪ ਰਿਹਾ, ਫਿਰ ਵੀ ਹਕੂਮਤ ਉੱਤੇ ਗੋਲੀ ਚਲਾ ਰਹੀ ਹੈ। ਤਾਂ ਤੁਸੀਂ ਇਸ ਦੌਰ ਨੂੰ ਉਹਦੇ ਨਾਲੋਂ ਭਿਆਨਕ ਨਹੀਂ ਸਮਝੋਗੇ? ਜਿਹੜੇ ਇਸ ਰਾਸ਼ਟਰਵਾਦ ਦੇ ਪੁਜਾਰੀ ਨੇ, ਜਿਹੜੇ ਉਸ ਤਿਰੰਗੇ ਦੇ ਪੁਜਾਰੀ ਨੇ, ਉਹ ਵੀ ਤਾਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਨੇ। ਜਦ ਦੀਪ ਸਿੱਧੂ ਨਿਸ਼ਾਨ ਸਾਹਿਬ ਦੀ ਗੱਲ ਆਉਂਦੀ ਹੈ, ਝੰਡੇ ਦੀ, ਕੇਸਰੀ ਝੰਡੇ ਦੀ, ਉਹ ਚੜ੍ਹਦਾ ਆ ਲਾਲ ਕਿਲੇ ਦੇ ਉੱਤੇ, ਤਾਂ ਤੁਸੀਂ ਉੱਥੇ ਮੌਜੂਦ ਸੀਗੇ ਉਹਦੇ ਵਿੱਚ। ਹੁਣ ਨੌਜਵਾਨ ਯਾਦ ਰੱਖਦੇ ਨੇ ਕਿ ਜਦ ਦੀਪ ਸਿੱਧੂ ਨੇ ਝੰਡੇ ਦੀ ਗੱਲ ਕੀਤੀ ਜਾਂ ਸਾਥੀਆਂ ਦੇ ਨਾਲ ਉੱਥੇ ਗਿਆ ਜਾਂ ਝੰਡਾ ਉੱਥੇ ਸਿੰਘਾਂ ਨੇ ਚਲਾਇਆ, ਤਾਂ ਉਦੋਂ ਕਿਹੜੇ ਬੰਦੇ ਹੱਕ 'ਚ ਖੜੇ ਤੇ ਕਿਹਦੇ ਉਹਦੇ ਉਲਟ ਖੜੇ। ਹੁਣ ਇਸ ਕੇਸਰੀ ਨਿਸ਼ਾਨ ਨੇ ਵੀ ਬਹੁਤ ਕੁਝ ਨੰਗਾ ਕਰ ਦੇਣਾ ਹੈ। ਇਹ ਸਾਨੂੰ ਬੜੀ ਮਹਾਰਾਜ ਦੀ ਕਿਰਪਾ ਹੋਈ ਆ ਕਿ ਬਹੁਤ ਲੋਕ ਇੱਥੇ ਨੰਗੇ ਹੋਣਗੇ। ਕਿੰਨੇ ਇਹਨਾਂ ਦੇ ਜਿਹੜੇ ਸਿੱਖ ਲੀਡਰ ਨੇ ਉਹ ਸਾਰੇ ਹੀ ਇਸ ਨਿਸ਼ਾਨ ਸਾਹਿਬ ਤੋਂ ਪਾਸਾ ਵੱਟ ਗਏ ਨੇ। ਕਿਸੇ ਨੇ ਇਹ ਨਹੀਂ ਕਿਹਾ। ਔਰ ਸੁਣ ਲਓ, ਨਾਨਕਸਰ ਸੰਪਰਦਾਇ, ਰਾੜਾ ਸਾਹਿਬ ਸੰਪਰਦਾਇ, ਨਿਹੰਗ ਸਿੰਘ ਜਥੇਬੰਦੀਆਂ, ਕੁਝ ਜਿੰਨੇ ਦਲ ਨੇ, ਤੁਸੀਂ ਮੈਨੂੰ ਲੱਗਦਾ ਵੀ ਬਾਬਾ ਰਾਜਾ ਰਾਜ ਸਿੰਘ ਤੇ ਬਾਬੇ ਕੁਲਵਿੰਦਰ ਸਿੰਘ ਤੋਂ ਤੇ ਬਾਬੇ ਅਮਨ ਤੋਂ ਬਿਨਾਂ ਕਿਸੇ ਦੀ ਸ਼ਾਇਦ ਆਵਾਜ਼ ਵੀ ਨਹੀਂ ਨਿਕਲੀ ਹੋਣੀ ਇਹਨਾਂ ਝੰਡਿਆਂ ਪ੍ਰਤੀ। ਇਹਨਾਂ ਨਾਲੋਂ ਤਾਂ ਸਰਸੇ ਵਾਲਾ 1000 ਦਰਜਾ ਚੰਗਾ ਨਹੀਂ। ਬਲਾਤਕਾਰ ਦੇ ਕੇਸ ਦੇ ਵਿੱਚ ਉਹ ਸਜ਼ਾ ਭੁਗਤ ਰਿਹਾ ਆ, ਤੇ ਉਹਨੇ ਆਪਣੇ ਪੈਰੋਕਾਰਾਂ ਨੂੰ ਅਪੀਲ ਕੀਤੀ ਹੈ ਕਿ ਤੁਸੀਂ ਤਿਰੰਗਾ ਲਾਓ। ਸਾਡੇ ਵਾਲਿਆਂ ਨੂੰ ਕਿਹੜੀ ਸੁਸਰੀ ਪਈ ਹੈ, ਸਾਡੇ ਵਾਲਿਆਂ ਨੂੰ ਕਿਹੜੀ ਮੌਤ ਪਈ ਹੈ ਵੀ ਇਹ ਆਪਣੀ ਕੌਮ ਨੂੰ ਅਪੀਲ ਨਹੀਂ ਕਰ ਸਕਦੇ। ਇਹਨਾਂ ਦੇ ਵਿੱਚ 2-2 ਹਜ਼ਾਰ 50-50 ਹਜ਼ਾਰ ਲੱਖ ਪੈਰੋਕਾਰ ਹੈਗੇ ਨੇ। ਮਾਨ ਸਾਹਿਬ ਆਪਣੇ ਅਧਿਕਾਰਾਂ ਦੀ, ਆਪਣੇ ਕੌਮ ਦੀ
MP ਜਿੱਤ ਕੇ ਵੀ ਉਹਨੇ ਕਿਹਾ ਵੀ ਕੇਸਰੀ ਨਿਸ਼ਾਨ ਚਲਾਓ, ਉਹਨਾਂ ਦੇ ਝੰਡੇ ਦੀ ਗੱਲ ਤਾਂ ਨਹੀਂ ਕੀਤੀ। ਸੋ ਇਹ ਬੜਾ ਜ਼ਰੂਰੀ ਹੈ ਕਿ 14 ਤੇ 15 ਤਰੀਕ ਅਗਸਤ ਦੀ ਨੂੰ ਆਪਾਂ ਸਾਰਿਆਂ ਨੇ ਆਪਣੇ ਨਿਸ਼ਾਨ ਸਾਹਿਬ ਆਪਣੇ ਘਰਾਂ ਦੇ ਉੱਤੇ ਚਲਾਉਣੇ ਨੇ। ਪੰਜਾਬ ਪਿਆਰ ਕਰਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ। ਤਾਂ ਅੱਜ ਅਸੀਂ ਇੱਕ ਵਾਰ ਫੇਰ ਤੁਹਾਨੂੰ ਉਸ ਦੌਰ ਦੀ ਯਾਦ ਕਰਵਾ ਦਿੰਦੇ ਹਾਂ ਜਿਸ ਦੌਰ ਦੇ ਵਿੱਚ ਪੰਜਾਬ ਨੇ ਸਮੇਂ-ਸਮੇਂ ਤੇ ਸੰਤਾਪ ਹੰਢਾਇਆ ਤੇ ਪੰਜਾਬ ਦਾ ਉਹ ਸੰਤਾਪ ਹਮੇਸ਼ਾ ਇੱਕ ਅੱਲੇ ਜ਼ਖਮ ਦੀ ਵਾਂਗ ਅੱਲਾ ਹੀ ਰਿਹਾ। ਤਾਂ ਸਾਡੇ ਨਾਲ ਅੱਜ ਬਾਬਾ ਬਖਸ਼ੀਸ਼ ਮੌਜੂਦ ਨੇ, ਤਾਂ ਅਸੀਂ ਗੱਲਬਾਤ ਕਰਦੇ ਹਾਂ ਪੰਜਾਬ ਦੇ ਉਸ ਦਹਾਕੇ ਦੀ ਜਿਸ ਦਹਾਕੇ ਦੇ ਵਿੱਚ ਪੰਜਾਬ ਦੇ ਪੁੱਤਾਂ ਦੀਆਂ ਜੰਜਾਂ ਉਡੀਕਦੀਆਂ ਰਹੀਆਂ ਮਾਵਾਂ ਤੇ ਘਰਾਂ ਤੋਂ ਗਏ ਪੁੱਤ ਵਾਪਸ ਨਹੀਂ ਪਰਤੇ। ਤਾਂ ਅਸੀਂ ਗੱਲਬਾਤ ਕਰਾਂਗੇ। ਬਾਬਾ ਜੀ ਬਹੁਤ ਬਹੁਤ ਸਵਾਗਤ ਆ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕੀ ਫਤਿਹ ਜੀ। ਜੇਕਰ ਅਸੀਂ ਗੱਲ ਕਰਦੇ ਹਾਂ ਪੰਜਾਬ ਦੇ ਉਸ ਦੌਰ ਦੀ, ਪੰਜਾਬ ਦੇ ਉਸ ਦਹਾਕੇ ਦੀ, ਫਿਰ ਅੱਜ ਇੱਕ ਕਿਸੇ ਨਾ ਕਿਤੇ ਜਾ ਕੇ ਫਿਰ ਉਸ ਦੌਰ ਵੱਲ ਧੱਕਣ ਦੀਆਂ ਕੋਸ਼ਿਸ਼ਾਂ ਪੰਜਾਬ ਨੂੰ ਹੋ ਰਹੀਆਂ ਨੇ, ਤੁਸੀਂ ਕੀ ਮੰਨਦੇ ਹੋ? ਬਿਲਕੁਲ ਜੀ, ਮੈਂ ਤਾਂ ਕਹਿੰਦਾ ਵੀ ਪੰਜਾਬ ਉਸ ਦੌਰ ਦੇ ਵਿੱਚੋਂ ਨਿਕਲਿਆ ਹੀ ਨਹੀਂ ਕਦੀ। ਕਿ ਤੁਸੀਂ ਦੇਖੋ ਕਿ ਜਾਂ ਜਦੋਂ ਹਕੂਮਤ ਧੱਕਾ ਕਰਨੋਂ ਹਟ ਜੇ ਜਾਂ ਬੇਇਨਸਾਫੀ ਕਰਨੋਂ ਹਟ ਜੇ, ਉਦੋਂ ਆਪਾਂ ਮੰਨਣੇ ਵੀ ਪੰਜਾਬ ਉਸ ਦੌਰ ਚੋਂ ਨਿਕਲਿਆ। ਸਟੇਟ ਉਸ ਦੌਰ ਚੋਂ ਆਪਣੇ ਪ੍ਰੈਸ਼ਰ ਨਾਲ ਆਸੇ-ਪਾਸੇ ਹੋ ਸਕਦੀ ਹੈ, ਪਰ ਸਿੱਖਾਂ ਨਾਲ ਕਹਾਣੀ ਜਿਹੜੀ ਉਹ ਜਿਉਂ ਦੀ ਤਿਉਂ ਹੀ ਆ। ਜੇ ਕੋਈ ਵੀ ਇਦਾਂ ਦੀ ਗੱਲ ਹੁੰਦੀ ਆ, ਫੇਰ ਵੀ ਉਵੇਂ ਹੀ ਚੱਲ ਰਹੇ ਨੇ, ਕੇਸ ਵੀ ਉਵੇਂ ਹੀ ਹੋ ਰਹੇ ਨੇ, ਸਿੱਖਾਂ ਨੂੰ ਜਲੀਲ ਵੀ ਉਵੇਂ ਕੀਤਾ ਜਾ ਰਿਹਾ, ਸਿੱਖਾਂ ਨਾਲ ਧੱਕੇ ਵੀ ਉਵੇਂ ਹੋ ਰਹੇ ਨੇ, ਚਾਹੇ ਉਹ ਪਾਣੀ ਤੋਂ ਲੈ ਕੇ ਗੁਰਬਾਣੀ ਤੱਕ ਸਾਰਾ ਕੁਝ ਸਾਡੇ ਨਾਲ ਉਵੇਂ ਹੀ ਹੋ ਰਿਹਾ। ਮੈਨੂੰ ਕਿਸੇ ਗੱਲ 'ਚ ਵੀ ਜਿਹੜਾ ਉਹ ਬਦਲਾਅ ਨਹੀਂ ਬਦਲਾ। ਇੱਕ ਜ਼ਰੂਰ ਹੋ ਸਕਦਾ ਆ ਕਿ ਸੰਘਰਸ਼ ਦੇ ਪੈਂਤੜੇ ਬਦਲਦੇ ਰਹੇ ਨੇ ਵਾਰ-ਵਾਰ, ਕਿਤੇ ਹਥਿਆਰਬੰਦ ਸੰਘਰਸ਼ ਚੱਲਦਾ, ਕਿਤੇ ਫਿਰ ਕੋਈ ਖੜੋਤ ਆ ਜਾਂਦੀ ਹੈ, ਫਿਰ ਕਰਵਟ ਲੈਂਦਾ ਹੈ ਸੰਘਰਸ਼। ਪਰ ਮੈਨੂੰ ਨਹੀਂ ਕੋਈ ਵੀ ਇੱਦਾਂ ਦਾ ਫਰਕ ਲੱਗਦਾ। ਸਰਕਾਰਾਂ ਉਸ ਤੋਂ ਵੱਧ ਅੱਗੇ ਬਦਨੀਤ ਹੋ ਰਹੀਆਂ ਨੇ। ਜਦੋਂ ਤੁਹਾਨੂੰ ਫਿਜ਼ੀਕਲੀ ਸਰੀਰਕ ਤੌਰ 'ਤੇ ਕੋਈ ਗੋਲੀਆਂ ਮਾਰਦਾ ਹੈ, ਅਤੇ ਉਦੋਂ ਤੁਹਾਡਾ ਇੱਕ ਬੰਦਾ ਮਾਰਿਆ ਜਾਂਦਾ ਹੈ। ਜਦੋਂ ਤੁਹਾਡੇ ਪੂਰੀ ਜੜ੍ਹ ਨੂੰ ਹੱਥ ਪਾਇਆ ਜਾਂਦਾ ਤਾਂ ਉਹ ਟੋਟਲ ਕੌਮ ਦੇ ਉੱਤੇ ਉਹਦਾ ਅਸਰ ਪੈਂਦਾ। ਜਿਵੇਂ ਤੁਸੀਂ ਸਿਧਾਂਤ ਦੀ ਗੱਲ ਕਰ ਲਓ, ਤੁਸੀਂ ਪੰਜਾਬੀ ਦੀ ਗੱਲ ਕਰ ਲਓ, ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੀ ਗੱਲ ਕਰ ਲਓ, ਜਾਂ ਸਾਡੀਆਂ ਜਿਹੜੀ ਸੱਭਿਆਚਾਰ ਆ ਉਹਦੀ ਗੱਲ ਕਰ ਲਓ, ਜਾਂ ਸਾਡੀਆਂ ਜਿੰਨੇ ਵੀ ਅਦਾਰੇ ਨੇ ਉਹਨਾਂ ਦੀ ਗੱਲ ਕਰ ਲਓ, ਇੰਸਟੀਟਿਊਸ਼ਨ ਨੇ ਜਿੰਨੇ ਵੀ, ਉਹਨਾਂ ਦੀ ਗੱਲ ਕਰ ਲਓ। ਸਾਰਿਆਂ ਦੇ ਵਿੱਚ ਕਿਤੇ ਨਾ ਕਿਤੇ ਵੜ ਕੇ ਉਹਨਾਂ ਨੇ ਸਾਡੀਆਂ ਜੜ੍ਹਾਂ ਨੂੰ ਜਿਹੜਾ ਆ ਵੱਢਣ ਦੀ ਕੋਸ਼ਿਸ਼ ਕਰ ਰਹੇ ਨੇ। ਫਿਜ਼ੀਕਲ ਨੁਕਸਾਨ ਕੋਈ ਵੀ ਕੌਮ, ਨੁਕਸਾਨ ਤਾਂ ਇੱਕ ਇੰਨਾ ਵੀ ਝੱਲਣਾ ਔਖਾ ਹੁੰਦਾ ਕਿਸੇ ਕੌਮ ਵਾਸਤੇ, ਪਰ ਫਿਰ ਵੀ ਕੌਮਾਂ ਦਾ ਜਿਹੜਾ ਫਿਜ਼ੀਕਲ ਨੁਕਸਾਨ ਹੈ ਉਹਦੇ ਨਾਲੋਂ ਜਿਹੜਾ ਦੂਜਾ ਨੁਕਸਾਨ ਹੈ ਉਹ ਕਈ ਹਜ਼ਾਰਾਂ ਗੁਣਾ ਵੱਧ ਹੁੰਦਾ ਆ ਜਦੋਂ ਉਹਨਾਂ ਦੀਆਂ ਜੜ੍ਹਾਂ ਨੂੰ, ਉਹਨਾਂ ਦੀ ਭਾਸ਼ਾ ਨੂੰ, ਉਹਨਾਂ ਦੇ ਸਿਧਾਂਤ ਨੂੰ ਹੱਥ ਪਾਇਆ ਜਾਏ। ਮੈਨੂੰ ਲੱਗਦਾ ਕਿ ਉਸ ਦੌਰ ਨਾਲੋਂ ਸਾਡੇ 'ਤੇ ਜ਼ੁਲਮ ਵੱਧ ਹੋ ਰਿਹਾ ਹੈ। ਇਹ ਆ ਵੀ ਇਹ ਅਣਦਿਸਿਆ ਆ, ਇਹ ਕੁਝ ਲੋਕਾਂ ਨੂੰ ਪਤਾ ਆ ਕਿ ਸਾਡੇ ਨਾਲ ਹੋ ਕੀ ਰਿਹਾ ਹੈ। ਬਹੁਤ ਲੋਕ ਅਵੇਅਰ ਨਹੀਂ, ਗੱਲ ਹੋਈ ਨੂੰ ਨੌਜਵਾਨ ਬਹੁਤ ਤੇਜ਼ੀ ਨਾਲ ਫੜਦੇ ਨੇ, ਪਰ ਉਸ ਤਰ੍ਹਾਂ ਉਹਨਾਂ ਨੂੰ ਅਜੇ ਸਮਝ ਨਹੀਂ ਆ ਰਹੀ ਵੀ ਸਾਡੇ ਨਾਲ ਉਹਨਾਂ ਨੂੰ ਇਹ ਤਾਂ ਪਤਾ ਆ ਕਿ ਸਾਡੇ ਨਾਲ ਕੁਝ ਬਹੁਤ ਗਲਤ ਹੋ ਰਿਹਾ, ਪਰ ਕਿਵੇਂ ਹੋ ਰਿਹਾ, ਕੀ ਹੋ ਰਿਹਾ, ਇਹ ਉਹਨਾਂ ਨੂੰ ਆਹਟ ਜ਼ਰੂਰ ਸੁਣਾਈ ਦਿੰਦੀ ਆ, ਪਰ ਸਪਸ਼ਟ ਰੂਪ 'ਚ ਸਾਹਮਣੇ ਸਾਰੀ ਸਿੱਖ ਕੌਮ ਦੇ ਸਾਹਮਣੇ ਨਹੀਂ ਆ ਰਿਹਾ। ਸੋ ਹਿਰਦ ਲੋਕਾਂ ਨੂੰ ਪਤਾ ਹੈ ਕਿ ਸਾਡੇ ਨਾਲ ਉਦੋਂ ਵੱਧ ਜ਼ੁਲਮ ਹੋ ਰਿਹਾ ਹੈ। ਜੇ ਅਸੀਂ ਗੱਲ ਕਰਦੇ ਹਾਂ ਪੰਜਾਬ ਦੀ, ਪੰਜਾਬ ਦਾ ਦਿਖਾਂਤ ਬਥੇਰਾ ਕੁਛ ਪੰਜਾਬ ਦੇ ਉੱਪਰ ਲਿਖਿਆ ਗਿਆ, ਬੜਾ ਕੁਛ ਪੰਜਾਬ ਦੇ ਉੱਪਰ ਪੰਜਾਬੀ ਫਿਲਮਾਂ ਦੀ ਜੇ ਅਸੀਂ ਗੱਲ ਕਰਦੇ ਹਾਂ, ਪੰਜਾਬੀ ਫਿਲਮਾਂ ਬਣੀਆਂ, ਪਰ ਅੱਜ ਜੇਕਰ ਅਸੀਂ ਗੱਲ ਕਰ ਜਗ੍ਹਾ ਦੇ ਉੱਪਰ, ਇਸ ਜਗ੍ਹਾ ਦੇ ਉੱਪਰ ਵੀ ਕਿਤੇ 2015 ਦੇ ਵਿੱਚ ਗੋਲੀਆਂ ਚਲਾਈਆਂ ਗਈਆਂ ਸੀ, 2 ਸਿੱਖ ਸੀ ਜਿਹੜੇ ਉਹ ਸ਼ਹੀਦ ਕਰ ਦਿੱਤੇ ਗਏ ਸੀ। ਤੁਸੀਂ ਕੀ ਮੰਨਦੇ ਹੋ? ਮੈਂ ਤਾਂ ਤੁਹਾਨੂੰ ਉਹੀ ਗੱਲ ਕਹੀ ਆ ਕਿ ਵੀ ਕੁਝ ਫਰਕ ਹੀ ਨਹੀਂ ਪਿਆ। ਹੁਣ ਜੇ ਤੁਸੀਂ ਦੱਸਦੇ ਹੋ, ਲੋਕ ਕਹਿੰਦੇ ਨੇ ਵੀ ਜਿਹੜਾ ਉਹ ਦੌਰ ਸੀ ਉਹ ਬੜਾ ਖਤਰਨਾਕ ਸੀ, ਤਾਂ ਤੁਸੀਂ ਉਸ ਦੌਰ ਤੇ ਇਸ ਦੌਰ 'ਚ ਫਰਕ ਕੀ ਸਮਝਦੇ ਹੋ? ਜਦ ਕਿਸੇ ਇੱਕ ਸਿੱਖ ਦੇ ਹੱਥ 'ਚ ਹਥਿਆਰ ਆ ਤਾਂ ਉਹਨੂੰ ਸਾਹਮਣੇ ਹਥਿਆਰ ਵਾਲਾ ਮਾਰ ਰਿਹਾ ਹੈ, ਉਹ ਆਪੇ ਜੰਗ ਕਰ ਰਹੇ ਨੇ। ਤਾਂ ਇੱਕ ਉਸ ਦੌਰ ਨੂੰ ਤੁਸੀਂ ਕਿਵੇਂ ਲਾਓਗੇ ਜਿਸ ਦੌਰ ਦੇ ਵਿੱਚ ਸਿੱਖ ਦੇ ਹੱਥ 'ਚ ਹਥਿਆਰ ਨਹੀਂ ਹੈਗਾ, ਮਾਲਾ ਆ, ਉਹ ਨਾਮ ਜਪ ਰਿਹਾ, ਫਿਰ ਵੀ ਹਕੂਮਤ ਉੱਤੇ ਗੋਲੀ ਚਲਾ ਰਹੀ ਹੈ, ਤਾਂ ਤੁਸੀਂ ਇਸ ਦੌਰ ਨੂੰ ਉਹਦੇ ਨਾਲੋਂ ਭਿਆਨਕ ਨਹੀਂ ਸਮਝੋਗੇ? ਇਹ ਦੌਰ ਉਹਦੇ ਨਾਲੋਂ ਭਿਆਨਕ। ਮੈਂ ਸਮਝਦਾ ਕਿ ਉਦੋਂ ਇਹ ਭੈੜਾ ਸਮਾਂ ਹੈ ਸਾਡੇ 'ਤੇ। ਬਾਬੇ ਬਖਸ਼ੀਸ਼ ਨੇ ਬੜਾ ਤਸ਼ੱਦਦ ਝੱਲਿਆ। ਬਾਬੇ ਬਖਸ਼ੀਸ਼ ਦੀ ਜੇ ਅਸੀਂ ਗੱਲ ਕਰਦੇ ਹਾਂ ਤਾਂ ਪੰਜਾਬ ਪ੍ਰਤੀ ਲੜਦੇ ਰਹੇ ਹੋ, ਪੰਜਾਬ ਪ੍ਰਤੀ ਮਰਦੇ ਰਹੇ ਹੋ, ਪਰ ਅਸੀਂ ਗੱਲ ਪੰਜਾਬ ਦੀ ਕਰ ਰਹੇ ਹਾਂ। ਪੰਜਾਬ ਦੇ ਆਪਣੇ ਜੰਮੇ ਜਾਈ, ਆਪਣੇ ਨਾਲ ਖਾਣ ਵਾਲੀ ਕਿਤੇ ਨਾ ਕਿਤੇ ਜਾ ਕੇ ਗਦਾਰੀਆਂ ਭੋਗ ਜਾਂਦੇ ਨੇ, ਉਹਨਾਂ ਦਾ ਫਿਰ ਕੀ ਕਰਿਆ ਜਾਵੇ? ਇਵੇਂ ਆ ਵੀ ਇਹ ਹਿਸਟਰੀ ਆ ਪੂਰੀ ਦੁਨੀਆ ਦੀ, ਜਿਹੜੇ ਸੰਘਰਸ਼ ਚੱਲਦੇ ਨੇ ਉਹਦੇ ਵਿੱਚ ਜੇ
ਆਪਾਂ ਕਹਿੰਦੇ ਆ ਵੀ ਸ਼ਹੀਦਾਂ 'ਚੋਂ ਸ਼ਹੀਦ, ਸੂਰਮਿਆਂ 'ਚੋਂ ਸੂਰਮੇ ਤੇ ਗਦਾਰਾਂ 'ਚੋਂ ਗਦਾਰ। ਬਲੱਡ ਚੇਂਜ ਨਹੀਂ ਹੋਣਾ, ਗਦਾਰਾਂ ਨੇ ਵੀ ਜਨਮ ਤਾਂ ਲੈਣਾ ਹੀ ਆ। ਗਦਾਰਾਂ ਦੀਆਂ ਵੀ ਨਸਲਾਂ ਨੇ, ਗਦਾਰਾਂ ਦੀਆਂ ਵੀ ਪੀੜ੍ਹੀਆਂ ਨੇ। ਪਰ ਸਿੱਖ ਕੌਮ, ਮਸਲਾ ਇੰਨਾ ਆ ਕਿ ਸਿੱਖ ਕੌਮ ਆਪਣੇ ਵਿੱਚ ਤੇ ਜਿਹੜੇ ਗਦਾਰ ਨੇ ਉਹਨਾਂ ਨੂੰ ਪਹਿਚਾਣ ਲਏ। ਜਦੋਂ ਆਪਾਂ ਪਹਿਚਾਣ ਲਵਾਂਗੇ ਫਿਰ ਸਾਨੂੰ ਸੌਖਾ ਹੋ ਜਾਊਗਾ। ਜਦੋਂ ਸਾਨੂੰ ਮਾਰ ਉੱਥੇ ਪੈਂਦੀ ਜਿੱਥੇ ਸਾਨੂੰ ਪਹਿਚਾਣ ਨਹੀਂ ਆਉਂਦੀ। ਸਾਨੂੰ ਉਦੋਂ ਪਤਾ ਲੱਗਦਾ ਆ ਜਦੋਂ ਬਹੁਤ ਵੱਡਾ ਸਾਡੀ ਪਿੱਠ 'ਚ ਛੁਰਾ ਵੱਜ ਜਾਂਦਾ, ਉਦੋਂ ਪਤਾ ਲੱਗਦਾ ਵੀ ਆਹ ਬੰਦਾ ਅਸੀਂ ਗਲਤ ਚੋਣ ਕਰ ਲਈ ਆ। ਕਿ ਸਿੱਖ ਕੌਮ ਆਪਣੇ ਜਿਹੜੇ ਲੀਡਰ ਚੁਣਦੀ ਆ, ਉਹਨਾਂ ਲੀਡਰਾਂ ਨੂੰ ਸੁਹਿਰਦਤਾ ਨਾਲ ਚੁਣੇ, ਉਹਨਾਂ ਨੂੰ ਸਾਰੀਆਂ ਕਸਵੱਟੀਆਂ। ਤੇ ਹੁਣ ਕਈ ਵਾਰੀ ਅਸੀਂ ਸੋਚਦੇ ਹਾਂ ਵੀ ਜਿਹੜਾ ਬੰਦਾ ਬਾਣੇ ਵਾਲਾ, ਗੁਰੂ ਸਾਹਿਬ ਨੂੰ ਮੰਨਦਾ ਆ, ਗੁਰੂ ਸਾਹਿਬ 'ਚ ਵਿਸ਼ਵਾਸ ਰੱਖਦਾ ਆ, ਵੀ ਉਹ ਬੰਦਾ ਜਿਹੜਾ ਆ ਉੱਤੇ ਵਿਸ਼ਵਾਸ ਕੀਤਾ ਜਾ ਸਕਦਾ। ਪਰ ਇੱਥੇ ਦੋ ਤਰ੍ਹਾਂ ਦੀਆਂ ਗੱਲਾਂ ਨੇ। ਜਿਹੜੇ ਇਸ ਰਾਸ਼ਟਰਵਾਦ ਦੇ ਪੁਜਾਰੀ ਨੇ, ਜਿਹੜੇ ਉਸ ਤਿਰੰਗੇ ਦੇ ਪੁਜਾਰੀ ਨੇ, ਉਹ ਵੀ ਤਾਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਨੇ। ਉਹ ਵੀ ਤਾਂ ਜਿਹੜਾ ਹੁਣ ਇੱਕ ਕਸ਼ਮੀਰਾ ਸਿੰਘ, ਇੱਕ ਵੱਡੇ ਅਦਾਰੇ ਦਾ, ਤੁਸੀਂ ਵੀ ਸਟੱਡੀ ਉੱਥੇ ਕੀਤੀ ਹੈ ਸ਼ਾਇਦ, ਵੱਡੇ ਅਦਾਰੇ ਦਾ ਇੱਕ ਪ੍ਰਿੰਸੀਪਲ ਆ, ਉਹ ਵੀ ਤਾਂ ਗੁਰੂ ਘਰ ਨੂੰ ਮੰਨਦਾ ਹੀ ਹੋਊਗਾ ਜਦ ਉਹ ਉਹਦੇ ਵੱਲ ਖੜ ਰਿਹਾ ਹੈ ਜਾ ਕੇ। ਮਸਲਾ ਇੱਥੇ ਇਹ ਆ ਵੀ ਇਹਨਾਂ ਲੋਕਾਂ ਨੂੰ ਇਹ ਗੱਲ ਸਮਝਣੀ ਚਾਹੀਦੀ ਆ ਵੀ ਸਿੱਖੀ ਦਾ ਸਿਧਾਂਤ ਕੀ ਆ, ਸਿੱਖੀ ਦੇ ਅਸੂਲ ਕੀ ਨੇ, ਅਸੀਂ ਸਟੈਂਡ ਕਿੱਥੇ ਕਿਵੇਂ ਲੈਣਾ ਆ। ਇਹ ਲੋਕ ਸਮੇਂ ਦੀਆਂ ਸਰਕਾਰਾਂ ਦੇ ਨਾਲ ਖੜਦੇ ਨੇ, ਫਿਰ ਇਹਨਾਂ ਲੋਕਾਂ ਦੀ ਪਛਾਣ ਜਿਹੜੀ ਆ ਇਹ ਮਾਰਕ ਕਰਨ ਵਾਲੇ ਨੇ। ਇੱਥੇ ਇਸ ਜਿਹੜਾ ਨਿਸ਼ਾਨ ਸਾਹਿਬ ਹੈ ਨਾ, ਜਦੋਂ ਦੀਪ ਸਿੱਧੂ ਵਾਲਾ ਐਪੀਸੋਡ ਆਇਆ ਸੀਗਾ, ਉਹ ਭਾਗ ਦੀ ਆਪਾਂ ਗੱਲ ਕਰੇ ਬਿਨਾਂ ਅੱਗੇ ਨਹੀਂ ਲੰਘ ਸਕਦੇ। ਜਦ ਦੀਪ ਸਿੱਧੂ ਨਿਸ਼ਾਨ ਸਾਹਿਬ ਦੀ ਗੱਲ ਆਉਂਦੀ ਹੈ, ਝੰਡੇ ਦੀ, ਕੇਸਰੀ ਝੰਡੇ ਦੀ, ਉਹ ਚੜ੍ਹਦਾ ਆ ਲਾਲ ਕਿਲੇ ਦੇ ਉੱਤੇ, ਤਾਂ ਤੁਸੀਂ ਉੱਥੇ ਮੌਜੂਦ ਸੀਗੇ ਉਹਦੇ ਵਿੱਚ ਸਾਰੇ ਉਸ ਐਪੀਸੋਡ ਦੇ ਵਿੱਚ। ਉਹ ਉਦੋਂ ਬਹੁਤ ਲੋਕਾਂ ਦਾ ਸਾਰਾ ਕੁਝ ਸਾਹਮਣੇ ਆ ਗਿਆ ਤੇ ਬਹੁਤ ਕੁਝ ਨਖੇੜਾ ਹੋਇਆ। ਅੱਜ ਤੱਕ ਕਿਤੇ ਪਿੱਛੇ ਜੇ ਕਿਸੇ ਸਮਾਜ ਸੇਵੀ ਦੀ ਗੱਲ ਹੋ ਰਹੀ ਸੀ ਤਾਂ ਥੱਲੇ ਕਿਸੇ ਨੇ ਪੋਸਟ ਪਾਈ ਸੀ ਵੀ ਇਸ ਬੰਦੇ ਨੇ ਆਹ ਕੰਮ ਇਹਨਾਂ ਨੇ ਕੀਤਾ ਸੀ। ਮੈਨੂੰ ਇਸ ਗੱਲ ਦੀ ਖੁਸ਼ੀ ਆ ਕਿ ਕੌਮ ਛੋਟੀਆਂ ਗੱਲਾਂ ਨੂੰ ਵੀ ਹੁਣ ਨੌਜਵਾਨ ਯਾਦ ਰੱਖਦੇ ਨੇ ਕਿ ਜਦ ਦੀਪ ਸਿੱਧੂ ਨੇ ਝੰਡੇ ਦੀ ਗੱਲ ਕੀਤੀ ਜਾਂ ਸਾਥੀਆਂ ਦੇ ਨਾਲ ਉੱਥੇ ਗਿਆ ਜਾਂ ਝੰਡਾ ਉੱਥੇ ਸਿੰਘਾਂ ਨੇ ਚੜ੍ਹਾਇਆ, ਤਾਂ ਉਦੋਂ ਕਿਹੜੇ ਬੰਦੇ ਹੱਕ 'ਚ ਖੜੇ ਤੇ ਕਿਹਦੇ ਉਹਦੇ ਉਲਟ ਖੜੇ। ਨਤਾਰਾ ਹੋਇਆ ਬਹੁਤ ਵੱਡਾ। ਔਰ ਮੈਂ ਕਹਿੰਦਾ ਧੰਨਵਾਦ ਕਰਾਂਗਾ ਮੈਂ ਦਲ ਖਾਲਸਾ ਤੇ ਸਰਦਾਰ ਸਿਮਰਜੀਤ ਸਿੰਘ ਮਾਨ ਹੋਣਾ ਦਾ, ਜਿਨ੍ਹਾਂ ਨੇ ਇਸ ਐਲਾਨ ਕੀਤਾ। ਇਸੇ ਮੋਰਚੇ 'ਚ ਵੀ ਐਲਾਨ ਹੋਇਆ ਸੀ ਕਿ ਸਿੱਖ ਆਪਣੇ ਘਰਾਂ 'ਤੇ ਕੇਸਰੀ। ਹੁਣ ਇਸ ਕੇਸਰੀ ਨਿਸ਼ਾਨ ਨੇ ਵੀ ਬਹੁਤ ਕੁਝ ਨੰਗਾ ਕਰ ਦੇਣਾ ਆ। ਇਹ ਸਾਨੂੰ ਬੜੀ ਮਹਾਰਾਜ ਦੀ ਕਿਰਪਾ ਹੋਈ ਆ ਕਿ ਬਹੁਤ ਲੋਕ ਇੱਥੇ ਨੰਗੇ ਹੋਣਗੇ ਜਿਹੜੇ ਤਿਰੰਗੇ ਨਾਲ ਖੜਨਗੇ। ਤੁਸੀਂ ਇੱਥੇ ਵੇਖੋ, ਫਿਰ ਸਾਨੂੰ ਇਹ ਸਮਝ ਲੱਗ ਜੂ ਜਿਹੜਾ ਤਿਰੰਗੇ ਨਾਲ ਖੜੇਗਾ ਉਹ ਦਰਬਾਰ ਸਾਹਿਬ ਤੋਂ ਪਾਸੇ ਹੋ ਜੂ। ਇਹ ਗੱਲ ਪੱਕੀ ਆ। ਜਿਹੜਾ ਤਿਰੰਗੇ ਨਾਲ ਖੜੇਗਾ ਉਹ ਇਹ ਗੱਲ ਕਹੂਗਾ ਵੀ 84 ਦੇ ਵਿੱਚ ਸਾਡੀਆਂ ਧੀਆਂ ਨਾਲ ਜਿਹੜੇ ਰੇਪ ਹੋਏ ਨੇ ਉਹ ਸਹੀ ਹੋਏ ਨੇ। ਜਿਹੜਾ ਦਰਬਾਰ ਸਾਹਿਬ ਤੇ ਹਮਲਾ ਹੋਇਆ ਉਹ ਸਹੀ, 84 ਦੇ 'ਚ ਸਾਡੀਆਂ ਲਾਸ਼ਾਂ ਕੁੱਤਿਆਂ ਨੇ ਖਾਧੀਆਂ ਨੇ ਉਹ ਸਹੀ ਖਾਧੀਆਂ ਨੇ, ਤਾਂ ਤਿਰੰਗੇ ਦਾ ਪੁਜਾਰੀ ਹੋਊਗਾ। ਨਹੀਂ ਉਹ ਨਿਸ਼ਾਨ ਸਾਹਿਬ ਦਾ ਪੁਜਾਰੀ ਹੋਊਗਾ ਜਿਹਨੂੰ ਲੱਗੂਗਾ ਵੀ ਇਸ ਤਿਰੰਗੇ ਦੀ ਛਾਂ ਹੇਠ ਇਹੀ ਤਿਰੰਗੇ ਟੈਂਕਾਂ ਲਾ ਕੇ ਦਰਬਾਰ ਸਾਹਿਬ ਤੇ ਹਮਲਾ ਹੋਇਆ। ਇਸੇ ਤਿਰੰਗੇ ਦੀ ਛਾਂ ਹੇਠ ਹੀ ਦਿੱਲੀ ਦੀਆਂ ਸੜਕਾਂ ਤੇ ਭਜਾ ਕੇ ਸਾਡੀਆਂ ਧੀਆਂ ਨੂੰ ਕੁੱਟਿਆ, ਲੁੱਟਿਆ ਤੇ ਮਾਰਿਆ ਗਿਆ। ਸਾਡੇ ਅਦਾਰੇ ਫੂਕੇ ਗਏ, ਗੁਰੂ ਘਰ, ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੀਆਂ ਦੇਹਾਂ ਨੂੰ ਅੱਗਾਂ ਤੱਕ ਲਾਈਆਂ ਗਈਆਂ। ਸੋ ਜੇ ਇਹ ਗੱਲ ਹੁਣ ਦਿਮਾਗ 'ਚ ਰਹੂ, ਇਹ ਗੱਲ ਦਿਮਾਗ 'ਚ ਰਹੂਗੀ ਕਿ ਹੁਣ ਮੈਂ ਕਿੱਧਰ ਨੂੰ ਪਿੱਠ ਕਰਨੀ ਆ, ਦਿੱਲੀ ਵੱਲ ਨੂੰ ਜਾਂ ਅਕਾਲ ਤਖ਼ਤ ਸਾਹਿਬ ਵੱਲ ਨੂੰ। ਜੇ ਉਹਨੂੰ ਇਸ ਝੰਡੇ ਹੇਠਾਂ ਟੈਂਕਾਂ ਤੋਪਾਂ ਦੀ ਆਵਾਜ਼ ਸੁਣਦੀ ਰਹੀ ਤਾਂ ਫਿਰ ਉਹ ਨਿਸ਼ਾਨ ਸਾਹਿਬ ਨਾਲ ਖੜੂਗਾ। ਇਹ ਨਤਾਰਾ ਹੋਣਾ ਬੜਾ ਵੱਡਾ। ਇਸ ਜਿਹੜਾ 15 ਤਰੀਕ ਤੱਕ ਤੁਸੀਂ ਵੇਖਿਓ ਬਹੁਤ ਕੁਝ ਸਾਹਮਣੇ ਆਉਣਾ ਆ। ਬੜੇ ਵੱਡੇ ਕਹਿੰਦੇ ਕਹਾਉਂਦੇ ਜਿਹੜੇ ਕਹਿੰਦੇ ਨੇ ਸਾਡੇ ਬਿਨਾਂ ਤਾਂ ਸਿੱਖੀ ਚੱਲ ਹੀ ਨਹੀਂ ਰਹੀ, ਉਹ ਵੀ ਇਹਦੇ ਹੱਕ 'ਚ ਖੜ ਗਏ ਨੇ ਔਰ ਸਾਹਮਣੇ ਆ ਕੇ ਖੜੇ ਨੇ। ਚਾਹੇ ਹੁਣ ਤੁਸੀਂ ਦੇਖੋ, ਮੈਂ ਨਾਂ ਲਊਂਗਾ ਪ੍ਰੇਮ ਸਿੰਘ ਚੰਦੂ ਮਾਜਰਾ, ਬਲਵਿੰਦਰ ਸਿੰਘ ਭੂੰਦੜ, ਜਾਂ ਜਿਹੜੇ ਇਹਨਾਂ ਦੇ ਕਿੰਨੇ ਦਲਜੀਤ ਸਿੰਘ ਚੀਮਾ, ਕਿੰਨੇ ਇਹਨਾਂ ਦੇ ਜਿਹੜੇ ਸਿੱਖ ਲੀਡਰ ਨੇ, ਉਹ ਸਾਰੇ ਹੀ ਇਸ ਨਿਸ਼ਾਨ ਸਾਹਿਬ ਤੋਂ ਪਾਸਾ ਵੱਟ ਗਏ ਨੇ। ਕਿਸੇ ਨੇ ਇਹ ਨਹੀਂ ਕਿਹਾ। ਔਰ ਸੁਣ ਲਓ, ਨਾਨਕਸਰ ਸੰਪਰਦਾਇ, ਰਾੜਾ ਸਾਹਿਬ ਸੰਪਰਦਾਇ, ਨਿਹੰਗ ਸਿੰਘ ਜਥੇਬੰਦੀਆਂ, ਕੁਝ ਜਿੰਨੇ ਦਲ ਨੇ, ਤੁਸੀਂ ਮੈਨੂੰ ਲੱਗਦਾ ਵੀ ਬਾਬਾ ਰਾਜਾ ਰਾਜ ਸਿੰਘ ਤੇ ਬਾਬੇ ਕੁਲਵਿੰਦਰ ਸਿੰਘ ਤੋਂ ਤੇ ਬਾਬੇ ਅਮਨ ਤੋਂ ਬਿਨਾਂ ਕਿਸੇ ਦੀ ਸ਼ਾਇਦ ਆਵਾਜ਼ ਵੀ ਨਹੀਂ ਨਿਕਲੀ ਹੋਣੀ ਇਹਨਾਂ ਝੰਡਿਆਂ ਪ੍ਰਤੀ। ਵੇਖੋ ਕਿੱਡੀ ਗੱਲ ਆ। ਪਰ ਮੈਂ ਚਾਹੁੰਦਾ ਵੀ ਨਿਹੰਗ ਸਿੰਘ ਜਥੇਬੰਦੀਆਂ ਤੇ ਆਪਣੇ ਖਾਲਸਾਈ ਨਿਸ਼ਾਨ ਬਾਰੇ ਜ਼ਰੂਰ ਲੋਕਾਂ ਨੂੰ ਅਪੀਲ ਕਰਨ। ਜੇ ਨਹੀਂ ਕਰਦੇ ਤਾਂ ਅਸੀਂ ਸਮਝਾਂਗੇ ਇਹਨਾਂ ਨੇ ਵੀ ਖਾਲਸਾਈ ਨਿਸ਼ਾਨ ਤੋਂ ਮੂੰਹ ਮੋੜਿਆ। ਔਰ ਕਿਸੇ ਡੇਰੇਦਾਰ ਨੇ ਇਹਦੀ ਅਪੀਲ ਨਹੀਂ ਕੀਤੀ। ਇਹਨਾਂ ਨਾਲੋਂ ਤਾਂ ਸਰਸੇ ਵਾਲਾ 1000 ਦਰਜਾ ਚੰਗਾ ਨਹੀਂ। ਬਲਾਤਕਾਰ ਦੇ ਕੇਸ ਦੇ ਵਿੱਚ ਉਹ ਸਜ਼ਾ ਭੁਗਤ ਰਿਹਾ ਆ ਤੇ ਉਹਨੇ ਆਪਣੇ ਪੈਰੋਕਾਰਾਂ ਨੂੰ ਅਪੀਲ ਕੀਤੀ ਹੈ ਕਿ ਤੁਸੀਂ ਤਿਰੰਗਾ ਲਾਓ।
ਸਾਡੇ ਵਾਲਿਆਂ ਨੂੰ ਕਿਹੜੀ ਸੁਸਰੀ ਪਈ ਹੈ, ਸਾਡੇ ਵਾਲਿਆਂ ਨੂੰ ਕਿਹੜੀ ਮੌਤ ਪਈ ਹੈ ਵੀ ਇਹ ਆਪਣੀ ਕੌਮ ਨੂੰ ਅਪੀਲ ਨਹੀਂ ਕਰ ਸਕਦੇ। ਇਹਨਾਂ ਦੇ ਵੀ 2-2 ਹਜ਼ਾਰ 50-50 ਹਜ਼ਾਰ ਲੱਖ ਪੈਰੋਕਾਰ ਹੈਗੇ ਨੇ। ਐਡੇ ਵੱਡੇ ਡੇਰੇ ਨੇ ਜਿਹੜੇ ਕਹਿੰਦੇ ਨੇ ਸਾਡਾ 8 ਲੱਖ ਬੰਦਾ ਆ, ਉਹ ਕਿਉਂ ਨਹੀਂ ਅਪੀਲ ਕਰਦੇ ਵੀ ਕੇਸਰੀ ਨਿਸ਼ਾਨ ਸਾਹਿਬ ਚਲਾਓ। ਸੋ ਇੱਥੇ ਨਤਾਰਾ ਹੋਣਾ ਆ ਬਹੁਤ ਵੱਡਾ। ਮੈਨੂੰ ਇਸ ਗੱਲ ਦੀ ਖੁਸ਼ੀ ਆ ਕਿ ਬਹੁਤ ਸਹੀ ਸਮੇਂ ਦੇ ਉੱਤੇ ਆ ਕੇ ਫੈਸਲਾ ਲਿਆ ਗਿਆ, ਪਤਾ ਲੱਗ ਜੂ ਕਿਹੜਾ ਕਿੰਨੇ ਪਾਣੀ 'ਚ ਆ। ਜੇ ਅਸੀਂ ਗੱਲ ਕਰਦੇ ਹਾਂ, ਵਿਰੋਧੀ ਧਿਰਾਂ ਨੇ ਹੁਣ ਸਵਾਲ ਖੜੇ ਇਹ ਵੀ ਕਰਨੇ ਸ਼ੁਰੂ ਕਰ ਦੇਣੇ ਆ ਕਿ ਕੇਸਰੀ ਝੰਡਾ ਹੋਇਆ ਕਿ ਤਿਰੰਗਾ ਹੋਇਆ, ਗੱਲ ਤਾਂ ਇੱਕ ਹੀ ਆ, ਰਹਿਣਾ ਤਾਂ ਇੱਕ ਦੇਸ਼ ਦੇ ਵਿੱਚ ਹੀ ਆ। ਵਿਰੋਧੀ ਧਿਰਾਂ ਦੇ ਅਕਸਰ ਹੀ ਇਹ ਬਿਆਨ ਆਉਣੇ ਸ਼ੁਰੂ ਹੋ ਜਾਣੇ ਆ। ਦੇਖੋ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਸਮਝਿਓ ਮੇਰੀ ਗੱਲ ਨੂੰ। ਯੂਗੋਸਲਾਵੀਆ ਦੇ ਵਿੱਚ ਮੈਂ ਸਰਦਾਰ ਅਜਮੇਰ ਸਿੰਘ ਨੂੰ ਇੱਥੇ ਕੋਟ ਕਰਾਂਗਾ ਕਿ ਉਹਨਾਂ ਦਾ ਇੱਕ ਇਹਦੇ ਉੱਤੇ ਬੜਾ ਇੱਕ ਪੂਰੀ ਵੀਡੀਓ ਆਈ ਆ ਤਿਰੰਗੇ ਦੇ ਉੱਤੇ, ਝੰਡੇ ਦੇ ਉੱਤੇ, ਕੱਲ ਤਿਰੰਗੇ ਤੇ ਨਹੀਂ ਝੰਡੇ ਤੇ ਵੀ ਜਿਹੜੇ ਫਲੈਗ ਹੁੰਦੇ ਨੇ ਇਹਨਾਂ ਦੀ ਕੀ ਅਹਿਮੀਅਤ ਹੁੰਦੀ ਆ। ਯੂਗੋਸਲਾਵੀਆ ਦੇ ਵਿੱਚ ਇੱਕ ਮੰਗ ਉੱਠਦੀ ਆ, ਜਿਹੜਾ ਸੀਗਾ ਕਰੋਸ਼ੀਆ ਦੇਸ਼ ਜਿਹੜਾ ਬਣਿਆ ਆ, ਉਸ ਦੇਸ਼ ਦਾ ਇੱਕ ਖਿਡਾਰੀ ਜਿਹੜੀ ਉਹਦੀ ਮੰਗ ਕਰ ਰਹੇ ਹਨ, ਜਿਵੇਂ ਸਿੱਖ ਖਾਲਿਸਤਾਨ ਦੀ ਮੰਗ ਕਰਦੇ ਨੇ, ਤਾਂ ਉਹ ਖਿਡਾਰੀ ਜਦੋਂ ਉੱਥੇ ਡੇਵਿਡ ਕੱਪ ਹੁੰਦਾ ਆ 1990-91 ਦੀ ਗੱਲ ਆ, ਜਦੋਂ ਡੇਵਿਡ ਕੱਪ ਹੁੰਦਾ ਤਾਂ ਉਹ ਜਾ ਕੇ ਉੱਥੇ ਕਹਿੰਦਾ ਵੀ ਮੇਰੀ ਅਪੀਲ ਆ ਕਿ ਮੈਂ ਆਪਣੀ ਕੌਮ ਦਾ ਝੰਡੇ ਦੇ ਨਾਲ ਇਹ ਜਿਹੜੀ ਖੇਡ ਖੇਡਾਂ, ਮੈਨੂੰ ਇਹ ਮਨਜ਼ੂਰੀ ਦਿੱਤੀ ਜਾਵੇ। ਉਹਨਾਂ ਨੇ ਉਹਨੂੰ ਇਜਾਜ਼ਤ ਦੇ ਦਿੱਤੀ ਤੇ ਜਦੋਂ ਉਹ ਆਪਣੇ ਝੰਡੇ ਦੇ ਨਾਲ ਉਹ ਖੇਡਿਆ ਤਾਂ ਉਸ ਤੋਂ ਬਾਅਦ ਜਦੋਂ ਜਿੱਤਿਆ ਉਹਦੀ ਪੂਰੀ ਕੌਮ ਸੜਕਾਂ ਤੇ ਆ ਗਈ ਖੁਸ਼ੀਆਂ ਮਨਾਉਣ ਲਈ, ਢੋਲ ਲੈ ਕੇ ਵੀ ਸਾਡੇ ਨਿਸ਼ਾਨ ਦੇ ਥੱਲੇ ਕੋਈ ਬੰਦਾ ਜਿੱਤਿਆ ਆ। ਮਸਲਾ ਇਹ ਆ ਵੀ ਅਸੀਂ ਡਿਮਾਂਡ ਕਰ ਰਹੇ ਹਾਂ ਆਪਣੇ ਤੇ ਜਿਸ ਕੰਟਰੀ ਦੇ ਵਿੱਚ ਆ, ਹੁਣ ਜਿਹੜੇ ਮਿਹਣੇ ਮਾਰਦੇ ਨੇ ਸਿਮਰਜੀਤ ਸਿੰਘ ਮਾਨ ਨੂੰ ਵੀ ਇਹਨੇ ਉਸੇ ਸੰਵਿਧਾਨ ਦੀ ਸਹੁੰ ਚੁੱਕੀ ਆ, ਮਤਲਬ ਇਹ ਆ ਵੀ ਉਸ ਪਾਰਲੀਮੈਂਟ ਦੇ ਵਿੱਚ ਜਾਣ ਦਾ ਰਸਤਾ ਇੱਕੋ ਹੀ ਹੈ ਵੀ ਉੱਥੇ ਸਹੁੰ ਚੁੱਕ ਕੇ ਜਾਣਾ ਪੈਣਾ, ਨਹੀਂ ਤੁਸੀਂ ਪਾਰਲੀਮੈਂਟ 'ਚ ਨਹੀਂ ਜਾ ਸਕਦੇ। ਤਾਂ ਇਹ ਚਾਹੁੰਦੇ ਨੇ ਕਿ ਪਾਰਲੀਮੈਂਟ ਦੇ ਵਿੱਚ ਜਿੱਥੇ 550 ਦੇ ਉੱਤੇ MP ਆ ਜਾਂ ਉਹਦੀ ਗੱਲ ਜਿਹੜੀ UN ਤੱਕ ਜਾਂਦੀ ਆ, ਉਹ ਸਿੱਖ ਤੋਂ ਵਾਂਝੇ ਕਰ ਦਿੱਤੇ ਜਾਣ। ਜੇ ਕੋਈ ਉਹਦੀ ਗੱਲ ਕਰਦਾ ਉਹਨੂੰ ਪਹਿਲਾਂ ਹੀ ਕਿਹਾ ਜਾਵੇ ਵੀ ਤੂੰ ਤਾਂ ਸਹੁੰ ਚੁੱਕ ਗਿਆ। ਇਹ ਗੱਲ ਅਕਾਲੀ ਵੀ ਕਹਿ ਰਹੇ ਨੇ, ਇਹ ਗੱਲ ਸਾਨੂੰ ਸਮਝਣ ਦੀ ਲੋੜ ਆ। ਇਹ ਸਾਡਾ ਪ੍ਰੋਸੈਸ ਚੱਲਣ ਡਿਆ, ਅਸੀਂ ਉਸ ਕੰਟਰੀ ਦੀ ਮੰਗ ਕਰ ਰਹੇ ਹਾਂ, ਸਮਝੋ ਮੇਰੀ ਗੱਲ। ਤੇ ਅਸੀਂ ਆਪਣਾ ਹਰ ਥਾਂ ਤੇ ਵਿਰੋਧ ਜਤਾਉਂਦੇ ਹਾਂ। ਜਦੋਂ ਸਾਡੀ ਕੰਟਰੀ ਹੋਂਦ 'ਚ ਆ ਜੂਗੀ ਤੋਂ ਬਾਅਦ ਅਸੀਂ ਇਹਨਾਂ ਦਾ ਝੰਡਾ ਚੁੱਕੀਏ, ਅਸੀਂ ਇਹਨਾਂ ਨੂੰ ਸਲੂਟ ਕਰੀਏ, ਅਸੀਂ ਇਹਨਾਂ ਦੇ ਪਾਸਪੋਰਟ ਯੂਜ਼ ਕਰੀਏ। ਅੱਜ ਜੇ ਇਹ ਕਹਿ ਦੇਣ ਵੀ ਜਿੰਨੇ ਵੀ ਸਿੱਖ ਖਿਡਾਰੀ ਇੰਟਰਨੈਸ਼ਨਲ ਪੱਧਰ ਤੇ ਖੇਡਣ ਜਾਂਦੇ ਨੇ ਵੀ ਅਸੀਂ ਇਹ ਐਫੀਡੇਵਿਟ ਦਿੰਦੇ ਹਾਂ ਵੀ ਉਹਨਾਂ ਨੂੰ ਕੋਈ ਤੰਗ ਨਹੀਂ ਕਰੂਗਾ, ਉਹ ਆਪਣਾ ਝੰਡਾ ਯੂਜ਼ ਕਰ ਸਕਦੇ ਨੇ ਜਿਹੜਾ ਮਰਜ਼ੀ, ਔਰ ਜੇ ਇੱਕ ਵੀ ਬੰਦਾ ਤਿਰੰਗਾ ਲੈ ਕੇ ਚਲੇ ਗਿਆ ਤਾਂ ਮੈਂ ਨੀਵੇਂ ਥਾਂ ਬਹਿ ਜਾਊਂਗਾ। ਮਸਲਾ ਇਹ ਆ ਕਿ ਉਹ ਖਿਡਾਰੀ ਨੇ, ਉਹਨਾਂ ਦੀ ਭਾਵਨਾ ਆ, ਉਹਨਾਂ ਨੂੰ ਇਸੇ ਫਲੈਗ ਥੱਲੇ ਜਾਣਾ ਪੈਂਦਾ। ਉਹਨਾਂ ਦਾ ਆਪਣਾ ਝੰਡਾ ਅਜੇ ਹੋਂਦ 'ਚ ਨਹੀਂ ਆਇਆ ਕੰਟਰੀ ਦਾ। ਸਾਡੇ ਕੋਲ ਕੇਸਰੀ ਨਿਸ਼ਾਨ ਗੁਰੂ ਦਾ ਬਖਸ਼ਿਆ ਸੀ, ਉਸ ਤੋਂ ਪਾਸੇ ਨਹੀਂ ਹੋ ਸਕਦੇ। ਇਸ ਝੰਡੇ ਦੇ ਉੱਤੇ ਵਿਸ਼ਵਾਸ ਕੀਤਾ, ਇਸ ਝੰਡੇ ਦੇ ਪੈਰੋਕਾਰਾਂ ਦੇ ਉੱਤੇ ਵਿਸ਼ਵਾਸ ਕਰਕੇ ਸਾਡੇ ਬਜ਼ੁਰਗਾਂ ਨੇ ਇਹਨਾਂ ਨਾਲ ਰਹਿਣ ਦਾ ਅਹਿਦ ਕੀਤਾ। ਇਹ ਤਿਰੰਗੇ ਨੇ ਸਾਡੇ ਤੋਂ ਨਫ਼ਰਤ ਕੀਤੀ ਹੈ, ਅਸੀਂ ਤਿਰੰਗੇ ਤੋਂ ਨਫ਼ਰਤ ਨਹੀਂ ਕੀਤੀ, ਤਿਰੰਗੇ ਨੇ ਸਾਡੇ ਤੋਂ ਕੀਤੀ ਹੈ, ਤਾਂ ਅੱਜ ਤਿਰੰਗੇ ਤੋਂ ਅਸੀਂ ਦੂਰ ਹੋਏ ਹਾਂ। ਤਿਰੰਗੇ ਨੇ ਸਾਡੇ ਤੇ ਚੜ੍ਹਾਈ ਕੀਤੀ, ਅਸੀਂ ਤਿਰੰਗੇ ਤੇ ਨਹੀਂ ਚੜ੍ਹਾਈ ਕੀਤੀ। ਤਿਰੰਗੇ ਕਰਕੇ ਬਹੁਤ ਲੋਕਾਂ ਦਾ ਨੁਕਸਾਨ ਹੋਇਆ, ਲੋਕਾਂ ਨੇ ਜਾਨਾਂ ਦਿੱਤੀਆਂ। ਸਭ ਤੋਂ ਵੱਧ ਨੁਕਸਾਨ ਸਿੱਖ ਕੌਮ ਦਾ ਤੇ ਸਭ ਤੋਂ ਵੱਧ ਨੁਕਸਾਨ ਪੰਜਾਬੀਆਂ ਦਾ ਹੋਇਆ। ਵੰਡ ਪੰਜਾਬ ਦੀ ਹੋਈ ਆ, ਇੰਡੀਆ ਦੀ ਵੰਡ ਨਹੀਂ ਹੋਈ ਹੈਗੀ, ਭਾਰਤ ਦੀ ਵੰਡ ਨਹੀਂ ਹੋਈ। ਵੰਡ ਹੋਈ ਆ ਬੰਗਲਾਦੇਸ਼ ਦੀ, ਵੰਡ ਹੋਈ ਆ ਪੰਜਾਬੀਆਂ ਦੀ, ਪੰਜਾਬ ਦੀ। ਸੋ ਮੈਂ ਇਹ ਕਹਾਂਗਾ ਵੀ ਇਹ ਟੁੱਚਰਾਂ ਹੁੰਦੀਆਂ ਨੇ, ਇਹ ਝੇਡਾਂ ਹੁੰਦੀਆਂ ਨੇ। ਫਿਰ ਮਾਨ ਸਾਹਿਬ ਨੇ ਕਾਹਦੇ ਲਈ ਸਹੁੰ ਚੁੱਕ ਲਈ ਆ? ਇੱਥੇ ਲੋਕਾਂ ਨੂੰ ਪਤਾ ਸੀ ਨਾ ਵੀ ਮਾਨ ਸਾਹਿਬ ਖਾਲਿਸਤਾਨ ਦੀ ਗੱਲ ਕਰਦੇ ਨੇ, ਫਿਰ ਵੀ ਲੋਕਾਂ ਨੇ ਵੋਟਾਂ ਪਾਈਆਂ ਨੇ ਨਾ। ਤੇ ਮਾਨ ਸਾਹਿਬ ਉੱਥੇ ਜਾ ਕੇ ਜੇ ਇੰਡੀਆ ਦੀ ਗੱਲ ਕਰੇਗਾ ਫਿਰ ਅਸੀਂ ਕਹਾਂਗੇ ਵੀ ਗਲਤ ਬੰਦਾ। ਮਾਨ ਸਾਹਿਬ ਆਪਣੇ ਅਧਿਕਾਰਾਂ ਦੀ, ਆਪਣੇ ਕੌਮ ਦੀ MP ਜਿੱਤ ਕੇ ਵੀ ਉਹਨੇ ਕਿਹਾ ਵੀ ਕੇਸਰੀ ਨਿਸ਼ਾਨ ਚਲਾਓ, ਉਹਨਾਂ ਦੇ ਝੰਡੇ ਦੀ ਗੱਲ ਤਾਂ ਨਹੀਂ ਕੀਤੀ। ਫਿਰ ਇਹਨੂੰ ਤੁਸੀਂ ਕੀ ਕਹੋਗੇ? ਮਤਲਬ ਇਹ ਚਾਹੁੰਦੇ ਨੇ ਕਿ ਤੁਹਾਡਾ ਕੋਈ ਵੀ MP ਜਿੱਤੇ ਤੇ ਉਹ ਇਹ ਗੱਲ ਕਹਿ ਦੇ ਵੀ ਮੈਂ ਨਹੀਂ ਤੁਹਾਡੀ ਸਹੁੰ ਚੁੱਕਦਾ। ਮੈਂ ਤਾਂ ਸਕਾਟਲੈਂਡ ਜਿਹੜਾ ਆ ਉਹਦੇ ਵੀ ਉੱਥੇ MP ਜਿੱਤਦੇ ਰਹੇ ਤੇ ਉਹਦੇ ਉੱਥੇ ਜਾਂਦੇ ਵੀ ਰਹੇ, ਸਹੁੰ ਵੀ ਚੁੱਕਦੇ ਰਹੇ ਤੇ ਉਹਨਾਂ ਨੇ ਵੋਟਾਂ ਵੀ ਪਵਾਈਆਂ ਆਪਣੇ ਦੇਸ਼ ਦੀਆਂ। ਬੇਸ਼ੱਕ ਉਹਨਾਂ ਦੇ ਹੱਕ 'ਚ ਜਿਹੜੀਆਂ ਵੋਟਾਂ ਘੱਟ 45% ਪਈਆਂ ਤੇ ਉਹ ਇੰਗਲੈਂਡ ਦੇ ਨਾਲ ਹੀ ਰਹਿ ਗਿਆ ਸਕਾਟਿਸ਼। ਇਹ ਬੜੀਆਂ ਦੁਨੀਆ ਦੀ ਉਦਾਹਰਨਾਂ ਨੇ, ਕੋਈ ਇੱਕ ਗੱਲ ਨਹੀਂ, ਲੋਕਾਂ ਨੂੰ ਸਟੱਡੀ ਕਰਨੀ ਚਾਹੀਦੀ। ਮਾਨ ਸਾਹਿਬ ਦੇ ਉੱਪਰ ਹੋਰ ਵੀ ਇਲਜ਼ਾਮ ਲੱਗਦੇ ਨੇ, ਕਹਿੰਦੇ ਕਿ ਜਿਨ੍ਹਾਂ ਨੇ ਦੇਸ਼ ਆਜ਼ਾਦ ਕਰਾਇਆ ਉਹਨਾਂ ਨੂੰ ਉਹ ਅੱਤਵਾਦੀ ਕਹੀ ਜਾਂਦੇ ਨੇ। ਭਗਤ ਸਿੰਘ ਵਾਲਾ ਬਿਆਨ ਪਿੱਛੇ ਤਾਜ਼ਾ ਬਿਆਨ ਆ, ਉਹ ਹਲੇ ਤੱਕ ਠੱਲ ਪਾਉਣ ਦਾ ਨਾਂ ਨਹੀਂ ਲੈ ਰਿਹਾ। ਦੇਖੋ ਮੈਂ ਵੈਸੇ ਪਹਿਲਾਂ ਵੀ ਕਿਸੇ ਚੈਨਲ ਦੇ ਉੱਤੇ ਗੱਲ ਕੀਤੀ ਸੀ ਵੀ ਇਹ ਮੇਰੇ ਕੱਦ ਤੋਂ ਬਿਆਨ ਜਿਹੜਾ ਵੱਡਾ ਆ, ਪਰ ਮੈਂ ਇਸ ਗੱਲ ਦੀ ਉੱਥੇ ਵੀ ਇਹ ਡਿਨਾਈ ਕੀਤਾ ਸੀ ਵੀ ਮੈਂ ਕਿਸੇ ਵੀ ਬੰਦੇ ਨੂੰ ਜਿਹੜਾ ਬਾਗੀ ਹੋ ਕੇ ਕਿਸੇ ਸਟੇਟ ਲਈ ਕਿਸੇ ਝੰਡੇ ਤੇ ਲੜਿਆ ਆ, ਚਾਹੇ ਉਹ ਕਿਸੇ ਵੀ ਮੁਲਕ ਦਾ ਹੋਏ ਔਰ ਉਸ ਲੈਵਲ ਦਾ ਬਾਗੀ ਹੋਵੇ, ਇਹ ਨਹੀਂ ਵੀ ਉਹਦੀ ਕੋਈ ਨਿੱਜ ਹੋਵੇ, ਉਹ ਖਾਲਸੇ ਦੇ ਆਦਰਸ਼ਾਂ ਦੇ ਮੁਤਾਬਕ ਉਹ ਜਿਹੜੀਆਂ ਹੱਕੀ ਮੰਗਾਂ ਨੇ ਉਹ ਜ਼ੁਲਮ ਦੇ ਖਿਲਾਫ ਲੜਿਆ ਹੋਵੇ, ਤਾਂ ਉਹ ਬੰਦੇ ਨੂੰ ਮੈਂ, ਜੇ ਅਸੀਂ ਭਗਤ ਸਿੰਘ ਨੂੰ ਆਪਣਾ ਹੀਰੋ ਨਹੀਂ ਮੰਨਦੇ ਤਾਂ ਮੈਂ ਉਹਨੂੰ ਅੱਤਵਾਦੀ ਵੀ ਨਹੀਂ ਮੰਨਦਾ। ਇਹ ਮੇਰੀ ਨਿੱਜੀ ਗੱਲ ਆ ਕਿ ਮੈਂ ਭਗਤ ਸਿੰਘ ਨੂੰ ਅੱਤਵਾਦੀ ਨਹੀਂ ਮੰਨਦਾ ਹੈਗਾ।
ਮਾਨ ਸਾਹਿਬ ਇਹਦਾ ਬਿਹਤਰ ਜਵਾਬ ਦੇ ਦੇਣ। ਉਹ ਪੜ੍ਹੇ ਲਿਖੇ ਨੇ, ਉਹਨਾਂ ਨੂੰ ਹਿਸਟਰੀ ਦਾ ਜ਼ਿਆਦਾ ਮੇਰੇ ਨਾਲੋਂ ਪਤਾ ਆ, ਉਹ ਇਹਦਾ ਜਵਾਬ ਦੇ ਸਕਦੇ ਨੇ ਕਿਉਂਕਿ ਉਹਨਾਂ ਨੇ ਇਹ ਕਿਹਾ ਆ। ਜੇ ਮੈਂ ਇਹ ਗੱਲ ਕਹੂੰਗਾ ਤੇ ਮੈਂ ਇਹਦਾ ਜਵਾਬ ਦੇਵਾਂਗਾ। ਜੇ ਅਸੀਂ ਗੱਲ ਕਰਦੇ ਹਾਂ ਪੰਜਾਬ ਦੇ ਹੱਕਾਂ ਲਈ ਤੁਸੀਂ ਲੜਦੇ ਰਹੇ ਹੋ, ਪੰਜਾਬ ਦਾ ਉਹ ਸੰਤਾਪ ਜਿਹੜਾ ਹੱਡੀ ਹੰਡਾਇਆ ਤੇ ਅੱਖੀਂ ਦੇਖਿਆ ਬਾਬਾ ਬਖਸ਼ੀਸ਼ ਸਿੰਘ ਨੇ, ਪਰ ਹੱਕਾਂ ਦੇ ਲਈ ਤੁਸੀਂ ਲੜਦੇ ਰਹੇ ਹੋ ਹਮੇਸ਼ਾ। ਪੰਜਾਬ ਦੇ ਪਾਣੀਆਂ ਦੀ ਗੱਲ ਕਰ ਲਈਏ ਜਾਂ ਪੰਜਾਬ ਦੇ ਪੰਜਾਬੀ ਬੋਲਦੇ ਇਲਾਕਿਆਂ ਦੀ ਗੱਲ ਕਰ ਲਈਏ ਜਾਂ ਚੰਡੀਗੜ੍ਹ ਦੀ ਗੱਲ ਕਰ ਲਈਏ, ਕਿਤੇ ਨਾ ਕਿਤੇ ਜਾ ਕੇ ਉਹ ਆਵਾਜ਼ ਬੁਲੰਦ ਤਾਂ ਹੁੰਦੀ ਹੈ ਪਰ ਫੇਰ ਕਿਤੇ ਦਬ ਕੇ ਰਹਿ ਜਾਂਦੀ ਹੈ। ਇਹਦਾ ਕੀ ਕਾਰਨ ਆ? ਨਹੀਂ, ਉਦੋਂ ਤਾਂ ਹੁਣ ਅੱਗੇ ਲੰਘ ਗਏ ਸੀ। ਇਹ ਮੰਗਾਂ ਤਾਂ ਓਨਾ ਚਿਰ ਸਨ ਜਿੰਨਾ ਚਿਰ ਮੋਰਚੇ ਚੱਲਦੇ ਨੇ। ਜਦੋਂ ਦਰਬਾਰ ਸਾਹਿਬ ਤੇ ਹਮਲਾ ਹੋ ਗਿਆ, ਜਦੋਂ ਸੰਤਾਂ ਨੇ ਗੱਲ ਕਹੀ ਕਿ ਜੇ ਫੌਜ ਚੜ੍ਹ ਕੇ ਆਈ ਦਰਬਾਰ ਸਾਹਿਬ ਤੇ ਹਮਲਾ ਹੁੰਦਾ ਹੈ ਤੇ ਖਾਲਿਸਤਾਨ ਦੀ ਨੀਂਹ ਰੱਖੀ ਜਾਊਗੀ, ਸਾਡੇ ਵੱਖਰੇ ਦੀ ਨੀਂਹ ਰੱਖੀ ਗਈ ਆ। ਹੁਣ ਇਦੋਂ ਅਸੀਂ ਅੱਗੇ ਚਲੇ ਗਏ ਹਾਂ। ਫਿਰ ਵੀ ਅਸੀਂ ਆਪਣੀਆਂ ਜਿਹੜੀਆਂ ਸਾਡੀ ਕੌਮ ਦੀਆਂ ਮੰਗਾਂ ਨੇ, ਸਾਡੇ ਕੌਮ ਦੇ ਜਿਹੜੇ ਹੱਕ ਨੇ, ਉਹਦੇ ਲਈ ਅਸੀਂ ਜਦੋਜਹਿਦ ਕਰ ਰਹੇ ਹਾਂ ਵੱਖ-ਵੱਖ ਤਰੀਕਿਆਂ ਨਾਲ। ਅੱਗੇ ਲੰਘ ਗਏ ਪਰ ਪਾਣੀ ਤਾਂ ਜਿਉਂ ਦੀ ਤਿਉਂ ਹੀ ਜਾ ਰਿਹਾ ਦੂਜੇ ਸੂਬਿਆਂ ਨੂੰ, ਦੂਜੀਆਂ ਸਟੇਟਾਂ ਨੂੰ। ਜੇਕਰ ਅਸੀਂ ਗੱਲ ਕਰਦੇ ਹਾਂ ਜਿਹੜੇ ਧਰਮ ਯੁੱਧ ਮੋਰਚੇ ਨੂੰ ਲੈ ਕੇ ਜਿਹੜੇ ਪਾਣੀਆਂ ਦੇ ਮੁੱਦੇ ਚੱਲੇ ਸੀ, ਪਾਣੀ ਤਾਂ ਜਿਉਂ ਦੀ ਤਿਉਂ ਜਾ ਰਿਹਾ ਪਿਛਲੇ 70 ਸਾਲਾਂ ਤੋਂ 75 ਸਾਲਾਂ ਤੋਂ। ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ। ਅਸੀਂ ਉਹਦੇ ਲਈ ਜਦੋਜਹਿਦ ਕਰ ਰਹੇ ਹਾਂ। ਅਸੀਂ ਪਾਣੀ ਵਾਲੇ ਮੋਰਚੇ ਤੋਂ ਪਿੱਛੇ ਥੋੜ੍ਹਾ ਹਟੇ ਹਾਂ। ਮੇਰਾ ਮਤਲਬ ਇਹ ਆ ਵੀ ਪਹਿਲਾਂ ਕੱਲੀ ਪਾਣੀਆਂ ਦੀ ਗੱਲ ਸੀ, ਇਹਨਾਂ ਤੋਂ ਹੱਕ ਲੈਣ ਦੀ ਗੱਲ ਸੀ। ਉਦੋਂ ਬਾਅਦ ਤਾਂ ਵੱਖਰੇ ਦੇਸ਼ ਦੀ ਗੱਲ ਚੱਲ ਗਈ ਨਾ। ਮੇਰੀ ਗੱਲ ਸਮਝੋ, ਇਹ ਨਹੀਂ ਵੀ ਅਸੀਂ ਪਾਣੀ ਵਾਲੇ ਮੋਰਚੇ ਤੋਂ ਪਿੱਛੇ ਹਾਂ, ਪਰ ਗੱਲ ਇਦੋਂ ਅੱਗੇ ਲੰਘ ਗਈ ਵੀ ਅਸੀਂ ਜਿਹੜਾ ਆ ਸਾਡਾ ਹੁਣ ਅਸੀਂ ਜਦੋਜਹਿਦ ਕਰ ਰਹੇ ਹਾਂ। ਮਾਨ ਸਾਹਿਬ ਕਹਿੰਦੇ ਨੇ ਵੀ ਅਸੀਂ ਸ਼ਾਂਤਮਈ ਤਰੀਕੇ ਦੇ ਨਾਲ ਉਹਦੀ ਗੱਲ ਕਰ ਰਹੇ ਹਾਂ। ਅਸੀਂ ਉਹਨਾਂ ਦੇ ਸਪੋਰਟਰ ਹਾਂ ਕਿ ਸਾਡਾ ਆਪਣਾ ਰਾਜ ਸੀ, ਅਸੀਂ ਆਪਣੇ ਰਾਜ ਦੀ ਮੰਗ ਕਰਦੇ ਹਾਂ। ਸਾਨੂੰ ਵੱਖਰਾ ਰਾਜ ਚਾਹੀਦਾ ਇਸ ਕਰਕੇ ਆ ਕਿ ਇਹਨਾਂ ਨੇ ਸਾਡੇ ਨਾਲ ਇਨਸਾਫ ਨਹੀਂ ਕੀਤਾ। ਇਹਨਾਂ ਨੇ ਸਾਨੂੰ ਇਸ ਗੱਲ ਨਾਲ ਧੱਕਿਆ ਆ ਕਿ ਅਸੀਂ ਵੱਖ ਹੋਈਏ। ਅੱਜ ਵੀ ਕੱਲ ਪਰਸੋਂ ਦੀ ਗੱਲ ਹੈ, ਜੋਗਰਾਜ ਕਹਿਣ ਡੇ ਵੀ ਜੇ ਮੈਂ ਪ੍ਰਧਾਨ ਮੰਤਰੀ ਹੁੰਦਾ ਤੇ ਮੈਂ ਸਰਦਾਰ ਮਾਨ ਨੂੰ ਕਾਲੇ ਪਾਣੀ ਭੇਜ ਦਿੰਦਾ। ਦੇਖੋ ਤੁਸੀਂ ਕਿੱਡੀ ਗੱਲ ਆ। ਉਹ ਬਹੁਤ ਵੱਡਾ ਮਾਣ ਕਰਦਾ ਹੈ ਵੀ ਮੈਂ ਭਾਰਤ ਮਾਂ ਦਾ ਪੁਜਾਰੀ, ਮੈਂ ਇੰਡੀਅਨ, ਮੈਨੂੰ ਲੱਗਦਾ ਵੀ ਉਹਨਾਂ ਦੇ ਪਰਿਵਾਰ ਚੋਂ ਕਿਸੇ ਵੀ ਧੀ ਭੈਣ ਦੀ ਦਿੱਲੀ ਦੇ ਵਿੱਚ ਤਿਰੰਗੇ ਦੀ ਛਾਂ ਹੇਠ ਕੁਝ ਹੋਇਆ ਨਹੀਂ ਹੋਊਗਾ ਜਿਹੜਾ ਉਹਨਾਂ ਨੂੰ ਯਾਦ ਨਹੀਂ ਹੈਗਾ ਕਿ ਸਾਡੀ ਕੌਮ ਨਾਲ ਦਿੱਲੀ ਦੀਆਂ ਸੜਕਾਂ ਤੇ ਕੀ ਹੋਇਆ। ਜਿਹੜਾ ਉਹ ਕਹਿੰਦਾ ਕਿ ਮੈਂ ਸਪੁੱਤਰ ਸ਼ਹੀਦ ਬਾਬਾ ਦੀਪ ਸਿੰਘ, ਤੇ ਮੈਂ ਉਹਨੂੰ ਪੁੱਛਣਾ ਚਾਹੁੰਦਾ ਕਿ ਤੇਰੇ ਪਿਓ ਜਿਹਨੂੰ ਮੰਨਣਾ ਬਾਬਾ ਦੀਪ ਸਿੰਘ ਸ਼ਹੀਦ, ਉਸ ਦੀ ਜਿੱਥੇ ਜਗ੍ਹਾ ਆ ਉੱਥੇ ਟੈਂਕ ਖੁੱਭ ਕੇ ਤੇ ਅਕਾਲ ਤਖਤ ਸਾਹਿਬ ਦੇ ਉੱਤੇ ਜਿਹੜੇ ਗੋਲੇ ਦਾਗਦਾ ਰਿਹਾ, ਉਹ ਗੱਲ ਕਿਉਂ ਭੁੱਲ ਜਾਂਦੇ ਨੇ? ਉਹ ਤਿਰੰਗੇ ਲਾ ਕੇ ਉਹਨਾਂ ਅਕਾਲ ਤਖਤ ਸਾਹਿਬ ਦੇ ਉੱਤੇ ਵੀ ਤਿਰੰਗਾ ਲਾਇਆ ਸੀ। ਇਹ ਤੁਸੀਂ ਵੇਖੋ, ਇਹ ਗੱਲਾਂ ਛੋਟੀਆਂ ਨਹੀਂ ਹੈਗੀਆਂ ਤੇ ਬੜਾ ਪਿਛੋਕੜ ਆ, ਤਾਂ ਅਸੀਂ ਕਹਿੰਦੇ ਅਸੀਂ ਤਿਰੰਗਾ ਨਹੀਂ ਲਾਉਣਾ ਹੈਗਾ। ਜੋਗਰਾਜ ਸਿੰਘ ਤਾਂ ਆਪ ਕਹਿੰਦਾ ਮੈਂ ਸਿੱਖ ਹਾਂ, ਮੈਂ ਬੰਦੀ ਸਿੰਘਾਂ ਦੀ ਗੱਲ ਕਰਦਾ। ਜੋਗਰਾਜ ਸਿੰਘ ਤਾਂ ਉਦੋਂ ਗਏ ਨੇ ਬੰਦੀ ਸਿੰਘਾਂ ਵਾਲੇ ਮੋਰਚੇ ਦੇ ਵਿੱਚ ਵੀ। ਇਹ ਉਹ ਜਾਣਾ ਜਾਂ ਨਾ ਜਾਣਾ ਗੱਲ ਤੇ ਸਟੈਂਡ ਦੀ ਆ। ਹੁਣ ਲਾਉਣ ਫਿਰ ਕੇਸਰੀ ਨਿਸ਼ਾਨ ਕਿਉਂ ਨਹੀਂ ਲਾਉਂਦੇ? ਬਾਬਾ ਦੀਪ ਸਿੰਘ ਕਹਿੰਦਾ ਵੀ ਤਿਰੰਗਾ ਲਾਓ, ਵੀ ਜਿਹੜੇ ਟੈਂਕਾਂ ਨਾਲ ਚੜ੍ਹ ਕੇ ਆਏ ਸੀ ਉਹਨਾਂ ਦਾ ਨਿਸ਼ਾਨ ਲਾਓ। ਜੇ ਤਿਰੰਗੇ ਦਾ ਇਨਸਾਫ ਲੈ ਕੇ ਦਿੰਦੇ ਨੇ, ਕਰਾਉਣ ਬੰਦੀ ਸਿੰਘ ਰਿਹਾ, ਕਰਾ ਲੈਣ ਜਾ ਕੇ ਗੱਲ। ਇਸ ਤਿਰੰਗੇ ਵਾਲਿਆਂ ਨਾਲ ਗੱਲ ਕਰਨ ਜਾ ਕੇ, ਇਹ ਤਿਰੰਗੇ ਵਾਲਿਆਂ ਨਾਲ ਗੱਲ ਕਰਨਾ। ਫਿਰ ਇਹਨਾਂ ਦੇ ਜਿਹੜੇ ਚਹੇਤੇ ਚੈਨਲ ਲਿਖ ਦੇਣਗੇ ਕਿ ਬੰਦੀ ਸਿੰਘਾਂ ਦੀ ਰਿਹਾਈ ਹੋਣੀ ਚਾਹੀਦੀ ਹੈ ਜਿਨ੍ਹਾਂ ਦੀ ਸਜ਼ਾ ਪੂਰੀ ਹੋ ਗਈ ਹੈ। ਲੱਖ ਦੀ ਲਾਹਨਤ ਤਾਂ ਤੁਹਾਡੇ ਉੱਤੇ। ਇਹ ਇੱਕ ਸਵਾਲ ਬਣਦਾ, ਰਿਹਾਈ ਹੋਣੀ ਹੀ ਚਾਹੀਦੀ ਹੈ, ਪੁੱਛ ਕੀ ਰਹੇ ਹੋ? ਸੋ ਇਹ ਲੋਕ ਜਿਹੜੇ ਨੇ ਇਹ ਜਾਣ ਬੁੱਝ ਕੇ ਕਿਸੇ ਗੱਲ ਨੂੰ ਕਨਵਰਟ, ਤੇ ਇਹਨਾਂ ਨੂੰ ਇਹ ਚੀਜ਼ ਦਾ ਚਾਅ ਆ ਵੀ ਅਸੀਂ ਬਸ ਕਿਸੇ ਨੂੰ ਟਾਰਗੇਟ ਕਰਨਾ ਆ, ਤੇ ਅਸੀਂ ਕਿੰਨੀ ਕੁ ਚਾਪਲੂਸੀ ਕਰ ਸਕਦੇ ਹਾਂ, ਜਿੰਨੀ ਮਰਜ਼ੀ ਕਰ ਲਓ। ਜਿੱਦਣ ਵੱਢਣ ਆਏ ਨਾ ਤੁਹਾਨੂੰ, ਉਦੋਂ ਸਿੱਖਾਂ 'ਚ ਅੰਡਰਲਾਈਨ ਕਰਕੇ ਤੁਹਾਨੂੰ ਵੱਢਣਗੇ। ਮਤ ਸੋਚੋ ਕਿ ਤੁਸੀਂ ਬਚ ਜਾਓਗੇ, ਜਿੰਨਾ ਮਰਜ਼ੀ ਥੱਲੇ ਲੰਮੇ ਪੈ ਜਾਓ। ਦਿੱਲੀ ਵਾਲਿਆਂ ਨੇ ਸਵਾਦ ਪਹਿਲਾਂ ਵੇਖਿਆ ਆ, ਉੱਥੇ ਕਰਨਲਾਂ ਜਰਨਲਾਂ ਨੂੰ, ਈਵਨ ਜਿਹੜਾ ਰਾਸ਼ਟਰਪਤੀ ਜਿਹਨੇ ਸਾਈਨ ਕੀਤੇ ਸੀ ਦਰਬਾਰ ਸਾਹਿਬ ਦੇ ਹਮਲਾ ਨੂੰ, ਉਹਦੀ ਗੱਡੀ ਨੂੰ ਵੀ ਵੱਟੇ ਮਾਰੇ ਉਹਨਾਂ ਨੇ ਫੜ ਕੇ। ਠੀਕ ਹੈ ਜੀ। ਸੋ ਇੱਥੇ ਉਹਨਾਂ ਨੇ ਤੁਹਾਨੂੰ ਜਦੋਂ ਸਪੁੱਤਰ ਬਾਬਾ ਦੀਪ ਸਿੰਘ, ਤੁਹਾਨੂੰ ਇਹਦੇ 'ਚ ਅੰਡਰਲਾਈਨ ਕਰਕੇ ਮਾਰਨਗੇ। ਜਿੱਦਣ ਉਹਨਾਂ ਨੇ ਮਾਰਿਆ ਤੁਹਾਨੂੰ ਵੱਖ ਨਹੀਂ ਕਰਦੇ, ਜਿੰਨਾ ਮਰਜ਼ੀ ਥੱਲੇ ਲੰਮੇ ਪੈ ਜਾਓ। ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ। ਤਾਂ ਸਾਡੇ ਨਾਲ ਇਸ ਵਕਤ ਬਾਬਾ ਬਖਸ਼ੀਸ਼ ਸਿੰਘ ਮੌਜੂਦ ਸਨ, ਤਾਂ ਇਹਨਾਂ ਦੇ ਨਾਲ ਅਸੀਂ ਗੱਲਬਾਤ ਕਰੀ ਆ। ਜਿਹੜਾ ਮੁੱਦਾ ਚੱਲ ਰਿਹਾ, ਜਿਹੜੇ ਮੁੱਦੇ ਨੂੰ ਲੈ ਕੇ ਅਸੀਂ ਗੱਲਬਾਤ ਕਰ ਰਹੇ ਹਾਂ, ਤਾਂ ਇੱਕ ਵਾਰ ਫਿਰ ਦੱਸ ਦਈਏ ਕਿ ਅਸੀਂ ਬਹਿਮਲ ਕਲਾਂ ਬੈਠੇ ਹਾਂ, ਜਿੱਥੇ ਪਿਛਲੇ 7 ਸਾਲਾਂ ਤੋਂ ਇਨਸਾਫ ਨਹੀਂ ਮਿਲਿਆ ਤੇ ਗੋਲੀ ਚੱਲੀ ਤਾਬੜਤੋੜ ਤੇ 2 ਸਿੱਖ ਸ਼ਹੀਦ ਕਰ ਦਿੱਤੇ ਗਏ। ਤਾਂ ਦੇਖਣਾ ਇਹ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਰੰਗ ਲਿਆਂਦਾ ਜਾਂਦਾ, ਕੌਣ ਕਿਹਦੇ ਵੱਲ ਖੜਦਾ। ਤਾਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। ਦੋਨਾਂ ਦੇ ਵਿੱਚ ਗੋਲੀਆਂ ਚਲਾਈਆਂ ਗਈਆਂ ਸੀ, 2 ਸਿੱਖ ਸੀ ਜਿਹੜੇ ਉਹ ਸ਼ਹੀਦ ਕਰ ਦਿੱਤੇ ਗਏ ਸੀ। ਤੁਸੀਂ ਕੀ ਮੰਨਦੇ? ਮੈਂ ਤਾਂ ਤੁਹਾਨੂੰ ਉਹੀ ਗੱਲ ਕਹੀ ਆ ਕਿ ਵੀ ਕੁਝ ਫਰਕ ਹੀ ਨਹੀਂ ਪਿਆ। ਹੁਣ ਜੇ ਤੁਸੀਂ ਦੱਸਦੇ ਹੋ, ਲੋਕ ਕਹਿੰਦੇ ਨੇ ਵੀ ਜਿਹੜਾ ਉਹ ਦੌਰ ਸੀ ਉਹ ਬੜਾ ਖਤਰਨਾਕ ਸੀ, ਤਾਂ ਇੱਕ ਉਸ ਦੌਰ ਨੂੰ ਤੁਸੀਂ ਕਿਵੇਂ ਲਾਓਗੇ ਜਿਸ ਦੌਰ ਦੇ ਵਿੱਚ ਸਿੱਖ ਦੇ ਹੱਥ 'ਚ ਹਥਿਆਰ ਨਹੀਂ ਹੈਗਾ, ਮਾੜਾ ਆ, ਉਹ ਨਾਮ ਜਪ ਰਿਹਾ, ਫਿਰ ਵੀ ਹਕੂਮਤ ਉੱਤੇ ਗੋਲੀ ਚਲਾ ਰਹੀ ਹੈ, ਤਾਂ ਤੁਸੀਂ ਇਸ ਦੌਰ ਨੂੰ ਉਹਦੇ ਨਾਲੋਂ ਭਿਆਨਕ ਨਹੀਂ ਸਮਝੋਗੇ? ਜਿਹੜੇ ਇਸ ਰਾਸ਼ਟਰਵਾਦ ਦੇ ਪੁਜਾਰੀ ਨੇ, ਜਿਹੜੇ ਉਸ ਤਿਰੰਗੇ ਦੇ ਪੁਜਾਰੀ ਨੇ,
ਉਹ ਵੀ ਤਾਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਨੇ। ਜਦ ਦੀਪ ਸਿੱਧੂ ਨਿਸ਼ਾਨ ਸਾਹਿਬ ਦੀ ਗੱਲ ਆਉਂਦੀ ਹੈ ਝੰਡੇ ਦੀ, ਕੇਸਰੀ ਝੰਡੇ ਦੀ, ਉਹ ਚੜ੍ਹਦਾ ਆ ਲਾਲ ਕਿਲੇ ਦੇ ਉੱਤੇ, ਤਾਂ ਤੁਸੀਂ ਉੱਥੇ ਮੌਜੂਦ ਸੀਗੇ ਉਹਦੇ ਵਿੱਚ। ਹੁਣ ਨੌਜਵਾਨ ਯਾਦ ਰੱਖਦੇ ਨੇ ਕਿ ਜਦ ਦੀਪ ਸਿੱਧੂ ਨੇ ਝੰਡੇ ਦੀ ਗੱਲ ਕੀਤੀ ਜਾਂ ਸਾਥੀਆਂ ਦੇ ਨਾਲ ਉੱਥੇ ਗਿਆ ਜਾਂ ਝੰਡਾ ਉੱਥੇ ਸਿੰਘਾਂ ਨੇ ਚੜ੍ਹਾਇਆ, ਤਾਂ ਉਦੋਂ ਕਿਹੜੇ ਬੰਦੇ ਹੱਕ 'ਚ ਖੜੇ ਤੇ ਕਿਹਦੇ ਉਹਦੇ ਉਲਟ ਖੜੇ। ਹੁਣ ਇਸ ਕੇਸਰੀ ਨਿਸ਼ਾਨ ਨੇ ਵੀ ਬਹੁਤ ਕੁਝ ਨੰਗਾ ਕਰਤਾ। ਇਹ ਸਾਨੂੰ ਬੜੀ ਮਹਾਰਾਜ ਦੀ ਕਿਰਪਾ ਹੋਈ ਆ ਕਿ ਬਹੁਤ ਲੋਕ ਇੱਥੇ ਨੰਗੇ ਹੋਣਗੇ। ਕਿੰਨੇ ਇਹਨਾਂ ਦੇ ਜਿਹੜੇ ਸਿੱਖ ਲੀਡਰ ਨੇ ਉਹ ਸਾਰੇ ਹੀ ਇਸ ਨਿਸ਼ਾਨ ਸਾਹਿਬ ਤੋਂ ਪਾਸਾ ਵੱਟ ਗਏ ਨੇ। ਕਿਸੇ ਨੇ ਇਹ ਨਹੀਂ ਕਿਹਾ। ਔਰ ਸੁਣ ਲਓ, ਨਾਨਕਸਰ ਸੰਪਰਦਾਇ, ਰਾੜਾ ਸਾਹਿਬ ਸੰਪਰਦਾਇ, ਨਿਹੰਗ ਸਿੰਘ ਜਥੇਬੰਦੀਆਂ, ਕੁਝ ਜਿੰਨੇ ਦਲ ਨੇ, ਤੁਸੀਂ ਮੈਨੂੰ ਲੱਗਦਾ ਵੀ ਬਾਬਾ ਰਾਜਾ ਰਾਜ ਸਿੰਘ ਤੇ ਬਾਬੇ ਕੁਲਵਿੰਦਰ ਸਿੰਘ ਤੋਂ ਤੇ ਬਾਬੇ ਅਮਨ ਤੋਂ ਬਿਨਾ ਕਿਸੇ ਦੀ ਸ਼ਾਇਦ ਆਵਾਜ਼ ਵੀ ਨਹੀਂ ਨਿਕਲੀ ਹੋਣੀ ਇਹਨਾਂ ਝੰਡਿਆਂ ਪ੍ਰਤੀ। ਇਹਨਾਂ ਨਾਲੋਂ ਤਾਂ ਸਰਸੇ ਵਾਲਾ 1000 ਦਰਜਾ ਚੰਗਾ ਨਹੀਂ। ਬਲਾਤਕਾਰ ਦੇ ਕੇਸ ਦੇ ਵਿੱਚੋਂ ਸਜ਼ਾ ਭੁਗਤ ਰਿਹਾ ਆ ਤੇ ਉਹਨੇ ਆਪਣੇ ਪੈਰੋਕਾਰਾਂ ਨੂੰ ਅਪੀਲ ਕੀਤੀ ਹੈ ਕਿ ਤੁਸੀਂ ਤਿਰੰਗਾ ਲਾਓ। ਸਾਡੇ ਵਾਲਿਆਂ ਨੂੰ ਕਿਹੜੀ ਸੁਸਰੀ ਪਈ ਹੈ, ਸਾਡੇ ਵਾਲਿਆਂ ਨੂੰ ਕਿਹੜੀ ਮੌਤ ਪਈ ਹੈ ਵੀ ਇਹ ਆਪਣੀ ਕੌਮ ਨੂੰ ਅਪੀਲ ਨਹੀਂ ਕਰ ਸਕਦੇ। ਇਹਨਾਂ ਦੇ ਵਿੱਚ 2-2 ਹਜ਼ਾਰ 50-50 ਲੱਖ ਪੈਰੋਕਾਰ ਹੈਗੇ ਨੇ। ਮਾਨ ਸਾਹਿਬ ਆਪਣੇ ਅਧਿਕਾਰਾਂ ਦੀ, ਆਪਣੇ ਕੌਮ ਦੀ, MP ਜਿੱਤ ਕੇ ਵੀ ਉਹਨੇ ਕਿਹਾ ਵੀ ਕੇਸਰੀ ਨਿਸ਼ਾਨ ਚਲਾਓ, ਉਹਨਾਂ ਦੇ ਝੰਡੇ ਦੀ ਗੱਲ ਤਾਂ ਨਹੀਂ ਕੀਤੀ। ਸੋ ਇਹ ਬੜਾ ਜ਼ਰੂਰੀ ਹੈ ਕਿ 14 ਤੇ 15 ਤਰੀਕ ਨੂੰ ਆਪਾਂ ਸਾਰੇ ਨੇ ਆਪਣੇ ਨਿਸ਼ਾਨ ਸਾਹਿਬ ਆਪਣੇ ਘਰਾਂ ਦੇ ਉੱਤੇ ਚੜਾਉਣੇ ਨੇ। ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਤਾਂ ਅੱਜ ਅਸੀਂ ਇੱਕ ਵਾਰ ਫੇਰ ਤੁਹਾਨੂੰ ਉਸ ਦੌਰ ਦੀ ਯਾਦ ਕਰਵਾ। ਦੌਰ ਦੇ ਵਿੱਚ ਪੰਜਾਬ ਨੇ ਸਮੇਂ-ਸਮੇਂ ਤੇ ਸੰਤਾਪ ਹੰਢਾਇਆ। ਪੰਜਾਬ ਦਾ ਉਸ ਹਮੇਸ਼ਾ ਇੱਕ ਅੱਲੇ ਜ਼ਖਮ ਦੀ ਵਾਂਗ ਅੱਲਾ ਹੀ ਰਿਹਾ। ਸਾਡੇ ਨਾਲ ਅੱਜ ਬਾਬਾ ਬਖਸ਼ੀਸ਼ ਮੌਜੂਦ ਨੇ, ਤਾਂ ਅਸੀਂ ਗੱਲਬਾਤ ਕਰਦੇ ਹਾਂ ਪੰਜਾਬ ਦੇ ਉਸ ਦੌਰ ਦੀ ਜਿਸ ਦਹਾਕੇ ਦੇ ਵਿੱਚ ਪੰਜਾਬ ਦੇ ਪੁੱਤਾਂ ਦੀਆਂ ਜੰਜਾਂ ਡੀ ਘਰਾਂ ਤੋਂ ਗਏ ਪੁੱਤ ਵਾਪਸ ਨਹੀਂ ਪਰਤੇ। ਤਾਂ ਅਸੀਂ ਗੱਲਬਾਤ ਕਰਾਂਗੇ। ਬਾਬਾ ਜੀ ਬਹੁਤ ਬਹੁਤ ਸਵਾਗਤ ਆ। ਵਾਹਿਗੁਰੂ ਜੀ ਦੀ ਫਤਿਹ। ਜੇਕਰ ਅਸੀਂ ਗੱਲ ਕਰਦੇ ਹਾਂ ਪੰਜਾਬ ਦੇ ਉਸ ਅੱਜ ਇੱਕ ਕਿਸੇ ਨਾ ਕਿਤੇ ਜਾ ਕੇ ਫਿਰ ਉਸ ਦੌਰ ਵੱਲ ਤਾਂ ਕੋਸ਼ਿਸ਼ਾਂ ਪੰਜਾਬ ਨੂੰ ਹੋ ਰਹੀਆਂ, ਤੁਸੀਂ ਕੀ ਮੰਨਦੇ ਹੋ? ਬਿਲਕੁਲ ਜੀ, ਮੈਂ ਤਾਂ ਕਹਿੰਦਾ ਦੇ ਵਿੱਚੋਂ ਨਿਕਲਿਆ ਹੀ ਨਹੀਂ ਕਦੀ। ਕਿ ਤੁਸੀਂ ਦੇਖੋ ਕਿ ਜਾਂ ਜਦੋਂ ਹਕੂਮਤ ਧੱਕਾ ਕਰਨੋਂ ਹਟ ਜੇ ਉਦੋਂ ਆਪਾਂ ਮੰਨਣਾ ਵੀ ਪੰਜਾਬ ਉਸ ਦੌਰ ਚੋਂ ਨਿਕਲਿਆ। ਉਸ ਦੌਰ ਮੈਨੂੰ ਕਿਸੇ ਗੱਲ 'ਚ ਵੀ ਜਿਹੜਾ ਉਹ ਬਦਲਾਅ ਨਹੀਂ ਬਦਲਾ। ਇੱਕ ਜ਼ਰੂਰ ਹੋ ਸਕਦਾ ਆ ਕਿ ਸੰਘਰਸ਼ ਦੇ ਪੈਂਤੜੇ ਬਦਲਦੇ ਰਹੇ ਨੇ ਵਾਰ-ਵਾਰ। ਕਿਤੇ ਹਥਿਆਰਬੰਦ ਸੰਘਰਸ਼ ਚੱਲਦਾ, ਕਿਤੇ ਫਿਰ ਕੋਈ ਖੜੋਤ ਆ ਜਾਂਦੀ ਹੈ, ਫਿਰ ਕਰਵਟ ਲੈਂਦਾ ਹੈ ਸੰਘਰਸ਼। ਪਰ ਮੈਨੂੰ ਨਹੀਂ ਕੋਈ ਵੀ ਇੱਦਾਂ ਦਾ ਫਰਕ ਲੱਗਦਾ। ਸਰਕਾਰਾਂ ਉਸ ਤੋਂ ਵੱਧ ਅੱਗੇ ਬਦਨੀਤ ਹੋ ਰਹੀਆਂ ਨੇ। ਜਦੋਂ ਤੁਹਾਨੂੰ ਫਿਜ਼ੀਕਲੀ ਸਰੀਰਕ ਤੌਰ 'ਤੇ ਕੋਈ ਗੋਲੀਆਂ ਮਾਰਦਾ ਹੈ, ਤੁਹਾਡਾ ਇੱਕ ਬੰਦਾ ਮਾਰਿਆ ਜਾਂਦਾ ਹੈ। ਜਦੋਂ ਤੁਹਾਡੇ ਪੂਰੀ ਜੜ੍ਹ ਨੂੰ ਹੱਥ ਪਾਇਆ ਜਾਂਦਾ ਤਾਂ ਉਹ ਟੋਟਲ ਕੌਮ ਦੇ ਉੱਤੇ ਉਹਦਾ ਅਸਰ ਪੈਂਦਾ। ਜਿਵੇਂ ਤੁਸੀਂ ਸਿਧਾਂਤ ਦੀ ਗੱਲ ਕਰ ਲਓ, ਤੁਸੀਂ ਪੰਜਾਬੀ ਦੀ ਗੱਲ ਕਰ ਲਓ, ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੀ ਗੱਲ ਕਰ ਲਓ, ਜਾਂ ਸਾਡੀਆਂ ਜਿਹੜੀ ਸੱਭਿਆਚਾਰ ਆ ਉਹਦੀ ਗੱਲ ਕਰ ਲਓ, ਜਾਂ ਸਾਡੀਆਂ ਜਿੰਨੇ ਵੀ ਅਦਾਰੇ ਨੇ ਉਹਨਾਂ ਦੀ ਗੱਲ ਕਰ ਲਓ, ਇੰਸਟੀਟਿਊਸ਼ਨ ਨੇ ਜਿੰਨੇ ਵੀ, ਉਹਨਾਂ ਦੀ ਗੱਲ ਕਰ ਲਓ। ਸਾਰਿਆਂ ਦੇ ਵਿੱਚ ਕਿਤੇ ਨਾ ਕਿਤੇ ਵੜ ਕੇ ਉਹਨਾਂ ਨੇ ਸਾਡੀਆਂ ਜੜ੍ਹਾਂ ਨੂੰ ਜਿਹੜਾ ਆ ਵੱਢਣ ਦੀ ਕੋਸ਼ਿਸ਼ ਕਰ ਰਹੇ ਨੇ। ਫਿਜ਼ੀਕਲ ਨੁਕਸਾਨ ਕੋਈ ਵੀ ਕੌਮ, ਨੁਕਸਾਨ ਤਾਂ ਇੱਕ ਇੰਨਾ ਵੀ ਝੱਲਣਾ ਔਖਾ ਹੁੰਦਾ ਕਿਸੇ ਕੌਮ ਵਾਸਤੇ, ਪਰ ਫਿਰ ਵੀ ਕੌਮਾਂ ਦਾ ਜਿਹੜਾ ਫਿਜ਼ੀਕਲ ਨੁਕਸਾਨ ਹੈ ਉਹਦੇ ਨਾਲੋਂ ਜਿਹੜਾ ਦੂਜਾ ਨੁਕਸਾਨ ਹੈ ਉਹ ਕਈ ਹਜ਼ਾਰਾਂ ਗੁਣਾ ਵੱਧ ਹੁੰਦਾ ਆ ਜਦੋਂ ਉਹਨਾਂ ਦੀਆਂ ਜੜ੍ਹਾਂ ਨੂੰ, ਉਹਨਾਂ ਦੀ ਭਾਸ਼ਾ ਨੂੰ, ਉਹਨਾਂ ਦੇ ਸਿਧਾਂਤ ਨੂੰ ਹੱਥ ਪਾਇਆ ਜਾਏ। ਮੈਨੂੰ ਲੱਗਦਾ ਕਿ ਉਸ ਦੌਰ ਨਾਲੋਂ ਸਾਡੇ 'ਤੇ ਜ਼ੁਲਮ ਵੱਧ ਹੋ ਰਿਹਾ ਹੈ। ਇਹ ਆ ਵੀ ਇਹ ਅਣਦਿਸਿਆ ਆ। ਇਹ ਕੁਝ ਲੋਕਾਂ ਨੂੰ ਪਤਾ ਆ ਕਿ ਸਾਡੇ ਨਾਲ ਹੋ ਕੀ ਰਿਹਾ ਹੈ। ਬਹੁਤ ਲੋਕ ਅਵੇਅਰ ਨਹੀਂ। ਗੱਲ ਹੋਈ ਨੂੰ ਨੌਜਵਾਨ ਬਹੁਤ ਤੇਜ਼ੀ ਨਾਲ ਫੜਦੇ ਨੇ, ਪਰ ਉਸ ਤਰ੍ਹਾਂ ਉਹਨਾਂ ਨੂੰ ਅਜੇ ਸਮਝ ਨਹੀਂ ਆ ਰਹੀ ਵੀ ਸਾਡੇ ਨਾਲ ਉਹਨਾਂ ਨੂੰ ਇਹ ਤਾਂ ਪਤਾ ਆ ਕਿ ਸਾਡੇ ਨਾਲ ਕੁਝ ਬਹੁਤ ਗਲਤ ਹੋ ਰਿਹਾ, ਪਰ ਕਿਵੇਂ ਹੋ ਰਿਹਾ, ਕੀ ਹੋ ਰਿਹਾ, ਇਹ ਉਹਨਾਂ ਨੂੰ ਆਹਟ ਜ਼ਰੂਰ ਸੁਣਾਈ ਦਿੰਦੀ ਆ, ਪਰ ਸਪਸ਼ਟ ਰੂਪ 'ਚ ਸਾਹਮਣੇ ਸਾਰੀ ਸਿੱਖ ਕੌਮ ਦੇ ਸਾਹਮਣੇ ਨਹੀਂ ਆ ਰਿਹਾ।
ਸੁਹਿਰਦ ਲੋਕਾਂ ਨੂੰ ਪਤਾ ਹੈ ਕਿ ਸਾਡੇ ਨਾਲ ਉਦੋਂ ਵੱਧ ਜ਼ੁਲਮ ਹੋ ਰਿਹਾ ਹੈ। ਜੇ ਅਸੀਂ ਗੱਲ ਕਰਦੇ ਹਾਂ ਪੰਜਾਬ ਦੀ, ਪੰਜਾਬ ਦਾ ਦੁਖਾਂਤ ਬਥੇਰਾ ਕੁਛ ਪੰਜਾਬ ਦੇ ਉੱਪਰ ਲਿਖਿਆ ਗਿਆ, ਬੜਾ ਕੁਛ ਪੰਜਾਬ ਦੇ ਉੱਪਰ ਪੰਜਾਬੀ ਫਿਲਮਾਂ ਦੀ ਜੇ ਅਸੀਂ ਗੱਲ ਕਰਦੇ ਹਾਂ, ਪੰਜਾਬੀ ਫਿਲਮਾਂ ਬਣੀਆਂ, ਪਰ ਅੱਜ ਜੇਕਰ ਅਸੀਂ ਗੱਲ ਕਰਦੇ ਹਾਂ ਜਿਸ ਜਗ੍ਹਾ ਦੇ ਉੱਪਰ ਬੈਠੇ ਹਾਂ, ਇਸ ਜਗ੍ਹਾ ਦੇ ਉੱਪਰ ਵੀ ਕਿਤੇ 2015 ਦੇ ਵਿੱਚ ਗੋਲੀਆਂ ਚਲਾਈਆਂ ਗਈਆਂ ਸੀ, 2 ਸਿੱਖ ਸੀ ਜਿਹੜੇ ਉਹ ਸ਼ਹੀਦ ਕਰ ਦਿੱਤੇ ਗਏ ਸੀ। ਤੁਸੀਂ ਕੀ ਮੰਨਦੇ ਹੋ? ਮੈਂ ਤਾਂ ਤੁਹਾਨੂੰ ਉਹੀ ਗੱਲ ਕਹੀ ਆ ਕਿ ਵੀ ਕੁਝ ਫਰਕ ਹੀ ਨਹੀਂ ਪਿਆ। ਹੁਣ ਜੇ ਤੁਸੀਂ ਦੱਸਦੇ ਹੋ ਲੋਕ ਕਹਿੰਦੇ ਨੇ ਵੀ ਜਿਹੜਾ ਉਹ ਦੌਰ ਸੀ ਉਹ ਬੜਾ ਖਤਰਨਾਕ ਸੀ, ਤਾਂ ਤੁਸੀਂ ਉਸ ਦੌਰ ਤੇ ਇਸ ਦੌਰ 'ਚ ਫਰਕ ਕੀ ਸਮਝਦੇ ਹੋ? ਜਦ ਕਿਸੇ ਇੱਕ ਸਿੱਖ ਦੇ ਹੱਥ 'ਚ ਹਥਿਆਰ ਆ ਤਾਂ ਉਹਨੂੰ ਸਾਹਮਣੇ ਹਥਿਆਰ ਵਾਲਾ ਮਾਰ ਰਿਹਾ ਹੈ, ਉਹ ਆਪੇ ਜੰਗ ਕਰ ਰਹੇ ਨੇ। ਤਾਂ ਇੱਕ ਉਸ ਦੌਰ ਨੂੰ ਤੁਸੀਂ ਕਿਵੇਂ ਲਾਓਗੇ ਜਿਸ ਦੌਰ ਦੇ ਵਿੱਚ ਸਿੱਖ ਦੇ ਹੱਥ 'ਚ ਹਥਿਆਰ ਨਹੀਂ ਹੈਗਾ, ਮਾਲਾ ਆ, ਉਹ ਨਾਮ ਜਪ ਰਿਹਾ, ਫਿਰ ਵੀ ਹਕੂਮਤ ਉੱਤੇ ਗੋਲੀ ਚਲਾ ਰਹੀ ਹੈ, ਤਾਂ ਤੁਸੀਂ ਇਸ ਦੌਰ ਨੂੰ ਉਹਦੇ ਨਾਲੋਂ ਭਿਆਨਕ ਨਹੀਂ ਸਮਝੋਗੇ? ਇਹ ਦੌਰ ਉਹਦੇ ਨਾਲੋਂ ਭਿਆਨਕ। ਮੈਂ ਸਮਝਦਾ ਕਿ ਉਦੋਂ ਇਹ ਭੈੜਾ ਸਮਾਂ ਹੈ ਸਾਡੇ ਤੇ। ਬਾਬੇ ਬਖਸ਼ੀਸ਼ ਨੇ ਬੜਾ ਤਸ਼ੱਦਦ ਚੱਲਿਆ। ਬਾਬੇ ਬਖਸ਼ੀਸ਼ ਦੀ ਜੇ ਅਸੀਂ ਗੱਲ ਕਰਦੇ ਹਾਂ ਤਾਂ ਪੰਜਾਬ ਪ੍ਰਤੀ ਲੜਦੇ ਰਹੇ ਹੋ, ਪੰਜਾਬ ਪ੍ਰਤੀ ਮਰਦੇ ਰਹੇ ਹੋ, ਪਰ ਅਸੀਂ ਗੱਲ ਪੰਜਾਬ ਦੀ ਕਰ ਰਹੇ ਹਾਂ। ਪੰਜਾਬ ਦੇ ਆਪਣੇ ਜੰਮੇ ਜਾਈ, ਆਪਣੇ ਨਾਲ ਖਾਣ ਵਾਲੀ ਕਿਤੇ ਨਾ ਕਿਤੇ ਜਾ ਕੇ ਗਦਾਰੀਆਂ ਭੋਗ ਜਾਂਦੇ ਨੇ, ਉਹਨਾਂ ਦਾ ਫਿਰ ਕੀ ਕਰਿਆ ਜਾਵੇ? ਇਵੇਂ ਆ ਵੀ ਇਹ ਹਿਸਟਰੀ ਆ ਪੂਰੀ ਦੁਨੀਆ ਦੀ, ਜਿਹੜੇ ਸੰਘਰਸ਼ ਚੱਲਦੇ ਨੇ ਉਹਦੇ ਵਿੱਚ ਜੇ ਆਪਾਂ ਕਹਿੰਦੇ ਆ ਵੀ ਸ਼ਹੀਦਾਂ 'ਚੋਂ ਸ਼ਹੀਦ, ਸੂਰਮਿਆਂ 'ਚੋਂ ਸੂਰਮੇ ਤੇ ਗਦਾਰਾਂ 'ਚੋਂ ਗਦਾਰ, ਬਲੱਡ ਚੇਂਜ ਨਹੀਂ ਹੋਣਾ। ਗਦਾਰਾਂ ਨੇ ਵੀ ਜਨਮ ਤਾਂ ਲੈਣਾ ਹੀ ਆ, ਗਦਾਰਾਂ ਦੀਆਂ ਵੀ ਨਸਲਾਂ ਨੇ, ਗਦਾਰਾਂ ਦੀਆਂ ਵੀ ਪੀੜ੍ਹੀਆਂ ਨੇ। ਪਰ ਸਿੱਖ ਕੌਮ, ਮਸਲਾ ਇੰਨਾ ਆ ਕਿ ਸਿੱਖ ਕੌਮ ਆਪਣੇ ਵਿੱਚ ਤੇ ਜਿਹੜੇ ਗਦਾਰ ਨੇ ਉਹਨਾਂ ਨੂੰ ਪਹਿਚਾਣ ਲਏ। ਜਦੋਂ ਆਪਾਂ ਪਹਿਚਾਣ ਲਵਾਂਗੇ ਫਿਰ ਸਾਨੂੰ ਸੌਖਾ ਹੋ ਜਾਊਗਾ। ਜਦੋਂ ਸਾਨੂੰ ਮਾਰ ਉੱਥੇ ਪੈਂਦੀ ਜਿੱਥੇ ਸਾਨੂੰ ਪਹਿਚਾਣ ਨਹੀਂ ਆਉਂਦੀ, ਸਾਨੂੰ ਉਦੋਂ ਪਤਾ ਲੱਗਦਾ ਆ। ਜਦੋਂ ਬਹੁਤ ਵੱਡਾ ਸਾਡੀ ਪਿੱਠ 'ਚ ਛੁਰਾ ਵੱਜ ਜਾਂਦਾ ਉਦੋਂ ਪਤਾ ਲੱਗਦਾ ਵੀ ਆਹ ਬੰਦਾ ਅਸੀਂ ਗਲਤ ਚੋਣ ਕਰ ਲਈ ਆ। ਕਿ ਸਿੱਖ ਕੌਮ ਆਪਣੇ ਜਿਹੜੇ ਲੀਡਰ ਚੁਣਦੀ ਆ, ਉਹਨਾਂ ਲੀਡਰਾਂ ਨੂੰ ਸੁਹਿਰਦਤਾ ਨਾਲ ਚੁਣੇ, ਉਹਨਾਂ ਨੂੰ ਸਾਰੀਆਂ ਕਸਵੱਟੀਆਂ ਤੇ। ਹੁਣ ਕਈ ਵਾਰੀ ਅਸੀਂ ਸੋਚਦੇ ਆ ਵੀ ਜਿਹੜਾ ਬੰਦਾ ਬਾਣੀ ਬਾਣੇ ਵਾਲਾ, ਗੁਰੂ ਸਾਹਿਬ ਨੂੰ ਮੰਨਦਾ ਆ, ਗੁਰੂ ਸਾਹਿਬ 'ਚ ਵਿਸ਼ਵਾਸ ਰੱਖਦਾ ਆ, ਵੀ ਉਹ ਬੰਦਾ ਜਿਹੜਾ ਆ ਉੱਤੇ ਵਿਸ਼ਵਾਸ ਕੀਤਾ ਜਾ ਸਕਦਾ। ਪਰ ਇੱਥੇ ਦੋ ਤਰ੍ਹਾਂ ਦੀਆਂ ਗੱਲਾਂ ਨੇ। ਜਿਹੜੇ ਇੱਕ ਇਸ ਰਾਸ਼ਟਰਵਾਦ ਦੇ ਪੁਜਾਰੀ ਨੇ, ਜਿਹੜੇ ਉਸ ਤਿਰੰਗੇ ਦੇ ਪੁਜਾਰੀ ਨੇ, ਉਹ ਵੀ ਤਾਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਨੇ। ਉਹ ਵੀ ਤਾਂ ਜਿਹੜਾ ਹੁਣ ਇੱਕ ਕਸ਼ਮੀਰਾ ਸਿੰਘ, ਇੱਕ ਵੱਡੇ ਅਦਾਰੇ ਦਾ, ਤੁਸੀਂ ਵੀ ਸਟੱਡੀ ਉੱਥੇ ਕੀਤੀ ਹੈ ਸ਼ਾਇਦ, ਵੱਡੇ ਅਦਾਰੇ ਦਾ ਇੱਕ ਪ੍ਰਿੰਸੀਪਲ ਆ, ਉਹ ਵੀ ਤਾਂ ਗੁਰੂ ਘਰ ਨੂੰ ਮੰਨਦਾ ਹੀ ਹੋਊਗਾ ਜਦ ਉਹ ਉਹਦੇ ਵੱਲ ਖੜ ਰਿਹਾ ਹੈ ਜਾ ਕੇ। ਮਸਲਾ ਇੱਥੇ ਇਹ ਆ ਵੀ ਇਹਨਾਂ ਲੋਕਾਂ ਨੂੰ ਇਹ ਗੱਲ ਸਮਝਣੀ ਚਾਹੀਦੀ ਆ ਵੀ ਸਿੱਖੀ ਦਾ ਸਿਧਾਂਤ ਕੀ ਆ, ਸਿੱਖੀ ਦੇ ਅਸੂਲ ਕੀ ਨੇ, ਅਸੀਂ ਸਟੈਂਡ ਕਿੱਥੇ ਕਿਵੇਂ ਲੈਣਾ ਆ। ਇਹ ਲੋਕ ਸਮੇਂ ਦੀਆਂ ਸਰਕਾਰਾਂ ਦੇ ਨਾਲ ਖੜਦੇ ਨੇ, ਫਿਰ ਇਹਨਾਂ ਲੋਕਾਂ ਦੀ ਪਛਾਣ ਜਿਹੜੀ ਆ ਇਹ ਮਾਰਕ ਕਰਨ ਵਾਲੇ ਨੇ। ਇੱਥੇ ਇਸ ਜਿਹੜਾ ਨਿਸ਼ਾਨ ਸਾਹਿਬ ਹੈ ਨਾ, ਜਦੋਂ ਦੀਪ ਸਿੱਧੂ ਵਾਲਾ ਐਪੀਸੋਡ ਆਇਆ ਸੀਗਾ, ਉਹ ਭਾਗ ਦੀ ਆਪਾਂ ਗੱਲ ਕਰੇ ਬਿਨਾਂ ਅੱਗੇ ਨਹੀਂ ਲੰਘ ਸਕਦੇ। ਜਦ ਦੀਪ ਸਿੱਧੂ ਨਿਸ਼ਾਨ ਸਾਹਿਬ ਦੀ ਗੱਲ ਆਉਂਦੀ ਹੈ ਝੰਡੇ ਦੀ, ਕੇਸਰੀ ਝੰਡੇ ਦੀ, ਉਹ ਚੜ੍ਹਦਾ ਆ ਲਾਲ ਕਿਲੇ ਦੇ ਉੱਤੇ, ਤਾਂ ਤੁਸੀਂ ਉੱਥੇ ਮੌਜੂਦ ਸੀਗੇ ਉਹਦੇ ਵਿੱਚ ਸਾਰੇ ਉਸ ਐਪੀਸੋਡ ਦੇ ਵਿੱਚ। ਉਹ ਉਦੋਂ ਬਹੁਤ ਲੋਕਾਂ ਦਾ ਸਾਰਾ ਕੁਝ ਸਾਹਮਣੇ ਆ ਗਿਆ ਤੇ ਬਹੁਤ ਕੁਝ ਨਖੇੜਾ ਹੋਇਆ। ਅੱਜ ਤੱਕ ਕਿਤੇ ਪਿੱਛੇ ਜੇ ਕਿਸੇ ਸਮਾਜ ਸੇਵੀ ਦੀ ਗੱਲ ਹੋ ਰਹੀ ਸੀ ਤਾਂ ਥੱਲੇ ਕਿਸੇ ਨੇ ਉਹ ਪੋਸਟ ਪਾਈ ਸੀ ਵੀ ਇਸ ਬੰਦੇ ਨੇ ਆਹ ਕੰਮ ਇਹਨਾਂ ਨੇ ਕੀਤਾ ਸੀ। ਮੈਨੂੰ ਇਸ ਗੱਲ ਦੀ ਖੁਸ਼ੀ ਆ ਕਿ ਕੌਮ ਛੋਟੀਆਂ ਗੱਲਾਂ ਨੂੰ ਵੀ ਹੁਣ ਨੌਜਵਾਨ ਯਾਦ ਰੱਖਦੇ ਨੇ ਕਿ ਜਦ ਦੀਪ ਸਿੱਧੂ ਨੇ ਝੰਡੇ ਦੀ ਗੱਲ ਕੀਤੀ ਜਾਂ ਸਾਥੀਆਂ ਦੇ ਨਾਲ ਉੱਥੇ ਗਿਆ ਜਾਂ ਝੰਡਾ ਉੱਥੇ ਸਿੰਘਾਂ ਨੇ ਚੜ੍ਹਾਇਆ, ਤਾਂ ਉਦੋਂ ਕਿਹੜੇ ਬੰਦੇ ਹੱਕ 'ਚ ਖੜੇ ਤੇ ਕਿਹਦੇ ਉਹਦੇ ਉਲਟ ਖੜੇ। ਨਤਾਰਾ ਹੋਇਆ ਬਹੁਤ ਵੱਡਾ। ਔਰ ਮੈਂ ਕਹਿੰਦਾ ਧੰਨਵਾਦ ਕਰਾਂਗਾ ਮੈਂ ਦਲ ਖਾਲਸਾ ਤੇ ਸਰਦਾਰ ਸਿਮਰਜੀਤ ਸਿੰਘ ਮਾਨ ਹੋਣਾ ਦਾ, ਜਿਨ੍ਹਾਂ ਨੇ ਇਸ ਐਲਾਨ ਕੀਤਾ। ਐਸੇ ਮੋਰਚੇ 'ਚ ਵੀ ਐਲਾਨ ਹੋਇਆ ਸੀ ਕਿ ਸਿੱਖ ਆਪਣੇ ਘਰਾਂ ਤੇ ਕੇਸਰੀ। ਹੁਣ ਇਸ ਕੇਸਰੀ ਨਿਸ਼ਾਨ ਨੇ ਵੀ ਬਹੁਤ ਕੁਝ ਨੰਗਾ ਕਰ ਦੇਣਾ ਆ। ਇਹ ਸਾਨੂੰ ਬੜੀ ਮਹਾਰਾਜ ਦੀ ਕਿਰਪਾ ਹੋਈ ਆ ਕਿ ਬਹੁਤ ਲੋਕ ਇੱਥੇ ਨੰਗੇ ਹੋਣਗੇ ਜਿਹੜੇ ਤਿਰੰਗੇ ਨਾਲ ਖੜਨਗੇ। ਤੁਸੀਂ ਇੱਥੇ ਵੇਖੋ ਵੀ ਸਾਨੂੰ ਇਹ ਸਮਝ ਲੱਗ ਜੂ, ਜਿਹੜਾ ਤਿਰੰਗੇ ਨਾਲ ਖੜੇਗਾ ਉਹ ਦਰਬਾਰ ਸਾਹਿਬ ਤੋਂ ਪਾਸੇ ਹੋ ਜੂ। ਇਹ ਗੱਲ ਪੱਕੀ ਆ। ਜਿਹੜਾ ਤਿਰੰਗੇ ਨਾਲ ਖੜੇਗਾ ਉਹ ਇਹ ਗੱਲ ਕਹੂਗਾ ਵੀ 84 ਦੇ ਵਿੱਚ ਸਾਡੀਆਂ ਧੀਆਂ ਨਾਲ ਜਿਹੜੇ ਰੇਪ ਹੋਏ ਨੇ ਉਹ ਸਹੀ ਹੋਏ ਨੇ, ਜਿਹੜਾ ਦਰਬਾਰ ਸਾਹਿਬ 'ਤੇ ਹਮਲਾ ਹੋਇਆ ਉਹ ਸਹੀ ਹੋਇਆ। 84 ਦੇ ਵਿੱਚ ਜਿਹੜੀਆਂ ਗਲੀਆਂ 'ਚ ਸਾਡੀਆਂ ਲਾਸ਼ਾਂ ਕੁੱਤਿਆਂ ਨੇ ਖਾਧੀਆਂ ਨੇ ਉਹ ਸਹੀ ਖਾਧੀਆਂ ਨੇ, ਤਾਂ ਤਿਰੰਗੇ ਦਾ ਪੁਜਾਰੀ ਹੋਊਗਾ। ਨਹੀਂ ਉਹ ਨਿਸ਼ਾਨ ਸਾਹਿਬ ਦਾ ਪੁਜਾਰੀ ਹੋਊਗਾ ਜਿਹਨੂੰ ਲੱਗੂਗਾ ਵੀ ਇਸ ਤਿਰੰਗੇ ਦੀ ਛਾਂ ਹੇਠ ਇਹੀ ਤਿਰੰਗੇ ਟੈਂਕਾਂ ਦੇ ਉੱਤੇ ਲਾ ਕੇ ਦਰਬਾਰ ਸਾਹਿਬ 'ਤੇ ਹਮਲਾ ਹੋਇਆ। ਇਸੇ ਤਿਰੰਗੇ ਦੀ ਛਾਂ ਹੇਠ ਹੀ ਦਿੱਲੀ ਦੀਆਂ ਸੜਕਾਂ 'ਤੇ ਭਜਾ ਕੇ ਸਾਡੀਆਂ ਧੀਆਂ ਨੂੰ ਕੁੱਟਿਆ, ਲੁੱਟਿਆ ਤੇ ਮਾਰਿਆ ਗਿਆ। ਸਾਡੇ ਅਦਾਰੇ ਫੂਕੇ ਗਏ, ਗੁਰੂ ਘਰ, ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੀਆਂ ਦੇਹਾਂ ਨੂੰ ਅੱਗਾਂ ਤੱਕ ਲਾਈਆਂ ਗਈਆਂ। ਸੋ ਜੇ ਇਹ ਗੱਲ ਹੁਣ ਦਿਮਾਗ 'ਚ ਰਹੂਗੀ ਕਿ ਹੁਣ ਮੈਂ ਕਿੱਧਰ ਨੂੰ ਪਿੱਠ ਕਰਨੀ ਆ, ਦਿੱਲੀ ਵੱਲ ਨੂੰ
ਜਾਂ ਅਕਾਲ ਤਖਤ ਸਾਹਿਬ ਵੱਲ ਨੂੰ, ਜੇ ਉਹਨੂੰ ਇਸ ਝੰਡੇ ਹੇਠਾਂ ਟੈਂਕਾਂ ਤੋਪਾਂ ਦੀ ਆਵਾਜ਼ ਸੁਣਦੀ ਰਹੀ ਤਾਂ ਫਿਰ ਉਹ ਨਿਸ਼ਾਨ ਸਾਹਿਬ ਨਾਲ ਖੜੂਗਾ। ਇਹ ਨਤਾਰਾ ਹੋਣਾ ਬੜਾ ਵੱਡਾ। ਇਸ ਜਿਹੜਾ 15 ਤਰੀਕ ਤੱਕ ਤੁਸੀਂ ਵੇਖਿਓ ਬਹੁਤ ਕੁਝ ਸਾਹਮਣੇ ਆਉਣਾ ਆ। ਬੜੇ ਵੱਡੇ ਵੱਡੇ ਕਹਿੰਦੇ ਕਹਾਉਂਦੇ ਜਿਹੜੇ ਕਹਿੰਦੇ ਨੇ ਸਾਡੇ ਬਿਨਾਂ ਤਾਂ ਸਿੱਖੀ ਚੱਲ ਹੀ ਨਹੀਂ ਰਹੀ, ਉਹ ਵੀ ਇਹਦੇ ਹੱਕ 'ਚ ਖੜ ਗਏ ਨੇ ਔਰ ਸਾਹਮਣੇ ਆ ਕੇ ਖੜੇ ਨੇ। ਚਾਹੇ ਹੁਣ ਤੁਸੀਂ ਦੇਖੋ, ਮੈਂ ਨਾਂ ਲਊਂਗਾ ਪ੍ਰੇਮ ਸਿੰਘ ਚੰਦੂਮਾਜਰਾ, ਬਲਵਿੰਦਰ ਸਿੰਘ ਭੂੰਦੜ, ਜਾਂ ਜਿਹੜੇ ਇਹਨਾਂ ਦੇ ਕਿੰਨੇ ਦਲਜੀਤ ਸਿੰਘ ਚੀਮਾ, ਕਿੰਨੇ ਇਹਨਾਂ ਦੇ ਜਿਹੜੇ ਸਿੱਖ ਲੀਡਰ ਨੇ, ਉਹ ਸਾਰੇ ਹੀ ਇਸ ਨਿਸ਼ਾਨ ਸਾਹਿਬ ਤੋਂ ਪਾਸਾ ਵੱਟ ਗਏ ਨੇ। ਕਿਸੇ ਨੇ ਇਹ ਨਹੀਂ ਕਿਹਾ। ਔਰ ਸੁਣ ਲਓ, ਨਾਨਕਸਰ ਸੰਪਰਦਾਇ, ਰਾੜਾ ਸਾਹਿਬ ਸੰਪਰਦਾਇ, ਨਿਹੰਗ ਸਿੰਘ ਜਥੇਬੰਦੀਆਂ, ਕੁਝ ਜਿੰਨੇ ਦਲ ਨੇ, ਤੁਸੀਂ ਮੈਨੂੰ ਲੱਗਦਾ ਵੀ ਬਾਬਾ ਰਾਜਾ ਰਾਜ ਸਿੰਘ ਤੇ ਬਾਬੇ ਕੁਲਵਿੰਦਰ ਸਿੰਘ ਤੋਂ ਤੇ ਬਾਬੇ ਅਮਨ ਤੋਂ ਬਿਨਾਂ ਕਿਸੇ ਦੀ ਸ਼ਾਇਦ ਆਵਾਜ਼ ਵੀ ਨਹੀਂ ਨਿਕਲੀ ਹੋਣੀ ਇਹਨਾਂ ਝੰਡਿਆਂ ਪ੍ਰਤੀ। ਵੇਖੋ ਕਿੱਡੀ ਗੱਲ ਆ। ਪਰ ਮੈਂ ਚਾਹੁੰਦਾ ਵੀ ਨਿਹੰਗ ਸਿੰਘ ਜਥੇਬੰਦੀਆਂ ਤੇ ਆਪਣੇ ਖਾਲਸਾਈ ਨਿਸ਼ਾਨ ਬਾਰੇ ਜ਼ਰੂਰ ਲੋਕਾਂ ਨੂੰ ਅਪੀਲ ਕਰਨ। ਜੇ ਨਹੀਂ ਕਰਦੇ ਤਾਂ ਅਸੀਂ ਸਮਝਾਂਗੇ ਇਹਨਾਂ ਨੇ ਵੀ ਖਾਲਸਾਈ ਨਿਸ਼ਾਨ ਤੋਂ ਮੂੰਹ ਮੋੜਿਆ। ਔਰ ਕਿਸੇ ਡੇਰੇਦਾਰ ਨੇ ਇਹਦੀ ਅਪੀਲ ਨਹੀਂ ਕੀਤੀ। ਇਹਨਾਂ ਨਾਲੋਂ ਤਾਂ ਸਰਸੇ ਵਾਲਾ 1000 ਦਰਜਾ ਚੰਗਾ ਨਹੀਂ। ਬਲਾਤਕਾਰ ਦੇ ਕੇਸ ਦੇ ਵਿੱਚ ਉਹ ਸਜ਼ਾ ਭੁਗਤ ਰਿਹਾ ਆ ਤੇ ਉਹਨੇ ਆਪਣੇ ਪੈਰੋਕਾਰਾਂ ਨੂੰ ਅਪੀਲ ਕੀਤੀ ਹੈ ਕਿ ਤੁਸੀਂ ਤਿਰੰਗਾ ਲਾਓ। ਸਾਡੇ ਵਾਲਿਆਂ ਨੂੰ ਕਿਹੜੀ ਸੁਸਰੀ ਪਈ ਹੈ, ਸਾਡੇ ਵਾਲਿਆਂ ਨੂੰ ਕਿਹੜੀ ਮੌਤ ਪਈ ਹੈ ਵੀ ਇਹ ਆਪਣੀ ਕੌਮ ਨੂੰ ਅਪੀਲ ਨਹੀਂ ਕਰ ਸਕਦੇ। ਇਹਨਾਂ ਦੇ ਵੀ 2-2 ਹਜ਼ਾਰ 50-50 ਹਜ਼ਾਰ ਲੱਖ ਪੈਰੋਕਾਰ ਹੈਗੇ ਨੇ। ਐਡੇ ਵੱਡੇ ਡੇਰੇ ਨੇ ਜਿਹੜੇ ਕਹਿੰਦੇ ਨੇ ਸਾਡਾ 8 ਲੱਖ ਬੰਦਾ ਆ, ਉਹ ਕਿਉਂ ਨਹੀਂ ਅਪੀਲ ਕਰਦੇ ਵੀ ਕੇਸਰੀ ਨਿਸ਼ਾਨ ਸਾਹਿਬ ਚਲਾਓ। ਸੋ ਇੱਥੇ ਨਤਾਰਾ ਹੋਣਾ ਆ ਬਹੁਤ ਵੱਡਾ। ਮੈਨੂੰ ਇਸ ਗੱਲ ਦੀ ਖੁਸ਼ੀ ਆ ਕਿ ਬਹੁਤ ਸਹੀ ਸਮੇਂ ਦੇ ਉੱਤੇ ਆ ਕੇ ਫੈਸਲਾ ਲਿਆ ਗਿਆ। ਪਤਾ ਲੱਗ ਜੂ ਕਿਹੜਾ ਕਿੰਨੇ ਪਾਣੀ 'ਚ ਆ। ਜੇ ਅਸੀਂ ਗੱਲ ਕਰਦੇ ਹਾਂ, ਵਿਰੋਧੀ ਧਿਰਾਂ ਨੇ ਹੁਣ ਸਵਾਲ ਖੜੇ ਇਹ ਵੀ ਕਰਨੇ ਸ਼ੁਰੂ ਕਰ ਦੇਣੇ ਆ ਕਿ ਕੇਸਰੀ ਝੰਡਾ ਹੋਇਆ ਕਿ ਤਿਰੰਗਾ ਹੋਇਆ, ਗੱਲ ਤਾਂ ਇੱਕ ਹੀ ਆ, ਰਹਿਣਾ ਤਾਂ ਇੱਕ ਦੇਸ਼ ਦੇ ਵਿੱਚ ਹੀ ਆ। ਵਿਰੋਧੀ ਧਿਰਾਂ ਦੇ ਅਕਸਰ ਹੀ ਇਹ ਬਿਆਨ ਆਉਣੇ ਸ਼ੁਰੂ ਹੋ ਜਾਣੇ ਆ। ਦੇਖੋ, ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਸਮਝਿਓ ਮੇਰੀ ਗੱਲ ਨੂੰ। ਯੂਗੋਸਲਾਵੀਆ ਦੇ ਵਿੱਚ ਮੈਂ ਸਰਦਾਰ ਅਜਮੇਰ ਸਿੰਘ ਨੂੰ ਇੱਥੇ ਕੋਟ ਕਰਾਂਗਾ ਕਿ ਉਹਨਾਂ ਦਾ ਇੱਕ ਇਹਦੇ ਉੱਤੇ ਬੜਾ ਇੱਕ ਪੂਰੀ ਵੀਡੀਓ ਆਈ ਆ ਤਿਰੰਗੇ ਦੇ ਉੱਤੇ, ਝੰਡੇ ਦੇ ਉੱਤੇ, ਕੱਲ ਤਿਰੰਗੇ ਤੇ ਨਹੀਂ ਝੰਡੇ ਦੇ ਵੀ ਜਿਹੜੇ ਫਲੈਗ ਹੁੰਦੇ ਨੇ ਇਹਨਾਂ ਦੀ ਕੀ ਅਹਿਮੀਅਤ ਹੁੰਦੀ ਆ। ਯੂਗੋਸਲਾਵੀਆ ਦੇ ਵਿੱਚ ਇੱਕ ਮੰਗ ਉੱਠਦੀ ਆ, ਜਿਹੜਾ ਸੀਗਾ ਕਰੋਸ਼ੀਆ ਦੇਸ਼ ਜਿਹੜਾ ਬਣਿਆ ਆ, ਉਸ ਦੇਸ਼ ਦਾ ਇੱਕ ਖਿਡਾਰੀ ਜਿਹੜੀ ਉਹਦੀ ਮੰਗ ਕਰ ਰਹੇ ਹਨ, ਜਿਵੇਂ ਸਿੱਖ ਖਾਲਿਸਤਾਨ ਦੀ ਮੰਗ ਕਰਦੇ ਨੇ, ਤਾਂ ਉਹ ਖਿਡਾਰੀ ਜਦੋਂ ਉੱਥੇ ਡੇਵਿਡ ਕੱਪ ਹੁੰਦਾ ਆ 1990-91 ਦੀ ਗੱਲ ਆ, ਜਦੋਂ ਡੇਵਿਡ ਕੱਪ ਹੁੰਦਾ ਤਾਂ ਉਹ ਜਾ ਕੇ ਉੱਥੇ ਕਹਿੰਦਾ ਵੀ ਮੇਰੀ ਅਪੀਲ ਆ ਕਿ ਮੈਂ ਆਪਣੀ ਕੌਮ ਦਾ ਝੰਡੇ ਦੇ ਨਾਲ ਇਹ ਜਿਹੜੀ ਖੇਡ ਖੇਡਾਂ, ਮੈਨੂੰ ਇਹ ਮਨਜ਼ੂਰੀ ਦਿੱਤੀ ਜਾਵੇ। ਉਹਨਾਂ ਨੇ ਉਹਨੂੰ ਇਜਾਜ਼ਤ ਦੇ ਦਿੱਤੀ ਤੇ ਜਦੋਂ ਉਹ ਆਪਣੇ ਝੰਡੇ ਦੇ ਨਾਲ ਉਹ ਖੇਡਿਆ ਤਾਂ ਉਸ ਤੋਂ ਬਾਅਦ ਜਦੋਂ ਜਿੱਤਿਆ, ਉਹਦੀ ਪੂਰੀ ਕੌਮ ਸੜਕਾਂ ਤੇ ਆ ਗਈ ਖੁਸ਼ੀਆਂ ਮਨਾਉਣ ਲਈ ਢੋਲ ਲੈ ਕੇ ਵੀ ਸਾਡੇ ਨਿਸ਼ਾਨ ਦੇ ਥੱਲੇ ਕੋਈ ਬੰਦਾ ਜਿੱਤਿਆ ਆ। ਮਸਲਾ ਇਹ ਆ ਵੀ ਅਸੀਂ ਡਿਮਾਂਡ ਕਰ ਰਹੇ ਹਾਂ ਆਪਣੇ ਰਾਜ ਦੀ, ਤੇ ਜਿੰਨਾ ਚਿਰ ਅਸੀਂ ਇਸ ਕੰਟਰੀ ਦੇ ਵਿੱਚ ਆ, ਹੁਣ ਜਿਹੜੇ ਮਿਹਣੇ ਮਾਰਦੇ ਨੇ ਸਿਮਰਜੀਤ ਸਿੰਘ ਮਾਨ ਨੂੰ ਵੀ ਇਹਨੇ ਉਸੇ ਸੰਵਿਧਾਨ ਦੀ ਸਹੁੰ ਚੁੱਕੀ ਆ, ਮਤਲਬ ਇਹ ਆ ਵੀ ਉਸ ਪਾਰਲੀਮੈਂਟ ਦੇ ਵਿੱਚ ਜਾਣ ਦਾ ਰਸਤਾ ਇੱਕੋ ਹੀ ਹੈ ਵੀ ਉੱਥੇ ਸਹੁੰ ਚੁੱਕ ਕੇ ਜਾਣਾ ਪੈਣਾ, ਨਹੀਂ ਤੁਸੀਂ ਪਾਰਲੀਮੈਂਟ 'ਚ ਨਹੀਂ ਜਾ ਸਕਦੇ। ਤਾਂ ਇਹ ਚਾਹੁੰਦੇ ਨੇ ਕਿ ਪਾਰਲੀਮੈਂਟ ਦੇ ਵਿੱਚ ਜਿੱਥੇ 550 ਦੇ ਉੱਤੇ MP ਆ ਜਾਂ ਉਹਦੀ ਗੱਲ ਜਿਹੜੀ UN ਤੱਕ ਜਾਂਦੀ ਆ, ਉਹ ਸਿੱਖ ਤੋਂ ਵਾਂਝੇ ਕਰ ਦਿੱਤੇ ਜਾਣ। ਜੇ ਕੋਈ ਉਹਦੀ ਗੱਲ ਕਰਦਾ ਉਹਨੂੰ ਪਹਿਲਾਂ ਹੀ ਕਿਹਾ ਜਾਵੇ ਵੀ ਤੂੰ ਤਾਂ ਸਹੁੰ ਚੁੱਕ ਗਿਆ। ਇਹ ਗੱਲ ਅਕਾਲੀ ਵੀ ਕਹਿ ਰਹੇ ਨੇ, ਇਹ ਗੱਲ ਸਾਨੂੰ ਸਮਝਣ ਦੀ ਲੋੜ ਆ। ਇਹ ਸਾਡਾ ਪ੍ਰੋਸੈਸ ਚੱਲਣ ਡਿਆ ਹੈ, ਅਸੀਂ ਉਸ ਕੰਟਰੀ ਦੀ ਮੰਗ ਕਰ ਰਹੇ ਹਾਂ, ਸਮਝੋ ਮੇਰੀ ਗੱਲ। ਤੇ ਅਸੀਂ ਆਪਣਾ ਹਰ ਥਾਂ ਤੇ ਵਿਰੋਧ ਜਤਾਉਂਦੇ ਹਾਂ। ਜਦੋਂ ਸਾਡੀ ਕੰਟਰੀ ਹੋਂਦ 'ਚ ਆ ਜੂਗੀ, ਉਦੋਂ ਬਾਅਦ ਅਸੀਂ ਇਹਨਾਂ ਦਾ ਝੰਡਾ ਚੁੱਕੀਏ, ਅਸੀਂ ਇਹਨਾਂ ਨੂੰ ਸਲੂਟ ਕਰੀਏ, ਅਸੀਂ ਇਹਨਾਂ ਦੇ ਪਾਸਪੋਰਟ ਯੂਜ਼ ਕਰੀਏ। ਅੱਜ ਜੇ ਇਹ ਕਹਿ ਦੇਣਾ ਵੀ ਜਿੰਨੇ ਵੀ ਸਿੱਖ ਖਿਡਾਰੀ ਇੰਟਰਨੈਸ਼ਨਲ ਪੱਧਰ ਤੇ ਖੇਡਣ ਜਾਂਦੇ ਨੇ ਵੀ ਅਸੀਂ ਇਹ ਐਫੀਡੇਵਿਟ ਦਿੰਦੇ ਹਾਂ ਵੀ ਉਹਨਾਂ ਨੂੰ ਕੋਈ ਤੰਗ ਨਹੀਂ ਕਰੂਗਾ, ਉਹ ਆਪਣਾ ਝੰਡਾ ਯੂਜ਼ ਕਰ ਸਕਦੇ ਨੇ ਜਿਹੜਾ ਮਰਜ਼ੀ। ਔਰ ਜੇ ਇੱਕ ਵੀ ਬੰਦਾ ਤਿਰੰਗਾ ਲੈ ਕੇ ਚਲੇ ਗਿਆ ਤਾਂ ਮੈਂ ਨੀਵੇਂ ਥਾਂ ਬਹਿ ਜਾਊਂਗਾ। ਮਸਲਾ ਇਹ ਆ ਕਿ ਉਹ ਖਿਡਾਰੀ ਨੇ, ਉਹਨਾਂ ਦੀ ਭਾਵਨਾ ਆ, ਉਹਨਾਂ ਨੂੰ ਇਸੇ ਫਲੈਗ ਥੱਲੇ ਜਾਣਾ ਪੈਂਦਾ। ਉਹਨਾਂ ਦਾ ਆਪਣਾ ਝੰਡਾ ਜੇ ਹੋਂਦ 'ਚ ਨਹੀਂ ਆਇਆ ਕੰਟਰੀ ਦਾ, ਸਾਡੇ ਕੋਲ ਕੇਸਰੀ ਨਿਸ਼ਾਨ ਗੁਰੂ ਦਾ ਬਖਸ਼ਿਆ, ਅਸੀਂ ਉਸ ਤੋਂ ਪਾਸੇ ਨਹੀਂ ਹੋ ਸਕਦੇ। ਇਸ ਝੰਡੇ ਦੇ ਉੱਤੇ ਵਿਸ਼ਵਾਸ ਕੀਤਾ, ਇਸ ਝੰਡੇ ਦੇ ਪੈਰੋਕਾਰਾਂ ਦੇ ਉੱਤੇ ਵਿਸ਼ਵਾਸ ਕਰਕੇ ਸਾਡੇ ਬਜ਼ੁਰਗਾਂ ਨੇ ਇਹਨਾਂ ਨਾਲ ਰਹਿਣ ਦਾ ਅਹਿਦ ਕੀਤਾ। ਇਹ ਤਿਰੰਗੇ ਨੇ ਸਾਡੇ ਤੋਂ ਨਫ਼ਰਤ ਕੀਤੀ ਹੈ, ਅਸੀਂ ਤਿਰੰਗੇ ਤੋਂ ਨਫ਼ਰਤ ਨਹੀਂ ਕੀਤੀ, ਤਿਰੰਗੇ ਨੇ ਸਾਡੇ ਤੋਂ ਕੀਤੀ ਹੈ, ਤਾਂ ਅੱਜ ਤਿਰੰਗੇ ਤੋਂ ਅਸੀਂ ਦੂਰ ਹੋਏ ਹਾਂ। ਤਿਰੰਗੇ ਨੇ ਸਾਡੇ ਤੇ ਚੜ੍ਹਾਈ ਕੀਤੀ, ਅਸੀਂ ਤਿਰੰਗੇ ਤੇ ਨਹੀਂ ਚੜ੍ਹਾਈ ਕੀਤੀ। ਤਿਰੰਗੇ ਕਰਕੇ ਬਹੁਤ ਲੋਕਾਂ ਦਾ ਨੁਕਸਾਨ ਹੋਇਆ, ਲੋਕਾਂ ਨੇ ਜਾਨਾਂ ਦਿੱਤੀਆਂ। ਸਭ ਤੋਂ ਵੱਧ ਨੁਕਸਾਨ ਸਿੱਖ ਕੌਮ ਦਾ ਤੇ ਸਭ ਤੋਂ ਵੱਧ ਨੁਕਸਾਨ ਪੰਜਾਬੀਆਂ ਦਾ ਹੋਇਆ। ਵੰਡ ਪੰਜਾਬ ਦੀ ਹੋਈ ਆ, ਇੰਡੀਆ ਦੀ ਵੰਡ ਨਹੀਂ ਹੋਈ ਹੈਗੀ, ਭਾਰਤ ਦੀ ਵੰਡ ਨਹੀਂ ਹੋਈ, ਵੰਡ ਹੋਈ ਆ ਬੰਗਲਾਦੇਸ਼ ਦੀ, ਵੰਡ ਹੋਈ ਆ ਪੰਜਾਬੀਆਂ ਦੀ, ਪੰਜਾਬ ਦੀ। ਸੋ ਮੈਂ ਇਹ ਕਹਾਂਗਾ ਵੀ ਇਹ ਟੁੱਚਰਾਂ ਹੁੰਦੀਆਂ ਨੇ, ਇਹ ਝੇਡਾਂ ਹੁੰਦੀਆਂ ਨੇ। ਫਿਰ ਮਾਨ ਸਾਹਿਬ ਨੇ ਕਾਹਦੇ ਲਈ ਸਹੁੰ ਚੁੱਕ ਲਈ ਆ? ਇੱਥੇ ਲੋਕਾਂ ਨੂੰ ਪਤਾ ਸੀ ਨਾ ਵੀ ਮਾਨ ਸਾਹਿਬ ਖਾਲਿਸਤਾਨ ਦੀ ਗੱਲ ਕਰਦੇ ਨੇ, ਫਿਰ ਵੀ ਲੋਕਾਂ ਨੇ ਵੋਟਾਂ ਪਾਈਆਂ ਨੇ ਨਾ। ਤੇ ਮਾਨ ਸਾਹਿਬ ਉੱਥੇ ਜਾ ਕੇ ਜੇ ਇੰਡੀਆ ਦੀ ਗੱਲ ਕਰੇਗਾ
ਫਿਰ ਅਸੀਂ ਕਹਾਂਗੇ ਵੀ ਇਹ ਗਲਤ ਬੰਦਾ। ਮਾਨ ਸਾਹਿਬ ਆਪਣੇ ਅਧਿਕਾਰਾਂ ਦੀ, ਆਪਣੇ ਕੌਮ ਦੀ, MP ਜਿੱਤ ਕੇ ਵੀ ਉਹਨੇ ਕਿਹਾ ਵੀ ਕੇਸਰੀ ਨਿਸ਼ਾਨ ਚਲਾਓ, ਉਹਨਾਂ ਦੇ ਝੰਡੇ ਦੀ ਗੱਲ ਤਾਂ ਨਹੀਂ ਕੀਤੀ। ਫਿਰ ਇਹਨੂੰ ਤੁਸੀਂ ਕੀ ਕਹੋਗੇ? ਮਤਲਬ ਇਹ ਚਾਹੁੰਦੇ ਨੇ ਕਿ ਤੁਹਾਡਾ ਕੋਈ ਵੀ MP ਜਿੱਤੇ ਤੇ ਉਹ ਇਹ ਗੱਲ ਕਹਿ ਦੇ ਵੀ ਮੈਂ ਨਹੀਂ ਤੁਹਾਡੀ ਸਹੁੰ ਚੁੱਕਦਾ। ਮੈਂ ਤਾਂ ਨਾ ਸਕਾਟਲੈਂਡ ਜਿਹੜਾ ਆ ਉਹਦੇ ਵੀ ਉੱਥੇ MP ਜਿੱਤਦੇ ਰਹੇ ਤੇ ਉਹਦੇ ਉੱਥੇ ਜਾਂਦੇ ਵੀ ਰਹੇ, ਸਹੁੰ ਵੀ ਚੁੱਕਦੇ ਰਹੇ ਤੇ ਉਹਨਾਂ ਨੇ ਵੋਟਾਂ ਵੀ ਪਵਾਈਆਂ ਆਪਣੇ ਦੇਸ਼ ਦੀਆਂ। ਬੇਸ਼ੱਕ ਉਹਨਾਂ ਦੇ ਹੱਕ 'ਚ ਜਿਹੜੀਆਂ ਵੋਟਾਂ ਘੱਟ 45% ਪਈਆਂ ਤੇ ਉਹ ਇੰਗਲੈਂਡ ਦੇ ਨਾਲ ਹੀ ਰਹਿ ਗਿਆ ਸਕਾਟਿਸ਼। ਇਹ ਬੜੀਆਂ ਦੁਨੀਆ ਦੀ ਉਦਾਹਰਨਾਂ ਨੇ, ਕੋਈ ਇੱਕ ਗੱਲ ਨਹੀਂ, ਲੋਕਾਂ ਨੂੰ ਸਟੱਡੀ ਕਰਨੀ ਚਾਹੀਦੀ। ਮਾਨ ਸਾਹਿਬ ਦੇ ਉੱਪਰ ਹੋਰ ਵੀ ਇਲਜ਼ਾਮ ਲੱਗਦੇ ਨੇ, ਕਹਿੰਦੇ ਕਿ ਜਿਨ੍ਹਾਂ ਨੇ ਦੇਸ਼ ਆਜ਼ਾਦ ਕਰਾਇਆ ਉਹਨਾਂ ਨੂੰ ਉਹ ਅੱਤਵਾਦੀ ਕਹੀ ਜਾਂਦੇ ਨੇ। ਭਗਤ ਸਿੰਘ ਵਾਲਾ ਬਿਆਨ ਪਿੱਛੇ ਜੇ ਤਾਜ਼ਾ ਬਿਆਨ ਆ, ਉਹ ਹਲੇ ਤੱਕ ਠੱਲ ਪਾਉਣ ਦਾ ਨਾਂ ਨਹੀਂ ਲੈ ਰਿਹਾ। ਦੇਖੋ, ਮੈਂ ਵੈਸੇ ਪਹਿਲਾਂ ਵੀ ਕਿਸੇ ਚੈਨਲ ਦੇ ਉੱਤੇ ਗੱਲ ਕੀਤੀ ਸੀ ਵੀ ਇਹ ਮੇਰੇ ਕੱਦ ਤੋਂ ਬਿਆਨ ਜਿਹੜਾ ਵੱਡਾ ਆ, ਪਰ ਮੈਂ ਇਸ ਗੱਲ ਦੀ ਉੱਥੇ ਵੀ ਇਹ ਡਿਨਾਈ ਕੀਤਾ ਸੀ ਵੀ ਮੈਂ ਕਿਸੇ ਵੀ ਬੰਦੇ ਨੂੰ ਜਿਹੜਾ ਬਾਗੀ ਹੋ ਕੇ ਕਿਸੇ ਸਟੇਟ ਲਈ ਕਿਸੇ ਝੰਡੇ ਤੇ ਲੜਿਆ ਆ, ਚਾਹੇ ਉਹ ਕਿਸੇ ਵੀ ਮੁਲਕ ਦਾ ਹੋਏ ਔਰ ਉਸ ਲੈਵਲ ਦਾ ਬਾਗੀ ਹੋਵੇ, ਇਹ ਨਹੀਂ ਵੀ ਉਹਦੀ ਕੋਈ ਨਿੱਜ ਹੋਵੇ, ਉਹ ਖਾਲਸੇ ਦੇ ਆਦਰਸ਼ਾਂ ਦੇ ਮੁਤਾਬਕ ਉਹ ਜਿਹੜੀਆਂ ਹੱਕੀ ਮੰਗਾਂ ਨੇ, ਉਹ ਜ਼ੁਲਮ ਦੇ ਖਿਲਾਫ ਲੜਿਆ ਹੋਵੇ, ਤਾਂ ਉਹ ਬੰਦੇ ਨੂੰ ਮੈਂ, ਜੇ ਅਸੀਂ ਭਗਤ ਸਿੰਘ ਨੂੰ ਆਪਣਾ ਹੀਰੋ ਨਹੀਂ ਮੰਨਦੇ ਤਾਂ ਮੈਂ ਉਹਨੂੰ ਅੱਤਵਾਦੀ ਵੀ ਨਹੀਂ ਮੰਨਦਾ। ਇਹ ਮੇਰੀ ਨਿੱਜੀ ਗੱਲ ਆ ਕਿ ਮੈਂ ਭਗਤ ਸਿੰਘ ਨੂੰ ਅੱਤਵਾਦੀ ਨਹੀਂ ਮੰਨਦਾ ਹੈਗਾ। ਮਾਨ ਸਾਹਿਬ ਇਹਦਾ ਬਿਹਤਰ ਜਵਾਬ ਦੇ ਦੇਣ, ਉਹ ਪੜ੍ਹੇ ਲਿਖੇ ਨੇ, ਉਹਨਾਂ ਨੂੰ ਹਿਸਟਰੀ ਦਾ ਜ਼ਿਆਦਾ ਮੇਰੇ ਨਾਲੋਂ ਪਤਾ ਆ, ਉਹ ਇਹਦਾ ਜਵਾਬ ਦੇ ਸਕਦੇ ਨੇ ਕਿਉਂਕਿ ਉਹਨਾਂ ਨੇ ਇਹ ਕਿਹਾ ਆ। ਜੇ ਮੈਂ ਇਹ ਗੱਲ ਕਹੂੰਗਾ ਤੇ ਮੈਂ ਇਹਦਾ ਜਵਾਬ ਦੇਵਾਂਗਾ। ਜੇ ਅਸੀਂ ਗੱਲ ਕਰਦੇ ਹਾਂ ਪੰਜਾਬ ਦੇ ਹੱਕਾਂ ਲਈ ਤੁਸੀਂ ਲੜਦੇ ਰਹੇ ਹੋ, ਪੰਜਾਬ ਦਾ ਉਹ ਸੰਤਾਪ ਜਿਹੜਾ ਹੱਡੀ ਹੰਡਾਇਆ ਤੇ ਅੱਖੀਂ ਦੇਖਿਆ ਬਾਬਾ ਬਖਸ਼ੀਸ਼ ਸਿੰਘ ਨੇ, ਪਰ ਹੱਕਾਂ ਦੇ ਲਈ ਤੁਸੀਂ ਲੜਦੇ ਰਹੇ ਹੋ ਹਮੇਸ਼ਾ। ਪੰਜਾਬ ਦੇ ਪਾਣੀਆਂ ਦੀ ਗੱਲ ਕਰ ਲਈਏ ਜਾਂ ਪੰਜਾਬ ਦੇ ਪੰਜਾਬੀ ਬੋਲਦੇ ਇਲਾਕਿਆਂ ਦੀ ਗੱਲ ਕਰ ਲਈਏ ਜਾਂ ਚੰਡੀਗੜ੍ਹ ਦੀ ਗੱਲ ਕਰ ਲਈਏ, ਕਿਤੇ ਨਾ ਕਿਤੇ ਜਾ ਕੇ ਉਹ ਆਵਾਜ਼ ਬੁਲੰਦ ਤਾਂ ਹੁੰਦੀ ਹੈ ਪਰ ਫੇਰ ਕਿਤੇ ਦਬ ਕੇ ਰਹਿ ਜਾਂਦੀ ਹੈ। ਇਹਦਾ ਕੀ ਕਾਰਨ ਆ? ਨਹੀਂ, ਉਦੋਂ ਤਾਂ ਹੁਣ ਅੱਗੇ ਲੰਘ ਗਏ ਸੀ। ਇਹ ਮੰਗਾਂ ਤਾਂ ਓਨਾ ਚਿਰ ਸਨ ਜਿੰਨਾ ਚਿਰ ਮੋਰਚੇ ਚੱਲਦੇ ਨੇ। ਜਦੋਂ ਦਰਬਾਰ ਸਾਹਿਬ ਤੇ ਹਮਲਾ ਹੋ ਗਿਆ, ਜਦੋਂ ਸੰਤਾਂ ਨੇ ਗੱਲ ਕਹੀ ਕਿ ਜੇ ਫੌਜ ਚੜ੍ਹ ਕੇ ਆਈ ਦਰਬਾਰ ਸਾਹਿਬ ਤੇ ਹਮਲਾ ਹੁੰਦਾ ਤੇ ਖਾਲਿਸਤਾਨ ਦੀ ਨੀਂਹ ਰੱਖੀ ਜਾਊਗੀ, ਸਾਡੇ ਵੱਖਰੇ ਦੀ ਨੀਂਹ ਰੱਖੀ ਗਈ ਆ। ਹੁਣ ਇਦੋਂ ਅਸੀਂ ਅੱਗੇ ਚਲੇ ਗਏ ਹਾਂ। ਫਿਰ ਵੀ ਅਸੀਂ ਆਪਣੀਆਂ ਜਿਹੜੀਆਂ ਸਾਡੀ ਕੌਮ ਦੀਆਂ ਮੰਗਾਂ ਨੇ, ਸਾਡੇ ਕੌਮ ਦੇ ਜਿਹੜੇ ਹੱਕ ਨੇ, ਉਹਦੇ ਲਈ ਅਸੀਂ ਜਦੋਜਹਿਦ ਕਰ ਰਹੇ ਹਾਂ ਵੱਖ-ਵੱਖ ਤਰੀਕਿਆਂ ਨਾਲ। ਅੱਗੇ ਲੰਘ ਗਏ ਪਰ ਪਾਣੀ ਤਾਂ ਜਿਉਂ ਦੀ ਤਿਉਂ ਹੀ ਜਾ ਰਿਹਾ ਦੂਜੇ ਸੂਬਿਆਂ ਨੂੰ, ਦੂਜੀਆਂ ਸਟੇਟਾਂ ਨੂੰ। ਜੇਕਰ ਅਸੀਂ ਗੱਲ ਕਰਦੇ ਹਾਂ ਜਿਹੜੇ ਧਰਮ ਯੁੱਧ ਮੋਰਚੇ ਨੂੰ ਲੈ ਕੇ ਜਿਹੜੇ ਪਾਣੀਆਂ ਦੇ ਮੁੱਦੇ ਚੱਲੇ ਸੀ, ਪਾਣੀ ਤਾਂ ਜਿਉਂ ਦੀ ਤਿਉਂ ਜਾ ਰਿਹਾ ਪਿਛਲੇ 70 ਸਾਲਾਂ ਤੋਂ 75 ਸਾਲਾਂ ਤੋਂ। ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ, ਅਸੀਂ ਉਹਦੇ ਲਈ ਜਦੋਜਹਿਦ ਕਰ ਰਹੇ ਹਾਂ। ਅਸੀਂ ਪਾਣੀ ਵਾਲੇ ਮੋਰਚੇ ਤੋਂ ਪਿੱਛੇ ਥੋੜ੍ਹਾ ਹਟੇ ਹਾਂ। ਮੇਰਾ ਮਤਲਬ ਇਹ ਆ ਵੀ ਪਹਿਲਾਂ ਕੱਲੀ ਪਾਣੀਆਂ ਦੀ ਗੱਲ ਸੀ, ਇਹਨਾਂ ਤੋਂ ਹੱਕ ਲੈਣ ਦੀ ਗੱਲ ਸੀ, ਉਦੋਂ ਬਾਅਦ ਤਾਂ ਵੱਖਰੇ ਦੇਸ਼ ਦੀ ਗੱਲ ਚੱਲ ਗਈ ਨਾ। ਮੇਰੀ ਗੱਲ ਸਮਝੋ, ਇਹ ਨਹੀਂ ਵੀ ਅਸੀਂ ਪਾਣੀ ਵਾਲੇ ਮੋਰਚੇ ਤੋਂ ਪਿੱਛੇ ਹਾਂ, ਪਰ ਗੱਲ ਇਦੋਂ ਅੱਗੇ ਲੰਘ ਗਈ ਵੀ ਅਸੀਂ ਜਿਹੜਾ ਆ ਸਾਡਾ ਹੁਣ ਅਸੀਂ ਜਦੋਜਹਿਦ ਕਰ ਰਹੇ ਹਾਂ। ਮਾਨ ਸਾਹਿਬ ਕਹਿੰਦੇ ਨੇ ਵੀ ਅਸੀਂ ਸ਼ਾਂਤਮਈ ਤਰੀਕੇ ਦੇ ਨਾਲ ਉਹਦੀ ਗੱਲ ਕਰ ਰਹੇ ਹਾਂ। ਅਸੀਂ ਉਹਨਾਂ ਦੇ ਸਪੋਰਟਰ ਹਾਂ ਕਿ ਸਾਡਾ ਆਪਣਾ ਰਾਜ ਸੀ, ਅਸੀਂ ਆਪਣੇ ਰਾਜ ਦੀ ਮੰਗ ਕਰਦੇ ਹਾਂ। ਸਾਨੂੰ ਵੱਖਰਾ ਰਾਜ ਚਾਹੀਦਾ ਇਸ ਕਰਕੇ ਆ ਕਿ ਇਹਨਾਂ ਨੇ ਸਾਡੇ ਨਾਲ ਇਨਸਾਫ ਨਹੀਂ ਕੀਤਾ, ਇਹਨਾਂ ਨੇ ਸਾਨੂੰ ਇਸ ਗੱਲ ਨਾਲ ਧੱਕਿਆ ਆ ਕਿ ਅਸੀਂ ਵੱਖ ਹੋਈਏ। ਅੱਜ ਵੀ ਕੱਲ ਪਰਸੋਂ ਦੀ ਗੱਲ ਹੈ, ਜੋਗਰਾਜ ਕਹਿਣ ਡੇ ਵੀ ਜੇ ਮੈਂ ਪ੍ਰਧਾਨ ਮੰਤਰੀ ਹੁੰਦਾ ਤੇ ਮੈਂ ਸਰਦਾਰ ਮਾਨ ਨੂੰ ਕਾਲੇ ਪਾਣੀ ਭੇਜ ਦਿੰਦਾ। ਦੇਖੋ ਤੁਸੀਂ ਕਿੱਡੀ ਗੱਲ ਆ। ਉਹ ਬਹੁਤ ਵੱਡਾ ਮਾਣ ਕਰਦਾ ਹੈ ਵੀ ਮੈਂ ਭਾਰਤ ਮਾਂ ਦਾ ਪੁਜਾਰੀ, ਮੈਂ ਇੰਡੀਅਨ, ਮੈਨੂੰ ਲੱਗਦਾ ਵੀ ਉਹਨਾਂ ਦੇ ਪਰਿਵਾਰ ਚੋਂ ਕਿਸੇ ਵੀ ਧੀ ਭੈਣ ਦੀ ਦਿੱਲੀ ਦੇ ਵਿੱਚ ਤਿਰੰਗੇ ਦੀ ਛਾਂ ਹੇਠ ਕੁਝ ਹੋਇਆ ਨਹੀਂ ਹੋਊਗਾ ਜਿਹੜਾ ਉਹਨਾਂ ਨੂੰ ਯਾਦ ਨਹੀਂ ਹੈਗਾ ਕਿ ਸਾਡੀ ਕੌਮ ਨਾਲ ਦਿੱਲੀ ਦੀਆਂ ਸੜਕਾਂ ਤੇ ਕੀ ਹੋਇਆ। ਜਿਹੜਾ ਉਹ ਕਹਿੰਦਾ ਕਿ ਮੈਂ ਸਪੁੱਤਰ ਸ਼ਹੀਦ ਬਾਬਾ ਦੀਪ ਸਿੰਘ, ਤੇ ਮੈਂ ਉਹਨੂੰ ਪੁੱਛਣਾ ਚਾਹੁੰਦਾ ਕਿ ਤੇਰੇ ਪਿਓ ਜਿਹਨੂੰ ਮੰਨਣਾ ਬਾਬਾ ਦੀਪ ਸਿੰਘ ਸ਼ਹੀਦ, ਉਸ ਦੀ ਜਿੱਥੇ ਜਗ੍ਹਾ ਆ ਉੱਥੇ ਟੈਂਕ ਖੁੱਭ ਕੇ ਤੇ ਅਕਾਲ ਤਖਤ ਸਾਹਿਬ ਦੇ ਉੱਤੇ ਜਿਹੜੇ ਗੋਲੇ ਦਾਗਦਾ ਰਿਹਾ, ਉਹ ਗੱਲ ਕਿਉਂ ਭੁੱਲ ਜਾਂਦੇ ਨੇ? ਉਹ ਤਿਰੰਗੇ ਲਾ ਕੇ ਉਹਨਾਂ ਅਕਾਲ ਤਖਤ ਸਾਹਿਬ ਦੇ ਉੱਤੇ ਵੀ ਤਿਰੰਗਾ ਲਾਇਆ ਸੀ। ਇਹ ਤੁਸੀਂ ਵੇਖੋ, ਇਹ ਗੱਲਾਂ ਛੋਟੀਆਂ ਨਹੀਂ ਹੈਗੀਆਂ ਤੇ ਬੜਾ ਪਿਛੋਕੜ ਆ, ਤਾਂ ਅਸੀਂ ਕਹਿੰਦੇ ਅਸੀਂ ਤਿਰੰਗਾ ਨਹੀਂ ਲਾਉਣਾ ਹੈਗਾ। ਜੋਗਰਾਜ ਸਿੰਘ ਤਾਂ ਆਪ ਕਹਿੰਦਾ ਮੈਂ ਸਿੱਖ ਹਾਂ, ਮੈਂ ਬੰਦੀ ਸਿੰਘਾਂ ਦੀ ਗੱਲ ਕਰਦਾ। ਜੋਗਰਾਜ ਸਿੰਘ ਤਾਂ ਉਦੋਂ ਗਏ ਨੇ ਬੰਦੀ ਸਿੰਘਾਂ ਵਾਲੇ ਮੋਰਚੇ ਦੇ ਵਿੱਚ ਵੀ। ਇਹ ਉਹ ਜਾਣਾ ਜਾਂ ਨਾ ਜਾਣਾ ਗੱਲ ਤੇ ਸਟੈਂਡ ਦੀ ਆ। ਹੁਣ ਲਾਉਣ ਫਿਰ ਕੇਸਰੀ ਨਿਸ਼ਾਨ ਕਿਉਂ ਨਹੀਂ ਲਾਉਂਦੇ? ਬਾਬਾ ਦੀਪ ਸਿੰਘ ਕਹਿੰਦਾ ਵੀ ਤਿਰੰਗਾ ਲਾਓ, ਵੀ ਜਿਹੜੇ ਟੈਂਕਾਂ ਨਾਲ ਚੜ੍ਹ ਕੇ ਆਏ ਸੀ ਉਹਨਾਂ ਦਾ ਨਿਸ਼ਾਨ ਲਾਓ। ਜੇ ਤਿਰੰਗੇ ਦਾ ਇਨਸਾਫ ਲੈ ਕੇ ਦਿੰਦੇ ਨੇ, ਕਰਾਉਣ ਬੰਦੀ ਸਿੰਘ ਰਿਹਾ ਕਰਾ ਲੈਣ ਜਾ ਕੇ ਗੱਲ, ਇਸ ਤਿਰੰਗੇ ਵਾਲਿਆਂ ਨਾਲ ਗੱਲ ਕਰਨ ਜਾ ਕੇ, ਇਹ ਤਿਰੰਗੇ ਵਾਲਿਆਂ ਨਾਲ ਗੱਲ ਕਰਨਾ। ਫਿਰ ਇਹਨਾਂ ਦੇ ਜਿਹੜੇ ਚਹੇਤੇ ਚੈਨਲ ਲਿਖ ਦੇਣਗੇ ਕਿ ਬੰਦੀ ਸਿੰਘਾਂ ਦੀ ਰਿਹਾਈ ਹੋਣੀ ਚਾਹੀਦੀ ਹੈ ਜਿਨ੍ਹਾਂ ਦੀ ਸਜ਼ਾ ਪੂਰੀ ਹੋ ਗਈ ਹੈ। ਲੱਖ ਦੀ ਲਾਹਨਤ ਆ ਤੁਹਾਡੇ ਉੱਤੇ। ਇਹ ਇੱਕ ਸਵਾਲ ਬਣਦਾ, ਰਿਹਾਈ ਹੋਣੀ ਹੀ ਚਾਹੀਦੀ ਹੈ, ਪੁੱਛ ਕੀ ਰਹੇ ਹੋ? ਸੋ ਇਹ ਲੋਕ ਜਿਹੜੇ ਨੇ ਇਹ ਜਾਣ ਬੁੱਝ ਕੇ ਕਿਸੇ ਗੱਲ ਨੂੰ ਕਨਵਰਟ, ਤੇ ਇਹਨਾਂ ਨੂੰ ਇਹ ਚੀਜ਼ ਦਾ ਚਾਅ ਆ ਵੀ ਅਸੀਂ ਬਸ ਕਿਸੇ ਨੂੰ ਟਾਰਗੇਟ ਕਰਨਾ ਆ, ਤੇ ਅਸੀਂ ਕਿੰਨੀ ਕੁ ਚਾਪਲੂਸੀ ਕਰ ਸਕਦੇ ਹਾਂ, ਜਿੰਨੀ ਮਰਜ਼ੀ ਕਰ ਲਓ। ਜਿੱਦਣ ਵੱਢਣ ਆਏ ਨਾ ਤੁਹਾਨੂੰ, ਉਦੋਂ ਸਿੱਖਾਂ 'ਚ ਅੰਡਰਲਾਈਨ ਕਰਕੇ ਤੁਹਾਨੂੰ ਵੱਢਣਗੇ। ਮਤ ਸੋਚੋ ਕਿ ਤੁਸੀਂ ਬਚ ਜਾਓਗੇ, ਜਿੰਨਾ ਮਰਜ਼ੀ ਥੱਲੇ ਲੰਮੇ ਪੈ ਜਾਓ। ਦਿੱਲੀ ਵਾਲਿਆਂ ਨੇ ਸਵਾਦ ਪਹਿਲਾਂ ਵੇਖਿਆ ਆ, ਉੱਥੇ ਕਰਨਲਾਂ ਜਰਨਲਾਂ ਨੂੰ, ਈਵਨ ਜਿਹੜਾ ਰਾਸ਼ਟਰਪਤੀ ਜਿਹਨੇ ਸਾਈਨ ਕੀਤੇ ਸੀ ਦਰਬਾਰ ਸਾਹਿਬ ਦੇ ਹਮਲਾ ਨੂੰ, ਉਹਦੀ ਗੱਡੀ ਨੂੰ ਵੀ ਵੱਟੇ ਮਾਰੇ ਉਹਨਾਂ ਨੇ ਫੜ ਕੇ।
ਠੀਕ ਹੈ ਜੀ। ਸੋ ਇੱਥੇ ਉਹਨਾਂ ਨੇ ਤੁਹਾਨੂੰ ਜਦੋਂ ਸਪੁੱਤਰ ਬਾਬਾ ਦੀਪ ਸਿੰਘ ਤੁਹਾਨੂੰ ਇਹਦੇ 'ਚ ਅੰਡਰਲਾਈਨ ਕਰਕੇ ਮਾਰਨਗੇ, ਜਿੱਦਣ ਉਹਨਾਂ ਨੇ ਮਾਰਿਆ ਤੁਹਾਨੂੰ ਵੱਖ ਨਹੀਂ ਕਰਦੇ, ਜਿੰਨਾ ਮਰਜ਼ੀ ਲੰਮੇ ਪੈ ਜਾਓ। ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ। ਤਾਂ ਸਾਡੇ ਨਾਲ ਇਸ ਵਕਤ ਬਾਬਾ ਬਖਸ਼ੀਸ਼ ਸਿੰਘ ਮੌਜੂਦ ਸਨ, ਤਾਂ ਇਹਨਾਂ ਦੇ ਨਾਲ ਅਸੀਂ ਗੱਲਬਾਤ ਕਰੀ ਆ, ਜਿਹੜਾ ਮੁੱਦਾ ਚੱਲ ਰਿਹਾ, ਜਿਹੜੇ ਮੁੱਦੇ ਨੂੰ ਲੈ ਕੇ ਅਸੀਂ ਗੱਲਬਾਤ ਕਰ ਰਹੇ ਹਾਂ। ਤਾਂ ਇੱਕ ਵਾਰ ਫੇਰ ਦੱਸ ਦਈਏ ਕਿ ਅਸੀਂ ਬਹਿਮਲ ਕਲਾਂ ਬੈਠੇ ਹਾਂ, ਜਿੱਥੇ ਪਿਛਲੇ 7 ਸਾਲਾਂ ਤੋਂ ਇਨਸਾਫ ਨਹੀਂ ਮਿਲਿਆ ਤੇ ਗੋਲੀ ਚੱਲੀ ਤਾਬੜ ਤੋੜ ਤੇ 2 ਸਿੱਖ ਸ਼ਹੀਦ ਕਰ ਦਿੱਤੇ ਗਏ। ਤਾਂ ਦੇਖਣਾ ਇਹ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਰੰਗ ਲਿਆਂਦਾ ਜਾਂਦਾ, ਕੌਣ ਕਿਹਦੇ ਵੱਲ ਖੜਦਾ। ਤਾਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। 2 ਵਿੱਚ ਗੋਲੀਆਂ ਚਲਾਈਆਂ ਗਈਆਂ ਸੀ, 2 ਸਿੱਖ ਸੀ ਜਿਹੜੇ ਉਹ ਸ਼ਹੀਦ ਕਰ ਦਿੱਤੇ ਗਏ ਸੀ। ਤੁਸੀਂ ਕੀ ਮੰਨਦੇ? ਮੈਂ ਤਾਂ ਤੁਹਾਨੂੰ ਉਹੀ ਗੱਲ ਕਹੀ ਆ ਕਿ ਵੀ ਕੁਝ ਫਰਕ ਹੀ ਨਹੀਂ ਪਿਆ। ਹੁਣ ਜੇ ਤੁਸੀਂ ਦੱਸਦੇ ਹੋ, ਲੋਕ ਕਹਿੰਦੇ ਨੇ ਵੀ ਜਿਹੜਾ ਉਹ ਦੌਰ ਸੀ ਉਹ ਬੜਾ ਖਤਰਨਾਕ ਸੀ, ਤਾਂ ਇੱਕ ਉਸ ਦੌਰ ਨੂੰ ਤੁਸੀਂ ਕਿਵੇਂ ਲਾਓਗੇ ਜਿਸ ਦੌਰ ਦੇ ਵਿੱਚ ਸਿੱਖ ਦੇ ਹੱਥ 'ਚ ਹਥਿਆਰ ਨਹੀਂ ਹੈਗਾ, ਮਾਲਾ ਆ, ਉਹ ਨਾਮ ਜਪ ਰਿਹਾ, ਫਿਰ ਵੀ ਹਕੂਮਤ ਉੱਤੇ ਗੋਲੀ ਚਲਾ ਰਹੀ ਹੈ, ਤਾਂ ਤੁਸੀਂ ਇਸ ਦੌਰ ਨੂੰ ਉਹਦੇ ਨਾਲੋਂ ਭਿਆਨਕ ਨਹੀਂ ਸਮਝੋਗੇ? ਜਿਹੜੇ ਇਸ ਰਾਸ਼ਟਰਵਾਦ ਦੇ ਪੁਜਾਰੀ ਨੇ, ਜਿਹੜੇ ਉਸ ਤਿਰੰਗੇ ਦੇ ਪੁਜਾਰੀ ਨੇ, ਉਹ ਵੀ ਤਾਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਨੇ। ਜਦ ਦੀਪ ਸਿੱਧੂ ਨਿਸ਼ਾਨ ਸਾਹਿਬ ਦੀ ਗੱਲ ਆਉਂਦੀ ਹੈ, ਝੰਡੇ ਦੀ, ਕੇਸਰੀ ਝੰਡੇ ਦੀ, ਉਹ ਚੜ੍ਹਦਾ ਆ ਲਾਲ ਕਿਲੇ ਦੇ ਉੱਤੇ, ਤਾਂ ਤੁਸੀਂ ਉੱਥੇ ਮੌਜੂਦ ਸੀਗੇ ਉਹਦੇ ਵਿੱਚ। ਹੁਣ ਨੌਜਵਾਨ ਯਾਦ ਰੱਖਦੇ ਨੇ ਕਿ ਜਦ ਦੀਪ ਸਿੱਧੂ ਨੇ ਝੰਡੇ ਦੀ ਗੱਲ ਕੀਤੀ ਜਾਂ ਸਾਥੀਆਂ ਦੇ ਨਾਲ ਉੱਥੇ ਗਿਆ ਜਾਂ ਝੰਡਾ ਉੱਥੇ ਸਿੰਘਾਂ ਨੇ ਚੜ੍ਹਾਇਆ, ਤਾਂ ਉਦੋਂ ਕਿਹੜੇ ਬੰਦੇ ਹੱਕ 'ਚ ਖੜੇ ਤੇ ਕਿਹਦੇ ਉਲਟ ਖੜੇ। ਹੁਣ ਇਸ ਕੇਸਰੀ ਨਿਸ਼ਾਨ ਨੇ ਵੀ ਬਹੁਤ ਕੁਝ ਨੰਗਾ ਕਰ ਦੇਣਾ ਹੈ। ਇਹ ਸਾਨੂੰ ਬੜੀ ਮਹਾਰਾਜ ਦੀ ਕਿਰਪਾ ਹੋਈ ਆ ਕਿ ਬਹੁਤ ਲੋਕ ਇੱਥੇ ਨੰਗੇ ਹੋਣਗੇ। ਕਿੰਨੇ ਇਹਨਾਂ ਦੇ ਜਿਹੜੇ ਸਿੱਖ ਲੀਡਰ ਨੇ ਉਹ ਸਾਰੇ ਹੀ ਇਸ ਨਿਸ਼ਾਨ ਸਾਹਿਬ ਤੋਂ ਪਾਸਾ ਵੱਟ ਗਏ ਨੇ। ਕਿਸੇ ਨੇ ਇਹ ਨਹੀਂ ਕਿਹਾ। ਔਰ ਸੁਣ ਲਓ, ਨਾਨਕਸਰ ਸੰਪਰਦਾਇ, ਰਾੜਾ ਸਾਹਿਬ ਸੰਪਰਦਾਇ, ਨਿਹੰਗ ਸਿੰਘ ਜਥੇਬੰਦੀਆਂ ਕੋਲ ਜਿੰਨੇ ਦਲ ਨੇ, ਤੁਸੀਂ ਮੈਨੂੰ ਲੱਗਦਾ ਵੀ ਬਾਬਾ ਰਾਜਾ ਰਾਜ ਸਿੰਘ ਤੇ ਬਾਬੇ ਕੁਲਵਿੰਦਰ ਸਿੰਘ ਤੋਂ ਤੇ ਬਾਬੇ ਅਮਨ ਤੋਂ ਬਿਨਾ ਕਿਸੇ ਦੀ ਸ਼ਾਇਦ ਆਵਾਜ਼ ਵੀ ਨਹੀਂ ਨਿਕਲੀ ਹੋਣੀ ਇਹਨਾਂ ਝੰਡਿਆਂ ਪ੍ਰਤੀ। ਇਹਨਾਂ ਨਾਲੋਂ ਤਾਂ ਸਰਸੇ ਵਾਲਾ 1000 ਦਰਜਾ ਚੰਗਾ ਨਹੀਂ। ਬਲਾਤਕਾਰ ਦੇ ਕੇਸ ਦੇ ਵਿੱਚ ਉਹ ਸਜ਼ਾ ਭੁਗਤ ਰਿਹਾ ਆ, ਤੇ ਉਹਨੇ ਆਪਣੇ ਪੈਰੋਕਾਰਾਂ ਨੂੰ ਅਪੀਲ ਕੀਤੀ ਹੈ ਕਿ ਤੁਸੀਂ ਤਿਰੰਗਾ ਲਾਓ। ਸਾਡੇ ਵਾਲਿਆਂ ਨੂੰ ਕਿਹੜੀ ਸੁਸਰੀ ਪਈ ਹੈ, ਸਾਡੇ ਵਾਲਿਆਂ ਨੂੰ ਕਿਹੜੀ ਮੌਤ ਪਈ ਹੈ ਵੀ ਇਹ ਆਪਣੀ ਕੌਮ ਨੂੰ ਅਪੀਲ ਨਹੀਂ ਕਰ ਸਕਦੇ। ਇਹਨਾਂ ਦੇ ਵਿੱਚ 2-2 4-4 50-50 ਲੱਖ ਪੈਰੋਕਾਰ ਹੈਗੇ ਨੇ। ਮਾਨ ਸਾਹਿਬ ਆਪਣੇ ਅਧਿਕਾਰਾਂ ਦੀ, ਆਪਣੇ ਕੌਮ ਦੀ, MP ਜਿੱਤ ਕੇ ਵੀ ਉਹਨੇ ਕਿਹਾ ਵੀ ਕੇਸਰੀ ਨਿਸ਼ਾਨ ਚਲਾਓ, ਉਹਨਾਂ ਦੇ ਝੰਡੇ ਦੀ ਗੱਲ ਤਾਂ ਨਹੀਂ ਕੀਤੀ। ਸੋ ਇਹ ਬੜਾ ਜ਼ਰੂਰੀ ਹੈ ਕਿ 14 ਤੇ 15 ਤਰੀਕ ਅਗਸਤ ਦੀ ਨੂੰ ਆਪਾਂ ਸਾਰਿਆਂ ਨੇ ਆਪਣੇ ਨਿਸ਼ਾਨ ਸਾਹਿਬ ਆਪਣੇ ਘਰਾਂ ਦੇ ਉੱਤੇ ਚਲਾਉਣੇ ਨੇ। ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ। ਤਾਂ ਅੱਜ ਅਸੀਂ ਇੱਕ ਵਾਰ ਫੇਰ ਤੁਹਾਨੂੰ ਉਸ ਦੌਰ ਦੀ ਯਾਦ ਕਰਵਾ ਦਿੰਦੇ ਹਾਂ, ਜਿਸ ਦੌਰ ਦੇ ਵਿੱਚ ਪੰਜਾਬ ਨੇ ਸਮੇਂ-ਸਮੇਂ ਤੇ ਸੰਤਾਪ ਹੰਢਾਇਆ, ਤੇ ਪੰਜਾਬ ਦਾ ਉਹ ਸੰਤਾਪ ਹਮੇਸ਼ਾ ਇੱਕ ਅੱਲੇ ਜ਼ਖਮ ਦੀ ਵਾਂਗ ਅੱਲਾ ਹੀ ਰਿਹਾ। ਤਾਂ ਸਾਡੇ ਨਾਲ ਅੱਜ ਬਾਬਾ ਬਖਸ਼ੀਸ਼ ਮੌਜੂਦ ਨੇ, ਤਾਂ ਅਸੀਂ ਗੱਲਬਾਤ ਕਰਦੇ ਹਾਂ ਪੰਜਾਬ ਦੇ ਉਸ ਦਹਾਕੇ ਦੀ, ਜਿਸ ਦਹਾਕੇ ਦੇ ਵਿੱਚ ਪੰਜਾਬ ਦੇ ਪੁੱਤਾਂ ਦੀਆਂ ਜੰਜਾਂ ਉਡੀਕਦੀਆਂ ਰਹੀਆਂ ਮਾਵਾਂ, ਤੇ ਘਰਾਂ ਤੋਂ ਗਏ ਪੁੱਤ ਵਾਪਸ ਨਹੀਂ ਪਰਤੇ। ਤਾਂ ਅਸੀਂ ਗੱਲਬਾਤ ਕਰਾਂਗੇ। ਬਾਬਾ ਜੀ ਬਹੁਤ ਬਹੁਤ ਸਵਾਗਤ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕੀ ਫਤਿਹ ਜੀ। ਜੇਕਰ ਅਸੀਂ ਗੱਲ ਕਰਦੇ ਹਾਂ ਪੰਜਾਬ ਦੇ ਉਸ ਦੌਰ ਦੀ, ਪੰਜਾਬ ਦੇ ਉਸ ਦਹਾਕੇ ਦੀ, ਫਿਰ ਅੱਜ ਇੱਕ ਕਿਸੇ ਨਾ ਕਿਤੇ ਜਾ ਕੇ ਫਿਰ ਉਸ ਦੌਰ ਵੱਲ ਧੱਕਣ ਦੀਆਂ ਕੋਸ਼ਿਸ਼ਾਂ ਪੰਜਾਬ ਨੂੰ ਹੋ ਰਹੀਆਂ ਨੇ, ਤੁਸੀਂ ਕੀ ਮੰਨਦੇ ਹੋ? ਬਿਲਕੁਲ ਜੀ, ਮੈਂ ਤਾਂ ਕਹਿੰਦਾ ਵੀ ਪੰਜਾਬ ਉਸ ਦੌਰ ਦੇ ਵਿੱਚੋਂ ਨਿਕਲਿਆ ਹੀ ਨਹੀਂ ਕਦੀ। ਕਿ ਤੁਸੀਂ ਦੇਖੋ ਕਿ ਜਾਂ ਜਦੋਂ ਹਕੂਮਤ ਧੱਕਾ ਕਰਨੋਂ ਹਟ ਜੇ ਜਾਂ ਬੇਇਨਸਾਫੀ ਕਰਨੋਂ ਹਟ ਜੇ, ਉਦੋਂ ਆਪਾਂ ਮੰਨਣੇ ਵੀ ਪੰਜਾਬ ਉਸ ਦੌਰ 'ਚੋਂ ਨਿਕਲਿਆ। ਸਟੇਟ ਉਸ ਦੌਰ 'ਚੋਂ ਆਪਣੇ ਪ੍ਰੈਸ਼ਰ ਨਾਲ ਆਸੇ-ਪਾਸੇ ਹੋ ਸਕਦੀ ਹੈ, ਪਰ ਸਿੱਖਾਂ ਨਾਲ ਕਹਾਣੀ ਜਿਹੜੀ ਉਹ ਜਿਉਂ ਦੀ ਤਿਉਂ ਹੀ ਆ। ਜੇ ਕੋਈ ਵੀ ਇੱਦਾਂ ਦੀ ਗੱਲ ਹੁੰਦੀ ਆ, ਫੇਕ ਐਨਕਾਊਂਟਰ ਵੀ ਉਵੇਂ ਹੀ ਚੱਲ ਰਹੇ ਨੇ, ਕੇਸ ਵੀ ਉਵੇਂ ਹੀ ਹੋ ਰਹੇ ਨੇ, ਸਿੱਖਾਂ ਨੂੰ ਜਲੀਲ ਵੀ ਉਵੇਂ ਕੀਤਾ ਜਾ ਰਿਹਾ, ਸਿੱਖਾਂ ਨਾਲ ਧੱਕੇ ਵੀ ਉਵੇਂ ਹੋ ਰਹੇ ਨੇ, ਚਾਹੇ ਉਹ ਪਾਣੀ ਤੋਂ ਲੈ ਕੇ ਗੁਰਬਾਣੀ ਤੱਕ ਸਾਰਾ ਕੁਝ ਸਾਡੇ ਨਾਲ ਉਵੇਂ ਹੀ ਹੋ ਰਿਹਾ। ਮੈਨੂੰ ਕਿਸੇ ਗੱਲ 'ਚ ਵੀ ਜਿਹੜਾ ਉਹ ਬਦਲਾਅ ਨਹੀਂ ਬਦਲਾ। ਇੱਕ ਜ਼ਰੂਰ ਹੋ ਸਕਦਾ ਆ ਕਿ ਸੰਘਰਸ਼ ਦੇ ਪੈਂਤੜੇ ਬਦਲਦੇ ਰਹੇ ਨੇ ਵਾਰ-ਵਾਰ, ਕਿਤੇ ਹਥਿਆਰਬੰਦ ਸੰਘਰਸ਼ ਚੱਲਦਾ, ਕਿਤੇ ਫਿਰ ਕੋਈ ਖੜੋਤ ਆ ਜਾਂਦੀ ਹੈ, ਫਿਰ ਕਰਵਟ ਲੈਂਦਾ ਹੈ ਸੰਘਰਸ਼। ਪਰ ਮੈਨੂੰ ਨਹੀਂ ਕੋਈ ਵੀ ਇੱਦਾਂ ਦਾ ਫਰਕ ਲੱਗਦਾ। ਸਰਕਾਰਾਂ ਉਸ ਤੋਂ ਵੱਧ ਅੱਗੇ ਬਦਨੀਤ ਹੋ ਰਹੀਆਂ ਨੇ। ਜਦੋਂ ਤੁਹਾਨੂੰ ਫਿਜ਼ੀਕਲੀ
ਸਰੀਰਕ ਤੌਰ ਤੇ ਕੋਈ ਗੋਲੀਆਂ ਮਾਰਦਾ ਹੈ ਤੇ ਉਦੋਂ ਤੁਹਾਡਾ ਇੱਕ ਬੰਦਾ ਮਾਰਿਆ ਜਾਂਦਾ ਹੈ। ਜਦੋਂ ਤੁਹਾਡੇ ਪੂਰੀ ਜੜ੍ਹ ਨੂੰ ਹੱਥ ਪਾਇਆ ਜਾਂਦਾ ਤਾਂ ਉਹ ਟੋਟਲ ਕੌਮ ਦੇ ਉੱਤੇ ਉਹਦਾ ਅਸਰ ਪੈਂਦਾ। ਜਿਵੇਂ ਤੁਸੀਂ ਸਿਧਾਂਤ ਦੀ ਗੱਲ ਕਰ ਲਓ, ਤੁਸੀਂ ਪੰਜਾਬੀ ਦੀ ਗੱਲ ਕਰ ਲਓ, ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੀ ਗੱਲ ਕਰ ਲਓ, ਜਾਂ ਸਾਡੀਆਂ ਜਿਹੜੀ ਸੱਭਿਆਚਾਰ ਆ ਉਹਦੀ ਗੱਲ ਕਰ ਲਓ, ਜਾਂ ਸਾਡੀਆਂ ਜਿੰਨੇ ਵੀ ਅਦਾਰੇ ਨੇ ਉਹਨਾਂ ਦੀ ਗੱਲ ਕਰ ਲਓ, ਇੰਸਟੀਟਿਊਸ਼ਨ ਨੇ ਜਿੰਨੇ ਵੀ ਉਹਨਾਂ ਦੀ ਗੱਲ ਕਰ ਲਓ, ਸਾਰਿਆਂ ਦੇ ਵਿੱਚ ਕਿਤੇ ਨਾ ਕਿਤੇ ਵੜ ਕੇ ਉਹਨਾਂ ਨੇ ਸਾਡੀਆਂ ਜੜ੍ਹਾਂ ਨੂੰ ਜਿਹੜਾ ਆ ਵੱਢਣ ਦੀ ਕੋਸ਼ਿਸ਼ ਕਰ ਰਹੇ ਨੇ। ਫਿਜ਼ੀਕਲ ਨੁਕਸਾਨ ਕੋਈ ਵੀ ਕੌਮ, ਨੁਕਸਾਨ ਤਾਂ ਇੱਕ ਇੰਨਾ ਵੀ ਝੱਲਣਾ ਔਖਾ ਹੁੰਦਾ ਕਿਸੇ ਕੌਮ ਵਾਸਤੇ, ਪਰ ਫਿਰ ਵੀ ਕੌਮਾਂ ਦਾ ਜਿਹੜਾ ਫਿਜ਼ੀਕਲ ਨੁਕਸਾਨ ਹੈ ਉਹਦੇ ਨਾਲੋਂ ਜਿਹੜਾ ਦੂਜਾ ਨੁਕਸਾਨ ਹੈ ਉਹ ਕਈ ਹਜ਼ਾਰਾਂ ਗੁਣਾ ਵੱਧ ਹੁੰਦਾ ਆ ਜਦੋਂ ਉਹਨਾਂ ਦੀਆਂ ਜੜ੍ਹਾਂ ਨੂੰ, ਉਹਨਾਂ ਦੀ ਭਾਸ਼ਾ ਨੂੰ, ਉਹਨਾਂ ਦੇ ਸਿਧਾਂਤ ਨੂੰ ਹੱਥ ਪਾਇਆ ਜੇ। ਮੈਨੂੰ ਲੱਗਦਾ ਹੈ ਕਿ ਉਸ ਦੌਰ ਨਾਲੋਂ ਸਾਡੇ 'ਤੇ ਜ਼ੁਲਮ ਵੱਧ ਹੋ ਰਿਹਾ ਹੈ। ਇਹ ਆ ਵੀ ਇਹ ਅਣਦਿਸਿਆ ਆ, ਇਹ ਕੁਝ ਲੋਕਾਂ ਨੂੰ ਪਤਾ ਆ ਕਿ ਸਾਡੇ ਨਾਲ ਹੋ ਕੀ ਰਿਹਾ ਹੈ। ਬਹੁਤ ਲੋਕ ਅਵੇਅਰ ਨਹੀਂ, ਗੱਲ ਹੋਈ ਨੂੰ ਨੌਜਵਾਨ ਬਹੁਤ ਤੇਜ਼ੀ ਨਾਲ ਫੜਦੇ ਨੇ, ਪਰ ਉਸ ਤਰ੍ਹਾਂ ਉਹਨਾਂ ਨੂੰ ਅਜੇ ਸਮਝ ਨਹੀਂ ਆ ਰਹੀ ਵੀ ਸਾਡੇ ਨਾਲ ਉਹਨਾਂ ਨੂੰ ਇਹ ਤਾਂ ਪਤਾ ਆ ਕਿ ਸਾਡੇ ਨਾਲ ਕੁਝ ਬਹੁਤ ਗਲਤ ਹੋ ਰਿਹਾ, ਪਰ ਕਿਵੇਂ ਹੋ ਰਿਹਾ, ਕੀ ਹੋ ਰਿਹਾ, ਇਹ ਉਹਨਾਂ ਨੂੰ ਆਹਟ ਜ਼ਰੂਰ ਸੁਣਾਈ ਦਿੰਦੀ ਆ, ਪਰ ਸਪਸ਼ਟ ਰੂਪ 'ਚ ਸਾਹਮਣੇ ਸਾਰੀ ਸਿੱਖ ਕੌਮ ਦੇ ਸਾਹਮਣੇ ਨਹੀਂ ਆ ਰਿਹਾ। ਸੋ ਹਿਰਦ ਲੋਕਾਂ ਨੂੰ ਪਤਾ ਹੈ ਕਿ ਸਾਡੇ ਨਾਲ ਉਦੋਂ ਵੱਧ ਜ਼ੁਲਮ ਹੋ ਰਿਹਾ ਹੈ। ਜੇ ਅਸੀਂ ਗੱਲ ਕਰਦੇ ਹਾਂ ਪੰਜਾਬ ਦੀ, ਪੰਜਾਬ ਦਾ ਦੁਖਾਂਤ ਬਥੇਰਾ ਕੁਛ ਪੰਜਾਬ ਦੇ ਉੱਪਰ ਲਿਖਿਆ ਗਿਆ, ਬੜਾ ਕੁਛ ਪੰਜਾਬ ਦੇ ਉੱਪਰ ਪੰਜਾਬੀ ਫਿਲਮਾਂ ਦੀ ਜੇ ਅਸੀਂ ਗੱਲ ਕਰਦੇ ਹਾਂ, ਪੰਜਾਬੀ ਫਿਲਮਾਂ ਬਣੀਆਂ, ਪਰ ਅੱਜ ਜੇਕਰ ਅਸੀਂ ਗੱਲ ਕਰਦੇ ਹਾਂ ਜਿਸ ਜਗ੍ਹਾ ਦੇ ਉੱਪਰ ਬੈਠੇ ਹਾਂ, ਇਸ ਜਗ੍ਹਾ ਦੇ ਉੱਪਰ ਵੀ ਕਿਤੇ 2015 ਦੇ ਵਿੱਚ ਗੋਲੀਆਂ ਚਲਾਈਆਂ ਗਈਆਂ ਸੀ, 2 ਸਿੱਖ ਸੀ ਜਿਹੜੇ ਉਹ ਸ਼ਹੀਦ ਕਰ ਦਿੱਤੇ ਗਏ ਸੀ। ਤੁਸੀਂ ਕੀ ਮੰਨਦੇ ਹੋ? ਮੈਂ ਤਾਂ ਤੁਹਾਨੂੰ ਉਹੀ ਗੱਲ ਕਹੀ ਆ ਕਿ ਵੀ ਕੁਝ ਫਰਕ ਹੀ ਨਹੀਂ ਪਿਆ। ਹੁਣ ਜੇ ਤੁਸੀਂ ਦੱਸਦੇ ਹੋ ਲੋਕ ਕਹਿੰਦੇ ਨੇ ਵੀ ਜਿਹੜਾ ਉਹ ਦੌਰ ਸੀ ਉਹ ਬੜਾ ਖਤਰਨਾਕ ਸੀ, ਤਾਂ ਤੁਸੀਂ ਉਸ ਦੌਰ ਤੇ ਇਸ ਦੌਰ 'ਚ ਫਰਕ ਕੀ ਸਮਝਦੇ ਹੋ? ਜਦ ਕਿਸੇ ਇੱਕ ਸਿੱਖ ਦੇ ਹੱਥ 'ਚ ਹਥਿਆਰ ਆ ਤਾਂ ਉਹਨੂੰ ਸਾਹਮਣੇ ਹਥਿਆਰ ਵਾਲਾ ਮਾਰ ਰਿਹਾ ਹੈ, ਉਹ ਆਪੇ ਜੰਗ ਕਰ ਰਹੇ ਨੇ, ਤਾਂ ਇੱਕ ਉਸ ਦੌਰ ਨੂੰ ਤੁਸੀਂ ਕਿਵੇਂ ਲਾਓਗੇ ਜਿਸ ਦੌਰ ਦੇ ਵਿੱਚ ਸਿੱਖ ਦੇ ਹੱਥ 'ਚ ਹਥਿਆਰ ਨਹੀਂ ਹੈਗਾ, ਮਾਲਾ ਆ, ਉਹ ਨਾਮ ਜਪ ਰਿਹਾ, ਫਿਰ ਵੀ ਹਕੂਮਤ ਉੱਤੇ ਗੋਲੀ ਚਲਾ ਰਹੀ ਹੈ, ਤਾਂ ਤੁਸੀਂ ਇਸ ਦੌਰ ਨੂੰ ਉਹਦੇ ਨਾਲੋਂ ਭਿਆਨਕ ਨਹੀਂ ਸਮਝੋਗੇ? ਇਹ ਦੌਰ ਉਹਦੇ ਨਾਲੋਂ ਭਿਆਨਕ ਮੈਂ ਸਮਝਦਾ ਕਿ ਉਦੋਂ ਇਹ ਭੈੜਾ ਸਮਾਂ ਹੈ ਸਾਡੇ 'ਤੇ। ਬਾਬੇ ਬਖਸ਼ੀਸ਼ ਨੇ ਬੜਾ ਤਸ਼ੱਦਦ ਝੱਲਿਆ। ਬਾਬੇ ਬਖਸ਼ੀਸ਼ ਦੀ ਜੇ ਅਸੀਂ ਗੱਲ ਕਰਦੇ ਹਾਂ ਤਾਂ ਪੰਜਾਬ ਪ੍ਰਤੀ ਲੜਦੇ ਰਹੇ ਹੋ, ਪੰਜਾਬ ਪ੍ਰਤੀ ਮਰਦੇ ਰਹੇ ਹੋ, ਪਰ ਅਸੀਂ ਗੱਲ ਪੰਜਾਬ ਦੀ ਕਰ ਰਹੇ ਹਾਂ। ਪੰਜਾਬ ਦੇ ਆਪਣੇ ਜੰਮੇ ਜਾਈ, ਆਪਣੇ ਨਾਲ ਖਾਣ ਵਾਲੀ ਕਿਤੇ ਨਾ ਕਿਤੇ ਜਾ ਕੇ ਗਦਾਰੀਆਂ ਭੋਗ ਜਾਂਦੇ ਨੇ, ਉਹਨਾਂ ਦਾ ਫਿਰ ਕੀ ਕਰਿਆ ਜਾਵੇ? ਇਵੇਂ ਆ ਵੀ ਇਹ ਹਿਸਟਰੀ ਆ ਪੂਰੀ ਦੁਨੀਆ ਦੀ, ਜਿਹੜੇ ਸੰਘਰਸ਼ ਚੱਲਦੇ ਨੇ ਉਹਦੇ ਵਿੱਚ ਜੇ ਆਪਾਂ ਕਹਿੰਦੇ ਆ ਵੀ ਸ਼ਹੀਦਾਂ 'ਚੋਂ ਸ਼ਹੀਦ, ਸੂਰਮਿਆਂ 'ਚੋਂ ਸੂਰਮੇ ਤੇ ਗਦਾਰਾਂ 'ਚੋਂ ਗਦਾਰ, ਬਲੱਡ ਚੇਂਜ ਨਹੀਂ ਹੋਣਾ। ਗਦਾਰਾਂ ਨੇ ਵੀ ਜਨਮ ਤਾਂ ਲੈਣਾ ਹੀ ਆ, ਗਦਾਰਾਂ ਦੀਆਂ ਵੀ ਨਸਲਾਂ ਨੇ, ਗਦਾਰਾਂ ਦੀਆਂ ਵੀ ਪੀੜ੍ਹੀਆਂ ਨੇ, ਪਰ ਸਿੱਖ ਕੌਮ, ਮਸਲਾ ਇੰਨਾ ਆ ਕਿ ਸਿੱਖ ਕੌਮ ਆਪਣੇ ਵਿੱਚ ਤੇ ਜਿਹੜੇ ਗਦਾਰ ਨੇ ਉਹਨਾਂ ਨੂੰ ਪਹਿਚਾਣ ਲਏ। ਜਦੋਂ ਆਪਾਂ ਪਹਿਚਾਣ ਲਵਾਂਗੇ ਫਿਰ ਸਾਨੂੰ ਸੌਖਾ ਹੋ ਜਾਊਗਾ। ਜਦੋਂ ਸਾਨੂੰ ਮਾਰ ਉੱਥੇ ਪੈਂਦੀ ਜਿੱਥੇ ਸਾਨੂੰ ਪਹਿਚਾਣ ਨਹੀਂ ਆਉਂਦੀ, ਸਾਨੂੰ ਉਦੋਂ ਪਤਾ ਲੱਗਦਾ ਆ ਜਦੋਂ ਬਹੁਤ ਵੱਡਾ ਸਾਡੀ ਪਿੱਠ 'ਚ ਛੁਰਾ ਵੱਜ ਜਾਂਦਾ, ਉਦੋਂ ਪਤਾ ਲੱਗਦਾ ਵੀ ਆਹ ਬੰਦਾ ਅਸੀਂ ਗਲਤ ਚੋਣ ਕਰ ਲਈ ਆ। ਕਿ ਸਿੱਖ ਕੌਮ ਆਪਣੇ ਜਿਹੜੇ ਲੀਡਰ ਚੁਣਦੀ ਆ, ਉਹਨਾਂ ਲੀਡਰਾਂ ਨੂੰ ਸੁਹਿਰਦਤਾ ਨਾਲ ਚੁਣੇ, ਉਹਨਾਂ ਨੂੰ ਸਾਰੀਆਂ ਕਸਵੱਟੀਆਂ ਤੇ। ਹੁਣ ਕਈ ਵਾਰੀ ਅਸੀਂ ਸੋਚਦੇ ਆ ਵੀ ਜਿਹੜਾ ਬੰਦਾ ਬਾਣੀ ਬਾਣੇ ਵਾਲਾ, ਗੁਰੂ ਸਾਹਿਬ ਨੂੰ ਮੰਨਦਾ ਆ, ਗੁਰੂ ਸਾਹਿਬ 'ਚ ਵਿਸ਼ਵਾਸ ਰੱਖਦਾ ਆ, ਵੀ ਉਹ ਬੰਦਾ ਜਿਹੜਾ ਆ ਉੱਤੇ ਵਿਸ਼ਵਾਸ ਕੀਤਾ ਜਾ ਸਕਦਾ। ਪਰ ਇੱਥੇ ਦੋ ਤਰ੍ਹਾਂ ਦੀਆਂ ਗੱਲਾਂ ਨੇ। ਜਿਹੜੇ ਇਸ ਰਾਸ਼ਟਰਵਾਦ ਦੇ ਪੁਜਾਰੀ ਨੇ, ਜਿਹੜੇ ਉਸ ਤਿਰੰਗੇ ਦੇ ਪੁਜਾਰੀ ਨੇ, ਉਹ ਵੀ ਤਾਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਨੇ। ਉਹ ਵੀ ਤਾਂ ਜਿਹੜਾ ਹੁਣ ਇੱਕ ਕਸ਼ਮੀਰਾ ਸਿੰਘ, ਇੱਕ ਵੱਡੇ ਅਦਾਰੇ ਦਾ, ਤੁਸੀਂ ਵੀ ਸਟੱਡੀ ਉੱਥੇ ਕੀਤੀ ਹੈ ਸ਼ਾਇਦ, ਵੱਡੇ ਅਦਾਰੇ ਦਾ ਇੱਕ ਪ੍ਰਿੰਸੀਪਲ ਆ, ਉਹ ਵੀ ਤਾਂ ਗੁਰੂ ਘਰ ਨੂੰ ਮੰਨਦਾ ਹੀ ਹੋਊਗਾ ਜਦ ਉਹ ਉਹਦੇ ਵੱਲ ਖੜ ਰਿਹਾ ਹੈ ਜਾ ਕੇ। ਮਸਲਾ ਇੱਥੇ ਇਹ ਆ ਵੀ ਇਹਨਾਂ ਲੋਕਾਂ ਨੂੰ ਇਹ ਗੱਲ ਸਮਝਣੀ ਚਾਹੀਦੀ ਆ ਵੀ ਸਿੱਖੀ ਦਾ ਸਿਧਾਂਤ ਕੀ ਆ, ਸਿੱਖੀ ਦੇ ਅਸੂਲ ਕੀ ਨੇ, ਅਸੀਂ ਸਟੈਂਡ ਕਿੱਥੇ ਕਿਵੇਂ ਲੈਣਾ ਆ। ਇਹ ਲੋਕ ਸਮੇਂ ਦੀਆਂ ਸਰਕਾਰਾਂ ਦੇ ਨਾਲ ਖੜਦੇ ਨੇ, ਫਿਰ ਇਹਨਾਂ ਲੋਕਾਂ ਦੀ ਪਛਾਣ ਜਿਹੜੀ ਆ ਇਹ ਮਾਰਕ ਕਰਨ ਵਾਲੇ ਨੇ। ਇੱਥੇ ਇਸ ਜਿਹੜਾ ਨਿਸ਼ਾਨ ਸਾਹਿਬ ਹੈ ਨਾ, ਜਦੋਂ ਦੀਪ ਸਿੱਧੂ ਵਾਲਾ ਐਪੀਸੋਡ ਆਇਆ ਸੀਗਾ, ਉਹ ਭਾਗ ਦੀ ਆਪਾਂ ਗੱਲ ਕਰੇ ਬਿਨਾਂ ਅੱਗੇ ਨਹੀਂ ਲੰਘ ਸਕਦੇ। ਜਦ ਦੀਪ ਸਿੱਧੂ ਨਿਸ਼ਾਨ ਸਾਹਿਬ ਦੀ ਗੱਲ ਆਉਂਦੀ ਹੈ ਝੰਡੇ ਦੀ, ਕੇਸਰੀ ਝੰਡੇ ਦੀ, ਉਹ ਚੜ੍ਹਦਾ ਆ ਲਾਲ ਕਿਲੇ ਦੇ ਉੱਤੇ, ਤਾਂ ਤੁਸੀਂ ਉੱਥੇ ਮੌਜੂਦ ਸੀਗੇ ਉਹਦੇ ਵਿੱਚ ਸਾਰੇ ਉਸ ਐਪੀਸੋਡ ਦੇ ਵਿੱਚ। ਉਹ ਉਦੋਂ ਬਹੁਤ ਲੋਕਾਂ ਦਾ ਸਾਰਾ ਕੁਝ ਸਾਹਮਣੇ ਆ ਗਿਆ ਤੇ ਬਹੁਤ ਕੁਝ ਨਖੇੜਾ ਹੋਇਆ। ਅੱਜ ਤੱਕ ਕਿਤੇ ਪਿੱਛੇ ਜੇ ਕਿਸੇ ਸਮਾਜ ਸੇਵੀ ਦੀ ਗੱਲ ਹੋ ਰਹੀ ਸੀ ਤਾਂ ਥੱਲੇ ਕਿਸੇ ਨੇ ਉਹ ਪੋਸਟ ਪਾਈ ਸੀ ਵੀ ਇਸ ਬੰਦੇ ਨੇ ਆਹ ਕੰਮ ਇਹਨਾਂ ਨੇ ਕੀਤਾ ਸੀ। ਮੈਨੂੰ ਇਸ ਗੱਲ ਦੀ ਖੁਸ਼ੀ ਆ ਕਿ ਕੌਮ ਛੋਟੀਆਂ ਛੋਟੀਆਂ ਗੱਲਾਂ ਨੂੰ ਵੀ ਹੁਣ ਨੌਜਵਾਨ ਯਾਦ ਰੱਖਦੇ ਨੇ ਕਿ ਜਦ ਦੀਪ ਸਿੱਧੂ ਨੇ
ਝੰਡੇ ਦੀ ਗੱਲ ਕੀਤੀ ਜਾਂ ਸਾਥੀਆਂ ਦੇ ਨਾਲ ਉੱਥੇ ਗਿਆ ਜਾਂ ਝੰਡਾ ਉੱਥੇ ਸਿੰਘਾਂ ਨੇ ਝੁਲਾਇਆ, ਤਾਂ ਉਦੋਂ ਕਿਹੜੇ ਬੰਦੇ ਹੱਕ 'ਚ ਖੜੇ ਤੇ ਕਿਹਦੇ ਉਹਦੇ ਉਲਟ ਖੜੇ, ਨਤਾਰਾ ਹੋਇਆ ਬਹੁਤ ਵੱਡਾ। ਔਰ ਮੈਂ ਕਹਿੰਦਾ ਧੰਨਵਾਦ ਕਰਾਂਗਾ ਮੈਂ ਦਲ ਖਾਲਸਾ ਤੇ ਸਰਦਾਰ ਸਿਮਰਜੀਤ ਸਿੰਘ ਮਾਨ ਹੋਣਾ ਦਾ, ਜਿਨ੍ਹਾਂ ਨੇ ਇਸ ਐਲਾਨ ਕੀਤਾ। ਐਸੇ ਮੋਰਚੇ 'ਚ ਵੀ ਐਲਾਨ ਹੋਇਆ ਸੀ ਕਿ ਸਿੱਖ ਆਪਣੇ ਘਰਾਂ ਤੇ ਕੇਸਰੀ, ਹੁਣ ਇਸ ਕੇਸਰੀ ਨਿਸ਼ਾਨ ਨੇ ਵੀ ਬਹੁਤ ਕੁਝ ਨੰਗਾ ਕਰ ਦੇਣਾ ਆ। ਇਹ ਸਾਨੂੰ ਬੜੀ ਮਹਾਰਾਜ ਦੀ ਕਿਰਪਾ ਹੋਈ ਆ ਕਿ ਬਹੁਤ ਲੋਕ ਇੱਥੇ ਨੰਗੇ ਹੋਣਗੇ, ਜਿਹੜੇ ਤਿਰੰਗੇ ਨਾਲ ਖੜਨਗੇ। ਤੁਸੀਂ ਇੱਥੇ ਵੇਖੋ, ਫਿਰ ਸਾਨੂੰ ਇਹ ਸਮਝ ਲੱਗ ਜੂ ਜਿਹੜਾ ਤਿਰੰਗੇ ਨਾਲ ਖੜੇਗਾ ਉਹ ਦਰਬਾਰ ਸਾਹਿਬ ਤੋਂ ਪਾਸੇ ਹੋ ਜੂ, ਇਹ ਗੱਲ ਪੱਕੀ ਆ। ਜਿਹੜਾ ਤਿਰੰਗੇ ਨਾਲ ਖੜੇਗਾ ਉਹ ਇਹ ਗੱਲ ਕਹੂਗਾ ਵੀ 84 ਦੇ ਵਿੱਚ ਸਾਡੀਆਂ ਧੀਆਂ ਨਾਲ ਜਿਹੜੇ ਰੇਪ ਹੋਏ ਨੇ ਉਹ ਸਹੀ ਹੋਏ ਨੇ, ਜਿਹੜਾ ਦਰਬਾਰ ਸਾਹਿਬ ਤੇ ਹਮਲਾ ਹੋਇਆ ਉਹ ਸਹੀ ਹੋਇਆ, 84 ਦੇ ਵਿੱਚ ਜਿਹੜੀਆਂ ਗਲੀਆਂ 'ਚ ਸਾਡੀਆਂ ਲਾਸ਼ਾਂ ਕੁੱਤਿਆਂ ਨੇ ਖਾਧੀਆਂ ਨੇ ਉਹ ਸਹੀ ਖਾਧੀਆਂ ਨੇ, ਤਾਂ ਤਿਰੰਗੇ ਦਾ ਪੁਜਾਰੀ ਹੋਊਗਾ। ਨਹੀਂ ਉਹ ਨਿਸ਼ਾਨ ਸਾਹਿਬ ਦਾ ਪੁਜਾਰੀ ਹੋਊਗਾ ਜਿਹਨੂੰ ਲੱਗੂਗਾ ਵੀ ਇਸ ਤਿਰੰਗੇ ਦੀ ਛਾਂ ਹੇਠ ਇਹੀ ਤਿਰੰਗੇ ਟੈਂਕਾਂ ਦੇ ਉੱਤੇ ਲਾ ਕੇ ਦਰਬਾਰ ਸਾਹਿਬ ਤੇ ਹਮਲਾ ਹੋਇਆ, ਇਸੇ ਤਿਰੰਗੇ ਦੀ ਛਾਂ ਹੇਠ ਹੀ ਦਿੱਲੀ ਦੀਆਂ ਸੜਕਾਂ ਤੇ ਭਜਾ ਕੇ ਸਾਡੀਆਂ ਧੀਆਂ ਨੂੰ ਕੁੱਟਿਆ, ਲੁੱਟਿਆ ਤੇ ਮਾਰਿਆ ਗਿਆ, ਸਾਡੇ ਅਦਾਰੇ ਫੂਕੇ ਗਏ, ਗੁਰੂ ਘਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੀਆਂ ਦੇਹਾਂ ਨੂੰ ਅੱਗਾਂ ਤੱਕ ਲਾਈਆਂ ਗਈਆਂ। ਸੋ ਜੇ ਇਹ ਗੱਲ ਹੁਣ ਦਿਮਾਗ 'ਚ ਰਹੂ, ਇਹ ਗੱਲ ਦਿਮਾਗ 'ਚ ਰਹੂਗੀ ਕਿ ਹੁਣ ਮੈਂ ਕਿੱਧਰ ਨੂੰ ਪਿੱਠ ਕਰਨੀ ਆ, ਦਿੱਲੀ ਵੱਲ ਨੂੰ ਜਾਂ ਅਕਾਲ ਤਖ਼ਤ ਸਾਹਿਬ ਵੱਲ ਨੂੰ। ਜੇ ਉਹਨੂੰ ਇਸ ਝੰਡੇ ਹੇਠਾਂ ਟੈਂਕਾਂ ਤੋਪਾਂ ਦੀ ਆਵਾਜ਼ ਸੁਣਦੀ ਰਹੀ ਤਾਂ ਫਿਰ ਉਹ ਨਿਸ਼ਾਨ ਸਾਹਿਬ ਨਾਲ ਖੜੂਗਾ। ਇਹ ਨਤਾਰਾ ਹੋਣਾ ਬੜਾ ਵੱਡਾ। ਇਸ ਜਿਹੜਾ 15 ਤਰੀਕ ਤੱਕ ਤੁਸੀਂ ਵੇਖਿਓ ਬਹੁਤ ਕੁਝ ਸਾਹਮਣੇ ਆਉਣਾ ਆ। ਬੜੇ ਵੱਡੇ ਕਹਿੰਦੇ ਕਹਾਉਂਦੇ ਜਿਹੜੇ ਕਹਿੰਦੇ ਨੇ ਸਾਡੇ ਬਿਨਾਂ ਤਾਂ ਸਿੱਖੀ ਚੱਲ ਹੀ ਨਹੀਂ ਰਹੀ, ਉਹ ਵੀ ਇਹਦੇ ਹੱਕ 'ਚ ਖੜ ਗਏ ਨੇ ਔਰ ਸਾਹਮਣੇ ਆ ਕੇ ਖੜੇ ਨੇ। ਚਾਹੇ ਹੁਣ ਤੁਸੀਂ ਦੇਖੋ, ਮੈਂ ਨਾਂ ਲਊਂਗਾ ਪ੍ਰੇਮ ਸਿੰਘ ਚੰਦੂਮਾਜਰਾ, ਬਲਵਿੰਦਰ ਸਿੰਘ ਭੂੰਦੜ, ਜਾਂ ਜਿਹੜੇ ਇਹਨਾਂ ਦੇ ਕਿੰਨੇ ਦਲਜੀਤ ਸਿੰਘ ਚੀਮਾ, ਕਿੰਨੇ ਇਹਨਾਂ ਦੇ ਜਿਹੜੇ ਸਿੱਖ ਲੀਡਰ ਨੇ, ਉਹ ਸਾਰੇ ਹੀ ਇਸ ਨਿਸ਼ਾਨ ਸਾਹਿਬ ਤੋਂ ਪਾਸਾ ਵੱਟ ਗਏ ਨੇ। ਕਿਸੇ ਨੇ ਇਹ ਨਹੀਂ ਕਿਹਾ। ਔਰ ਸੁਣ ਲਓ, ਨਾਨਕਸਰ ਸੰਪਰਦਾਇ, ਰਾੜਾ ਸਾਹਿਬ ਸੰਪਰਦਾਇ, ਨਿਹੰਗ ਸਿੰਘ ਜਥੇਬੰਦੀਆਂ, ਕੁਝ ਜਿੰਨੇ ਦਲ ਨੇ, ਤੁਸੀਂ ਮੈਨੂੰ ਲੱਗਦਾ ਵੀ ਬਾਬਾ ਰਾਜਾ ਰਾਜ ਸਿੰਘ ਤੇ ਬਾਬੇ ਕੁਲਵਿੰਦਰ ਸਿੰਘ ਤੋਂ ਤੇ ਬਾਬੇ ਅਮਨ ਤੋਂ ਬਿਨਾਂ ਕਿਸੇ ਦੀ ਸ਼ਾਇਦ ਆਵਾਜ਼ ਵੀ ਨਹੀਂ ਨਿਕਲੀ ਹੋਣੀ ਇਹਨਾਂ ਝੰਡਿਆਂ ਪ੍ਰਤੀ। ਵੇਖੋ ਕਿੱਡੀ ਗੱਲ ਆ। ਪਰ ਮੈਂ ਚਾਹੁੰਦਾ ਵੀ ਨਿਹੰਗ ਸਿੰਘ ਜਥੇਬੰਦੀਆਂ ਤੇ ਆਪਣੇ ਖਾਲਸਾਈ ਨਿਸ਼ਾਨ ਬਾਰੇ ਜ਼ਰੂਰ ਲੋਕਾਂ ਨੂੰ ਅਪੀਲ ਕਰਨ। ਜੇ ਨਹੀਂ ਕਰਦੇ ਤਾਂ ਅਸੀਂ ਸਮਝਾਂਗੇ ਇਹਨਾਂ ਨੇ ਵੀ ਖਾਲਸਾਈ ਨਿਸ਼ਾਨ ਤੋਂ ਮੂੰਹ ਮੋੜਿਆ। ਔਰ ਕਿਸੇ ਡੇਰੇਦਾਰ ਨੇ ਇਹਦੀ ਅਪੀਲ ਨਹੀਂ ਕੀਤੀ। ਇਹਨਾਂ ਨਾਲੋਂ ਤਾਂ ਸਰਸੇ ਵਾਲਾ 1000 ਦਰਜਾ ਚੰਗਾ ਨਹੀਂ। ਬਲਾਤਕਾਰ ਦੇ ਕੇਸ ਦੇ ਵਿੱਚ ਉਹ ਸਜ਼ਾ ਭੁਗਤ ਰਿਹਾ ਆ ਤੇ ਉਹਨੇ ਆਪਣੇ ਪੈਰੋਕਾਰਾਂ ਨੂੰ ਅਪੀਲ ਕੀਤੀ ਹੈ ਕਿ ਤੁਸੀਂ ਤਿਰੰਗਾ ਲਾਓ। ਸਾਡੇ ਵਾਲਿਆਂ ਨੂੰ ਕਿਹੜੀ ਸੁਸਰੀ ਪਈ ਹੈ, ਸਾਡੇ ਵਾਲਿਆਂ ਨੂੰ ਕਿਹੜੀ ਮੌਤ ਪਈ ਹੈ ਵੀ ਇਹ ਆਪਣੀ ਕੌਮ ਨੂੰ ਅਪੀਲ ਨਹੀਂ ਕਰ ਸਕਦੇ। ਇਹਨਾਂ ਦੇ ਵੀ 2-2 ਹਜ਼ਾਰ 50 ਹਜ਼ਾਰ ਲੱਖ ਪੈਰੋਕਾਰ ਹੈਗੇ ਨੇ। ਐਡੇ ਵੱਡੇ ਡੇਰੇ ਨੇ ਜਿਹੜੇ ਕਹਿੰਦੇ ਨੇ ਸਾਡਾ 8 ਲੱਖ ਬੰਦਾ ਆ, ਉਹ ਕਿਉਂ ਨਹੀਂ ਅਪੀਲ ਕਰਦੇ ਵੀ ਕੇਸਰੀ ਨਿਸ਼ਾਨ ਸਾਹਿਬ ਚਲਾਓ। ਸੋ ਇੱਥੇ ਨਤਾਰਾ ਹੋਣਾ ਆ ਬਹੁਤ ਵੱਡਾ। ਮੈਨੂੰ ਇਸ ਗੱਲ ਦੀ ਖੁਸ਼ੀ ਆ ਕਿ ਬਹੁਤ ਸਹੀ ਸਮੇਂ ਦੇ ਉੱਤੇ ਆ ਕੇ ਫੈਸਲਾ ਲਿਆ ਗਿਆ। ਪਤਾ ਲੱਗ ਜੂ ਕਿਹੜਾ ਕਿੰਨੇ ਪਾਣੀ 'ਚ ਆ। ਜੇ ਅਸੀਂ ਗੱਲ ਕਰਦੇ ਹਾਂ, ਵਿਰੋਧੀ ਧਿਰਾਂ ਨੇ ਹੁਣ ਸਵਾਲ ਖੜੇ ਇਹ ਵੀ ਕਰਨੇ ਸ਼ੁਰੂ ਕਰ ਦੇਣੇ ਆ ਕਿ ਕੇਸਰੀ ਝੰਡਾ ਹੋਇਆ ਕਿ ਤਿਰੰਗਾ ਹੋਇਆ, ਗੱਲ ਤਾਂ ਇੱਕ ਹੀ ਆ, ਰਹਿਣਾ ਤਾਂ ਇੱਕ ਦੇਸ਼ ਦੇ ਵਿੱਚ ਹੀ ਆ। ਵਿਰੋਧੀ ਧਿਰਾਂ ਦੇ ਅਕਸਰ ਹੀ ਇਹ ਬਿਆਨ ਆਉਣੇ ਸ਼ੁਰੂ ਹੋ ਜਾਣੇ ਆ। ਦੇਖੋ, ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਸਮਝਿਓ ਮੇਰੀ ਗੱਲ ਨੂੰ। ਯੂਗੋਸਲਾਵੀਆ ਦੇ ਵਿੱਚ ਮੈਂ ਸਰਦਾਰ ਅਜਮੇਰ ਸਿੰਘ ਨੂੰ ਇੱਥੇ ਕੋਟ ਕਰਾਂਗਾ ਕਿ ਉਹਨਾਂ ਦਾ ਇੱਕ ਇਹਦੇ ਉੱਤੇ ਬੜਾ ਇੱਕ ਪੂਰੀ ਵੀਡੀਓ ਆਈ ਆ ਤਿਰੰਗੇ ਦੇ ਉੱਤੇ, ਝੰਡੇ ਦੇ ਉੱਤੇ, ਕੱਲ ਤਿਰੰਗੇ ਤੇ ਨਹੀਂ ਝੰਡੇ ਤੇ ਵੀ ਜਿਹੜੇ ਫਲੈਗ ਹੁੰਦੇ ਨੇ ਇਹਨਾਂ ਦੀ ਕੀ ਅਹਿਮੀਅਤ ਹੁੰਦੀ ਆ। ਯੂਗੋਸਲਾਵੀਆ ਦੇ ਵਿੱਚ ਇੱਕ ਮੰਗ ਉੱਠਦੀ ਆ, ਜਿਹੜਾ ਸੀਗਾ ਕਰੋਸ਼ੀਆ ਦੇਸ਼ ਜਿਹੜਾ ਬਣਿਆ ਆ, ਉਸ ਦੇਸ਼ ਦਾ ਇੱਕ ਖਿਡਾਰੀ ਜਿਹੜੀ ਉਹਦੀ ਮੰਗ ਕਰ ਰਹੇ ਹਨ, ਜਿਵੇਂ ਸਿੱਖ ਖਾਲਿਸਤਾਨ ਦੀ ਮੰਗ ਕਰਦੇ ਨੇ, ਤਾਂ ਉਹ ਖਿਡਾਰੀ ਜਦੋਂ ਉੱਥੇ ਡੇਵਿਡ ਕੱਪ ਹੁੰਦਾ ਆ 1990-91 ਦੀ ਗੱਲ ਆ, ਜਦੋਂ ਡੇਵਿਡ ਕੱਪ ਹੁੰਦਾ ਤਾਂ ਉਹ ਜਾ ਕੇ ਉੱਥੇ ਕਹਿੰਦਾ ਵੀ ਮੇਰੀ ਅਪੀਲ ਆ ਕਿ ਮੈਂ ਆਪਣੀ ਕੌਮ ਦਾ ਝੰਡੇ ਦੇ ਨਾਲ ਇਹ ਜਿਹੜੀ ਖੇਡ ਖੇਡਾਂ, ਮੈਨੂੰ ਇਹ ਮਨਜ਼ੂਰੀ ਦਿੱਤੀ ਜਾਵੇ। ਉਹਨਾਂ ਨੇ ਉਹਨੂੰ ਇਜਾਜ਼ਤ ਦੇ ਦਿੱਤੀ ਤੇ ਜਦੋਂ ਉਹ ਆਪਣੇ ਝੰਡੇ ਦੇ ਨਾਲ ਉਹ ਖੇਡਿਆ ਤਾਂ ਉਸ ਤੋਂ ਬਾਅਦ ਜਦੋਂ ਜਿੱਤਿਆ ਉਹਦੀ ਪੂਰੀ ਕੌਮ ਸੜਕਾਂ ਤੇ ਆ ਗਈ ਖੁਸ਼ੀਆਂ ਮਨਾਉਣ ਲਈ ਢੋਲ ਲੈ ਕੇ ਵੀ ਸਾਡੇ ਨਿਸ਼ਾਨ ਦੇ ਥੱਲੇ ਕੋਈ ਬੰਦਾ ਜਿੱਤਿਆ ਆ। ਮਸਲਾ ਇਹ ਆ ਵੀ ਅਸੀਂ ਡਿਮਾਂਡ ਕਰ ਰਹੇ ਹਾਂ ਆਪਣੇ ਰਾਜ ਦੀ, ਤੇ ਜਿੰਨਾ ਚਿਰ ਅਸੀਂ ਇਸ ਕੰਟਰੀ ਦੇ ਵਿੱਚ ਹਾਂ, ਹੁਣ ਜਿਹੜੇ ਮਿਹਣੇ ਮਾਰਦੇ ਨੇ ਸਿਮਰਜੀਤ ਸਿੰਘ ਮਾਨ ਨੂੰ ਵੀ ਇਹਨੇ ਉਸੇ ਸੰਵਿਧਾਨ ਦੀ ਸਹੁੰ ਚੁੱਕੀ ਆ, ਮਤਲਬ ਇਹ ਆ ਵੀ ਉਸ ਪਾਰਲੀਮੈਂਟ ਦੇ ਵਿੱਚ ਜਾਣ ਦਾ ਰਸਤਾ ਇੱਕੋ ਹੀ ਹੈ ਵੀ ਉੱਥੇ ਸਹੁੰ ਚੁੱਕ ਕੇ ਜਾਣਾ ਪੈਣਾ, ਨਹੀਂ ਤੁਸੀਂ ਪਾਰਲੀਮੈਂਟ 'ਚ ਨਹੀਂ ਜਾ ਸਕਦੇ। ਤਾਂ ਇਹ ਚਾਹੁੰਦੇ ਨੇ ਕਿ ਪਾਰਲੀਮੈਂਟ ਦੇ ਵਿੱਚ ਜਿੱਥੇ 550 ਦੇ ਉੱਤੇ MP ਆ ਜਾਂ ਉਹਦੀ ਗੱਲ ਜਿਹੜੀ UN ਤੱਕ ਜਾਂਦੀ ਆ, ਉਹ ਸਿੱਖ ਤੋਂ ਵਾਂਝੇ ਕਰ ਦਿੱਤੇ ਜਾਣ। ਜੇ ਕੋਈ ਉਹਦੀ ਗੱਲ ਕਰਦਾ ਉਹਨੂੰ ਪਹਿਲਾਂ ਹੀ ਕਿਹਾ ਜਾਵੇ ਵੀ ਤੂੰ ਤਾਂ ਸਹੁੰ ਚੁੱਕ ਗਿਆ। ਇਹ ਗੱਲ ਅਕਾਲੀ ਵੀ ਕਹਿ ਰਹੇ ਨੇ, ਇਹ ਗੱਲ ਸਾਨੂੰ ਸਮਝਣ ਦੀ ਲੋੜ ਆ। ਇਹ ਸਾਡਾ ਪ੍ਰੋਸੈਸ ਚੱਲਣ ਡਿਆ ਹੈ, ਅਸੀਂ ਉਸ ਕੰਟਰੀ ਦੀ ਮੰਗ ਕਰ ਰਹੇ ਹਾਂ, ਸਮਝੋ ਮੇਰੀ ਗੱਲ। ਤੇ ਅਸੀਂ ਆਪਣਾ ਹਰ ਥਾਂ ਤੇ ਵਿਰੋਧ ਜਤਾਉਂਦੇ ਹਾਂ। ਜਦੋਂ ਸਾਡੀ ਕੰਟਰੀ ਹੋਂਦ 'ਚ ਆ ਜੂਗੀ
ਉਦੋਂ ਬਾਅਦ ਅਸੀਂ ਇਹਨਾਂ ਦਾ ਝੰਡਾ ਚੁੱਕੀਏ, ਅਸੀਂ ਇਹਨਾਂ ਨੂੰ ਸਲੂਟ ਕਰੀਏ, ਅਸੀਂ ਇਹਨਾਂ ਦੇ ਪਾਸਪੋਰਟ ਯੂਜ਼ ਕਰੀਏ। ਅੱਜ ਜੇ ਇਹ ਕਹਿ ਦੇਣ ਵੀ ਜਿੰਨੇ ਵੀ ਸਿੱਖ ਖਿਡਾਰੀ ਇੰਟਰਨੈਸ਼ਨਲ ਪੱਧਰ ਤੇ ਖੇਡਣ ਜਾਂਦੇ ਨੇ ਵੀ ਅਸੀਂ ਇਹ ਐਫੀਡੇਵਿਟ ਦਿੰਦੇ ਆ ਵੀ ਉਹਨਾਂ ਨੂੰ ਕੋਈ ਤੰਗ ਨਹੀਂ ਕਰੂਗਾ, ਉਹ ਆਪਣਾ ਝੰਡਾ ਯੂਜ਼ ਕਰ ਸਕਦੇ ਨੇ ਜਿਹੜਾ ਮਰਜ਼ੀ। ਔਰ ਜੇ ਇੱਕ ਵੀ ਬੰਦਾ ਤਿਰੰਗਾ ਲੈ ਕੇ ਚਲੇ ਗਿਆ ਤਾਂ ਮੈਂ ਨੀਵੇਂ ਥਾਂ ਬਹਿ ਜਾਊਂਗਾ। ਮਸਲਾ ਇਹ ਆ ਕਿ ਉਹ ਖਿਡਾਰੀ ਨੇ, ਉਹਨਾਂ ਦੀ ਭਾਵਨਾ ਆ, ਉਹਨਾਂ ਨੂੰ ਇਸੇ ਫਲੈਗ ਥੱਲੇ ਜਾਣਾ ਪੈਂਦਾ। ਉਹਨਾਂ ਦਾ ਆਪਣਾ ਝੰਡਾ ਜੇ ਹੋਂਦ 'ਚ ਨਹੀਂ ਆਇਆ ਕੰਟਰੀ ਦਾ। ਸਾਡੇ ਕੋਲ ਕੇਸਰੀ ਨਿਸ਼ਾਨ ਗੁਰੂ ਦਾ ਬਖਸ਼ਿਆ ਸੀ, ਉਸ ਤੋਂ ਪਾਸੇ ਨਹੀਂ ਹੋ ਸਕਦੇ। ਇਸ ਝੰਡੇ ਦੇ ਉੱਤੇ ਵਿਸ਼ਵਾਸ ਕੀਤਾ, ਇਸ ਝੰਡੇ ਦੇ ਪੈਰੋਕਾਰਾਂ ਦੇ ਉੱਤੇ ਵਿਸ਼ਵਾਸ ਕਰਕੇ ਸਾਡੇ ਬਜ਼ੁਰਗਾਂ ਨੇ ਇਹਨਾਂ ਨਾਲ ਰਹਿਣ ਦਾ ਅਹਿਦ ਕੀਤਾ। ਇਹ ਤਿਰੰਗੇ ਨੇ ਸਾਡੇ ਤੋਂ ਨਫ਼ਰਤ ਕੀਤੀ ਹੈ, ਅਸੀਂ ਤਿਰੰਗੇ ਤੋਂ ਨਫ਼ਰਤ ਨਹੀਂ ਕੀਤੀ। ਤਿਰੰਗੇ ਨੇ ਸਾਡੇ ਤੋਂ ਕੀਤੀ ਹੈ, ਤਾਂ ਅੱਜ ਤਿਰੰਗੇ ਤੋਂ ਅਸੀਂ ਦੂਰ ਹੋਏ ਹਾਂ। ਤਿਰੰਗੇ ਨੇ ਸਾਡੇ ਤੇ ਚੜ੍ਹਾਈ ਕੀਤੀ, ਅਸੀਂ ਤਿਰੰਗੇ ਤੇ ਨਹੀਂ ਚੜ੍ਹਾਈ ਕੀਤੀ। ਤਿਰੰਗੇ ਕਰਕੇ ਬਹੁਤ ਲੋਕਾਂ ਦਾ ਨੁਕਸਾਨ ਹੋਇਆ, ਲੋਕਾਂ ਨੇ ਜਾਨਾਂ ਦਿੱਤੀਆਂ। ਸਭ ਤੋਂ ਵੱਧ ਨੁਕਸਾਨ ਸਿੱਖ ਕੌਮ ਦਾ ਤੇ ਸਭ ਤੋਂ ਵੱਧ ਨੁਕਸਾਨ ਪੰਜਾਬੀਆਂ ਦਾ ਹੋਇਆ। ਵੰਡ ਪੰਜਾਬ ਦੀ ਹੋਈ ਆ, ਇੰਡੀਆ ਦੀ ਵੰਡ ਨਹੀਂ ਹੋਈ ਹੈਗੀ, ਭਾਰਤ ਦੀ ਵੰਡ ਨਹੀਂ ਹੋਈ। ਵੰਡ ਹੋਈ ਆ ਬੰਗਲਾਦੇਸ਼ ਦੀ, ਵੰਡ ਹੋਈ ਆ ਪੰਜਾਬੀਆਂ ਦੀ, ਪੰਜਾਬ ਦੀ। ਸੋ ਮੈਂ ਇਹ ਕਹਾਂਗਾ ਵੀ ਇਹ ਟੁੱਚਰਾਂ ਹੁੰਦੀਆਂ ਨੇ, ਇਹ ਝੇਡਾਂ ਹੁੰਦੀਆਂ ਨੇ। ਫਿਰ ਮਾਨ ਸਾਹਿਬ ਨੇ ਕਾਹਦੇ ਲਈ ਸਹੁੰ ਚੁੱਕ ਲਈ ਆ? ਇੱਥੇ ਲੋਕਾਂ ਨੂੰ ਪਤਾ ਸੀ ਨਾ ਵੀ ਮਾਨ ਸਾਹਿਬ ਖਾਲਿਸਤਾਨ ਦੀ ਗੱਲ ਕਰਦੇ ਨੇ, ਫਿਰ ਵੀ ਲੋਕਾਂ ਨੇ ਵੋਟਾਂ ਪਾਈਆਂ ਨੇ ਨਾ। ਤੇ ਮਾਨ ਸਾਹਿਬ ਉੱਥੇ ਜਾ ਕੇ ਜੇ ਇੰਡੀਆ ਦੀ ਗੱਲ ਕਰੇਗਾ ਫਿਰ ਅਸੀਂ ਕਹਾਂਗੇ ਵੀ ਗਲਤ ਬੰਦਾ। ਮਾਨ ਸਾਹਿਬ ਆਪਣੇ ਅਧਿਕਾਰਾਂ ਦੀ, ਆਪਣੇ ਕੌਮ ਦੀ, MP ਜਿੱਤ ਕੇ ਵੀ ਉਹਨੇ ਕਿਹਾ ਵੀ ਕੇਸਰੀ ਨਿਸ਼ਾਨ ਚਲਾਓ, ਉਹਨਾਂ ਦੇ ਝੰਡੇ ਦੀ ਗੱਲ ਤਾਂ ਨਹੀਂ ਕੀਤੀ। ਫਿਰ ਇਹਨੂੰ ਤੁਸੀਂ ਕੀ ਕਹੋਗੇ? ਮਤਲਬ ਇਹ ਚਾਹੁੰਦੇ ਨੇ ਕਿ ਤੁਹਾਡਾ ਕੋਈ ਵੀ MP ਜਿੱਤੇ ਤੇ ਉਹ ਇਹ ਗੱਲ ਕਹਿ ਦੇ ਵੀ ਮੈਂ ਨਹੀਂ ਤੁਹਾਡੀ ਸਹੁੰ ਚੁੱਕਦਾ। ਮੈਂ ਤਾਂ ਸਕਾਟਲੈਂਡ ਜਿਹੜਾ ਆ ਉਹਦੇ ਵੀ ਉੱਥੇ MP ਜਿੱਤਦੇ ਰਹੇ ਤੇ ਉਹਦੇ ਉੱਥੇ ਜਾਂਦੇ ਵੀ ਰਹੇ, ਸਹੁੰ ਵੀ ਚੁੱਕਦੇ ਰਹੇ ਤੇ ਉਹਨਾਂ ਨੇ ਵੋਟਾਂ ਵੀ ਪਵਾਈਆਂ ਆਪਣੇ ਦੇਸ਼ ਦੀਆਂ। ਬੇਸ਼ੱਕ ਉਹਨਾਂ ਦੇ ਹੱਕ 'ਚ ਜਿਹੜੀਆਂ ਵੋਟਾਂ ਘੱਟ 45% ਪਈਆਂ ਤੇ ਉਹ ਇੰਗਲੈਂਡ ਦੇ ਨਾਲ ਹੀ ਰਹਿ ਗਿਆ ਸਕਾਟਿਸ਼। ਇਹ ਬੜੀਆਂ ਦੁਨੀਆ ਦੀ ਉਦਾਹਰਨਾਂ ਨੇ, ਕੋਈ ਇੱਕ ਗੱਲ ਨਹੀਂ, ਲੋਕਾਂ ਨੂੰ ਸਟੱਡੀ ਕਰਨੀ ਚਾਹੀਦੀ। ਮਾਨ ਸਾਹਿਬ ਦੇ ਉੱਪਰ ਹੋਰ ਵੀ ਇਲਜ਼ਾਮ ਲੱਗਦੇ ਨੇ, ਕਹਿੰਦੇ ਕਿ ਜਿਨ੍ਹਾਂ ਨੇ ਦੇਸ਼ ਆਜ਼ਾਦ ਕਰਾਇਆ ਉਹਨਾਂ ਨੂੰ ਉਹ ਅੱਤਵਾਦੀ ਕਹੀ ਜਾਂਦੇ ਨੇ। ਭਗਤ ਸਿੰਘ ਵਾਲਾ ਬਿਆਨ ਪਿੱਛੇ ਤਾਜ਼ਾ ਬਿਆਨ ਆ, ਉਹ ਹਲੇ ਤੱਕ ਠੱਲ ਪਾਉਣ ਦਾ ਨਾਂ ਨਹੀਂ ਲੈ ਰਿਹਾ। ਦੇਖੋ, ਮੈਂ ਵੈਸੇ ਪਹਿਲਾਂ ਵੀ ਕਿਸੇ ਚੈਨਲ ਦੇ ਉੱਤੇ ਗੱਲ ਕੀਤੀ ਸੀ ਵੀ ਇਹ ਮੇਰੇ ਕੱਦ ਤੋਂ ਬਿਆਨ ਜਿਹੜਾ ਵੱਡਾ ਆ, ਪਰ ਮੈਂ ਇਸ ਗੱਲ ਦੀ ਉੱਥੇ ਵੀ ਇਹ ਡਿਨਾਈ ਕੀਤਾ ਸੀ ਵੀ ਮੈਂ ਕਿਸੇ ਵੀ ਬੰਦੇ ਨੂੰ ਜਿਹੜਾ ਬਾਗੀ ਹੋ ਕੇ ਕਿਸੇ ਸਟੇਟ ਲਈ ਕਿਸੇ ਝੰਡੇ ਤੇ ਲੜਿਆ ਆ, ਚਾਹੇ ਉਹ ਕਿਸੇ ਵੀ ਮੁਲਕ ਦਾ ਹੋਏ ਔਰ ਉਸ ਲੈਵਲ ਦਾ ਬਾਗੀ ਹੋਵੇ, ਇਹ ਨਹੀਂ ਵੀ ਉਹਦੀ ਕੋਈ ਨਿੱਜ ਹੋਵੇ। ਉਹ ਖਾਲਸੇ ਦੇ ਆਦਰਸ਼ਾਂ ਦੇ ਮੁਤਾਬਕ ਉਹ ਜਿਹੜੀਆਂ ਹੱਕੀ ਮੰਗਾਂ ਨੇ, ਉਹ ਜ਼ੁਲਮ ਦੇ ਖਿਲਾਫ ਲੜਿਆ ਹੋਵੇ, ਤਾਂ ਉਹ ਬੰਦੇ ਨੂੰ ਮੈਂ, ਜੇ ਅਸੀਂ ਭਗਤ ਸਿੰਘ ਨੂੰ ਆਪਣਾ ਹੀਰੋ ਨਹੀਂ ਮੰਨਦੇ ਤਾਂ ਮੈਂ ਉਹਨੂੰ ਅੱਤਵਾਦੀ ਵੀ ਨਹੀਂ ਮੰਨਦਾ। ਇਹ ਮੇਰੀ ਨਿੱਜੀ ਗੱਲ ਆ ਕਿ ਮੈਂ ਭਗਤ ਸਿੰਘ ਨੂੰ ਅੱਤਵਾਦੀ ਨਹੀਂ ਮੰਨਦਾ ਹੈਗਾ। ਮਾਨ ਸਾਹਿਬ ਇਹਦਾ ਬਿਹਤਰ ਜਵਾਬ ਦੇ ਦੇਣ, ਉਹ ਪੜ੍ਹੇ ਲਿਖੇ ਨੇ, ਉਹਨਾਂ ਨੂੰ ਹਿਸਟਰੀ ਦਾ ਜ਼ਿਆਦਾ ਮੇਰੇ ਨਾਲੋਂ ਪਤਾ ਆ, ਉਹ ਇਹਦਾ ਜਵਾਬ ਦੇ ਸਕਦੇ ਨੇ ਕਿਉਂਕਿ ਉਹਨਾਂ ਨੇ ਇਹ ਕਿਹਾ ਆ। ਜੇ ਮੈਂ ਇਹ ਗੱਲ ਕਹੂੰਗਾ ਤੇ ਮੈਂ ਇਹਦਾ ਜਵਾਬ ਦੇਵਾਂਗਾ। ਜੇ ਅਸੀਂ ਗੱਲ ਕਰਦੇ ਹਾਂ ਪੰਜਾਬ ਦੇ ਹੱਕਾਂ ਲਈ, ਤੁਸੀਂ ਲੜਦੇ ਰਹੇ ਹੋ। ਪੰਜਾਬ ਦਾ ਉਹ ਸੰਤਾਪ ਜਿਹੜਾ ਹੱਡੀ ਹੰਡਾਇਆ ਤੇ ਅੱਖੀਂ ਦੇਖਿਆ ਬਾਬਾ ਬਖਸ਼ੀਸ਼ ਸਿੰਘ ਨੇ, ਪਰ ਹੱਕਾਂ ਦੇ ਲਈ ਤੁਸੀਂ ਲੜਦੇ ਰਹੇ ਹੋ ਹਮੇਸ਼ਾ। ਪੰਜਾਬ ਦੇ ਪਾਣੀਆਂ ਦੀ ਗੱਲ ਕਰ ਲਈਏ ਜਾਂ ਪੰਜਾਬ ਦੇ ਪੰਜਾਬੀ ਬੋਲਦੇ ਇਲਾਕਿਆਂ ਦੀ ਗੱਲ ਕਰ ਲਈਏ ਜਾਂ ਚੰਡੀਗੜ੍ਹ ਦੀ ਗੱਲ ਕਰ ਲਈਏ, ਕਿਤੇ ਨਾ ਕਿਤੇ ਜਾ ਕੇ ਉਹ ਆਵਾਜ਼ ਬੁਲੰਦ ਤਾਂ ਹੁੰਦੀ ਹੈ ਪਰ ਫੇਰ ਕਿਤੇ ਦਬ ਕੇ ਰਹਿ ਜਾਂਦੀ ਹੈ। ਇਹਦਾ ਕੀ ਕਾਰਨ ਆ? ਨਹੀਂ, ਉਦੋਂ ਤਾਂ ਹੁਣ ਅੱਗੇ ਲੰਘ ਗਏ ਸੀ। ਇਹ ਮੰਗਾਂ ਤਾਂ ਓਨਾ ਚਿਰ ਸਨ ਜਿੰਨਾ ਚਿਰ ਮੋਰਚੇ ਚੱਲਦੇ ਨੇ। ਜਦੋਂ ਦਰਬਾਰ ਸਾਹਿਬ ਤੇ ਹਮਲਾ ਹੋ ਗਿਆ, ਜਦੋਂ ਸੰਤਾਂ ਨੇ ਗੱਲ ਕਹੀ ਕਿ ਜੇ ਫੌਜ ਚੜ੍ਹ ਕੇ ਆਈ ਦਰਬਾਰ ਸਾਹਿਬ ਤੇ ਹਮਲਾ ਹੁੰਦਾ ਹੈ ਤੇ ਖਾਲਿਸਤਾਨ ਦੀ ਨੀਂਹ ਰੱਖੀ ਜਾਊਗੀ, ਸਾਡੇ ਵੱਖਰੇ ਦੀ ਨੀਂਹ ਰੱਖੀ ਗਈ ਆ। ਹੁਣ ਇਦੋਂ ਅਸੀਂ ਅੱਗੇ ਚਲੇ ਗਏ ਹਾਂ। ਫਿਰ ਵੀ ਅਸੀਂ ਆਪਣੀਆਂ ਜਿਹੜੀਆਂ ਸਾਡੀ ਕੌਮ ਦੀਆਂ ਮੰਗਾਂ ਨੇ, ਸਾਡੇ ਕੌਮ ਦੇ ਜਿਹੜੇ ਹੱਕ ਨੇ, ਉਹਦੇ ਲਈ ਅਸੀਂ ਜਦੋਜਹਿਦ ਕਰ ਰਹੇ ਹਾਂ ਵੱਖ-ਵੱਖ ਤਰੀਕਿਆਂ ਨਾਲ। ਅੱਗੇ ਲੰਘ ਗਏ, ਪਰ ਜਿਹੜਾ ਪਾਣੀ ਤਾਂ ਜਿਉਂ ਦੀ ਤਿਉਂ ਹੀ ਜਾ ਰਿਹਾ ਦੂਜੇ ਸੂਬਿਆਂ ਨੂੰ, ਦੂਜੀਆਂ ਸਟੇਟਾਂ ਨੂੰ। ਜੇਕਰ ਅਸੀਂ ਗੱਲ ਕਰਦੇ ਹਾਂ ਜਿਹੜੇ ਧਰਮ ਯੁੱਧ ਮੋਰਚੇ ਨੂੰ ਲੈ ਕੇ ਜਿਹੜੇ ਪਾਣੀਆਂ ਦੇ ਮੁੱਦੇ ਚੱਲੇ ਸੀ, ਪਾਣੀ ਤਾਂ ਜਿਉਂ ਦੀ ਤਿਉਂ ਜਾ ਰਿਹਾ ਪਿਛਲੇ 70 ਸਾਲਾਂ ਤੋਂ 75 ਸਾਲਾਂ ਤੋਂ। ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ, ਅਸੀਂ ਉਹਦੇ ਲਈ ਜਦੋਜਹਿਦ ਕਰ ਰਹੇ ਹਾਂ। ਅਸੀਂ ਪਾਣੀ ਵਾਲੇ ਮੋਰਚੇ ਤੋਂ ਪਿੱਛੇ ਥੋੜ੍ਹਾ ਹਟੇ ਹਾਂ। ਮੇਰਾ ਮਤਲਬ ਇਹ ਆ ਵੀ ਪਹਿਲਾਂ ਕੱਲੀ ਪਾਣੀਆਂ ਦੀ ਗੱਲ ਸੀ, ਇਹਨਾਂ ਤੋਂ ਹੱਕ ਲੈਣ ਦੀ ਗੱਲ ਸੀ। ਉਦੋਂ ਬਾਅਦ ਤਾਂ ਵੱਖਰੇ ਦੇਸ਼ ਦੀ ਗੱਲ ਚੱਲ ਗਈ ਨਾ। ਮੇਰੀ ਗੱਲ ਸਮਝੋ, ਇਹ ਨਹੀਂ ਵੀ ਅਸੀਂ ਪਾਣੀ ਵਾਲੇ ਮੋਰਚੇ ਤੋਂ ਪਿੱਛੇ ਹਾਂ, ਪਰ ਗੱਲ ਇਦੋਂ ਅੱਗੇ ਲੰਘ ਗਈ ਵੀ ਅਸੀਂ ਜਿਹੜਾ ਆ ਸਾਡਾ ਹੁਣ ਅਸੀਂ ਜਦੋਜਹਿਦ ਕਰ ਰਹੇ ਹਾਂ। ਮਾਨ ਸਾਹਿਬ ਕਹਿੰਦੇ ਨੇ ਵੀ ਅਸੀਂ ਸ਼ਾਂਤਮਈ ਤਰੀਕੇ ਦੇ ਨਾਲ ਉਹਦੀ ਗੱਲ ਕਰ ਰਹੇ ਹਾਂ। ਅਸੀਂ ਉਹਨਾਂ ਦੇ ਸਪੋਰਟਰ ਹਾਂ ਕਿ ਸਾਡਾ ਆਪਣਾ ਰਾਜ ਸੀ, ਅਸੀਂ ਆਪਣੇ ਰਾਜ ਦੀ ਮੰਗ ਕਰਦੇ ਹਾਂ। ਸਾਨੂੰ ਵੱਖਰਾ ਰਾਜ ਚਾਹੀਦਾ ਇਸ ਕਰਕੇ ਆ ਕਿ ਇਹਨਾਂ ਨੇ ਸਾਡੇ ਨਾਲ ਇਨਸਾਫ ਨਹੀਂ ਕੀਤਾ। ਇਹਨਾਂ ਨੇ ਸਾਨੂੰ ਇਸ ਗੱਲ ਨਾਲ ਧੱਕਿਆ ਆ ਕਿ ਅਸੀਂ ਵੱਖ ਹੋਈਏ। ਅੱਜ ਵੀ ਕੱਲ ਪਰਸੋਂ ਦੀ ਗੱਲ ਹੈ, ਜੋਗਰਾਜ ਕਹਿਣ ਡੇ ਵੀ ਜੇ ਮੈਂ ਪ੍ਰਧਾਨ ਮੰਤਰੀ ਹੁੰਦਾ ਤੇ ਮੈਂ ਸਰਦਾਰ ਮਾਨ ਨੂੰ ਕਾਲੇ ਪਾਣੀ ਭੇਜ ਦਿੰਦਾ। ਦੇਖੋ ਤੁਸੀਂ ਕਿੱਡੀ ਗੱਲ ਆ। ਉਹ ਬਹੁਤ ਵੱਡਾ ਮਾਣ ਕਰਦਾ ਹੈ ਵੀ ਮੈਂ ਭਾਰਤ ਮਾਂ ਦਾ ਪੁਜਾਰੀ, ਮੈਂ ਇੰਡੀਅਨ, ਮੈਂ ਮੈਨੂੰ ਲੱਗਦਾ ਵੀ ਉਹਨਾਂ ਦੇ ਪਰਿਵਾਰ ਚੋਂ ਕਿਸੇ ਵੀ ਧੀ ਭੈਣ ਦੀ ਦਿੱਲੀ ਦੇ ਵਿੱਚ ਤਿਰੰਗੇ ਦੀ ਛਾਂ ਹੇਠ ਕੁਝ ਹੋਇਆ ਨਹੀਂ ਹੋਊਗਾ ਜਿਹੜਾ ਉਹਨਾਂ ਨੂੰ ਯਾਦ ਨਹੀਂ ਹੈਗਾ ਕਿ ਸਾਡੀ ਕੌਮ ਨਾਲ ਦਿੱਲੀ ਦੀਆਂ ਸੜਕਾਂ ਤੇ ਕੀ ਹੋਇਆ। ਜਿਹੜਾ ਉਹ ਕਹਿੰਦਾ ਕਿ ਮੈਂ ਸਪੁੱਤਰ ਸ਼ਹੀਦ ਬਾਬਾ ਦੀਪ ਸਿੰਘ, ਤੇ ਮੈਂ ਉਹਨੂੰ ਪੁੱਛਣਾ ਚਾਹੁੰਦਾ ਕਿ ਤੇਰੇ ਪਿਓ ਜਿਹਨੂੰ ਮੰਨਣਾ ਬਾਬਾ ਦੀਪ ਸਿੰਘ ਸ਼ਹੀਦ,
ਉਸ ਦੀ ਜਿੱਥੇ ਜਗ੍ਹਾ ਆ ਉੱਥੇ ਟੈਂਕ ਖੁੱਭ ਕੇ ਤੇ ਅਕਾਲ ਤਖਤ ਸਾਹਿਬ ਦੇ ਉੱਤੇ ਜਿਹੜੇ ਗੋਲੇ ਦਾਗਦਾ ਰਿਹਾ, ਉਹ ਗੱਲ ਕਿਉਂ ਭੁੱਲ ਜਾਂਦੇ ਨੇ? ਉਹ ਤਿਰੰਗੇ ਲਾ ਕੇ ਉਹਨਾਂ ਅਕਾਲ ਤਖਤ ਸਾਹਿਬ ਦੇ ਉੱਤੇ ਵੀ ਤਿਰੰਗਾ ਲਾਇਆ ਸੀ। ਇਹ ਤੁਸੀਂ ਵੇਖੋ, ਇਹ ਗੱਲਾਂ ਛੋਟੀਆਂ ਨਹੀਂ ਹੈਗੀਆਂ ਤੇ ਬੜਾ ਪਿਛੋਕੜ ਆ, ਤਾਂ ਅਸੀਂ ਕਹਿੰਦੇ ਅਸੀਂ ਤਿਰੰਗਾ ਨਹੀਂ ਲਾਉਣਾ ਹੈਗਾ। ਜੋਗਰਾਜ ਸਿੰਘ ਤਾਂ ਆਪ ਕਹਿੰਦਾ ਮੈਂ ਸਿੱਖ ਹਾਂ, ਮੈਂ ਬੰਦੀ ਸਿੰਘਾਂ ਦੀ ਗੱਲ ਕਰਦਾ। ਜੋਗਰਾਜ ਸਿੰਘ ਤਾਂ ਉਦੋਂ ਗਏ ਨੇ ਬੰਦੀ ਸਿੰਘਾਂ ਵਾਲੇ ਮੋਰਚੇ ਦੇ ਵਿੱਚ ਵੀ। ਇਹ ਉਹ ਜਾਣਾ ਜਾਂ ਨਾ ਜਾਣਾ ਗੱਲ ਤੇ ਸਟੈਂਡ ਦੀ ਆ। ਹੁਣ ਲਾਉਣ ਫਿਰ ਕੇਸਰੀ ਨਿਸ਼ਾਨ ਕਿਉਂ ਨਹੀਂ ਲਾਉਂਦੇ? ਬਾਬਾ ਦੀਪ ਸਿੰਘ ਕਹਿੰਦਾ ਵੀ ਤਿਰੰਗਾ ਲਾਓ, ਵੀ ਜਿਹੜੇ ਟੈਂਕਾਂ ਨਾਲ ਚੜ੍ਹ ਕੇ ਆਏ ਸੀ ਉਹਨਾਂ ਦਾ ਨਿਸ਼ਾਨ ਲਾਓ। ਜੇ ਤਿਰੰਗੇ ਦਾ ਇਨਸਾਫ ਲੈ ਕੇ ਦਿੰਦੇ ਨੇ, ਕਰਾਉਣ ਬੰਦੀ ਸਿੰਘ ਰਿਹਾ, ਕਰਾ ਲੈਣ ਜਾ ਕੇ ਗੱਲ। ਇਸ ਤਿਰੰਗੇ ਵਾਲਿਆਂ ਨਾਲ ਗੱਲ ਕਰਨ ਜਾ ਕੇ, ਇਹ ਤਿਰੰਗੇ ਵਾਲਿਆਂ ਨਾਲ ਗੱਲ ਕਰਨਾ, ਫਿਰ ਇਹਨਾਂ ਦੇ ਜਿਹੜੇ ਚਹੇਤੇ ਚੈਨਲ ਲਿਖ ਦੇਣਗੇ ਕਿ ਬੰਦੀ ਸਿੰਘਾਂ ਦੀ ਰਿਹਾਈ ਹੋਣੀ ਚਾਹੀਦੀ ਹੈ ਜਿਨ੍ਹਾਂ ਦੀ ਸਜ਼ਾ ਪੂਰੀ ਹੋ ਗਈ ਹੈ। ਲੱਖ ਦੀ ਲਾਹਨਤ ਆ ਤੁਹਾਡੇ ਉੱਤੇ। ਇਹ ਇੱਕ ਸਵਾਲ ਬਣਦਾ, ਰਿਹਾਈ ਹੋਣੀ ਹੀ ਚਾਹੀਦੀ ਹੈ, ਪੁੱਛ ਕੀ ਰਹੇ ਹੋ? ਸੋ ਇਹ ਲੋਕ ਜਿਹੜੇ ਨੇ ਇਹ ਜਾਣ ਬੁੱਝ ਕੇ ਕਿਸੇ ਗੱਲ ਨੂੰ ਕਨਵਰਟ, ਤੇ ਇਹਨਾਂ ਨੂੰ ਇਹ ਚੀਜ਼ ਦਾ ਚਾਅ ਆ ਵੀ ਅਸੀਂ ਬਸ ਕਿਸੇ ਨੂੰ ਟਾਰਗੇਟ ਕਰਨਾ ਆ, ਤੇ ਅਸੀਂ ਕਿੰਨੀ ਕੁ ਚਾਪਲੂਸੀ ਕਰ ਸਕਦੇ ਹਾਂ, ਜਿੰਨੀ ਮਰਜ਼ੀ ਕਰ ਲਓ। ਜਿੱਦਣ ਵੱਢਣ ਆਏ ਨਾ ਤੁਹਾਨੂੰ, ਉਦੋਂ ਸਿੱਖਾਂ 'ਚ ਅੰਡਰਲਾਈਨ ਕਰਕੇ ਤੁਹਾਨੂੰ ਵੱਢਣਗੇ। ਮਤ ਸੋਚੋ ਕਿ ਤੁਸੀਂ ਬਚ ਜਾਓਗੇ, ਜਿੰਨਾ ਮਰਜ਼ੀ ਥੱਲੇ ਲੰਮੇ ਪੈ ਜਾਓ। ਦਿੱਲੀ ਵਾਲਿਆਂ ਨੇ ਸਵਾਦ ਪਹਿਲਾਂ ਵੇਖਿਆ ਆ, ਉੱਥੇ ਕਰਨਲਾਂ ਜਰਨਲਾਂ ਨੂੰ, ਈਵਨ ਜਿਹੜਾ ਰਾਸ਼ਟਰਪਤੀ ਜਿਹਨੇ ਸਾਈਨ ਕੀਤੇ ਸੀ ਦਰਬਾਰ ਸਾਹਿਬ ਦੇ ਹਮਲਾ ਉਹਨੂੰ, ਉਹਦੀ ਗੱਡੀ ਨੂੰ ਵੀ ਵੱਟੇ ਮਾਰੇ ਉਹਨਾਂ ਨੇ ਫੜ ਕੇ। ਠੀਕ ਹੈ ਜੀ। ਸੋ ਇੱਥੇ ਉਹਨਾਂ ਨੇ ਤੁਹਾਨੂੰ ਜਦੋਂ ਸਪੁੱਤਰ ਬਾਬਾ ਦੀਪ ਸਿੰਘ, ਤੁਹਾਨੂੰ ਇਹਦੇ 'ਚ ਅੰਡਰਲਾਈਨ ਕਰਕੇ ਮਾਰਨਗੇ। ਜਿੱਦਣ ਉਹਨਾਂ ਨੇ ਮਾਰਿਆ ਤੁਹਾਨੂੰ ਵੱਖ ਨਹੀਂ ਕਰਦੇ, ਜਿੰਨਾ ਮਰਜ਼ੀ ਥੱਲੇ ਲੰਮੇ ਪੈ ਜਾਓ। ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ। ਤਾਂ ਸਾਡੇ ਨਾਲ ਇਸ ਵਕਤ ਬਾਬਾ ਬਖਸ਼ੀਸ਼ ਸਿੰਘ ਮੌਜੂਦ ਸਨ, ਤਾਂ ਇਹਨਾਂ ਦੇ ਨਾਲ ਅਸੀਂ ਗੱਲਬਾਤ ਕਰੀ ਆ। ਜਿਹੜਾ ਮੁੱਦਾ ਚੱਲ ਰਿਹਾ, ਜਿਹੜੇ ਮੁੱਦੇ ਦੇ ਨੂੰ ਲੈ ਕੇ ਅਸੀਂ ਗੱਲਬਾਤ ਕਰ ਰਹੇ ਹਾਂ, ਤਾਂ ਇੱਕ ਵਾਰ ਫੇਰ ਦੱਸ ਦਈਏ ਕਿ ਅਸੀਂ ਬਹਿਮਲ ਕਲਾਂ ਬੈਠੇ ਹਾਂ, ਜਿੱਥੇ ਪਿਛਲੇ 7 ਸਾਲਾਂ ਤੋਂ ਇਨਸਾਫ ਨਹੀਂ ਮਿਲਿਆ ਤੇ ਗੋਲੀ ਚੱਲੀ ਤਾਬੜਤੋੜ ਤੇ 2 ਸਿੱਖ ਸ਼ਹੀਦ ਕਰ ਦਿੱਤੇ ਗਏ। ਤਾਂ ਦੇਖਣਾ ਇਹ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਰੰਗ ਲਿਆਂਦਾ ਜਾਂਦਾ, ਕੌਣ ਕਿਹਦੇ ਵੱਲ ਖੜਦਾ। ਤਾਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ, ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। 2015 ਦੇ ਵਿੱਚ ਗੋਲੀਆਂ ਚਲਾਈਆਂ ਗਈਆਂ ਸੀ, 2 ਸਿੱਖ ਸੀ ਜਿਹੜੇ ਉਹ ਸ਼ਹੀਦ ਕਰ ਦਿੱਤੇ ਗਏ ਸੀ। ਤੁਸੀਂ ਕੀ ਮੰਨਦੇ? ਮੈਂ ਤਾਂ ਤੁਹਾਨੂੰ ਉਹੀ ਗੱਲ ਕਹੀ ਆ ਕਿ ਵੀ ਕੁਝ ਫਰਕ ਹੀ ਨਹੀਂ ਪਿਆ। ਹੁਣ ਜੇ ਤੁਸੀਂ ਦੱਸਦੇ ਹੋ, ਲੋਕ ਕਹਿੰਦੇ ਨੇ ਵੀ ਜਿਹੜਾ ਉਹ ਦੌਰ ਸੀ ਉਹ ਬੜਾ ਖਤਰਨਾਕ ਸੀ, ਤਾਂ ਇੱਕ ਉਸ ਦੌਰ ਨੂੰ ਤੁਸੀਂ ਕਿਵੇਂ ਲਾਓਗੇ ਜਿਸ ਦੌਰ ਦੇ ਵਿੱਚ ਸਿੱਖ ਦੇ ਹੱਥ 'ਚ ਹਥਿਆਰ ਨਹੀਂ ਹੈਗਾ, ਮਾੜਾ ਆ, ਉਹ ਨਾਮ ਜਪ ਰਿਹਾ, ਫਿਰ ਵੀ ਹਕੂਮਤ ਉੱਤੇ ਗੋਲੀ ਚਲਾ ਰਹੀ ਹੈ, ਤਾਂ ਤੁਸੀਂ ਇਸ ਦੌਰ ਨੂੰ ਉਹਦੇ ਨਾਲੋਂ ਭਿਆਨਕ ਨਹੀਂ ਸਮਝੋਗੇ? ਜਿਹੜੇ ਇਸ ਰਾਸ਼ਟਰਵਾਦ ਦੇ ਪੁਜਾਰੀ ਨੇ, ਜਿਹੜੇ ਉਸ ਤਿਰੰਗੇ ਦੇ ਪੁਜਾਰੀ ਨੇ, ਉਹ ਵੀ ਤਾਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਨੇ। ਜਦ ਦੀਪ ਸਿੱਧੂ ਨਿਸ਼ਾਨ ਸਾਹਿਬ ਦੀ ਗੱਲ ਆਉਂਦੀ ਹੈ, ਝੰਡੇ ਦੀ, ਕੇਸਰੀ ਝੰਡੇ ਦੀ, ਉਹ ਚੜ੍ਹਦਾ ਆ ਲਾਲ ਕਿਲੇ ਦੇ ਉੱਤੇ, ਤਾਂ ਤੁਸੀਂ ਉੱਥੇ ਮੌਜੂਦ ਸੀਗੇ ਉਹਦੇ ਵਿੱਚ। ਹੁਣ ਨੌਜਵਾਨ ਯਾਦ ਰੱਖਦੇ ਨੇ ਕਿ ਜਦ ਦੀਪ ਸਿੱਧੂ ਨੇ ਝੰਡੇ ਦੀ ਗੱਲ ਕੀਤੀ ਜਾਂ ਸਾਥੀਆਂ ਦੇ ਨਾਲ ਉੱਥੇ ਗਿਆ ਜਾਂ ਝੰਡਾ ਉੱਥੇ ਸਿੰਘਾਂ ਨੇ ਚੜ੍ਹਾਇਆ, ਤਾਂ ਉਦੋਂ ਕਿਹੜੇ ਬੰਦੇ ਹੱਕ 'ਚ ਖੜੇ ਤੇ ਕਿਹਦੇ ਉਲਟ ਖੜੇ। ਹੁਣ ਇਸ ਕੇਸਰੀ ਨਿਸ਼ਾਨ ਨੇ ਵੀ ਬਹੁਤ ਕੁਝ ਨੰਗਾ ਕਰ ਦੇਣਾ ਹੈ। ਇਹ ਸਾਨੂੰ ਬੜੀ ਮਹਾਰਾਜ ਦੀ ਕਿਰਪਾ ਹੋਈ ਆ ਕਿ ਬਹੁਤ ਲੋਕ ਇੱਥੇ ਨੰਗੇ ਹੋਣਗੇ। ਕਿੰਨੇ ਇਹਨਾਂ ਦੇ ਜਿਹੜੇ ਸਿੱਖ ਲੀਡਰ ਨੇ ਉਹ ਸਾਰੇ ਹੀ ਇਸ ਨਿਸ਼ਾਨ ਸਾਹਿਬ ਤੋਂ ਪਾਸਾ ਵੱਟ ਗਏ ਨੇ। ਕਿਸੇ ਨੇ ਇਹ ਨਹੀਂ ਕਿਹਾ। ਔਰ ਸੁਣ ਲਓ, ਨਾਨਕਸਰ ਸੰਪਰਦਾਇ, ਰਾੜਾ ਸਾਹਿਬ ਸੰਪਰਦਾਇ, ਨਿਹੰਗ ਸਿੰਘ ਜਥੇਬੰਦੀਆਂ, ਕੁਝ ਜਿੰਨੇ ਦਲ ਨੇ, ਤੁਸੀਂ ਮੈਨੂੰ ਲੱਗਦਾ ਵੀ ਬਾਬਾ ਰਾਜਾ ਰਾਜ ਸਿੰਘ ਤੇ ਬਾਬੇ ਕੁਲਵਿੰਦਰ ਸਿੰਘ ਤੋਂ ਤੇ ਬਾਬੇ ਅਮਨ ਤੋਂ ਬਿਨਾਂ ਕਿਸੇ ਦੀ ਸ਼ਾਇਦ ਆਵਾਜ਼ ਵੀ ਨਹੀਂ ਨਿਕਲੀ ਹੋਣੀ ਇਹਨਾਂ ਝੰਡਿਆਂ ਪ੍ਰਤੀ। ਇਹਨਾਂ ਨਾਲੋਂ ਤਾਂ ਸਰਸੇ ਵਾਲਾ 1000 ਦਰਜਾ ਚੰਗਾ ਨਹੀਂ। ਬਲਾਤਕਾਰ ਦੇ ਕੇਸ ਦੇ ਵਿੱਚ ਉਹ ਸਜ਼ਾ ਭੁਗਤ ਰਿਹਾ ਆ, ਤੇ ਉਹਨੇ ਆਪਣੇ ਪੈਰੋਕਾਰਾਂ ਨੂੰ ਅਪੀਲ ਕੀਤੀ ਹੈ ਕਿ ਤੁਸੀਂ ਤਿਰੰਗਾ ਲਾਓ। ਸਾਡੇ ਵਾਲਿਆਂ ਨੂੰ ਕਿਹੜੀ ਸੁਸਰੀ ਪਈ ਹੈ, ਸਾਡੇ ਵਾਲਿਆਂ ਨੂੰ ਕਿਹੜੀ ਮੌਤ ਪਈ ਹੈ ਵੀ ਇਹ ਆਪਣੀ ਕੌਮ ਨੂੰ ਅਪੀਲ ਨਹੀਂ ਕਰ ਸਕਦੇ? ਇਹਨਾਂ ਦੇ ਵੀ 2-2 ਹਜ਼ਾਰ 50-50 ਲੱਖ ਪੈਰੋਕਾਰ ਹੈਗੇ ਨੇ। ਮਾਨ ਸਾਹਿਬ ਆਪਣੇ ਅਧਿਕਾਰਾਂ ਦੀ, ਆਪਣੇ ਕੌਮ ਦੀ, MP ਜਿੱਤ ਕੇ ਵੀ ਉਹਨੇ ਕਿਹਾ ਵੀ ਕੇਸਰੀ ਨਿਸ਼ਾਨ ਚਲਾਓ, ਉਹਨਾਂ ਦੇ ਝੰਡੇ ਦੀ ਗੱਲ ਤਾਂ ਨਹੀਂ ਕੀਤੀ। ਸੋ ਇਹ ਬੜਾ ਜ਼ਰੂਰੀ ਹੈ ਕਿ 14 ਤੇ 15 ਤਰੀਕ ਅਗਸਤ ਦੀ ਨੂੰ ਆਪਾਂ ਸਾਰਿਆਂ ਨੇ ਆਪਣੇ ਨਿਸ਼ਾਨ ਸਾਹਿਬ ਆਪਣੇ ਘਰਾਂ ਦੇ ਉੱਤੇ ਚਲਾਉਣੇ ਨੇ। ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ। ਤਾਂ ਅੱਜ ਅਸੀਂ ਇੱਕ ਵਾਰ ਫੇਰ ਤੁਹਾਨੂੰ ਉਸ ਦੌਰ ਦੀ ਯਾਦ ਕਰਵਾ ਦਿੰਦੇ ਹਾਂ ਜਿਸ ਦੌਰ ਦੇ ਵਿੱਚ ਪੰਜਾਬ ਨੇ ਸਮੇਂ-ਸਮੇਂ ਤੇ ਸੰਤਾਪ ਹੰਢਾਇਆ, ਤੇ ਪੰਜਾਬ ਦਾ ਉਹ ਸੰਤਾਪ ਹਮੇਸ਼ਾ ਇੱਕ ਅੱਲੇ ਜ਼ਖਮ ਦੀ ਵਾਂਗ ਅੱਲਾ ਹੀ ਰਿਹਾ। ਤਾਂ ਸਾਡੇ ਨਾਲ ਅੱਜ ਬਾਬਾ ਬਖਸ਼ੀਸ਼ ਮੌਜੂਦ ਨੇ, ਤਾਂ ਅਸੀਂ ਗੱਲਬਾਤ ਕਰਦੇ ਹਾਂ ਪੰਜਾਬ ਦੇ ਉਸ ਦਹਾਕੇ ਦੀ, ਜਿਸ ਦਹਾਕੇ ਦੇ ਵਿੱਚ ਪੰਜਾਬ ਦੇ
ਪੁੱਤਾਂ ਦੀਆਂ ਜੰਜਾਂ ਉਡੀਕਦੀਆਂ ਰਹੀਆਂ ਮਾਵਾਂ ਤੇ ਘਰਾਂ ਤੋਂ ਗਏ ਪੁੱਤ ਵਾਪਸ ਨਹੀਂ ਪਰਤੇ। ਤਾਂ ਅਸੀਂ ਗੱਲਬਾਤ ਕਰਾਂਗੇ। ਬਾਬਾ ਜੀ ਬਹੁਤ ਬਹੁਤ ਸਵਾਗਤ ਆ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕੀ ਫਤਿਹ ਜੀ। ਜੇਕਰ ਅਸੀਂ ਗੱਲ ਕਰਦੇ ਹਾਂ ਪੰਜਾਬ ਦੇ ਉਸ ਦੌਰ ਦੀ, ਪੰਜਾਬ ਦੇ ਉਸ ਦਹਾਕੇ ਦੀ, ਫਿਰ ਅੱਜ ਇੱਕ ਕਿਸੇ ਨਾ ਕਿਤੇ ਜਾ ਕੇ ਫਿਰ ਉਸ ਦੌਰ ਵੱਲ ਧੱਕਣ ਦੀਆਂ ਕੋਸ਼ਿਸ਼ਾਂ ਪੰਜਾਬ ਨੂੰ ਹੋ ਰਹੀਆਂ ਨੇ, ਤੁਸੀਂ ਕੀ ਮੰਨਦੇ ਹੋ? ਬਿਲਕੁਲ ਜੀ, ਮੈਂ ਤਾਂ ਕਹਿੰਦਾ ਵੀ ਪੰਜਾਬ ਉਸ ਦੌਰ ਦੇ ਵਿੱਚੋਂ ਨਿਕਲਿਆ ਹੀ ਨਹੀਂ ਕਦੀ। ਕਿ ਤੁਸੀਂ ਦੇਖੋ ਕਿ ਜਾਂ ਜਦੋਂ ਹਕੂਮਤ ਧੱਕਾ ਕਰਨੋਂ ਹਟ ਜੇ ਜਾਂ ਬੇਇਨਸਾਫੀ ਕਰਨੋਂ ਹਟ ਜੇ, ਉਦੋਂ ਆਪਾਂ ਮੰਨਣੇ ਵੀ ਪੰਜਾਬ ਉਸ ਦੌਰ ਚੋਂ ਨਿਕਲਿਆ। ਸਟੇਟ ਉਸ ਦੌਰ ਚੋਂ ਆਪਣੇ ਪ੍ਰੈਸ਼ਰ ਨਾਲ ਆਸੇ-ਪਾਸੇ ਹੋ ਸਕਦੀ ਹੈ, ਪਰ ਸਿੱਖਾਂ ਨਾਲ ਕਹਾਣੀ ਜਿਹੜੀ ਉਹ ਜਿਉਂ ਦੀ ਤਿਉਂ ਹੀ ਆ। ਜੇ ਕੋਈ ਵੀ ਇਦਾਂ ਦੀ ਗੱਲ ਹੁੰਦੀ ਆ, ਫੇਕ ਐਨਕਾਊਂਟਰ ਵੀ ਉਵੇਂ ਹੀ ਚੱਲ ਰਹੇ ਨੇ, ਕੇਸ ਵੀ ਉਵੇਂ ਹੀ ਹੋ ਰਹੇ ਨੇ, ਸਿੱਖਾਂ ਨੂੰ ਜਲੀਲ ਵੀ ਉਵੇਂ ਕੀਤਾ ਜਾ ਰਿਹਾ, ਸਿੱਖਾਂ ਨਾਲ ਧੱਕੇ ਵੀ ਉਵੇਂ ਹੋ ਰਹੇ ਨੇ, ਚਾਹੇ ਉਹ ਪਾਣੀ ਤੋਂ ਲੈ ਕੇ ਗੁਰਬਾਣੀ ਤੱਕ ਸਾਰਾ ਕੁਝ ਸਾਡੇ ਨਾਲ ਉਵੇਂ ਹੀ ਹੋ ਰਿਹਾ। ਮੈਨੂੰ ਕਿਸੇ ਗੱਲ 'ਚ ਵੀ ਜਿਹੜਾ ਹੈ ਉਹ ਬਦਲਾਅ ਨਹੀਂ। ਬਦਲਾਅ ਇੱਕ ਜ਼ਰੂਰ ਹੋ ਸਕਦਾ ਆ ਕਿ ਸੰਘਰਸ਼ ਦੇ ਪੈਂਤੜੇ ਬਦਲਦੇ ਰਹੇ ਨੇ ਵਾਰ-ਵਾਰ। ਕਿਤੇ ਹਥਿਆਰਬੰਦ ਸੰਘਰਸ਼ ਚੱਲਦਾ, ਕਿਤੇ ਫਿਰ ਕੋਈ ਖੜੋਤ ਆ ਜਾਂਦੀ ਹੈ, ਫਿਰ ਕਰਵਟ ਲੈਂਦਾ ਹੈ ਸੰਘਰਸ਼। ਪਰ ਮੈਨੂੰ ਨਹੀਂ ਕੋਈ ਵੀ ਇੱਦਾਂ ਦਾ ਫਰਕ ਲੱਗਦਾ। ਸਰਕਾਰਾਂ ਉਸ ਤੋਂ ਵੱਧ ਅੱਗੇ ਬਦਨੀਤ ਹੋ ਰਹੀਆਂ ਨੇ। ਜਦੋਂ ਤੁਹਾਨੂੰ ਫਿਜ਼ੀਕਲੀ ਸਰੀਰਕ ਤੌਰ 'ਤੇ ਕੋਈ ਗੋਲੀਆਂ ਮਾਰਦਾ ਹੈ, ਅਤੇ ਉਦੋਂ ਤੁਹਾਡਾ ਇੱਕ ਬੰਦਾ ਮਾਰਿਆ ਜਾਂਦਾ ਹੈ। ਜਦੋਂ ਤੁਹਾਡੇ ਪੂਰੀ ਜੜ੍ਹ ਨੂੰ ਹੱਥ ਪਾਇਆ ਜਾਂਦਾ ਤਾਂ ਉਹ ਟੋਟਲ ਕੌਮ ਦੇ ਉੱਤੇ ਉਹਦਾ ਅਸਰ ਪੈਂਦਾ। ਜਿਵੇਂ ਤੁਸੀਂ ਸਿਧਾਂਤ ਦੀ ਗੱਲ ਕਰ ਲਓ, ਤੁਸੀਂ ਪੰਜਾਬੀ ਦੀ ਗੱਲ ਕਰ ਲਓ, ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੀ ਗੱਲ ਕਰ ਲਓ, ਜਾਂ ਸਾਡੀਆਂ ਜਿਹੜੀ ਸੱਭਿਆਚਾਰ ਆ ਉਹਦੀ ਗੱਲ ਕਰ ਲਓ, ਜਾਂ ਸਾਡੀਆਂ ਜਿੰਨੇ ਵੀ ਅਦਾਰੇ ਨੇ ਉਹਨਾਂ ਦੀ ਗੱਲ ਕਰ ਲਓ, ਇੰਸਟੀਟਿਊਸ਼ਨ ਨੇ ਜਿੰਨੇ ਵੀ, ਉਹਨਾਂ ਦੀ ਗੱਲ ਕਰ ਲਓ। ਸਾਰਿਆਂ ਦੇ ਵਿੱਚ ਕਿਤੇ ਨਾ ਕਿਤੇ ਵੜ ਕੇ ਉਹਨਾਂ ਨੇ ਸਾਡੀਆਂ ਜੜ੍ਹਾਂ ਨੂੰ ਜਿਹੜਾ ਆ ਵੱਢਣ ਦੀ ਕੋਸ਼ਿਸ਼ ਕਰ ਰਹੇ ਨੇ। ਫਿਜ਼ੀਕਲ ਨੁਕਸਾਨ ਕੋਈ ਵੀ ਕੌਮ, ਨੁਕਸਾਨ ਤਾਂ ਇੱਕ ਇੰਨਾ ਵੀ ਝੱਲਣਾ ਔਖਾ ਹੁੰਦਾ ਕਿਸੇ ਕੌਮ ਵਾਸਤੇ, ਪਰ ਫਿਰ ਵੀ ਕੌਮਾਂ ਦਾ ਜਿਹੜਾ ਫਿਜ਼ੀਕਲ ਨੁਕਸਾਨ ਹੈ ਉਹਦੇ ਨਾਲੋਂ ਜਿਹੜਾ ਦੂਜਾ ਨੁਕਸਾਨ ਹੈ ਉਹ ਕਈ ਹਜ਼ਾਰਾਂ ਗੁਣਾ ਵੱਧ ਹੁੰਦਾ ਆ ਜਦੋਂ ਉਹਨਾਂ ਦੀਆਂ ਜੜ੍ਹਾਂ ਨੂੰ, ਉਹਨਾਂ ਦੀ ਭਾਸ਼ਾ ਨੂੰ, ਉਹਨਾਂ ਦੇ ਸਿਧਾਂਤ ਨੂੰ ਹੱਥ ਪਾਇਆ ਜਾਏ। ਮੈਨੂੰ ਲੱਗਦਾ ਕਿ ਉਸ ਦੌਰ ਨਾਲੋਂ ਸਾਡੇ 'ਤੇ ਜ਼ੁਲਮ ਵੱਧ ਹੋ ਰਿਹਾ ਹੈ। ਇਹ ਆ ਵੀ ਇਹ ਅਣਦਿਸਿਆ ਆ, ਇਹ ਕੁਝ ਲੋਕਾਂ ਨੂੰ ਪਤਾ ਆ ਕਿ ਸਾਡੇ ਨਾਲ ਹੋ ਕੀ ਰਿਹਾ ਹੈ। ਬਹੁਤ ਲੋਕ ਅਵੇਅਰ ਨਹੀਂ। ਗੱਲ ਹੋਈ ਨੂੰ ਨੌਜਵਾਨ ਬਹੁਤ ਤੇਜ਼ੀ ਨਾਲ ਫੜਦੇ ਨੇ, ਪਰ ਉਸ ਤਰ੍ਹਾਂ ਉਹਨਾਂ ਨੂੰ ਅਜੇ ਸਮਝ ਨਹੀਂ ਆ ਰਹੀ ਵੀ ਸਾਡੇ ਨਾਲ ਉਹਨਾਂ ਨੂੰ ਇਹ ਤਾਂ ਪਤਾ ਆ ਕਿ ਸਾਡੇ ਨਾਲ ਕੁਝ ਬਹੁਤ ਗਲਤ ਹੋ ਰਿਹਾ, ਪਰ ਕਿਵੇਂ ਹੋ ਰਿਹਾ, ਕੀ ਹੋ ਰਿਹਾ, ਇਹ ਉਹਨਾਂ ਨੂੰ ਆਹਟ ਜ਼ਰੂਰ ਸੁਣਾਈ ਦਿੰਦੀ ਆ, ਪਰ ਸਪਸ਼ਟ ਰੂਪ 'ਚ ਸਾਹਮਣੇ ਸਾਰੀ ਸਿੱਖ ਕੌਮ ਦੇ ਸਾਹਮਣੇ ਨਹੀਂ ਆ ਰਿਹਾ। ਸੁਹਿਰਦ ਲੋਕਾਂ ਨੂੰ ਪਤਾ ਹੈ ਕਿ ਸਾਡੇ ਨਾਲ ਉਦੋਂ ਵੱਧ ਜ਼ੁਲਮ ਹੋ ਰਿਹਾ ਹੈ। ਜੇ ਅਸੀਂ ਗੱਲ ਕਰਦੇ ਹਾਂ ਪੰਜਾਬ ਦੀ, ਪੰਜਾਬ ਦਾ ਦੁਖਾਂਤ, ਬਥੇਰਾ ਕੁਛ ਪੰਜਾਬ ਦੇ ਉੱਪਰ ਲਿਖਿਆ ਗਿਆ, ਬੜਾ ਕੁਛ ਪੰਜਾਬ ਦੇ ਉੱਪਰ ਪੰਜਾਬੀ ਫਿਲਮਾਂ ਦੀ ਜੇ ਅਸੀਂ ਗੱਲ ਕਰਦੇ ਹਾਂ, ਪੰਜਾਬੀ ਫਿਲਮਾਂ ਬਣੀਆਂ। ਪਰ ਅੱਜ ਜੇਕਰ ਅਸੀਂ ਗੱਲ ਕਰਦੇ ਹਾਂ ਜਿਸ ਜਗ੍ਹਾ ਦੇ ਉੱਪਰ ਬੈਠੇ ਹਾਂ, ਇਸ ਜਗ੍ਹਾ ਦੇ ਉੱਪਰ ਵੀ ਕਿਤੇ 2015 ਦੇ ਵਿੱਚ ਗੋਲੀਆਂ ਚਲਾਈਆਂ ਗਈਆਂ ਸੀ, 2 ਸਿੱਖ ਸੀ ਜਿਹੜੇ ਉਹ ਸ਼ਹੀਦ ਕਰ ਦਿੱਤੇ ਗਏ ਸੀ। ਤੁਸੀਂ ਕੀ ਮੰਨਦੇ ਹੋ? ਮੈਂ ਤਾਂ ਤੁਹਾਨੂੰ ਉਹੀ ਗੱਲ ਕਹੀ ਆ ਕਿ ਵੀ ਕੁਝ ਫਰਕ ਹੀ ਨਹੀਂ ਪਿਆ। ਹੁਣ ਜੇ ਤੁਸੀਂ ਦੱਸਦੇ ਹੋ, ਲੋਕ ਕਹਿੰਦੇ ਨੇ ਵੀ ਜਿਹੜਾ ਉਹ ਦੌਰ ਸੀ ਉਹ ਬੜਾ ਖਤਰਨਾਕ ਸੀ, ਤਾਂ ਤੁਸੀਂ ਉਸ ਦੌਰ ਤੇ ਇਸ ਦੌਰ 'ਚ ਫਰਕ ਕੀ ਸਮਝਦੇ ਹੋ? ਜਦ ਕਿਸੇ ਇੱਕ ਸਿੱਖ ਦੇ ਹੱਥ 'ਚ ਹਥਿਆਰ ਆ ਤਾਂ ਉਹਨੂੰ ਸਾਹਮਣੇ ਹਥਿਆਰ ਵਾਲਾ ਮਾਰ ਰਿਹਾ ਹੈ, ਉਹ ਆਪੇ ਜੰਗ ਕਰ ਰਹੇ ਨੇ। ਤਾਂ ਇੱਕ ਉਸ ਦੌਰ ਨੂੰ ਤੁਸੀਂ ਕਿਵੇਂ ਲਾਓਗੇ ਜਿਸ ਦੌਰ ਦੇ ਵਿੱਚ ਸਿੱਖ ਦੇ ਹੱਥ 'ਚ ਹਥਿਆਰ ਨਹੀਂ ਹੈਗਾ, ਮਾਲਾ ਆ, ਉਹ ਨਾਮ ਜਪ ਰਿਹਾ, ਫਿਰ ਵੀ ਹਕੂਮਤ ਉੱਤੇ ਗੋਲੀ ਚਲਾ ਰਹੀ ਹੈ, ਤਾਂ ਤੁਸੀਂ ਇਸ ਦੌਰ ਨੂੰ ਉਹਦੇ ਨਾਲੋਂ ਭਿਆਨਕ ਨਹੀਂ ਸਮਝੋਗੇ? ਇਹ ਦੌਰ ਉਹਦੇ ਨਾਲੋਂ ਭਿਆਨਕ। ਮੈਂ ਸਮਝਦਾ ਕਿ ਉਦੋਂ ਇਹ ਭੈੜਾ ਸਮਾਂ ਹੈ ਸਾਡੇ 'ਤੇ। ਬਾਬੇ ਬਖਸ਼ੀਸ਼ ਨੇ ਬੜਾ ਤਸ਼ੱਦਦ ਝੱਲਿਆ। ਬਾਬੇ ਬਖਸ਼ੀਸ਼ ਦੀ ਜੇ ਅਸੀਂ ਗੱਲ ਕਰਦੇ ਹਾਂ ਤਾਂ ਪੰਜਾਬ ਪ੍ਰਤੀ ਲੜਦੇ ਰਹੇ ਹੋ, ਪੰਜਾਬ ਪ੍ਰਤੀ ਮਰਦੇ ਰਹੇ ਹੋ, ਪਰ ਅਸੀਂ ਗੱਲ ਪੰਜਾਬ ਦੀ ਕਰ ਰਹੇ ਹਾਂ। ਪੰਜਾਬ ਦੇ ਆਪਣੇ ਜੰਮੇ ਜਾਈ, ਆਪਣੇ ਨਾਲ ਖਾਣ ਵਾਲੀ ਕਿਤੇ ਨਾ ਕਿਤੇ ਜਾ ਕੇ ਗਦਾਰੀਆਂ ਭੋਗ ਜਾਂਦੇ ਨੇ, ਉਹਨਾਂ ਦਾ ਫਿਰ ਕੀ ਕਰਿਆ ਜਾਵੇ? ਇਵੇਂ ਆ ਵੀ ਇਹ ਹਿਸਟਰੀ ਆ ਪੂਰੀ ਦੁਨੀਆ ਦੀ, ਜਿਹੜੇ ਸੰਘਰਸ਼ ਚੱਲਦੇ ਨੇ ਉਹਦੇ ਵਿੱਚ ਜੇ ਆਪਾਂ ਕਹਿੰਦੇ ਆ ਵੀ ਸ਼ਹੀਦਾਂ 'ਚੋਂ ਸ਼ਹੀਦ, ਸੂਰਮਿਆਂ 'ਚੋਂ ਸੂਰਮੇ ਅਤੇ ਗਦਾਰਾਂ 'ਚੋਂ ਗਦਾਰ, ਬਲੱਡ ਚੇਂਜ ਨਹੀਂ ਹੋਣਾ। ਗਦਾਰਾਂ ਨੇ ਵੀ ਜਨਮ ਤਾਂ ਲੈਣਾ ਹੀ ਆ, ਗਦਾਰਾਂ ਦੀਆਂ ਵੀ ਨਸਲਾਂ ਨੇ, ਗਦਾਰਾਂ ਦੀਆਂ ਵੀ ਪੀੜ੍ਹੀਆਂ ਨੇ। ਪਰ ਸਿੱਖ ਕੌਮ, ਮਸਲਾ ਇੰਨਾ ਆ ਕਿ ਸਿੱਖ ਕੌਮ ਆਪਣੇ ਵਿੱਚ ਤੇ ਜਿਹੜੇ ਗਦਾਰ ਨੇ ਉਹਨਾਂ ਨੂੰ ਪਹਿਚਾਣ ਲਏ। ਜਦੋਂ ਆਪਾਂ ਪਹਿਚਾਣ ਲਵਾਂਗੇ ਫਿਰ ਸਾਨੂੰ ਸੌਖਾ ਹੋ ਜਾਊਗਾ। ਜਦੋਂ ਸਾਨੂੰ ਮਾਰ ਉੱਥੇ ਪੈਂਦੀ ਜਿੱਥੇ ਸਾਨੂੰ ਪਹਿਚਾਣ ਨਹੀਂ ਆਉਂਦੀ, ਸਾਨੂੰ ਉਦੋਂ ਪਤਾ ਲੱਗਦਾ ਆ। ਜਦੋਂ ਬਹੁਤ ਵੱਡਾ ਸਾਡੀ ਪਿੱਠ 'ਚ ਛੁਰਾ ਵੱਜ ਜਾਂਦਾ, ਉਦੋਂ ਪਤਾ ਲੱਗਦਾ ਵੀ ਆਹ ਬੰਦਾ ਅਸੀਂ ਗਲਤ ਚੋਣ ਕਰ ਲਈ ਆ। ਕਿ ਸਿੱਖ ਕੌਮ ਆਪਣੇ ਜਿਹੜੇ ਲੀਡਰ ਚੁਣਦੀ ਆ, ਉਹਨਾਂ ਲੀਡਰਾਂ ਨੂੰ ਸੁਹਿਰਦਤਾ ਨਾਲ ਚੁਣੇ, ਉਹਨਾਂ ਨੂੰ ਸਾਰੀਆਂ ਕਸਵੱਟੀਆਂ 'ਤੇ। ਹੁਣ ਕਈ ਵਾਰੀ ਅਸੀਂ ਸੋਚਦੇ ਹਾਂ ਵੀ ਜਿਹੜਾ ਬੰਦਾ ਬਾਣੇ ਵਾਲਾ, ਗੁਰੂ ਸਾਹਿਬ ਨੂੰ ਮੰਨਦਾ ਆ, ਗੁਰੂ ਸਾਹਿਬ 'ਚ ਵਿਸ਼ਵਾਸ ਰੱਖਦਾ ਆ, ਵੀ ਉਹ ਬੰਦਾ ਜਿਹੜਾ ਆ
ਉੱਤੇ ਵਿਸ਼ਵਾਸ ਕੀਤਾ ਜਾ ਸਕਦਾ ਹੈ। ਪਰ ਇੱਥੇ ਦੋ ਤਰ੍ਹਾਂ ਦੀਆਂ ਗੱਲਾਂ ਨੇ। ਜਿਹੜੇ ਇੱਕ ਇਸ ਰਾਸ਼ਟਰਵਾਦ ਦੇ ਪੁਜਾਰੀ ਨੇ, ਜਿਹੜੇ ਉਸ ਤਿਰੰਗੇ ਦੇ ਪੁਜਾਰੀ ਨੇ, ਉਹ ਵੀ ਤਾਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਨੇ। ਉਹ ਵੀ ਤਾਂ ਜਿਹੜਾ ਹੁਣ ਇੱਕ ਕਸ਼ਮੀਰਾ ਸਿੰਘ, ਇੱਕ ਵੱਡੇ ਅਦਾਰੇ ਦਾ, ਤੁਸੀਂ ਵੀ ਸਟੱਡੀ ਉੱਥੇ ਕੀਤੀ ਹੈ ਸ਼ਾਇਦ, ਵੱਡੇ ਅਦਾਰੇ ਦਾ ਇੱਕ ਪ੍ਰਿੰਸੀਪਲ ਆ, ਉਹ ਵੀ ਤਾਂ ਗੁਰੂ ਘਰ ਨੂੰ ਮੰਨਦਾ ਹੀ ਹੋਊਗਾ ਜਦ ਉਹ ਉਹਦੇ ਵੱਲ ਖੜ ਰਿਹਾ ਹੈ ਜਾ ਕੇ। ਮਸਲਾ ਇੱਥੇ ਇਹ ਆ ਵੀ ਇਹਨਾਂ ਲੋਕਾਂ ਨੂੰ ਇਹ ਗੱਲ ਸਮਝਣੀ ਚਾਹੀਦੀ ਆ ਵੀ ਸਿੱਖੀ ਦਾ ਸਿਧਾਂਤ ਕੀ ਆ, ਸਿੱਖੀ ਦੇ ਅਸੂਲ ਕੀ ਨੇ, ਅਸੀਂ ਸਟੈਂਡ ਕਿੱਥੇ ਕਿਵੇਂ ਲੈਣਾ ਆ। ਇਹ ਲੋਕ ਸਮੇਂ ਦੀਆਂ ਸਰਕਾਰਾਂ ਦੇ ਨਾਲ ਖੜਦੇ ਨੇ, ਫਿਰ ਇਹਨਾਂ ਲੋਕਾਂ ਦੀ ਪਛਾਣ ਜਿਹੜੀ ਆ ਇਹ ਮਾਰਕ ਕਰਨ ਵਾਲੇ ਨੇ। ਇੱਥੇ ਇਸ ਜਿਹੜਾ ਨਿਸ਼ਾਨ ਸਾਹਿਬ ਹੈ ਨਾ, ਜਦੋਂ ਦੀਪ ਸਿੱਧੂ ਵਾਲਾ ਐਪੀਸੋਡ ਆਇਆ ਸੀਗਾ, ਉਹ ਭਾਗ ਦੀ ਆਪਾਂ ਗੱਲ ਕਰੇ ਬਿਨਾਂ ਅੱਗੇ ਨਹੀਂ ਲੰਘ ਸਕਦੇ। ਜਦ ਦੀਪ ਸਿੱਧੂ ਨਿਸ਼ਾਨ ਸਾਹਿਬ ਦੀ ਗੱਲ ਆਉਂਦੀ ਹੈ, ਝੰਡੇ ਦੀ, ਕੇਸਰੀ ਝੰਡੇ ਦੀ, ਉਹ ਚੜ੍ਹਦਾ ਆ ਲਾਲ ਕਿਲੇ ਦੇ ਉੱਤੇ, ਤਾਂ ਤੁਸੀਂ ਉੱਥੇ ਮੌਜੂਦ ਸੀਗੇ ਉਹਦੇ ਵਿੱਚ ਸਾਰੇ ਉਸ ਐਪੀਸੋਡ ਦੇ ਵਿੱਚ। ਉਹ ਜਦੋਂ ਉਦੋਂ ਬਹੁਤ ਲੋਕਾਂ ਦਾ ਸਾਰਾ ਕੁਝ ਸਾਹਮਣੇ ਆ ਗਿਆ ਤੇ ਬਹੁਤ ਕੁਝ ਨਖੇੜਾ ਹੋਇਆ। ਅੱਜ ਤੱਕ ਕਿਤੇ ਪਿੱਛੇ ਜੇ ਕਿਸੇ ਸਮਾਜ ਸੇਵੀ ਦੀ ਗੱਲ ਹੋ ਰਹੀ ਸੀ ਤਾਂ ਥੱਲੇ ਕਿਸੇ ਨੇ ਪੋਸਟ ਪਾਈ ਸੀ ਵੀ ਇਸ ਬੰਦੇ ਨੇ ਆਹ ਕੰਮ ਇਹਨਾਂ ਨੇ ਕੀਤਾ ਸੀ। ਮੈਨੂੰ ਇਸ ਗੱਲ ਦੀ ਖੁਸ਼ੀ ਆ ਕਿ ਕੌਮ ਛੋਟੀਆਂ ਗੱਲਾਂ ਨੂੰ ਵੀ ਹੁਣ ਨੌਜਵਾਨ ਯਾਦ ਰੱਖਦੇ ਨੇ ਕਿ ਜਦ ਦੀਪ ਸਿੱਧੂ ਨੇ ਝੰਡੇ ਦੀ ਗੱਲ ਕੀਤੀ ਜਾਂ ਸਾਥੀਆਂ ਦੇ ਨਾਲ ਉੱਥੇ ਗਿਆ ਜਾਂ ਝੰਡਾ ਉੱਥੇ ਸਿੰਘਾਂ ਨੇ ਚੜ੍ਹਾਇਆ, ਤਾਂ ਉਦੋਂ ਕਿਹੜੇ ਬੰਦੇ ਹੱਕ 'ਚ ਖੜੇ ਤੇ ਕਿਹਦੇ ਉਹਦੇ ਉਲਟ ਖੜੇ। ਨਤਾਰਾ ਹੋਇਆ ਬਹੁਤ ਵੱਡਾ। ਔਰ ਮੈਂ ਕਹਿੰਦਾ ਧੰਨਵਾਦ ਕਰਾਂਗਾ ਮੈਂ ਦਲ ਖਾਲਸਾ ਤੇ ਸਰਦਾਰ ਸਿਮਰਜੀਤ ਸਿੰਘ ਮਾਨ ਹੋਣਾ ਦਾ, ਜਿਨ੍ਹਾਂ ਨੇ ਇਸ ਐਲਾਨ ਕੀਤਾ। ਇਸੇ ਮੋਰਚੇ 'ਚ ਵੀ ਐਲਾਨ ਹੋਇਆ ਸੀ ਕਿ ਸਿੱਖ ਆਪਣੇ ਘਰਾਂ 'ਤੇ ਕੇਸਰੀ। ਹੁਣ ਇਸ ਕੇਸਰੀ ਨਿਸ਼ਾਨ ਨੇ ਵੀ ਬਹੁਤ ਕੁਝ ਨੰਗਾ ਕਰ ਦੇਣਾ ਆ। ਇਹ ਸਾਨੂੰ ਬੜੀ ਮਹਾਰਾਜ ਦੀ ਕਿਰਪਾ ਹੋਈ ਆ ਕਿ ਬਹੁਤ ਲੋਕ ਇੱਥੇ ਨੰਗੇ ਹੋਣਗੇ ਜਿਹੜੇ ਤਿਰੰਗੇ ਨਾਲ ਖੜਨਗੇ। ਤੁਸੀਂ ਇੱਥੇ ਵੇਖੋ, ਫਿਰ ਸਾਨੂੰ ਇਹ ਸਮਝ ਲੱਗ ਜੂ ਜਿਹੜਾ ਤਿਰੰਗੇ ਨਾਲ ਖੜੇਗਾ ਉਹ ਦਰਬਾਰ ਸਾਹਿਬ ਤੋਂ ਪਾਸੇ ਹੋ ਜੂ। ਇਹ ਗੱਲ ਪੱਕੀ ਆ। ਜਿਹੜਾ ਤਿਰੰਗੇ ਨਾਲ ਖੜੇਗਾ ਉਹ ਇਹ ਗੱਲ ਕਹੂਗਾ ਵੀ 84 ਦੇ ਵਿੱਚ ਸਾਡੀਆਂ ਧੀਆਂ ਨਾਲ ਜਿਹੜੇ ਰੇਪ ਹੋਏ ਨੇ ਉਹ ਸਹੀ ਹੋਏ ਨੇ, ਜਿਹੜਾ ਦਰਬਾਰ ਸਾਹਿਬ 'ਤੇ ਹਮਲਾ ਹੋਇਆ ਉਹ ਸਹੀ ਹੋਇਆ। 84 ਦੇ ਵਿੱਚ ਜਿਹੜੀਆਂ ਗਲੀਆਂ 'ਚ ਸਾਡੀਆਂ ਲਾਸ਼ਾਂ ਕੁੱਤਿਆਂ ਨੇ ਖਾਧੀਆਂ ਨੇ ਉਹ ਸਹੀ ਖਾਧੀਆਂ ਨੇ। ਤਾਂ ਤਿਰੰਗੇ ਦਾ ਪੁਜਾਰੀ ਹੋਊਗਾ, ਨਹੀਂ ਉਹ ਨਿਸ਼ਾਨ ਸਾਹਿਬ ਦਾ ਪੁਜਾਰੀ ਹੋਊਗਾ। ਜਿਹਨੂੰ ਲੱਗੂਗਾ ਵੀ ਇਸ ਤਿਰੰਗੇ ਦੀ ਛਾਂ ਹੇਠ ਇਹੀ ਤਿਰੰਗੇ ਟੈਂਕਾਂ ਦੇ ਉੱਤੇ ਲਾ ਕੇ ਦਰਬਾਰ ਸਾਹਿਬ 'ਤੇ ਹਮਲਾ ਹੋਇਆ, ਇਸੇ ਤਿਰੰਗੇ ਦੀ ਛਾਂ ਹੇਠ ਹੀ ਦਿੱਲੀ ਦੀਆਂ ਸੜਕਾਂ 'ਤੇ ਭਜਾ ਕੇ ਸਾਡੀਆਂ ਧੀਆਂ ਨੂੰ ਕੁੱਟਿਆ, ਲੁੱਟਿਆ ਤੇ ਮਾਰਿਆ ਗਿਆ। ਸਾਡੇ ਅਦਾਰੇ ਫੂਕੇ ਗਏ, ਗੁਰੂ ਘਰ, ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੀਆਂ ਦੇਹਾਂ ਨੂੰ ਅੱਗਾਂ ਤੱਕ ਲਾਈਆਂ ਗਈਆਂ। ਸੋ ਜੇ ਇਹ ਗੱਲ ਹੁਣ ਦਿਮਾਗ 'ਚ ਰਹੂ, ਇਹ ਗੱਲ ਦਿਮਾਗ 'ਚ ਰਹੂਗੀ ਕਿ ਹੁਣ ਮੈਂ ਕਿੱਧਰ ਨੂੰ ਪਿੱਠ ਕਰਨੀ ਆ, ਦਿੱਲੀ ਵੱਲ ਨੂੰ ਜਾਂ ਅਕਾਲ ਤਖ਼ਤ ਸਾਹਿਬ ਵੱਲ ਨੂੰ। ਜੇ ਉਹਨੂੰ ਇਸ ਝੰਡੇ ਹੇਠਾਂ ਟੈਂਕਾਂ ਤੋਪਾਂ ਦੀ ਆਵਾਜ਼ ਸੁਣਦੀ ਰਹੀ ਤਾਂ ਫਿਰ ਉਹ ਨਿਸ਼ਾਨ ਸਾਹਿਬ ਨਾਲ ਖੜੂਗਾ। ਇਹ ਨਤਾਰਾ ਹੋਣਾ ਬੜਾ ਵੱਡਾ। ਇਸ ਜਿਹੜਾ 15 ਤਰੀਕ ਤੱਕ ਤੁਸੀਂ ਵੇਖਿਓ ਬਹੁਤ ਕੁਝ ਸਾਹਮਣੇ ਆਉਣਾ ਆ। ਬੜੇ ਵੱਡੇ ਕਹਿੰਦੇ ਕਹਾਉਂਦੇ ਜਿਹੜੇ ਕਹਿੰਦੇ ਨੇ ਸਾਡੇ ਬਿਨਾਂ ਤਾਂ ਸਿੱਖੀ ਚੱਲ ਹੀ ਨਹੀਂ ਰਹੀ, ਉਹ ਵੀ ਇਹਦੇ ਹੱਕ 'ਚ ਖੜ ਗਏ ਨੇ ਔਰ ਸਾਹਮਣੇ ਆ ਕੇ ਖੜੇ ਨੇ। ਚਾਹੇ ਹੁਣ ਤੁਸੀਂ ਦੇਖੋ, ਮੈਂ ਨਾਂ ਲਊਂਗਾ ਪ੍ਰੇਮ ਸਿੰਘ ਚੰਦੂਮਾਜਰਾ, ਬਲਵਿੰਦਰ ਸਿੰਘ ਭੂੰਦੜ, ਜਾਂ ਜਿਹੜੇ ਇਹਨਾਂ ਦੇ ਕਿੰਨੇ ਦਲਜੀਤ ਸਿੰਘ ਚੀਮਾ, ਕਿੰਨੇ ਇਹਨਾਂ ਦੇ ਜਿਹੜੇ ਸਿੱਖ ਲੀਡਰ ਨੇ, ਉਹ ਸਾਰੇ ਹੀ ਇਸ ਨਿਸ਼ਾਨ ਸਾਹਿਬ ਤੋਂ ਪਾਸਾ ਵੱਟ ਗਏ ਨੇ। ਕਿਸੇ ਨੇ ਇਹ ਨਹੀਂ ਕਿਹਾ। ਔਰ ਸੁਣ ਲਓ, ਨਾਨਕਸਰ ਸੰਪਰਦਾਇ, ਰਾੜਾ ਸਾਹਿਬ ਸੰਪਰਦਾਇ, ਨਿਹੰਗ ਸਿੰਘ ਜਥੇਬੰਦੀਆਂ, ਕੁਝ ਜਿੰਨੇ ਦਲ ਨੇ, ਤੁਸੀਂ ਮੈਨੂੰ ਲੱਗਦਾ ਵੀ ਬਾਬਾ ਰਾਜਾ ਰਾਜ ਸਿੰਘ ਤੇ ਬਾਬੇ ਕੁਲਵਿੰਦਰ ਸਿੰਘ ਤੋਂ ਤੇ ਬਾਬੇ ਅਮਨ ਤੋਂ ਬਿਨਾਂ ਕਿਸੇ ਦੀ ਸ਼ਾਇਦ ਆਵਾਜ਼ ਵੀ ਨਹੀਂ ਨਿਕਲੀ ਹੋਣੀ ਇਹਨਾਂ ਝੰਡਿਆਂ ਪ੍ਰਤੀ। ਵੇਖੋ ਕਿੱਡੀ ਗੱਲ ਆ। ਪਰ ਮੈਂ ਚਾਹੁੰਦਾ ਵੀ ਨਿਹੰਗ ਸਿੰਘ ਜਥੇਬੰਦੀਆਂ ਤੇ ਆਪਣੇ ਖਾਲਸਾਈ ਨਿਸ਼ਾਨ ਬਾਰੇ ਜ਼ਰੂਰ ਲੋਕਾਂ ਨੂੰ ਅਪੀਲ ਕਰਨ। ਜੇ ਨਹੀਂ ਕਰਦੇ ਤਾਂ ਇਹ ਸਮਝਾਂਗੇ ਇਹਨਾਂ ਨੇ ਵੀ ਖਾਲਸਾਈ ਨਿਸ਼ਾਨ ਤੋਂ ਮੂੰਹ ਮੋੜਿਆ। ਔਰ ਕਿਸੇ ਡੇਰੇਦਾਰ ਨੇ ਇਹਦੀ ਅਪੀਲ ਨਹੀਂ ਕੀਤੀ। ਇਹਨਾਂ ਨਾਲੋਂ ਤਾਂ ਸਰਸੇ ਵਾਲਾ 1000 ਦਰਜਾ ਚੰਗਾ ਨਹੀਂ। ਬਲਾਤਕਾਰ ਦੇ ਕੇਸ ਦੇ ਵਿੱਚ ਉਹ ਸਜ਼ਾ ਭੁਗਤ ਰਿਹਾ ਆ ਤੇ ਉਹਨੇ ਆਪਣੇ ਪੈਰੋਕਾਰਾਂ ਨੂੰ ਅਪੀਲ ਕੀਤੀ ਹੈ ਕਿ ਤੁਸੀਂ ਤਿਰੰਗਾ ਲਾਓ। ਸਾਡੇ ਵਾਲਿਆਂ ਨੂੰ ਕਿਹੜੀ ਸੁਸਰੀ ਪਈ ਹੈ, ਸਾਡੇ ਵਾਲਿਆਂ ਨੂੰ ਕਿਹੜੀ ਮੌਤ ਪਈ ਹੈ ਵੀ ਇਹ ਆਪਣੀ ਕੌਮ ਨੂੰ ਅਪੀਲ ਨਹੀਂ ਕਰ ਸਕਦੇ। ਇਹਨਾਂ ਦੇ ਵੀ 2-2 ਹਜ਼ਾਰ 50-50 ਲੱਖ ਪੈਰੋਕਾਰ ਹੈਗੇ ਨੇ। ਐਡੇ ਵੱਡੇ ਡੇਰੇ ਨੇ ਜਿਹੜੇ ਕਹਿੰਦੇ ਨੇ ਸਾਡਾ 8 ਲੱਖ ਬੰਦਾ ਆ, ਉਹ ਕਿਉਂ ਨਹੀਂ ਅਪੀਲ ਕਰਦੇ ਵੀ ਕੇਸਰੀ ਨਿਸ਼ਾਨ ਸਾਹਿਬ ਚਲਾਓ। ਸੋ ਇੱਥੇ ਨਤਾਰਾ ਹੋਣਾ ਆ ਬਹੁਤ ਵੱਡਾ। ਮੈਨੂੰ ਇਸ ਗੱਲ ਦੀ ਖੁਸ਼ੀ ਆ ਕਿ ਬਹੁਤ ਸਹੀ ਸਮੇਂ ਦੇ ਉੱਤੇ ਆ ਕੇ ਫੈਸਲਾ ਲਿਆ ਗਿਆ। ਪਤਾ ਲੱਗ ਜੂ ਕਿਹੜਾ ਕਿੰਨੇ ਪਾਣੀ 'ਚ ਆ। ਜੇ ਅਸੀਂ ਗੱਲ ਕਰਦੇ ਹਾਂ, ਵਿਰੋਧੀ ਧਿਰਾਂ ਨੇ ਹੁਣ ਸਵਾਲ ਖੜੇ ਇਹ ਵੀ ਕਰਨੇ ਸ਼ੁਰੂ ਕਰ ਦੇਣੇ ਆ ਕਿ ਕੇਸਰੀ ਝੰਡਾ ਹੋਇਆ ਕਿ ਤਿਰੰਗਾ ਹੋਇਆ, ਗੱਲ ਤਾਂ ਇੱਕ ਹੀ ਆ, ਰਹਿਣਾ ਤਾਂ ਇੱਕ ਦੇਸ਼ ਦੇ ਵਿੱਚ ਹੀ ਆ। ਵਿਰੋਧੀ ਧਿਰਾਂ ਦੇ ਅਕਸਰ ਹੀ ਇਹ ਬਿਆਨ ਆਉਣੇ ਸ਼ੁਰੂ ਹੋ ਜਾਣੇ ਆ। ਦੇਖੋ, ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਸਮਝਿਓ ਮੇਰੀ ਗੱਲ ਨੂੰ। ਯੂਗੋਸਲਾਵੀਆ ਦੇ ਵਿੱਚ ਮੈਂ ਸਰਦਾਰ ਅਜਮੇਰ ਸਿੰਘ ਨੂੰ ਇੱਥੇ ਕੋਟ ਕਰਾਂਗਾ ਕਿ ਉਹਨਾਂ ਦਾ ਇੱਕ ਇਹਦੇ ਉੱਤੇ ਬੜਾ ਇੱਕ ਪੂਰੀ ਵੀਡੀਓ ਆਈ ਆ ਤਿਰੰਗੇ ਦੇ ਉੱਤੇ, ਝੰਡੇ ਦੇ ਉੱਤੇ, ਕੱਲ ਤਿਰੰਗੇ ਤੇ ਨਹੀਂ, ਝੰਡੇ ਤੇ ਵੀ ਜਿਹੜੇ ਫਲੈਗ ਹੁੰਦੇ ਨੇ ਇਹਨਾਂ ਦੀ ਕੀ ਅਹਿਮੀਅਤ ਹੁੰਦੀ ਆ। ਯੂਗੋਸਲਾਵੀਆ ਦੇ ਵਿੱਚ ਇੱਕ ਮੰਗ ਉੱਠਦੀ ਆ, ਜਿਹੜਾ ਸੀਗਾ ਕਰੋਸ਼ੀਆ ਦੇਸ਼ ਜਿਹੜਾ ਬਣਿਆ ਆ,
ਉਸ ਦੇਸ਼ ਦਾ ਇੱਕ ਖਿਡਾਰੀ ਜਿਹੜੀ ਉਹਦੀ ਮੰਗ ਕਰ ਰਹੇ ਹਨ, ਜਿਵੇਂ ਸਿੱਖ ਖਾਲਿਸਤਾਨ ਦੀ ਮੰਗ ਕਰਦੇ ਨੇ, ਤਾਂ ਉਹ ਖਿਡਾਰੀ ਜਦੋਂ ਉੱਥੇ ਡੇਵਿਡ ਕੱਪ ਹੁੰਦਾ ਆ 1990-91 ਦੀ ਗੱਲ ਆ, ਜਦੋਂ ਡੇਵਿਡ ਕੱਪ ਹੁੰਦਾ ਤਾਂ ਉਹ ਜਾ ਕੇ ਉੱਥੇ ਕਹਿੰਦਾ ਵੀ ਮੇਰੀ ਅਪੀਲ ਆ ਕਿ ਮੈਂ ਆਪਣੀ ਕੌਮ ਦਾ ਝੰਡੇ ਦੇ ਨਾਲ ਇਹ ਜਿਹੜੀ ਖੇਡ ਖੇਡਾਂ, ਮੈਨੂੰ ਇਹ ਮਨਜ਼ੂਰੀ ਦਿੱਤੀ ਜਾਵੇ। ਉਹਨਾਂ ਨੇ ਉਹਨੂੰ ਇਜਾਜ਼ਤ ਦੇ ਦਿੱਤੀ ਅਤੇ ਜਦੋਂ ਉਹ ਆਪਣੇ ਝੰਡੇ ਦੇ ਨਾਲ ਉਹ ਖੇਡਿਆ ਤਾਂ ਉਸ ਤੋਂ ਬਾਅਦ ਜਦੋਂ ਜਿੱਤਿਆ ਉਹਦੀ ਪੂਰੀ ਕੌਮ ਸੜਕਾਂ 'ਤੇ ਆ ਗਈ ਖੁਸ਼ੀਆਂ ਮਨਾਉਣ ਲਈ ਢੋਲ ਲੈ ਕੇ ਵੀ ਸਾਡੇ ਨਿਸ਼ਾਨ ਦੇ ਥੱਲੇ ਕੋਈ ਬੰਦਾ ਜਿੱਤਿਆ ਆ। ਮਸਲਾ ਇਹ ਆ ਵੀ ਅਸੀਂ ਡਿਮਾਂਡ ਕਰ ਰਹੇ ਹਾਂ ਆਪਣੇ ਰਾਜ ਦੀ, ਅਤੇ ਜਿੰਨਾ ਚਿਰ ਅਸੀਂ ਇਸ ਕੰਟਰੀ ਦੇ ਵਿੱਚ ਹਾਂ, ਹੁਣ ਜਿਹੜੇ ਮਿਹਣੇ ਮਾਰਦੇ ਨੇ ਸਿਮਰਜੀਤ ਸਿੰਘ ਮਾਨ ਨੂੰ ਵੀ ਇਹਨੇ ਉਸੇ ਸੰਵਿਧਾਨ ਦੀ ਸਹੁੰ ਚੁੱਕੀ ਆ, ਮਤਲਬ ਇਹ ਆ ਵੀ ਉਸ ਪਾਰਲੀਮੈਂਟ ਦੇ ਵਿੱਚ ਜਾਣ ਦਾ ਰਸਤਾ ਇੱਕੋ ਹੀ ਹੈ ਵੀ ਉੱਥੇ ਸਹੁੰ ਚੁੱਕ ਕੇ ਜਾਣਾ ਪੈਣਾ, ਨਹੀਂ ਤੁਸੀਂ ਪਾਰਲੀਮੈਂਟ 'ਚ ਨਹੀਂ ਜਾ ਸਕਦੇ। ਤਾਂ ਇਹ ਚਾਹੁੰਦੇ ਨੇ ਕਿ ਪਾਰਲੀਮੈਂਟ ਦੇ ਵਿੱਚ ਜਿੱਥੇ 550 ਦੇ ਉੱਤੇ MP ਆ ਜਾਂ ਉਹਦੀ ਗੱਲ ਜਿਹੜੀ UN ਤੱਕ ਜਾਂਦੀ ਆ, ਉਹ ਸਿੱਖ ਤੋਂ ਵਾਂਝੇ ਕਰ ਦਿੱਤੇ ਜਾਣ। ਜੇ ਕੋਈ ਉਹਦੀ ਗੱਲ ਕਰਦਾ ਉਹਨੂੰ ਪਹਿਲਾਂ ਹੀ ਕਿਹਾ ਜਾਵੇ ਵੀ ਤੂੰ ਤਾਂ ਸਹੁੰ ਚੁੱਕ ਗਿਆ। ਇਹ ਗੱਲ ਅਕਾਲੀ ਵੀ ਕਹਿ ਰਹੇ ਨੇ, ਇਹ ਗੱਲ ਸਾਨੂੰ ਸਮਝਣ ਦੀ ਲੋੜ ਆ। ਇਹ ਸਾਡਾ ਪ੍ਰੋਸੈਸ ਚੱਲਣ ਡਿਆ, ਅਸੀਂ ਉਸ ਕੰਟਰੀ ਦੀ ਮੰਗ ਕਰ ਰਹੇ ਹਾਂ, ਸਮਝੋ ਮੇਰੀ ਗੱਲ। ਅਤੇ ਅਸੀਂ ਆਪਣਾ ਹਰ ਥਾਂ 'ਤੇ ਵਿਰੋਧ ਜਤਾਉਂਦੇ ਹਾਂ। ਜਦੋਂ ਸਾਡੀ ਕੰਟਰੀ ਹੋਂਦ 'ਚ ਆ ਜੂਗੀ ਉਦੋਂ ਬਾਅਦ ਅਸੀਂ ਇਹਨਾਂ ਦਾ ਝੰਡਾ ਚੁੱਕੀਏ, ਅਸੀਂ ਇਹਨਾਂ ਨੂੰ ਸਲੂਟ ਕਰੀਏ, ਅਸੀਂ ਇਹਨਾਂ ਦੇ ਪਾਸਪੋਰਟ ਯੂਜ਼ ਕਰੀਏ। ਅੱਜ ਜੇ ਇਹ ਕਹਿ ਦੇਣ ਵੀ ਜਿੰਨੇ ਵੀ ਸਿੱਖ ਖਿਡਾਰੀ ਇੰਟਰਨੈਸ਼ਨਲ ਪੱਧਰ 'ਤੇ ਖੇਡਣ ਜਾਂਦੇ ਨੇ ਵੀ ਅਸੀਂ ਇਹ ਐਫੀਡੇਵਿਟ ਦਿੰਦੇ ਹਾਂ ਵੀ ਉਹਨਾਂ ਨੂੰ ਕੋਈ ਤੰਗ ਨਹੀਂ ਕਰੂਗਾ, ਉਹ ਆਪਣਾ ਝੰਡਾ ਯੂਜ਼ ਕਰ ਸਕਦੇ ਨੇ ਜਿਹੜਾ ਮਰਜ਼ੀ, ਔਰ ਜੇ ਇੱਕ ਵੀ ਬੰਦਾ ਤਿਰੰਗਾ ਲੈ ਕੇ ਚਲੇ ਗਿਆ ਤਾਂ ਮੈਂ ਨੀਵੇਂ ਥਾਂ ਬਹਿ ਜਾਊਂਗਾ। ਮਸਲਾ ਇਹ ਆ ਕਿ ਉਹ ਖਿਡਾਰੀ ਨੇ, ਉਹਨਾਂ ਦੀ ਭਾਵਨਾ ਆ, ਉਹਨਾਂ ਨੂੰ ਇਸੇ ਫਲੈਗ ਥੱਲੇ ਜਾਣਾ ਪੈਂਦਾ। ਉਹਨਾਂ ਦਾ ਆਪਣਾ ਝੰਡਾ ਜੇ ਹੋਂਦ 'ਚ ਨਹੀਂ ਆਇਆ ਕੰਟਰੀ ਦਾ, ਸਾਡੇ ਕੋਲ ਕੇਸਰੀ ਨਿਸ਼ਾਨ ਗੁਰੂ ਦਾ ਬਖਸ਼ਿਆ, ਅਸੀਂ ਉਸ ਤੋਂ ਪਾਸੇ ਨਹੀਂ ਹੋ ਸਕਦੇ। ਇਸ ਝੰਡੇ ਦੇ ਉੱਤੇ ਵਿਸ਼ਵਾਸ ਕੀਤਾ, ਇਸ ਝੰਡੇ ਦੇ ਪੈਰੋਕਾਰਾਂ ਦੇ ਉੱਤੇ ਵਿਸ਼ਵਾਸ ਕਰਕੇ ਸਾਡੇ ਬਜ਼ੁਰਗਾਂ ਨੇ ਇਹਨਾਂ ਨਾਲ ਰਹਿਣ ਦਾ ਅਹਿਦ ਕੀਤਾ। ਇਹ ਤਿਰੰਗੇ ਨੇ ਸਾਡੇ ਤੋਂ ਨਫ਼ਰਤ ਕੀਤੀ ਹੈ, ਅਸੀਂ ਤਿਰੰਗੇ ਤੋਂ ਨਫ਼ਰਤ ਨਹੀਂ ਕੀਤੀ, ਤਿਰੰਗੇ ਨੇ ਸਾਡੇ ਤੋਂ ਕੀਤੀ ਹੈ, ਤਾਂ ਅੱਜ ਤਿਰੰਗੇ ਤੋਂ ਅਸੀਂ ਦੂਰ ਹੋਏ ਹਾਂ। ਤਿਰੰਗੇ ਨੇ ਸਾਡੇ ਤੇ ਚੜ੍ਹਾਈ ਕੀਤੀ, ਅਸੀਂ ਤਿਰੰਗੇ ਤੇ ਨਹੀਂ ਚੜ੍ਹਾਈ ਕੀਤੀ। ਤਿਰੰਗੇ ਕਰਕੇ ਬਹੁਤ ਲੋਕਾਂ ਦਾ ਨੁਕਸਾਨ ਹੋਇਆ, ਲੋਕਾਂ ਨੇ ਜਾਨਾਂ ਦਿੱਤੀਆਂ। ਸਭ ਤੋਂ ਵੱਧ ਨੁਕਸਾਨ ਸਿੱਖ ਕੌਮ ਦਾ ਅਤੇ ਸਭ ਤੋਂ ਵੱਧ ਨੁਕਸਾਨ ਪੰਜਾਬੀਆਂ ਦਾ ਹੋਇਆ। ਵੰਡ ਪੰਜਾਬ ਦੀ ਹੋਈ ਆ, ਇੰਡੀਆ ਦੀ ਵੰਡ ਨਹੀਂ ਹੋਈ ਹੈਗੀ, ਭਾਰਤ ਦੀ ਵੰਡ ਨਹੀਂ ਹੋਈ। ਵੰਡ ਹੋਈ ਆ ਬੰਗਲਾਦੇਸ਼ ਦੀ, ਵੰਡ ਹੋਈ ਆ ਪੰਜਾਬੀਆਂ ਦੀ, ਪੰਜਾਬ ਦੀ। ਸੋ ਮੈਂ ਇਹ ਕਹਾਂਗਾ ਵੀ ਇਹ ਟੁੱਚਰਾਂ ਹੁੰਦੀਆਂ ਨੇ, ਇਹ ਝੇਡਾਂ ਹੁੰਦੀਆਂ ਨੇ। ਫਿਰ ਮਾਨ ਸਾਹਿਬ ਨੇ ਕਾਹਦੇ ਲਈ ਸਹੁੰ ਚੁੱਕ ਲਈ ਆ? ਇੱਥੇ ਲੋਕਾਂ ਨੂੰ ਪਤਾ ਸੀ ਨਾ ਵੀ ਮਾਨ ਸਾਹਿਬ ਖਾਲਿਸਤਾਨ ਦੀ ਗੱਲ ਕਰਦੇ ਨੇ, ਫਿਰ ਵੀ ਲੋਕਾਂ ਨੇ ਵੋਟਾਂ ਪਾਈਆਂ ਨੇ ਨਾ। ਅਤੇ ਮਾਨ ਸਾਹਿਬ ਉੱਥੇ ਜਾ ਕੇ ਜੇ ਇੰਡੀਆ ਦੀ ਗੱਲ ਕਰੇਗਾ ਫਿਰ ਅਸੀਂ ਕਹਾਂਗੇ ਵੀ ਗਲਤ ਬੰਦਾ। ਮਾਨ ਸਾਹਿਬ ਆਪਣੇ ਅਧਿਕਾਰਾਂ ਦੀ, ਆਪਣੇ ਕੌਮ ਦੀ MP ਜਿੱਤ ਕੇ ਵੀ ਉਹਨੇ ਕਿਹਾ ਵੀ ਕੇਸਰੀ ਨਿਸ਼ਾਨ ਚਲਾਓ, ਉਹਨਾਂ ਦੇ ਝੰਡੇ ਦੀ ਗੱਲ ਤਾਂ ਨਹੀਂ ਕੀਤੀ। ਫਿਰ ਇਹਨੂੰ ਤੁਸੀਂ ਕੀ ਕਹੋਗੇ? ਮਤਲਬ ਇਹ ਚਾਹੁੰਦੇ ਨੇ ਕਿ ਤੁਹਾਡਾ ਕੋਈ ਵੀ MP ਜਿੱਤੇ ਅਤੇ ਉਹ ਇਹ ਗੱਲ ਕਹਿ ਦੇ ਵੀ ਮੈਂ ਨਹੀਂ ਤੁਹਾਡੀ ਸਹੁੰ ਚੁੱਕਦਾ। ਮੈਂ ਤਾਂ ਸਕਾਟਲੈਂਡ ਜਿਹੜਾ ਆ ਉਹਦੇ ਵੀ ਉੱਥੇ MP ਜਿੱਤਦੇ ਰਹੇ ਅਤੇ ਉਹਦੇ ਉੱਥੇ ਜਾਂਦੇ ਵੀ ਰਹੇ, ਸਹੁੰ ਵੀ ਚੁੱਕਦੇ ਰਹੇ, ਅਤੇ ਉਹਨਾਂ ਨੇ ਵੋਟਾਂ ਵੀ ਪਵਾਈਆਂ ਆਪਣੇ ਦੇਸ਼ ਦੀਆਂ। ਬੇਸ਼ੱਕ ਉਹਨਾਂ ਦੇ ਹੱਕ 'ਚ ਜਿਹੜੀਆਂ ਵੋਟਾਂ ਘੱਟ 45% ਪਈਆਂ ਅਤੇ ਉਹ ਇੰਗਲੈਂਡ ਦੇ ਨਾਲ ਹੀ ਰਹਿ ਗਿਆ ਸਕਾਟਿਸ਼। ਇਹ ਬੜੀਆਂ ਦੁਨੀਆ ਦੀਆਂ ਉਦਾਹਰਨਾਂ ਨੇ, ਕੋਈ ਇੱਕ ਗੱਲ ਨਹੀਂ, ਲੋਕਾਂ ਨੂੰ ਸਟੱਡੀ ਕਰਨੀ ਚਾਹੀਦੀ। ਮਾਨ ਸਾਹਿਬ ਦੇ ਉੱਪਰ ਹੋਰ ਵੀ ਇਲਜ਼ਾਮ ਲੱਗਦੇ ਨੇ, ਕਹਿੰਦੇ ਕਿ ਜਿਨ੍ਹਾਂ ਨੇ ਦੇਸ਼ ਆਜ਼ਾਦ ਕਰਾਇਆ ਉਹਨਾਂ ਨੂੰ ਉਹ ਅੱਤਵਾਦੀ ਕਹੀ ਜਾਂਦੇ ਨੇ। ਭਗਤ ਸਿੰਘ ਵਾਲਾ ਬਿਆਨ ਪਿੱਛੇ ਤਾਜ਼ਾ ਬਿਆਨ ਆ, ਉਹ ਹਲੇ ਤੱਕ ਠੱਲ ਪਾਉਣ ਦਾ ਨਾਂ ਨਹੀਂ ਲੈ ਰਿਹਾ। ਦੇਖੋ, ਮੈਂ ਵੈਸੇ ਪਹਿਲਾਂ ਵੀ ਕਿਸੇ ਚੈਨਲ ਦੇ ਉੱਤੇ ਗੱਲ ਕੀਤੀ ਸੀ ਵੀ ਇਹ ਮੇਰੇ ਕੱਦ ਤੋਂ ਬਿਆਨ ਜਿਹੜਾ ਵੱਡਾ ਆ, ਪਰ ਮੈਂ ਇਸ ਗੱਲ ਦੀ ਉੱਥੇ ਵੀ ਇਹ ਡਿਨਾਈ ਕੀਤਾ ਸੀ ਵੀ ਮੈਂ ਕਿਸੇ ਵੀ ਬੰਦੇ ਨੂੰ ਜਿਹੜਾ ਬਾਗੀ ਹੋ ਕੇ ਕਿਸੇ ਸਟੇਟ ਲਈ ਕਿਸੇ ਝੰਡੇ ਹੇਠ ਲੜਿਆ ਆ, ਚਾਹੇ ਉਹ ਕਿਸੇ ਵੀ ਮੁਲਕ ਦਾ ਹੋਏ ਔਰ ਉਸ ਲੈਵਲ ਦਾ ਬਾਗੀ ਹੋਵੇ, ਇਹ ਨਹੀਂ ਵੀ ਉਹਦੀ ਕੋਈ ਨਿੱਜ ਹੋਵੇ। ਉਹ ਖਾਲਸੇ ਦੇ ਆਦਰਸ਼ਾਂ ਦੇ ਮੁਤਾਬਕ ਉਹ ਜਿਹੜੀਆਂ ਹੱਕੀ ਮੰਗਾਂ ਨੇ, ਉਹ ਜ਼ੁਲਮ ਦੇ ਖਿਲਾਫ ਲੜਿਆ ਹੋਵੇ, ਤਾਂ ਉਹ ਬੰਦੇ ਨੂੰ ਮੈਂ, ਜੇ ਅਸੀਂ ਭਗਤ ਸਿੰਘ ਨੂੰ ਆਪਣਾ ਹੀਰੋ ਨਹੀਂ ਮੰਨਦੇ ਤਾਂ ਮੈਂ ਉਹਨੂੰ ਅੱਤਵਾਦੀ ਵੀ ਨਹੀਂ ਮੰਨਦਾ। ਇਹ ਮੇਰੀ ਨਿੱਜੀ ਗੱਲ ਆ ਕਿ ਮੈਂ ਭਗਤ ਸਿੰਘ ਨੂੰ ਅੱਤਵਾਦੀ ਨਹੀਂ ਮੰਨਦਾ ਹੈਗਾ। ਮਾਨ ਸਾਹਿਬ ਇਹਦਾ ਬਿਹਤਰ ਜਵਾਬ ਦੇ ਦੇਣ, ਉਹ ਪੜ੍ਹੇ ਲਿਖੇ ਨੇ, ਉਹਨਾਂ ਨੂੰ ਹਿਸਟਰੀ ਦਾ ਜ਼ਿਆਦਾ ਮੇਰੇ ਨਾਲੋਂ ਪਤਾ ਆ, ਉਹ ਇਹਦਾ ਜਵਾਬ ਦੇ ਸਕਦੇ ਨੇ ਕਿਉਂਕਿ ਉਹਨਾਂ ਨੇ ਇਹ ਕਿਹਾ ਆ। ਜੇ ਮੈਂ ਇਹ ਗੱਲ ਕਹੂੰਗਾ ਤਾਂ ਮੈਂ ਇਹਦਾ ਜਵਾਬ ਦੇਵਾਂਗਾ। ਜੇ ਅਸੀਂ ਗੱਲ ਕਰਦੇ ਹਾਂ ਪੰਜਾਬ ਦੇ ਹੱਕਾਂ ਲਈ, ਤੁਸੀਂ ਲੜਦੇ ਰਹੇ ਹੋ, ਪੰਜਾਬ ਦਾ ਉਹ ਸੰਤਾਪ ਜਿਹੜਾ ਹੱਡੀ ਹੰਡਾਇਆ ਤੇ ਅੱਖੀਂ ਦੇਖਿਆ ਬਾਬਾ ਬਖਸ਼ੀਸ਼ ਸਿੰਘ ਨੇ, ਪਰ ਹੱਕਾਂ ਦੇ ਲਈ ਤੁਸੀਂ ਲੜਦੇ ਰਹੇ ਹੋ ਹਮੇਸ਼ਾ। ਪੰਜਾਬ ਦੇ ਪਾਣੀਆਂ ਦੀ ਗੱਲ ਕਰ ਲਈਏ ਜਾਂ ਪੰਜਾਬ ਦੇ ਪੰਜਾਬੀ ਬੋਲਦੇ ਇਲਾਕਿਆਂ ਦੀ ਗੱਲ ਕਰ ਲਈਏ ਜਾਂ ਚੰਡੀਗੜ੍ਹ ਦੀ ਗੱਲ ਕਰ ਲਈਏ, ਕਿਤੇ ਨਾ ਕਿਤੇ ਜਾ ਕੇ ਉਹ ਆਵਾਜ਼ ਬੁਲੰਦ ਤਾਂ ਹੁੰਦੀ ਹੈ ਪਰ ਫਿਰ ਕਿਤੇ ਦਬ ਕੇ ਰਹਿ ਜਾਂਦੀ ਹੈ। ਇਹਦਾ ਕੀ ਕਾਰਨ ਆ? ਨਹੀਂ, ਉਦੋਂ ਤਾਂ ਹੁਣ ਅੱਗੇ ਲੰਘ ਗਏ ਸੀ। ਇਹ ਮੰਗਾਂ ਤਾਂ ਓਨਾ ਚਿਰ ਸਨ ਜਿੰਨਾ ਚਿਰ ਮੋਰਚੇ ਚੱਲਦੇ ਨੇ। ਜਦੋਂ ਦਰਬਾਰ ਸਾਹਿਬ 'ਤੇ ਹਮਲਾ ਹੋ ਗਿਆ, ਜਦੋਂ ਸੰਤਾਂ ਨੇ ਗੱਲ ਕਹੀ ਕਿ ਜੇ ਫੌਜ ਚੜ੍ਹ ਕੇ ਆਈ, ਦਰਬਾਰ ਸਾਹਿਬ 'ਤੇ ਹਮਲਾ ਹੁੰਦਾ ਅਤੇ ਖਾਲਿਸਤਾਨ ਦੀ ਨੀਂਹ ਰੱਖੀ ਜਾਊਗੀ, ਸਾਡੇ ਵੱਖਰੇ ਦੀ ਨੀਂਹ ਰੱਖੀ ਗਈ ਆ। ਹੁਣ ਇਦੋਂ ਅਸੀਂ ਅੱਗੇ ਚਲੇ ਗਏ ਹਾਂ। ਫਿਰ ਵੀ ਅਸੀਂ ਆਪਣੀਆਂ ਜਿਹੜੀਆਂ ਸਾਡੀ ਕੌਮ ਦੀਆਂ ਮੰਗਾਂ ਨੇ, ਸਾਡੇ ਕੌਮ ਦੇ ਜਿਹੜੇ ਹੱਕ ਨੇ, ਉਹਦੇ ਲਈ ਅਸੀਂ ਜਦੋਜਹਿਦ ਕਰ ਰਹੇ ਹਾਂ ਵੱਖ-ਵੱਖ ਤਰੀਕਿਆਂ ਨਾਲ।
ਅੱਗੇ ਲੰਘ ਗਏ ਪਰ ਪਾਣੀ ਆ ਜਿਹੜਾ ਪਾਣੀ ਤਾਂ ਜਿਉਂ ਦੀ ਤਿਉਂ ਹੀ ਜਾ ਰਿਹਾ ਦੂਜੇ ਸੂਬਿਆਂ ਨੂੰ ਦੂਜੀਆਂ ਸਟੇਟਾਂ ਨੂੰ। ਜੇਕਰ ਅਸੀਂ ਗੱਲ ਕਰਦੇ ਹਾਂ ਜਿਹੜੇ ਧਰਮ ਯੁੱਧ ਮੋਰਚੇ ਨੂੰ ਲੈ ਕੇ ਜਿਹੜੇ ਪਾਣੀਆਂ ਦੇ ਮੁੱਦੇ ਚੱਲੇ ਸੀ, ਪਾਣੀ ਤਾਂ ਜਿਉਂ ਦੀ ਤਿਉਂ ਜਾ ਰਿਹਾ ਪਿਛਲੇ 70 ਸਾਲਾਂ ਤੋਂ 75 ਸਾਲਾਂ ਤੋਂ। ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ। ਅਸੀਂ ਉਹਦੇ ਲਈ ਜਦੋਜਹਿਦ ਕਰ ਰਹੇ ਹਾਂ, ਅਸੀਂ ਪਾਣੀ ਵਾਲੇ ਮੋਰਚੇ ਤੋਂ ਪਿੱਛੇ ਥੋੜ੍ਹਾ ਹਟੇ ਹਾਂ। ਮੇਰਾ ਮਤਲਬ ਇਹ ਆ ਵੀ ਪਹਿਲਾਂ ਕੱਲੀ ਪਾਣੀਆਂ ਦੀ ਗੱਲ ਸੀ, ਇਹਨਾਂ ਤੋਂ ਹੱਕ ਲੈਣ ਦੀ ਗੱਲ ਸੀ, ਉਦੋਂ ਬਾਅਦ ਤਾਂ ਵੱਖਰੇ ਦੇਸ਼ ਦੀ ਗੱਲ ਚੱਲ ਗਈ ਨਾ। ਮੇਰੀ ਗੱਲ ਸਮਝੋ, ਇਹ ਨਹੀਂ ਵੀ ਅਸੀਂ ਪਾਣੀ ਵਾਲੇ ਮੋਰਚੇ ਤੋਂ ਪਿੱਛੇ ਹਾਂ, ਪਰ ਗੱਲ ਇਦੋਂ ਅੱਗੇ ਲੰਘ ਗਈ ਵੀ ਅਸੀਂ ਜਿਹੜਾ ਆ ਸਾਡਾ ਹੁਣ ਅਸੀਂ ਜਦੋਜਹਿਦ ਕਰ ਰਹੇ ਹਾਂ। ਮਾਨ ਸਾਹਿਬ ਕਹਿੰਦੇ ਨੇ ਵੀ ਅਸੀਂ ਸ਼ਾਂਤਮਈ ਤਰੀਕੇ ਦੇ ਨਾਲ ਉਹਦੀ ਗੱਲ ਕਰ ਰਹੇ ਹਾਂ। ਅਸੀਂ ਉਹਨਾਂ ਦੇ ਸਪੋਰਟਰ ਆ ਕਿ ਸਾਡਾ ਆਪਣਾ ਰਾਜ ਸੀ, ਅਸੀਂ ਆਪਣੇ ਰਾਜ ਦੀ ਮੰਗ ਕਰਦੇ ਹਾਂ। ਸਾਨੂੰ ਵੱਖਰਾ ਰਾਜ ਚਾਹੀਦਾ ਇਸ ਕਰਕੇ ਆ ਕਿ ਇਹਨਾਂ ਨੇ ਸਾਡੇ ਨਾਲ ਇਨਸਾਫ ਨਹੀਂ ਕੀਤਾ। ਇਹਨਾਂ ਨੇ ਸਾਨੂੰ ਇਸ ਗੱਲ ਨਾਲ ਧੱਕਿਆ ਆ ਕਿ ਅਸੀਂ ਵੱਖ ਹੋਈਏ। ਅੱਜ ਵੀ ਕੱਲ ਪਰਸੋਂ ਦੀ ਗੱਲ ਹੈ, ਜੋਗਰਾਜ ਕਹਿਣ ਡੇ ਵੀ ਜੇ ਮੈਂ ਪ੍ਰਧਾਨ ਮੰਤਰੀ ਹੁੰਦਾ ਤੇ ਮੈਂ ਸਰਦਾਰ ਮਾਨ ਨੂੰ ਕਾਲੇ ਪਾਣੀ ਭੇਜ ਦਿੰਦਾ। ਦੇਖੋ ਤੁਸੀਂ ਕਿੱਡੀ ਗੱਲ ਆ। ਉਹ ਬਹੁਤ ਵੱਡਾ ਮਾਣ ਕਰਦਾ ਹੈ ਵੀ ਮੈਂ ਭਾਰਤ ਮਾਂ ਦਾ ਪੁਜਾਰੀ, ਮੈਂ ਇੰਡੀਅਨ, ਮੈਂ ਇਹ। ਮੈਨੂੰ ਲੱਗਦਾ ਵੀ ਉਹਨਾਂ ਦੇ ਪਰਿਵਾਰ ਚੋਂ ਕਿਸੇ ਵੀ ਧੀ ਭੈਣ ਦੀ ਦਿੱਲੀ ਦੇ ਵਿੱਚ ਤਿਰੰਗੇ ਦੀ ਛਾਂ ਹੇਠ ਕੁਝ ਹੋਇਆ ਨਹੀਂ ਹੋਊਗਾ ਜਿਹੜਾ ਉਹਨਾਂ ਨੂੰ ਯਾਦ ਨਹੀਂ ਹੈਗਾ ਕਿ ਸਾਡੀ ਕੌਮ ਨਾਲ ਦਿੱਲੀ ਦੀਆਂ ਸੜਕਾਂ ਤੇ ਕੀ ਹੋਇਆ। ਜਿਹੜਾ ਉਹ ਕਹਿੰਦਾ ਕਿ ਮੈਂ ਸਪੁੱਤਰ ਸ਼ਹੀਦ ਬਾਬਾ ਦੀਪ ਸਿੰਘ, ਤੇ ਮੈਂ ਉਹਨੂੰ ਪੁੱਛਣਾ ਚਾਹੁੰਦਾ ਕਿ ਤੇਰੇ ਪਿਓ ਜਿਹਨੂੰ ਮੰਨਣਾ ਬਾਬਾ ਦੀਪ ਸਿੰਘ ਸ਼ਹੀਦ, ਉਸ ਦੀ ਜਿੱਥੇ ਜਗ੍ਹਾ ਆ ਉੱਥੇ ਟੈਂਕ ਖੁੱਭ ਕੇ ਤੇ ਅਕਾਲ ਤਖਤ ਸਾਹਿਬ ਦੇ ਉੱਤੇ ਜਿਹੜੇ ਗੋਲੇ ਦਾਗਦਾ ਰਿਹਾ, ਉਹ ਗੱਲ ਕਿਉਂ ਭੁੱਲ ਜਾਂਦੇ ਨੇ। ਉਹ ਤਿਰੰਗੇ ਲਾ ਕੇ ਉਹਨਾਂ ਅਕਾਲ ਤਖਤ ਸਾਹਿਬ ਦੇ ਉੱਤੇ ਵੀ ਤਿਰੰਗਾ ਲਾਇਆ ਸੀ। ਇਹ ਤੁਸੀਂ ਵੇਖੋ, ਇਹ ਗੱਲਾਂ ਛੋਟੀਆਂ ਨਹੀਂ ਹੈਗੀਆਂ ਤੇ ਬੜਾ ਪਿਛੋਕੜ ਆ, ਤਾਂ ਅਸੀਂ ਕਹਿੰਦੇ ਅਸੀਂ ਤਿਰੰਗਾ ਨਹੀਂ ਲਾਉਣਾ ਹੈਗਾ। ਜੋਗਰਾਜ ਸਿੰਘ ਤਾਂ ਆਪ ਕਹਿੰਦਾ ਮੈਂ ਸਿੱਖ ਹਾਂ, ਮੈਂ ਬੰਦੀ ਸਿੰਘਾਂ ਦੀ ਗੱਲ ਕਰਦਾ। ਜੋਗਰਾਜ ਸਿੰਘ ਤਾਂ ਉਦੋਂ ਗਏ ਨੇ ਬੰਦੀ ਸਿੰਘਾਂ ਵਾਲੇ ਮੋਰਚੇ ਦੇ ਵਿੱਚ ਵੀ। ਇਹ ਉਹ ਜਾਣਾ ਜਾਂ ਨਾ ਜਾਣਾ ਗੱਲ ਤੇ ਸਟੈਂਡ ਦੀ ਆ। ਹੁਣ ਲਾਉਣ ਫਿਰ ਕੇਸਰੀ ਨਿਸ਼ਾਨ ਕਿਉਂ ਨਹੀਂ ਲਾਉਂਦੇ? ਬਾਬਾ ਦੀਪ ਸਿੰਘ ਕਹਿੰਦਾ ਵੀ ਤਿਰੰਗਾ ਲਾਓ, ਵੀ ਜਿਹੜੇ ਟੈਂਕਾਂ ਨਾਲ ਚੜ੍ਹ ਕੇ ਆਏ ਸੀ ਉਹਨਾਂ ਦਾ ਨਿਸ਼ਾਨ ਲਾਓ। ਜੇ ਤਿਰੰਗੇ ਦਾ ਇਨਸਾਫ ਲੈ ਕੇ ਦਿੰਦੇ ਨੇ, ਕਰਾਉਣ ਬੰਦੀ ਸਿੰਘ ਰਿਹਾ ਕਰਾ ਲੈਣ ਜਾ ਕੇ ਗੱਲ। ਇਸ ਤਿਰੰਗੇ ਵਾਲਿਆਂ ਨਾਲ ਗੱਲ ਕਰਨ ਜਾ ਕੇ, ਇਹ ਤਿਰੰਗੇ ਵਾਲਿਆਂ ਨਾਲ ਗੱਲ ਕਰਨਾ, ਫਿਰ ਇਹਨਾਂ ਦੇ ਜਿਹੜੇ ਚਹੇਤੇ ਚੈਨਲ ਨੇ ਲਿਖ ਦੇਣਗੇ ਕਿ ਬੰਦੀ ਸਿੰਘਾਂ ਦੀ ਰਿਹਾਈ ਹੋਣੀ ਚਾਹੀਦੀ ਹੈ ਜਿਨ੍ਹਾਂ ਦੀ ਸਜ਼ਾ ਪੂਰੀ ਹੋ ਗਈ ਹੈ। ਲੱਖ ਦੀ ਲਾਹਨਤ ਆ ਤੁਹਾਡੇ ਉੱਤੇ। ਇਹ ਇੱਕ ਸਵਾਲ ਬਣਦਾ ਹੈ, ਰਿਹਾਈ ਹੋਣੀ ਹੀ ਚਾਹੀਦੀ ਹੈ, ਪੁੱਛ ਕੀ ਰਹੇ ਹੋ? ਸੋ ਇਹ ਲੋਕ ਜਿਹੜੇ ਨੇ ਇਹ ਜਾਣ ਬੁੱਝ ਕੇ ਕਿਸੇ ਗੱਲ ਨੂੰ ਕਨਵਰਟ, ਤੇ ਇਹਨਾਂ ਨੂੰ ਇਹ ਚੀਜ਼ ਦਾ ਚਾਅ ਆ ਵੀ ਅਸੀਂ ਬਸ ਕਿਸੇ ਨੂੰ ਟਾਰਗੇਟ ਕਰਨਾ ਆ, ਤੇ ਅਸੀਂ ਕਿੰਨੀ ਕੁ ਚਾਪਲੂਸੀ ਕਰ ਸਕਦੇ ਹਾਂ, ਜਿੰਨੀ ਮਰਜ਼ੀ ਕਰ ਲਓ। ਜਿੱਦਣ ਵੱਢਣ ਆਏ ਨਾ ਤੁਹਾਨੂੰ, ਉਦੋਂ ਸਿੱਖਾਂ 'ਚ ਅੰਡਰਲਾਈਨ ਕਰਕੇ ਤੁਹਾਨੂੰ ਵੱਢਣਗੇ। ਮਤ ਸੋਚੋ ਕਿ ਤੁਸੀਂ ਬਚ ਜਾਓਗੇ, ਜਿੰਨਾ ਮਰਜ਼ੀ ਥੱਲੇ ਲੰਮੇ ਪੈ ਜਾਓ। ਦਿੱਲੀ ਵਾਲਿਆਂ ਨੇ ਸਵਾਦ ਪਹਿਲਾਂ ਵੇਖਿਆ ਆ, ਉੱਥੇ ਕਰਨਲਾਂ ਜਰਨਲਾਂ ਨੂੰ, ਈਵਨ ਜਿਹੜਾ ਰਾਸ਼ਟਰਪਤੀ ਜਿਹਨੇ ਸਾਈਨ ਕੀਤੇ ਸੀ ਦਰਬਾਰ ਸਾਹਿਬ ਦੇ ਹਮਲਾ ਉਹਨੂੰ, ਉਹਦੀ ਗੱਡੀ ਨੂੰ ਵੀ ਵੱਟੇ ਮਾਰੇ ਉਹਨਾਂ ਨੇ ਫੜ ਕੇ। ਠੀਕ ਹੈ ਜੀ। ਸੋ ਇੱਥੇ ਉਹਨਾਂ ਨੇ ਤੁਹਾਨੂੰ ਜਦੋਂ ਸਪੁੱਤਰ ਬਾਬਾ ਦੀਪ ਸਿੰਘ ਤੁਹਾਨੂੰ ਇਹਦੇ 'ਚ ਅੰਡਰਲਾਈਨ ਕਰਕੇ ਮਾਰਨਗੇ, ਜਿੱਦਣ ਉਹਨਾਂ ਨੇ ਮਾਰਿਆ ਤੁਹਾਨੂੰ ਵੱਖ ਨਹੀਂ ਕਰਦੇ, ਜਿੰਨਾ ਮਰਜ਼ੀ ਥੱਲੇ ਲੰਮੇ ਪੈ ਜਾਓ। ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ। ਤਾਂ ਸਾਡੇ ਨਾਲ ਇਸ ਵਕਤ ਬਾਬਾ ਬਖਸ਼ੀਸ਼ ਸਿੰਘ ਮੌਜੂਦ ਸਨ, ਤਾਂ ਇਹਨਾਂ ਦੇ ਨਾਲ ਅਸੀਂ ਗੱਲਬਾਤ ਕਰੀ ਆ। ਜਿਹੜਾ ਮੁੱਦਾ ਚੱਲ ਰਿਹਾ, ਜਿਹੜੇ ਮੁੱਦੇ ਨੂੰ ਲੈ ਕੇ ਅਸੀਂ ਗੱਲਬਾਤ ਕਰ ਰਹੇ ਹਾਂ, ਤਾਂ ਇੱਕ ਵਾਰ ਫੇਰ ਦੱਸ ਦਈਏ ਕਿ ਅਸੀਂ ਬਹਿਮਲ ਕਲਾਂ ਬੈਠੇ ਹਾਂ, ਜਿੱਥੇ ਪਿਛਲੇ 7 ਸਾਲਾਂ ਤੋਂ ਇਨਸਾਫ ਨਹੀਂ ਮਿਲਿਆ ਤੇ ਗੋਲੀ ਚੱਲੀ ਤਾਬੜ ਤੋੜ ਤੇ 2 ਸਿੱਖ ਸ਼ਹੀਦ ਕਰ ਦਿੱਤੇ ਗਏ। ਤਾਂ ਦੇਖਣਾ ਇਹ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਰੰਗ ਲਿਆਂਦਾ ਜਾਂਦਾ, ਕੌਣ ਕਿਹਦੇ ਵੱਲ ਖੜਦਾ। ਤਾਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। 2015 ਦੇ ਵਿੱਚ ਗੋਲੀਆਂ ਚਲਾਈਆਂ ਗਈਆਂ ਸੀ, 2 ਸਿੱਖ ਸੀ ਜਿਹੜੇ ਉਹ ਸ਼ਹੀਦ ਕਰ ਦਿੱਤੇ ਗਏ ਸੀ। ਤੁਸੀਂ ਕੀ ਮੰਨਦੇ? ਮੈਂ ਤਾਂ ਤੁਹਾਨੂੰ ਉਹੀ ਗੱਲ ਕਹੀ ਆ ਕਿ ਵੀ ਕੁਝ ਫਰਕ ਹੀ ਨਹੀਂ ਪਿਆ। ਹੁਣ ਜੇ ਤੁਸੀਂ ਦੱਸਦੇ ਹੋ, ਲੋਕ ਕਹਿੰਦੇ ਨੇ ਵੀ ਜਿਹੜਾ ਉਹ ਦੌਰ ਸੀ ਉਹ ਬੜਾ ਖਤਰਨਾਕ ਸੀ, ਤਾਂ ਇੱਕ ਉਸ ਦੌਰ ਨੂੰ ਤੁਸੀਂ ਕਿਵੇਂ ਲਾਓਗੇ ਜਿਸ ਦੌਰ ਦੇ ਵਿੱਚ ਸਿੱਖ ਦੇ ਹੱਥ 'ਚ ਹਥਿਆਰ ਨਹੀਂ ਹੈਗਾ, ਮਾਲਾ ਆ, ਉਹ ਨਾਮ ਜਪ ਰਿਹਾ, ਫਿਰ ਵੀ ਹਕੂਮਤ ਉੱਤੇ ਗੋਲੀ ਚਲਾ ਰਹੀ ਹੈ। ਤਾਂ ਤੁਸੀਂ ਇਸ ਦੌਰ ਨੂੰ ਉਹਦੇ ਨਾਲੋਂ ਭਿਆਨਕ ਨਹੀਂ ਸਮਝੋਗੇ? ਜਿਹੜੇ ਇਸ ਰਾਸ਼ਟਰਵਾਦ ਦੇ ਪੁਜਾਰੀ ਨੇ, ਜਿਹੜੇ ਉਸ ਤਿਰੰਗੇ ਦੇ ਪੁਜਾਰੀ ਨੇ, ਉਹ ਵੀ ਤਾਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਨੇ। ਜਦ ਦੀਪ ਸਿੱਧੂ ਨਿਸ਼ਾਨ ਸਾਹਿਬ ਦੀ ਗੱਲ ਆਉਂਦੀ ਹੈ, ਝੰਡੇ ਦੀ, ਕੇਸਰੀ ਝੰਡੇ ਦੀ, ਉਹ ਚੜ੍ਹਦਾ ਆ ਲਾਲ ਕਿਲੇ ਦੇ ਉੱਤੇ, ਤਾਂ ਤੁਸੀਂ ਉੱਥੇ ਮੌਜੂਦ ਸੀਗੇ ਉਹਦੇ ਵਿੱਚ। ਹੁਣ ਨੌਜਵਾਨ ਯਾਦ ਰੱਖਦੇ ਨੇ ਕਿ ਜਦ ਦੀਪ ਸਿੱਧੂ ਨੇ ਝੰਡੇ ਦੀ ਗੱਲ ਕੀਤੀ ਜਾਂ ਸਾਥੀਆਂ ਦੇ ਨਾਲ ਉੱਥੇ ਗਿਆ ਜਾਂ ਝੰਡਾ ਉੱਥੇ ਸਿੰਘਾਂ ਨੇ ਚੜ੍ਹਾਇਆ, ਤਾਂ ਉਦੋਂ ਕਿਹੜੇ ਬੰਦੇ ਹੱਕ 'ਚ ਖੜੇ ਤੇ ਕਿਹਦੇ ਉਲਟ ਖੜੇ। ਹੁਣ ਇਸ ਕੇਸਰੀ ਨਿਸ਼ਾਨ ਨੇ ਵੀ ਬਹੁਤ ਕੁਝ ਨੰਗਾ ਕਰ ਦੇਣਾ ਹੈ। ਇਹ ਸਾਨੂੰ ਬੜੀ ਮਹਾਰਾਜ ਦੀ ਕਿਰਪਾ ਹੋਈ ਆ ਕਿ ਬਹੁਤ ਲੋਕ ਇੱਥੇ ਨੰਗੇ ਹੋਣਗੇ। ਕਿੰਨੇ ਇਹਨਾਂ ਦੇ ਜਿਹੜੇ ਸਿੱਖ ਲੀਡਰ ਨੇ ਉਹ ਸਾਰੇ ਹੀ ਇਸ ਨਿਸ਼ਾਨ ਸਾਹਿਬ ਤੋਂ ਪਾਸਾ ਵੱਟ ਗਏ ਨੇ। ਕਿਸੇ ਨੇ ਇਹ ਨਹੀਂ ਕਿਹਾ। ਔਰ ਸੁਣ ਲਓ, ਨਾਨਕਸਰ ਸੰਪਰਦਾਇ, ਰਾੜਾ ਸਾਹਿਬ ਸੰਪਰਦਾਇ, ਨਿਹੰਗ ਸਿੰਘ ਜਥੇਬੰਦੀਆਂ ਕੋਲ ਜਿੰਨੇ ਦਲ ਨੇ, ਤੁਸੀਂ ਮੈਨੂੰ ਲੱਗਦਾ ਵੀ
ਬਾਬਾ ਰਾਜਾ ਰਾਜ ਸਿੰਘ ਤੇ ਬਾਬੇ ਕੁਲਵਿੰਦਰ ਸਿੰਘ ਤੋਂ ਤੇ ਬਾਬੇ ਅਮਨ ਤੋਂ ਬਿਨਾ ਕਿਸੇ ਦੀ ਸ਼ਾਇਦ ਆਵਾਜ਼ ਵੀ ਨਹੀਂ ਨਿਕਲੀ ਹੋਣੀ ਇਹਨਾਂ ਝੰਡਿਆਂ ਪ੍ਰਤੀ। ਇਹਨਾਂ ਨਾਲੋਂ ਤਾਂ ਸਰਸੇ ਵਾਲਾ 1000 ਦਰਜਾ ਚੰਗਾ ਨਹੀਂ। ਬਲਾਤਕਾਰ ਦੇ ਕੇਸ ਦੇ ਵਿੱਚੋਂ ਸਜ਼ਾ ਭੁਗਤ ਰਿਹਾ ਆ ਤੇ ਉਹਨੇ ਆਪਣੇ ਪੈਰੋਕਾਰਾਂ ਨੂੰ ਅਪੀਲ ਕੀਤੀ ਹੈ ਕਿ ਤੁਸੀਂ ਤਿਰੰਗਾ ਲਾਓ। ਸਾਡੇ ਵਾਲਿਆਂ ਨੂੰ ਕਿਹੜੀ ਸੁਸਰੀ ਪਈ ਹੈ, ਸਾਡੇ ਵਾਲਿਆਂ ਨੂੰ ਕਿਹੜੀ ਮੌਤ ਪਈ ਹੈ ਵੀ ਇਹ ਆਪਣੀ ਕੌਮ ਨੂੰ ਅਪੀਲ ਨਹੀਂ ਕਰ ਸਕਦੇ। ਇਹਨਾਂ ਦੇ ਵਿੱਚ 2-2 4-4 50-50 ਲੱਖ ਪੈਰੋਕਾਰ ਹੈਗੇ ਨੇ। ਮਾਨ ਸਾਹਿਬ ਆਪਣੇ ਅਧਿਕਾਰਾਂ ਦੀ, ਆਪਣੇ ਕੌਮ ਦੀ, MP ਜਿੱਤ ਕੇ ਵੀ ਉਹਨੇ ਕਿਹਾ ਵੀ ਕੇਸਰੀ ਨਿਸ਼ਾਨ ਚਲਾਓ, ਉਹਨਾਂ ਦੇ ਝੰਡੇ ਦੀ ਗੱਲ ਤਾਂ ਨਹੀਂ ਕੀਤੀ। ਸੋ ਇਹ ਬੜਾ ਜ਼ਰੂਰੀ ਹੈ ਕਿ 14 ਤੇ 15 ਤਰੀਕ ਅਗਸਤ ਦੀ ਨੂੰ ਆਪਾਂ ਸਾਰਿਆਂ ਨੇ ਆਪਣੇ ਨਿਸ਼ਾਨ ਸਾਹਿਬ ਆਪਣੇ ਘਰਾਂ ਦੇ ਉੱਤੇ ਚਲਾਉਣੇ ਨੇ। ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ। ਤਾਂ ਅੱਜ ਅਸੀਂ ਇੱਕ ਵਾਰ ਫੇਰ ਤੁਹਾਨੂੰ ਉਸ ਦੌਰ ਦੀ ਯਾਦ ਕਰਵਾ ਦਿੰਦੇ ਹਾਂ ਜਿਸ ਦੌਰ ਦੇ ਵਿੱਚ ਪੰਜਾਬ ਨੇ ਸਮੇਂ-ਸਮੇਂ ਤੇ ਸੰਤਾਪ ਹੰਢਾਇਆ ਤੇ ਪੰਜਾਬ ਦਾ ਉਹ ਸੰਤਾਪ ਹਮੇਸ਼ਾ ਇੱਕ ਅੱਲੇ ਜ਼ਖਮ ਦੀ ਵਾਂਗ ਅੱਲਾ ਹੀ ਰਿਹਾ। ਤਾਂ ਸਾਡੇ ਨਾਲ ਅੱਜ ਬਾਬਾ ਬਖਸ਼ੀਸ਼ ਮੌਜੂਦ ਨੇ, ਤਾਂ ਅਸੀਂ ਗੱਲਬਾਤ ਕਰਦੇ ਹਾਂ ਪੰਜਾਬ ਦੇ ਉਸ ਦਹਾਕੇ ਦੀ ਜਿਸ ਦਹਾਕੇ ਦੇ ਵਿੱਚ ਪੰਜਾਬ ਦੇ ਪੁੱਤਾਂ ਦੀਆਂ ਜੰਜਾਂ ਉਡੀਕਦੀਆਂ ਰਹੀਆਂ ਮਾਵਾਂ ਤੇ ਘਰਾਂ ਤੋਂ ਗਏ ਪੁੱਤ ਵਾਪਸ ਨਹੀਂ ਪਰਤੇ। ਤਾਂ ਅਸੀਂ ਗੱਲਬਾਤ ਕਰਾਂਗੇ। ਬਾਬਾ ਜੀ ਬਹੁਤ ਬਹੁਤ ਸਵਾਗਤ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕੀ ਫਤਿਹ ਜੀ। ਜੇਕਰ ਅਸੀਂ ਗੱਲ ਕਰਦੇ ਹਾਂ ਪੰਜਾਬ ਦੇ ਉਸ ਦੌਰ ਦੀ, ਪੰਜਾਬ ਦੇ ਉਸ ਦਹਾਕੇ ਦੀ, ਫਿਰ ਅੱਜ ਇੱਕ ਕਿਸੇ ਨਾ ਕਿਤੇ ਜਾ ਕੇ ਫਿਰ ਉਸ ਦੌਰ ਵੱਲ ਧੱਕਣ ਦੀਆਂ ਕੋਸ਼ਿਸ਼ਾਂ ਪੰਜਾਬ ਨੂੰ ਹੋ ਰਹੀਆਂ ਨੇ, ਤੁਸੀਂ ਕੀ ਮੰਨਦੇ ਹੋ? ਬਿਲਕੁਲ ਜੀ, ਮੈਂ ਤਾਂ ਕਹਿੰਦਾ ਵੀ ਪੰਜਾਬ ਉਸ ਦੌਰ ਦੇ ਵਿੱਚੋਂ ਨਿਕਲਿਆ ਹੀ ਨਹੀਂ ਕਦੀ। ਕਿ ਤੁਸੀਂ ਦੇਖੋ ਕਿ ਜਾਂ ਜਦੋਂ ਹਕੂਮਤ ਧੱਕਾ ਕਰਨੋਂ ਹਟ ਜੇ ਜਾਂ ਬੇਇਨਸਾਫੀ ਕਰਨੋਂ ਹਟ ਜੇ, ਉਦੋਂ ਆਪਾਂ ਮੰਨਣੇ ਵੀ ਪੰਜਾਬ ਉਸ ਦੌਰ 'ਚੋਂ ਨਿਕਲਿਆ। ਸਟੇਟ ਉਸ ਦੌਰ 'ਚੋਂ ਆਪਣੇ ਪ੍ਰੈਸ਼ਰ ਨਾਲ ਆਸੇ-ਪਾਸੇ ਹੋ ਸਕਦੀ ਹੈ, ਪਰ ਸਿੱਖਾਂ ਨਾਲ ਕਹਾਣੀ ਜਿਹੜੀ ਉਹ ਜਿਉਂਦੀ ਤੋਂ ਹੀ ਆ। ਜੇ ਕੋਈ ਵੀ ਇੱਦਾਂ ਦੀ ਗੱਲ ਹੁੰਦੀ ਆ, ਫੇਕ ਐਨਕਾਊਂਟਰ ਵੀ ਉਵੇਂ ਹੀ ਚੱਲ ਰਹੇ ਨੇ, ਕੇਸ ਵੀ ਉਵੇਂ ਹੀ ਹੋ ਰਹੇ ਨੇ, ਸਿੱਖਾਂ ਨੂੰ ਜਲੀਲ ਵੀ ਉਵੇਂ ਕੀਤਾ ਜਾ ਰਿਹਾ, ਸਿੱਖਾਂ ਨਾਲ ਧੱਕੇ ਵੀ ਉਵੇਂ ਹੋ ਰਹੇ ਨੇ, ਚਾਹੇ ਉਹ ਪਾਣੀ ਤੋਂ ਲੈ ਕੇ ਗੁਰਬਾਣੀ ਤੱਕ ਸਾਰਾ ਕੁਝ ਸਾਡੇ ਨਾਲ ਉਵੇਂ ਹੀ ਹੋ ਰਿਹਾ। ਮੈਨੂੰ ਕਿਸੇ ਗੱਲ 'ਚ ਵੀ ਜਿਹੜਾ ਉਹ ਬਦਲਾਅ ਨਹੀਂ ਬਦਲਾ। ਇੱਕ ਜ਼ਰੂਰ ਹੋ ਸਕਦਾ ਆ ਕਿ ਸੰਘਰਸ਼ ਦੇ ਪੈਂਤੜੇ ਬਦਲਦੇ ਰਹੇ ਨੇ ਵਾਰ-ਵਾਰ। ਕਿਤੇ ਹਥਿਆਰਬੰਦ ਸੰਘਰਸ਼ ਚੱਲਦਾ, ਕਿਤੇ ਫਿਰ ਕੋਈ ਖੜੋਤ ਆ ਜਾਂਦੀ ਹੈ, ਫਿਰ ਕਰਵਟ ਲੈਂਦਾ ਹੈ ਸੰਘਰਸ਼। ਪਰ ਮੈਨੂੰ ਨਹੀਂ ਕੋਈ ਵੀ ਇੱਦਾਂ ਦਾ ਫਰਕ ਲੱਗਦਾ। ਸਰਕਾਰਾਂ ਉਸ ਤੋਂ ਵੱਧ ਅੱਗੇ ਬਦਨੀਤ ਹੋ ਰਹੀਆਂ ਨੇ। ਜਦੋਂ ਤੁਹਾਨੂੰ ਫਿਜ਼ੀਕਲੀ ਸਰੀਰਕ ਤੌਰ 'ਤੇ ਕੋਈ ਗੋਲੀਆਂ ਮਾਰਦਾ ਹੈ ਤੇ ਉਦੋਂ ਤੁਹਾਡਾ ਇੱਕ ਬੰਦਾ ਮਾਰਿਆ ਜਾਂਦਾ ਹੈ। ਜਦੋਂ ਤੁਹਾਡੇ ਪੂਰੀ ਜੜ੍ਹ ਨੂੰ ਹੱਥ ਪਾਇਆ ਜਾਂਦਾ ਤਾਂ ਉਹ ਟੋਟਲ ਕੌਮ ਦੇ ਉੱਤੇ ਉਹਦਾ ਅਸਰ ਪੈਂਦਾ। ਜਿਵੇਂ ਤੁਸੀਂ ਸਿਧਾਂਤ ਦੀ ਗੱਲ ਕਰ ਲਓ, ਤੁਸੀਂ ਪੰਜਾਬੀ ਦੀ ਗੱਲ ਕਰ ਲਓ, ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੀ ਗੱਲ ਕਰ ਲਓ, ਜਾਂ ਸਾਡੀਆਂ ਜਿਹੜੀ ਸੱਭਿਆਚਾਰ ਆ ਉਹਦੀ ਗੱਲ ਕਰ ਲਓ, ਜਾਂ ਸਾਡੀਆਂ ਜਿੰਨੇ ਵੀ ਅਦਾਰੇ ਨੇ ਉਹਨਾਂ ਦੀ ਗੱਲ ਕਰ ਲਓ, ਇੰਸਟੀਟਿਊਸ਼ਨ ਨੇ ਜਿੰਨੇ ਵੀ, ਉਹਨਾਂ ਦੀ ਗੱਲ ਕਰ ਲਓ। ਸਾਰਿਆਂ ਦੇ ਵਿੱਚ ਕਿਤੇ ਨਾ ਕਿਤੇ ਵੜ ਕੇ ਉਹਨਾਂ ਨੇ ਸਾਡੀਆਂ ਜੜ੍ਹਾਂ ਨੂੰ ਜਿਹੜਾ ਆ ਵੱਢਣ ਦੀ ਕੋਸ਼ਿਸ਼ ਕਰ ਰਹੇ ਨੇ। ਫਿਜ਼ੀਕਲ ਨੁਕਸਾਨ ਕੋਈ ਵੀ ਕੌਮ, ਨੁਕਸਾਨ ਤਾਂ ਇੱਕ ਇੰਨਾ ਵੀ ਝੱਲਣਾ ਔਖਾ ਹੁੰਦਾ ਕਿਸੇ ਕੌਮ ਵਾਸਤੇ, ਪਰ ਫਿਰ ਵੀ ਕੌਮਾਂ ਦਾ ਜਿਹੜਾ ਫਿਜ਼ੀਕਲ ਨੁਕਸਾਨ ਹੈ ਉਹਦੇ ਨਾਲੋਂ ਜਿਹੜਾ ਦੂਜਾ ਨੁਕਸਾਨ ਹੈ ਉਹ ਕਈ ਹਜ਼ਾਰਾਂ ਗੁਣਾ ਵੱਧ ਹੁੰਦਾ ਆ ਜਦੋਂ ਉਹਨਾਂ ਦੀਆਂ ਜੜ੍ਹਾਂ ਨੂੰ, ਉਹਨਾਂ ਦੀ ਭਾਸ਼ਾ ਨੂੰ, ਉਹਨਾਂ ਦੇ ਸਿਧਾਂਤ ਨੂੰ ਹੱਥ ਪਾਇਆ ਜਾਏ। ਮੈਨੂੰ ਲੱਗਦਾ ਹੈ ਕਿ ਉਸ ਦੌਰ ਨਾਲੋਂ ਸਾਡੇ 'ਤੇ ਜ਼ੁਲਮ ਵੱਧ ਹੋ ਰਿਹਾ ਹੈ। ਇਹ ਆ ਵੀ ਇਹ ਅਣਦਿਸਿਆ ਆ, ਇਹ ਕੁਝ ਲੋਕਾਂ ਨੂੰ ਪਤਾ ਆ ਕਿ ਸਾਡੇ ਨਾਲ ਹੋ ਕੀ ਰਿਹਾ ਹੈ। ਬਹੁਤ ਲੋਕ ਅਵੇਅਰ ਨਹੀਂ। ਗੱਲ ਹੋਈ ਨੂੰ ਨੌਜਵਾਨ ਬਹੁਤ ਤੇਜ਼ੀ ਨਾਲ ਫੜਦੇ ਨੇ, ਪਰ ਉਸ ਤਰ੍ਹਾਂ ਉਹਨਾਂ ਨੂੰ ਅਜੇ ਸਮਝ ਨਹੀਂ ਆ ਰਹੀ ਵੀ ਸਾਡੇ ਨਾਲ ਉਹਨਾਂ ਨੂੰ ਇਹ ਤਾਂ ਪਤਾ ਆ ਕਿ ਸਾਡੇ ਨਾਲ ਕੁਝ ਬਹੁਤ ਗਲਤ ਹੋ ਰਿਹਾ, ਪਰ ਕਿਵੇਂ ਹੋ ਰਿਹਾ, ਕੀ ਹੋ ਰਿਹਾ, ਇਹ ਉਹਨਾਂ ਨੂੰ ਆਹਟ ਜ਼ਰੂਰ ਸੁਣਾਈ ਦਿੰਦੀ ਆ, ਪਰ ਸਪਸ਼ਟ ਰੂਪ 'ਚ ਸਾਹਮਣੇ ਸਾਰੀ ਸਿੱਖ ਕੌਮ ਦੇ ਸਾਹਮਣੇ ਨਹੀਂ ਆ ਰਿਹਾ। ਸੁਹਿਰਦ ਲੋਕਾਂ ਨੂੰ ਪਤਾ ਹੈ ਕਿ ਸਾਡੇ ਨਾਲ ਉਦੋਂ ਵੱਧ ਜ਼ੁਲਮ ਹੋ ਰਿਹਾ ਹੈ। ਜੇ ਅਸੀਂ ਗੱਲ ਕਰਦੇ ਹਾਂ ਪੰਜਾਬ ਦੀ, ਪੰਜਾਬ ਦਾ ਦੁਖਾਂਤ ਬਥੇਰਾ ਕੁਝ ਪੰਜਾਬ ਦੇ ਉੱਪਰ ਲਿਖਿਆ ਗਿਆ, ਬੜਾ ਕੁਝ ਪੰਜਾਬ ਦੇ ਉੱਪਰ ਪੰਜਾਬੀ ਫਿਲਮਾਂ ਦੀ ਜੇ ਅਸੀਂ ਗੱਲ ਕਰਦੇ ਹਾਂ, ਪੰਜਾਬੀ ਫਿਲਮਾਂ ਬਣੀਆਂ। ਪਰ ਅੱਜ ਜੇਕਰ ਅਸੀਂ ਗੱਲ ਕਰਦੇ ਹਾਂ ਜਿਸ ਜਗ੍ਹਾ ਦੇ ਉੱਪਰ ਬੈਠੇ ਹਾਂ, ਇਸ ਜਗ੍ਹਾ ਦੇ ਉੱਪਰ ਵੀ ਕਿਤੇ 2015 ਦੇ ਵਿੱਚ ਗੋਲੀਆਂ ਚਲਾਈਆਂ ਗਈਆਂ ਸੀ, 2 ਸਿੱਖ ਸੀ ਜਿਹੜੇ ਉਹ ਸ਼ਹੀਦ ਕਰ ਦਿੱਤੇ ਗਏ ਸੀ। ਤੁਸੀਂ ਕੀ ਮੰਨਦੇ ਹੋ? ਮੈਂ ਤਾਂ ਤੁਹਾਨੂੰ ਉਹੀ ਗੱਲ ਕਹੀ ਆ ਕਿ ਵੀ ਕੁਝ ਫਰਕ ਹੀ ਨਹੀਂ ਪਿਆ। ਹੁਣ ਜੇ ਤੁਸੀਂ ਦੱਸਦੇ ਹੋ ਲੋਕ ਕਹਿੰਦੇ ਨੇ ਵੀ ਜਿਹੜਾ ਉਹ ਦੌਰ ਸੀ ਉਹ ਬੜਾ ਖਤਰਨਾਕ ਸੀ, ਤਾਂ ਤੁਸੀਂ ਉਸ ਦੌਰ ਤੇ ਇਸ ਦੌਰ 'ਚ ਫਰਕ ਕੀ ਸਮਝਦੇ ਹੋ? ਜਦ ਕਿਸੇ ਇੱਕ ਸਿੱਖ ਦੇ ਹੱਥ 'ਚ ਹਥਿਆਰ ਆ ਤਾਂ ਉਹਨੂੰ ਸਾਹਮਣੇ ਹਥਿਆਰ ਵਾਲਾ ਮਾਰ ਰਿਹਾ ਆ, ਉਹ ਆਪੇ ਜੰਗ ਕਰ ਰਹੇ ਨੇ। ਤਾਂ ਇੱਕ ਉਸ ਦੌਰ ਨੂੰ ਤੁਸੀਂ ਕਿਵੇਂ ਲਾਓਗੇ ਜਿਸ ਦੌਰ ਦੇ ਵਿੱਚ ਸਿੱਖ ਦੇ ਹੱਥ 'ਚ ਹਥਿਆਰ ਨਹੀਂ ਹੈਗਾ, ਮਾਲਾ ਆ, ਉਹ ਨਾਮ ਜਪ ਰਿਹਾ, ਫਿਰ ਵੀ ਹਕੂਮਤ ਉੱਤੇ ਗੋਲੀ ਚਲਾ ਰਹੀ ਹੈ, ਤਾਂ ਤੁਸੀਂ ਇਸ ਦੌਰ ਨੂੰ ਉਹਦੇ ਨਾਲੋਂ ਭਿਆਨਕ ਨਹੀਂ ਸਮਝੋਗੇ?
ਇਹ ਦੌਰ ਉਹਦੇ ਨਾਲੋਂ ਭਿਆਨਕ ਆ। ਮੈਂ ਸਮਝਦਾ ਕਿ ਉਦੋਂ ਇਹ ਭੈੜਾ ਸਮਾਂ ਹੈ ਸਾਡੇ ਤੇ। ਬਾਬੇ ਬਖਸ਼ੀਸ਼ ਨੇ ਬੜਾ ਤਸ਼ੱਦਦ ਝੱਲਿਆ। ਬਾਬੇ ਬਖਸ਼ੀਸ਼ ਦੀ ਜੇ ਅਸੀਂ ਗੱਲ ਕਰਦੇ ਹਾਂ ਤਾਂ ਪੰਜਾਬ ਪ੍ਰਤੀ ਲੜਦੇ ਰਹੇ ਹੋ, ਪੰਜਾਬ ਪ੍ਰਤੀ ਮਰਦੇ ਰਹੇ ਹੋ, ਪਰ ਅਸੀਂ ਗੱਲ ਪੰਜਾਬ ਦੀ ਕਰ ਰਹੇ ਹਾਂ। ਪੰਜਾਬ ਦੇ ਆਪਣੇ ਜੰਮੇ ਜਾਈ, ਆਪਣੇ ਨਾਲ ਖਾਣ ਵਾਲੀ ਕਿਤੇ ਨਾ ਕਿਤੇ ਜਾ ਕੇ ਗਦਾਰੀਆਂ ਭੋਗ ਜਾਂਦੇ ਨੇ, ਉਹਨਾਂ ਦਾ ਫਿਰ ਕੀ ਕਰਿਆ ਜਾਵੇ? ਇਵੇਂ ਆ ਵੀ ਇਹ ਹਿਸਟਰੀ ਆ ਪੂਰੀ ਦੁਨੀਆ ਦੀ, ਜਿਹੜੇ ਸੰਘਰਸ਼ ਚੱਲਦੇ ਨੇ ਉਹਦੇ ਵਿੱਚ ਜੇ ਆਪਾਂ ਕਹਿੰਦੇ ਆ ਵੀ ਸ਼ਹੀਦਾਂ 'ਚੋਂ ਸ਼ਹੀਦ, ਸੂਰਮਿਆਂ 'ਚੋਂ ਸੂਰਮੇ ਤੇ ਗਦਾਰਾਂ 'ਚੋਂ ਗਦਾਰ, ਬਲੱਡ ਚੇਂਜ ਨਹੀਂ ਹੋਣਾ। ਗਦਾਰਾਂ ਨੇ ਵੀ ਜਨਮ ਤਾਂ ਲੈਣਾ ਹੀ ਆ, ਗਦਾਰਾਂ ਦੀਆਂ ਵੀ ਨਸਲਾਂ ਨੇ, ਗਦਾਰਾਂ ਦੀਆਂ ਵੀ ਪੀੜ੍ਹੀਆਂ ਨੇ। ਪਰ ਸਿੱਖ ਕੌਮ, ਮਸਲਾ ਇੰਨਾ ਆ ਕਿ ਸਿੱਖ ਕੌਮ ਆਪਣੇ ਵਿੱਚ ਤੇ ਜਿਹੜੇ ਗਦਾਰ ਨੇ ਉਹਨਾਂ ਨੂੰ ਪਹਿਚਾਣ ਲਏ। ਜਦੋਂ ਆਪਾਂ ਪਹਿਚਾਣ ਲਵਾਂਗੇ ਫਿਰ ਸਾਨੂੰ ਸੌਖਾ ਹੋ ਜਾਊਗਾ। ਜਦੋਂ ਸਾਨੂੰ ਮਾਰ ਉੱਥੇ ਪੈਂਦੀ ਜਿੱਥੇ ਸਾਨੂੰ ਪਹਿਚਾਣ ਨਹੀਂ ਆਉਂਦੀ, ਸਾਨੂੰ ਉਦੋਂ ਪਤਾ ਲੱਗਦਾ ਆ ਜਦੋਂ ਬਹੁਤ ਵੱਡਾ ਸਾਡੀ ਪਿੱਠ 'ਚ ਛੁਰਾ ਵੱਜ ਜਾਂਦਾ, ਉਦੋਂ ਪਤਾ ਲੱਗਦਾ ਵੀ ਆਹ ਬੰਦਾ ਅਸੀਂ ਗਲਤ ਚੋਣ ਕਰ ਲਈ ਆ। ਕਿ ਸਿੱਖ ਕੌਮ ਆਪਣੇ ਜਿਹੜੇ ਲੀਡਰ ਚੁਣਦੀ ਆ, ਉਹਨਾਂ ਲੀਡਰਾਂ ਨੂੰ ਸੁਹਿਰਦਤਾ ਨਾਲ ਚੁਣੇ, ਉਹਨਾਂ ਨੂੰ ਸਾਰੀਆਂ ਕਸਵੱਟੀਆਂ। ਤੇ ਹੁਣ ਕਈ ਵਾਰੀ ਅਸੀਂ ਸੋਚਦੇ ਹਾਂ ਵੀ ਜਿਹੜਾ ਬੰਦਾ ਬਾਣੀ ਬਾਣੇ ਵਾਲਾ, ਗੁਰੂ ਸਾਹਿਬ ਨੂੰ ਮੰਨਦਾ ਆ, ਗੁਰੂ ਸਾਹਿਬ 'ਚ ਵਿਸ਼ਵਾਸ ਰੱਖਦਾ ਆ, ਵੀ ਉਹ ਬੰਦਾ ਜਿਹੜਾ ਆ ਉਹ 'ਤੇ ਵਿਸ਼ਵਾਸ ਕੀਤਾ ਜਾ ਸਕਦਾ। ਪਰ ਇੱਥੇ ਦੋ ਤਰ੍ਹਾਂ ਦੀਆਂ ਗੱਲਾਂ ਨੇ। ਜਿਹੜੇ ਇਸ ਰਾਸ਼ਟਰਵਾਦ ਦੇ ਪੁਜਾਰੀ ਨੇ, ਜਿਹੜੇ ਉਸ ਤਿਰੰਗੇ ਦੇ ਪੁਜਾਰੀ ਨੇ, ਉਹ ਵੀ ਤਾਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਨੇ। ਉਹ ਵੀ ਤਾਂ ਜਿਹੜਾ ਹੁਣ ਇੱਕ ਕਸ਼ਮੀਰਾ ਸਿੰਘ, ਇੱਕ ਵੱਡੇ ਅਦਾਰੇ ਦਾ, ਤੁਸੀਂ ਵੀ ਸਟੱਡੀ ਉੱਥੇ ਕੀਤੀ ਹੈ ਸ਼ਾਇਦ, ਵੱਡੇ ਅਦਾਰੇ ਦਾ ਇੱਕ ਪ੍ਰਿੰਸੀਪਲ ਆ, ਉਹ ਵੀ ਤਾਂ ਗੁਰੂ ਘਰ ਨੂੰ ਮੰਨਦਾ ਹੀ ਹੋਊਗਾ ਜਦ ਉਹ ਉਹਦੇ ਵੱਲ ਖੜ ਰਿਹਾ ਹੈ ਜਾ ਕੇ। ਮਸਲਾ ਇੱਥੇ ਇਹ ਆ ਵੀ ਇਹਨਾਂ ਲੋਕਾਂ ਨੂੰ ਇਹ ਗੱਲ ਸਮਝਣੀ ਚਾਹੀਦੀ ਆ ਵੀ ਸਿੱਖੀ ਦਾ ਸਿਧਾਂਤ ਕੀ ਆ, ਸਿੱਖੀ ਦੇ ਅਸੂਲ ਕੀ ਨੇ, ਅਸੀਂ ਸਟੈਂਡ ਕਿੱਥੇ ਕਿਵੇਂ ਲੈਣਾ ਆ। ਇਹ ਲੋਕ ਸਮੇਂ ਦੀਆਂ ਸਰਕਾਰਾਂ ਦੇ ਨਾਲ ਖੜਦੇ ਨੇ, ਫਿਰ ਇਹਨਾਂ ਲੋਕਾਂ ਦੀ ਪਛਾਣ ਜਿਹੜੀ ਆ ਇਹ ਮਾਰਕ ਕਰਨ ਵਾਲੇ ਨੇ। ਇੱਥੇ ਇਸ ਜਿਹੜਾ ਨਿਸ਼ਾਨ ਸਾਹਿਬ ਹੈ ਨਾ, ਜਦੋਂ ਦੀਪ ਸਿੱਧੂ ਵਾਲਾ ਐਪੀਸੋਡ ਆਇਆ ਸੀਗਾ, ਉਹ ਭਾਗ ਦੀ ਆਪਾਂ ਗੱਲ ਕਰੇ ਬਿਨਾਂ ਅੱਗੇ ਨਹੀਂ ਲੰਘ ਸਕਦੇ। ਜਦ ਦੀਪ ਸਿੱਧੂ ਨਿਸ਼ਾਨ ਸਾਹਿਬ ਦੀ ਗੱਲ ਆਉਂਦੀ ਹੈ, ਝੰਡੇ ਦੀ, ਕੇਸਰੀ ਝੰਡੇ ਦੀ, ਉਹ ਚੜ੍ਹਦਾ ਆ ਲਾਲ ਕਿਲੇ ਦੇ ਉੱਤੇ, ਤਾਂ ਤੁਸੀਂ ਉੱਥੇ ਮੌਜੂਦ ਸੀਗੇ ਉਹਦੇ ਵਿੱਚ ਸਾਰੇ ਉਸ ਐਪੀਸੋਡ ਦੇ ਵਿੱਚ। ਉਹ ਉਦੋਂ ਬਹੁਤ ਲੋਕਾਂ ਦਾ ਸਾਰਾ ਕੁਝ ਸਾਹਮਣੇ ਆ ਗਿਆ ਤੇ ਬਹੁਤ ਕੁਝ ਨਖੇੜਾ ਹੋਇਆ। ਅੱਜ ਤੱਕ ਕਿਤੇ ਪਿੱਛੇ ਜੇ ਕਿਸੇ ਸਮਾਜ ਸੇਵੀ ਦੀ ਗੱਲ ਹੋ ਰਹੀ ਸੀ ਤਾਂ ਥੱਲੇ ਕਿਸੇ ਨੇ ਪੋਸਟ ਪਾਈ ਸੀ ਵੀ ਇਸ ਬੰਦੇ ਨੇ ਆਹ ਕੰਮ ਇਹਨਾਂ ਨੇ ਕੀਤਾ ਸੀ। ਮੈਨੂੰ ਇਸ ਗੱਲ ਦੀ ਖੁਸ਼ੀ ਆ ਕਿ ਕੌਮ ਛੋਟੀਆਂ ਗੱਲਾਂ ਨੂੰ ਵੀ ਹੁਣ ਨੌਜਵਾਨ ਯਾਦ ਰੱਖਦੇ ਨੇ ਕਿ ਜਦ ਦੀਪ ਸਿੱਧੂ ਨੇ ਝੰਡੇ ਦੀ ਗੱਲ ਕੀਤੀ ਜਾਂ ਸਾਥੀਆਂ ਦੇ ਨਾਲ ਉੱਥੇ ਗਿਆ ਜਾਂ ਝੰਡਾ ਉੱਥੇ ਸਿੰਘਾਂ ਨੇ ਚੜ੍ਹਾਇਆ, ਤਾਂ ਉਦੋਂ ਕਿਹੜੇ ਬੰਦੇ ਹੱਕ 'ਚ ਖੜੇ ਤੇ ਕਿਹਦੇ ਉਹਦੇ ਉਲਟ ਖੜੇ, ਨਤਾਰਾ ਹੋਇਆ ਬਹੁਤ ਵੱਡਾ। ਔਰ ਮੈਂ ਕਹਿੰਦਾ ਧੰਨਵਾਦ ਕਰਾਂਗਾ ਮੈਂ ਦਲ ਖਾਲਸਾ ਤੇ ਸਰਦਾਰ ਸਿਮਰਜੀਤ ਸਿੰਘ ਮਾਨ ਹੋਣਾ ਦਾ, ਜਿਨ੍ਹਾਂ ਨੇ ਇਸ ਐਲਾਨ ਕੀਤਾ। ਐਸੇ ਮੋਰਚੇ 'ਚ ਵੀ ਐਲਾਨ ਹੋਇਆ ਸੀ ਕਿ ਸਿੱਖ ਆਪਣੇ ਘਰਾਂ ਤੇ ਕੇਸਰੀ। ਹੁਣ ਇਸ ਕੇਸਰੀ ਨਿਸ਼ਾਨ ਨੇ ਵੀ ਬਹੁਤ ਕੁਝ ਨੰਗਾ ਕਰ ਦੇਣਾ ਆ। ਇਹ ਸਾਨੂੰ ਬੜੀ ਮਹਾਰਾਜ ਦੀ ਕਿਰਪਾ ਹੋਈ ਆ ਕਿ ਬਹੁਤ ਲੋਕ ਇੱਥੇ ਨੰਗੇ ਹੋਣਗੇ ਜਿਹੜੇ ਤਿਰੰਗੇ ਨਾਲ ਖੜਨਗੇ। ਤੁਸੀਂ ਇੱਥੇ ਵੇਖੋ, ਫਿਰ ਸਾਨੂੰ ਇਹ ਸਮਝ ਲੱਗ ਜੂ ਜਿਹੜਾ ਤਿਰੰਗੇ ਨਾਲ ਖੜੇਗਾ ਉਹ ਦਰਬਾਰ ਸਾਹਿਬ ਤੋਂ ਪਾਸੇ ਹੋ ਜੂ। ਇਹ ਗੱਲ ਪੱਕੀ ਆ। ਜਿਹੜਾ ਤਿਰੰਗੇ ਨਾਲ ਖੜੇਗਾ ਉਹ ਇਹ ਗੱਲ ਕਹੂਗਾ ਵੀ 84 ਦੇ ਵਿੱਚ ਸਾਡੀਆਂ ਧੀਆਂ ਨਾਲ ਜਿਹੜੇ ਰੇਪ ਹੋਏ ਨੇ ਉਹ ਸਹੀ ਹੋਏ ਨੇ, ਜਿਹੜਾ ਦਰਬਾਰ ਸਾਹਿਬ 'ਤੇ ਹਮਲਾ ਹੋਇਆ ਉਹ ਸਹੀ ਹੋਇਆ, 84 ਦੇ ਵਿੱਚ ਜਿਹੜੀਆਂ ਗਲੀਆਂ 'ਚ ਸਾਡੀਆਂ ਲਾਸ਼ਾਂ ਕੁੱਤਿਆਂ ਨੇ ਖਾਧੀਆਂ ਨੇ ਉਹ ਸਹੀ ਖਾਧੀਆਂ ਨੇ, ਤਾਂ ਤਿਰੰਗੇ ਦਾ ਪੁਜਾਰੀ ਹੋਊਗਾ। ਨਹੀਂ ਉਹ ਨਿਸ਼ਾਨ ਸਾਹਿਬ ਦਾ ਪੁਜਾਰੀ ਹੋਊਗਾ ਜਿਹਨੂੰ ਲੱਗੂਗਾ ਵੀ ਇਸ ਤਿਰੰਗੇ ਦੀ ਛਾਂ ਹੇਠ ਇਹੀ ਤਿਰੰਗੇ ਟੈਂਕਾਂ ਦੇ ਉੱਤੇ ਲਾ ਕੇ ਦਰਬਾਰ ਸਾਹਿਬ 'ਤੇ ਹਮਲਾ ਹੋਇਆ, ਇਸੇ ਤਿਰੰਗੇ ਦੀ ਛਾਂ ਹੇਠ ਹੀ ਦਿੱਲੀ ਦੀਆਂ ਸੜਕਾਂ 'ਤੇ ਭਜਾ ਕੇ ਸਾਡੀਆਂ ਧੀਆਂ ਨੂੰ ਕੁੱਟਿਆ, ਲੁੱਟਿਆ ਤੇ ਮਾਰਿਆ ਗਿਆ, ਸਾਡੇ ਅਦਾਰੇ ਫੂਕੇ ਗਏ, ਗੁਰੂ ਘਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੀਆਂ ਦੇਹਾਂ ਨੂੰ ਅੱਗਾਂ ਤੱਕ ਲਾਈਆਂ ਗਈਆਂ। ਸੋ ਜੇ ਇਹ ਗੱਲ ਹੁਣ ਦਿਮਾਗ 'ਚ ਰਹੂ, ਇਹ ਗੱਲ ਦਿਮਾਗ 'ਚ ਰਹੂਗੀ ਕਿ ਹੁਣ ਮੈਂ ਕਿੱਧਰ ਨੂੰ ਪਿੱਠ ਕਰਨੀ ਆ, ਦਿੱਲੀ ਵੱਲ ਨੂੰ ਜਾਂ ਅਕਾਲ ਤਖਤ ਸਾਹਿਬ ਵੱਲ ਨੂੰ। ਜੇ ਉਹਨੂੰ ਇਸ ਝੰਡੇ ਹੇਠਾਂ ਟੈਂਕਾਂ ਤੋਪਾਂ ਦੀ ਆਵਾਜ਼ ਸੁਣਦੀ ਰਹੀ ਤਾਂ ਫਿਰ ਉਹ ਨਿਸ਼ਾਨ ਸਾਹਿਬ ਨਾਲ ਖੜੂਗਾ। ਇਹ ਨਤਾਰਾ ਹੋਣਾ ਬੜਾ ਵੱਡਾ। ਇਸ ਜਿਹੜਾ 15 ਤਰੀਕ ਤੱਕ ਤੁਸੀਂ ਵੇਖਿਓ ਬਹੁਤ ਕੁਝ ਸਾਹਮਣੇ ਆਉਣਾ ਆ। ਬੜੇ ਵੱਡੇ ਕਹਿੰਦੇ ਕਹਾਉਂਦੇ ਜਿਹੜੇ ਕਹਿੰਦੇ ਨੇ ਸਾਡੇ ਬਿਨਾਂ ਤਾਂ ਸਿੱਖੀ ਚੱਲ ਹੀ ਨਹੀਂ ਰਹੀ, ਉਹ ਵੀ ਇਹਦੇ ਹੱਕ 'ਚ ਖੜ ਗਏ ਨੇ ਔਰ ਸਾਹਮਣੇ ਆ ਕੇ ਖੜੇ ਨੇ। ਚਾਹੇ ਹੁਣ ਤੁਸੀਂ ਦੇਖੋ, ਮੈਂ ਨਾਂ ਲਊਂਗਾ ਪ੍ਰੇਮ ਸਿੰਘ ਚੰਦੂ ਮਾਜਰਾ, ਬਲਵਿੰਦਰ ਸਿੰਘ ਭੂੰਦੜ, ਜਾਂ ਜਿਹੜੇ ਇਹਨਾਂ ਦੇ ਕਿੰਨੇ ਦਲਜੀਤ ਸਿੰਘ ਚੀਮਾ, ਕਿੰਨੇ ਇਹਨਾਂ ਦੇ ਜਿਹੜੇ ਸਿੱਖ ਲੀਡਰ ਨੇ, ਉਹ ਸਾਰੇ ਹੀ ਇਸ ਨਿਸ਼ਾਨ ਸਾਹਿਬ ਤੋਂ ਪਾਸਾ ਵੱਟ ਗਏ ਨੇ। ਕਿਸੇ ਨੇ ਇਹ ਨਹੀਂ ਕਿਹਾ। ਔਰ ਸੁਣ ਲਓ, ਨਾਨਕਸਰ ਸੰਪਰਦਾਇ, ਰਾੜਾ ਸਾਹਿਬ ਸੰਪਰਦਾਇ, ਨਿਹੰਗ ਸਿੰਘ ਜਥੇਬੰਦੀਆਂ, ਕੁਝ ਜਿੰਨੇ ਦਲ ਨੇ, ਤੁਸੀਂ ਮੈਨੂੰ ਲੱਗਦਾ ਵੀ ਬਾਬਾ ਰਾਜਾ ਰਾਜ ਸਿੰਘ ਤੇ ਬਾਬੇ ਕੁਲਵਿੰਦਰ ਸਿੰਘ ਤੋਂ ਤੇ ਬਾਬੇ ਅਮਨ ਤੋਂ ਬਿਨਾਂ ਕਿਸੇ ਦੀ ਸ਼ਾਇਦ ਆਵਾਜ਼ ਵੀ ਨਹੀਂ ਨਿਕਲੀ ਹੋਣੀ ਇਹਨਾਂ ਝੰਡਿਆਂ ਪ੍ਰਤੀ। ਵੇਖੋ ਕਿੱਡੀ ਗੱਲ ਆ।
ਪਰ ਮੈਂ ਚਾਹੁੰਦਾ ਵੀ ਨਿਹੰਗ ਸਿੰਘ ਜਥੇਬੰਦੀਆਂ ਤੇ ਆਪਣੇ ਖਾਲਸਾਈ ਨਿਸ਼ਾਨ ਬਾਰੇ ਜ਼ਰੂਰ ਲੋਕਾਂ ਨੂੰ ਅਪੀਲ ਕਰਨ। ਜੇ ਨਹੀਂ ਕਰਦੇ ਤਾਂ ਅਸੀਂ ਸਮਝਾਂਗੇ ਇਹਨਾਂ ਨੇ ਵੀ ਖਾਲਸਾਈ ਨਿਸ਼ਾਨ ਤੋਂ ਮੂੰਹ ਮੋੜਿਆ। ਔਰ ਕਿਸੇ ਡੇਰੇਦਾਰ ਨੇ ਇਹਦੀ ਅਪੀਲ ਨਹੀਂ ਕੀਤੀ। ਇਹਨਾਂ ਨਾਲੋਂ ਤਾਂ ਸਰਸੇ ਵਾਲਾ 1000 ਦਰਜਾ ਚੰਗਾ ਨਹੀਂ। ਬਲਾਤਕਾਰ ਦੇ ਕੇਸ ਦੇ ਵਿੱਚ ਉਹ ਸਜ਼ਾ ਭੁਗਤ ਰਿਹਾ ਆ ਤੇ ਉਹਨੇ ਆਪਣੇ ਪੈਰੋਕਾਰਾਂ ਨੂੰ ਅਪੀਲ ਕੀਤੀ ਹੈ ਕਿ ਤੁਸੀਂ ਤਿਰੰਗਾ ਲਾਓ। ਸਾਡੇ ਵਾਲਿਆਂ ਨੂੰ ਕਿਹੜੀ ਸੁਸਰੀ ਪਈ ਹੈ, ਸਾਡੇ ਵਾਲਿਆਂ ਨੂੰ ਕਿਹੜੀ ਮੌਤ ਪਈ ਹੈ ਵੀ ਇਹ ਆਪਣੀ ਕੌਮ ਨੂੰ ਅਪੀਲ ਨਹੀਂ ਕਰ ਸਕਦੇ। ਇਹਨਾਂ ਦੇ ਵੀ 2-2 ਹਜ਼ਾਰ 50-50 ਹਜ਼ਾਰ ਲੱਖ ਪੈਰੋਕਾਰ ਹੈਗੇ ਨੇ। ਐਡੇ ਵੱਡੇ ਡੇਰੇ ਨੇ ਜਿਹੜੇ ਕਹਿੰਦੇ ਨੇ ਸਾਡਾ 8 ਲੱਖ ਬੰਦਾ ਆ, ਉਹ ਕਿਉਂ ਨਹੀਂ ਅਪੀਲ ਕਰਦੇ ਵੀ ਕੇਸਰੀ ਨਿਸ਼ਾਨ ਸਾਹਿਬ ਚਲਾਓ। ਸੋ ਇੱਥੇ ਨਤਾਰਾ ਹੋਣਾ ਆ ਬਹੁਤ ਵੱਡਾ। ਮੈਨੂੰ ਇਸ ਗੱਲ ਦੀ ਖੁਸ਼ੀ ਆ ਕਿ ਬਹੁਤ ਸਹੀ ਸਮੇਂ ਦੇ ਉੱਤੇ ਆ ਕੇ ਫੈਸਲਾ ਲਿਆ ਗਿਆ। ਪਤਾ ਲੱਗ ਜੂ ਕਿਹੜਾ ਕਿੰਨੇ ਪਾਣੀ 'ਚ ਆ। ਜੇ ਅਸੀਂ ਗੱਲ ਕਰਦੇ ਹਾਂ, ਵਿਰੋਧੀ ਧਿਰਾਂ ਨੇ ਹੁਣ ਸਵਾਲ ਖੜੇ ਇਹ ਵੀ ਕਰਨੇ ਸ਼ੁਰੂ ਕਰ ਦੇਣੇ ਆ ਕਿ ਕੇਸਰੀ ਝੰਡਾ ਹੋਇਆ ਕਿ ਤਿਰੰਗਾ ਹੋਇਆ, ਗੱਲ ਤਾਂ ਇੱਕ ਹੀ ਆ। ਰਹਿਣਾ ਤਾਂ ਇੱਕ ਦੇਸ਼ ਦੇ ਵਿੱਚ ਹੀ ਆ। ਵਿਰੋਧੀ ਧਿਰਾਂ ਦੇ ਅਕਸਰ ਹੀ ਇਹ ਬਿਆਨ ਆਉਣੇ ਸ਼ੁਰੂ ਹੋ ਜਾਣੇ ਆ। ਦੇਖੋ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਸਮਝਿਓ ਮੇਰੀ ਗੱਲ ਨੂੰ। ਯੂਗੋਸਲਾਵੀਆ ਦੇ ਵਿੱਚ ਮੈਂ ਸਰਦਾਰ ਅਜਮੇਰ ਸਿੰਘ ਨੂੰ ਇੱਥੇ ਕੋਟ ਕਰਾਂਗਾ ਕਿ ਉਹਨਾਂ ਦਾ ਇੱਕ ਇਹਦੇ ਉੱਤੇ ਬੜਾ ਇੱਕ ਪੂਰੀ ਵੀਡੀਓ ਆਈ ਆ ਤਿਰੰਗੇ ਦੇ ਉੱਤੇ, ਝੰਡੇ ਦੇ ਉੱਤੇ। ਕੱਲ ਤਿਰੰਗੇ ਤੇ ਨਹੀਂ, ਝੰਡੇ ਤੇ ਵੀ ਜਿਹੜੇ ਫਲੈਗ ਹੁੰਦੇ ਨੇ ਇਹਨਾਂ ਦੀ ਕੀ ਅਹਿਮੀਅਤ ਹੁੰਦੀ ਆ। ਯੂਗੋਸਲਾਵੀਆ ਦੇ ਵਿੱਚ ਇੱਕ ਮੰਗ ਉੱਠਦੀ ਆ, ਜਿਹੜਾ ਸੀਗਾ ਕਰੋਸ਼ੀਆ ਦੇਸ਼ ਜਿਹੜਾ ਬਣਿਆ ਆ, ਉਸ ਦੇਸ਼ ਦਾ ਇੱਕ ਖਿਡਾਰੀ ਜਿਹੜੀ ਉਹਦੀ ਮੰਗ ਕਰ ਰਹੇ ਹਨ, ਜਿਵੇਂ ਸਿੱਖ ਖਾਲਿਸਤਾਨ ਦੀ ਮੰਗ ਕਰਦੇ ਨੇ। ਤਾਂ ਉਹ ਖਿਡਾਰੀ ਜਦੋਂ ਉੱਥੇ ਡੇਵਿਡ ਕੱਪ ਹੁੰਦਾ ਆ, 1990-91 ਦੀ ਗੱਲ ਆ, ਜਦੋਂ ਡੇਵਿਡ ਕੱਪ ਹੁੰਦਾ ਤਾਂ ਉਹ ਜਾ ਕੇ ਉੱਥੇ ਕਹਿੰਦਾ ਵੀ ਮੇਰੀ ਅਪੀਲ ਆ ਕਿ ਮੈਂ ਆਪਣੀ ਕੌਮ ਦਾ ਝੰਡੇ ਦੇ ਨਾਲ ਇਹ ਜਿਹੜੀ ਖੇਡ ਖੇਡਾਂ, ਮੈਨੂੰ ਇਹ ਮਨਜ਼ੂਰੀ ਦਿੱਤੀ ਜਾਵੇ। ਉਹਨਾਂ ਨੇ ਉਹਨੂੰ ਇਜਾਜ਼ਤ ਦੇ ਦਿੱਤੀ ਤੇ ਜਦੋਂ ਉਹ ਆਪਣੇ ਝੰਡੇ ਦੇ ਨਾਲ ਉਹ ਖੇਡਿਆ ਤਾਂ ਉਸ ਤੋਂ ਬਾਅਦ ਜਦੋਂ ਜਿੱਤਿਆ, ਉਹਦੀ ਪੂਰੀ ਕੌਮ ਸੜਕਾਂ ਤੇ ਆ ਗਈ ਖੁਸ਼ੀਆਂ ਮਨਾਉਣ ਲਈ, ਢੋਲ ਲੈ ਕੇ ਵੀ ਸਾਡੇ ਨਿਸ਼ਾਨ ਦੇ ਥੱਲੇ ਕੋਈ ਬੰਦਾ ਜਿੱਤਿਆ ਆ। ਮਸਲਾ ਇਹ ਆ ਵੀ ਅਸੀਂ ਡਿਮਾਂਡ ਕਰ ਰਹੇ ਹਾਂ ਆਪਣੇ ਰਾਜ ਦੀ, ਤੇ ਜਿੰਨਾ ਚਿਰ ਅਸੀਂ ਇਸ ਕੰਟਰੀ ਦੇ ਵਿੱਚ ਹਾਂ, ਹੁਣ ਜਿਹੜੇ ਮਿਹਣੇ ਮਾਰਦੇ ਨੇ ਸਿਮਰਜੀਤ ਸਿੰਘ ਮਾਨ ਨੂੰ ਵੀ ਇਹਨੇ ਉਸੇ ਸੰਵਿਧਾਨ ਦੀ ਸਹੁੰ ਚੁੱਕੀ ਆ, ਮਤਲਬ ਇਹ ਆ ਵੀ ਉਸ ਪਾਰਲੀਮੈਂਟ ਦੇ ਵਿੱਚ ਜਾਣ ਦਾ ਰਸਤਾ ਇੱਕੋ ਹੀ ਹੈ ਵੀ ਉੱਥੇ ਸਹੁੰ ਚੁੱਕ ਕੇ ਜਾਣਾ ਪੈਣਾ, ਨਹੀਂ ਤੁਸੀਂ ਪਾਰਲੀਮੈਂਟ 'ਚ ਨਹੀਂ ਜਾ ਸਕਦੇ। ਤਾਂ ਇਹ ਚਾਹੁੰਦੇ ਨੇ ਕਿ ਪਾਰਲੀਮੈਂਟ ਦੇ ਵਿੱਚ ਜਿੱਥੇ 550 ਦੇ ਉੱਤੇ MP ਆ, ਜਾਂ ਉਹਦੀ ਗੱਲ ਜਿਹੜੀ UN ਤੱਕ ਜਾਂਦੀ ਆ, ਉਹ ਸਿੱਖ ਤੋਂ ਵਾਂਝੇ ਕਰ ਦਿੱਤੇ ਜਾਣ। ਜੇ ਕੋਈ ਉਹਦੀ ਗੱਲ ਕਰਦਾ ਉਹਨੂੰ ਪਹਿਲਾਂ ਹੀ ਕਿਹਾ ਜਾਵੇ ਵੀ ਤੂੰ ਤਾਂ ਸਹੁੰ ਚੁੱਕ ਗਿਆ। ਇਹ ਗੱਲ ਅਕਾਲੀ ਵੀ ਕਹਿ ਰਹੇ ਨੇ। ਇਹ ਗੱਲ ਸਾਨੂੰ ਸਮਝਣ ਦੀ ਲੋੜ ਆ। ਇਹ ਸਾਡਾ ਪ੍ਰੋਸੈਸ ਚੱਲਣ ਡਿਆ ਹੈ, ਅਸੀਂ ਉਸ ਕੰਟਰੀ ਦੀ ਮੰਗ ਕਰ ਰਹੇ ਹਾਂ, ਸਮਝੋ ਮੇਰੀ ਗੱਲ। ਤੇ ਅਸੀਂ ਆਪਣਾ ਹਰ ਥਾਂ ਤੇ ਵਿਰੋਧ ਜਤਾਉਂਦੇ ਹਾਂ। ਜਦੋਂ ਸਾਡੀ ਕੰਟਰੀ ਹੋਂਦ 'ਚ ਆ ਜੂਗੀ, ਉਦੋਂ ਬਾਅਦ ਅਸੀਂ ਇਹਨਾਂ ਦਾ ਝੰਡਾ ਚੁੱਕੀਏ, ਅਸੀਂ ਇਹਨਾਂ ਨੂੰ ਸਲੂਟ ਕਰੀਏ, ਅਸੀਂ ਇਹਨਾਂ ਦੇ ਪਾਸਪੋਰਟ ਯੂਜ਼ ਕਰੀਏ। ਅੱਜ ਜੇ ਇਹ ਕਹਿ ਦੇਣ ਵੀ ਜਿੰਨੇ ਵੀ ਸਿੱਖ ਖਿਡਾਰੀ ਇੰਟਰਨੈਸ਼ਨਲ ਪੱਧਰ ਤੇ ਖੇਡਣ ਜਾਂਦੇ ਨੇ ਵੀ ਅਸੀਂ ਇਹ ਐਫੀਡੇਵਿਟ ਦਿੰਦੇ ਹਾਂ ਵੀ ਉਹਨਾਂ ਨੂੰ ਕੋਈ ਤੰਗ ਨਹੀਂ ਕਰੂਗਾ, ਉਹ ਆਪਣਾ ਝੰਡਾ ਯੂਜ਼ ਕਰ ਸਕਦੇ ਨੇ ਜਿਹੜਾ ਮਰਜ਼ੀ। ਔਰ ਜੇ ਇੱਕ ਵੀ ਬੰਦਾ ਤਿਰੰਗਾ ਲੈ ਕੇ ਚਲੇ ਗਿਆ ਤਾਂ ਮੈਂ ਨੀਵੇਂ ਥਾਂ ਬਹਿ ਜਾਊਂਗਾ। ਮਸਲਾ ਇਹ ਆ ਕਿ ਉਹ ਖਿਡਾਰੀ ਨੇ, ਉਹਨਾਂ ਦੀ ਭਾਵਨਾ ਆ, ਉਹਨਾਂ ਨੂੰ ਇਸੇ ਫਲੈਗ ਥੱਲੇ ਜਾਣਾ ਪੈਂਦਾ। ਉਹਨਾਂ ਦਾ ਆਪਣਾ ਝੰਡਾ ਅਜੇ ਹੋਂਦ 'ਚ ਨਹੀਂ ਆਇਆ ਕੰਟਰੀ ਦਾ। ਸਾਡੇ ਕੋਲ ਕੇਸਰੀ ਨਿਸ਼ਾਨ ਗੁਰੂ ਦਾ ਬਖਸ਼ਿਆ ਸੀ, ਉਸ ਤੋਂ ਪਾਸੇ ਨਹੀਂ ਹੋ ਸਕਦੇ। ਇਸ ਝੰਡੇ ਦੇ ਉੱਤੇ ਵਿਸ਼ਵਾਸ ਕੀਤਾ, ਇਸ ਝੰਡੇ ਦੇ ਪੈਰੋਕਾਰਾਂ ਦੇ ਉੱਤੇ ਵਿਸ਼ਵਾਸ ਕਰਕੇ ਸਾਡੇ ਬਜ਼ੁਰਗਾਂ ਨੇ ਇਹਨਾਂ ਨਾਲ ਰਹਿਣ ਦਾ ਅਹਿਦ ਕੀਤਾ। ਇਹ ਤਿਰੰਗੇ ਨੇ ਸਾਡੇ ਤੋਂ ਨਫ਼ਰਤ ਕੀਤੀ ਹੈ, ਅਸੀਂ ਤਿਰੰਗੇ ਤੋਂ ਨਫ਼ਰਤ ਨਹੀਂ ਕੀਤੀ। ਤਿਰੰਗੇ ਨੇ ਸਾਡੇ ਤੋਂ ਕੀਤੀ ਹੈ, ਤਾਂ ਅੱਜ ਤਿਰੰਗੇ ਤੋਂ ਅਸੀਂ ਦੂਰ ਹੋਏ ਹਾਂ। ਤਿਰੰਗੇ ਨੇ ਸਾਡੇ ਤੇ ਚੜ੍ਹਾਈ ਕੀਤੀ, ਅਸੀਂ ਤਿਰੰਗੇ ਤੇ ਨਹੀਂ ਚੜ੍ਹਾਈ ਕੀਤੀ। ਤਿਰੰਗੇ ਕਰਕੇ ਬਹੁਤ ਲੋਕਾਂ ਦਾ ਨੁਕਸਾਨ ਹੋਇਆ, ਲੋਕਾਂ ਨੇ ਜਾਨਾਂ ਦਿੱਤੀਆਂ। ਸਭ ਤੋਂ ਵੱਧ ਨੁਕਸਾਨ ਸਿੱਖ ਕੌਮ ਦਾ ਤੇ ਸਭ ਤੋਂ ਵੱਧ ਨੁਕਸਾਨ ਪੰਜਾਬੀਆਂ ਦਾ ਹੋਇਆ। ਵੰਡ ਪੰਜਾਬ ਦੀ ਹੋਈ ਆ, ਇੰਡੀਆ ਦੀ ਵੰਡ ਨਹੀਂ ਹੋਈ ਹੈਗੀ, ਭਾਰਤ ਦੀ ਵੰਡ ਨਹੀਂ ਹੋਈ। ਵੰਡ ਹੋਈ ਆ ਬੰਗਲਾਦੇਸ਼ ਦੀ, ਵੰਡ ਹੋਈ ਆ ਪੰਜਾਬੀਆਂ ਦੀ, ਪੰਜਾਬ ਦੀ। ਸੋ ਮੈਂ ਇਹ ਕਹਾਂਗਾ ਵੀ ਇਹ ਟੁੱਚਰਾਂ ਹੁੰਦੀਆਂ ਨੇ, ਇਹ ਝੇਡਾਂ ਹੁੰਦੀਆਂ ਨੇ। ਫਿਰ ਮਾਨ ਸਾਹਿਬ ਨੇ ਕਾਹਦੇ ਲਈ ਸਹੁੰ ਚੁੱਕ ਲਈ ਆ? ਇੱਥੇ ਲੋਕਾਂ ਨੂੰ ਪਤਾ ਸੀ ਨਾ ਵੀ ਮਾਨ ਸਾਹਿਬ ਖਾਲਿਸਤਾਨ ਦੀ ਗੱਲ ਕਰਦੇ ਨੇ, ਫਿਰ ਵੀ ਲੋਕਾਂ ਨੇ ਵੋਟਾਂ ਪਾਈਆਂ ਨੇ ਨਾ। ਤੇ ਮਾਨ ਸਾਹਿਬ ਉੱਥੇ ਜਾ ਕੇ ਜੇ ਇੰਡੀਆ ਦੀ ਗੱਲ ਕਰੇਗਾ ਫਿਰ ਅਸੀਂ ਕਹਾਂਗੇ ਵੀ ਗਲਤ ਬੰਦਾ। ਮਾਨ ਸਾਹਿਬ ਆਪਣੇ ਅਧਿਕਾਰਾਂ ਦੀ, ਆਪਣੇ ਕੌਮ ਦੀ MP ਜਿੱਤ ਕੇ ਵੀ ਉਹਨੇ ਕਿਹਾ ਵੀ ਕੇਸਰੀ ਨਿਸ਼ਾਨ ਚਲਾਓ, ਉਹਨਾਂ ਦੇ ਝੰਡੇ ਦੀ ਗੱਲ ਤਾਂ ਨਹੀਂ ਕੀਤੀ। ਫਿਰ ਇਹਨੂੰ ਤੁਸੀਂ ਕੀ ਕਹੋਗੇ? ਮਤਲਬ ਇਹ ਚਾਹੁੰਦੇ ਨੇ ਕਿ ਤੁਹਾਡਾ ਕੋਈ ਵੀ MP ਜਿੱਤੇ ਤੇ ਉਹ ਇਹ ਗੱਲ ਕਹਿ ਦੇ ਵੀ ਮੈਂ ਨਹੀਂ ਤੁਹਾਡੀ ਸਹੁੰ ਚੁੱਕਦਾ। ਮੈਂ ਤਾਂ ਸਕਾਟਲੈਂਡ ਜਿਹੜਾ ਆ ਉਹਦੇ ਵੀ ਉੱਥੇ MP ਜਿੱਤਦੇ ਰਹੇ ਤੇ ਉਹਦੇ ਉੱਥੇ ਜਾਂਦੇ ਵੀ ਰਹੇ, ਸਹੁੰ ਵੀ ਚੁੱਕਦੇ ਰਹੇ ਤੇ ਉਹਨਾਂ ਨੇ ਵੋਟਾਂ ਵੀ ਪਵਾਈਆਂ ਆਪਣੇ ਦੇਸ਼ ਦੀਆਂ। ਬੇਸ਼ੱਕ ਉਹਨਾਂ ਦੇ ਹੱਕ 'ਚ ਜਿਹੜੀਆਂ ਵੋਟਾਂ ਘੱਟ 45% ਪਈਆਂ ਤੇ ਉਹ ਇੰਗਲੈਂਡ ਦੇ ਨਾਲ ਹੀ ਰਹਿ ਗਿਆ ਸਕਾਟਿਸ਼। ਇਹ ਬੜੀਆਂ ਦੁਨੀਆ ਦੀ ਉਦਾਹਰਨਾਂ ਨੇ, ਕੋਈ ਇੱਕ ਗੱਲ ਨਹੀਂ, ਲੋਕਾਂ ਨੂੰ ਸਟੱਡੀ ਕਰਨੀ ਚਾਹੀਦੀ। ਮਾਨ ਸਾਹਿਬ ਦੇ ਉੱਪਰ ਹੋਰ ਵੀ ਇਲਜ਼ਾਮ ਲੱਗਦੇ ਨੇ, ਕਹਿੰਦੇ ਕਿ ਜਿਨ੍ਹਾਂ ਨੇ ਦੇਸ਼ ਆਜ਼ਾਦ ਕਰਾਇਆ ਉਹਨਾਂ ਨੂੰ ਉਹ ਅੱਤਵਾਦੀ ਕਹੀ ਜਾਂਦੇ ਨੇ। ਭਗਤ ਸਿੰਘ ਵਾਲਾ ਬਿਆਨ ਪਿੱਛੇ ਤਾਜ਼ਾ ਬਿਆਨ ਆ, ਉਹ ਹਲੇ ਤੱਕ ਠੱਲ ਪਾਉਣ ਦਾ ਨਾਂ ਨਹੀਂ ਲੈ ਰਿਹਾ। ਦੇਖੋ ਮੈਂ ਵੈਸੇ ਪਹਿਲਾਂ ਵੀ ਕਿਸੇ ਚੈਨਲ ਦੇ ਉੱਤੇ ਗੱਲ ਕੀਤੀ ਸੀ ਵੀ ਇਹ ਮੇਰੇ ਕੱਦ ਤੋਂ ਬਿਆਨ ਜਿਹੜਾ ਵੱਡਾ ਆ, ਪਰ ਮੈਂ ਇਸ ਗੱਲ ਦੀ ਉੱਥੇ ਵੀ ਇਹ ਡਿਨਾਈ ਕੀਤਾ ਸੀ ਵੀ ਮੈਂ ਕਿਸੇ ਵੀ ਬੰਦੇ ਨੂੰ
ਜਿਹੜਾ ਬਾਗੀ ਹੋ ਕੇ ਕਿਸੇ ਸਟੇਟ ਲਈ ਕਿਸੇ ਝੰਡੇ ਹੇਠ ਲੜਿਆ ਆ, ਚਾਹੇ ਉਹ ਕਿਸੇ ਵੀ ਮੁਲਕ ਦਾ ਹੋਏ, ਔਰ ਉਸ ਲੈਵਲ ਦਾ ਬਾਗੀ ਹੋਵੇ। ਇਹ ਨਹੀਂ ਵੀ ਉਹਦੀ ਕੋਈ ਨਿੱਜ ਹੋਵੇ, ਉਹ ਖਾਲਸੇ ਦੇ ਆਦਰਸ਼ਾਂ ਦੇ ਮੁਤਾਬਕ ਉਹ ਜਿਹੜੀਆਂ ਹੱਕੀ ਮੰਗਾਂ ਨੇ, ਉਹ ਜ਼ੁਲਮ ਦੇ ਖਿਲਾਫ ਲੜਿਆ ਹੋਵੇ, ਤਾਂ ਉਹ ਬੰਦੇ ਨੂੰ ਮੈਂ, ਜੇ ਅਸੀਂ ਭਗਤ ਸਿੰਘ ਨੂੰ ਆਪਣਾ ਹੀਰੋ ਨਹੀਂ ਮੰਨਦੇ ਤਾਂ ਮੈਂ ਉਹਨੂੰ ਅੱਤਵਾਦੀ ਵੀ ਨਹੀਂ ਮੰਨਦਾ। ਇਹ ਮੇਰੀ ਨਿੱਜੀ ਗੱਲ ਆ ਕਿ ਮੈਂ ਭਗਤ ਸਿੰਘ ਨੂੰ ਅੱਤਵਾਦੀ ਨਹੀਂ ਮੰਨਦਾ ਹੈਗਾ। ਮਾਨ ਸਾਹਿਬ ਇਹਦਾ ਬਿਹਤਰ ਜਵਾਬ ਦੇ ਦੇਣ, ਉਹ ਪੜ੍ਹੇ ਲਿਖੇ ਨੇ, ਉਹਨਾਂ ਨੂੰ ਹਿਸਟਰੀ ਦਾ ਜ਼ਿਆਦਾ ਮੇਰੇ ਨਾਲੋਂ ਪਤਾ ਆ, ਉਹ ਇਹਦਾ ਜਵਾਬ ਦੇ ਸਕਦੇ ਨੇ ਕਿਉਂਕਿ ਉਹਨਾਂ ਨੇ ਇਹ ਕਿਹਾ ਆ। ਜੇ ਮੈਂ ਇਹ ਗੱਲ ਕਹੂੰਗਾ ਤੇ ਮੈਂ ਇਹਦਾ ਜਵਾਬ ਦੇਵਾਂਗਾ। ਜੇ ਅਸੀਂ ਗੱਲ ਕਰਦੇ ਹਾਂ ਪੰਜਾਬ ਦੇ ਹੱਕਾਂ ਲਈ ਤੁਸੀਂ ਲੜਦੇ ਰਹੇ ਹੋ, ਪੰਜਾਬ ਦਾ ਉਹ ਸੰਤਾਪ ਜਿਹੜਾ ਹੱਡੀ ਹੰਡਾਇਆ ਤੇ ਅੱਖੀਂ ਦੇਖਿਆ ਬਾਬਾ ਬਖਸ਼ੀਸ਼ ਸਿੰਘ ਨੇ, ਪਰ ਹੱਕਾਂ ਦੇ ਲਈ ਤੁਸੀਂ ਲੜਦੇ ਰਹੇ ਹੋ ਹਮੇਸ਼ਾ। ਪੰਜਾਬ ਦੇ ਪਾਣੀਆਂ ਦੀ ਗੱਲ ਕਰ ਲਈਏ ਜਾਂ ਪੰਜਾਬ ਦੇ ਪੰਜਾਬੀ ਬੋਲਦੇ ਇਲਾਕਿਆਂ ਦੀ ਗੱਲ ਕਰ ਲਈਏ ਜਾਂ ਚੰਡੀਗੜ੍ਹ ਦੀ ਗੱਲ ਕਰ ਲਈਏ, ਕਿਤੇ ਨਾ ਕਿਤੇ ਜਾ ਕੇ ਉਹ ਆਵਾਜ਼ ਬੁਲੰਦ ਤਾਂ ਹੁੰਦੀ ਹੈ ਪਰ ਫੇਰ ਕਿਤੇ ਦਬ ਕੇ ਰਹਿ ਜਾਂਦੀ ਹੈ। ਇਹਦਾ ਕੀ ਕਾਰਨ ਆ? ਨਹੀਂ, ਉਦੋਂ ਤਾਂ ਹੁਣ ਅੱਗੇ ਲੰਘ ਗਏ ਸੀ। ਇਹ ਮੰਗਾਂ ਤਾਂ ਓਨਾ ਚਿਰ ਸਨ ਜਿੰਨਾ ਚਿਰ ਮੋਰਚੇ ਚੱਲਦੇ ਨੇ। ਜਦੋਂ ਦਰਬਾਰ ਸਾਹਿਬ ਤੇ ਹਮਲਾ ਹੋ ਗਿਆ, ਜਦੋਂ ਸੰਤਾਂ ਨੇ ਗੱਲ ਕਹੀ ਕਿ ਜੇ ਫੌਜ ਚੜ ਕੇ ਆਈ ਦਰਬਾਰ ਸਾਹਿਬ ਤੇ ਹਮਲਾ ਹੁੰਦਾ ਹੈ ਤੇ ਖਾਲਿਸਤਾਨ ਦੀ ਨੀਂਹ ਰੱਖੀ ਜਾਊਗੀ, ਸਾਡੇ ਵੱਖਰੇ ਦੀ ਨੀਂਹ ਰੱਖੀ ਗਈ ਆ। ਹੁਣ ਇਦੋਂ ਅਸੀਂ ਅੱਗੇ ਚਲੇ ਗਏ ਹਾਂ। ਫਿਰ ਵੀ ਅਸੀਂ ਆਪਣੀਆਂ ਜਿਹੜੀਆਂ ਸਾਡੀ ਕੌਮ ਦੀਆਂ ਮੰਗਾਂ ਨੇ, ਸਾਡੇ ਕੌਮ ਦੇ ਜਿਹੜੇ ਹੱਕ ਨੇ, ਉਹਦੇ ਲਈ ਅਸੀਂ ਜਦੋਜਹਿਦ ਕਰ ਰਹੇ ਹਾਂ ਵੱਖ-ਵੱਖ ਤਰੀਕਿਆਂ ਨਾਲ। ਅੱਗੇ ਲੰਘ ਗਏ, ਪਰ ਪਾਣੀ ਤਾਂ ਜਿਉਂ ਦੀ ਤਿਉਂ ਹੀ ਜਾ ਰਿਹਾ ਦੂਜੇ ਸੂਬਿਆਂ ਨੂੰ, ਦੂਜੀਆਂ ਸਟੇਟਾਂ ਨੂੰ। ਜੇਕਰ ਅਸੀਂ ਗੱਲ ਕਰਦੇ ਹਾਂ ਜਿਹੜੇ ਧਰਮ ਯੁੱਧ ਮੋਰਚੇ ਨੂੰ ਲੈ ਕੇ ਜਿਹੜੇ ਪਾਣੀਆਂ ਦੇ ਮੁੱਦੇ ਚੱਲੇ ਸੀ, ਪਾਣੀ ਤਾਂ ਜਿਉਂ ਦੀ ਤਿਉਂ ਜਾ ਰਿਹਾ ਪਿਛਲੇ 70 ਸਾਲਾਂ ਤੋਂ 75 ਸਾਲਾਂ ਤੋਂ। ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ, ਅਸੀਂ ਉਹਦੇ ਲਈ ਜਦੋਜਹਿਦ ਕਰ ਰਹੇ ਹਾਂ। ਅਸੀਂ ਪਾਣੀ ਵਾਲੇ ਮੋਰਚੇ ਤੋਂ ਪਿੱਛੇ ਥੋੜ੍ਹਾ ਹਟੇ ਹਾਂ। ਮੇਰਾ ਮਤਲਬ ਇਹ ਆ ਵੀ ਪਹਿਲਾਂ ਕੱਲੀ ਪਾਣੀਆਂ ਦੀ ਗੱਲ ਸੀ, ਇਹਨਾਂ ਤੋਂ ਹੱਕ ਲੈਣ ਦੀ ਗੱਲ ਸੀ, ਉਦੋਂ ਬਾਅਦ ਤਾਂ ਵੱਖਰੇ ਦੇਸ਼ ਦੀ ਗੱਲ ਚੱਲ ਗਈ ਨਾ। ਮੇਰੀ ਗੱਲ ਸਮਝੋ, ਇਹ ਨਹੀਂ ਵੀ ਅਸੀਂ ਪਾਣੀ ਵਾਲੇ ਮੋਰਚੇ ਤੋਂ ਪਿੱਛੇ ਹਾਂ, ਪਰ ਗੱਲ ਇਦੋਂ ਅੱਗੇ ਲੰਘ ਗਈ ਵੀ ਅਸੀਂ ਜਿਹੜਾ ਆ ਸਾਡਾ ਹੁਣ ਅਸੀਂ ਜਦੋਜਹਿਦ ਕਰ ਰਹੇ ਹਾਂ। ਮਾਨ ਸਾਹਿਬ ਕਹਿੰਦੇ ਨੇ ਵੀ ਅਸੀਂ ਸ਼ਾਂਤਮਈ ਤਰੀਕੇ ਦੇ ਨਾਲ ਉਹਦੀ ਗੱਲ ਕਰ ਰਹੇ ਹਾਂ। ਅਸੀਂ ਉਹਨਾਂ ਦੇ ਸਪੋਰਟਰ ਹਾਂ ਕਿ ਸਾਡਾ ਆਪਣਾ ਰਾਜ ਸੀ, ਅਸੀਂ ਆਪਣੇ ਰਾਜ ਦੀ ਮੰਗ ਕਰਦੇ ਹਾਂ। ਸਾਨੂੰ ਵੱਖਰਾ ਰਾਜ ਚਾਹੀਦਾ ਇਸ ਕਰਕੇ ਆ ਕਿ ਇਹਨਾਂ ਨੇ ਸਾਡੇ ਨਾਲ ਇਨਸਾਫ ਨਹੀਂ ਕੀਤਾ। ਇਹਨਾਂ ਨੇ ਸਾਨੂੰ ਇਸ ਗੱਲ ਨਾਲ ਧੱਕਿਆ ਆ ਕਿ ਅਸੀਂ ਵੱਖ ਹੋਈਏ। ਅੱਜ ਵੀ ਕੱਲ ਪਰਸੋਂ ਦੀ ਗੱਲ ਹੈ, ਜੋਗਰਾਜ ਕਹਿਣ ਡੇ ਵੀ ਜੇ ਮੈਂ ਪ੍ਰਧਾਨ ਮੰਤਰੀ ਹੁੰਦਾ ਤੇ ਮੈਂ ਸਰਦਾਰ ਮਾਨ ਨੂੰ ਕਾਲੇ ਪਾਣੀ ਭੇਜ ਦਿੰਦਾ। ਦੇਖੋ ਤੁਸੀਂ ਕਿੱਡੀ ਗੱਲ ਆ। ਉਹ ਬਹੁਤ ਵੱਡਾ ਮਾਣ ਕਰਦਾ ਹੈ ਵੀ ਮੈਂ ਭਾਰਤ ਮਾਂ ਦਾ ਪੁਜਾਰੀ, ਮੈਂ ਇੰਡੀਅਨ, ਮੈਨੂੰ ਲੱਗਦਾ ਵੀ ਉਹਨਾਂ ਦੇ ਪਰਿਵਾਰ ਚੋਂ ਕਿਸੇ ਵੀ ਧੀ ਭੈਣ ਦੀ ਦਿੱਲੀ ਦੇ ਵਿੱਚ ਤਿਰੰਗੇ ਦੀ ਛਾਂ ਹੇਠ ਕੁਝ ਹੋਇਆ ਨਹੀਂ ਹੋਊਗਾ ਜਿਹੜਾ ਉਹਨਾਂ ਨੂੰ ਯਾਦ ਨਹੀਂ ਹੈਗਾ ਕਿ ਸਾਡੀ ਕੌਮ ਨਾਲ ਦਿੱਲੀ ਦੀਆਂ ਸੜਕਾਂ ਤੇ ਕੀ ਹੋਇਆ। ਜਿਹੜਾ ਉਹ ਕਹਿੰਦਾ ਕਿ ਮੈਂ ਸਪੁੱਤਰ ਸ਼ਹੀਦ ਬਾਬਾ ਦੀਪ ਸਿੰਘ, ਤੇ ਮੈਂ ਉਹਨੂੰ ਪੁੱਛਣਾ ਚਾਹੁੰਦਾ ਕਿ ਤੇਰੇ ਪਿਓ ਜਿਹਨੂੰ ਮੰਨਣਾ ਬਾਬਾ ਦੀਪ ਸਿੰਘ ਸ਼ਹੀਦ, ਉਸ ਦੀ ਜਿੱਥੇ ਜਗ੍ਹਾ ਆ ਉੱਥੇ ਟੈਂਕ ਖੁੱਭ ਕੇ ਤੇ ਅਕਾਲ ਤਖਤ ਸਾਹਿਬ ਦੇ ਉੱਤੇ ਜਿਹੜੇ ਗੋਲੇ ਦਾਗਦਾ ਰਿਹਾ, ਉਹ ਗੱਲ ਕਿਉਂ ਭੁੱਲ ਜਾਂਦੇ ਨੇ? ਉਹ ਤਿਰੰਗੇ ਲਾ ਕੇ ਉਹਨਾਂ ਅਕਾਲ ਤਖਤ ਸਾਹਿਬ ਦੇ ਉੱਤੇ ਵੀ ਤਿਰੰਗਾ ਲਾਇਆ ਸੀ। ਇਹ ਤੁਸੀਂ ਵੇਖੋ, ਇਹ ਗੱਲਾਂ ਛੋਟੀਆਂ ਨਹੀਂ ਹੈਗੀਆਂ ਤੇ ਬੜਾ ਪਿਛੋਕੜ ਆ, ਤਾਂ ਅਸੀਂ ਕਹਿੰਦੇ ਅਸੀਂ ਤਿਰੰਗਾ ਨਹੀਂ ਲਾਉਣਾ ਹੈਗਾ। ਜੋਗਰਾਜ ਸਿੰਘ ਤਾਂ ਆਪ ਕਹਿੰਦਾ ਮੈਂ ਸਿੱਖ ਹਾਂ, ਮੈਂ ਬੰਦੀ ਸਿੰਘਾਂ ਦੀ ਗੱਲ ਕਰਦਾ। ਜੋਗਰਾਜ ਸਿੰਘ ਤਾਂ ਉਦੋਂ ਗਏ ਨੇ ਬੰਦੀ ਸਿੰਘਾਂ ਵਾਲੇ ਮੋਰਚੇ ਦੇ ਵਿੱਚ ਵੀ। ਇਹ ਉਹ ਜਾਣਾ ਜਾਂ ਨਾ ਜਾਣਾ ਗੱਲ ਤੇ ਸਟੈਂਡ ਦੀ ਆ। ਹੁਣ ਲਾਉਣ ਫਿਰ ਕੇਸਰੀ ਨਿਸ਼ਾਨ ਕਿਉਂ ਨਹੀਂ ਲਾਉਂਦੇ? ਬਾਬਾ ਦੀਪ ਸਿੰਘ ਕਹਿੰਦਾ ਵੀ ਤਿਰੰਗਾ ਲਾਓ, ਵੀ ਜਿਹੜੇ ਟੈਂਕਾਂ ਨਾਲ ਚੜ੍ਹ ਕੇ ਆਏ ਸੀ ਉਹਨਾਂ ਦਾ ਨਿਸ਼ਾਨ ਲਾਓ। ਜੇ ਤਿਰੰਗੇ ਦਾ ਇਨਸਾਫ ਲੈ ਕੇ ਦਿੰਦੇ ਨੇ, ਕਰਾਉਣ ਬੰਦੀ ਸਿੰਘ ਰਿਹਾ ਕਰਾ ਲੈਣ ਜਾ ਕੇ ਗੱਲ, ਇਸ ਤਿਰੰਗੇ ਵਾਲਿਆਂ ਨਾਲ ਗੱਲ ਕਰਨ ਜਾ ਕੇ, ਇਹ ਤਿਰੰਗੇ ਵਾਲਿਆਂ ਨਾਲ ਗੱਲ ਕਰਨਾ। ਫਿਰ ਇਹਨਾਂ ਦੇ ਜਿਹੜੇ ਚਹੇਤੇ ਚੈਨਲ ਲਿਖ ਦੇਣਗੇ ਕਿ ਬੰਦੀ ਸਿੰਘਾਂ ਦੀ ਰਿਹਾਈ ਹੋਣੀ ਚਾਹੀਦੀ ਹੈ ਜਿਨ੍ਹਾਂ ਦੀ ਸਜ਼ਾ ਪੂਰੀ ਹੋ ਗਈ ਹੈ। ਲੱਖ ਦੀ ਲਾਹਨਤ ਆ ਤੁਹਾਡੇ ਉੱਤੇ। ਇਹ ਇੱਕ ਸਵਾਲ ਬਣਦਾ, ਰਿਹਾਈ ਹੋਣੀ ਹੀ ਚਾਹੀਦੀ ਹੈ, ਪੁੱਛ ਕੀ ਰਹੇ ਹੋ? ਸੋ ਇਹ ਲੋਕ ਜਿਹੜੇ ਨੇ ਇਹ ਜਾਣ ਬੁੱਝ ਕੇ ਕਿਸੇ ਗੱਲ ਨੂੰ ਕਨਵਰਟ, ਤੇ ਇਹਨਾਂ ਨੂੰ ਇਹ ਚੀਜ਼ ਦਾ ਚਾਅ ਆ ਵੀ ਅਸੀਂ ਬਸ ਕਿਸੇ ਨੂੰ ਟਾਰਗੇਟ ਕਰਨਾ ਆ, ਤੇ ਅਸੀਂ ਕਿੰਨੀ ਕੁ ਚਾਪਲੂਸੀ ਕਰ ਸਕਦੇ ਹਾਂ, ਜਿੰਨੀ ਮਰਜ਼ੀ ਕਰ ਲਓ। ਜਿੱਦਣ ਵੱਢਣ ਆਏ ਨਾ ਤੁਹਾਨੂੰ, ਉਦੋਂ ਸਿੱਖਾਂ 'ਚ ਅੰਡਰਲਾਈਨ ਕਰਕੇ ਤੁਹਾਨੂੰ ਵੱਢਣਗੇ। ਮਤ ਸੋਚੋ ਕਿ ਤੁਸੀਂ ਬਚ ਜਾਓਗੇ, ਜਿੰਨਾ ਮਰਜ਼ੀ ਥੱਲੇ ਲੰਮੇ ਪੈ ਜਾਓ। ਦਿੱਲੀ ਵਾਲਿਆਂ ਨੇ ਸਵਾਦ ਪਹਿਲਾਂ ਵੇਖਿਆ ਆ, ਉੱਥੇ ਕਰਨਲਾਂ ਜਰਨਲਾਂ ਨੂੰ, ਈਵਨ ਜਿਹੜਾ ਰਾਸ਼ਟਰਪਤੀ ਜਿਹਨੇ ਸਾਈਨ ਕੀਤੇ ਸੀ ਦਰਬਾਰ ਸਾਹਿਬ ਤੇ ਹਮਲਾ ਉਹਨੂੰ, ਉਹਦੀ ਗੱਡੀ ਨੂੰ ਵੀ ਵੱਟੇ ਮਾਰੇ ਉਹਨਾਂ ਨੇ ਫੜ ਕੇ। ਠੀਕ ਹੈ ਜੀ। ਸੋ ਇੱਥੇ ਉਹਨਾਂ ਨੇ ਤੁਹਾਨੂੰ ਜਦੋਂ ਸਪੁੱਤਰ ਬਾਬਾ ਦੀਪ ਸਿੰਘ, ਤੁਹਾਨੂੰ ਇਹਦੇ 'ਚ ਅੰਡਰਲਾਈਨ ਕਰਕੇ ਮਾਰਨਗੇ। ਜਿੱਦਣ ਉਹਨਾਂ ਨੇ ਮਾਰਿਆ ਤੁਹਾਨੂੰ ਵੱਖ ਨਹੀਂ ਕਰਦੇ, ਜਿੰਨਾ ਮਰਜ਼ੀ ਥੱਲੇ ਲੰਮੇ ਪੈ ਜਾਓ। ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ। ਤਾਂ ਸਾਡੇ ਨਾਲ ਇਸ ਵਕਤ ਬਾਬਾ ਬਖਸ਼ੀਸ਼ ਸਿੰਘ ਮੌਜੂਦ ਸਨ, ਤਾਂ ਇਹਨਾਂ ਦੇ ਨਾਲ ਅਸੀਂ ਗੱਲਬਾਤ ਕਰੀ ਆ। ਜਿਹੜਾ ਮੁੱਦਾ ਚੱਲ ਰਿਹਾ, ਜਿਹੜੇ ਮੁੱਦੇ ਨੂੰ ਲੈ ਕੇ ਅਸੀਂ ਗੱਲਬਾਤ ਕਰ ਰਹੇ ਹਾਂ, ਤਾਂ ਇੱਕ ਵਾਰ ਫਿਰ ਦੱਸ ਦਈਏ ਕਿ ਅਸੀਂ ਬਹਿਮਲ ਕਲਾਂ ਬੈਠੇ ਹਾਂ, ਜਿੱਥੇ ਪਿਛਲੇ 7 ਸਾਲਾਂ ਤੋਂ ਇਨਸਾਫ ਨਹੀਂ ਮਿਲਿਆ ਤੇ ਗੋਲੀ ਚੱਲੀ ਤਾਬੜਤੋੜ ਤੇ 2 ਸਿੱਖ ਸ਼ਹੀਦ ਕਰ ਦਿੱਤੇ ਗਏ। ਤਾਂ ਦੇਖਣਾ ਇਹ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਰੰਗ ਲਿਆਂਦਾ ਜਾਂਦਾ, ਕੌਣ ਕਿਹਦੇ ਵੱਲ ਖੜਦਾ। ਤਾਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ।
2015 ਦੇ ਵਿੱਚ ਗੋਲੀਆਂ ਚਲਾਈਆਂ ਗਈਆਂ ਸੀ, 2 ਸਿੱਖ ਸੀ ਜਿਹੜੇ ਉਹ ਸ਼ਹੀਦ ਕਰ ਦਿੱਤੇ ਗਏ ਸੀ। ਤੁਸੀਂ ਕੀ ਮੰਨਦੇ? ਮੈਂ ਤਾਂ ਤੁਹਾਨੂੰ ਉਹੀ ਗੱਲ ਕਹੀ ਆ ਕਿ ਵੀ ਕੁਝ ਫਰਕ ਹੀ ਨਹੀਂ ਪਿਆ। ਹੁਣ ਜੇ ਤੁਸੀਂ ਦੱਸਦੇ ਹੋ ਲੋਕ ਕਹਿੰਦੇ ਨੇ ਵੀ ਜਿਹੜਾ ਉਹ ਦੌਰ ਸੀ ਉਹ ਬੜਾ ਖਤਰਨਾਕ ਸੀ, ਤਾਂ ਇੱਕ ਉਸ ਦੌਰ ਨੂੰ ਤੁਸੀਂ ਕਿਵੇਂ ਲਾਓਗੇ ਜਿਸ ਦੌਰ ਦੇ ਵਿੱਚ ਸਿੱਖ ਦੇ ਹੱਥ 'ਚ ਹਥਿਆਰ ਨਹੀਂ ਹੈਗਾ, ਮਾਲਾ ਆ, ਉਹ ਨਾਮ ਜਪ ਰਿਹਾ, ਫਿਰ ਵੀ ਹਕੂਮਤ ਉੱਤੇ ਗੋਲੀ ਚਲਾ ਰਹੀ ਹੈ, ਤਾਂ ਤੁਸੀਂ ਇਸ ਦੌਰ ਨੂੰ ਉਹਦੇ ਨਾਲੋਂ ਭਿਆਨਕ ਨਹੀਂ ਸਮਝੋਗੇ? ਜਿਹੜੇ ਇੱਕ ਇਸ ਰਾਸ਼ਟਰਵਾਦ ਦੇ ਪੁਜਾਰੀ ਨੇ, ਜਿਹੜੇ ਉਸ ਤਿਰੰਗੇ ਦੇ ਪੁਜਾਰੀ ਨੇ, ਉਹ ਵੀ ਤਾਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਨੇ। ਜਦ ਦੀਪ ਸਿੱਧੂ ਨਿਸ਼ਾਨ ਸਾਹਿਬ ਦੀ ਗੱਲ ਆਉਂਦੀ ਹੈ, ਝੰਡੇ ਦੀ, ਕੇਸਰੀ ਝੰਡੇ ਦੀ, ਉਹ ਚੜ੍ਹਦਾ ਆ ਲਾਲ ਕਿਲੇ ਦੇ ਉੱਤੇ, ਤਾਂ ਤੁਸੀਂ ਉੱਥੇ ਮੌਜੂਦ ਸੀਗੇ ਉਹਦੇ ਵਿੱਚ। ਹੁਣ ਨੌਜਵਾਨ ਯਾਦ ਰੱਖਦੇ ਨੇ ਕਿ ਜਦ ਦੀਪ ਸਿੱਧੂ ਨੇ ਝੰਡੇ ਦੀ ਗੱਲ ਕੀਤੀ ਜਾਂ ਸਾਥੀਆਂ ਦੇ ਨਾਲ ਉੱਥੇ ਗਿਆ ਜਾਂ ਝੰਡਾ ਉੱਥੇ ਸਿੰਘਾਂ ਨੇ ਚੜ੍ਹਾਇਆ, ਤਾਂ ਉਦੋਂ ਕਿਹੜੇ ਬੰਦੇ ਹੱਕ 'ਚ ਖੜੇ ਤੇ ਕਿਹਦੇ ਉਹਦੇ ਉਲਟ ਖੜੇ। ਹੁਣ ਇਸ ਕੇਸਰੀ ਨਿਸ਼ਾਨ ਨੇ ਵੀ ਬਹੁਤ ਕੁਝ ਨੰਗਾ ਕਰ ਦੇਣਾ ਹੈ। ਇਹ ਸਾਨੂੰ ਬੜੀ ਮਹਾਰਾਜ ਦੀ ਕਿਰਪਾ ਹੋਈ ਆ ਕਿ ਬਹੁਤ ਲੋਕ ਇੱਥੇ ਨੰਗੇ ਹੋਣਗੇ। ਕਿੰਨੇ ਇਹਨਾਂ ਦੇ ਜਿਹੜੇ ਸਿੱਖ ਲੀਡਰ ਨੇ ਉਹ ਸਾਰੇ ਹੀ ਇਸ ਨਿਸ਼ਾਨ ਸਾਹਿਬ ਤੋਂ ਪਾਸਾ ਵੱਟ ਗਏ ਨੇ। ਕਿਸੇ ਨੇ ਇਹ ਨਹੀਂ ਕਿਹਾ, ਔਰ ਸੁਣ ਲਓ, ਨਾਨਕਸਰ ਸੰਪਰਦਾਇ, ਰਾੜਾ ਸਾਹਿਬ ਸੰਪਰਦਾਇ, ਨਿਹੰਗ ਸਿੰਘ ਜਥੇਬੰਦੀਆਂ ਕੋਲ ਜਿੰਨੇ ਦਲ ਨੇ, ਤੁਸੀਂ ਮੈਨੂੰ ਲੱਗਦਾ ਵੀ ਬਾਬਾ ਰਾਜਾ ਰਾਜ ਸਿੰਘ ਤੇ ਬਾਬੇ ਕੁਲਵਿੰਦਰ ਸਿੰਘ ਤੋਂ ਤੇ ਬਾਬੇ ਅਮਨ ਤੋਂ ਬਿਨਾ ਕਿਸੇ ਦੀ ਸ਼ਾਇਦ ਆਵਾਜ਼ ਵੀ ਨਹੀਂ ਨਿਕਲੀ ਹੋਣੀ ਇਹਨਾਂ ਝੰਡਿਆਂ ਪ੍ਰਤੀ। ਇਹਨਾਂ ਨਾਲੋਂ ਤਾਂ ਸਰਸੇ ਵਾਲਾ 1000 ਦਰਜਾ ਚੰਗਾ ਨਹੀਂ। ਬਲਾਤਕਾਰ ਦੇ ਕੇਸ ਦੇ ਵਿੱਚ ਉਹ ਸਜ਼ਾ ਭੁਗਤ ਰਿਹਾ ਆ, ਤੇ ਉਹਨੇ ਆਪਣੇ ਪੈਰੋਕਾਰਾਂ ਨੂੰ ਅਪੀਲ ਕੀਤੀ ਹੈ ਕਿ ਤੁਸੀਂ ਤਿਰੰਗਾ ਲਾਓ। ਸਾਡੇ ਵਾਲਿਆਂ ਨੂੰ ਕਿਹੜੀ ਸੁਸਰੀ ਪਈ ਹੈ, ਸਾਡੇ ਵਾਲਿਆਂ ਨੂੰ ਕਿਹੜੀ ਮੌਤ ਪਈ ਹੈ ਵੀ ਇਹ ਆਪਣੀ ਕੌਮ ਨੂੰ ਅਪੀਲ ਨਹੀਂ ਕਰ ਸਕਦੇ। ਇਹਨਾਂ ਦੇ ਵਿੱਚ 2-2 ਹਜ਼ਾਰ 50-50 ਲੱਖ ਪੈਰੋਕਾਰ ਹੈਗੇ ਨੇ। ਮਾਨ ਸਾਹਿਬ ਆਪਣੇ ਅਧਿਕਾਰਾਂ ਦੀ, ਆਪਣੇ ਕੌਮ ਦੀ, MP ਜਿੱਤ ਕੇ ਵੀ ਉਹਨੇ ਕਿਹਾ ਵੀ ਕੇਸਰੀ ਨਿਸ਼ਾਨ ਚਲਾਓ, ਉਹਨਾਂ ਦੇ ਝੰਡੇ ਦੀ ਗੱਲ ਤਾਂ ਨਹੀਂ ਕੀਤੀ। ਸੋ ਇਹ ਬੜਾ ਜ਼ਰੂਰੀ ਹੈ ਕਿ 14 ਤੇ 15 ਤਰੀਕ ਅਗਸਤ ਦੀ ਨੂੰ ਆਪਾਂ ਸਾਰਿਆਂ ਨੇ ਆਪਣੇ ਨਿਸ਼ਾਨ ਸਾਹਿਬ ਆਪਣੇ ਘਰਾਂ ਦੇ ਉੱਤੇ ਚਲਾਉਣੇ ਨੇ। ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ। ਤਾਂ ਅੱਜ ਅਸੀਂ ਇੱਕ ਵਾਰ ਫੇਰ ਤੁਹਾਨੂੰ ਉਸ ਦੌਰ ਦੀ ਯਾਦ ਕਰਵਾ ਦਿੰਦੇ ਹਾਂ ਜਿਸ ਦੌਰ ਦੇ ਵਿੱਚ ਪੰਜਾਬ ਨੇ ਸਮੇਂ-ਸਮੇਂ ਤੇ ਸੰਤਾਪ ਹੰਢਾਇਆ, ਤੇ ਪੰਜਾਬ ਦਾ ਉਹ ਸੰਤਾਪ ਹਮੇਸ਼ਾ ਇੱਕ ਅੱਲੇ ਜ਼ਖਮ ਦੀ ਵਾਂਗ ਅੱਲਾ ਹੀ ਰਿਹਾ। ਤਾਂ ਸਾਡੇ ਨਾਲ ਅੱਜ ਬਾਬਾ ਬਖਸ਼ੀਸ਼ ਮੌਜੂਦ ਨੇ, ਤਾਂ ਅਸੀਂ ਗੱਲਬਾਤ ਕਰਦੇ ਹਾਂ ਪੰਜਾਬ ਦੇ ਉਸ ਦਹਾਕੇ ਦੀ ਜਿਸ ਦਹਾਕੇ ਦੇ ਵਿੱਚ ਪੰਜਾਬ ਦੇ ਪੁੱਤਾਂ ਦੀਆਂ ਜੰਜਾਂ ਉਡੀਕਦੀਆਂ ਰਹੀਆਂ ਮਾਵਾਂ, ਤੇ ਘਰਾਂ ਤੋਂ ਗਏ ਪੁੱਤ ਵਾਪਸ ਨਹੀਂ ਪਰਤੇ। ਤਾਂ ਅਸੀਂ ਗੱਲਬਾਤ ਕਰਾਂਗੇ। ਬਾਬਾ ਜੀ ਬਹੁਤ ਬਹੁਤ ਸਵਾਗਤ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕੀ ਫਤਿਹ ਜੀ। ਜੇਕਰ ਅਸੀਂ ਗੱਲ ਕਰਦੇ ਹਾਂ ਪੰਜਾਬ ਦੇ ਉਸ ਦੌਰ ਦੀ, ਪੰਜਾਬ ਦੇ ਉਸ ਦਹਾਕੇ ਦੀ, ਫਿਰ ਅੱਜ ਇੱਕ ਕਿਸੇ ਨਾ ਕਿਤੇ ਜਾ ਕੇ ਫਿਰ ਉਸ ਦੌਰ ਵੱਲ ਧੱਕਣ ਦੀਆਂ ਕੋਸ਼ਿਸ਼ਾਂ ਪੰਜਾਬ ਨੂੰ ਹੋ ਰਹੀਆਂ ਨੇ, ਤੁਸੀਂ ਕੀ ਮੰਨਦੇ ਹੋ? ਬਿਲਕੁਲ ਜੀ, ਮੈਂ ਤਾਂ ਕਹਿੰਦਾ ਵੀ ਪੰਜਾਬ ਉਸ ਦੌਰ ਦੇ ਵਿੱਚੋਂ ਨਿਕਲਿਆ ਹੀ ਨਹੀਂ ਕਦੀ। ਕਿ ਤੁਸੀਂ ਦੇਖੋ ਕਿ ਜਾਂ ਜਦੋਂ ਹਕੂਮਤ ਧੱਕਾ ਕਰਨੋਂ ਹਟ ਜੇ ਜਾਂ ਬੇਇਨਸਾਫੀ ਕਰਨੋਂ ਹਟ ਜੇ, ਉਦੋਂ ਆਪਾਂ ਮੰਨਣੇ ਵੀ ਪੰਜਾਬ ਉਸ ਦੌਰ 'ਚੋਂ ਨਿਕਲਿਆ। ਸਟੇਟ ਉਸ ਦੌਰ 'ਚੋਂ ਆਪਣੇ ਪ੍ਰੈਸ਼ਰ ਨਾਲ ਆਸੇ-ਪਾਸੇ ਹੋ ਸਕਦੀ ਹੈ, ਪਰ ਸਿੱਖਾਂ ਨਾਲ ਕਹਾਣੀ ਜਿਹੜੀ ਉਹ ਜਿਉਂ ਦੀ ਤਿਉਂ ਹੀ ਆ। ਜੇ ਕੋਈ ਵੀ ਇੱਦਾਂ ਦੀ ਗੱਲ ਹੁੰਦੀ ਆ, ਫੇਕ ਐਨਕਾਊਂਟਰ ਵੀ ਉਵੇਂ ਹੀ ਚੱਲ ਰਹੇ ਨੇ, ਕੇਸ ਵੀ ਉਵੇਂ ਹੀ ਹੋ ਰਹੇ ਨੇ, ਸਿੱਖਾਂ ਨੂੰ ਜਲੀਲ ਵੀ ਉਵੇਂ ਕੀਤਾ ਜਾ ਰਿਹਾ, ਸਿੱਖਾਂ ਨਾਲ ਧੱਕੇ ਵੀ ਉਵੇਂ ਹੋ ਰਹੇ ਨੇ, ਚਾਹੇ ਉਹ ਪਾਣੀ ਤੋਂ ਲੈ ਕੇ ਗੁਰਬਾਣੀ ਤੱਕ ਸਾਰਾ ਕੁਝ ਸਾਡੇ ਨਾਲ ਉਵੇਂ ਹੀ ਹੋ ਰਿਹਾ। ਮੈਨੂੰ ਕਿਸੇ ਗੱਲ 'ਚ ਵੀ ਜਿਹੜਾ ਹੈ ਉਹ ਬਦਲਾਅ ਨਹੀਂ ਬਦਲਾ। ਇੱਕ ਜ਼ਰੂਰ ਹੋ ਸਕਦਾ ਆ ਕਿ ਸੰਘਰਸ਼ ਦੇ ਪੈਂਤੜੇ ਬਦਲਦੇ ਰਹੇ ਨੇ ਵਾਰ-ਵਾਰ, ਕਿਤੇ ਹਥਿਆਰਬੰਦ ਸੰਘਰਸ਼ ਚੱਲਦਾ, ਕਿਤੇ ਫਿਰ ਕੋਈ ਖੜੋਤ ਆ ਜਾਂਦੀ ਹੈ, ਫਿਰ ਕਰਵਟ ਲੈਂਦਾ ਹੈ ਸੰਘਰਸ਼। ਪਰ ਮੈਨੂੰ ਨਹੀਂ ਕੋਈ ਵੀ ਇੱਦਾਂ ਦਾ ਫਰਕ ਲੱਗਦਾ। ਸਰਕਾਰਾਂ ਉਸ ਤੋਂ ਵੱਧ ਅੱਗੇ ਬਦਨੀਤ ਹੋ ਰਹੀਆਂ ਨੇ। ਜਦੋਂ ਤੁਹਾਨੂੰ ਫਿਜ਼ੀਕਲੀ ਸਰੀਰਕ ਤੌਰ 'ਤੇ ਕੋਈ ਗੋਲੀਆਂ ਮਾਰਦਾ ਹੈ ਤੇ ਉਦੋਂ ਤੁਹਾਡਾ ਇੱਕ ਬੰਦਾ ਮਾਰਿਆ ਜਾਂਦਾ ਹੈ। ਜਦੋਂ ਤੁਹਾਡੇ ਪੂਰੀ ਜੜ੍ਹ ਨੂੰ ਹੱਥ ਪਾਇਆ ਜਾਂਦਾ ਤਾਂ ਉਹ ਟੋਟਲ ਕੌਮ ਦੇ ਉੱਤੇ ਉਹਦਾ ਅਸਰ ਪੈਂਦਾ। ਜਿਵੇਂ ਤੁਸੀਂ ਸਿਧਾਂਤ ਦੀ ਗੱਲ ਕਰ ਲਓ, ਤੁਸੀਂ ਪੰਜਾਬੀ ਦੀ ਗੱਲ ਕਰ ਲਓ, ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੀ ਗੱਲ ਕਰ ਲਓ, ਜਾਂ ਸਾਡੀਆਂ ਜਿਹੜੀ ਸੱਭਿਆਚਾਰ ਆ ਉਹਦੀ ਗੱਲ ਕਰ ਲਓ, ਜਾਂ ਸਾਡੀਆਂ ਜਿੰਨੇ ਵੀ ਅਦਾਰੇ ਨੇ ਉਹਨਾਂ ਦੀ ਗੱਲ ਕਰ ਲਓ, ਇੰਸਟੀਟਿਊਸ਼ਨ ਨੇ ਜਿੰਨੇ ਵੀ, ਉਹਨਾਂ ਦੀ ਗੱਲ ਕਰ ਲਓ। ਸਾਰਿਆਂ ਦੇ ਵਿੱਚ ਕਿਤੇ ਨਾ ਕਿਤੇ ਵੜ ਕੇ ਉਹਨਾਂ ਨੇ ਸਾਡੀਆਂ ਜੜ੍ਹਾਂ ਨੂੰ ਜਿਹੜਾ ਆ ਵੱਢਣ ਦੀ ਕੋਸ਼ਿਸ਼ ਕਰ ਰਹੇ ਨੇ। ਫਿਜ਼ੀਕਲ ਨੁਕਸਾਨ ਕੋਈ ਵੀ ਕੌਮ, ਨੁਕਸਾਨ ਤਾਂ ਇੱਕ ਇੰਨਾ ਵੀ ਝੱਲਣਾ ਔਖਾ ਹੁੰਦਾ ਕਿਸੇ ਕੌਮ ਵਾਸਤੇ, ਪਰ ਫਿਰ ਵੀ ਕੌਮਾਂ ਦਾ ਜਿਹੜਾ ਫਿਜ਼ੀਕਲ ਨੁਕਸਾਨ ਹੈ ਉਹਦੇ ਨਾਲੋਂ ਜਿਹੜਾ ਦੂਜਾ ਨੁਕਸਾਨ ਹੈ ਉਹ ਕਈ ਹਜ਼ਾਰਾਂ ਗੁਣਾ ਵੱਧ ਹੁੰਦਾ ਆ।
ਜਦੋਂ ਉਹਨਾਂ ਦੀਆਂ ਜੜ੍ਹਾਂ ਨੂੰ, ਉਹਨਾਂ ਦੀ ਭਾਸ਼ਾ ਨੂੰ, ਉਹਨਾਂ ਦੇ ਸਿਧਾਂਤ ਨੂੰ ਹੱਥ ਪਾਇਆ ਜਾਏ। ਮੈਨੂੰ ਲੱਗਦਾ ਹੈ ਕਿ ਉਸ ਦੌਰ ਨਾਲੋਂ ਸਾਡੇ 'ਤੇ ਜ਼ੁਲਮ ਵੱਧ ਹੋ ਰਿਹਾ ਹੈ। ਇਹ ਆ ਵੀ ਇਹ ਅਣਦਿਸਿਆ ਆ, ਇਹ ਕੁਝ ਲੋਕਾਂ ਨੂੰ ਪਤਾ ਆ ਕਿ ਸਾਡੇ ਨਾਲ ਹੋ ਕੀ ਰਿਹਾ ਹੈ। ਬਹੁਤ ਲੋਕ ਅਵੇਅਰ ਨਹੀਂ, ਗੱਲ ਹੋਈ ਨੂੰ ਨੌਜਵਾਨ ਬਹੁਤ ਤੇਜ਼ੀ ਨਾਲ ਫੜਦੇ ਨੇ, ਪਰ ਉਸ ਤਰ੍ਹਾਂ ਉਹਨਾਂ ਨੂੰ ਅਜੇ ਸਮਝ ਨਹੀਂ ਆ ਰਹੀ ਵੀ ਸਾਡੇ ਨਾਲ ਉਹਨਾਂ ਨੂੰ ਇਹ ਤਾਂ ਪਤਾ ਆ ਕਿ ਸਾਡੇ ਨਾਲ ਕੁਝ ਬਹੁਤ ਗਲਤ ਹੋ ਰਿਹਾ, ਪਰ ਕਿਵੇਂ ਹੋ ਰਿਹਾ, ਕੀ ਹੋ ਰਿਹਾ, ਇਹ ਉਹਨਾਂ ਨੂੰ ਆਹਟ ਜ਼ਰੂਰ ਸੁਣਾਈ ਦਿੰਦੀ ਆ, ਪਰ ਸਪਸ਼ਟ ਰੂਪ 'ਚ ਸਾਹਮਣੇ ਸਾਰੀ ਸਿੱਖ ਕੌਮ ਦੇ ਸਾਹਮਣੇ ਨਹੀਂ ਆ ਰਿਹਾ। ਸੋ ਹਿਰਦ ਲੋਕਾਂ ਨੂੰ ਪਤਾ ਹੈ ਕਿ ਸਾਡੇ ਨਾਲ ਉਦੋਂ ਵੱਧ ਜ਼ੁਲਮ ਹੋ ਰਿਹਾ ਹੈ। ਜੇ ਅਸੀਂ ਗੱਲ ਕਰਦੇ ਹਾਂ ਪੰਜਾਬ ਦੀ, ਪੰਜਾਬ ਦਾ ਦੁਖਾਂਤ ਬਥੇਰਾ ਕੁਛ ਪੰਜਾਬ ਦੇ ਉੱਪਰ ਲਿਖਿਆ ਗਿਆ, ਬੜਾ ਕੁਛ ਪੰਜਾਬ ਦੇ ਉੱਪਰ ਪੰਜਾਬੀ ਫਿਲਮਾਂ ਦੀ ਜੇ ਅਸੀਂ ਗੱਲ ਕਰਦੇ ਹਾਂ, ਪੰਜਾਬੀ ਫਿਲਮਾਂ ਬਣੀਆਂ, ਪਰ ਅੱਜ ਜੇਕਰ ਅਸੀਂ ਗੱਲ ਕਰਦੇ ਹਾਂ ਜਿਸ ਜਗ੍ਹਾ ਦੇ ਉੱਪਰ ਬੈਠੇ ਹਾਂ, ਇਸ ਜਗ੍ਹਾ ਦੇ ਉੱਪਰ ਵੀ ਕਿਤੇ 2015 ਦੇ ਵਿੱਚ ਗੋਲੀਆਂ ਚਲਾਈਆਂ ਗਈਆਂ ਸੀ, 2 ਸਿੱਖ ਸੀ ਜਿਹੜੇ ਉਹ ਸ਼ਹੀਦ ਕਰ ਦਿੱਤੇ ਗਏ ਸੀ। ਤੁਸੀਂ ਕੀ ਮੰਨਦੇ ਹੋ? ਮੈਂ ਤਾਂ ਤੁਹਾਨੂੰ ਉਹੀ ਗੱਲ ਕਹੀ ਆ ਕਿ ਵੀ ਕੁਝ ਫਰਕ ਹੀ ਨਹੀਂ ਪਿਆ। ਹੁਣ ਜੇ ਤੁਸੀਂ ਦੱਸਦੇ ਹੋ, ਲੋਕ ਕਹਿੰਦੇ ਨੇ ਵੀ ਜਿਹੜਾ ਉਹ ਦੌਰ ਸੀ ਉਹ ਬੜਾ ਖਤਰਨਾਕ ਸੀ, ਤਾਂ ਤੁਸੀਂ ਉਸ ਦੌਰ ਤੇ ਇਸ ਦੌਰ 'ਚ ਫਰਕ ਕੀ ਸਮਝਦੇ ਹੋ? ਜਦ ਕਿਸੇ ਇੱਕ ਸਿੱਖ ਦੇ ਹੱਥ 'ਚ ਹਥਿਆਰ ਆ ਤਾਂ ਉਹਨੂੰ ਸਾਹਮਣੇ ਹਥਿਆਰ ਵਾਲਾ ਮਾਰ ਰਿਹਾ ਆ, ਉਹ ਆਪੇ ਜੰਗ ਕਰ ਰਹੇ ਨੇ, ਤਾਂ ਇੱਕ ਉਸ ਦੌਰ ਨੂੰ ਤੁਸੀਂ ਕਿਵੇਂ ਲਾਓਗੇ ਜਿਸ ਦੌਰ ਦੇ ਵਿੱਚ ਸਿੱਖ ਦੇ ਹੱਥ 'ਚ ਹਥਿਆਰ ਨਹੀਂ ਹੈਗਾ, ਮਾਲਾ ਆ, ਉਹ ਨਾਮ ਜਪ ਰਿਹਾ, ਫਿਰ ਵੀ ਹਕੂਮਤ ਉੱਤੇ ਗੋਲੀ ਚਲਾ ਰਹੀ ਹੈ, ਤਾਂ ਤੁਸੀਂ ਇਸ ਦੌਰ ਨੂੰ ਉਹਦੇ ਨਾਲੋਂ ਭਿਆਨਕ ਨਹੀਂ ਸਮਝੋਗੇ? ਇਹ ਦੌਰ ਉਹਦੇ ਨਾਲੋਂ ਭਿਆਨਕ ਮੈਂ ਸਮਝਦਾ ਕਿ ਉਦੋਂ ਇਹ ਭੈੜਾ ਸਮਾਂ ਹੈ ਸਾਡੇ 'ਤੇ। ਬਾਬੇ ਬਖਸ਼ੀਸ਼ ਨੇ ਬੜਾ ਤਸ਼ੱਦਦ ਚੱਲਿਆ। ਬਾਬੇ ਬਖਸ਼ੀਸ਼ ਦੀ ਜੇ ਅਸੀਂ ਗੱਲ ਕਰਦੇ ਹਾਂ ਤਾਂ ਪੰਜਾਬ ਪ੍ਰਤੀ ਲੜਦੇ ਰਹੇ ਹੋ, ਪੰਜਾਬ ਪ੍ਰਤੀ ਮਰਦੇ ਰਹੇ ਹੋ, ਪਰ ਅਸੀਂ ਗੱਲ ਪੰਜਾਬ ਦੀ ਕਰ ਰਹੇ ਹਾਂ। ਪੰਜਾਬ ਦੇ ਆਪਣੇ ਜੰਮੇ ਜਾਈ, ਆਪਣੇ ਨਾਲ ਖਾਣ ਵਾਲੀ ਕਿਤੇ ਨਾ ਕਿਤੇ ਜਾ ਕੇ ਗਦਾਰੀਆਂ ਭੋਗ ਜਾਂਦੇ ਨੇ, ਉਹਨਾਂ ਦਾ ਫਿਰ ਕੀ ਕਰਿਆ ਜਾਵੇ? ਐਵੇਂ ਆ ਵੀ ਇਹ ਹਿਸਟਰੀ ਆ ਪੂਰੀ ਦੁਨੀਆ ਦੀ, ਜਿਹੜੇ ਸੰਘਰਸ਼ ਚੱਲਦੇ ਨੇ ਉਹਦੇ ਵਿੱਚ ਜੇ ਆਪਾਂ ਕਹਿੰਦੇ ਆ ਵੀ ਸ਼ਹੀਦਾਂ 'ਚੋਂ ਸ਼ਹੀਦ, ਸੂਰਮਿਆਂ 'ਚੋਂ ਸੂਰਮੇ ਅਤੇ ਗਦਾਰਾਂ 'ਚੋਂ ਗਦਾਰ, ਬਲੱਡ ਚੇਂਜ ਨਹੀਂ ਹੋਣਾ। ਗਦਾਰਾਂ ਨੇ ਵੀ ਜਨਮ ਤਾਂ ਲੈਣਾ ਹੀ ਆ, ਗਦਾਰਾਂ ਦੀਆਂ ਵੀ ਨਸਲਾਂ ਨੇ, ਗਦਾਰਾਂ ਦੀਆਂ ਵੀ ਪੀੜ੍ਹੀਆਂ ਨੇ, ਪਰ ਸਿੱਖ ਕੌਮ, ਮਸਲਾ ਇੰਨਾ ਆ ਕਿ ਸਿੱਖ ਕੌਮ ਆਪਣੇ ਵਿੱਚ ਤੇ ਜਿਹੜੇ ਗਦਾਰ ਨੇ ਉਹਨਾਂ ਨੂੰ ਪਹਿਚਾਣ ਲਏ। ਜਦੋਂ ਆਪਾਂ ਪਹਿਚਾਣ ਲਵਾਂਗੇ ਫਿਰ ਸਾਨੂੰ ਸੌਖਾ ਹੋ ਜਾਊਗਾ। ਜਦੋਂ ਸਾਨੂੰ ਮਾਰ ਉੱਥੇ ਪੈਂਦੀ ਜਿੱਥੇ ਸਾਨੂੰ ਪਹਿਚਾਣ ਨਹੀਂ ਆਉਂਦੀ, ਸਾਨੂੰ ਉਦੋਂ ਪਤਾ ਲੱਗਦਾ ਆ, ਜਦੋਂ ਬਹੁਤ ਵੱਡਾ ਸਾਡੀ ਪਿੱਠ 'ਚ ਛੁਰਾ ਵੱਜ ਜਾਂਦਾ, ਉਦੋਂ ਪਤਾ ਲੱਗਦਾ ਵੀ ਆਹ ਬੰਦਾ ਅਸੀਂ ਗਲਤ ਚੋਣ ਕਰ ਲਈ ਆ। ਕਿ ਸਿੱਖ ਕੌਮ ਆਪਣੇ ਜਿਹੜੇ ਲੀਡਰ ਚੁਣਦੀ ਆ, ਉਹਨਾਂ ਲੀਡਰਾਂ ਨੂੰ ਸੁਹਿਰਦਤਾ ਨਾਲ ਚੁਣੇ, ਉਹਨਾਂ ਨੂੰ ਸਾਰੀਆਂ ਕਸਵੱਟੀਆਂ 'ਤੇ। ਹੁਣ ਕਈ ਵਾਰੀ ਅਸੀਂ ਸੋਚਦੇ ਹਾਂ ਵੀ ਜਿਹੜਾ ਬੰਦਾ ਬਾਣੀ ਬਾਣੇ ਵਾਲਾ, ਗੁਰੂ ਸਾਹਿਬ ਨੂੰ ਮੰਨਦਾ ਆ, ਗੁਰੂ ਸਾਹਿਬ 'ਚ ਵਿਸ਼ਵਾਸ ਰੱਖਦਾ ਆ, ਵੀ ਉਹ ਬੰਦਾ ਜਿਹੜਾ ਆ ਉੱਤੇ ਵਿਸ਼ਵਾਸ ਕੀਤਾ ਜਾ ਸਕਦਾ। ਪਰ ਇੱਥੇ 2 ਤਰ੍ਹਾਂ ਦੀਆਂ ਗੱਲਾਂ ਨੇ। ਜਿਹੜੇ ਇਸ ਰਾਸ਼ਟਰਵਾਦ ਦੇ ਪੁਜਾਰੀ ਨੇ, ਜਿਹੜੇ ਉਸ ਤਿਰੰਗੇ ਦੇ ਪੁਜਾਰੀ ਨੇ, ਉਹ ਵੀ ਤਾਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਨੇ। ਉਹ ਵੀ ਤਾਂ ਜਿਹੜਾ ਹੁਣ ਇੱਕ ਕਸ਼ਮੀਰਾ ਸਿੰਘ, ਇੱਕ ਵੱਡੇ ਅਦਾਰੇ ਦਾ, ਤੁਸੀਂ ਵੀ ਸਟੱਡੀ ਉੱਥੇ ਕੀਤੀ ਹੈ ਸ਼ਾਇਦ, ਵੱਡੇ ਅਦਾਰੇ ਦਾ ਇੱਕ ਪ੍ਰਿੰਸੀਪਲ ਆ, ਉਹ ਵੀ ਤਾਂ ਗੁਰੂ ਘਰ ਨੂੰ ਮੰਨਦਾ ਹੀ ਹੋਊਗਾ ਜਦ ਉਹ ਉਹਦੇ ਵੱਲ ਖੜ ਰਿਹਾ ਹੈ ਜਾ ਕੇ। ਮਸਲਾ ਇੱਥੇ ਇਹ ਆ ਵੀ ਇਹਨਾਂ ਲੋਕਾਂ ਨੂੰ ਇਹ ਗੱਲ ਸਮਝਣੀ ਚਾਹੀਦੀ ਆ ਵੀ ਸਿੱਖੀ ਦਾ ਸਿਧਾਂਤ ਕੀ ਆ, ਸਿੱਖੀ ਦੇ ਅਸੂਲ ਕੀ ਨੇ, ਅਸੀਂ ਸਟੈਂਡ ਕਿੱਥੇ ਕਿਵੇਂ ਲੈਣਾ ਆ। ਇਹ ਲੋਕ ਸਮੇਂ ਦੀਆਂ ਸਰਕਾਰਾਂ ਦੇ ਨਾਲ ਖੜਦੇ ਨੇ, ਫਿਰ ਇਹਨਾਂ ਲੋਕਾਂ ਦੀ ਪਛਾਣ ਜਿਹੜੀ ਆ ਇਹ ਮਾਰਕ ਕਰਨ ਵਾਲੇ ਨੇ। ਇੱਥੇ ਇਸ ਜਿਹੜਾ ਨਿਸ਼ਾਨ ਸਾਹਿਬ ਹੈ ਨਾ, ਜਦੋਂ ਦੀਪ ਸਿੱਧੂ ਵਾਲਾ ਐਪੀਸੋਡ ਆਇਆ ਸੀਗਾ, ਉਹ ਭਾਗ ਦੀ ਆਪਾਂ ਗੱਲ ਕਰੇ ਬਿਨਾਂ ਅੱਗੇ ਨਹੀਂ ਲੰਘ ਸਕਦੇ। ਜਦ ਦੀਪ ਸਿੱਧੂ ਨਿਸ਼ਾਨ ਸਾਹਿਬ ਦੀ ਗੱਲ ਆਉਂਦੀ ਹੈ ਝੰਡੇ ਦੀ, ਕੇਸਰੀ ਝੰਡੇ ਦੀ, ਉਹ ਚੜ੍ਹਦਾ ਆ ਲਾਲ ਕਿਲੇ ਦੇ ਉੱਤੇ, ਤਾਂ ਤੁਸੀਂ ਉੱਥੇ ਮੌਜੂਦ ਸੀਗੇ ਉਹਦੇ ਵਿੱਚ ਸਾਰੇ ਉਸ ਐਪੀਸੋਡ ਦੇ ਵਿੱਚ। ਉਹ ਉਦੋਂ ਬਹੁਤ ਲੋਕਾਂ ਦਾ ਸਾਰਾ ਕੁਝ ਸਾਹਮਣੇ ਆ ਗਿਆ ਤੇ ਬਹੁਤ ਕੁਝ ਨਖੇੜਾ ਹੋਇਆ। ਅੱਜ ਤੱਕ ਕਿਤੇ ਪਿੱਛੇ ਜੇ ਕਿਸੇ ਸਮਾਜ ਸੇਵੀ ਦੀ ਗੱਲ ਹੋ ਰਹੀ ਸੀ ਤਾਂ ਥੱਲੇ ਕਿਸੇ ਨੇ ਉਹ ਪੋਸਟ ਪਾਈ ਸੀ ਵੀ ਇਸ ਬੰਦੇ ਨੇ ਆਹ ਕੰਮ ਇਹਨਾਂ ਨੇ ਕੀਤਾ ਸੀ। ਮੈਨੂੰ ਇਸ ਗੱਲ ਦੀ ਖੁਸ਼ੀ ਆ ਕਿ ਕੌਮ ਛੋਟੀਆਂ ਗੱਲਾਂ ਨੂੰ ਵੀ ਹੁਣ ਨੌਜਵਾਨ ਯਾਦ ਰੱਖਦੇ ਨੇ ਕਿ ਜਦ ਦੀਪ ਸਿੱਧੂ ਨੇ ਝੰਡੇ ਦੀ ਗੱਲ ਕੀਤੀ ਜਾਂ ਸਾਥੀਆਂ ਦੇ ਨਾਲ ਉੱਥੇ ਗਿਆ ਜਾਂ ਝੰਡਾ ਉੱਥੇ ਸਿੰਘਾਂ ਨੇ ਚੜ੍ਹਾਇਆ, ਤਾਂ ਉਦੋਂ ਕਿਹੜੇ ਬੰਦੇ ਹੱਕ 'ਚ ਖੜੇ ਤੇ ਕਿਹਦੇ ਉਹਦੇ ਉਲਟ ਖੜੇ, ਨਤਾਰਾ ਹੋਇਆ ਬਹੁਤ ਵੱਡਾ। ਔਰ ਮੈਂ ਕਹਿੰਦਾ ਧੰਨਵਾਦ ਕਰਾਂਗਾ ਮੈਂ ਦਲ ਖਾਲਸਾ ਤੇ ਸਰਦਾਰ ਸਿਮਰਜੀਤ ਸਿੰਘ ਮਾਨ ਹੋਣਾ ਦਾ, ਜਿਨ੍ਹਾਂ ਨੇ ਇਸ ਐਲਾਨ ਕੀਤਾ। ਐਸੇ ਮੋਰਚੇ 'ਚ ਵੀ ਐਲਾਨ ਹੋਇਆ ਸੀ ਕਿ ਸਿੱਖ ਆਪਣੇ ਘਰਾਂ 'ਤੇ ਕੇਸਰੀ। ਹੁਣ ਇਸ ਕੇਸਰੀ ਨਿਸ਼ਾਨ ਨੇ ਵੀ ਬਹੁਤ ਕੁਝ ਨੰਗਾ ਕਰ ਦੇਣਾ ਆ। ਇਹ ਸਾਨੂੰ ਬੜੀ ਮਹਾਰਾਜ ਦੀ ਕਿਰਪਾ ਹੋਈ ਆ ਕਿ ਬਹੁਤ ਲੋਕ ਇੱਥੇ ਨੰਗੇ ਹੋਣਗੇ ਜਿਹੜੇ ਤਿਰੰਗੇ ਨਾਲ ਖੜਨਗੇ। ਤੁਸੀਂ ਇੱਥੇ ਵੇਖੋ ਵੀ ਸਾਨੂੰ ਇਹ ਸਮਝ ਲੱਗ ਜੂ, ਜਿਹੜਾ ਤਿਰੰਗੇ ਨਾਲ ਖੜੇਗਾ ਉਹ ਦਰਬਾਰ ਸਾਹਿਬ ਤੋਂ ਪਾਸੇ ਹੋ ਜੂ, ਇਹ ਗੱਲ ਪੱਕੀ ਆ। ਜਿਹੜਾ ਤਿਰੰਗੇ ਨਾਲ ਖੜੇਗਾ ਉਹ ਇਹ ਗੱਲ ਕਹੂਗਾ ਵੀ 84 ਦੇ ਵਿੱਚ ਸਾਡੀਆਂ ਧੀਆਂ ਨਾਲ ਜਿਹੜੇ ਰੇਪ ਹੋਏ ਨੇ ਉਹ ਸਹੀ ਹੋਏ ਨੇ। ਜਿਹੜਾ ਦਰਬਾਰ ਸਾਹਿਬ 'ਤੇ ਹਮਲਾ ਹੋਇਆ
ਉਹ ਸਹੀ ਹੋਇਆ। 84 ਦੇ ਵਿੱਚ ਜਿਹੜੀਆਂ ਗਲੀਆਂ 'ਚ ਸਾਡੀਆਂ ਲਾਸ਼ਾਂ ਕੁੱਤਿਆਂ ਨੇ ਖਾਧੀਆਂ ਨੇ ਉਹ ਸਹੀ ਖਾਧੀਆਂ ਨੇ, ਤਾਂ ਤਿਰੰਗੇ ਦਾ ਪੁਜਾਰੀ ਹੋਊਗਾ, ਨਹੀਂ ਉਹ ਨਿਸ਼ਾਨ ਸਾਹਿਬ ਦਾ ਪੁਜਾਰੀ ਹੋਊਗਾ। ਜਿਹਨੂੰ ਲੱਗੂਗਾ ਵੀ ਇਸ ਤਿਰੰਗੇ ਦੀ ਛਾਂ ਹੇਠ ਇਹੀ ਤਿਰੰਗੇ ਟੈਂਕਾਂ ਦੇ ਉੱਤੇ ਲਾ ਕੇ ਦਰਬਾਰ ਸਾਹਿਬ ਤੇ ਹਮਲਾ ਹੋਇਆ, ਇਸੇ ਤਿਰੰਗੇ ਦੀ ਛਾਂ ਹੇਠ ਹੀ ਦਿੱਲੀ ਦੀਆਂ ਸੜਕਾਂ ਤੇ ਭਜਾ ਕੇ ਸਾਡੀਆਂ ਧੀਆਂ ਨੂੰ ਕੁੱਟਿਆ, ਲੁੱਟਿਆ ਤੇ ਮਾਰਿਆ ਗਿਆ, ਸਾਡੇ ਅਦਾਰੇ ਫੂਕੇ ਗਏ, ਗੁਰੂ ਘਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੀਆਂ ਦੇਹਾਂ ਨੂੰ ਅੱਗਾਂ ਤੱਕ ਲਾਈਆਂ ਗਈਆਂ। ਸੋ ਜੇ ਇਹ ਗੱਲ ਹੁਣ ਦਿਮਾਗ 'ਚ ਰਹੂ, ਇਹ ਗੱਲ ਦਿਮਾਗ 'ਚ ਰਹੂਗੀ ਕਿ ਹੁਣ ਮੈਂ ਕਿੱਧਰ ਨੂੰ ਪਿੱਠ ਕਰਨੀ ਆ, ਦਿੱਲੀ ਵੱਲ ਨੂੰ ਜਾਂ ਅਕਾਲ ਤਖਤ ਸਾਹਿਬ ਵੱਲ ਨੂੰ। ਜੇ ਉਹਨੂੰ ਇਸ ਝੰਡੇ ਹੇਠਾਂ ਟੈਂਕਾਂ ਤੋਪਾਂ ਦੀ ਆਵਾਜ਼ ਸੁਣਦੀ ਰਹੀ ਤਾਂ ਫਿਰ ਉਹ ਨਿਸ਼ਾਨ ਸਾਹਿਬ ਨਾਲ ਖੜੂਗਾ। ਇਹ ਨਤਾਰਾ ਹੋਣਾ ਬੜਾ ਵੱਡਾ। ਇਸ ਜਿਹੜਾ 15 ਤਰੀਕ ਤੱਕ ਤੁਸੀਂ ਵੇਖਿਓ ਬਹੁਤ ਕੁਝ ਸਾਹਮਣੇ ਆਉਣਾ ਆ। ਬੜੇ ਵੱਡੇ ਕਹਿੰਦੇ ਕਹਾਉਂਦੇ ਜਿਹੜੇ ਕਹਿੰਦੇ ਨੇ ਸਾਡੇ ਬਿਨਾਂ ਤਾਂ ਸਿੱਖੀ ਚੱਲ ਹੀ ਨਹੀਂ ਰਹੀ, ਉਹ ਵੀ ਇਹਦੇ ਹੱਕ 'ਚ ਖੜ ਗਏ ਨੇ ਔਰ ਸਾਹਮਣੇ ਆ ਕੇ ਖੜੇ ਨੇ। ਚਾਹੇ ਹੁਣ ਤੁਸੀਂ ਦੇਖੋ, ਮੈਂ ਨਾਂ ਲਊਂਗਾ ਪ੍ਰੇਮ ਸਿੰਘ ਚੰਦੂਮਾਜਰਾ, ਬਲਵਿੰਦਰ ਸਿੰਘ ਭੂੰਦੜ, ਜਾਂ ਜਿਹੜੇ ਇਹਨਾਂ ਦੇ ਕਿੰਨੇ ਦਲਜੀਤ ਸਿੰਘ ਚੀਮਾ, ਕਿੰਨੇ ਇਹਨਾਂ ਦੇ ਜਿਹੜੇ ਸਿੱਖ ਲੀਡਰ ਨੇ, ਉਹ ਸਾਰੇ ਹੀ ਇਸ ਨਿਸ਼ਾਨ ਸਾਹਿਬ ਤੋਂ ਪਾਸਾ ਵੱਟ ਗਏ ਨੇ। ਕਿਸੇ ਨੇ ਇਹ ਨਹੀਂ ਕਿਹਾ। ਔਰ ਸੁਣ ਲਓ, ਨਾਨਕਸਰ ਸੰਪਰਦਾਇ, ਰਾੜਾ ਸਾਹਿਬ ਸੰਪਰਦਾਇ, ਨਿਹੰਗ ਸਿੰਘ ਜਥੇਬੰਦੀਆਂ, ਕੁਝ ਜਿੰਨੇ ਦਲ ਨੇ, ਤੁਸੀਂ ਮੈਨੂੰ ਲੱਗਦਾ ਵੀ ਬਾਬਾ ਰਾਜਾ ਰਾਜ ਸਿੰਘ ਤੇ ਬਾਬੇ ਕੁਲਵਿੰਦਰ ਸਿੰਘ ਤੋਂ ਤੇ ਬਾਬੇ ਅਮਨ ਤੋਂ ਬਿਨਾਂ ਕਿਸੇ ਦੀ ਸ਼ਾਇਦ ਆਵਾਜ਼ ਵੀ ਨਹੀਂ ਨਿਕਲੀ ਹੋਣੀ ਇਹਨਾਂ ਝੰਡਿਆਂ ਪ੍ਰਤੀ। ਵੇਖੋ ਕਿੱਡੀ ਗੱਲ ਆ। ਪਰ ਮੈਂ ਚਾਹੁੰਦਾ ਵੀ ਨਿਹੰਗ ਸਿੰਘ ਜਥੇਬੰਦੀਆਂ ਤੇ ਆਪਣੇ ਖਾਲਸਾਈ ਨਿਸ਼ਾਨ ਬਾਰੇ ਜ਼ਰੂਰ ਲੋਕਾਂ ਨੂੰ ਅਪੀਲ ਕਰਨ। ਜੇ ਨਹੀਂ ਕਰਦੇ ਤਾਂ ਅਸੀਂ ਸਮਝਾਂਗੇ ਇਹਨਾਂ ਨੇ ਵੀ ਖਾਲਸਾਈ ਨਿਸ਼ਾਨ ਤੋਂ ਮੂੰਹ ਮੋੜਿਆ। ਔਰ ਕਿਸੇ ਡੇਰੇਦਾਰ ਨੇ ਇਹਦੀ ਅਪੀਲ ਨਹੀਂ ਕੀਤੀ। ਇਹਨਾਂ ਨਾਲੋਂ ਤਾਂ ਸਰਸੇ ਵਾਲਾ 1000 ਦਰਜਾ ਚੰਗਾ ਨਹੀਂ। ਬਲਾਤਕਾਰ ਦੇ ਕੇਸ ਦੇ ਵਿੱਚ ਉਹ ਸਜ਼ਾ ਭੁਗਤ ਰਿਹਾ ਆ ਤੇ ਉਹਨੇ ਆਪਣੇ ਪੈਰੋਕਾਰਾਂ ਨੂੰ ਅਪੀਲ ਕੀਤੀ ਹੈ ਕਿ ਤੁਸੀਂ ਤਿਰੰਗਾ ਲਾਓ। ਸਾਡੇ ਵਾਲਿਆਂ ਨੂੰ ਕਿਹੜੀ ਸੁਸਰੀ ਪਈ ਹੈ, ਸਾਡੇ ਵਾਲਿਆਂ ਨੂੰ ਕਿਹੜੀ ਮੌਤ ਪਈ ਹੈ ਵੀ ਇਹ ਆਪਣੀ ਕੌਮ ਨੂੰ ਅਪੀਲ ਨਹੀਂ ਕਰ ਸਕਦੇ। ਇਹਨਾਂ ਦੇ ਵੀ 2-2 ਹਜ਼ਾਰ 50-50 ਹਜ਼ਾਰ ਲੱਖ ਪੈਰੋਕਾਰ ਹੈਗੇ ਨੇ। ਐਡੇ ਵੱਡੇ ਡੇਰੇ ਨੇ ਜਿਹੜੇ ਕਹਿੰਦੇ ਨੇ ਸਾਡਾ 8 ਲੱਖ ਬੰਦਾ ਆ, ਉਹ ਕਿਉਂ ਨਹੀਂ ਅਪੀਲ ਕਰਦੇ ਵੀ ਕੇਸਰੀ ਨਿਸ਼ਾਨ ਸਾਹਿਬ ਚਲਾਓ। ਸੋ ਇੱਥੇ ਨਤਾਰਾ ਹੋਣਾ ਆ ਬਹੁਤ ਵੱਡਾ। ਮੈਨੂੰ ਇਸ ਗੱਲ ਦੀ ਖੁਸ਼ੀ ਆ ਕਿ ਬਹੁਤ ਸਹੀ ਸਮੇਂ ਦੇ ਉੱਤੇ ਆ ਕੇ ਫੈਸਲਾ ਲਿਆ ਗਿਆ। ਪਤਾ ਲੱਗ ਜੂ ਕਿਹੜਾ ਕਿੰਨੇ ਪਾਣੀ 'ਚ ਆ। ਜੇ ਅਸੀਂ ਗੱਲ ਕਰਦੇ ਹਾਂ, ਵਿਰੋਧੀ ਧਿਰਾਂ ਨੇ ਹੁਣ ਸਵਾਲ ਖੜੇ ਇਹ ਵੀ ਕਰਨੇ ਸ਼ੁਰੂ ਕਰ ਦੇਣੇ ਆ ਕਿ ਕੇਸਰੀ ਝੰਡਾ ਹੋਇਆ ਕਿ ਤਿਰੰਗਾ ਹੋਇਆ, ਗੱਲ ਤਾਂ ਇੱਕ ਹੀ ਆ, ਰਹਿਣਾ ਤਾਂ ਇੱਕ ਦੇਸ਼ ਦੇ ਵਿੱਚ ਹੀ ਆ। ਵਿਰੋਧੀ ਧਿਰਾਂ ਦੇ ਅਕਸਰ ਹੀ ਇਹ ਬਿਆਨ ਆਉਣੇ ਸ਼ੁਰੂ ਹੋ ਜਾਣੇ ਆ। ਦੇਖੋ, ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਸਮਝਿਓ ਮੇਰੀ ਗੱਲ ਨੂੰ। ਯੂਗੋਸਲਾਵੀਆ ਦੇ ਵਿੱਚ ਮੈਂ ਸਰਦਾਰ ਅਜਮੇਰ ਸਿੰਘ ਨੂੰ ਇੱਥੇ ਕੋਟ ਕਰਾਂਗਾ ਕਿ ਉਹਨਾਂ ਦਾ ਇੱਕ ਇਹਦੇ ਉੱਤੇ ਬੜਾ ਇੱਕ ਪੂਰੀ ਵੀਡੀਓ ਆਈ ਆ ਤਿਰੰਗੇ ਦੇ ਉੱਤੇ, ਝੰਡੇ ਦੇ ਉੱਤੇ, ਕੱਲ ਤਿਰੰਗੇ ਤੇ ਨਹੀਂ ਝੰਡੇ ਤੇ ਵੀ ਜਿਹੜੇ ਫਲੈਗ ਹੁੰਦੇ ਨੇ ਇਹਨਾਂ ਦੀ ਕੀ ਅਹਿਮੀਅਤ ਹੁੰਦੀ ਆ। ਯੂਗੋਸਲਾਵੀਆ ਦੇ ਵਿੱਚ ਇੱਕ ਮੰਗ ਉੱਠਦੀ ਆ, ਜਿਹੜਾ ਸੀਗਾ ਕਰੋਸ਼ੀਆ ਦੇਸ਼ ਜਿਹੜਾ ਬਣਿਆ ਆ, ਉਸ ਦੇਸ਼ ਦਾ ਇੱਕ ਖਿਡਾਰੀ ਜਿਹੜੀ ਉਹਦੀ ਮੰਗ ਕਰ ਰਹੇ ਹਨ, ਜਿਵੇਂ ਸਿੱਖ ਖਾਲਿਸਤਾਨ ਦੀ ਮੰਗ ਕਰਦੇ ਨੇ, ਤਾਂ ਉਹ ਖਿਡਾਰੀ ਜਦੋਂ ਉੱਥੇ ਡੇਵਿਡ ਕੱਪ ਹੁੰਦਾ ਆ 1990-91 ਦੀ ਗੱਲ ਆ, ਜਦੋਂ ਡੇਵਿਡ ਕੱਪ ਹੁੰਦਾ ਤਾਂ ਉਹ ਜਾ ਕੇ ਉੱਥੇ ਕਹਿੰਦਾ ਵੀ ਮੇਰੀ ਅਪੀਲ ਆ ਕਿ ਮੈਂ ਆਪਣੀ ਕੌਮ ਦਾ ਝੰਡੇ ਦੇ ਨਾਲ ਇਹ ਜਿਹੜੀ ਖੇਡ ਖੇਡਾਂ, ਮੈਨੂੰ ਇਹ ਮਨਜ਼ੂਰੀ ਦਿੱਤੀ ਜਾਵੇ। ਉਹਨਾਂ ਨੇ ਉਹਨੂੰ ਇਜਾਜ਼ਤ ਦੇ ਦਿੱਤੀ ਤੇ ਜਦੋਂ ਉਹ ਆਪਣੇ ਝੰਡੇ ਦੇ ਨਾਲ ਉਹ ਖੇਡਿਆ ਤਾਂ ਉਸ ਤੋਂ ਬਾਅਦ ਜਦੋਂ ਜਿੱਤਿਆ ਉਹਦੀ ਪੂਰੀ ਕੌਮ ਸੜਕਾਂ ਤੇ ਆ ਗਈ ਖੁਸ਼ੀਆਂ ਮਨਾਉਣ ਲਈ ਢੋਲ ਲੈ ਕੇ ਵੀ ਸਾਡੇ ਨਿਸ਼ਾਨ ਦੇ ਥੱਲੇ ਕੋਈ ਬੰਦਾ ਜਿੱਤਿਆ ਆ। ਮਸਲਾ ਇਹ ਆ ਵੀ ਅਸੀਂ ਡਿਮਾਂਡ ਕਰ ਰਹੇ ਹਾਂ ਆਪਣੇ ਰਾਜ ਦੀ, ਤੇ ਜਿੰਨਾ ਚਿਰ ਅਸੀਂ ਇਸ ਕੰਟਰੀ ਦੇ ਵਿੱਚ ਆ, ਹੁਣ ਜਿਹੜੇ ਮਿਹਣੇ ਮਾਰਦੇ ਨੇ ਸਿਮਰਜੀਤ ਸਿੰਘ ਮਾਨ ਨੂੰ ਵੀ ਇਹਨੇ ਉਸੇ ਸੰਵਿਧਾਨ ਦੀ ਸਹੁੰ ਚੁੱਕੀ ਆ, ਮਤਲਬ ਇਹ ਆ ਵੀ ਉਸ ਪਾਰਲੀਮੈਂਟ ਦੇ ਵਿੱਚ ਜਾਣ ਦਾ ਰਸਤਾ ਇੱਕੋ ਹੀ ਹੈ ਵੀ ਉੱਥੇ ਸਹੁੰ ਚੁੱਕ ਕੇ ਜਾਣਾ ਪੈਣਾ, ਨਹੀਂ ਤੁਸੀਂ ਪਾਰਲੀਮੈਂਟ 'ਚ ਨਹੀਂ ਜਾ ਸਕਦੇ। ਤਾਂ ਇਹ ਚਾਹੁੰਦੇ ਨੇ ਕਿ ਪਾਰਲੀਮੈਂਟ ਦੇ ਵਿੱਚ ਜਿੱਥੇ 550 ਦੇ ਉੱਤੇ MP ਆ ਜਾਂ ਉਹਦੀ ਗੱਲ ਜਿਹੜੀ UN ਤੱਕ ਜਾਂਦੀ ਆ, ਉਹ ਸਿੱਖ ਤੋਂ ਵਾਂਝੇ ਕਰ ਦਿੱਤੇ ਜਾਣ। ਜੇ ਕੋਈ ਉਹਦੀ ਗੱਲ ਕਰਦਾ ਉਹਨੂੰ ਪਹਿਲਾਂ ਹੀ ਕਿਹਾ ਜਾਵੇ ਵੀ ਤੂੰ ਤਾਂ ਸਹੁੰ ਚੁੱਕ ਗਿਆ। ਇਹ ਗੱਲ ਅਕਾਲੀ ਵੀ ਕਹਿ ਰਹੇ ਨੇ। ਇਹ ਗੱਲ ਸਾਨੂੰ ਸਮਝਣ ਦੀ ਲੋੜ ਆ। ਇਹ ਸਾਡਾ ਪ੍ਰੋਸੈਸ ਚੱਲਣ ਡਿਆ ਹੈ, ਅਸੀਂ ਉਸ ਕੰਟਰੀ ਦੀ ਮੰਗ ਕਰ ਰਹੇ ਹਾਂ, ਸਮਝੋ ਮੇਰੀ ਗੱਲ। ਤੇ ਅਸੀਂ ਆਪਣਾ ਹਰ ਥਾਂ ਤੇ ਵਿਰੋਧ ਜਤਾਉਂਦੇ ਹਾਂ। ਜਦੋਂ ਸਾਡੀ ਕੰਟਰੀ ਹੋਂਦ 'ਚ ਆ ਜੂਗੀ ਉਦੋਂ ਬਾਅਦ ਅਸੀਂ ਇਹਨਾਂ ਦਾ ਝੰਡਾ ਚੁੱਕੀਏ, ਅਸੀਂ ਇਹਨਾਂ ਨੂੰ ਸਲੂਟ ਕਰੀਏ, ਅਸੀਂ ਇਹਨਾਂ ਦੇ ਪਾਸਪੋਰਟ ਯੂਜ਼ ਕਰੀਏ। ਅੱਜ ਜੇ ਇਹ ਕਹਿ ਦੇਣਾ ਵੀ ਜਿੰਨੇ ਵੀ ਸਿੱਖ ਖਿਡਾਰੀ ਇੰਟਰਨੈਸ਼ਨਲ ਪੱਧਰ ਤੇ ਖੇਡਣ ਜਾਂਦੇ ਨੇ ਵੀ ਅਸੀਂ ਇਹ ਐਫੀਡੇਵਿਟ ਦਿੰਦੇ ਹਾਂ ਵੀ ਉਹਨਾਂ ਨੂੰ ਕੋਈ ਤੰਗ ਨਹੀਂ ਕਰੂਗਾ, ਉਹ ਆਪਣਾ ਝੰਡਾ ਯੂਜ਼ ਕਰ ਸਕਦੇ ਨੇ ਜਿਹੜਾ ਮਰਜ਼ੀ, ਔਰ ਜੇ ਇੱਕ ਵੀ ਬੰਦਾ ਤਿਰੰਗਾ ਲੈ ਕੇ ਚਲੇ ਗਿਆ ਤਾਂ ਮੈਂ ਨੀਵੇਂ ਥਾਂ ਬਹਿ ਜਾਊਂਗਾ। ਮਸਲਾ ਇਹ ਆ ਕਿ ਉਹ ਖਿਡਾਰੀ ਨੇ, ਉਹਨਾਂ ਦੀ ਭਾਵਨਾ ਆ, ਉਹਨਾਂ ਨੂੰ ਇਸੇ ਫਲੈਗ ਥੱਲੇ ਜਾਣਾ ਪੈਂਦਾ। ਉਹਨਾਂ ਦਾ ਆਪਣਾ ਝੰਡਾ ਜੇ ਹੋਂਦ 'ਚ ਨਹੀਂ ਆਇਆ ਕੰਟਰੀ ਦਾ, ਸਾਡੇ ਕੋਲ ਕੇਸਰੀ ਨਿਸ਼ਾਨ ਗੁਰੂ ਦਾ ਬਖਸ਼ਿਆ, ਅਸੀਂ ਉਸ ਤੋਂ ਪਾਸੇ ਨਹੀਂ ਹੋ ਸਕਦੇ। ਇਸ ਝੰਡੇ ਦੇ ਉੱਤੇ ਵਿਸ਼ਵਾਸ ਕੀਤਾ, ਇਸ ਝੰਡੇ ਦੇ ਪੈਰੋਕਾਰਾਂ ਦੇ ਉੱਤੇ ਵਿਸ਼ਵਾਸ ਕਰਕੇ ਸਾਡੇ ਬਜ਼ੁਰਗਾਂ ਨੇ ਇਹਨਾਂ ਨਾਲ ਰਹਿਣ ਦਾ ਅਹਿਦ ਕੀਤਾ। ਇਹ ਤਿਰੰਗੇ ਨੇ ਸਾਡੇ ਤੋਂ ਨਫ਼ਰਤ ਕੀਤੀ ਹੈ, ਅਸੀਂ ਤਿਰੰਗੇ ਤੋਂ ਨਫ਼ਰਤ ਨਹੀਂ ਕੀਤੀ, ਤਿਰੰਗੇ ਨੇ ਸਾਡੇ ਤੋਂ ਕੀਤੀ ਹੈ, ਤਾਂ ਅੱਜ ਤਿਰੰਗੇ ਤੋਂ ਅਸੀਂ ਦੂਰ ਹੋਏ ਹਾਂ। ਤਿਰੰਗੇ ਨੇ ਸਾਡੇ ਤੇ ਚੜ੍ਹਾਈ ਕੀਤੀ, ਅਸੀਂ ਤਿਰੰਗੇ ਤੇ ਨਹੀਂ ਚੜ੍ਹਾਈ ਕੀਤੀ। ਤਿਰੰਗੇ ਕਰਕੇ
ਬਹੁਤ ਲੋਕਾਂ ਦਾ ਨੁਕਸਾਨ ਹੋਇਆ, ਲੋਕਾਂ ਨੇ ਜਾਨਾਂ ਦਿੱਤੀਆਂ। ਸਭ ਤੋਂ ਵੱਧ ਨੁਕਸਾਨ ਸਿੱਖ ਕੌਮ ਦਾ ਤੇ ਸਭ ਤੋਂ ਵੱਧ ਨੁਕਸਾਨ ਪੰਜਾਬੀਆਂ ਦਾ ਹੋਇਆ। ਵੰਡ ਪੰਜਾਬ ਦੀ ਹੋਈ ਆ, ਇੰਡੀਆ ਦੀ ਵੰਡ ਨਹੀਂ ਹੋਈ ਹੈਗੀ, ਭਾਰਤ ਦੀ ਵੰਡ ਨਹੀਂ ਹੋਈ। ਵੰਡ ਹੋਈ ਆ ਬੰਗਲਾਦੇਸ਼ ਦੀ, ਵੰਡ ਹੋਈ ਆ ਪੰਜਾਬੀਆਂ ਦੀ, ਪੰਜਾਬ ਦੀ। ਸੋ ਮੈਂ ਇਹ ਕਹਾਂਗਾ ਵੀ ਇਹ ਟੁੱਚਰਾਂ ਹੁੰਦੀਆਂ ਨੇ, ਇਹ ਝੇਡਾਂ ਹੁੰਦੀਆਂ ਨੇ। ਫਿਰ ਮਾਨ ਸਾਹਿਬ ਨੇ ਕਾਹਦੇ ਲਈ ਸਹੁੰ ਚੁੱਕ ਲਈ ਆ? ਇੱਥੇ ਲੋਕਾਂ ਨੂੰ ਪਤਾ ਸੀ ਨਾ ਵੀ ਮਾਨ ਸਾਹਿਬ ਖਾਲਿਸਤਾਨ ਦੀ ਗੱਲ ਕਰਦੇ ਨੇ, ਫਿਰ ਵੀ ਲੋਕਾਂ ਨੇ ਵੋਟਾਂ ਪਾਈਆਂ ਨੇ ਨਾ। ਤੇ ਮਾਨ ਸਾਹਿਬ ਉੱਥੇ ਜਾ ਕੇ ਜੇ ਇੰਡੀਆ ਦੀ ਗੱਲ ਕਰੇਗਾ ਫਿਰ ਅਸੀਂ ਕਹਾਂਗੇ ਵੀ ਗਲਤ ਬੰਦਾ। ਮਾਨ ਸਾਹਿਬ ਆਪਣੇ ਅਧਿਕਾਰਾਂ ਦੀ, ਆਪਣੇ ਕੌਮ ਦੀ, MP ਜਿੱਤ ਕੇ ਵੀ ਉਹਨੇ ਕਿਹਾ ਵੀ ਕੇਸਰੀ ਨਿਸ਼ਾਨ ਚਲਾਓ, ਉਹਨਾਂ ਦੇ ਝੰਡੇ ਦੀ ਗੱਲ ਤਾਂ ਨਹੀਂ ਕੀਤੀ। ਫਿਰ ਇਹਨੂੰ ਤੁਸੀਂ ਕੀ ਕਹੋਗੇ? ਮਤਲਬ ਇਹ ਚਾਹੁੰਦੇ ਨੇ ਕਿ ਤੁਹਾਡਾ ਕੋਈ ਵੀ MP ਜਿੱਤੇ ਤੇ ਉਹ ਇਹ ਗੱਲ ਕਹਿ ਦੇ ਵੀ ਮੈਂ ਨਹੀਂ ਤੁਹਾਡੀ ਸਹੁੰ ਚੁੱਕਦਾ। ਮੈਂ ਤਾਂ ਸਕਾਟਲੈਂਡ ਜਿਹੜਾ ਆ ਉਹਦੇ ਵੀ ਉੱਥੇ MP ਜਿੱਤਦੇ ਰਹੇ ਤੇ ਉਹਦੇ ਉੱਥੇ ਜਾਂਦੇ ਵੀ ਰਹੇ, ਸਹੁੰ ਵੀ ਚੁੱਕਦੇ ਰਹੇ ਤੇ ਉਹਨਾਂ ਨੇ ਵੋਟਾਂ ਵੀ ਪਵਾਈਆਂ ਆਪਣੇ ਦੇਸ਼ ਦੀਆਂ। ਬੇਸ਼ੱਕ ਉਹਨਾਂ ਦੇ ਹੱਕ 'ਚ ਜਿਹੜੀਆਂ ਵੋਟਾਂ ਘੱਟ 45% ਪਈਆਂ ਤੇ ਉਹ ਇੰਗਲੈਂਡ ਦੇ ਨਾਲ ਹੀ ਰਹਿ ਗਿਆ ਸਕਾਟਿਸ਼। ਇਹ ਬੜੀਆਂ ਦੁਨੀਆ ਦੀ ਉਦਾਹਰਨਾਂ ਨੇ, ਕੋਈ ਇੱਕ ਗੱਲ ਨਹੀਂ, ਲੋਕਾਂ ਨੂੰ ਸਟੱਡੀ ਕਰਨੀ ਚਾਹੀਦੀ। ਮਾਨ ਸਾਹਿਬ ਦੇ ਉੱਪਰ ਹੋਰ ਵੀ ਇਲਜ਼ਾਮ ਲੱਗਦੇ ਨੇ, ਕਹਿੰਦੇ ਕਿ ਜਿਨ੍ਹਾਂ ਨੇ ਦੇਸ਼ ਆਜ਼ਾਦ ਕਰਾਇਆ ਉਹਨਾਂ ਨੂੰ ਉਹ ਅੱਤਵਾਦੀ ਕਹੀ ਜਾਂਦੇ ਨੇ। ਭਗਤ ਸਿੰਘ ਵਾਲਾ ਬਿਆਨ ਪਿੱਛੇ ਤਾਜ਼ਾ ਬਿਆਨ ਆ, ਉਹ ਹਲੇ ਤੱਕ ਠੱਲ ਪਾਉਣ ਦਾ ਨਾਂ ਨਹੀਂ ਲੈ ਰਿਹਾ। ਦੇਖੋ, ਮੈਂ ਵੈਸੇ ਪਹਿਲਾਂ ਵੀ ਕਿਸੇ ਚੈਨਲ ਦੇ ਉੱਤੇ ਗੱਲ ਕੀਤੀ ਸੀ ਵੀ ਇਹ ਮੇਰੇ ਕੱਦ ਤੋਂ ਬਿਆਨ ਜਿਹੜਾ ਵੱਡਾ ਆ, ਪਰ ਮੈਂ ਇਸ ਗੱਲ ਦੀ ਉੱਥੇ ਵੀ ਇਹ ਡਿਨਾਈ ਕੀਤਾ ਸੀ ਵੀ ਮੈਂ ਕਿਸੇ ਵੀ ਬੰਦੇ ਨੂੰ ਜਿਹੜਾ ਬਾਗੀ ਹੋ ਕੇ ਕਿਸੇ ਸਟੇਟ ਲਈ ਕਿਸੇ ਝੰਡੇ ਹੇਠ ਲੜਿਆ ਆ, ਚਾਹੇ ਉਹ ਕਿਸੇ ਵੀ ਮੁਲਕ ਦਾ ਹੋਏ ਔਰ ਉਸ ਲੈਵਲ ਦਾ ਬਾਗੀ ਹੋਵੇ, ਇਹ ਨਹੀਂ ਵੀ ਉਹਦੀ ਕੋਈ ਨਿੱਜ ਹੋਵੇ। ਉਹ ਖਾਲਸੇ ਦੇ ਆਦਰਸ਼ਾਂ ਦੇ ਮੁਤਾਬਕ ਉਹ ਜਿਹੜੀਆਂ ਹੱਕੀ ਮੰਗਾਂ ਨੇ, ਉਹ ਜ਼ੁਲਮ ਦੇ ਖਿਲਾਫ ਲੜਿਆ ਹੋਵੇ, ਤਾਂ ਉਹ ਬੰਦੇ ਨੂੰ ਮੈਂ, ਜੇ ਅਸੀਂ ਭਗਤ ਸਿੰਘ ਨੂੰ ਆਪਣਾ ਹੀਰੋ ਨਹੀਂ ਮੰਨਦੇ ਤਾਂ ਮੈਂ ਉਹਨੂੰ ਅੱਤਵਾਦੀ ਵੀ ਨਹੀਂ ਮੰਨਦਾ। ਇਹ ਮੇਰੀ ਨਿੱਜੀ ਗੱਲ ਆ ਕਿ ਮੈਂ ਭਗਤ ਸਿੰਘ ਨੂੰ ਅੱਤਵਾਦੀ ਨਹੀਂ ਮੰਨਦਾ ਹੈਗਾ। ਮਾਨ ਸਾਹਿਬ ਇਹਦਾ ਬਿਹਤਰ ਜਵਾਬ ਦੇ ਦੇਣ, ਉਹ ਪੜ੍ਹੇ ਲਿਖੇ ਨੇ, ਉਹਨਾਂ ਨੂੰ ਹਿਸਟਰੀ ਦਾ ਜ਼ਿਆਦਾ ਮੇਰੇ ਨਾਲੋਂ ਪਤਾ ਆ, ਉਹ ਇਹਦਾ ਜਵਾਬ ਦੇ ਸਕਦੇ ਨੇ ਕਿਉਂਕਿ ਉਹਨਾਂ ਨੇ ਇਹ ਕਿਹਾ ਆ। ਜੇ ਮੈਂ ਇਹ ਗੱਲ ਕਹੂੰਗਾ ਤੇ ਮੈਂ ਇਹਦਾ ਜਵਾਬ ਦੇਵਾਂਗਾ। ਜੇ ਅਸੀਂ ਗੱਲ ਕਰਦੇ ਹਾਂ ਪੰਜਾਬ ਦੇ ਹੱਕਾਂ ਲਈ, ਤੁਸੀਂ ਲੜਦੇ ਰਹੇ ਹੋ, ਪੰਜਾਬ ਦਾ ਉਹ ਸੰਤਾਪ ਜਿਹੜਾ ਹੱਡੀ ਹੰਡਾਇਆ ਤੇ ਅੱਖੀਂ ਦੇਖਿਆ ਬਾਬਾ ਬਖਸ਼ੀਸ਼ ਸਿੰਘ ਨੇ, ਪਰ ਹੱਕਾਂ ਦੇ ਲਈ ਤੁਸੀਂ ਲੜਦੇ ਰਹੇ ਹੋ ਹਮੇਸ਼ਾ। ਪੰਜਾਬ ਦੇ ਪਾਣੀਆਂ ਦੀ ਗੱਲ ਕਰ ਲਈਏ ਜਾਂ ਪੰਜਾਬ ਦੇ ਪੰਜਾਬੀ ਬੋਲਦੇ ਇਲਾਕਿਆਂ ਦੀ ਗੱਲ ਕਰ ਲਈਏ ਜਾਂ ਚੰਡੀਗੜ੍ਹ ਦੀ ਗੱਲ ਕਰ ਲਈਏ, ਕਿਤੇ ਨਾ ਕਿਤੇ ਜਾ ਕੇ ਉਹ ਆਵਾਜ਼ ਬੁਲੰਦ ਤਾਂ ਹੁੰਦੀ ਹੈ ਪਰ ਫੇਰ ਕਿਤੇ ਦਬ ਕੇ ਰਹਿ ਜਾਂਦੀ ਹੈ। ਇਹਦਾ ਕੀ ਕਾਰਨ ਆ? ਨਹੀਂ, ਉਦੋਂ ਤਾਂ ਹੁਣ ਅੱਗੇ ਲੰਘ ਗਏ ਸੀ। ਇਹ ਮੰਗਾਂ ਤਾਂ ਓਨਾ ਚਿਰ ਸਨ ਜਿੰਨਾ ਚਿਰ ਮੋਰਚੇ ਚੱਲਦੇ ਨੇ। ਜਦੋਂ ਦਰਬਾਰ ਸਾਹਿਬ ਤੇ ਹਮਲਾ ਹੋ ਗਿਆ, ਜਦੋਂ ਸੰਤਾਂ ਨੇ ਗੱਲ ਕਹੀ ਕਿ ਜੇ ਫੌਜ ਚੜ੍ਹ ਕੇ ਆਈ ਦਰਬਾਰ ਸਾਹਿਬ ਤੇ ਹਮਲਾ ਹੁੰਦਾ ਤੇ ਖਾਲਿਸਤਾਨ ਦੀ ਨੀਂਹ ਰੱਖੀ ਜਾਊਗੀ, ਸਾਡੇ ਵੱਖਰੇ ਦੀ ਨੀਂਹ ਰੱਖੀ ਗਈ ਆ। ਹੁਣ ਇਦੋਂ ਅਸੀਂ ਅੱਗੇ ਚਲੇ ਗਏ ਹਾਂ, ਫਿਰ ਵੀ ਅਸੀਂ ਆਪਣੀਆਂ ਜਿਹੜੀਆਂ ਸਾਡੀ ਕੌਮ ਦੀਆਂ ਮੰਗਾਂ ਨੇ, ਸਾਡੇ ਕੌਮ ਦੇ ਜਿਹੜੇ ਹੱਕ ਨੇ, ਉਹਦੇ ਲਈ ਅਸੀਂ ਜਦੋਜਹਿਦ ਕਰ ਰਹੇ ਹਾਂ ਵੱਖ-ਵੱਖ ਤਰੀਕਿਆਂ ਨਾਲ। ਅੱਗੇ ਲੰਘ ਗਏ ਪਰ ਪਾਣੀ ਤਾਂ ਜਿਉਂਦੀ ਤਿਉਂ ਹੀ ਜਾ ਰਿਹਾ ਦੂਜੇ ਸੂਬਿਆਂ ਨੂੰ, ਦੂਜੀਆਂ ਸਟੇਟਾਂ ਨੂੰ। ਜੇਕਰ ਅਸੀਂ ਗੱਲ ਕਰਦੇ ਹਾਂ ਜਿਹੜੇ ਧਰਮ ਯੁੱਧ ਮੋਰਚੇ ਨੂੰ ਲੈ ਕੇ ਜਿਹੜੇ ਪਾਣੀਆਂ ਦੇ ਮੁੱਦੇ ਚੱਲੇ ਸੀ, ਪਾਣੀ ਤਾਂ ਜਿਉਂਦੀ ਤਿਉਂ ਜਾ ਰਿਹਾ ਪਿਛਲੇ 70 ਸਾਲਾਂ ਤੋਂ 75 ਸਾਲਾਂ ਤੋਂ। ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ, ਅਸੀਂ ਉਹਦੇ ਲਈ ਜਦੋਜਹਿਦ ਕਰ ਰਹੇ ਹਾਂ। ਅਸੀਂ ਪਾਣੀ ਵਾਲੇ ਮੋਰਚੇ ਤੋਂ ਪਿੱਛੇ ਥੋੜ੍ਹਾ ਹਟੇ ਹਾਂ। ਮੇਰਾ ਮਤਲਬ ਇਹ ਆ ਵੀ ਪਹਿਲਾਂ ਕੱਲੀ ਪਾਣੀਆਂ ਦੀ ਗੱਲ ਸੀ, ਇਹਨਾਂ ਤੋਂ ਹੱਕ ਲੈਣ ਦੀ ਗੱਲ ਸੀ, ਉਦੋਂ ਬਾਅਦ ਤਾਂ ਵੱਖਰੇ ਦੇਸ਼ ਦੀ ਗੱਲ ਚੱਲ ਗਈ ਨਾ। ਮੇਰੀ ਗੱਲ ਸਮਝੋ, ਇਹ ਨਹੀਂ ਵੀ ਅਸੀਂ ਪਾਣੀ ਵਾਲੇ ਮੋਰਚੇ ਤੋਂ ਪਿੱਛੇ ਹਾਂ, ਪਰ ਗੱਲ ਇਦੋਂ ਅੱਗੇ ਲੰਘ ਗਈ ਵੀ ਅਸੀਂ ਜਿਹੜਾ ਆ ਸਾਡਾ ਹੁਣ ਅਸੀਂ ਜਦੋਜਹਿਦ ਕਰ ਰਹੇ ਹਾਂ। ਮਾਨ ਸਾਹਿਬ ਕਹਿੰਦੇ ਨੇ ਵੀ ਅਸੀਂ ਸ਼ਾਂਤਮਈ ਤਰੀਕੇ ਦੇ ਨਾਲ ਉਹਦੀ ਗੱਲ ਕਰ ਰਹੇ ਹਾਂ। ਅਸੀਂ ਉਹਨਾਂ ਦੇ ਸਪੋਰਟਰ ਹਾਂ ਕਿ ਸਾਡਾ ਆਪਣਾ ਰਾਜ ਸੀ, ਅਸੀਂ ਆਪਣੇ ਰਾਜ ਦੀ ਮੰਗ ਕਰਦੇ ਹਾਂ। ਸਾਨੂੰ ਵੱਖਰਾ ਰਾਜ ਚਾਹੀਦਾ ਇਸ ਕਰਕੇ ਆ ਕਿ ਇਹਨਾਂ ਨੇ ਸਾਡੇ ਨਾਲ ਇਨਸਾਫ ਨਹੀਂ ਕੀਤਾ, ਇਹਨਾਂ ਨੇ ਸਾਨੂੰ ਇਸ ਗੱਲ ਨਾਲ ਧੱਕਿਆ ਆ ਕਿ ਅਸੀਂ ਵੱਖ ਹੋਈਏ। ਅੱਜ ਵੀ ਕੱਲ ਪਰਸੋਂ ਦੀ ਗੱਲ ਹੈ, ਜੋਗਰਾਜ ਕਹਿਣ ਡੇ ਵੀ ਜੇ ਮੈਂ ਪ੍ਰਧਾਨ ਮੰਤਰੀ ਹੁੰਦਾ ਤੇ ਮੈਂ ਸਰਦਾਰ ਮਾਨ ਨੂੰ ਕਾਲੇ ਪਾਣੀ ਭੇਜ ਦਿੰਦਾ। ਦੇਖੋ ਤੁਸੀਂ ਕਿੱਡੀ ਗੱਲ ਆ। ਉਹ ਬਹੁਤ ਵੱਡਾ ਮਾਣ ਕਰਦਾ ਹੈ ਵੀ ਮੈਂ ਭਾਰਤ ਮਾਂ ਦਾ ਪੁਜਾਰੀ, ਮੈਂ ਇੰਡੀਅਨ, ਮੈਂ ਇਹ। ਮੈਨੂੰ ਲੱਗਦਾ ਵੀ ਉਹਨਾਂ ਦੇ ਪਰਿਵਾਰ ਚੋਂ ਕਿਸੇ ਵੀ ਧੀ ਭੈਣ ਦੀ ਦਿੱਲੀ ਦੇ ਵਿੱਚ ਤਿਰੰਗੇ ਦੀ ਛਾਂ ਹੇਠ ਕੁਝ ਹੋਇਆ ਨਹੀਂ ਹੋਊਗਾ ਜਿਹੜਾ ਉਹਨਾਂ ਨੂੰ ਯਾਦ ਨਹੀਂ ਹੈਗਾ ਕਿ ਸਾਡੀ ਕੌਮ ਨਾਲ ਦਿੱਲੀ ਦੀਆਂ ਸੜਕਾਂ ਤੇ ਕੀ ਹੋਇਆ। ਜਿਹੜਾ ਉਹ ਕਹਿੰਦਾ ਕਿ ਮੈਂ ਸਪੁੱਤਰ ਸ਼ਹੀਦ ਬਾਬਾ ਦੀਪ ਸਿੰਘ, ਤੇ ਮੈਂ ਉਹਨੂੰ ਪੁੱਛਣਾ ਚਾਹੁੰਦਾ ਕਿ ਤੇਰੇ ਪਿਓ ਜਿਹਨੂੰ ਮੰਨਣਾ ਬਾਬਾ ਦੀਪ ਸਿੰਘ ਸ਼ਹੀਦ, ਉਸ ਦੀ ਜਿੱਥੇ ਜਗ੍ਹਾ ਆ ਉੱਥੇ ਟੈਂਕ ਖੁੱਭ ਕੇ ਤੇ ਅਕਾਲ ਤਖਤ ਸਾਹਿਬ ਦੇ ਉੱਤੇ ਜਿਹੜੇ ਗੋਲੇ ਦਾਗਦਾ ਰਿਹਾ, ਉਹ ਗੱਲ ਕਿਉਂ ਭੁੱਲ ਜਾਂਦੇ ਨੇ? ਉਹ ਤਿਰੰਗੇ ਲਾ ਕੇ ਉਹਨਾਂ ਅਕਾਲ ਤਖਤ ਸਾਹਿਬ ਦੇ ਉੱਤੇ ਵੀ ਤਿਰੰਗਾ ਲਾਇਆ ਸੀ। ਇਹ ਤੁਸੀਂ ਵੇਖੋ, ਇਹ ਗੱਲਾਂ ਛੋਟੀਆਂ ਨਹੀਂ ਹੈਗੀਆਂ ਤੇ ਬੜਾ ਪਿਛੋਕੜ ਆ, ਤਾਂ ਅਸੀਂ ਕਹਿੰਦੇ ਅਸੀਂ ਤਿਰੰਗਾ ਨਹੀਂ ਲਾਉਣਾ ਹੈਗਾ। ਜੋਗਰਾਜ ਸਿੰਘ ਤਾਂ ਆਪ ਕਹਿੰਦਾ ਮੈਂ ਸਿੱਖ ਹਾਂ, ਮੈਂ ਬੰਦੀ ਸਿੰਘਾਂ ਦੀ ਗੱਲ ਕਰਦਾ। ਜੋਗਰਾਜ ਸਿੰਘ ਤਾਂ ਉਦੋਂ ਗਏ ਨੇ ਬੰਦੀ ਸਿੰਘਾਂ ਵਾਲੇ ਮੋਰਚੇ ਦੇ ਵਿੱਚ ਵੀ। ਇਹ ਉਹ ਜਾਣਾ ਜਾਂ ਨਾ ਜਾਣਾ ਗੱਲ ਤੇ ਸਟੈਂਡ ਦੀ ਆ। ਹੁਣ ਲਾਉਣ ਫਿਰ ਕੇਸਰੀ ਨਿਸ਼ਾਨ ਕਿਉਂ ਨਹੀਂ ਲਾਉਂਦੇ? ਬਾਬਾ ਦੀਪ ਸਿੰਘ ਕਹਿੰਦਾ ਵੀ ਤਿਰੰਗਾ ਲਾਓ, ਵੀ ਜਿਹੜੇ ਟੈਂਕਾਂ ਨਾਲ ਚੜ੍ਹ ਕੇ ਆਏ ਸੀ ਉਹਨਾਂ ਦਾ ਨਿਸ਼ਾਨ ਲਾਓ। ਜੇ ਤਿਰੰਗੇ ਦਾ ਇਨਸਾਫ ਲੈ ਕੇ ਦਿੰਦੇ ਨੇ, ਕਰਾਉਣ ਬੰਦੀ ਸਿੰਘ ਰਿਹਾ, ਕਰਾ ਲੈਣ ਜਾ ਕੇ ਗੱਲ। ਇਸ ਤਿਰੰਗੇ ਵਾਲਿਆਂ ਨਾਲ ਗੱਲ ਕਰਨ ਜਾ ਕੇ, ਇਹ ਤਿਰੰਗੇ ਵਾਲਿਆਂ ਨਾਲ ਗੱਲ ਕਰਨਾ, ਫਿਰ ਇਹਨਾਂ ਦੇ ਜਿਹੜੇ ਚਹੇਤੇ ਚੈਨਲ ਲਿਖ ਦੇਣਗੇ ਕਿ ਬੰਦੀ ਸਿੰਘਾਂ ਦੀ ਰਿਹਾਈ ਹੋਣੀ ਚਾਹੀਦੀ ਹੈ ਜਿਨ੍ਹਾਂ ਦੀ ਸਜ਼ਾ ਪੂਰੀ ਹੋ ਗਈ ਹੈ। ਲੱਖ ਦੀ ਲਾਹਨਤ ਆ ਤੁਹਾਡੇ ਉੱਤੇ। ਇਹ ਇੱਕ ਸਵਾਲ ਬਣਦਾ
ਰਿਹਾਈ ਹੋਣੀ ਹੀ ਚਾਹੀਦੀ ਹੈ, ਪੁੱਛ ਕੀ ਰਹੇ ਹੋ। ਸੋ ਇਹ ਲੋਕ ਜਿਹੜੇ ਨੇ ਇਹ ਜਾਣ ਬੁੱਝ ਕੇ ਕਿਸੇ ਗੱਲ ਨੂੰ ਕਨਵਰਟ, ਤੇ ਇਹਨਾਂ ਨੂੰ ਇਹ ਚੀਜ਼ ਦਾ ਚਾਅ ਆ ਵੀ ਅਸੀਂ ਬਸ ਕਿਸੇ ਨੂੰ ਟਾਰਗੇਟ ਕਰਨਾ ਆ, ਤੇ ਅਸੀਂ ਕਿੰਨੀ ਕੁ ਚਾਪਲੂਸੀ ਕਰ ਸਕਦੇ ਹਾਂ, ਜਿੰਨੀ ਮਰਜ਼ੀ ਕਰ ਲਓ। ਜਿੱਦਣ ਵੱਢਣ ਆਏ ਨਾ ਤੁਹਾਨੂੰ, ਉਦੋਂ ਸਿੱਖਾਂ 'ਚ ਅੰਡਰਲਾਈਨ ਕਰਕੇ ਤੁਹਾਨੂੰ ਵੱਢਣਗੇ। ਮਤ ਸੋਚੋ ਕਿ ਤੁਸੀਂ ਬਾਜੋਗੇ, ਜਿੰਨਾ ਮਰਜ਼ੀ ਥੱਲੇ ਲੰਮੇ ਪੈ ਜਾਓ। ਦਿੱਲੀ ਵਾਲਿਆਂ ਨੇ ਸਵਾਦ ਪਹਿਲਾਂ ਵੇਖਿਆ ਆ, ਉੱਥੇ ਕਰਨਲਾਂ ਜਰਨਲਾਂ ਨੂੰ, ਈਵਨ ਜਿਹੜਾ ਰਾਸ਼ਟਰਪਤੀ ਜਿਹਨੇ ਸਾਈਨ ਕੀਤੇ ਸੀ ਦਰਬਾਰ ਸਾਹਿਬ ਦੇ ਹਮਲਾ ਉਹਨੂੰ, ਉਹਦੀ ਗੱਡੀ ਨੂੰ ਵੀ ਵੱਟੇ ਮਾਰੇ ਉਹਨਾਂ ਨੇ ਫੜ ਕੇ। ਠੀਕ ਹੈ ਜੀ। ਸੋ ਇੱਥੇ ਉਹਨਾਂ ਨੇ ਤੁਹਾਨੂੰ ਜਦੋਂ ਸਪੁੱਤਰ ਬਾਬਾ ਦੀਪ ਸਿੰਘ, ਤੁਹਾਨੂੰ ਇਹਦੇ 'ਚ ਅੰਡਰਲਾਈਨ ਕਰਕੇ ਮਾਰਨਗੇ। ਜਿੱਦਣ ਉਹਨਾਂ ਨੇ ਮਾਰਿਆ ਤੁਹਾਨੂੰ ਵੱਖ ਨਹੀਂ ਕਰਦੇ, ਜਿੰਨਾ ਮਰਜ਼ੀ ਥੱਲੇ ਲੰਮੇ ਪੈ ਜਾਓ। ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ। ਤਾਂ ਸਾਡੇ ਨਾਲ ਇਸ ਵਕਤ ਬਾਬਾ ਬਖਸ਼ੀਸ਼ ਸਿੰਘ ਮੌਜੂਦ ਸਨ, ਤਾਂ ਇਹਨਾਂ ਦੇ ਨਾਲ ਅਸੀਂ ਗੱਲਬਾਤ ਕਰੀ ਆ। ਜਿਹੜਾ ਮੁੱਦਾ ਚੱਲ ਰਿਹਾ, ਜਿਹੜੇ ਮੁੱਦੇ ਨੂੰ ਲੈ ਕੇ ਅਸੀਂ ਗੱਲਬਾਤ ਕਰ ਰਹੇ ਹਾਂ, ਤਾਂ ਇੱਕ ਵਾਰ ਫਿਰ ਦੱਸ ਦਈਏ ਕਿ ਅਸੀਂ ਬਹਿਮਲ ਕਲਾਂ ਬੈਠੇ ਹਾਂ, ਜਿੱਥੇ ਪਿਛਲੇ 7 ਸਾਲਾਂ ਤੋਂ ਇਨਸਾਫ ਨਹੀਂ ਮਿਲਿਆ ਤੇ ਗੋਲੀ ਚੱਲੀ ਤਾਬੜਤੋੜ ਤੇ 2 ਸਿੱਖ ਸ਼ਹੀਦ ਕਰ ਦਿੱਤੇ ਗਏ। ਤਾਂ ਦੇਖਣਾ ਇਹ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਰੰਗ ਲਿਆਂਦਾ ਜਾਂਦਾ, ਕੌਣ ਕਿਹਦੇ ਵੱਲ ਖੜਦਾ। ਤਾਂ ਜੁੜੇ ਰਹਿਣਾ ਇੰਡੋਜ਼ TV ਦੇ ਨਾਲ। ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। 2015 ਦੇ ਵਿੱਚ ਗੋਲੀਆਂ ਚਲਾਈਆਂ ਗਈਆਂ ਸੀ, 2 ਸਿੱਖ ਸੀ ਜਿਹੜੇ ਉਹ ਸ਼ਹੀਦ ਕਰ ਦਿੱਤੇ ਗਏ ਸੀ। ਤੁਸੀਂ ਕੀ ਮੰਨਦੇ? ਮੈਂ ਤਾਂ ਤੁਹਾਨੂੰ ਉਹੀ ਗੱਲ ਕਹੀ ਆ ਕਿ ਵੀ ਕੁਝ ਫਰਕ ਹੀ ਨਹੀਂ ਪਿਆ। ਹੁਣ ਜੇ ਤੁਸੀਂ ਦੱਸਦੇ ਹੋ, ਲੋਕ ਕਹਿੰਦੇ ਨੇ ਵੀ ਜਿਹੜਾ ਉਹ ਦੌਰ ਸੀ ਉਹ ਬੜਾ ਖਤਰਨਾਕ ਸੀ, ਤਾਂ ਇੱਕ ਉਸ ਦੌਰ ਨੂੰ ਤੁਸੀਂ ਕਿਵੇਂ ਲਾਓਗੇ ਜਿਸ ਦੌਰ ਦੇ ਵਿੱਚ ਸਿੱਖ ਦੇ ਹੱਥ 'ਚ ਹਥਿਆਰ ਨਹੀਂ ਹੈਗਾ, ਮਾਲਾ ਆ, ਉਹ ਨਾਮ ਜਪ ਰਿਹਾ, ਫਿਰ ਵੀ ਹਕੂਮਤ ਉੱਤੇ ਗੋਲੀ ਚਲਾ ਰਹੀ ਹੈ, ਤਾਂ ਤੁਸੀਂ ਇਸ ਦੌਰ ਨੂੰ ਉਹਦੇ ਨਾਲੋਂ ਭਿਆਨਕ ਨਹੀਂ ਸਮਝੋਗੇ? ਜਿਹੜੇ ਇੱਕ ਇਸ ਰਾਸ਼ਟਰਵਾਦ ਦੇ ਪੁਜਾਰੀ ਨੇ, ਜਿਹੜੇ ਉਸ ਤਿਰੰਗੇ ਦੇ ਪੁਜਾਰੀ ਨੇ, ਉਹ ਵੀ ਤਾਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਨੇ। ਜਦ ਦੀਪ ਸਿੱਧੂ ਨਿਸ਼ਾਨ ਸਾਹਿਬ ਦੀ ਗੱਲ ਆਉਂਦੀ ਹੈ, ਝੰਡੇ ਦੀ, ਕੇਸਰੀ ਝੰਡੇ ਦੀ, ਉਹ ਚੜ੍ਹਦਾ ਆ ਲਾਲ ਕਿਲੇ ਦੇ ਉੱਤੇ, ਤਾਂ ਤੁਸੀਂ ਉੱਥੇ ਮੌਜੂਦ ਸੀਗੇ ਉਹਦੇ ਵਿੱਚ। ਹੁਣ ਨੌਜਵਾਨ ਯਾਦ ਰੱਖਦੇ ਨੇ ਕਿ ਜਦ ਦੀਪ ਸਿੱਧੂ ਨੇ ਝੰਡੇ ਦੀ ਗੱਲ ਕੀਤੀ ਜਾਂ ਸਾਥੀਆਂ ਦੇ ਨਾਲ ਉੱਥੇ ਗਿਆ ਜਾਂ ਝੰਡਾ ਉੱਥੇ ਸਿੰਘਾਂ ਨੇ ਚੜ੍ਹਾਇਆ, ਤਾਂ ਉਦੋਂ ਕਿਹੜੇ ਬੰਦੇ ਹੱਕ 'ਚ ਖੜੇ ਤੇ ਕਿਹਦੇ ਉਹਦੇ ਉਲਟ ਖੜੇ। ਹੁਣ ਇਸ ਕੇਸਰੀ ਨਿਸ਼ਾਨ ਨੇ ਵੀ ਬਹੁਤ ਕੁਝ ਨੰਗਾ ਕਰ ਦੇਣਾ ਹੈ। ਇਹ ਸਾਨੂੰ ਬੜੀ ਮਹਾਰਾਜ ਦੀ ਕਿਰਪਾ ਹੋਈ ਆ ਕਿ ਬਹੁਤ ਲੋਕ ਇੱਥੇ ਨੰਗੇ ਹੋਣਗੇ। ਕਿੰਨੇ ਇਹਨਾਂ ਦੇ ਜਿਹੜੇ ਸਿੱਖ ਲੀਡਰ ਨੇ ਉਹ ਸਾਰੇ ਹੀ ਇਸ ਨਿਸ਼ਾਨ ਸਾਹਿਬ ਤੋਂ ਪਾਸਾ ਵੱਟ ਗਏ ਨੇ। ਕਿਸੇ ਨੇ ਇਹ ਨਹੀਂ ਕਿਹਾ। ਔਰ ਸੁਣ ਲਓ, ਨਾਨਕਸਰ ਸੰਪਰਦਾਇ, ਰਾੜਾ ਸਾਹਿਬ ਸੰਪਰਦਾਇ, ਨਿਹੰਗ ਸਿੰਘ ਜਥੇਬੰਦੀਆਂ ਕੋਲ ਜਿੰਨੇ ਦਲ ਨੇ, ਤੁਸੀਂ ਮੈਨੂੰ ਲੱਗਦਾ ਵੀ ਬਾਬਾ ਰਾਜਾ ਰਾਜ ਸਿੰਘ ਤੇ ਬਾਬੇ ਕੁਲਵਿੰਦਰ ਸਿੰਘ ਤੋਂ ਤੇ ਬਾਬੇ ਅਮਨ ਤੋਂ ਬਿਨਾਂ ਕਿਸੇ ਦੀ ਸ਼ਾਇਦ ਆਵਾਜ਼ ਵੀ ਨਹੀਂ ਨਿਕਲੀ ਹੋਣੀ ਇਹਨਾਂ ਝੰਡਿਆਂ ਪ੍ਰਤੀ। ਇਹਨਾਂ ਨਾਲੋਂ ਤਾਂ ਸਰਸੇ ਵਾਲਾ 1000 ਦਰਜਾ ਚੰਗਾ ਨਹੀਂ। ਬਲਾਤਕਾਰ ਦੇ ਕੇਸ ਦੇ ਵਿੱਚ ਉਹ ਸਜ਼ਾ ਭੁਗਤ ਰਿਹਾ ਆ, ਤੇ ਉਹਨੇ ਆਪਣੇ ਪੈਰੋਕਾਰਾਂ ਨੂੰ ਅਪੀਲ ਕੀਤੀ ਹੈ ਕਿ ਤੁਸੀਂ ਤਿਰੰਗਾ ਲਾਓ। ਸਾਡੇ ਵਾਲਿਆਂ ਨੂੰ ਕਿਹੜੀ ਸੁਸਰੀ ਪਈ ਹੈ, ਸਾਡੇ ਵਾਲਿਆਂ ਨੂੰ ਕਿਹੜੀ ਮੌਤ ਪਈ ਹੈ ਵੀ ਇਹ ਆਪਣੀ ਕੌਮ ਨੂੰ ਅਪੀਲ ਨਹੀਂ ਕਰ ਸਕਦੇ। ਇਹਨਾਂ ਦੇ ਵਿੱਚ 2-2 ਹਜ਼ਾਰ 50-50 ਲੱਖ ਪੈਰੋਕਾਰ ਹੈਗੇ ਨੇ। ਮਾਨ ਸਾਹਿਬ ਆਪਣੇ ਅਧਿਕਾਰਾਂ ਦੀ, ਆਪਣੇ ਕੌਮ ਦੀ, MP ਜਿੱਤ ਕੇ ਵੀ ਉਹਨੇ ਕਿਹਾ ਵੀ ਕੇਸਰੀ ਨਿਸ਼ਾਨ ਚਲਾਓ, ਉਹਨਾਂ ਦੇ ਝੰਡੇ ਦੀ ਗੱਲ ਤਾਂ ਨਹੀਂ ਕੀਤੀ। ਸੋ ਇਹ ਬੜਾ ਜ਼ਰੂਰੀ ਹੈ ਕਿ 14 ਤੇ 15 ਤਰੀਕ ਅਗਸਤ ਦੀ ਨੂੰ ਆਪਾਂ ਸਾਰਿਆਂ ਨੇ ਆਪਣੇ ਨਿਸ਼ਾਨ ਸਾਹਿਬ ਆਪਣੇ ਘਰਾਂ ਦੇ ਉੱਤੇ ਚਲਾਉਣੇ ਨੇ। ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ। ਤਾਂ ਅੱਜ ਅਸੀਂ ਇੱਕ ਵਾਰ ਫੇਰ ਤੁਹਾਨੂੰ ਉਸ ਦੌਰ ਦੀ ਯਾਦ ਕਰਵਾ ਦਿੰਦੇ ਹਾਂ ਜਿਸ ਦੌਰ ਦੇ ਵਿੱਚ ਪੰਜਾਬ ਨੇ ਸਮੇਂ-ਸਮੇਂ ਤੇ ਸੰਤਾਪ ਹੰਢਾਇਆ, ਤੇ ਪੰਜਾਬ ਦਾ ਉਹ ਸੰਤਾਪ ਹਮੇਸ਼ਾ ਇੱਕ ਅੱਲੇ ਜ਼ਖਮ ਦੀ ਵਾਂਗ ਅੱਲਾ ਹੀ ਰਿਹਾ। ਤਾਂ ਸਾਡੇ ਨਾਲ ਅੱਜ ਬਾਬਾ ਬਖਸ਼ੀਸ਼ ਮੌਜੂਦ ਨੇ, ਤਾਂ ਅਸੀਂ ਗੱਲਬਾਤ ਕਰਦੇ ਹਾਂ ਪੰਜਾਬ ਦੇ ਉਸ ਦਹਾਕੇ ਦੀ, ਜਿਸ ਦਹਾਕੇ ਦੇ ਵਿੱਚ ਪੰਜਾਬ ਦੇ ਪੁੱਤਾਂ ਦੀਆਂ ਜੰਜਾਂ ਉਡੀਕਦੀਆਂ ਰਹੀਆਂ ਮਾਵਾਂ, ਤੇ ਘਰਾਂ ਤੋਂ ਗਏ ਪੁੱਤ ਵਾਪਸ ਨਹੀਂ ਪਰਤੇ। ਤਾਂ ਅਸੀਂ ਗੱਲਬਾਤ ਕਰਾਂਗੇ। ਬਾਬਾ ਜੀ ਬਹੁਤ ਬਹੁਤ ਸਵਾਗਤ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕੀ ਫਤਿਹ ਜੀ। ਜੇਕਰ ਅਸੀਂ ਗੱਲ ਕਰਦੇ ਹਾਂ ਪੰਜਾਬ ਦੇ ਉਸ ਦੌਰ ਦੀ, ਪੰਜਾਬ ਦੇ ਉਸ ਦਹਾਕੇ ਦੀ, ਫਿਰ ਅੱਜ ਇੱਕ ਕਿਸੇ ਨਾ ਕਿਤੇ ਜਾ ਕੇ ਫਿਰ ਉਸ ਦੌਰ ਵੱਲ ਧੱਕਣ ਦੀਆਂ ਕੋਸ਼ਿਸ਼ਾਂ ਪੰਜਾਬ ਨੂੰ ਹੋ ਰਹੀਆਂ ਨੇ, ਤੁਸੀਂ ਕੀ ਮੰਨਦੇ ਹੋ? ਬਿਲਕੁਲ ਜੀ, ਮੈਂ ਤਾਂ ਕਹਿੰਦਾ ਵੀ ਪੰਜਾਬ ਉਸ ਦੌਰ ਦੇ ਵਿੱਚੋਂ ਨਿਕਲਿਆ ਹੀ ਨਹੀਂ ਕਦੀ। ਕਿ ਤੁਸੀਂ ਦੇਖੋ ਕਿ ਜਾਂ ਜਦੋਂ ਹਕੂਮਤ ਧੱਕਾ ਕਰਨੋਂ ਹਟ ਜੇ ਜਾਂ ਬੇਇਨਸਾਫੀ ਕਰਨੋਂ ਹਟ ਜੇ, ਉਦੋਂ ਆਪਾਂ ਮੰਨਣੇ ਵੀ ਪੰਜਾਬ ਉਸ ਦੌਰ 'ਚੋਂ ਨਿਕਲਿਆ। ਸਟੇਟ ਉਸ ਦੌਰ 'ਚੋਂ ਆਪਣੇ ਪ੍ਰੈਸ਼ਰ ਨਾਲ ਆਸੇ-ਪਾਸੇ ਹੋ ਸਕਦੀ ਹੈ, ਪਰ ਸਿੱਖਾਂ ਨਾਲ ਕਹਾਣੀ ਜਿਹੜੀ ਉਹ ਜਿਉਂਦੀ ਤੋਂ ਹੀ ਆ। ਜੇ ਕੋਈ ਵੀ ਇੱਦਾਂ ਦੀ ਗੱਲ ਹੁੰਦੀ ਆ, ਫੇਕ ਇਨਕਾਊਂਟਰ ਵੀ ਉਵੇਂ ਹੀ ਚੱਲ ਰਹੇ ਨੇ,
ਕੇਸ ਵੀ ਉਵੇਂ ਹੀ ਹੋ ਰਹੇ ਨੇ, ਸਿੱਖਾਂ ਨੂੰ ਜਲੀਲ ਵੀ ਉਵੇਂ ਕੀਤਾ ਜਾ ਰਿਹਾ, ਸਿੱਖਾਂ ਨਾਲ ਧੱਕੇ ਵੀ ਉਵੇਂ ਹੋ ਰਹੇ ਨੇ, ਚਾਹੇ ਉਹ ਪਾਣੀ ਤੋਂ ਲੈ ਕੇ ਗੁਰਬਾਣੀ ਤੱਕ ਸਾਰਾ ਕੁਝ ਸਾਡੇ ਨਾਲ ਉਵੇਂ ਹੀ ਹੋ ਰਿਹਾ। ਮੈਨੂੰ ਕਿਸੇ ਗੱਲ 'ਚ ਵੀ ਜਿਹੜਾ ਹੈ ਉਹ ਬਦਲਾਅ ਨਹੀਂ ਬਦਲਾ। ਇੱਕ ਜ਼ਰੂਰ ਹੋ ਸਕਦਾ ਆ ਕਿ ਸੰਘਰਸ਼ ਦੇ ਪੈਂਤੜੇ ਬਦਲਦੇ ਰਹੇ ਨੇ ਵਾਰ-ਵਾਰ, ਕਿਤੇ ਹਥਿਆਰਬੰਦ ਸੰਘਰਸ਼ ਚੱਲਦਾ, ਕਿਤੇ ਫਿਰ ਕੋਈ ਖੜੋਤ ਆ ਜਾਂਦੀ ਹੈ, ਫਿਰ ਕਰਵਟ ਲੈਂਦਾ ਹੈ ਸੰਘਰਸ਼। ਪਰ ਮੈਨੂੰ ਨਹੀਂ ਕੋਈ ਵੀ ਇੱਦਾਂ ਦਾ ਫਰਕ ਲੱਗਦਾ। ਸਰਕਾਰਾਂ ਉਸ ਤੋਂ ਵੱਧ ਅੱਗੇ ਬਦਨੀਤ ਹੋ ਰਹੀਆਂ ਨੇ। ਜਦੋਂ ਤੁਹਾਨੂੰ ਫਿਜ਼ੀਕਲੀ ਸਰੀਰਕ ਤੌਰ 'ਤੇ ਕੋਈ ਗੋਲੀਆਂ ਮਾਰਦਾ ਹੈ ਅਤੇ ਉਦੋਂ ਤੁਹਾਡਾ ਇੱਕ ਬੰਦਾ ਮਾਰਿਆ ਜਾਂਦਾ ਹੈ। ਜਦੋਂ ਤੁਹਾਡੇ ਪੂਰੀ ਜੜ੍ਹ ਨੂੰ ਹੱਥ ਪਾਇਆ ਜਾਂਦਾ ਤਾਂ ਉਹ ਟੋਟਲ ਕੌਮ ਦੇ ਉੱਤੇ ਉਹਦਾ ਅਸਰ ਪੈਂਦਾ। ਜਿਵੇਂ ਤੁਸੀਂ ਸਿਧਾਂਤ ਦੀ ਗੱਲ ਕਰ ਲਓ, ਤੁਸੀਂ ਪੰਜਾਬੀ ਦੀ ਗੱਲ ਕਰ ਲਓ, ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੀ ਗੱਲ ਕਰ ਲਓ, ਜਾਂ ਸਾਡੀਆਂ ਜਿਹੜੀ ਸੱਭਿਆਚਾਰ ਆ ਉਹਦੀ ਗੱਲ ਕਰ ਲਓ, ਜਾਂ ਸਾਡੀਆਂ ਜਿੰਨੇ ਵੀ ਅਦਾਰੇ ਨੇ ਉਹਨਾਂ ਦੀ ਗੱਲ ਕਰ ਲਓ, ਇੰਸਟੀਟਿਊਸ਼ਨ ਨੇ ਜਿੰਨੇ ਵੀ ਉਹਨਾਂ ਦੀ ਗੱਲ ਕਰ ਲਓ, ਸਾਰਿਆਂ ਦੇ ਵਿੱਚ ਕਿਤੇ ਨਾ ਕਿਤੇ ਵੜ ਕੇ ਉਹਨਾਂ ਨੇ ਸਾਡੀਆਂ ਜੜ੍ਹਾਂ ਨੂੰ ਜਿਹੜਾ ਆ ਵੱਢਣ ਦੀ ਕੋਸ਼ਿਸ਼ ਕਰ ਰਹੇ ਨੇ। ਫਿਜ਼ੀਕਲ ਨੁਕਸਾਨ ਕੋਈ ਵੀ ਕੌਮ, ਨੁਕਸਾਨ ਤਾਂ ਇੱਕ ਇੰਨਾ ਵੀ ਝੱਲਣਾ ਔਖਾ ਹੁੰਦਾ ਕਿਸੇ ਕੌਮ ਵਾਸਤੇ, ਪਰ ਫਿਰ ਵੀ ਕੌਮਾਂ ਦਾ ਜਿਹੜਾ ਫਿਜ਼ੀਕਲ ਨੁਕਸਾਨ ਹੈ ਉਹਦੇ ਨਾਲੋਂ ਜਿਹੜਾ ਦੂਜਾ ਨੁਕਸਾਨ ਹੈ ਉਹ ਕਈ ਹਜ਼ਾਰਾਂ ਗੁਣਾ ਵੱਧ ਹੁੰਦਾ ਆ ਜਦੋਂ ਉਹਨਾਂ ਦੀਆਂ ਜੜ੍ਹਾਂ ਨੂੰ, ਉਹਨਾਂ ਦੀ ਭਾਸ਼ਾ ਨੂੰ, ਉਹਨਾਂ ਦੇ ਸਿਧਾਂਤ ਨੂੰ ਹੱਥ ਪਾਇਆ ਜਾਏ। ਮੈਨੂੰ ਲੱਗਦਾ ਕਿ ਉਸ ਦੌਰ ਨਾਲੋਂ ਸਾਡੇ 'ਤੇ ਜ਼ੁਲਮ ਵੱਧ ਹੋ ਰਿਹਾ ਹੈ। ਇਹ ਆ ਵੀ ਇਹ ਅਣਦਿਸਿਆ ਆ, ਇਹ ਕੁਝ ਲੋਕਾਂ ਨੂੰ ਪਤਾ ਆ ਕਿ ਸਾਡੇ ਨਾਲ ਹੋ ਕੀ ਰਿਹਾ ਹੈ। ਬਹੁਤ ਲੋਕ ਅਵੇਅਰ ਨਹੀਂ, ਗੱਲ ਹੋਈ ਨੂੰ ਨੌਜਵਾਨ ਬਹੁਤ ਤੇਜ਼ੀ ਨਾਲ ਫੜਦੇ ਨੇ, ਪਰ ਉਸ ਤਰ੍ਹਾਂ ਉਹਨਾਂ ਨੂੰ ਅਜੇ ਸਮਝ ਨਹੀਂ ਆ ਰਹੀ ਵੀ ਸਾਡੇ ਨਾਲ ਉਹਨਾਂ ਨੂੰ ਇਹ ਤਾਂ ਪਤਾ ਆ ਕਿ ਸਾਡੇ ਨਾਲ ਕੁਝ ਬਹੁਤ ਗਲਤ ਹੋ ਰਿਹਾ, ਪਰ ਕਿਵੇਂ ਹੋ ਰਿਹਾ, ਕੀ ਹੋ ਰਿਹਾ, ਇਹ ਉਹਨਾਂ ਨੂੰ ਆਹਟ ਜ਼ਰੂਰ ਸੁਣਾਈ ਦਿੰਦੀ ਆ, ਪਰ ਸਪਸ਼ਟ ਰੂਪ 'ਚ ਸਾਹਮਣੇ ਸਾਰੀ ਸਿੱਖ ਕੌਮ ਦੇ ਸਾਹਮਣੇ ਨਹੀਂ ਆ ਰਿਹਾ। ਸੁਹਿਰਦ ਲੋਕਾਂ ਨੂੰ ਪਤਾ ਹੈ ਕਿ ਸਾਡੇ ਨਾਲ ਉਦੋਂ ਵੱਧ ਜ਼ੁਲਮ ਹੋ ਰਿਹਾ ਹੈ। ਜੇ ਅਸੀਂ ਗੱਲ ਕਰਦੇ ਹਾਂ ਪੰਜਾਬ ਦੀ, ਪੰਜਾਬ ਦਾ ਦੁਖਾਂਤ ਬਥੇਰਾ ਕੁਛ ਪੰਜਾਬ ਦੇ ਉੱਪਰ ਲਿਖਿਆ ਗਿਆ, ਬੜਾ ਕੁਛ ਪੰਜਾਬ ਦੇ ਉੱਪਰ ਪੰਜਾਬੀ ਫਿਲਮਾਂ ਦੀ ਜੇ ਅਸੀਂ ਗੱਲ ਕਰਦੇ ਹਾਂ, ਪੰਜਾਬੀ ਫਿਲਮਾਂ ਬਣੀਆਂ, ਪਰ ਅੱਜ ਜੇਕਰ ਅਸੀਂ ਗੱਲ ਕਰਦੇ ਹਾਂ ਜਿਸ ਜਗ੍ਹਾ ਦੇ ਉੱਪਰ ਬੈਠੇ ਹਾਂ, ਇਸ ਜਗ੍ਹਾ ਦੇ ਉੱਪਰ ਵੀ ਕਿਤੇ 2015 ਦੇ ਵਿੱਚ ਗੋਲੀਆਂ ਚਲਾਈਆਂ ਗਈਆਂ ਸੀ, 2 ਸਿੱਖ ਸੀ ਜਿਹੜੇ ਉਹ ਸ਼ਹੀਦ ਕਰ ਦਿੱਤੇ ਗਏ ਸੀ। ਤੁਸੀਂ ਕੀ ਮੰਨਦੇ ਹੋ? ਮੈਂ ਤਾਂ ਤੁਹਾਨੂੰ ਉਹੀ ਗੱਲ ਕਹੀ ਆ ਕਿ ਵੀ ਕੁਝ ਫਰਕ ਹੀ ਨਹੀਂ ਪਿਆ। ਹੁਣ ਜੇ ਤੁਸੀਂ ਦੱਸਦੇ ਹੋ, ਲੋਕ ਕਹਿੰਦੇ ਨੇ ਵੀ ਜਿਹੜਾ ਉਹ ਦੌਰ ਸੀ ਉਹ ਬੜਾ ਖਤਰਨਾਕ ਸੀ, ਤੁਸੀਂ ਉਸ ਦੌਰ ਤੇ ਇਸ ਦੌਰ 'ਚ ਫਰਕ ਕੀ ਸਮਝਦੇ ਹੋ? ਜਦ ਕਿਸੇ ਇੱਕ ਸਿੱਖ ਦੇ ਹੱਥ 'ਚ ਹਥਿਆਰ ਆ ਤਾਂ ਉਹਨੂੰ ਸਾਹਮਣੇ ਹਥਿਆਰ ਵਾਲਾ ਮਾਰ ਰਿਹਾ ਆ, ਉਹ ਆਪੇ ਜੰਗ ਕਰ ਰਹੇ ਨੇ, ਤਾਂ ਇੱਕ ਉਸ ਦੌਰ ਨੂੰ ਤੁਸੀਂ ਕਿਵੇਂ ਲਾਓਗੇ ਜਿਸ ਦੌਰ ਦੇ ਵਿੱਚ ਸਿੱਖ ਦੇ ਹੱਥ 'ਚ ਹਥਿਆਰ ਨਹੀਂ ਹੈਗਾ, ਮਾਲਾ ਆ, ਉਹ ਨਾਮ ਜਪ ਰਿਹਾ, ਫਿਰ ਵੀ ਹਕੂਮਤ ਉੱਤੇ ਗੋਲੀ ਚਲਾ ਰਹੀ ਹੈ, ਤਾਂ ਤੁਸੀਂ ਇਸ ਦੌਰ ਨੂੰ ਉਹਦੇ ਨਾਲੋਂ ਭਿਆਨਕ ਨਹੀਂ ਸਮਝੋਗੇ? ਇਹ ਦੌਰ ਉਹਦੇ ਨਾਲੋਂ ਭਿਆਨਕ। ਮੈਂ ਸਮਝਦਾ ਕਿ ਉਦੋਂ ਇਹ ਭੈੜਾ ਸਮਾਂ ਹੈ ਸਾਡੇ 'ਤੇ। ਬਾਬੇ ਬਖਸ਼ੀਸ਼ ਨੇ ਬੜਾ ਤਸ਼ੱਦਦ ਚੱਲਿਆ। ਬਾਬੇ ਬਖਸ਼ੀਸ਼ ਦੀ ਜੇ ਅਸੀਂ ਗੱਲ ਕਰਦੇ ਹਾਂ ਤਾਂ ਪੰਜਾਬ ਪ੍ਰਤੀ ਲੜਦੇ ਰਹੇ ਹੋ, ਪੰਜਾਬ ਪ੍ਰਤੀ ਮਰਦੇ ਰਹੇ ਹੋ, ਪਰ ਅਸੀਂ ਗੱਲ ਪੰਜਾਬ ਦੀ ਕਰ ਰਹੇ ਹਾਂ। ਪੰਜਾਬ ਦੇ ਆਪਣੇ ਜੰਮੇ ਜਾਈ, ਆਪਣੇ ਨਾਲ ਖਾਣ ਵਾਲੀ ਕਿਤੇ ਨਾ ਕਿਤੇ ਜਾ ਕੇ ਗਦਾਰੀਆਂ ਭੋਗ ਜਾਂਦੇ ਨੇ, ਉਹਨਾਂ ਦਾ ਫਿਰ ਕੀ ਕਰਿਆ ਜਾਵੇ? ਇਵੇਂ ਆ ਵੀ ਇਹ ਹਿਸਟਰੀ ਆ ਪੂਰੀ ਦੁਨੀਆ ਦੀ, ਜਿਹੜੇ ਸੰਘਰਸ਼ ਚੱਲਦੇ ਨੇ ਉਹਦੇ ਵਿੱਚ ਜੇ ਆਪਾਂ ਕਹਿੰਦੇ ਆ ਵੀ ਸ਼ਹੀਦਾਂ 'ਚੋਂ ਸ਼ਹੀਦ, ਸੂਰਮਿਆਂ 'ਚੋਂ ਸੂਰਮੇ ਅਤੇ ਗਦਾਰਾਂ 'ਚੋਂ ਗਦਾਰ, ਬਲੱਡ ਚੇਂਜ ਨਹੀਂ ਹੋਣਾ। ਗਦਾਰਾਂ ਨੇ ਵੀ ਜਨਮ ਤਾਂ ਲੈਣਾ ਹੀ ਆ, ਗਦਾਰਾਂ ਦੀਆਂ ਵੀ ਨਸਲਾਂ ਨੇ, ਗਦਾਰਾਂ ਦੀਆਂ ਵੀ ਪੀੜ੍ਹੀਆਂ ਨੇ, ਪਰ ਸਿੱਖ ਕੌਮ, ਮਸਲਾ ਇੰਨਾ ਆ ਕਿ ਸਿੱਖ ਕੌਮ ਆਪਣੇ ਵਿੱਚ ਤੇ ਜਿਹੜੇ ਗਦਾਰ ਨੇ ਉਹਨਾਂ ਨੂੰ ਪਹਿਚਾਣ ਲਏ। ਜਦੋਂ ਆਪਾਂ ਪਹਿਚਾਣ ਲਵਾਂਗੇ ਫਿਰ ਸਾਨੂੰ ਸੌਖਾ ਹੋ ਜਾਊਗਾ। ਜਦੋਂ ਸਾਨੂੰ ਮਾਰ ਉੱਥੇ ਪੈਂਦੀ ਜਿੱਥੇ ਸਾਨੂੰ ਪਹਿਚਾਣ ਨਹੀਂ ਆਉਂਦੀ, ਸਾਨੂੰ ਉਦੋਂ ਪਤਾ ਲੱਗਦਾ ਆ ਜਦੋਂ ਬਹੁਤ ਵੱਡਾ ਸਾਡੀ ਪਿੱਠ 'ਚ ਛੁਰਾ ਵੱਜ ਜਾਂਦਾ, ਉਦੋਂ ਪਤਾ ਲੱਗਦਾ ਵੀ ਆਹ ਬੰਦਾ ਅਸੀਂ ਗਲਤ ਚੋਣ ਕਰ ਲਈ ਆ। ਕਿ ਸਿੱਖ ਕੌਮ ਆਪਣੇ ਜਿਹੜੇ ਲੀਡਰ ਚੁਣਦੀ ਆ, ਉਹਨਾਂ ਲੀਡਰਾਂ ਨੂੰ ਸੁਹਿਰਦਤਾ ਨਾਲ ਚੁਣੇ, ਉਹਨਾਂ ਨੂੰ ਸਾਰੀਆਂ ਕਸਵੱਟੀਆਂ 'ਤੇ। ਹੁਣ ਕਈ ਵਾਰੀ ਅਸੀਂ ਸੋਚਦੇ ਹਾਂ ਵੀ ਜਿਹੜਾ ਬੰਦਾ ਬਾਣੀ ਬਾਣੇ ਵਾਲਾ, ਗੁਰੂ ਸਾਹਿਬ ਨੂੰ ਮੰਨਦਾ ਆ, ਗੁਰੂ ਸਾਹਿਬ 'ਚ ਵਿਸ਼ਵਾਸ ਰੱਖਦਾ ਆ, ਵੀ ਉਹ ਬੰਦਾ ਜਿਹੜਾ ਆ ਉੱਤੇ ਵਿਸ਼ਵਾਸ ਕੀਤਾ ਜਾ ਸਕਦਾ। ਪਰ ਇੱਥੇ ਦੋ ਤਰ੍ਹਾਂ ਦੀਆਂ ਗੱਲਾਂ ਨੇ। ਜਿਹੜੇ ਇਸ ਰਾਸ਼ਟਰਵਾਦ ਦੇ ਪੁਜਾਰੀ ਨੇ, ਜਿਹੜੇ ਉਸ ਤਿਰੰਗੇ ਦੇ ਪੁਜਾਰੀ ਨੇ, ਉਹ ਵੀ ਤਾਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਨੇ। ਉਹ ਵੀ ਤਾਂ ਜਿਹੜਾ ਹੁਣ ਇੱਕ ਕਸ਼ਮੀਰਾ ਸਿੰਘ, ਇੱਕ ਵੱਡੇ ਅਦਾਰੇ ਦਾ, ਤੁਸੀਂ ਵੀ ਸਟੱਡੀ ਉੱਥੇ ਕੀਤੀ ਹੈ ਸ਼ਾਇਦ, ਵੱਡੇ ਅਦਾਰੇ ਦਾ ਇੱਕ ਪ੍ਰਿੰਸੀਪਲ ਆ, ਉਹ ਵੀ ਤਾਂ ਗੁਰੂ ਘਰ ਨੂੰ ਮੰਨਦਾ ਹੀ ਹੋਊਗਾ ਜਦ ਉਹ ਉਹਦੇ ਵੱਲ ਖੜ ਰਿਹਾ ਹੈ ਜਾ ਕੇ। ਮਸਲਾ ਇੱਥੇ ਇਹ ਆ ਵੀ ਇਹਨਾਂ ਲੋਕਾਂ ਨੂੰ ਇਹ ਗੱਲ ਸਮਝਣੀ ਚਾਹੀਦੀ ਆ ਵੀ ਸਿੱਖੀ ਦਾ ਸਿਧਾਂਤ ਕੀ ਆ, ਸਿੱਖੀ ਦੇ ਅਸੂਲ ਕੀ ਨੇ, ਅਸੀਂ ਸਟੈਂਡ ਕਿੱਥੇ ਕਿਵੇਂ ਲੈਣਾ ਆ। ਇਹ ਲੋਕ ਸਮੇਂ ਦੀਆਂ ਸਰਕਾਰਾਂ ਦੇ ਨਾਲ ਖੜਦੇ ਨੇ, ਫਿਰ ਇਹਨਾਂ ਲੋਕਾਂ ਦੀ ਪਛਾਣ ਜਿਹੜੀ ਆ ਇਹ ਮਾਰਕ ਕਰਨ ਵਾਲੇ ਨੇ। ਇੱਥੇ ਇਸ ਜਿਹੜਾ ਨਿਸ਼ਾਨ ਸਾਹਿਬ ਹੈ ਨਾ, ਜਦੋਂ ਦੀਪ ਸਿੱਧੂ ਵਾਲਾ ਐਪੀਸੋਡ ਆਇਆ ਸੀਗਾ, ਉਹ ਭਾਗ ਦੀ ਆਪਾਂ ਗੱਲ ਕਰੇ ਬਿਨਾਂ ਅੱਗੇ ਨਹੀਂ ਲੰਘ ਸਕਦੇ। ਜਦ ਦੀਪ ਸਿੱਧੂ ਨਿਸ਼ਾਨ ਸਾਹਿਬ ਦੀ ਗੱਲ ਆਉਂਦੀ ਹੈ ਝੰਡੇ ਦੀ,
ਕੇਸਰੀ ਝੰਡੇ ਦੀ ਉਹ ਚੜ੍ਹਦਾ ਆ ਲਾਲ ਕਿਲੇ ਦੇ ਉੱਤੇ, ਤੇ ਤੁਸੀਂ ਉੱਥੇ ਮੌਜੂਦ ਸੀਗੇ ਉਹਦੇ ਵਿੱਚ ਸਾਰੇ ਉਸ ਐਪੀਸੋਡ ਦੇ ਵਿੱਚ। ਉਹ ਉਦੋਂ ਬਹੁਤ ਲੋਕਾਂ ਦਾ ਸਾਰਾ ਕੁਝ ਸਾਹਮਣੇ ਆ ਗਿਆ ਤੇ ਬਹੁਤ ਕੁਝ ਨਖੇੜਾ ਹੋਇਆ। ਅੱਜ ਤੱਕ ਕਿਤੇ ਪਿੱਛੇ ਜੇ ਕਿਸੇ ਸਮਾਜ ਸੇਵੀ ਦੀ ਗੱਲ ਹੋ ਰਹੀ ਸੀ ਤਾਂ ਥੱਲੇ ਕਿਸੇ ਨੇ ਉਹ ਪੋਸਟ ਪਾਈ ਸੀ ਵੀ ਇਸ ਬੰਦੇ ਨੇ ਆਹ ਕੰਮ ਇਹਨਾਂ ਨੇ ਕੀਤਾ ਸੀ। ਮੈਨੂੰ ਇਸ ਗੱਲ ਦੀ ਖੁਸ਼ੀ ਆ ਕਿ ਕੌਮ ਛੋਟੀਆਂ ਗੱਲਾਂ ਨੂੰ ਵੀ ਹੁਣ ਨੌਜਵਾਨ ਯਾਦ ਰੱਖਦੇ ਨੇ ਕਿ ਜਦ ਦੀਪ ਸਿੱਧੂ ਨੇ ਝੰਡੇ ਦੀ ਗੱਲ ਕੀਤੀ ਜਾਂ ਸਾਥੀਆਂ ਦੇ ਨਾਲ ਉੱਥੇ ਗਿਆ ਜਾਂ ਝੰਡਾ ਉੱਥੇ ਸਿੰਘਾਂ ਨੇ ਚੜ੍ਹਾਇਆ, ਤਾਂ ਉਦੋਂ ਕਿਹੜੇ ਬੰਦੇ ਹੱਕ 'ਚ ਖੜੇ ਤੇ ਕਿਹਦੇ ਉਹਦੇ ਉਲਟ ਖੜੇ, ਨਤਾਰਾ ਹੋਇਆ ਬਹੁਤ ਵੱਡਾ। ਔਰ ਮੈਂ ਕਹਿੰਦਾ ਧੰਨਵਾਦ ਕਰਾਂਗਾ ਮੈਂ ਦਲ ਖਾਲਸਾ ਤੇ ਸਰਦਾਰ ਸਿਮਰਜੀਤ ਸਿੰਘ ਮਾਨ ਹੋਣਾ ਦਾ, ਜਿਨ੍ਹਾਂ ਨੇ ਇਸ ਐਲਾਨ ਕੀਤਾ। ਐਸੇ ਮੋਰਚੇ 'ਚ ਵੀ ਐਲਾਨ ਹੋਇਆ ਸੀ ਕਿ ਸਿੱਖ ਆਪਣੇ ਘਰਾਂ ਤੇ ਕੇਸਰੀ, ਹੁਣ ਇਸ ਕੇਸਰੀ ਨਿਸ਼ਾਨ ਨੇ ਵੀ ਬਹੁਤ ਕੁਝ ਨੰਗਾ ਕਰ ਦੇਣਾ ਆ। ਇਹ ਸਾਨੂੰ ਬੜੀ ਮਹਾਰਾਜ ਦੀ ਕਿਰਪਾ ਹੋਈ ਆ ਕਿ ਬਹੁਤ ਲੋਕ ਇੱਥੇ ਨੰਗੇ ਹੋਣਗੇ ਜਿਹੜੇ ਤਿਰੰਗੇ ਨਾਲ ਖੜਨਗੇ। ਤੁਸੀਂ ਇੱਥੇ ਵੇਖੋ ਵੀ ਸਾਨੂੰ ਇਹ ਸਮਝ ਲੱਗ ਜੂ, ਜਿਹੜਾ ਤਿਰੰਗੇ ਨਾਲ ਖੜੇਗਾ ਉਹ ਦਰਬਾਰ ਸਾਹਿਬ ਤੋਂ ਪਾਸੇ ਹੋ ਜੂ, ਇਹ ਗੱਲ ਪੱਕੀ ਆ। ਜਿਹੜਾ ਤਿਰੰਗੇ ਨਾਲ ਖੜੇਗਾ ਉਹ ਇਹ ਗੱਲ ਕਹੂਗਾ ਵੀ 84 ਦੇ ਵਿੱਚ ਸਾਡੀਆਂ ਧੀਆਂ ਨਾਲ ਜਿਹੜੇ ਰੇਪ ਹੋਏ ਨੇ ਉਹ ਸਹੀ ਹੋਏ ਨੇ, ਜਿਹੜਾ ਦਰਬਾਰ ਸਾਹਿਬ ਤੇ ਹਮਲਾ ਹੋਇਆ ਉਹ ਸਹੀ ਹੋਇਆ, 84 ਦੇ ਵਿੱਚ ਜਿਹੜੀਆਂ ਗਲੀਆਂ 'ਚ ਸਾਡੀਆਂ ਲਾਸ਼ਾਂ ਕੁੱਤਿਆਂ ਨੇ ਖਾਧੀਆਂ ਨੇ ਉਹ ਸਹੀ ਖਾਧੀਆਂ ਨੇ, ਤਾਂ ਤਿਰੰਗੇ ਦਾ ਪੁਜਾਰੀ ਹੋਊਗਾ। ਨਹੀਂ ਉਹ ਨਿਸ਼ਾਨ ਸਾਹਿਬ ਦਾ ਪੁਜਾਰੀ ਹੋਊਗਾ ਜਿਹਨੂੰ ਲੱਗੂਗਾ ਵੀ ਇਸ ਤਿਰੰਗੇ ਦੀ ਛਾਂ ਹੇਠ ਇਹੀ ਤਿਰੰਗੇ ਟੈਂਕਾਂ ਦੇ ਉੱਤੇ ਲਾ ਕੇ ਦਰਬਾਰ ਸਾਹਿਬ ਤੇ ਹਮਲਾ ਹੋਇਆ, ਇਸੇ ਤਿਰੰਗੇ ਦੀ ਛਾਂ ਹੇਠ ਹੀ ਦਿੱਲੀ ਦੀਆਂ ਸੜਕਾਂ ਤੇ ਭਜਾ ਕੇ ਸਾਡੀਆਂ ਧੀਆਂ ਨੂੰ ਕੁੱਟਿਆ, ਲੁੱਟਿਆ ਤੇ ਮਾਰਿਆ ਗਿਆ, ਸਾਡੇ ਅਦਾਰੇ ਫੂਕੇ ਗਏ, ਗੁਰੂ ਘਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੀਆਂ ਦੇਹਾਂ ਨੂੰ ਅੱਗਾਂ ਤੱਕ ਲਾਈਆਂ ਗਈਆਂ। ਸੋ ਜੇ ਇਹ ਗੱਲ ਹੁਣ ਦਿਮਾਗ 'ਚ ਰਹੂ, ਇਹ ਗੱਲ ਦਿਮਾਗ 'ਚ ਰਹੂਗੀ ਕਿ ਹੁਣ ਮੈਂ ਕਿੱਧਰ ਨੂੰ ਪਿੱਠ ਕਰਨੀ ਆ, ਦਿੱਲੀ ਵੱਲ ਨੂੰ ਜਾਂ ਅਕਾਲ ਤਖ਼ਤ ਸਾਹਿਬ ਵੱਲ ਨੂੰ। ਜੇ ਉਹਨੂੰ ਇਸ ਝੰਡੇ ਹੇਠਾਂ ਟੈਂਕਾਂ ਤੋਪਾਂ ਦੀ ਆਵਾਜ਼ ਸੁਣਦੀ ਰਹੀ ਤਾਂ ਫਿਰ ਉਹ ਨਿਸ਼ਾਨ ਸਾਹਿਬ ਨਾਲ ਖੜੂਗਾ। ਇਹ ਨਤਾਰਾ ਹੋਣਾ ਬੜਾ ਵੱਡਾ। ਇਸ ਜਿਹੜਾ 15 ਤਰੀਕ ਤੱਕ ਤੁਸੀਂ ਵੇਖਿਓ ਬਹੁਤ ਕੁਝ ਸਾਹਮਣੇ ਆਉਣਾ ਆ। ਬੜੇ ਵੱਡੇ ਕਹਿੰਦੇ ਕਹਾਉਂਦੇ ਜਿਹੜੇ ਕਹਿੰਦੇ ਨੇ ਸਾਡੇ ਬਿਨਾਂ ਤਾਂ ਸਿੱਖੀ ਚੱਲ ਹੀ ਨਹੀਂ ਰਹੀ, ਉਹ ਵੀ ਇਹਦੇ ਹੱਕ 'ਚ ਖੜ ਗਏ ਨੇ ਔਰ ਸਾਹਮਣੇ ਆ ਕੇ ਖੜੇ ਨੇ। ਚਾਹੇ ਹੁਣ ਤੁਸੀਂ ਦੇਖੋ, ਮੈਂ ਨਾਂ ਲਊਂਗਾ ਪ੍ਰੇਮ ਸਿੰਘ ਚੰਦੂਮਾਜਰਾ, ਬਲਵਿੰਦਰ ਸਿੰਘ ਭੂੰਦੜ, ਜਾਂ ਜਿਹੜੇ ਇਹਨਾਂ ਦੇ ਕਿੰਨੇ ਦਲਜੀਤ ਸਿੰਘ ਚੀਮਾ, ਕਿੰਨੇ ਇਹਨਾਂ ਦੇ ਜਿਹੜੇ ਸਿੱਖ ਲੀਡਰ ਨੇ, ਉਹ ਸਾਰੇ ਹੀ ਇਸ ਨਿਸ਼ਾਨ ਸਾਹਿਬ ਤੋਂ ਪਾਸਾ ਵੱਟ ਗਏ ਨੇ। ਕਿਸੇ ਨੇ ਇਹ ਨਹੀਂ ਕਿਹਾ। ਔਰ ਸੁਣ ਲਓ, ਨਾਨਕਸਰ ਸੰਪਰਦਾਇ, ਰਾੜਾ ਸਾਹਿਬ ਸੰਪਰਦਾਇ, ਨਿਹੰਗ ਸਿੰਘ ਜਥੇਬੰਦੀਆਂ, ਕੁਝ ਜਿੰਨੇ ਦਲ ਨੇ, ਤੁਸੀਂ ਮੈਨੂੰ ਲੱਗਦਾ ਵੀ ਬਾਬਾ ਰਾਜਾ ਰਾਜ ਸਿੰਘ ਤੇ ਬਾਬੇ ਕੁਲਵਿੰਦਰ ਸਿੰਘ ਤੋਂ ਤੇ ਬਾਬੇ ਅਮਨ ਤੋਂ ਬਿਨਾਂ ਕਿਸੇ ਦੀ ਸ਼ਾਇਦ ਆਵਾਜ਼ ਵੀ ਨਹੀਂ ਨਿਕਲੀ ਹੋਣੀ ਇਹਨਾਂ ਝੰਡਿਆਂ ਪ੍ਰਤੀ। ਵੇਖੋ ਕਿੱਡੀ ਗੱਲ ਆ। ਪਰ ਮੈਂ ਚਾਹੁੰਦਾ ਵੀ ਨਿਹੰਗ ਸਿੰਘ ਜਥੇਬੰਦੀਆਂ ਤੇ ਆਪਣੇ ਖਾਲਸਾਈ ਨਿਸ਼ਾਨ ਬਾਰੇ ਜ਼ਰੂਰ ਲੋਕਾਂ ਨੂੰ ਅਪੀਲ ਕਰਨ। ਜੇ ਨਹੀਂ ਕਰਦੇ ਤਾਂ ਅਸੀਂ ਸਮਝਾਂਗੇ ਇਹਨਾਂ ਨੇ ਵੀ ਖਾਲਸਾਈ ਨਿਸ਼ਾਨ ਤੋਂ ਮੂੰਹ ਮੋੜਿਆ। ਔਰ ਕਿਸੇ ਡੇਰੇਦਾਰ ਨੇ ਇਹਦੀ ਅਪੀਲ ਨਹੀਂ ਕੀਤੀ। ਇਹਨਾਂ ਨਾਲੋਂ ਤਾਂ ਸਰਸੇ ਵਾਲਾ 1000 ਦਰਜਾ ਚੰਗਾ ਨਹੀਂ। ਬਲਾਤਕਾਰ ਦੇ ਕੇਸ ਦੇ ਵਿੱਚ ਉਹ ਸਜ਼ਾ ਭੁਗਤ ਰਿਹਾ ਆ ਤੇ ਉਹਨੇ ਆਪਣੇ ਪੈਰੋਕਾਰਾਂ ਨੂੰ ਅਪੀਲ ਕੀਤੀ ਹੈ ਕਿ ਤੁਸੀਂ ਤਿਰੰਗਾ ਲਾਓ। ਸਾਡੇ ਵਾਲਿਆਂ ਨੂੰ ਕਿਹੜੀ ਸੁਸਰੀ ਪਈ ਹੈ, ਸਾਡੇ ਵਾਲਿਆਂ ਨੂੰ ਕਿਹੜੀ ਮੌਤ ਪਈ ਹੈ ਵੀ ਇਹ ਆਪਣੀ ਕੌਮ ਨੂੰ ਅਪੀਲ ਨਹੀਂ ਕਰ ਸਕਦੇ। ਇਹਨਾਂ ਦੇ ਵੀ 2-2 ਹਜ਼ਾਰ 50 ਹਜ਼ਾਰ ਲੱਖ ਪੈਰੋਕਾਰ ਹੈਗੇ ਨੇ। ਐਡੇ ਵੱਡੇ ਡੇਰੇ ਨੇ ਜਿਹੜੇ ਕਹਿੰਦੇ ਨੇ ਸਾਡਾ 8 ਲੱਖ ਬੰਦਾ ਆ, ਉਹ ਕਿਉਂ ਨਹੀਂ ਅਪੀਲ ਕਰਦੇ ਵੀ ਕੇਸਰੀ ਨਿਸ਼ਾਨ ਸਾਹਿਬ ਚਲਾਓ। ਸੋ ਇੱਥੇ ਨਤਾਰਾ ਹੋਣਾ ਆ ਬਹੁਤ ਵੱਡਾ। ਮੈਨੂੰ ਇਸ ਗੱਲ ਦੀ ਖੁਸ਼ੀ ਆ ਕਿ ਬਹੁਤ ਸਹੀ ਸਮੇਂ ਦੇ ਉੱਤੇ ਆ ਕੇ ਫੈਸਲਾ ਲਿਆ ਗਿਆ। ਪਤਾ ਲੱਗ ਜੂ ਕਿਹੜਾ ਕਿੰਨੇ ਪਾਣੀ 'ਚ ਆ। ਜੇ ਅਸੀਂ ਗੱਲ ਕਰਦੇ ਹਾਂ, ਵਿਰੋਧੀ ਧਿਰਾਂ ਨੇ ਹੁਣ ਸਵਾਲ ਖੜੇ ਇਹ ਵੀ ਕਰਨੇ ਸ਼ੁਰੂ ਕਰ ਦੇਣੇ ਆ ਕਿ ਕੇਸਰੀ ਝੰਡਾ ਹੋਇਆ ਕਿ ਤਿਰੰਗਾ ਹੋਇਆ, ਗੱਲ ਤਾਂ ਇੱਕ ਹੀ ਆ, ਰਹਿਣਾ ਤਾਂ ਇੱਕ ਦੇਸ਼ ਦੇ ਵਿੱਚ ਹੀ ਆ। ਵਿਰੋਧੀ ਧਿਰਾਂ ਦੇ ਅਕਸਰ ਹੀ ਇਹ ਬਿਆਨ ਆਉਣੇ ਸ਼ੁਰੂ ਹੋ ਜਾਣੇ ਆ। ਦੇਖੋ, ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਸਮਝਿਓ ਮੇਰੀ ਗੱਲ ਨੂੰ। ਯੂਗੋਸਲਾਵੀਆ ਦੇ ਵਿੱਚ ਮੈਂ ਸਰਦਾਰ ਅਜਮੇਰ ਸਿੰਘ ਨੂੰ ਇੱਥੇ ਕੋਟ ਕਰਾਂਗਾ ਕਿ ਉਹਨਾਂ ਦਾ ਇੱਕ ਇਹਦੇ ਉੱਤੇ ਬੜਾ ਇੱਕ ਪੂਰੀ ਵੀਡੀਓ ਆਈ ਆ ਤਿਰੰਗੇ ਦੇ ਉੱਤੇ, ਝੰਡੇ ਦੇ ਉੱਤੇ, ਕੱਲ ਤਿਰੰਗੇ ਤੇ ਨਹੀਂ, ਝੰਡੇ ਦੇ ਵੀ ਜਿਹੜੇ ਫਲੈਗ ਹੁੰਦੇ ਨੇ ਇਹਨਾਂ ਦੀ ਕੀ ਅਹਿਮੀਅਤ ਹੁੰਦੀ ਆ। ਯੂਗੋਸਲਾਵੀਆ ਦੇ ਵਿੱਚ ਇੱਕ ਮੰਗ ਉੱਠਦੀ ਆ, ਜਿਹੜਾ ਸੀਗਾ ਕਰੋਸ਼ੀਆ ਦੇਸ਼ ਜਿਹੜਾ ਬਣਿਆ ਆ, ਉਸ ਦੇਸ਼ ਦਾ ਇੱਕ ਖਿਡਾਰੀ ਜਿਹੜੀ ਉਹਦੀ ਮੰਗ ਕਰ ਰਹੇ ਹਨ, ਜਿਵੇਂ ਸਿੱਖ ਖਾਲਿਸਤਾਨ ਦੀ ਮੰਗ ਕਰਦੇ ਨੇ, ਤਾਂ ਉਹ ਖਿਡਾਰੀ ਜਦੋਂ ਉੱਥੇ ਡੇਵਿਡ ਕੱਪ ਹੁੰਦਾ ਆ 1990-91 ਦੀ ਗੱਲ ਆ, ਜਦੋਂ ਡੇਵਿਡ ਕੱਪ ਹੁੰਦਾ ਤਾਂ ਉਹ ਜਾ ਕੇ ਉੱਥੇ ਕਹਿੰਦਾ ਵੀ ਮੇਰੀ ਅਪੀਲ ਆ ਕਿ ਮੈਂ ਆਪਣੀ ਕੌਮ ਦਾ ਝੰਡੇ ਦੇ ਨਾਲ ਇਹ ਜਿਹੜੀ ਖੇਡ ਖੇਡਾਂ, ਮੈਨੂੰ ਇਹ ਮਨਜ਼ੂਰੀ ਦਿੱਤੀ ਜਾਵੇ। ਉਹਨਾਂ ਨੇ ਉਹਨੂੰ ਇਜਾਜ਼ਤ ਦੇ ਦਿੱਤੀ ਤੇ ਜਦੋਂ ਉਹ ਆਪਣੇ ਝੰਡੇ ਦੇ ਨਾਲ ਉਹ ਖੇਡਿਆ ਤਾਂ ਉਸ ਤੋਂ ਬਾਅਦ ਜਦੋਂ ਜਿੱਤਿਆ, ਉਹਦੀ ਪੂਰੀ ਕੌਮ ਸੜਕਾਂ ਤੇ ਆ ਗਈ ਖੁਸ਼ੀਆਂ ਮਨਾਉਣ ਲਈ ਢੋਲ ਲੈ ਕੇ ਵੀ ਸਾਡੇ ਨਿਸ਼ਾਨ ਦੇ ਥੱਲੇ ਕੋਈ ਬੰਦਾ ਜਿੱਤਿਆ ਆ। ਮਸਲਾ ਇਹ ਆ ਵੀ ਅਸੀਂ ਡਿਮਾਂਡ ਕਰ ਰਹੇ ਹਾਂ ਆਪਣੇ ਰਾਜ ਦੀ, ਤੇ ਜਿੰਨਾ ਚਿਰ ਅਸੀਂ ਇਸ ਕੰਟਰੀ ਦੇ ਵਿੱਚ ਹਾਂ, ਹੁਣ ਜਿਹੜੇ ਮਿਹਣੇ ਮਾਰਦੇ ਨੇ ਸਿਮਰਜੀਤ ਸਿੰਘ ਮਾਨ ਨੂੰ ਵੀ ਇਹਨੇ ਉਸੇ ਸੰਵਿਧਾਨ ਦੀ ਸਹੁੰ ਚੁੱਕੀ ਆ, ਮਤਲਬ ਇਹ ਆ ਵੀ ਉਸ ਪਾਰਲੀਮੈਂਟ ਦੇ ਵਿੱਚ ਜਾਣ ਦਾ
ਰਸਤਾ ਇੱਕੋ ਹੀ ਹੈ ਵੀ ਉੱਥੇ ਸਹੁੰ ਚੁੱਕ ਕੇ ਜਾਣਾ ਪੈਣਾ, ਨਹੀਂ ਤੁਸੀਂ ਪਾਰਲੀਮੈਂਟ 'ਚ ਨਹੀਂ ਜਾ ਸਕਦੇ। ਤਾਂ ਇਹ ਚਾਹੁੰਦੇ ਨੇ ਕਿ ਪਾਰਲੀਮੈਂਟ ਦੇ ਵਿੱਚ ਜਿੱਥੇ 550 ਦੇ ਉੱਤੇ MP ਆ ਜਾਂ ਉਹਦੀ ਗੱਲ ਜਿਹੜੀ UN ਤੱਕ ਜਾਂਦੀ ਆ, ਉਹ ਸਿੱਖ ਤੋਂ ਵਾਂਝੇ ਕਰ ਦਿੱਤੇ ਜਾਣ। ਜੇ ਕੋਈ ਉਹਦੀ ਗੱਲ ਕਰਦਾ ਉਹਨੂੰ ਪਹਿਲਾਂ ਹੀ ਕਿਹਾ ਜਾਵੇ ਵੀ ਤੂੰ ਤਾਂ ਸਹੁੰ ਚੁੱਕ ਗਿਆ। ਇਹ ਗੱਲ ਅਕਾਲੀ ਵੀ ਕਹਿ ਰਹੇ ਨੇ, ਇਹ ਗੱਲ ਸਾਨੂੰ ਸਮਝਣ ਦੀ ਲੋੜ ਆ। ਇਹ ਸਾਡਾ ਪ੍ਰੋਸੈਸ ਚੱਲਣ ਡਿਆ ਹੈ, ਅਸੀਂ ਉਸ ਕੰਟਰੀ ਦੀ ਮੰਗ ਕਰ ਰਹੇ ਹਾਂ, ਸਮਝੋ ਮੇਰੀ ਗੱਲ। ਤੇ ਅਸੀਂ ਆਪਣਾ ਹਰ ਥਾਂ ਤੇ ਵਿਰੋਧ ਜਤਾਉਂਦੇ ਹਾਂ। ਜਦੋਂ ਸਾਡੀ ਕੰਟਰੀ ਹੋਂਦ 'ਚ ਆ ਜੂਗੀ ਉਦੋਂ ਬਾਅਦ ਅਸੀਂ ਇਹਨਾਂ ਦਾ ਝੰਡਾ ਚੁੱਕੀਏ, ਅਸੀਂ ਇਹਨਾਂ ਨੂੰ ਸਲੂਟ ਕਰੀਏ, ਅਸੀਂ ਇਹਨਾਂ ਦੇ ਪਾਸਪੋਰਟ ਯੂਜ਼ ਕਰੀਏ। ਅੱਜ ਜੇ ਇਹ ਕਹਿ ਦੇਣਾ ਵੀ ਜਿੰਨੇ ਵੀ ਸਿੱਖ ਖਿਡਾਰੀ ਇੰਟਰਨੈਸ਼ਨਲ ਪੱਧਰ ਤੇ ਖੇਡਣ ਜਾਂਦੇ ਨੇ ਵੀ ਅਸੀਂ ਇਹ ਐਫੀਡੇਵਿਟ ਦਿੰਦੇ ਆ ਵੀ ਉਹਨਾਂ ਨੂੰ ਕੋਈ ਤੰਗ ਨਹੀਂ ਕਰੂਗਾ, ਉਹ ਆਪਣਾ ਝੰਡਾ ਯੂਜ਼ ਕਰ ਸਕਦੇ ਨੇ ਜਿਹੜਾ ਮਰਜ਼ੀ। ਔਰ ਜੇ ਇੱਕ ਵੀ ਬੰਦਾ ਤਿਰੰਗਾ ਲੈ ਕੇ ਚਲੇ ਗਿਆ ਤਾਂ ਮੈਂ ਨੀਵੇਂ ਥਾਂ ਬਹਿ ਜਾਊਂਗਾ। ਮਸਲਾ ਇਹ ਆ ਕਿ ਉਹ ਖਿਡਾਰੀ ਨੇ, ਉਹਨਾਂ ਦੀ ਭਾਵਨਾ ਆ, ਉਹਨਾਂ ਨੂੰ ਇਸੇ ਫਲੈਗ ਥੱਲੇ ਜਾਣਾ ਪੈਂਦਾ। ਉਹਨਾਂ ਦਾ ਆਪਣਾ ਝੰਡਾ ਜੇ ਹੋਂਦ 'ਚ ਨਹੀਂ ਆਇਆ ਕੰਟਰੀ ਦਾ, ਸਾਡੇ ਕੋਲ ਕੇਸਰੀ ਨਿਸ਼ਾਨ ਗੁਰੂ ਦਾ ਬਖਸ਼ਿਆ ਸੀ, ਉਸ ਤੋਂ ਪਾਸੇ ਨਹੀਂ ਹੋ ਸਕਦੇ। ਇਸ ਝੰਡੇ ਦੇ ਉੱਤੇ ਵਿਸ਼ਵਾਸ ਕੀਤਾ, ਇਸ ਝੰਡੇ ਦੇ ਪੈਰੋਕਾਰਾਂ ਦੇ ਉੱਤੇ ਵਿਸ਼ਵਾਸ ਕਰਕੇ ਸਾਡੇ ਬਜ਼ੁਰਗਾਂ ਨੇ ਇਹਨਾਂ ਨਾਲ ਰਹਿਣ ਦਾ ਅਹਿਦ ਕੀਤਾ। ਇਹ ਤਿਰੰਗੇ ਨੇ ਸਾਡੇ ਤੋਂ ਨਫ਼ਰਤ ਕੀਤੀ ਹੈ, ਅਸੀਂ ਤਿਰੰਗੇ ਤੋਂ ਨਫ਼ਰਤ ਨਹੀਂ ਕੀਤੀ, ਤਿਰੰਗੇ ਨੇ ਸਾਡੇ ਤੋਂ ਕੀਤੀ ਹੈ। ਤਾਂ ਅੱਜ ਤਿਰੰਗੇ ਤੋਂ ਅਸੀਂ ਦੂਰ ਹੋਏ ਹਾਂ। ਤਿਰੰਗੇ ਨੇ ਸਾਡੇ ਤੇ ਚੜ੍ਹਾਈ ਕੀਤੀ, ਅਸੀਂ ਤਿਰੰਗੇ ਤੇ ਨਹੀਂ ਚੜ੍ਹਾਈ ਕੀਤੀ। ਤਿਰੰਗੇ ਕਰਕੇ ਬਹੁਤ ਲੋਕਾਂ ਦਾ ਨੁਕਸਾਨ ਹੋਇਆ, ਲੋਕਾਂ ਨੇ ਜਾਨਾਂ ਦਿੱਤੀਆਂ। ਸਭ ਤੋਂ ਵੱਧ ਨੁਕਸਾਨ ਸਿੱਖ ਕੌਮ ਦਾ ਤੇ ਸਭ ਤੋਂ ਵੱਧ ਨੁਕਸਾਨ ਪੰਜਾਬੀਆਂ ਦਾ ਹੋਇਆ। ਵੰਡ ਪੰਜਾਬ ਦੀ ਹੋਈ ਆ, ਇੰਡੀਆ ਦੀ ਵੰਡ ਨਹੀਂ ਹੋਈ ਹੈਗੀ, ਭਾਰਤ ਦੀ ਵੰਡ ਨਹੀਂ ਹੋਈ। ਵੰਡ ਹੋਈ ਆ ਬੰਗਲਾਦੇਸ਼ ਦੀ, ਵੰਡ ਹੋਈ ਆ ਪੰਜਾਬੀਆਂ ਦੀ, ਪੰਜਾਬ ਦੀ। ਸੋ ਮੈਂ ਇਹ ਕਹਾਂਗਾ ਵੀ ਇਹ ਟੁੱਚਰਾਂ ਹੁੰਦੀਆਂ ਨੇ, ਇਹ ਝੇਡਾਂ ਹੁੰਦੀਆਂ ਨੇ। ਫਿਰ ਮਾਨ ਸਾਹਿਬ ਨੇ ਕਾਹਦੇ ਲਈ ਸਹੁੰ ਚੁੱਕ ਲਈ ਆ? ਇੱਥੇ ਲੋਕਾਂ ਨੂੰ ਪਤਾ ਸੀ ਨਾ ਵੀ ਮਾਨ ਸਾਹਿਬ ਖਾਲਿਸਤਾਨ ਦੀ ਗੱਲ ਕਰਦੇ ਨੇ, ਫਿਰ ਵੀ ਲੋਕਾਂ ਨੇ ਵੋਟਾਂ ਪਾਈਆਂ ਨੇ ਨਾ। ਤੇ ਮਾਨ ਸਾਹਿਬ ਉੱਥੇ ਜਾ ਕੇ ਜੇ ਇੰਡੀਆ ਦੀ ਗੱਲ ਕਰੇਗਾ ਫਿਰ ਅਸੀਂ ਕਹਾਂਗੇ ਵੀ ਗਲਤ ਬੰਦਾ। ਮਾਨ ਸਾਹਿਬ ਆਪਣੇ ਅਧਿਕਾਰਾਂ ਦੀ, ਆਪਣੇ ਕੌਮ ਦੀ, MP ਜਿੱਤ ਕੇ ਵੀ ਉਹਨੇ ਕਿਹਾ ਵੀ ਕੇਸਰੀ ਨਿਸ਼ਾਨ ਚਲਾਓ, ਉਹਨਾਂ ਦੇ ਝੰਡੇ ਦੀ ਗੱਲ ਤਾਂ ਨਹੀਂ ਕੀਤੀ। ਫਿਰ ਇਹਨੂੰ ਤੁਸੀਂ ਕੀ ਕਹੋਗੇ? ਮਤਲਬ ਇਹ ਚਾਹੁੰਦੇ ਨੇ ਕਿ ਤੁਹਾਡਾ ਕੋਈ ਵੀ MP ਜਿੱਤੇ ਤੇ ਉਹ ਇਹ ਗੱਲ ਕਹਿ ਦੇ ਵੀ ਮੈਂ ਨਹੀਂ ਤੁਹਾਡੀ ਸਹੁੰ ਚੁੱਕਦਾ। ਮੈਂ ਤਾਂ ਸਕਾਟਲੈਂਡ ਜਿਹੜਾ ਆ ਉਹਦੇ ਵੀ ਉੱਥੇ MP ਜਿੱਤਦੇ ਰਹੇ ਤੇ ਉਹਦੇ ਉੱਥੇ ਜਾਂਦੇ ਵੀ ਰਹੇ, ਸਹੁੰ ਵੀ ਚੁੱਕਦੇ ਰਹੇ ਤੇ ਉਹਨਾਂ ਨੇ ਵੋਟਾਂ ਵੀ ਪਵਾਈਆਂ ਆਪਣੇ ਦੇਸ਼ ਦੀਆਂ। ਬੇਸ਼ੱਕ ਉਹਨਾਂ ਦੇ ਹੱਕ 'ਚ ਜਿਹੜੀਆਂ ਵੋਟਾਂ ਘੱਟ 45% ਪਈਆਂ ਤੇ ਉਹ ਇੰਗਲੈਂਡ ਦੇ ਨਾਲ ਹੀ ਰਹਿ ਗਿਆ ਸਕਾਟਿਸ਼। ਇਹ ਬੜੀਆਂ ਦੁਨੀਆ ਦੀ ਉਦਾਹਰਨਾਂ ਨੇ, ਕੋਈ ਇੱਕ ਗੱਲ ਨਹੀਂ, ਲੋਕਾਂ ਨੂੰ ਸਟੱਡੀ ਕਰਨੀ ਚਾਹੀਦੀ। ਮਾਨ ਸਾਹਿਬ ਦੇ ਉੱਪਰ ਹੋਰ ਵੀ ਇਲਜ਼ਾਮ ਲੱਗਦੇ ਨੇ, ਕਹਿੰਦੇ ਕਿ ਜਿਨ੍ਹਾਂ ਨੇ ਦੇਸ਼ ਆਜ਼ਾਦ ਕਰਾਇਆ ਉਹਨਾਂ ਨੂੰ ਉਹ ਅੱਤਵਾਦੀ ਕਹੀ ਜਾਂਦੇ ਨੇ। ਭਗਤ ਸਿੰਘ ਵਾਲਾ ਬਿਆਨ ਪਿੱਛੇ ਤਾਜ਼ਾ ਬਿਆਨ ਆ, ਉਹ ਹਲੇ ਤੱਕ ਠੱਲ ਪਾਉਣ ਦਾ ਨਾਂ ਨਹੀਂ ਲੈ ਰਿਹਾ। ਦੇਖੋ, ਮੈਂ ਵੈਸੇ ਪਹਿਲਾਂ ਵੀ ਕਿਸੇ ਚੈਨਲ ਦੇ ਉੱਤੇ ਗੱਲ ਕੀਤੀ ਸੀ ਵੀ ਇਹ ਮੇਰੇ ਕੱਦ ਤੋਂ ਬਿਆਨ ਜਿਹੜਾ ਵੱਡਾ ਆ, ਪਰ ਮੈਂ ਇਸ ਗੱਲ ਦੀ ਉੱਥੇ ਵੀ ਇਹ ਡਿਨਾਈ ਕੀਤਾ ਸੀ ਵੀ ਮੈਂ ਕਿਸੇ ਵੀ ਬੰਦੇ ਨੂੰ ਜਿਹੜਾ ਬਾਗੀ ਹੋ ਕੇ ਕਿਸੇ ਸਟੇਟ ਲਈ ਕਿਸੇ ਝੰਡੇ ਹੇਠ ਲੜਿਆ ਆ, ਚਾਹੇ ਉਹ ਕਿਸੇ ਵੀ ਮੁਲਕ ਦਾ ਹੋਏ ਔਰ ਉਸ ਲੈਵਲ ਦਾ ਬਾਗੀ ਹੋਵੇ, ਇਹ ਨਹੀਂ ਵੀ ਉਹਦੀ ਕੋਈ ਨਿੱਜ ਹੋਵੇ, ਉਹ ਖਾਲਸੇ ਦੇ ਆਦਰਸ਼ਾਂ ਦੇ ਮੁਤਾਬਕ ਉਹ ਜਿਹੜੀਆਂ ਹੱਕੀ ਮੰਗਾਂ ਨੇ ਉਹ ਜ਼ੁਲਮ ਦੇ ਖਿਲਾਫ ਲੜਿਆ ਹੋਵੇ, ਤਾਂ ਉਹ ਬੰਦੇ ਨੂੰ ਮੈਂ, ਜੇ ਅਸੀਂ ਭਗਤ ਸਿੰਘ ਨੂੰ ਆਪਣਾ ਹੀਰੋ ਨਹੀਂ ਮੰਨਦੇ ਤਾਂ ਮੈਂ ਉਹਨੂੰ ਅੱਤਵਾਦੀ ਵੀ ਨਹੀਂ ਮੰਨਦਾ। ਇਹ ਮੇਰੀ ਨਿੱਜੀ ਗੱਲ ਆ ਕਿ ਮੈਂ ਭਗਤ ਸਿੰਘ ਨੂੰ ਅੱਤਵਾਦੀ ਨਹੀਂ ਮੰਨਦਾ ਹੈਗਾ। ਮਾਨ ਸਾਹਿਬ ਇਹਦਾ ਬਿਹਤਰ ਜਵਾਬ ਦੇ ਦੇਣ, ਉਹ ਪੜ੍ਹੇ ਲਿਖੇ ਨੇ, ਉਹਨਾਂ ਨੂੰ ਹਿਸਟਰੀ ਦਾ ਜ਼ਿਆਦਾ ਮੇਰੇ ਨਾਲੋਂ ਪਤਾ ਆ, ਉਹ ਇਹਦਾ ਜਵਾਬ ਦੇ ਸਕਦੇ ਨੇ ਕਿਉਂਕਿ ਉਹਨਾਂ ਨੇ ਇਹ ਕਿਹਾ ਆ। ਜੇ ਮੈਂ ਇਹ ਗੱਲ ਕਹੂੰਗਾ ਤੇ ਮੈਂ ਇਹਦਾ ਜਵਾਬ ਦੇਵਾਂਗਾ। ਜੇ ਅਸੀਂ ਗੱਲ ਕਰਦੇ ਹਾਂ ਪੰਜਾਬ ਦੇ ਹੱਕਾਂ ਲਈ, ਤੁਸੀਂ ਲੜਦੇ ਰਹੇ ਹੋ, ਪੰਜਾਬ ਦਾ ਉਹ ਸੰਤਾਪ ਜਿਹੜਾ ਹੱਡੀ ਹੰਡਾਇਆ ਤੇ ਅੱਖੀਂ ਦੇਖਿਆ ਬਾਬਾ ਬਖਸ਼ੀਸ਼ ਸਿੰਘ ਨੇ, ਪਰ ਹੱਕਾਂ ਦੇ ਲਈ ਤੁਸੀਂ ਲੜਦੇ ਰਹੇ ਹੋ ਹਮੇਸ਼ਾ। ਪੰਜਾਬ ਦੇ ਪਾਣੀਆਂ ਦੀ ਗੱਲ ਕਰ ਲਈਏ ਜਾਂ ਪੰਜਾਬ ਦੇ ਪੰਜਾਬੀ ਬੋਲਦੇ ਇਲਾਕਿਆਂ ਦੀ ਗੱਲ ਕਰ ਲਈਏ ਜਾਂ ਚੰਡੀਗੜ੍ਹ ਦੀ ਗੱਲ ਕਰ ਲਈਏ, ਕਿਤੇ ਨਾ ਕਿਤੇ ਜਾ ਕੇ ਉਹ ਆਵਾਜ਼ ਬੁਲੰਦ ਤਾਂ ਹੁੰਦੀ ਹੈ ਪਰ ਫੇਰ ਕਿਤੇ ਦਬ ਕੇ ਰਹਿ ਜਾਂਦੀ ਹੈ। ਇਹਦਾ ਕੀ ਕਾਰਨ ਆ? ਨਹੀਂ, ਉਦੋਂ ਤਾਂ ਹੁਣ ਅੱਗੇ ਲੰਘ ਗਏ ਸੀ। ਇਹ ਮੰਗਾਂ ਤਾਂ ਓਨਾ ਚਿਰ ਸਨ ਜਿੰਨਾ ਚਿਰ ਮੋਰਚੇ ਚੱਲਦੇ ਨੇ। ਜਦੋਂ ਦਰਬਾਰ ਸਾਹਿਬ ਤੇ ਹਮਲਾ ਹੋ ਗਿਆ, ਜਦੋਂ ਸੰਤਾਂ ਨੇ ਗੱਲ ਕਹੀ ਕਿ ਜੇ ਫੌਜ ਚੜ੍ਹ ਕੇ ਆਈ ਦਰਬਾਰ ਸਾਹਿਬ ਤੇ ਹਮਲਾ ਹੁੰਦਾ ਤੇ ਖਾਲਿਸਤਾਨ ਦੀ ਨੀਂਹ ਰੱਖੀ ਜਾਊਗੀ, ਸਾਡੇ ਵੱਖਰੇ ਦੀ ਨੀਂਹ ਰੱਖੀ ਗਈ ਆ। ਹੁਣ ਇਦੋਂ ਅਸੀਂ ਅੱਗੇ ਚਲੇ ਗਏ ਹਾਂ, ਫਿਰ ਵੀ ਅਸੀਂ ਆਪਣੀਆਂ ਜਿਹੜੀਆਂ ਸਾਡੀ ਕੌਮ ਦੀਆਂ ਮੰਗਾਂ ਨੇ, ਸਾਡੇ ਕੌਮ ਦੇ ਜਿਹੜੇ ਹੱਕ ਨੇ, ਉਹਦੇ ਲਈ ਅਸੀਂ ਜਦੋਜਹਿਦ ਕਰ ਰਹੇ ਹਾਂ ਵੱਖ-ਵੱਖ ਤਰੀਕਿਆਂ ਨਾਲ। ਅੱਗੇ ਲੰਘ ਗਏ, ਪਰ ਜਿਹੜਾ ਪਾਣੀ ਤਾਂ ਜਿਉਂਦੀ ਤਿਉਂ ਹੀ ਜਾ ਰਿਹਾ ਦੂਜੇ ਸੂਬਿਆਂ ਨੂੰ, ਦੂਜੀਆਂ ਸਟੇਟਾਂ ਨੂੰ। ਜੇਕਰ ਅਸੀਂ ਗੱਲ ਕਰਦੇ ਹਾਂ ਜਿਹੜੇ ਧਰਮ ਯੁੱਧ ਮੋਰਚੇ ਨੂੰ ਲੈ ਕੇ ਜਿਹੜੇ ਪਾਣੀਆਂ ਦੇ ਮੁੱਦੇ ਚੱਲੇ ਸੀ, ਪਾਣੀ ਤਾਂ ਜਿਉਂਦੀ ਤਿਉਂ ਜਾ ਰਿਹਾ ਪਿਛਲੇ 70 ਸਾਲਾਂ ਤੋਂ 75 ਸਾਲਾਂ ਤੋਂ। ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ, ਅਸੀਂ ਉਹਦੇ ਲਈ ਜਦੋਜਹਿਦ ਕਰ ਰਹੇ ਹਾਂ। ਅਸੀਂ ਪਾਣੀ ਵਾਲੇ ਮੋਰਚੇ ਤੋਂ ਪਿੱਛੇ ਥੋੜ੍ਹਾ ਹਟੇ ਹਾਂ। ਮੇਰਾ ਮਤਲਬ ਇਹ ਆ ਵੀ ਪਹਿਲਾਂ ਕੱਲੀ ਪਾਣੀਆਂ ਦੀ ਗੱਲ ਸੀ, ਇਹਨਾਂ ਤੋਂ ਹੱਕ ਲੈਣ ਦੀ ਗੱਲ ਸੀ, ਉਦੋਂ ਬਾਅਦ ਤਾਂ ਵੱਖਰੇ ਦੇਸ਼ ਦੀ ਗੱਲ ਚੱਲ ਗਈ ਨਾ। ਮੇਰੀ ਗੱਲ ਸਮਝੋ, ਇਹ ਨਹੀਂ ਵੀ ਅਸੀਂ ਪਾਣੀ ਵਾਲੇ ਮੋਰਚੇ ਤੋਂ ਪਿੱਛੇ ਹਾਂ, ਪਰ ਗੱਲ ਇਦੋਂ ਅੱਗੇ ਲੰਘ ਗਈ ਵੀ ਅਸੀਂ ਜਿਹੜਾ ਆ ਸਾਡਾ ਹੁਣ ਅਸੀਂ ਜਦੋਜਹਿਦ ਕਰ ਰਹੇ ਹਾਂ। ਮਾਨ ਸਾਹਿਬ ਕਹਿੰਦੇ ਨੇ ਵੀ ਅਸੀਂ ਸ਼ਾਂਤਮਈ ਤਰੀਕੇ ਦੇ ਨਾਲ ਉਹਦੀ ਗੱਲ ਕਰ ਰਹੇ ਹਾਂ। ਅਸੀਂ ਉਹਨਾਂ ਦੇ ਸਪੋਰਟਰ ਹਾਂ ਕਿ ਸਾਡਾ ਆਪਣਾ ਰਾਜ ਸੀ, ਅਸੀਂ ਆਪਣੇ ਰਾਜ ਦੀ ਮੰਗ ਕਰਦੇ ਹਾਂ। ਸਾਨੂੰ ਵੱਖਰਾ ਰਾਜ ਚਾਹੀਦਾ ਇਸ ਕਰਕੇ ਆ ਕਿ ਇਹਨਾਂ ਨੇ ਸਾਡੇ ਨਾਲ ਇਨਸਾਫ ਨਹੀਂ ਕੀਤਾ, ਇਹਨਾਂ ਨੇ ਸਾਨੂੰ ਇਸ ਗੱਲ ਨਾਲ ਧੱਕਿਆ ਆ ਕਿ ਅਸੀਂ ਵੱਖ ਹੋਈਏ। ਅੱਜ ਵੀ ਕੱਲ ਪਰਸੋਂ ਦੀ ਗੱਲ ਹੈ, ਜੋਗਰਾਜ ਕਹਿਣ ਡੇ ਵੀ ਜੇ ਮੈਂ ਪ੍ਰਧਾਨ ਮੰਤਰੀ ਹੁੰਦਾ ਤੇ ਮੈਂ ਸਰਦਾਰ ਮਾਨ ਨੂੰ ਕਾਲੇ ਪਾਣੀ ਭੇਜ ਦਿੰਦਾ। ਦੇਖੋ ਤੁਸੀਂ ਕਿੱਡੀ ਗੱਲ ਆ।
ਉਹ ਬਹੁਤ ਵੱਡਾ ਮਾਣ ਕਰਦਾ ਹੈ ਵੀ ਮੈਂ ਭਾਰਤ ਮਾਂ ਦਾ ਪੁਜਾਰੀ, ਮੈਂ ਇੰਡੀਅਨ, ਮੈਂ ਇਹ। ਮੈਨੂੰ ਲੱਗਦਾ ਵੀ ਉਹਨਾਂ ਦੇ ਪਰਿਵਾਰ ਚੋਂ ਕਿਸੇ ਵੀ ਧੀ ਭੈਣ ਦੀ ਦਿੱਲੀ ਦੇ ਵਿੱਚ ਤਿਰੰਗੇ ਦੀ ਛਾਂ ਹੇਠ ਕੁਝ ਹੋਇਆ ਨਹੀਂ ਹੋਊਗਾ ਜਿਹੜਾ ਉਹਨਾਂ ਨੂੰ ਯਾਦ ਨਹੀਂ ਹੈਗਾ ਕਿ ਸਾਡੀ ਕੌਮ ਨਾਲ ਦਿੱਲੀ ਦੀਆਂ ਸੜਕਾਂ ਤੇ ਕੀ ਹੋਇਆ। ਜਿਹੜਾ ਉਹ ਕਹਿੰਦਾ ਕਿ ਮੈਂ ਸਪੁੱਤਰ ਸ਼ਹੀਦ ਬਾਬਾ ਦੀਪ ਸਿੰਘ, ਤੇ ਮੈਂ ਉਹਨੂੰ ਪੁੱਛਣਾ ਚਾਹੁੰਦਾ ਕਿ ਤੇਰੇ ਪਿਓ ਜਿਹਨੂੰ ਮੰਨਣਾ ਬਾਬਾ ਦੀਪ ਸਿੰਘ ਸ਼ਹੀਦ, ਉਸ ਦੀ ਜਿੱਥੇ ਜਗ੍ਹਾ ਆ ਉੱਥੇ ਟੈਂਕ ਖੁੱਭ ਕੇ ਤੇ ਅਕਾਲ ਤਖਤ ਸਾਹਿਬ ਦੇ ਉੱਤੇ ਜਿਹੜੇ ਗੋਲੇ ਦਾਗਦਾ ਰਿਹਾ, ਉਹ ਗੱਲ ਕਿਉਂ ਭੁੱਲ ਜਾਂਦੇ ਨੇ। ਉਹ ਤਿਰੰਗੇ ਲਾ ਕੇ ਉਹਨਾਂ ਅਕਾਲ ਤਖਤ ਸਾਹਿਬ ਦੇ ਉੱਤੇ ਵੀ ਤਿਰੰਗਾ ਲਾਇਆ ਸੀ। ਇਹ ਤੁਸੀਂ ਵੇਖੋ, ਇਹ ਗੱਲਾਂ ਛੋਟੀਆਂ ਨਹੀਂ ਹੈਗੀਆਂ ਤੇ ਬੜਾ ਪਿਛੋਕੜ ਆ, ਤਾਂ ਅਸੀਂ ਕਹਿੰਦੇ ਅਸੀਂ ਤਿਰੰਗਾ ਨਹੀਂ ਲਾਉਣਾ ਹੈਗਾ। ਜੋਗਰਾਜ ਸਿੰਘ ਤਾਂ ਆਪ ਕਹਿੰਦਾ ਮੈਂ ਸਿੱਖ ਹਾਂ, ਮੈਂ ਬੰਦੀ ਸਿੰਘਾਂ ਦੀ ਗੱਲ ਕਰਦਾ। ਜੋਗਰਾਜ ਸਿੰਘ ਤਾਂ ਉਦੋਂ ਗਏ ਨੇ ਬੰਦੀ ਸਿੰਘਾਂ ਵਾਲੇ ਮੋਰਚੇ ਦੇ ਵਿੱਚ ਵੀ। ਇਹ ਉਹ ਜਾਣਾ ਜਾਂ ਨਾ ਜਾਣਾ ਗੱਲ ਤੇ ਸਟੈਂਡ ਦੀ ਆ। ਹੁਣ ਲਾਉਣ ਫਿਰ ਕੇਸਰੀ ਨਿਸ਼ਾਨ ਕਿਉਂ ਨਹੀਂ ਲਾਉਂਦੇ? ਬਾਬਾ ਦੀਪ ਸਿੰਘ ਕਹਿੰਦਾ ਵੀ ਤਿਰੰਗਾ ਲਾਓ, ਵੀ ਜਿਹੜੇ ਟੈਂਕਾਂ ਨਾਲ ਚੜ੍ਹ ਕੇ ਆਏ ਸੀ ਉਹਨਾਂ ਦਾ ਨਿਸ਼ਾਨ ਲਾਓ। ਜੇ ਤਿਰੰਗੇ ਦਾ ਇਨਸਾਫ ਲੈ ਕੇ ਦਿੰਦੇ ਨੇ, ਕਰਾਉਣ ਬੰਦੀ ਸਿੰਘ ਰਿਹਾ ਕਰਾ ਲੈਣ ਜਾ ਕੇ ਗੱਲ, ਇਸ ਤਿਰੰਗੇ ਵਾਲਿਆਂ ਨਾਲ ਗੱਲ ਕਰਨ ਜਾ ਕੇ। ਇਹ ਤਿਰੰਗੇ ਵਾਲਿਆਂ ਨਾਲ ਗੱਲ ਕਰਨਾ, ਫਿਰ ਇਹਨਾਂ ਦੇ ਜਿਹੜੇ ਚਹੇਤੇ ਚੈਨਲ ਲਿਖ ਦੇਣਗੇ ਕਿ ਬੰਦੀ ਸਿੰਘਾਂ ਦੀ ਰਿਹਾਈ ਹੋਣੀ ਚਾਹੀਦੀ ਹੈ ਜਿਨ੍ਹਾਂ ਦੀ ਸਜ਼ਾ ਪੂਰੀ ਹੋ ਗਈ ਹੈ। ਲੱਖ ਦੀ ਲਾਹਨਤ ਆ ਤੁਹਾਡੇ ਉੱਤੇ। ਇਹ ਇੱਕ ਸਵਾਲ ਬਣਦਾ, ਰਿਹਾਈ ਹੋਣੀ ਹੀ ਚਾਹੀਦੀ ਹੈ, ਪੁੱਛ ਕੀ ਰਹੇ ਹੋ? ਸੋ ਇਹ ਲੋਕ ਜਿਹੜੇ ਨੇ ਇਹ ਜਾਣ ਬੁੱਝ ਕੇ ਕਿਸੇ ਗੱਲ ਨੂੰ ਕਨਵਰਟ, ਤੇ ਇਹਨਾਂ ਨੂੰ ਇਹ ਚੀਜ਼ ਦਾ ਚਾਅ ਆ ਵੀ ਅਸੀਂ ਬਸ ਕਿਸੇ ਨੂੰ ਟਾਰਗੇਟ ਕਰਨਾ ਆ, ਤੇ ਅਸੀਂ ਕਿੰਨੀ ਕੁ ਚਾਪਲੂਸੀ ਕਰ ਸਕਦੇ ਹਾਂ, ਜਿੰਨੀ ਮਰਜ਼ੀ ਕਰ ਲਓ। ਜਿੱਦਣ ਵੱਢਣ ਆਏ ਨਾ ਤੁਹਾਨੂੰ, ਉਦੋਂ ਸਿੱਖਾਂ 'ਚ ਅੰਡਰਲਾਈਨ ਕਰਕੇ ਤੁਹਾਨੂੰ ਵੱਢਣਗੇ। ਮਤ ਸੋਚੋ ਕਿ ਤੁਸੀਂ ਬਾਜੋਗੇ, ਜਿੰਨਾ ਮਰਜ਼ੀ ਥੱਲੇ ਲੰਮੇ ਪੈ ਜਾਓ। ਦਿੱਲੀ ਵਾਲਿਆਂ ਨੇ ਸਵਾਦ ਪਹਿਲਾਂ ਵੇਖਿਆ ਆ, ਉੱਥੇ ਕਰਨਲਾਂ ਜਰਨਲਾਂ ਨੂੰ, ਈਵਨ ਜਿਹੜਾ ਰਾਸ਼ਟਰਪਤੀ ਜਿਹਨੇ ਸਾਈਨ ਕੀਤੇ ਸੀ ਦਰਬਾਰ ਸਾਹਿਬ ਦੇ ਹਮਲਾ ਨੂੰ, ਉਹਦੀ ਗੱਡੀ ਨੂੰ ਵੀ ਵੱਟੇ ਮਾਰੇ ਉਹਨਾਂ ਨੇ ਫੜ ਕੇ। ਠੀਕ ਹੈ ਜੀ। ਸੋ ਇੱਥੇ ਉਹਨਾਂ ਨੇ ਤੁਹਾਨੂੰ ਜਦੋਂ ਸਪੁੱਤਰ ਬਾਬਾ ਦੀਪ ਸਿੰਘ, ਤੁਹਾਨੂੰ ਇਹਦੇ 'ਚ ਅੰਡਰਲਾਈਨ ਕਰਕੇ ਮਾਰਨਗੇ। ਜਿੱਦਣ ਉਹਨਾਂ ਨੇ ਮਾਰਿਆ ਤੁਹਾਨੂੰ ਵੱਖ ਨਹੀਂ ਕਰਦੇ, ਜਿੰਨਾ ਮਰਜ਼ੀ ਥੱਲੇ ਲੰਮੇ ਪੈ ਜਾਓ। ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ। ਤਾਂ ਸਾਡੇ ਨਾਲ ਇਸ ਵਕਤ ਬਾਬਾ ਬਖਸ਼ੀਸ਼ ਸਿੰਘ ਮੌਜੂਦ ਸਨ, ਤਾਂ ਇਹਨਾਂ ਦੇ ਨਾਲ ਅਸੀਂ ਗੱਲਬਾਤ ਕਰੀ ਆ। ਜਿਹੜਾ ਮੁੱਦਾ ਚੱਲ ਰਿਹਾ, ਜਿਹੜੇ ਮੁੱਦੇ ਦੇ ਨੂੰ ਲੈ ਕੇ ਅਸੀਂ ਗੱਲਬਾਤ ਕਰ ਰਹੇ ਹਾਂ, ਤਾਂ ਇੱਕ ਵਾਰ ਫਿਰ ਦੱਸ ਦਈਏ ਕਿ ਅਸੀਂ ਬਹਿਮਲ ਕਲਾਂ ਬੈਠੇ ਹਾਂ, ਜਿੱਥੇ ਪਿਛਲੇ 7 ਸਾਲਾਂ ਤੋਂ ਇਨਸਾਫ ਨਹੀਂ ਮਿਲਿਆ ਤੇ ਗੋਲੀ ਚੱਲੀ ਤਾਬੜ ਤੋੜ ਤੇ 2 ਸਿੱਖ ਸ਼ਹੀਦ ਕਰ ਦਿੱਤੇ ਗਏ। ਤਾਂ ਦੇਖਣਾ ਇਹ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਰੰਗ ਲਿਆਂਦਾ ਜਾਂਦਾ, ਕੌਣ ਕਿਹਦੇ ਵੱਲ ਖੜਦਾ। ਤਾਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। 2015 ਦੇ ਵਿੱਚ ਗੋਲੀਆਂ ਚਲਾਈਆਂ ਗਈਆਂ ਸੀ, 2 ਸਿੱਖ ਸੀ ਜਿਹੜੇ ਉਹ ਸ਼ਹੀਦ ਕਰ ਦਿੱਤੇ ਗਏ ਸੀ। ਤੁਸੀਂ ਕੀ ਮੰਨਦੇ? ਮੈਂ ਤਾਂ ਤੁਹਾਨੂੰ ਉਹੀ ਗੱਲ ਕਹੀ ਆ ਕਿ ਵੀ ਕੁਝ ਫਰਕ ਹੀ ਨਹੀਂ ਪਿਆ। ਹੁਣ ਜੇ ਤੁਸੀਂ ਦੱਸਦੇ ਹੋ, ਲੋਕ ਕਹਿੰਦੇ ਨੇ ਵੀ ਜਿਹੜਾ ਉਹ ਦੌਰ ਸੀ ਉਹ ਬੜਾ ਖਤਰਨਾਕ ਸੀ, ਤਾਂ ਇੱਕ ਉਸ ਦੌਰ ਨੂੰ ਤੁਸੀਂ ਕਿਵੇਂ ਲਾਓਗੇ ਜਿਸ ਦੌਰ ਦੇ ਵਿੱਚ ਸਿੱਖ ਦੇ ਹੱਥ 'ਚ ਹਥਿਆਰ ਨਹੀਂ ਹੈਗਾ, ਮਾੜਾ ਆ, ਉਹ ਨਾਮ ਜਪ ਰਿਹਾ, ਫਿਰ ਵੀ ਹਕੂਮਤ ਉੱਤੇ ਗੋਲੀ ਚਲਾ ਰਹੀ ਹੈ, ਤਾਂ ਤੁਸੀਂ ਇਸ ਦੌਰ ਨੂੰ ਉਹਦੇ ਨਾਲੋਂ ਭਿਆਨਕ ਨਹੀਂ ਸਮਝੋਗੇ? ਜਿਹੜੇ ਇਸ ਰਾਸ਼ਟਰਵਾਦ ਦੇ ਪੁਜਾਰੀ ਨੇ, ਜਿਹੜੇ ਉਸ ਤਿਰੰਗੇ ਦੇ ਪੁਜਾਰੀ ਨੇ, ਉਹ ਵੀ ਤਾਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਨੇ। ਜਦ ਦੀਪ ਸਿੱਧੂ ਨਿਸ਼ਾਨ ਸਾਹਿਬ ਦੀ ਗੱਲ ਆਉਂਦੀ ਹੈ, ਝੰਡੇ ਦੀ, ਕੇਸਰੀ ਝੰਡੇ ਦੀ, ਉਹ ਚੜ੍ਹਦਾ ਆ ਲਾਲ ਕਿਲੇ ਦੇ ਉੱਤੇ, ਤਾਂ ਤੁਸੀਂ ਉੱਥੇ ਮੌਜੂਦ ਸੀਗੇ ਉਹਦੇ ਵਿੱਚ। ਹੁਣ ਨੌਜਵਾਨ ਯਾਦ ਰੱਖਦੇ ਨੇ ਕਿ ਜਦ ਦੀਪ ਸਿੱਧੂ ਨੇ ਝੰਡੇ ਦੀ ਗੱਲ ਕੀਤੀ ਜਾਂ ਸਾਥੀਆਂ ਦੇ ਨਾਲ ਉੱਥੇ ਗਿਆ ਜਾਂ ਝੰਡਾ ਉੱਥੇ ਸਿੰਘਾਂ ਨੇ ਚੜ੍ਹਾਇਆ, ਤਾਂ ਉਦੋਂ ਕਿਹੜੇ ਬੰਦੇ ਹੱਕ 'ਚ ਖੜੇ ਤੇ ਕਿਹਦੇ ਉਲਟ ਖੜੇ। ਹੁਣ ਇਸ ਕੇਸਰੀ ਨਿਸ਼ਾਨ ਨੇ ਵੀ ਬਹੁਤ ਕੁਝ ਨੰਗਾ ਕਰ ਦੇਣਾ ਹੈ। ਇਹ ਸਾਨੂੰ ਬੜੀ ਮਹਾਰਾਜ ਦੀ ਕਿਰਪਾ ਹੋਈ ਆ ਕਿ ਬਹੁਤ ਲੋਕ ਇੱਥੇ ਨੰਗੇ ਹੋਣਗੇ। ਕਿੰਨੇ ਇਹਨਾਂ ਦੇ ਜਿਹੜੇ ਸਿੱਖ ਲੀਡਰ ਨੇ ਉਹ ਸਾਰੇ ਹੀ ਇਸ ਨਿਸ਼ਾਨ ਸਾਹਿਬ ਤੋਂ ਪਾਸਾ ਵੱਟ ਗਏ ਨੇ। ਕਿਸੇ ਨੇ ਇਹ ਨਹੀਂ ਕਿਹਾ। ਔਰ ਸੁਣ ਲਓ, ਨਾਨਕਸਰ ਸੰਪਰਦਾਇ, ਰਾੜਾ ਸਾਹਿਬ ਸੰਪਰਦਾਇ, ਨਿਹੰਗ ਸਿੰਘ ਜਥੇਬੰਦੀਆਂ, ਕੁਝ ਜਿੰਨੇ ਦਲ ਨੇ, ਤੁਸੀਂ ਮੈਨੂੰ ਲੱਗਦਾ ਵੀ ਬਾਬਾ ਰਾਜਾ ਰਾਜ ਸਿੰਘ ਤੇ ਬਾਬੇ ਕੁਲਵਿੰਦਰ ਸਿੰਘ ਤੋਂ ਤੇ ਬਾਬੇ ਅਮਨ ਤੋਂ ਬਿਨਾਂ ਕਿਸੇ ਦੀ ਸ਼ਾਇਦ ਆਵਾਜ਼ ਵੀ ਨਹੀਂ ਨਿਕਲੀ ਹੋਣੀ ਇਹਨਾਂ ਝੰਡਿਆਂ ਪ੍ਰਤੀ। ਇਹਨਾਂ ਨਾਲੋਂ ਤਾਂ ਸਰਸੇ ਵਾਲਾ 1000 ਦਰਜਾ ਚੰਗਾ ਨਹੀਂ। ਬਲਾਤਕਾਰ ਦੇ ਕੇਸ ਦੇ ਵਿੱਚ ਉਹ ਸਜ਼ਾ ਭੁਗਤ ਰਿਹਾ ਆ, ਤੇ ਉਹਨੇ ਆਪਣੇ ਪੈਰੋਕਾਰਾਂ ਨੂੰ ਅਪੀਲ ਕੀਤੀ ਹੈ ਕਿ ਤੁਸੀਂ ਤਿਰੰਗਾ ਲਾਓ। ਸਾਡੇ ਵਾਲਿਆਂ ਨੂੰ ਕਿਹੜੀ ਸੁਸਰੀ ਪਈ ਹੈ, ਸਾਡੇ ਵਾਲਿਆਂ ਨੂੰ ਕਿਹੜੀ ਮੌਤ ਪਈ ਹੈ ਵੀ ਇਹ ਆਪਣੀ ਕੌਮ ਨੂੰ ਅਪੀਲ ਨਹੀਂ ਕਰ ਸਕਦੇ। ਇਹਨਾਂ ਦੇ ਵੀ 2-2 ਹਜ਼ਾਰ 50-50 ਲੱਖ ਪੈਰੋਕਾਰ ਹੈਗੇ ਨੇ। ਮਾਨ ਸਾਹਿਬ ਆਪਣੇ ਅਧਿਕਾਰਾਂ ਦੀ, ਆਪਣੇ ਕੌਮ ਦੀ, MP ਜਿੱਤ ਕੇ ਵੀ ਉਹਨੇ ਕਿਹਾ ਵੀ ਕੇਸਰੀ ਨਿਸ਼ਾਨ ਚਲਾਓ, ਉਹਨਾਂ ਦੇ ਝੰਡੇ ਦੀ ਗੱਲ ਤਾਂ ਨਹੀਂ ਕੀਤੀ। ਸੋ ਇਹ ਬੜਾ ਜ਼ਰੂਰੀ ਹੈ ਕਿ 14 ਤੇ 15 ਤਰੀਕ ਅਗਸਤ ਦੀ ਨੂੰ ਆਪਾਂ ਸਾਰਿਆਂ ਨੇ ਆਪਣੇ ਨਿਸ਼ਾਨ ਸਾਹਿਬ ਆਪਣੇ ਘਰਾਂ ਦੇ ਉੱਤੇ ਚਲਾਉਣੇ ਨੇ।
ਪੰਜਾਬ ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ। ਤਾਂ ਅੱਜ ਅਸੀਂ ਇੱਕ ਵਾਰ ਫੇਰ ਤੁਹਾਨੂੰ ਉਸ ਦੌਰ ਦੀ ਯਾਦ ਕਰਵਾ ਦਿੰਦੇ ਹਾਂ ਜਿਸ ਦੌਰ ਦੇ ਵਿੱਚ ਪੰਜਾਬ ਨੇ ਸਮੇਂ-ਸਮੇਂ ਤੇ ਸੰਤਾਪ ਹੰਢਾਇਆ ਤੇ ਪੰਜਾਬ ਦਾ ਉਹ ਸੰਤਾਪ ਹਮੇਸ਼ਾ ਇੱਕ ਅੱਲੇ ਜ਼ਖਮ ਦੀ ਵਾਂਗ ਅੱਲਾ ਹੀ ਰਿਹਾ। ਤਾਂ ਸਾਡੇ ਨਾਲ ਅੱਜ ਬਾਬਾ ਬਖਸ਼ੀਸ਼ ਮੌਜੂਦ ਨੇ, ਤਾਂ ਅਸੀਂ ਗੱਲਬਾਤ ਕਰਦੇ ਹਾਂ ਪੰਜਾਬ ਦੇ ਉਸ ਦਹਾਕੇ ਦੀ ਜਿਸ ਦਹਾਕੇ ਦੇ ਵਿੱਚ ਪੰਜਾਬ ਦੇ ਪੁੱਤਾਂ ਦੀਆਂ ਜੰਜਾਂ ਉਡੀਕਦੀਆਂ ਰਹੀਆਂ ਮਾਵਾਂ ਤੇ ਘਰਾਂ ਤੋਂ ਗਏ ਪੁੱਤ ਵਾਪਸ ਨਹੀਂ ਪਰਤੇ। ਤਾਂ ਅਸੀਂ ਗੱਲਬਾਤ ਕਰਾਂਗੇ। ਬਾਬਾ ਜੀ ਬਹੁਤ ਬਹੁਤ ਸਵਾਗਤ ਆ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕੀ ਫਤਿਹ ਜੀ। ਜੇਕਰ ਅਸੀਂ ਗੱਲ ਕਰਦੇ ਹਾਂ ਪੰਜਾਬ ਦੇ ਉਸ ਦੌਰ ਦੀ, ਪੰਜਾਬ ਦੇ ਉਸ ਦਹਾਕੇ ਦੀ, ਫਿਰ ਅੱਜ ਇੱਕ ਕਿਸੇ ਨਾ ਕਿਤੇ ਜਾ ਕੇ ਫਿਰ ਉਸ ਦੌਰ ਵੱਲ ਧੱਕਣ ਦੀਆਂ ਕੋਸ਼ਿਸ਼ਾਂ ਪੰਜਾਬ ਨੂੰ ਹੋ ਰਹੀਆਂ ਨੇ, ਤੁਸੀਂ ਕੀ ਮੰਨਦੇ ਹੋ? ਬਿਲਕੁਲ ਜੀ, ਮੈਂ ਤਾਂ ਕਹਿੰਦਾ ਵੀ ਪੰਜਾਬ ਉਸ ਦੌਰ ਦੇ ਵਿੱਚੋਂ ਨਿਕਲਿਆ ਹੀ ਨਹੀਂ ਕਦੀ। ਕਿ ਤੁਸੀਂ ਦੇਖੋ ਕਿ ਜਾਂ ਜਦੋਂ ਹਕੂਮਤ ਧੱਕਾ ਕਰਨੋਂ ਹਟ ਜੇ ਜਾਂ ਬੇਇਨਸਾਫੀ ਕਰਨੋਂ ਹਟ ਜੇ, ਉਦੋਂ ਆਪਾਂ ਮੰਨਣੇ ਵੀ ਪੰਜਾਬ ਉਸ ਦੌਰ ਚੋਂ ਨਿਕਲਿਆ। ਸਟੇਟ ਉਸ ਦੌਰ ਚੋਂ ਆਪਣੇ ਪ੍ਰੈਸ਼ਰ ਨਾਲ ਆਸੇ-ਪਾਸੇ ਹੋ ਸਕਦੀ ਹੈ, ਪਰ ਸਿੱਖਾਂ ਨਾਲ ਕਹਾਣੀ ਜਿਹੜੀ ਉਹ ਜਿਉਂ ਦੀ ਤਿਉਂ ਹੀ ਆ। ਜੇ ਕੋਈ ਵੀ ਇੱਦਾਂ ਦੀ ਗੱਲ ਹੁੰਦੀ ਆ, ਫੇਕ ਐਨਕਾਊਂਟਰ ਵੀ ਉਵੇਂ ਹੀ ਚੱਲ ਰਹੇ ਨੇ, ਕੇਸ ਵੀ ਉਵੇਂ ਹੀ ਹੋ ਰਹੇ ਨੇ, ਸਿੱਖਾਂ ਨੂੰ ਜਲੀਲ ਵੀ ਉਵੇਂ ਕੀਤਾ ਜਾ ਰਿਹਾ, ਸਿੱਖਾਂ ਨਾਲ ਧੱਕੇ ਵੀ ਉਵੇਂ ਹੋ ਰਹੇ ਨੇ, ਚਾਹੇ ਉਹ ਪਾਣੀ ਤੋਂ ਲੈ ਕੇ ਗੁਰਬਾਣੀ ਤੱਕ ਸਾਰਾ ਕੁਝ ਸਾਡੇ ਨਾਲ ਉਵੇਂ ਹੀ ਹੋ ਰਿਹਾ। ਮੈਨੂੰ ਕਿਸੇ ਗੱਲ 'ਚ ਵੀ ਜਿਹੜਾ ਹੈ ਉਹ ਬਦਲਾਅ ਨਹੀਂ ਬਦਲਾ। ਇੱਕ ਜ਼ਰੂਰ ਹੋ ਸਕਦਾ ਆ ਕਿ ਸੰਘਰਸ਼ ਦੇ ਪੈਂਤੜੇ ਬਦਲਦੇ ਰਹੇ ਨੇ ਵਾਰ-ਵਾਰ, ਕਿਤੇ ਹਥਿਆਰਬੰਦ ਸੰਘਰਸ਼ ਚੱਲਦਾ, ਕਿਤੇ ਫਿਰ ਕੋਈ ਖੜੋਤ ਆ ਜਾਂਦੀ ਹੈ, ਫਿਰ ਕਰਵਟ ਲੈਂਦਾ ਹੈ ਸੰਘਰਸ਼। ਪਰ ਮੈਨੂੰ ਨਹੀਂ ਕੋਈ ਵੀ ਇੱਦਾਂ ਦਾ ਫਰਕ ਲੱਗਦਾ। ਸਰਕਾਰਾਂ ਉਸ ਤੋਂ ਵੱਧ ਅੱਗੇ ਬਦਨੀਤ ਹੋ ਰਹੀਆਂ ਨੇ। ਜਦੋਂ ਤੁਹਾਨੂੰ ਫਿਜ਼ੀਕਲੀ ਸਰੀਰਕ ਤੌਰ 'ਤੇ ਕੋਈ ਗੋਲੀਆਂ ਮਾਰਦਾ ਹੈ ਤੇ ਉਦੋਂ ਤੁਹਾਡਾ ਇੱਕ ਬੰਦਾ ਮਾਰਿਆ ਜਾਂਦਾ ਹੈ। ਜਦੋਂ ਤੁਹਾਡੇ ਪੂਰੀ ਜੜ੍ਹ ਨੂੰ ਹੱਥ ਪਾਇਆ ਜਾਂਦਾ ਤਾਂ ਉਹ ਟੋਟਲ ਕੌਮ ਦੇ ਉੱਤੇ ਉਹਦਾ ਅਸਰ ਪੈਂਦਾ। ਜਿਵੇਂ ਤੁਸੀਂ ਸਿਧਾਂਤ ਦੀ ਗੱਲ ਕਰ ਲਓ, ਤੁਸੀਂ ਪੰਜਾਬੀ ਦੀ ਗੱਲ ਕਰ ਲਓ, ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੀ ਗੱਲ ਕਰ ਲਓ, ਜਾਂ ਸਾਡੀਆਂ ਜਿਹੜੀ ਸੱਭਿਆਚਾਰ ਆ ਉਹਦੀ ਗੱਲ ਕਰ ਲਓ, ਜਾਂ ਸਾਡੀਆਂ ਜਿੰਨੇ ਵੀ ਅਦਾਰੇ ਨੇ ਉਹਨਾਂ ਦੀ ਗੱਲ ਕਰ ਲਓ, ਇੰਸਟੀਟਿਊਸ਼ਨ ਨੇ ਜਿੰਨੇ ਵੀ, ਉਹਨਾਂ ਦੀ ਗੱਲ ਕਰ ਲਓ। ਸਾਰਿਆਂ ਦੇ ਵਿੱਚ ਕਿਤੇ ਨਾ ਕਿਤੇ ਵੜ ਕੇ ਉਹਨਾਂ ਨੇ ਸਾਡੀਆਂ ਜੜ੍ਹਾਂ ਨੂੰ ਜਿਹੜਾ ਆ ਵੱਢਣ ਦੀ ਕੋਸ਼ਿਸ਼ ਕਰ ਰਹੇ ਨੇ। ਫਿਜ਼ੀਕਲ ਨੁਕਸਾਨ ਕੋਈ ਵੀ ਕੌਮ, ਨੁਕਸਾਨ ਤਾਂ ਇੱਕ ਇੰਨਾ ਵੀ ਝੱਲਣਾ ਔਖਾ ਹੁੰਦਾ ਕਿਸੇ ਕੌਮ ਵਾਸਤੇ, ਪਰ ਫਿਰ ਵੀ ਕੌਮਾਂ ਦਾ ਜਿਹੜਾ ਫਿਜ਼ੀਕਲ ਨੁਕਸਾਨ ਹੈ ਉਹਦੇ ਨਾਲੋਂ ਜਿਹੜਾ ਦੂਜਾ ਨੁਕਸਾਨ ਹੈ ਉਹ ਕਈ ਹਜ਼ਾਰਾਂ ਗੁਣਾ ਵੱਧ ਹੁੰਦਾ ਆ ਜਦੋਂ ਉਹਨਾਂ ਦੀਆਂ ਜੜ੍ਹਾਂ ਨੂੰ, ਉਹਨਾਂ ਦੀ ਭਾਸ਼ਾ ਨੂੰ, ਉਹਨਾਂ ਦੇ ਸਿਧਾਂਤ ਨੂੰ ਹੱਥ ਪਾਇਆ ਜਾਏ। ਮੈਨੂੰ ਲੱਗਦਾ ਕਿ ਉਸ ਦੌਰ ਨਾਲੋਂ ਸਾਡੇ 'ਤੇ ਜ਼ੁਲਮ ਵੱਧ ਹੋ ਰਿਹਾ ਹੈ। ਇਹ ਆ ਵੀ ਇਹ ਅਣਦਿਸਿਆ ਆ, ਇਹ ਕੁਝ ਲੋਕਾਂ ਨੂੰ ਪਤਾ ਆ ਕਿ ਸਾਡੇ ਨਾਲ ਹੋ ਕੀ ਰਿਹਾ ਹੈ। ਬਹੁਤ ਲੋਕ ਅਵੇਅਰ ਨਹੀਂ। ਗੱਲ ਹੋਈ ਨੂੰ ਨੌਜਵਾਨ ਬਹੁਤ ਤੇਜ਼ੀ ਨਾਲ ਫੜਦੇ ਨੇ, ਪਰ ਉਸ ਤਰ੍ਹਾਂ ਉਹਨਾਂ ਨੂੰ ਅਜੇ ਸਮਝ ਨਹੀਂ ਆ ਰਹੀ ਵੀ ਸਾਡੇ ਨਾਲ ਉਹਨਾਂ ਨੂੰ ਇਹ ਤਾਂ ਪਤਾ ਆ ਕਿ ਸਾਡੇ ਨਾਲ ਕੁਝ ਬਹੁਤ ਗਲਤ ਹੋ ਰਿਹਾ, ਪਰ ਕਿਵੇਂ ਹੋ ਰਿਹਾ, ਕੀ ਹੋ ਰਿਹਾ, ਇਹ ਉਹਨਾਂ ਨੂੰ ਆਹਟ ਜ਼ਰੂਰ ਸੁਣਾਈ ਦਿੰਦੀ ਆ, ਪਰ ਸਪਸ਼ਟ ਰੂਪ 'ਚ ਸਾਹਮਣੇ ਸਾਰੀ ਸਿੱਖ ਕੌਮ ਦੇ ਸਾਹਮਣੇ ਨਹੀਂ ਆ ਰਿਹਾ। ਸੋ ਹਿਰਦ ਲੋਕਾਂ ਨੂੰ ਪਤਾ ਹੈ ਕਿ ਸਾਡੇ ਨਾਲ ਉਦੋਂ ਵੱਧ ਜ਼ੁਲਮ ਹੋ ਰਿਹਾ ਹੈ। ਜੇ ਅਸੀਂ ਗੱਲ ਕਰਦੇ ਹਾਂ ਪੰਜਾਬ ਦੀ, ਪੰਜਾਬ ਦਾ ਦੁਖਾਂਤ ਬਥੇਰਾ ਕੁਛ ਪੰਜਾਬ ਦੇ ਉੱਪਰ ਲਿਖਿਆ ਗਿਆ, ਬੜਾ ਕੁਛ ਪੰਜਾਬ ਦੇ ਉੱਪਰ ਪੰਜਾਬੀ ਫਿਲਮਾਂ ਦੀ ਜੇ ਅਸੀਂ ਗੱਲ ਕਰਦੇ ਹਾਂ, ਪੰਜਾਬੀ ਫਿਲਮਾਂ ਬਣੀਆਂ। ਪਰ ਅੱਜ ਜੇਕਰ ਅਸੀਂ ਗੱਲ ਕਰਦੇ ਹਾਂ ਜਿਸ ਜਗ੍ਹਾ ਦੇ ਉੱਪਰ ਬੈਠੇ ਹਾਂ, ਇਸ ਜਗ੍ਹਾ ਦੇ ਉੱਪਰ ਵੀ ਕਿਤੇ 2015 ਦੇ ਵਿੱਚ ਗੋਲੀਆਂ ਚਲਾਈਆਂ ਗਈਆਂ ਸੀ, 2 ਸਿੱਖ ਸੀ ਜਿਹੜੇ ਉਹ ਸ਼ਹੀਦ ਕਰ ਦਿੱਤੇ ਗਏ ਸੀ। ਤੁਸੀਂ ਕੀ ਮੰਨਦੇ ਹੋ? ਮੈਂ ਤਾਂ ਤੁਹਾਨੂੰ ਉਹੀ ਗੱਲ ਕਹੀ ਆ ਕਿ ਵੀ ਕੁਝ ਫਰਕ ਹੀ ਨਹੀਂ ਪਿਆ। ਹੁਣ ਜੇ ਤੁਸੀਂ ਦੱਸਦੇ ਹੋ, ਲੋਕ ਕਹਿੰਦੇ ਨੇ ਵੀ ਜਿਹੜਾ ਉਹ ਦੌਰ ਸੀ ਉਹ ਬੜਾ ਖਤਰਨਾਕ ਸੀ, ਤਾਂ ਤੁਸੀਂ ਉਸ ਦੌਰ ਤੇ ਇਸ ਦੌਰ 'ਚ ਫਰਕ ਕੀ ਸਮਝਦੇ ਹੋ? ਜਦ ਕਿਸੇ ਇੱਕ ਸਿੱਖ ਦੇ ਹੱਥ 'ਚ ਹਥਿਆਰ ਆ ਤਾਂ ਉਹਨੂੰ ਸਾਹਮਣੇ ਹਥਿਆਰ ਵਾਲਾ ਮਾਰ ਰਿਹਾ ਆ, ਉਹ ਆਪੇ ਜੰਗ ਕਰ ਰਹੇ ਨੇ। ਤਾਂ ਇੱਕ ਉਸ ਦੌਰ ਨੂੰ ਤੁਸੀਂ ਕਿਵੇਂ ਲਾਓਗੇ ਜਿਸ ਦੌਰ ਦੇ ਵਿੱਚ ਸਿੱਖ ਦੇ ਹੱਥ 'ਚ ਹਥਿਆਰ ਨਹੀਂ ਹੈਗਾ, ਮਾਲਾ ਆ, ਉਹ ਨਾਮ ਜਪ ਰਿਹਾ, ਫਿਰ ਵੀ ਹਕੂਮਤ ਉੱਤੇ ਗੋਲੀ ਚਲਾ ਰਹੀ ਹੈ, ਤਾਂ ਤੁਸੀਂ ਇਸ ਦੌਰ ਨੂੰ ਉਹਦੇ ਨਾਲੋਂ ਭਿਆਨਕ ਨਹੀਂ ਸਮਝੋਗੇ? ਇਹ ਦੌਰ ਉਹਦੇ ਨਾਲੋਂ ਭਿਆਨਕ ਮੈਂ ਸਮਝਦਾ ਕਿ ਉਦੋਂ ਇਹ ਭੈੜਾ ਸਮਾਂ ਹੈ ਸਾਡੇ 'ਤੇ। ਬਾਬੇ ਬਖਸ਼ੀਸ਼ ਨੇ ਬੜਾ ਤਸ਼ੱਦਦ ਝੱਲਿਆ। ਬਾਬੇ ਬਖਸ਼ੀਸ਼ ਦੀ ਜੇ ਅਸੀਂ ਗੱਲ ਕਰਦੇ ਹਾਂ ਤਾਂ ਪੰਜਾਬ ਪ੍ਰਤੀ ਲੜਦੇ ਰਹੇ ਹੋ, ਪੰਜਾਬ ਪ੍ਰਤੀ ਮਰਦੇ ਰਹੇ ਹੋ, ਪਰ ਅਸੀਂ ਗੱਲ ਪੰਜਾਬ ਦੀ ਕਰ ਰਹੇ ਹਾਂ। ਪੰਜਾਬ ਦੇ ਆਪਣੇ ਜੰਮੇ ਜਾਈ, ਆਪਣੇ ਨਾਲ ਖਾਣ ਵਾਲੀ ਕਿਤੇ ਨਾ ਕਿਤੇ ਜਾ ਕੇ ਗਦਾਰੀਆਂ ਭੋਗ ਜਾਂਦੇ ਨੇ, ਉਹਨਾਂ ਦਾ ਫਿਰ ਕੀ ਕਰਿਆ ਜਾਵੇ? ਇਵੇਂ ਆ ਵੀ ਇਹ ਹਿਸਟਰੀ ਆ ਪੂਰੀ ਦੁਨੀਆ ਦੀ, ਜਿਹੜੇ ਸੰਘਰਸ਼ ਚੱਲਦੇ ਨੇ ਉਹਦੇ ਵਿੱਚ ਜੇ ਆਪਾਂ ਕਹਿੰਦੇ ਆ ਵੀ ਸ਼ਹੀਦਾਂ 'ਚੋਂ ਸ਼ਹੀਦ, ਸੂਰਮਿਆਂ 'ਚੋਂ ਸੂਰਮੇ ਤੇ ਗਦਾਰਾਂ 'ਚੋਂ ਗਦਾਰ, ਬਲੱਡ ਚੇਂਜ ਨਹੀਂ ਹੋਣਾ। ਗਦਾਰਾਂ ਨੇ ਵੀ ਜਨਮ ਤਾਂ ਲੈਣਾ ਹੀ ਆ, ਗਦਾਰਾਂ ਦੀਆਂ ਵੀ ਨਸਲਾਂ ਨੇ, ਗਦਾਰਾਂ ਦੀਆਂ ਵੀ ਪੀੜ੍ਹੀਆਂ ਨੇ। ਪਰ ਸਿੱਖ ਕੌਮ, ਮਸਲਾ ਇੰਨਾ ਆ ਕਿ ਸਿੱਖ ਕੌਮ ਆਪਣੇ ਵਿੱਚ ਤੇ ਜਿਹੜੇ ਗਦਾਰ ਨੇ ਉਹਨਾਂ ਨੂੰ ਪਹਿਚਾਣ ਲਏ। ਜਦੋਂ ਆਪਾਂ ਪਹਿਚਾਣ ਲਵਾਂਗੇ ਫਿਰ ਸਾਨੂੰ ਸੌਖਾ ਹੋ ਜਾਊਗਾ।
ਜਦੋਂ ਸਾਨੂੰ ਮਾਰ ਉੱਥੇ ਪੈਂਦੀ ਜਿੱਥੇ ਸਾਨੂੰ ਪਹਿਚਾਣ ਨਹੀਂ ਆਉਂਦੀ, ਸਾਨੂੰ ਉਦੋਂ ਪਤਾ ਲੱਗਦਾ ਆ। ਜਦੋਂ ਬਹੁਤ ਵੱਡਾ ਸਾਡੀ ਪਿੱਠ 'ਚ ਛੁਰਾ ਵੱਜ ਜਾਂਦਾ, ਉਦੋਂ ਪਤਾ ਲੱਗਦਾ ਵੀ ਆਹ ਬੰਦਾ ਅਸੀਂ ਗਲਤ ਚੋਣ ਕਰ ਲਈ ਆ। ਕਿ ਸਿੱਖ ਕੌਮ ਆਪਣੇ ਜਿਹੜੇ ਲੀਡਰ ਚੁਣਦੀ ਆ, ਉਹਨਾਂ ਲੀਡਰਾਂ ਨੂੰ ਸੁਹਿਰਦਤਾ ਨਾਲ ਚੁਣੇ, ਉਹਨਾਂ ਨੂੰ ਸਾਰੀਆਂ ਕਸਵੱਟੀਆਂ। ਤੇ ਹੁਣ ਕਈ ਵਾਰੀ ਅਸੀਂ ਸੋਚਦੇ ਹਾਂ ਵੀ ਜਿਹੜਾ ਬੰਦਾ ਬਾਣੀ ਬਾਣੇ ਵਾਲਾ, ਗੁਰੂ ਸਾਹਿਬ ਨੂੰ ਮੰਨਦਾ ਆ, ਗੁਰੂ ਸਾਹਿਬ 'ਚ ਵਿਸ਼ਵਾਸ ਰੱਖਦਾ ਆ, ਵੀ ਉਹ ਬੰਦਾ ਜਿਹੜਾ ਆ ਉੱਤੇ ਵਿਸ਼ਵਾਸ ਕੀਤਾ ਜਾ ਸਕਦਾ। ਪਰ ਇੱਥੇ ਦੋ ਤਰ੍ਹਾਂ ਦੀਆਂ ਗੱਲਾਂ ਨੇ। ਜਿਹੜੇ ਇੱਕ ਇਸ ਰਾਸ਼ਟਰਵਾਦ ਦੇ ਪੁਜਾਰੀ ਨੇ, ਜਿਹੜੇ ਉਸ ਤਿਰੰਗੇ ਦੇ ਪੁਜਾਰੀ ਨੇ, ਉਹ ਵੀ ਤਾਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਨੇ। ਉਹ ਵੀ ਤਾਂ ਜਿਹੜਾ ਹੁਣ ਇੱਕ ਕਸ਼ਮੀਰਾ ਸਿੰਘ, ਇੱਕ ਵੱਡੇ ਅਦਾਰੇ ਦਾ, ਤੁਸੀਂ ਵੀ ਸਟੱਡੀ ਉੱਥੇ ਕੀਤੀ ਹੈ ਸ਼ਾਇਦ, ਵੱਡੇ ਅਦਾਰੇ ਦਾ ਇੱਕ ਪ੍ਰਿੰਸੀਪਲ ਆ, ਉਹ ਵੀ ਤਾਂ ਗੁਰੂ ਘਰ ਨੂੰ ਮੰਨਦਾ ਹੀ ਹੋਊਗਾ ਜਦ ਉਹ ਉਹਦੇ ਵੱਲ ਖੜ ਰਿਹਾ ਹੈ ਜਾ ਕੇ। ਮਸਲਾ ਇੱਥੇ ਇਹ ਆ ਵੀ ਇਹਨਾਂ ਲੋਕਾਂ ਨੂੰ ਇਹ ਗੱਲ ਸਮਝਣੀ ਚਾਹੀਦੀ ਆ ਵੀ ਸਿੱਖੀ ਦਾ ਸਿਧਾਂਤ ਕੀ ਆ, ਸਿੱਖੀ ਦੇ ਅਸੂਲ ਕੀ ਨੇ, ਅਸੀਂ ਸਟੈਂਡ ਕਿੱਥੇ ਕਿਵੇਂ ਲੈਣਾ ਆ। ਇਹ ਲੋਕ ਸਮੇਂ ਦੀਆਂ ਸਰਕਾਰਾਂ ਦੇ ਨਾਲ ਖੜਦੇ ਨੇ, ਫਿਰ ਇਹਨਾਂ ਲੋਕਾਂ ਦੀ ਪਛਾਣ ਜਿਹੜੀ ਆ ਇਹ ਮਾਰਕ ਕਰਨ ਵਾਲੇ ਨੇ। ਇੱਥੇ ਇਸ ਜਿਹੜਾ ਨਿਸ਼ਾਨ ਸਾਹਿਬ ਹੈ ਨਾ, ਜਦੋਂ ਦੀਪ ਸਿੱਧੂ ਵਾਲਾ ਐਪੀਸੋਡ ਆਇਆ ਸੀਗਾ, ਉਹ ਭਾਗ ਦੀ ਆਪਾਂ ਗੱਲ ਕਰੇ ਬਿਨਾਂ ਅੱਗੇ ਨਹੀਂ ਲੰਘ ਸਕਦੇ। ਜਦ ਦੀਪ ਸਿੱਧੂ ਨਿਸ਼ਾਨ ਸਾਹਿਬ ਦੀ ਗੱਲ ਆਉਂਦੀ ਹੈ, ਝੰਡੇ ਦੀ, ਕੇਸਰੀ ਝੰਡੇ ਦੀ, ਉਹ ਚੜ੍ਹਦਾ ਆ ਲਾਲ ਕਿਲੇ ਦੇ ਉੱਤੇ, ਤਾਂ ਤੁਸੀਂ ਉੱਥੇ ਮੌਜੂਦ ਸੀਗੇ ਉਹਦੇ ਵਿੱਚ, ਸਾਰੇ ਉਸ ਐਪੀਸੋਡ ਦੇ ਵਿੱਚ। ਉਹ ਉਦੋਂ ਬਹੁਤ ਲੋਕਾਂ ਦਾ ਸਾਰਾ ਕੁਝ ਸਾਹਮਣੇ ਆ ਗਿਆ ਤੇ ਬਹੁਤ ਕੁਝ ਨਖੇੜਾ ਹੋਇਆ। ਅੱਜ ਤੱਕ ਕਿਤੇ ਪਿੱਛੇ ਜੇ ਕਿਸੇ ਸਮਾਜ ਸੇਵੀ ਦੀ ਗੱਲ ਹੋ ਰਹੀ ਸੀ ਤਾਂ ਥੱਲੇ ਕਿਸੇ ਨੇ ਪੋਸਟ ਪਾਈ ਸੀ ਵੀ ਇਸ ਬੰਦੇ ਨੇ ਆਹ ਕੰਮ ਇਹਨਾਂ ਨੇ ਕੀਤਾ ਸੀ। ਮੈਨੂੰ ਇਸ ਗੱਲ ਦੀ ਖੁਸ਼ੀ ਆ ਕਿ ਕੌਮ ਛੋਟੀਆਂ ਗੱਲਾਂ ਨੂੰ ਵੀ ਹੁਣ ਨੌਜਵਾਨ ਯਾਦ ਰੱਖਦੇ ਨੇ ਕਿ ਜਦ ਦੀਪ ਸਿੱਧੂ ਨੇ ਝੰਡੇ ਦੀ ਗੱਲ ਕੀਤੀ ਜਾਂ ਸਾਥੀਆਂ ਦੇ ਨਾਲ ਉੱਥੇ ਗਿਆ ਜਾਂ ਝੰਡਾ ਉੱਥੇ ਸਿੰਘਾਂ ਨੇ ਚੜ੍ਹਾਇਆ, ਤਾਂ ਉਦੋਂ ਕਿਹੜੇ ਬੰਦੇ ਹੱਕ 'ਚ ਖੜੇ ਤੇ ਕਿਹਦੇ ਉਹਦੇ ਉਲਟ ਖੜੇ, ਨਤਾਰਾ ਹੋਇਆ ਬਹੁਤ ਵੱਡਾ। ਔਰ ਮੈਂ ਕਹਿੰਦਾ ਧੰਨਵਾਦ ਕਰਾਂਗਾ ਮੈਂ ਦਲ ਖਾਲਸਾ ਤੇ ਸਰਦਾਰ ਸਿਮਰਜੀਤ ਸਿੰਘ ਮਾਨ ਹੋਣਾ ਦਾ, ਜਿਨ੍ਹਾਂ ਨੇ ਇਸ ਐਲਾਨ ਕੀਤਾ। ਇਸੇ ਮੋਰਚੇ 'ਚ ਵੀ ਐਲਾਨ ਹੋਇਆ ਸੀ ਕਿ ਸਿੱਖ ਆਪਣੇ ਘਰਾਂ 'ਤੇ ਕੇਸਰੀ। ਹੁਣ ਇਸ ਕੇਸਰੀ ਨਿਸ਼ਾਨ ਨੇ ਵੀ ਬਹੁਤ ਕੁਝ ਨੰਗਾ ਕਰ ਦੇਣਾ ਆ। ਇਹ ਸਾਨੂੰ ਬੜੀ ਮਹਾਰਾਜ ਦੀ ਕਿਰਪਾ ਹੋਈ ਆ ਕਿ ਬਹੁਤ ਲੋਕ ਇੱਥੇ ਨੰਗੇ ਹੋਣਗੇ ਜਿਹੜੇ ਤਿਰੰਗੇ ਨਾਲ ਖੜਨਗੇ। ਤੁਸੀਂ ਇੱਥੇ ਵੇਖੋ, ਫਿਰ ਸਾਨੂੰ ਇਹ ਸਮਝ ਲੱਗ ਜੂ ਜਿਹੜਾ ਤਿਰੰਗੇ ਨਾਲ ਖੜੇਗਾ ਉਹ ਦਰਬਾਰ ਸਾਹਿਬ ਤੋਂ ਪਾਸੇ ਹੋ ਜੂ। ਇਹ ਗੱਲ ਪੱਕੀ ਆ। ਜਿਹੜਾ ਤਿਰੰਗੇ ਨਾਲ ਖੜੇਗਾ ਉਹ ਇਹ ਗੱਲ ਕਹੂਗਾ ਵੀ 84 ਦੇ ਵਿੱਚ ਸਾਡੀਆਂ ਧੀਆਂ ਨਾਲ ਜਿਹੜੇ ਰੇਪ ਹੋਏ ਨੇ ਉਹ ਸਹੀ ਹੋਏ ਨੇ, ਜਿਹੜਾ ਦਰਬਾਰ ਸਾਹਿਬ 'ਤੇ ਹਮਲਾ ਹੋਇਆ ਉਹ ਸਹੀ ਹੋਇਆ। 84 ਦੇ ਵਿੱਚ ਜਿਹੜੀਆਂ ਗਲੀਆਂ 'ਚ ਸਾਡੀਆਂ ਲਾਸ਼ਾਂ ਕੁੱਤਿਆਂ ਨੇ ਖਾਧੀਆਂ ਨੇ ਉਹ ਸਹੀ ਖਾਧੀਆਂ ਨੇ, ਤਾਂ ਤਿਰੰਗੇ ਦਾ ਪੁਜਾਰੀ ਹੋਊਗਾ। ਨਹੀਂ ਉਹ ਨਿਸ਼ਾਨ ਸਾਹਿਬ ਦਾ ਪੁਜਾਰੀ ਹੋਊਗਾ ਜਿਹਨੂੰ ਲੱਗੂਗਾ ਵੀ ਇਸ ਤਿਰੰਗੇ ਦੀ ਛਾਂ ਹੇਠ, ਇਹੀ ਤਿਰੰਗੇ ਟੈਂਕਾਂ ਦੇ ਉੱਤੇ ਲਾ ਕੇ ਦਰਬਾਰ ਸਾਹਿਬ 'ਤੇ ਹਮਲਾ ਹੋਇਆ, ਇਸੇ ਤਿਰੰਗੇ ਦੀ ਛਾਂ ਹੇਠ ਹੀ ਦਿੱਲੀ ਦੀਆਂ ਸੜਕਾਂ 'ਤੇ ਭਜਾ ਕੇ ਸਾਡੀਆਂ ਧੀਆਂ ਨੂੰ ਕੁੱਟਿਆ, ਲੁੱਟਿਆ ਤੇ ਮਾਰਿਆ ਗਿਆ। ਸਾਡੇ ਅਦਾਰੇ ਫੂਕੇ ਗਏ, ਗੁਰੂ ਘਰ, ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੀਆਂ ਦੇਹਾਂ ਨੂੰ ਅੱਗਾਂ ਤੱਕ ਲਾਈਆਂ ਗਈਆਂ। ਸੋ ਜੇ ਇਹ ਗੱਲ ਹੁਣ ਦਿਮਾਗ 'ਚ ਰਹੂ, ਇਹ ਗੱਲ ਦਿਮਾਗ 'ਚ ਰਹੂਗੀ ਕਿ ਹੁਣ ਮੈਂ ਕਿੱਧਰ ਨੂੰ ਪਿੱਠ ਕਰਨੀ ਆ, ਦਿੱਲੀ ਵੱਲ ਨੂੰ ਜਾਂ ਅਕਾਲ ਤਖ਼ਤ ਸਾਹਿਬ ਵੱਲ ਨੂੰ। ਜੇ ਉਹਨੂੰ ਇਸ ਝੰਡੇ ਹੇਠਾਂ ਟੈਂਕਾਂ ਤੋਪਾਂ ਦੀ ਆਵਾਜ਼ ਸੁਣਦੀ ਰਹੀ ਤਾਂ ਫਿਰ ਉਹ ਨਿਸ਼ਾਨ ਸਾਹਿਬ ਨਾਲ ਖੜੂਗਾ। ਇਹ ਨਤਾਰਾ ਹੋਣਾ ਬੜਾ ਵੱਡਾ। ਇਸ ਜਿਹੜਾ 15 ਤਰੀਕ ਤੱਕ ਤੁਸੀਂ ਵੇਖਿਓ ਬਹੁਤ ਕੁਝ ਸਾਹਮਣੇ ਆਉਣਾ ਆ। ਬੜੇ ਵੱਡੇ ਕਹਿੰਦੇ ਕਹਾਉਂਦੇ ਜਿਹੜੇ ਕਹਿੰਦੇ ਨੇ ਸਾਡੇ ਬਿਨਾਂ ਤਾਂ ਸਿੱਖੀ ਚੱਲ ਹੀ ਨਹੀਂ ਰਹੀ, ਉਹ ਵੀ ਇਹਦੇ ਹੱਕ 'ਚ ਖੜ ਗਏ ਨੇ ਔਰ ਸਾਹਮਣੇ ਆ ਕੇ ਖੜੇ ਨੇ। ਚਾਹੇ ਹੁਣ ਤੁਸੀਂ ਦੇਖੋ, ਮੈਂ ਨਾਂ ਲਊਂਗਾ ਪ੍ਰੇਮ ਸਿੰਘ ਚੰਦੂਮਾਜਰਾ, ਬਲਵਿੰਦਰ ਸਿੰਘ ਭੂੰਦੜ, ਜਾਂ ਜਿਹੜੇ ਇਹਨਾਂ ਦੇ ਕਿੰਨੇ ਦਲਜੀਤ ਸਿੰਘ ਚੀਮਾ, ਕਿੰਨੇ ਇਹਨਾਂ ਦੇ ਜਿਹੜੇ ਸਿੱਖ ਲੀਡਰ ਨੇ, ਉਹ ਸਾਰੇ ਹੀ ਇਸ ਨਿਸ਼ਾਨ ਸਾਹਿਬ ਤੋਂ ਪਾਸਾ ਵੱਟ ਗਏ ਨੇ। ਕਿਸੇ ਨੇ ਇਹ ਨਹੀਂ ਕਿਹਾ। ਔਰ ਸੁਣ ਲਓ, ਨਾਨਕਸਰ ਸੰਪਰਦਾਇ, ਰਾੜਾ ਸਾਹਿਬ ਸੰਪਰਦਾਇ, ਨਿਹੰਗ ਸਿੰਘ ਜਥੇਬੰਦੀਆਂ, ਕੁਝ ਜਿੰਨੇ ਦਲ ਨੇ, ਤੁਸੀਂ ਮੈਨੂੰ ਲੱਗਦਾ ਵੀ ਬਾਬਾ ਰਾਜਾ ਰਾਜ ਸਿੰਘ ਤੇ ਬਾਬੇ ਕੁਲਵਿੰਦਰ ਸਿੰਘ ਤੋਂ ਤੇ ਬਾਬੇ ਅਮਨ ਤੋਂ ਬਿਨਾਂ ਕਿਸੇ ਦੀ ਸ਼ਾਇਦ ਆਵਾਜ਼ ਵੀ ਨਹੀਂ ਨਿਕਲੀ ਹੋਣੀ ਇਹਨਾਂ ਝੰਡਿਆਂ ਪ੍ਰਤੀ। ਵੇਖੋ ਕਿੱਡੀ ਗੱਲ ਆ। ਪਰ ਮੈਂ ਚਾਹੁੰਦਾ ਵੀ ਨਿਹੰਗ ਸਿੰਘ ਜਥੇਬੰਦੀਆਂ ਤੇ ਆਪਣੇ ਖਾਲਸਾਈ ਨਿਸ਼ਾਨ ਬਾਰੇ ਜ਼ਰੂਰ ਲੋਕਾਂ ਨੂੰ ਅਪੀਲ ਕਰਨ। ਜੇ ਨਹੀਂ ਕਰਦੇ ਤਾਂ ਅਸੀਂ ਸਮਝਾਂਗੇ ਇਹਨਾਂ ਨੇ ਵੀ ਖਾਲਸਾਈ ਨਿਸ਼ਾਨ ਤੋਂ ਮੂੰਹ ਮੋੜਿਆ। ਔਰ ਕਿਸੇ ਡੇਰੇਦਾਰ ਨੇ ਇਹਦੀ ਅਪੀਲ ਨਹੀਂ ਕੀਤੀ। ਇਹਨਾਂ ਨਾਲੋਂ ਤਾਂ ਸਰਸੇ ਵਾਲਾ 1000 ਦਰਜਾ ਚੰਗਾ ਨਹੀਂ। ਬਲਾਤਕਾਰ ਦੇ ਕੇਸ ਦੇ ਵਿੱਚ ਉਹ ਸਜ਼ਾ ਭੁਗਤ ਰਿਹਾ ਆ ਤੇ ਉਹਨੇ ਆਪਣੇ ਪੈਰੋਕਾਰਾਂ ਨੂੰ ਅਪੀਲ ਕੀਤੀ ਹੈ ਕਿ ਤੁਸੀਂ ਤਿਰੰਗਾ ਲਾਓ। ਸਾਡੇ ਵਾਲਿਆਂ ਨੂੰ ਕਿਹੜੀ ਸੁਸਰੀ ਪਈ ਹੈ, ਸਾਡੇ ਵਾਲਿਆਂ ਨੂੰ ਕਿਹੜੀ ਮੌਤ ਪਈ ਹੈ ਵੀ ਇਹ ਆਪਣੀ ਕੌਮ ਨੂੰ ਅਪੀਲ ਨਹੀਂ ਕਰ ਸਕਦੇ। ਇਹਨਾਂ ਦੇ ਵੀ 2-2 ਹਜ਼ਾਰ 50-50 ਲੱਖ ਪੈਰੋਕਾਰ ਹੈਗੇ ਨੇ। ਐਡੇ ਵੱਡੇ ਡੇਰੇ ਨੇ ਜਿਹੜੇ ਕਹਿੰਦੇ ਨੇ ਸਾਡਾ 8 ਲੱਖ ਬੰਦਾ ਆ, ਉਹ ਕਿਉਂ ਨਹੀਂ ਅਪੀਲ ਕਰਦੇ ਵੀ ਕੇਸਰੀ ਨਿਸ਼ਾਨ ਸਾਹਿਬ ਚਲਾਓ। ਸੋ ਇੱਥੇ ਨਤਾਰਾ ਹੋਣਾ ਆ।
ਬਹੁਤ ਵੱਡਾ। ਮੈਨੂੰ ਇਸ ਗੱਲ ਦੀ ਖੁਸ਼ੀ ਆ ਕਿ ਬਹੁਤ ਸਹੀ ਸਮੇਂ ਦੇ ਉੱਤੇ ਆ ਕੇ ਫੈਸਲਾ ਲਿਆ ਗਿਆ, ਪਤਾ ਲੱਗ ਜੂ ਕਿਹੜਾ ਕਿੰਨੇ ਪਾਣੀ 'ਚ ਆ। ਜੇ ਅਸੀਂ ਗੱਲ ਕਰਦੇ ਹਾਂ, ਵਿਰੋਧੀ ਧਿਰਾਂ ਨੇ ਹੁਣ ਸਵਾਲ ਖੜੇ ਇਹ ਵੀ ਕਰਨੇ ਸ਼ੁਰੂ ਕਰ ਦੇਣੇ ਆ ਕਿ ਕੇਸਰੀ ਝੰਡਾ ਹੋਇਆ ਕਿ ਤਿਰੰਗਾ ਹੋਇਆ, ਗੱਲ ਤਾਂ ਇੱਕ ਹੀ ਆ, ਰਹਿਣਾ ਤਾਂ ਇੱਕ ਦੇਸ਼ ਦੇ ਵਿੱਚ ਹੀ ਆ। ਵਿਰੋਧੀ ਧਿਰਾਂ ਦੇ ਅਕਸਰ ਹੀ ਇਹ ਬਿਆਨ ਆਉਣੇ ਸ਼ੁਰੂ ਹੋ ਜਾਣੇ ਆ। ਦੇਖੋ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਸਮਝਿਓ ਮੇਰੀ ਗੱਲ ਨੂੰ। ਯੂਗੋਸਲਾਵੀਆ ਦੇ ਵਿੱਚ ਮੈਂ ਸਰਦਾਰ ਅਜਮੇਰ ਸਿੰਘ ਨੂੰ ਇੱਥੇ ਕੋਟ ਕਰਾਂਗਾ ਕਿ ਉਹਨਾਂ ਦਾ ਇੱਕ ਇਹਦੇ ਉੱਤੇ ਬੜਾ ਇੱਕ ਪੂਰੀ ਵੀਡੀਓ ਆਈ ਆ ਤਿਰੰਗੇ ਦੇ ਉੱਤੇ, ਝੰਡੇ ਦੇ ਉੱਤੇ, ਕੱਲ ਤਿਰੰਗੇ ਤੇ ਨਹੀਂ ਝੰਡੇ ਤੇ ਵੀ ਜਿਹੜੇ ਫਲੈਗ ਹੁੰਦੇ ਨੇ ਇਹਨਾਂ ਦੀ ਕੀ ਅਹਿਮੀਅਤ ਹੁੰਦੀ ਆ। ਯੂਗੋਸਲਾਵੀਆ ਦੇ ਵਿੱਚ ਇੱਕ ਮੰਗ ਉੱਠਦੀ ਆ, ਜਿਹੜਾ ਸੀਗਾ ਕਰੋਸ਼ੀਆ ਦੇਸ਼ ਜਿਹੜਾ ਬਣਿਆ ਆ, ਉਸ ਦੇਸ਼ ਦਾ ਇੱਕ ਖਿਡਾਰੀ ਜਿਹੜੀ ਉਹਦੀ ਮੰਗ ਕਰ ਰਹੇ ਹਨ, ਜਿਵੇਂ ਸਿੱਖ ਖਾਲਿਸਤਾਨ ਦੀ ਮੰਗ ਕਰਦੇ ਨੇ, ਤਾਂ ਉਹ ਖਿਡਾਰੀ ਜਦੋਂ ਉੱਥੇ ਡੇਵਿਡ ਕੱਪ ਹੁੰਦਾ ਆ 1990-91 ਦੀ ਗੱਲ ਆ, ਜਦੋਂ ਡੇਵਿਡ ਕੱਪ ਹੁੰਦਾ ਤਾਂ ਉਹ ਜਾ ਕੇ ਉੱਥੇ ਕਹਿੰਦਾ ਵੀ ਮੇਰੀ ਅਪੀਲ ਆ ਕਿ ਮੈਂ ਆਪਣੀ ਕੌਮ ਦਾ ਝੰਡੇ ਦੇ ਨਾਲ ਇਹ ਜਿਹੜੀ ਖੇਡ ਖੇਡਾਂ, ਮੈਨੂੰ ਇਹ ਮਨਜ਼ੂਰੀ ਦਿੱਤੀ ਜਾਵੇ। ਉਹਨਾਂ ਨੇ ਉਹਨੂੰ ਇਜਾਜ਼ਤ ਦੇ ਦਿੱਤੀ ਅਤੇ ਜਦੋਂ ਉਹ ਆਪਣੇ ਝੰਡੇ ਦੇ ਨਾਲ ਉਹ ਖੇਡਿਆ ਤਾਂ ਉਸ ਤੋਂ ਬਾਅਦ ਜਦੋਂ ਜਿੱਤਿਆ ਉਹਦੀ ਪੂਰੀ ਕੌਮ ਸੜਕਾਂ ਤੇ ਆ ਗਈ ਖੁਸ਼ੀਆਂ ਮਨਾਉਣ ਲਈ, ਢੋਲ ਲੈ ਕੇ ਵੀ ਸਾਡੇ ਨਿਸ਼ਾਨ ਦੇ ਥੱਲੇ ਕੋਈ ਬੰਦਾ ਜਿੱਤਿਆ ਆ। ਮਸਲਾ ਇਹ ਆ ਵੀ ਅਸੀਂ ਡਿਮਾਂਡ ਕਰ ਰਹੇ ਹਾਂ ਆਪਣੇ ਰਾਜ ਦੀ, ਅਤੇ ਜਿੰਨਾ ਚਿਰ ਅਸੀਂ ਇਸ ਕੰਟਰੀ ਦੇ ਵਿੱਚ ਹਾਂ, ਹੁਣ ਜਿਹੜੇ ਮਿਹਣੇ ਮਾਰਦੇ ਨੇ ਸਿਮਰਜੀਤ ਸਿੰਘ ਮਾਨ ਨੂੰ ਵੀ ਇਹਨੇ ਉਸੇ ਸੰਵਿਧਾਨ ਦੀ ਸਹੁੰ ਚੁੱਕੀ ਆ, ਮਤਲਬ ਇਹ ਆ ਵੀ ਉਸ ਪਾਰਲੀਮੈਂਟ ਦੇ ਵਿੱਚ ਜਾਣ ਦਾ ਰਸਤਾ ਇੱਕੋ ਹੀ ਹੈ ਵੀ ਉੱਥੇ ਸਹੁੰ ਚੁੱਕ ਕੇ ਜਾਣਾ ਪੈਣਾ, ਨਹੀਂ ਤੁਸੀਂ ਪਾਰਲੀਮੈਂਟ 'ਚ ਨਹੀਂ ਜਾ ਸਕਦੇ। ਤਾਂ ਇਹ ਚਾਹੁੰਦੇ ਨੇ ਕਿ ਪਾਰਲੀਮੈਂਟ ਦੇ ਵਿੱਚ ਜਿੱਥੇ 550 ਦੇ ਉੱਤੇ MP ਆ, ਜਾਂ ਉਹਦੀ ਗੱਲ ਜਿਹੜੀ UN ਤੱਕ ਜਾਂਦੀ ਆ, ਉਹ ਸਿੱਖ ਤੋਂ ਵਾਂਝੇ ਕਰ ਦਿੱਤੇ ਜਾਣ। ਜੇ ਕੋਈ ਉਹਦੀ ਗੱਲ ਕਰਦਾ ਉਹਨੂੰ ਪਹਿਲਾਂ ਹੀ ਕਿਹਾ ਜਾਵੇ ਵੀ ਤੂੰ ਤਾਂ ਸਹੁੰ ਚੁੱਕ ਗਿਆ। ਇਹ ਗੱਲ ਅਕਾਲੀ ਵੀ ਕਹਿ ਰਹੇ ਨੇ, ਇਹ ਗੱਲ ਸਾਨੂੰ ਸਮਝਣ ਦੀ ਲੋੜ ਆ। ਇਹ ਸਾਡਾ ਪ੍ਰੋਸੈਸ ਚੱਲਣ ਡਿਆ, ਅਸੀਂ ਉਸ ਕੰਟਰੀ ਦੀ ਮੰਗ ਕਰ ਰਹੇ ਹਾਂ, ਸਮਝੋ ਮੇਰੀ ਗੱਲ। ਅਤੇ ਅਸੀਂ ਆਪਣਾ ਹਰ ਥਾਂ 'ਤੇ ਵਿਰੋਧ ਜਤਾਉਂਦੇ ਹਾਂ। ਜਦੋਂ ਸਾਡੀ ਕੰਟਰੀ ਹੋਂਦ 'ਚ ਆ ਜੂਗੀ ਉਦੋਂ ਬਾਅਦ ਅਸੀਂ ਇਹਨਾਂ ਦਾ ਝੰਡਾ ਚੁੱਕੀਏ, ਅਸੀਂ ਇਹਨਾਂ ਨੂੰ ਸਲੂਟ ਕਰੀਏ, ਅਸੀਂ ਇਹਨਾਂ ਦੇ ਪਾਸਪੋਰਟ ਯੂਜ਼ ਕਰੀਏ। ਅੱਜ ਜੇ ਇਹ ਕਹਿ ਦੇਣ ਵੀ ਜਿੰਨੇ ਵੀ ਸਿੱਖ ਖਿਡਾਰੀ ਇੰਟਰਨੈਸ਼ਨਲ ਪੱਧਰ 'ਤੇ ਖੇਡਣ ਜਾਂਦੇ ਨੇ ਵੀ ਅਸੀਂ ਇਹ ਐਫੀਡੇਵਿਟ ਦਿੰਦੇ ਹਾਂ ਵੀ ਉਹਨਾਂ ਨੂੰ ਕੋਈ ਤੰਗ ਨਹੀਂ ਕਰੂਗਾ, ਉਹ ਆਪਣਾ ਝੰਡਾ ਯੂਜ਼ ਕਰ ਸਕਦੇ ਨੇ ਜਿਹੜਾ ਮਰਜ਼ੀ, ਔਰ ਜੇ ਇੱਕ ਵੀ ਬੰਦਾ ਤਿਰੰਗਾ ਲੈ ਕੇ ਚਲੇ ਗਿਆ ਤਾਂ ਮੈਂ ਨੀਵੇਂ ਥਾਂ ਬਹਿ ਜਾਊਂਗਾ। ਮਸਲਾ ਇਹ ਆ ਕਿ ਉਹ ਖਿਡਾਰੀ ਨੇ, ਉਹਨਾਂ ਦੀ ਭਾਵਨਾ ਆ, ਉਹਨਾਂ ਨੂੰ ਇਸੇ ਫਲੈਗ ਥੱਲੇ ਜਾਣਾ ਪੈਂਦਾ। ਉਹਨਾਂ ਦਾ ਆਪਣਾ ਝੰਡਾ ਅਜੇ ਹੋਂਦ 'ਚ ਨਹੀਂ ਆਇਆ ਕੰਟਰੀ ਦਾ। ਸਾਡੇ ਕੋਲ ਕੇਸਰੀ ਨਿਸ਼ਾਨ ਗੁਰੂ ਦਾ ਬਖਸ਼ਿਆ, ਅਸੀਂ ਉਸ ਤੋਂ ਪਾਸੇ ਨਹੀਂ ਹੋ ਸਕਦੇ। ਇਸ ਝੰਡੇ ਦੇ ਉੱਤੇ ਵਿਸ਼ਵਾਸ ਕੀਤਾ, ਇਸ ਝੰਡੇ ਦੇ ਪੈਰੋਕਾਰਾਂ ਦੇ ਉੱਤੇ ਵਿਸ਼ਵਾਸ ਕਰਕੇ ਸਾਡੇ ਬਜ਼ੁਰਗਾਂ ਨੇ ਇਹਨਾਂ ਨਾਲ ਰਹਿਣ ਦਾ ਅਹਿਦ ਕੀਤਾ। ਇਹ ਤਿਰੰਗੇ ਨੇ ਸਾਡੇ ਤੋਂ ਨਫ਼ਰਤ ਕੀਤੀ ਹੈ, ਅਸੀਂ ਤਿਰੰਗੇ ਤੋਂ ਨਫ਼ਰਤ ਨਹੀਂ ਕੀਤੀ, ਤਿਰੰਗੇ ਨੇ ਸਾਡੇ ਤੋਂ ਕੀਤੀ ਹੈ, ਤਾਂ ਅੱਜ ਤਿਰੰਗੇ ਤੋਂ ਅਸੀਂ ਦੂਰ ਹੋਏ ਹਾਂ। ਤਿਰੰਗੇ ਨੇ ਸਾਡੇ ਤੇ ਚੜ੍ਹਾਈ ਕੀਤੀ, ਅਸੀਂ ਤਿਰੰਗੇ ਤੇ ਨਹੀਂ ਚੜ੍ਹਾਈ ਕੀਤੀ। ਤਿਰੰਗੇ ਕਰਕੇ ਬਹੁਤ ਲੋਕਾਂ ਦਾ ਨੁਕਸਾਨ ਹੋਇਆ, ਲੋਕਾਂ ਨੇ ਜਾਨਾਂ ਦਿੱਤੀਆਂ। ਸਭ ਤੋਂ ਵੱਧ ਨੁਕਸਾਨ ਸਿੱਖ ਕੌਮ ਦਾ ਅਤੇ ਸਭ ਤੋਂ ਵੱਧ ਨੁਕਸਾਨ ਪੰਜਾਬੀਆਂ ਦਾ ਹੋਇਆ। ਵੰਡ ਪੰਜਾਬ ਦੀ ਹੋਈ ਆ, ਇੰਡੀਆ ਦੀ ਵੰਡ ਨਹੀਂ ਹੋਈ ਹੈਗੀ, ਭਾਰਤ ਦੀ ਵੰਡ ਨਹੀਂ ਹੋਈ, ਵੰਡ ਹੋਈ ਆ ਬੰਗਲਾਦੇਸ਼ ਦੀ, ਵੰਡ ਹੋਈ ਆ ਪੰਜਾਬੀਆਂ ਦੀ, ਪੰਜਾਬ ਦੀ। ਸੋ ਮੈਂ ਇਹ ਕਹਾਂਗਾ ਵੀ ਇਹ ਟੁੱਚਰਾਂ ਹੁੰਦੀਆਂ ਨੇ, ਇਹ ਝੇਡਾਂ ਹੁੰਦੀਆਂ ਨੇ। ਫਿਰ ਮਾਨ ਸਾਹਿਬ ਨੇ ਕਾਹਦੇ ਲਈ ਸਹੁੰ ਚੁੱਕ ਲਈ ਆ? ਇੱਥੇ ਲੋਕਾਂ ਨੂੰ ਪਤਾ ਸੀ ਨਾ ਵੀ ਮਾਨ ਸਾਹਿਬ ਖਾਲਿਸਤਾਨ ਦੀ ਗੱਲ ਕਰਦੇ ਨੇ, ਫਿਰ ਵੀ ਲੋਕਾਂ ਨੇ ਵੋਟਾਂ ਪਾਈਆਂ ਨੇ ਨਾ। ਅਤੇ ਮਾਨ ਸਾਹਿਬ ਉੱਥੇ ਜਾ ਕੇ ਜੇ ਇੰਡੀਆ ਦੀ ਗੱਲ ਕਰੇਗਾ ਫਿਰ ਅਸੀਂ ਕਹਾਂਗੇ ਵੀ ਗਲਤ ਬੰਦਾ। ਮਾਨ ਸਾਹਿਬ ਆਪਣੇ ਅਧਿਕਾਰਾਂ ਦੀ, ਆਪਣੇ ਕੌਮ ਦੀ MP ਜਿੱਤ ਕੇ ਵੀ ਉਹਨੇ ਕਿਹਾ ਵੀ ਕੇਸਰੀ ਨਿਸ਼ਾਨ ਚਲਾਓ, ਉਹਨਾਂ ਦੇ ਝੰਡੇ ਦੀ ਗੱਲ ਤਾਂ ਨਹੀਂ ਕੀਤੀ। ਫਿਰ ਇਹਨੂੰ ਤੁਸੀਂ ਕੀ ਕਹੋਗੇ? ਮਤਲਬ ਇਹ ਚਾਹੁੰਦੇ ਨੇ ਕਿ ਤੁਹਾਡਾ ਕੋਈ ਵੀ MP ਜਿੱਤੇ ਅਤੇ ਉਹ ਇਹ ਗੱਲ ਕਹਿ ਦੇ ਵੀ ਮੈਂ ਨਹੀਂ ਤੁਹਾਡੀ ਸਹੁੰ ਚੁੱਕਦਾ। ਮੈਂ ਤਾਂ ਸਕਾਟਲੈਂਡ ਜਿਹੜਾ ਆ ਉਹਦੇ ਵੀ ਉੱਥੇ MP ਜਿੱਤਦੇ ਰਹੇ ਅਤੇ ਉਹਦੇ ਉੱਥੇ ਜਾਂਦੇ ਵੀ ਰਹੇ, ਸਹੁੰ ਵੀ ਚੁੱਕਦੇ ਰਹੇ, ਅਤੇ ਉਹਨਾਂ ਨੇ ਵੋਟਾਂ ਵੀ ਪਵਾਈਆਂ ਆਪਣੇ ਦੇਸ਼ ਦੀਆਂ। ਬੇਸ਼ੱਕ ਉਹਨਾਂ ਦੇ ਹੱਕ 'ਚ ਜਿਹੜੀਆਂ ਵੋਟਾਂ ਘੱਟ 45% ਪਈਆਂ, ਅਤੇ ਉਹ ਇੰਗਲੈਂਡ ਦੇ ਨਾਲ ਹੀ ਰਹਿ ਗਿਆ ਸਕਾਟਿਸ਼। ਇਹ ਬੜੀਆਂ ਦੁਨੀਆ ਦੀਆਂ ਉਦਾਹਰਨਾਂ ਨੇ, ਕੋਈ ਇੱਕ ਗੱਲ ਨਹੀਂ, ਲੋਕਾਂ ਨੂੰ ਸਟੱਡੀ ਕਰਨੀ ਚਾਹੀਦੀ। ਮਾਨ ਸਾਹਿਬ ਦੇ ਉੱਪਰ ਹੋਰ ਵੀ ਇਲਜ਼ਾਮ ਲੱਗਦੇ ਨੇ, ਕਹਿੰਦੇ ਕਿ ਜਿਨ੍ਹਾਂ ਨੇ ਦੇਸ਼ ਆਜ਼ਾਦ ਕਰਾਇਆ ਉਹਨਾਂ ਨੂੰ ਉਹ ਅੱਤਵਾਦੀ ਕਹੀ ਜਾਂਦੇ ਨੇ। ਭਗਤ ਸਿੰਘ ਵਾਲਾ ਬਿਆਨ ਪਿੱਛੇ ਤਾਜ਼ਾ ਬਿਆਨ ਆ, ਉਹ ਹਲੇ ਤੱਕ ਠੱਲ ਪਾਉਣ ਦਾ ਨਾਂ ਨਹੀਂ ਲੈ ਰਿਹਾ। ਦੇਖੋ ਮੈਂ ਵੈਸੇ ਪਹਿਲਾਂ ਵੀ ਕਿਸੇ ਚੈਨਲ ਦੇ ਉੱਤੇ ਗੱਲ ਕੀਤੀ ਸੀ ਵੀ ਇਹ ਮੇਰੇ ਕੱਦ ਤੋਂ ਬਿਆਨ ਜਿਹੜਾ ਵੱਡਾ ਆ, ਪਰ ਮੈਂ ਇਸ ਗੱਲ ਦੀ ਉੱਥੇ ਵੀ ਇਹ ਡਿਨਾਈ ਕੀਤਾ ਸੀ ਵੀ ਮੈਂ ਕਿਸੇ ਵੀ ਬੰਦੇ ਨੂੰ ਜਿਹੜਾ ਬਾਗੀ ਹੋ ਕੇ ਕਿਸੇ ਸਟੇਟ ਲਈ ਕਿਸੇ ਝੰਡੇ ਹੇਠ ਲੜਿਆ ਆ, ਚਾਹੇ ਉਹ ਕਿਸੇ ਵੀ ਮੁਲਕ ਦਾ ਹੋਏ ਔਰ ਉਸ ਲੈਵਲ ਦਾ ਬਾਗੀ ਹੋਵੇ, ਇਹ ਨਹੀਂ ਵੀ ਉਹਦੀ ਕੋਈ ਨਿੱਜ ਹੋਵੇ, ਉਹ ਖਾਲਸੇ ਦੇ ਆਦਰਸ਼ਾਂ ਦੇ ਮੁਤਾਬਕ ਉਹ ਜਿਹੜੀਆਂ ਹੱਕੀ ਮੰਗਾਂ ਨੇ, ਉਹ ਜ਼ੁਲਮ ਦੇ ਖਿਲਾਫ ਲੜਿਆ ਹੋਵੇ, ਤਾਂ ਉਹ ਬੰਦੇ ਨੂੰ ਮੈਂ, ਜੇ ਅਸੀਂ ਭਗਤ ਸਿੰਘ ਨੂੰ ਆਪਣਾ ਹੀਰੋ ਨਹੀਂ ਮੰਨਦੇ ਤਾਂ ਮੈਂ ਉਹਨੂੰ ਅੱਤਵਾਦੀ ਵੀ ਨਹੀਂ ਮੰਨਦਾ। ਇਹ ਮੇਰੀ ਨਿੱਜੀ ਗੱਲ ਆ ਕਿ ਮੈਂ ਭਗਤ ਸਿੰਘ ਨੂੰ ਅੱਤਵਾਦੀ ਨਹੀਂ ਮੰਨਦਾ ਹੈਗਾ। ਮਾਨ ਸਾਹਿਬ ਇਹਦਾ ਬਿਹਤਰ ਜਵਾਬ ਦੇ ਦੇਣ, ਉਹ ਪੜ੍ਹੇ ਲਿਖੇ ਨੇ, ਉਹਨਾਂ ਨੂੰ ਹਿਸਟਰੀ ਦਾ ਜ਼ਿਆਦਾ ਮੇਰੇ ਨਾਲੋਂ ਪਤਾ ਆ, ਉਹ ਇਹਦਾ ਜਵਾਬ ਦੇ ਸਕਦੇ ਨੇ ਕਿਉਂਕਿ ਉਹਨਾਂ ਨੇ ਇਹ ਕਿਹਾ ਆ। ਜੇ ਮੈਂ ਇਹ ਗੱਲ ਕਹੂੰਗਾ ਤਾਂ ਮੈਂ ਇਹਦਾ ਜਵਾਬ ਦੇਵਾਂਗਾ। ਜੇ ਅਸੀਂ ਗੱਲ ਕਰਦੇ ਹਾਂ ਪੰਜਾਬ ਦੇ ਹੱਕਾਂ ਲਈ ਤੁਸੀਂ ਲੜਦੇ ਰਹੇ ਹੋ, ਪੰਜਾਬ ਦਾ ਉਹ ਸੰਤਾਪ ਜਿਹੜਾ ਹੱਡੀ ਹੰਡਾਇਆ ਤੇ ਅੱਖੀਂ ਦੇਖਿਆ ਬਾਬਾ ਬਖਸ਼ੀਸ਼ ਸਿੰਘ ਨੇ, ਪਰ ਹੱਕਾਂ ਦੇ ਲਈ ਤੁਸੀਂ ਲੜਦੇ ਰਹੇ ਹੋ ਹਮੇਸ਼ਾ।
ਪੰਜਾਬ ਦੇ ਪਾਣੀਆਂ ਦੀ ਗੱਲ ਕਰ ਲਈਏ ਜਾਂ ਪੰਜਾਬ ਦੇ ਪੰਜਾਬੀ ਬੋਲਦੇ ਇਲਾਕਿਆਂ ਦੀ ਗੱਲ ਕਰ ਲਈਏ ਜਾਂ ਚੰਡੀਗੜ੍ਹ ਦੀ ਗੱਲ ਕਰ ਲਈਏ, ਕਿਤੇ ਨਾ ਕਿਤੇ ਜਾ ਕੇ ਉਹ ਆਵਾਜ਼ ਬੁਲੰਦ ਤਾਂ ਹੁੰਦੀ ਹੈ ਪਰ ਫੇਰ ਕਿਤੇ ਦਬ ਕੇ ਰਹਿ ਜਾਂਦੀ ਹੈ। ਇਹਦਾ ਕੀ ਕਾਰਨ ਆ? ਨਹੀਂ, ਉਦੋਂ ਤਾਂ ਹੁਣ ਅੱਗੇ ਲੰਘ ਗਏ ਸੀ। ਇਹ ਮੰਗਾਂ ਤਾਂ ਓਨਾ ਚਿਰ ਸਨ ਜਿੰਨਾ ਚਿਰ ਮੋਰਚੇ ਚੱਲਦੇ ਨੇ। ਜਦੋਂ ਦਰਬਾਰ ਸਾਹਿਬ ਤੇ ਹਮਲਾ ਹੋ ਗਿਆ, ਜਦੋਂ ਸੰਤਾਂ ਨੇ ਗੱਲ ਕਹੀ ਕਿ ਜੇ ਫੌਜ ਚੜ ਕੇ ਆਈ ਦਰਬਾਰ ਸਾਹਿਬ ਤੇ ਹਮਲਾ ਹੁੰਦਾ ਹੈ ਤੇ ਖਾਲਿਸਤਾਨ ਦੀ ਨੀਂਹ ਰੱਖੀ ਜਾਊਗੀ, ਸਾਡੇ ਵੱਖਰੇ ਦੀ ਨੀਂਹ ਰੱਖੀ ਗਈ ਆ। ਹੁਣ ਇਦੋਂ ਅਸੀਂ ਅੱਗੇ ਚਲੇ ਗਏ ਹਾਂ। ਫਿਰ ਵੀ ਅਸੀਂ ਆਪਣੀਆਂ ਜਿਹੜੀਆਂ ਸਾਡੀ ਕੌਮ ਦੀਆਂ ਮੰਗਾਂ ਨੇ, ਸਾਡੇ ਕੌਮ ਦੇ ਜਿਹੜੇ ਹੱਕ ਨੇ, ਉਹਦੇ ਲਈ ਅਸੀਂ ਜਦੋਜਹਿਦ ਕਰ ਰਹੇ ਹਾਂ ਵੱਖ-ਵੱਖ ਤਰੀਕਿਆਂ ਨਾਲ। ਅੱਗੇ ਲੰਘ ਗਏ ਪਰ ਪਾਣੀ ਆ ਜਿਹੜਾ ਪਾਣੀ ਤਾਂ ਜਿਉਂ ਦੀ ਤਿਉਂ ਹੀ ਜਾ ਰਿਹਾ ਦੂਜੇ ਸੂਬਿਆਂ ਨੂੰ, ਦੂਜੀਆਂ ਸਟੇਟਾਂ ਨੂੰ। ਜੇਕਰ ਅਸੀਂ ਗੱਲ ਕਰਦੇ ਹਾਂ ਜਿਹੜੇ ਧਰਮ ਯੁੱਧ ਮੋਰਚੇ ਨੂੰ ਲੈ ਕੇ ਜਿਹੜੇ ਪਾਣੀਆਂ ਦੇ ਮੁੱਦੇ ਚੱਲੇ ਸੀ, ਪਾਣੀ ਤਾਂ ਜਿਉਂ ਦੀ ਤਿਉਂ ਜਾ ਰਿਹਾ ਪਿਛਲੇ 70 ਸਾਲਾਂ ਤੋਂ 75 ਸਾਲਾਂ ਤੋਂ। ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ। ਅਸੀਂ ਉਹਦੇ ਲਈ ਜਦੋਜਹਿਦ ਕਰ ਰਹੇ ਹਾਂ। ਅਸੀਂ ਪਾਣੀ ਵਾਲੇ ਮੋਰਚੇ ਤੋਂ ਪਿੱਛੇ ਥੋੜ੍ਹਾ ਹਟੇ ਹਾਂ। ਮੇਰਾ ਮਤਲਬ ਇਹ ਆ ਵੀ ਪਹਿਲਾਂ ਕੱਲੀ ਪਾਣੀਆਂ ਦੀ ਗੱਲ ਸੀ, ਇਹਨਾਂ ਤੋਂ ਹੱਕ ਲੈਣ ਦੀ ਗੱਲ ਸੀ। ਉਦੋਂ ਬਾਅਦ ਤਾਂ ਵੱਖਰੇ ਦੇਸ਼ ਦੀ ਗੱਲ ਚੱਲ ਗਈ ਨਾ। ਮੇਰੀ ਗੱਲ ਸਮਝੋ, ਇਹ ਨਹੀਂ ਵੀ ਅਸੀਂ ਪਾਣੀ ਵਾਲੇ ਮੋਰਚੇ ਤੋਂ ਪਿੱਛੇ ਹਾਂ, ਪਰ ਗੱਲ ਇਦੋਂ ਅੱਗੇ ਲੰਘ ਗਈ ਵੀ ਅਸੀਂ ਜਿਹੜਾ ਆ ਸਾਡਾ ਹੁਣ ਅਸੀਂ ਜਦੋਜਹਿਦ ਕਰ ਰਹੇ ਹਾਂ। ਮਾਨ ਸਾਹਿਬ ਕਹਿੰਦੇ ਨੇ ਵੀ ਅਸੀਂ ਸ਼ਾਂਤਮਈ ਤਰੀਕੇ ਦੇ ਨਾਲ ਉਹਦੀ ਗੱਲ ਕਰ ਰਹੇ ਹਾਂ। ਅਸੀਂ ਉਹਨਾਂ ਦੇ ਸਪੋਰਟਰ ਹਾਂ ਕਿ ਸਾਡਾ ਆਪਣਾ ਰਾਜ ਸੀ, ਅਸੀਂ ਆਪਣੇ ਰਾਜ ਦੀ ਮੰਗ ਕਰਦੇ ਹਾਂ। ਸਾਨੂੰ ਵੱਖਰਾ ਰਾਜ ਚਾਹੀਦਾ ਇਸ ਕਰਕੇ ਆ ਕਿ ਇਹਨਾਂ ਨੇ ਸਾਡੇ ਨਾਲ ਇਨਸਾਫ ਨਹੀਂ ਕੀਤਾ। ਇਹਨਾਂ ਨੇ ਸਾਨੂੰ ਇਸ ਗੱਲ ਨਾਲ ਧੱਕਿਆ ਆ ਕਿ ਅਸੀਂ ਵੱਖ ਹੋਈਏ। ਅੱਜ ਵੀ ਕੱਲ ਪਰਸੋਂ ਦੀ ਗੱਲ ਹੈ, ਜੋਗਰਾਜ ਕਹਿਣ ਡੇ ਵੀ ਜੇ ਮੈਂ ਪ੍ਰਧਾਨ ਮੰਤਰੀ ਹੁੰਦਾ ਤੇ ਮੈਂ ਸਰਦਾਰ ਮਾਨ ਨੂੰ ਕਾਲੇ ਪਾਣੀ ਭੇਜ ਦਿੰਦਾ। ਦੇਖੋ ਤੁਸੀਂ ਕਿੱਡੀ ਗੱਲ ਆ। ਉਹ ਬਹੁਤ ਵੱਡਾ ਮਾਣ ਕਰਦਾ ਹੈ ਵੀ ਮੈਂ ਭਾਰਤ ਮਾਂ ਦਾ ਪੁਜਾਰੀ, ਮੈਂ ਇੰਡੀਅਨ, ਮੈਂ ਇਹ। ਮੈਨੂੰ ਲੱਗਦਾ ਵੀ ਉਹਨਾਂ ਦੇ ਪਰਿਵਾਰ ਚੋਂ ਕਿਸੇ ਵੀ ਧੀ ਭੈਣ ਦੀ ਦਿੱਲੀ ਦੇ ਵਿੱਚ ਤਿਰੰਗੇ ਦੀ ਛਾਂ ਹੇਠ ਕੁਝ ਹੋਇਆ ਨਹੀਂ ਹੋਊਗਾ ਜਿਹੜਾ ਉਹਨਾਂ ਨੂੰ ਯਾਦ ਨਹੀਂ ਹੈਗਾ ਕਿ ਸਾਡੀ ਕੌਮ ਨਾਲ ਦਿੱਲੀ ਦੀਆਂ ਸੜਕਾਂ ਤੇ ਕੀ ਹੋਇਆ। ਜਿਹੜਾ ਉਹ ਕਹਿੰਦਾ ਕਿ ਮੈਂ ਸਪੁੱਤਰ ਸ਼ਹੀਦ ਬਾਬਾ ਦੀਪ ਸਿੰਘ, ਤੇ ਮੈਂ ਉਹਨੂੰ ਪੁੱਛਣਾ ਚਾਹੁੰਦਾ ਕਿ ਤੇਰੇ ਪਿਓ ਜਿਹਨੂੰ ਮੰਨਣਾ ਬਾਬਾ ਦੀਪ ਸਿੰਘ ਸ਼ਹੀਦ, ਉਸ ਦੀ ਜਿੱਥੇ ਜਗ੍ਹਾ ਆ ਉੱਥੇ ਟੈਂਕ ਖੁੱਭ ਕੇ ਤੇ ਅਕਾਲ ਤਖਤ ਸਾਹਿਬ ਦੇ ਉੱਤੇ ਜਿਹੜੇ ਗੋਲੇ ਦਾਗਦਾ ਰਿਹਾ, ਉਹ ਗੱਲ ਕਿਉਂ ਭੁੱਲ ਜਾਂਦੇ ਨੇ? ਉਹ ਤਿਰੰਗੇ ਲਾ ਕੇ ਉਹਨਾਂ ਅਕਾਲ ਤਖਤ ਸਾਹਿਬ ਦੇ ਉੱਤੇ ਵੀ ਤਿਰੰਗਾ ਲਾਇਆ ਸੀ। ਇਹ ਤੁਸੀਂ ਵੇਖੋ, ਇਹ ਗੱਲਾਂ ਛੋਟੀਆਂ ਨਹੀਂ ਹੈਗੀਆਂ ਤੇ ਬੜਾ ਪਿਛੋਕੜ ਆ, ਤਾਂ ਅਸੀਂ ਕਹਿੰਦੇ ਅਸੀਂ ਤਿਰੰਗਾ ਨਹੀਂ ਲਾਉਣਾ ਹੈਗਾ। ਜੋਗਰਾਜ ਸਿੰਘ ਤਾਂ ਆਪ ਕਹਿੰਦਾ ਮੈਂ ਸਿੱਖ ਹਾਂ, ਮੈਂ ਬੰਦੀ ਸਿੰਘਾਂ ਦੀ ਗੱਲ ਕਰਦਾ। ਜੋਗਰਾਜ ਸਿੰਘ ਤਾਂ ਉਦੋਂ ਗਏ ਨੇ ਬੰਦੀ ਸਿੰਘਾਂ ਵਾਲੇ ਮੋਰਚੇ ਦੇ ਵਿੱਚ ਵੀ। ਇਹ ਉਹ ਜਾਣਾ ਜਾਂ ਨਾ ਜਾਣਾ ਗੱਲ ਤੇ ਸਟੈਂਡ ਦੀ ਆ। ਹੁਣ ਲਾਉਣ ਫਿਰ ਕੇਸਰੀ ਨਿਸ਼ਾਨ ਕਿਉਂ ਨਹੀਂ ਲਾਉਂਦੇ? ਬਾਬਾ ਦੀਪ ਸਿੰਘ ਕਹਿੰਦਾ ਵੀ ਤਿਰੰਗਾ ਲਾਓ, ਵੀ ਜਿਹੜੇ ਟੈਂਕਾਂ ਨਾਲ ਚੜ੍ਹ ਕੇ ਆਏ ਸੀ ਉਹਨਾਂ ਦਾ ਨਿਸ਼ਾਨ ਲਾਓ। ਜੇ ਤਿਰੰਗੇ ਦਾ ਇਨਸਾਫ ਲੈ ਕੇ ਦਿੰਦੇ ਨੇ, ਕਰਾਉਣ ਬੰਦੀ ਸਿੰਘ ਰਿਹਾ ਕਰਾ ਲੈਣ ਜਾ ਕੇ ਗੱਲ। ਇਸ ਤਿਰੰਗੇ ਵਾਲਿਆਂ ਨਾਲ ਗੱਲ ਕਰਨ ਜਾ ਕੇ, ਇਹ ਤਿਰੰਗੇ ਵਾਲਿਆਂ ਨਾਲ ਗੱਲ ਕਰਨਾ, ਫਿਰ ਇਹਨਾਂ ਦੇ ਜਿਹੜੇ ਚਹੇਤੇ ਚੈਨਲ ਨੇ ਲਿਖ ਦੇਣਗੇ ਕਿ ਬੰਦੀ ਸਿੰਘਾਂ ਦੀ ਰਿਹਾਈ ਹੋਣੀ ਚਾਹੀਦੀ ਹੈ ਜਿਨ੍ਹਾਂ ਦੀ ਸਜ਼ਾ ਪੂਰੀ ਹੋ ਗਈ ਹੈ। ਲੱਖ ਦੀ ਲਾਹਨਤ ਆ ਤੁਹਾਡੇ ਉੱਤੇ। ਇਹ ਇੱਕ ਸਵਾਲ ਬਣਦਾ, ਰਿਹਾਈ ਹੋਣੀ ਹੀ ਚਾਹੀਦੀ ਹੈ, ਪੁੱਛ ਕੀ ਰਹੇ ਹੋ? ਸੋ ਇਹ ਲੋਕ ਜਿਹੜੇ ਨੇ ਇਹ ਜਾਣ ਬੁੱਝ ਕੇ ਕਿਸੇ ਗੱਲ ਨੂੰ ਕਨਵਰਟ, ਤੇ ਇਹਨਾਂ ਨੂੰ ਇਹ ਚੀਜ਼ ਦਾ ਚਾਅ ਆ ਵੀ ਅਸੀਂ ਬਸ ਕਿਸੇ ਨੂੰ ਟਾਰਗੇਟ ਕਰਨਾ ਆ, ਤੇ ਅਸੀਂ ਕਿੰਨੀ ਕੁ ਚਾਪਲੂਸੀ ਕਰ ਸਕਦੇ ਹਾਂ, ਜਿੰਨੀ ਮਰਜ਼ੀ ਕਰ ਲਓ। ਜਿੱਦਣ ਵੱਢਣ ਆਏ ਨਾ ਤੁਹਾਨੂੰ, ਉਦੋਂ ਸਿੱਖਾਂ 'ਚ ਅੰਡਰਲਾਈਨ ਕਰਕੇ ਤੁਹਾਨੂੰ ਵੱਢਣਗੇ। ਮਤ ਸੋਚੋ ਕਿ ਤੁਸੀਂ ਬਚ ਜਾਓਗੇ, ਜਿੰਨਾ ਮਰਜ਼ੀ ਥੱਲੇ ਲੰਮੇ ਪੈ ਜਾਓ। ਦਿੱਲੀ ਵਾਲਿਆਂ ਨੇ ਸਵਾਦ ਪਹਿਲਾਂ ਵੇਖਿਆ ਆ, ਉੱਥੇ ਕਰਨਲਾਂ ਜਰਨਲਾਂ ਨੂੰ, ਈਵਨ ਜਿਹੜਾ ਰਾਸ਼ਟਰਪਤੀ ਜਿਹਨੇ ਸਾਈਨ ਕੀਤੇ ਸੀ ਦਰਬਾਰ ਸਾਹਿਬ ਦੇ ਹਮਲਾ ਨੂੰ, ਉਹਦੀ ਗੱਡੀ ਨੂੰ ਵੀ ਵੱਟੇ ਮਾਰੇ ਉਹਨਾਂ ਨੇ ਫੜ ਕੇ। ਠੀਕ ਹੈ ਜੀ। ਸੋ ਇੱਥੇ ਉਹਨਾਂ ਨੇ ਤੁਹਾਨੂੰ ਜਦੋਂ ਸਪੁੱਤਰ ਬਾਬਾ ਦੀਪ ਸਿੰਘ, ਤੁਹਾਨੂੰ ਇਹਦੇ 'ਚ ਅੰਡਰਲਾਈਨ ਕਰਕੇ ਮਾਰਨਗੇ। ਜਿੱਦਣ ਉਹਨਾਂ ਨੇ ਮਾਰਿਆ ਤੁਹਾਨੂੰ ਵੱਖ ਨਹੀਂ ਕਰਦੇ, ਜਿੰਨਾ ਮਰਜ਼ੀ ਥੱਲੇ ਲੰਮੇ ਪੈ ਜਾਓ। ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ। ਤਾਂ ਸਾਡੇ ਨਾਲ ਇਸ ਵਕਤ ਬਾਬਾ ਬਖਸ਼ੀਸ਼ ਸਿੰਘ ਮੌਜੂਦ ਸਨ, ਤਾਂ ਇਹਨਾਂ ਦੇ ਨਾਲ ਅਸੀਂ ਗੱਲਬਾਤ ਕਰੀ ਆ। ਜਿਹੜਾ ਮੁੱਦਾ ਚੱਲ ਰਿਹਾ, ਜਿਹੜੇ ਮੁੱਦੇ ਨੂੰ ਲੈ ਕੇ ਅਸੀਂ ਗੱਲਬਾਤ ਕਰ ਰਹੇ ਹਾਂ, ਤਾਂ ਇੱਕ ਵਾਰ ਫੇਰ ਦੱਸ ਦਈਏ ਕਿ ਅਸੀਂ ਬਹਿਮਲ ਕਲਾਂ ਬੈਠੇ ਹਾਂ, ਜਿੱਥੇ ਪਿਛਲੇ 7 ਸਾਲਾਂ ਤੋਂ ਇਨਸਾਫ ਨਹੀਂ ਮਿਲਿਆ ਤੇ ਗੋਲੀ ਚੱਲੀ ਤਾਬੜ ਤੋੜ ਤੇ 2 ਸਿੱਖ ਸ਼ਹੀਦ ਕਰ ਦਿੱਤੇ ਗਏ। ਤਾਂ ਦੇਖਣਾ ਇਹ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਰੰਗ ਲਿਆਂਦਾ ਜਾਂਦਾ, ਕੌਣ ਕਿਹਦੇ ਵੱਲ ਖੜਦਾ। ਤਾਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। 2015 ਦੇ ਵਿੱਚ ਗੋਲੀਆਂ ਚਲਾਈਆਂ ਗਈਆਂ ਸੀ, 2 ਸਿੱਖ ਸੀ ਜਿਹੜੇ ਉਹ ਸ਼ਹੀਦ ਕਰ ਦਿੱਤੇ ਗਏ ਸੀ। ਤੁਸੀਂ ਕੀ ਮੰਨਦੇ? ਮੈਂ ਤਾਂ ਤੁਹਾਨੂੰ ਉਹੀ ਗੱਲ ਕਹੀ ਆ ਕਿ ਵੀ ਕੁਝ ਫਰਕ ਹੀ ਨਹੀਂ ਪਿਆ। ਹੁਣ ਜੇ ਤੁਸੀਂ ਦੱਸਦੇ ਹੋ, ਲੋਕ ਕਹਿੰਦੇ ਨੇ ਵੀ ਜਿਹੜਾ ਉਹ ਦੌਰ ਸੀ ਉਹ ਬੜਾ ਖਤਰਨਾਕ ਸੀ, ਤਾਂ ਇੱਕ ਉਸ ਦੌਰ ਨੂੰ ਤੁਸੀਂ ਕਿਵੇਂ ਲਾਓਗੇ ਜਿਸ ਦੌਰ ਦੇ ਵਿੱਚ ਸਿੱਖ ਦੇ ਹੱਥ 'ਚ ਹਥਿਆਰ ਨਹੀਂ ਹੈਗਾ, ਮਾਲਾ ਆ, ਉਹ ਨਾਮ ਜਪ ਰਿਹਾ, ਫਿਰ ਵੀ ਹਕੂਮਤ ਉੱਤੇ ਗੋਲੀ ਚਲਾ ਰਹੀ ਹੈ। ਤਾਂ ਤੁਸੀਂ ਇਸ ਦੌਰ ਨੂੰ ਉਹਦੇ ਨਾਲੋਂ ਭਿਆਨਕ ਨਹੀਂ ਸਮਝੋਗੇ? ਜਿਹੜੇ ਇਸ ਰਾਸ਼ਟਰਵਾਦ ਦੇ ਪੁਜਾਰੀ ਨੇ, ਜਿਹੜੇ ਉਸ ਤਿਰੰਗੇ ਦੇ ਪੁਜਾਰੀ ਨੇ, ਉਹ ਵੀ ਤਾਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਨੇ। ਜਦ ਦੀਪ ਸਿੱਧੂ ਨਿਸ਼ਾਨ ਸਾਹਿਬ ਦੀ ਗੱਲ ਆਉਂਦੀ ਹੈ, ਝੰਡੇ ਦੀ, ਕੇਸਰੀ ਝੰਡੇ ਦੀ, ਉਹ ਚੜ੍ਹਦਾ ਆ ਲਾਲ ਕਿਲੇ ਦੇ ਉੱਤੇ, ਤਾਂ ਤੁਸੀਂ ਉੱਥੇ ਮੌਜੂਦ ਸੀਗੇ ਉਹਦੇ ਵਿੱਚ। ਹੁਣ ਨੌਜਵਾਨ ਯਾਦ ਰੱਖਦੇ ਨੇ ਕਿ ਜਦ ਦੀਪ ਸਿੱਧੂ ਨੇ
ਝੰਡੇ ਦੀ ਗੱਲ ਕੀਤੀ ਜਾਂ ਸਾਥੀਆਂ ਦੇ ਨਾਲ ਉੱਥੇ ਗਿਆ ਜਾਂ ਝੰਡਾ ਉੱਥੇ ਸਿੰਘਾਂ ਨੇ ਚੜਾਇਆ, ਤਾਂ ਉਦੋਂ ਕਿਹੜੇ ਬੰਦੇ ਹੱਕ 'ਚ ਖੜੇ ਤੇ ਕਿਹਦੇ ਉਹਦੇ ਉਲਟ ਖੜੇ। ਹੁਣ ਇਸ ਕੇਸਰੀ ਨਿਸ਼ਾਨ ਨੇ ਵੀ ਬਹੁਤ ਕੁਝ ਨੰਗਾ ਕਰ ਦੇਣਾ ਹੈ। ਇਹ ਸਾਨੂੰ ਬੜੀ ਮਹਾਰਾਜ ਦੀ ਕਿਰਪਾ ਹੋਈ ਆ ਕਿ ਬਹੁਤ ਲੋਕ ਇੱਥੇ ਨੰਗੇ ਹੋਣਗੇ। ਕਿੰਨੇ ਇਹਨਾਂ ਦੇ ਜਿਹੜੇ ਸਿੱਖ ਲੀਡਰ ਨੇ ਉਹ ਸਾਰੇ ਹੀ ਇਸ ਨਿਸ਼ਾਨ ਸਾਹਿਬ ਤੋਂ ਪਾਸਾ ਵੱਟ ਗਏ ਨੇ। ਕਿਸੇ ਨੇ ਇਹ ਨਹੀਂ ਕਿਹਾ। ਔਰ ਸੁਣ ਲਓ, ਨਾਨਕਸਰ ਸੰਪਰਦਾਇ, ਰਾੜਾ ਸਾਹਿਬ ਸੰਪਰਦਾਇ, ਨਿਹੰਗ ਸਿੰਘ ਜਥੇਬੰਦੀਆਂ ਕੋਲ ਜਿੰਨੇ ਦਲ ਨੇ, ਤੁਸੀਂ ਮੈਨੂੰ ਲੱਗਦਾ ਵੀ ਬਾਬਾ ਰਾਜਾ ਰਾਜ ਸਿੰਘ ਤੇ ਬਾਬੇ ਕੁਲਵਿੰਦਰ ਸਿੰਘ ਤੋਂ ਤੇ ਬਾਬੇ ਅਮਨ ਤੋਂ ਬਿਨਾ ਕਿਸੇ ਦੀ ਸ਼ਾਇਦ ਆਵਾਜ਼ ਵੀ ਨਹੀਂ ਨਿਕਲੀ ਹੋਣੀ ਇਹਨਾਂ ਝੰਡਿਆਂ ਪ੍ਰਤੀ। ਇਹਨਾਂ ਨਾਲੋਂ ਤਾਂ ਸਰਸੇ ਵਾਲਾ 1000 ਦਰਜਾ ਚੰਗਾ ਨਹੀਂ। ਬਲਾਤਕਾਰ ਦੇ ਕੇਸ ਦੇ ਵਿੱਚੋਂ ਸਜ਼ਾ ਭੁਗਤ ਰਿਹਾ ਆ ਤੇ ਉਹਨੇ ਆਪਣੇ ਪੈਰੋਕਾਰਾਂ ਨੂੰ ਅਪੀਲ ਕੀਤੀ ਹੈ ਕਿ ਤੁਸੀਂ ਤਿਰੰਗਾ ਲਾਓ। ਸਾਡੇ ਵਾਲਿਆਂ ਨੂੰ ਕਿਹੜੀ ਸੁਸਰੀ ਪਈ ਹੈ, ਸਾਡੇ ਵਾਲਿਆਂ ਨੂੰ ਕਿਹੜੀ ਮੌਤ ਪਈ ਹੈ ਵੀ ਇਹ ਆਪਣੀ ਕੌਮ ਨੂੰ ਅਪੀਲ ਨਹੀਂ ਕਰ ਸਕਦੇ। ਇਹਨਾਂ ਦੇ ਵਿੱਚ 2-2 ਹਜ਼ਾਰ 50-50 ਲੱਖ ਪੈਰੋਕਾਰ ਹੈਗੇ ਨੇ। ਮਾਨ ਸਾਹਿਬ ਆਪਣੇ ਅਧਿਕਾਰਾਂ ਦੀ, ਆਪਣੇ ਕੌਮ ਦੀ, MP ਜਿੱਤ ਕੇ ਵੀ ਉਹਨੇ ਕਿਹਾ ਵੀ ਕੇਸਰੀ ਨਿਸ਼ਾਨ ਚਲਾਓ, ਉਹਨਾਂ ਦੇ ਝੰਡੇ ਦੀ ਗੱਲ ਤਾਂ ਨਹੀਂ ਕੀਤੀ। ਸੋ ਇਹ ਬੜਾ ਜ਼ਰੂਰੀ ਹੈ ਕਿ 14 ਤੇ 15 ਤਰੀਕ ਅਗਸਤ ਦੀ ਨੂੰ ਆਪਾਂ ਸਾਰਿਆਂ ਨੇ ਆਪਣੇ ਨਿਸ਼ਾਨ ਸਾਹਿਬ ਆਪਣੇ ਘਰਾਂ ਦੇ ਉੱਤੇ ਚਲਾਉਣੇ ਨੇ। ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ। ਤਾਂ ਅੱਜ ਅਸੀਂ ਇੱਕ ਵਾਰ ਫੇਰ ਤੁਹਾਨੂੰ ਉਸ ਦੌਰ ਦੀ ਯਾਦ ਕਰਵਾ ਦਿੰਦੇ ਹਾਂ ਜਿਸ ਦੌਰ ਦੇ ਵਿੱਚ ਪੰਜਾਬ ਨੇ ਸਮੇਂ-ਸਮੇਂ ਤੇ ਸੰਤਾਪ ਹੰਢਾਇਆ ਤੇ ਪੰਜਾਬ ਦਾ ਉਹ ਸੰਤਾਪ ਹਮੇਸ਼ਾ ਇੱਕ ਅੱਲੇ ਜ਼ਖਮ ਦੀ ਵਾਂਗ ਅੱਲਾ ਹੀ ਰਿਹਾ। ਤਾਂ ਸਾਡੇ ਨਾਲ ਅੱਜ ਬਾਬਾ ਬਖਸ਼ੀਸ਼ ਮੌਜੂਦ ਨੇ, ਤਾਂ ਅਸੀਂ ਗੱਲਬਾਤ ਕਰਦੇ ਹਾਂ ਪੰਜਾਬ ਦੇ ਉਸ ਦਹਾਕੇ ਦੀ ਜਿਸ ਦਹਾਕੇ ਦੇ ਵਿੱਚ ਪੰਜਾਬ ਦੇ ਪੁੱਤਾਂ ਦੀਆਂ ਜੰਜਾਂ ਉਡੀਕਦੀਆਂ ਰਹੀਆਂ ਮਾਵਾਂ ਤੇ ਘਰਾਂ ਤੋਂ ਗਏ ਪੁੱਤ ਵਾਪਸ ਨਹੀਂ ਪਰਤੇ। ਤਾਂ ਅਸੀਂ ਗੱਲਬਾਤ ਕਰਾਂਗੇ। ਬਾਬਾ ਜੀ ਬਹੁਤ ਬਹੁਤ ਸਵਾਗਤ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕੀ ਫਤਿਹ ਜੀ। ਜੇਕਰ ਅਸੀਂ ਗੱਲ ਕਰਦੇ ਹਾਂ ਪੰਜਾਬ ਦੇ ਉਸ ਦੌਰ ਦੀ, ਪੰਜਾਬ ਦੇ ਉਸ ਦਹਾਕੇ ਦੀ, ਫਿਰ ਅੱਜ ਇੱਕ ਕਿਸੇ ਨਾ ਕਿਤੇ ਜਾ ਕੇ ਫਿਰ ਉਸ ਦੌਰ ਵੱਲ ਧੱਕਣ ਦੀਆਂ ਕੋਸ਼ਿਸ਼ਾਂ ਪੰਜਾਬ ਨੂੰ ਹੋ ਰਹੀਆਂ ਨੇ, ਤੁਸੀਂ ਕੀ ਮੰਨਦੇ ਹੋ? ਬਿਲਕੁਲ ਜੀ, ਮੈਂ ਤਾਂ ਕਹਿੰਦਾ ਵੀ ਪੰਜਾਬ ਉਸ ਦੌਰ ਦੇ ਵਿੱਚੋਂ ਨਿਕਲਿਆ ਹੀ ਨਹੀਂ ਕਦੀ। ਕਿ ਤੁਸੀਂ ਦੇਖੋ ਕਿ ਜਾਂ ਜਦੋਂ ਹਕੂਮਤ ਧੱਕਾ ਕਰਨੋਂ ਹਟ ਜੇ ਜਾਂ ਬੇਇਨਸਾਫੀ ਕਰਨੋਂ ਹਟ ਜੇ, ਉਦੋਂ ਆਪਾਂ ਮੰਨਣੇ ਵੀ ਪੰਜਾਬ ਉਸ ਦੌਰ 'ਚੋਂ ਨਿਕਲਿਆ। ਸਟੇਟ ਉਸ ਦੌਰ 'ਚੋਂ ਆਪਣੇ ਪ੍ਰੈਸ਼ਰ ਨਾਲ ਆਸੇ-ਪਾਸੇ ਹੋ ਸਕਦੀ ਹੈ, ਪਰ ਸਿੱਖਾਂ ਨਾਲ ਕਹਾਣੀ ਜਿਹੜੀ ਉਹ ਜਿਉਂਦੀ ਤੋਂ ਹੀ ਆ। ਜੇ ਕੋਈ ਵੀ ਇੱਦਾਂ ਦੀ ਗੱਲ ਹੁੰਦੀ ਆ, ਫੇਕ ਐਨਕਾਊਂਟਰ ਵੀ ਉਵੇਂ ਹੀ ਚੱਲ ਰਹੇ ਨੇ, ਕੇਸ ਵੀ ਉਵੇਂ ਹੀ ਹੋ ਰਹੇ ਨੇ, ਸਿੱਖਾਂ ਨੂੰ ਜਲੀਲ ਵੀ ਉਵੇਂ ਕੀਤਾ ਜਾ ਰਿਹਾ, ਸਿੱਖਾਂ ਨਾਲ ਧੱਕੇ ਵੀ ਉਵੇਂ ਹੋ ਰਹੇ ਨੇ, ਚਾਹੇ ਉਹ ਪਾਣੀ ਤੋਂ ਲੈ ਕੇ ਗੁਰਬਾਣੀ ਤੱਕ ਸਾਰਾ ਕੁਝ ਸਾਡੇ ਨਾਲ ਉਵੇਂ ਹੀ ਹੋ ਰਿਹਾ। ਮੈਨੂੰ ਕਿਸੇ ਗੱਲ 'ਚ ਵੀ ਜਿਹੜਾ ਉਹ ਬਦਲਾਅ ਨਹੀਂ ਬਦਲਾ। ਇੱਕ ਜ਼ਰੂਰ ਹੋ ਸਕਦਾ ਆ ਕਿ ਸੰਘਰਸ਼ ਦੇ ਪੈਂਤੜੇ ਬਦਲਦੇ ਰਹੇ ਨੇ ਵਾਰ-ਵਾਰ। ਕਿਤੇ ਹਥਿਆਰਬੰਦ ਸੰਘਰਸ਼ ਚੱਲਦਾ, ਕਿਤੇ ਫਿਰ ਕੋਈ ਖੜੋਤ ਆ ਜਾਂਦੀ ਹੈ, ਫਿਰ ਕਰਵਟ ਲੈਂਦਾ ਹੈ ਸੰਘਰਸ਼। ਪਰ ਮੈਨੂੰ ਨਹੀਂ ਕੋਈ ਵੀ ਇੱਦਾਂ ਦਾ ਫਰਕ ਲੱਗਦਾ। ਸਰਕਾਰਾਂ ਉਸ ਤੋਂ ਵੱਧ ਅੱਗੇ ਬਦਨੀਤ ਹੋ ਰਹੀਆਂ ਨੇ। ਜਦੋਂ ਤੁਹਾਨੂੰ ਫਿਜ਼ੀਕਲੀ ਸਰੀਰਕ ਤੌਰ 'ਤੇ ਕੋਈ ਗੋਲੀਆਂ ਮਾਰਦਾ ਹੈ ਤੇ ਉਦੋਂ ਤੁਹਾਡਾ ਇੱਕ ਬੰਦਾ ਮਾਰਿਆ ਜਾਂਦਾ ਹੈ। ਜਦੋਂ ਤੁਹਾਡੇ ਪੂਰੀ ਜੜ੍ਹ ਨੂੰ ਹੱਥ ਪਾਇਆ ਜਾਂਦਾ ਤਾਂ ਉਹ ਟੋਟਲ ਕੌਮ ਦੇ ਉੱਤੇ ਉਹਦਾ ਅਸਰ ਪੈਂਦਾ। ਜਿਵੇਂ ਤੁਸੀਂ ਸਿਧਾਂਤ ਦੀ ਗੱਲ ਕਰ ਲਓ, ਤੁਸੀਂ ਪੰਜਾਬੀ ਦੀ ਗੱਲ ਕਰ ਲਓ, ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੀ ਗੱਲ ਕਰ ਲਓ, ਜਾਂ ਸਾਡੀਆਂ ਜਿਹੜੀ ਸੱਭਿਆਚਾਰ ਆ ਉਹਦੀ ਗੱਲ ਕਰ ਲਓ, ਜਾਂ ਸਾਡੀਆਂ ਜਿੰਨੇ ਵੀ ਅਦਾਰੇ ਨੇ ਉਹਨਾਂ ਦੀ ਗੱਲ ਕਰ ਲਓ, ਇੰਸਟੀਟਿਊਸ਼ਨ ਨੇ ਜਿੰਨੇ ਵੀ, ਉਹਨਾਂ ਦੀ ਗੱਲ ਕਰ ਲਓ। ਸਾਰਿਆਂ ਦੇ ਵਿੱਚ ਕਿਤੇ ਨਾ ਕਿਤੇ ਵੜ ਕੇ ਉਹਨਾਂ ਨੇ ਸਾਡੀਆਂ ਜੜ੍ਹਾਂ ਨੂੰ ਜਿਹੜਾ ਆ ਵੱਢਣ ਦੀ ਕੋਸ਼ਿਸ਼ ਕਰ ਰਹੇ ਨੇ। ਫਿਜ਼ੀਕਲ ਨੁਕਸਾਨ ਕੋਈ ਵੀ ਕੌਮ, ਨੁਕਸਾਨ ਤਾਂ ਇੱਕ ਇੰਨਾ ਵੀ ਝੱਲਣਾ ਔਖਾ ਹੁੰਦਾ ਕਿਸੇ ਕੌਮ ਵਾਸਤੇ, ਪਰ ਫਿਰ ਵੀ ਕੌਮਾਂ ਦਾ ਜਿਹੜਾ ਫਿਜ਼ੀਕਲ ਨੁਕਸਾਨ ਹੈ ਉਹਦੇ ਨਾਲੋਂ ਜਿਹੜਾ ਦੂਜਾ ਨੁਕਸਾਨ ਹੈ ਉਹ ਕਈ ਹਜ਼ਾਰਾਂ ਗੁਣਾ ਵੱਧ ਹੁੰਦਾ ਆ ਜਦੋਂ ਉਹਨਾਂ ਦੀਆਂ ਜੜ੍ਹਾਂ ਨੂੰ, ਉਹਨਾਂ ਦੀ ਭਾਸ਼ਾ ਨੂੰ, ਉਹਨਾਂ ਦੇ ਸਿਧਾਂਤ ਨੂੰ ਹੱਥ ਪਾਇਆ ਜਾਏ। ਮੈਨੂੰ ਲੱਗਦਾ ਹੈ ਕਿ ਉਸ ਦੌਰ ਨਾਲੋਂ ਸਾਡੇ 'ਤੇ ਜ਼ੁਲਮ ਵੱਧ ਹੋ ਰਿਹਾ ਹੈ। ਇਹ ਆ ਵੀ ਇਹ ਅਣਦਿਸਿਆ ਆ। ਇਹ ਕੁਝ ਲੋਕਾਂ ਨੂੰ ਪਤਾ ਆ ਕਿ ਸਾਡੇ ਨਾਲ ਹੋ ਕੀ ਰਿਹਾ ਹੈ, ਬਹੁਤ ਲੋਕ ਅਵੇਅਰ ਨਹੀਂ। ਗੱਲ ਹੋਈ ਨੂੰ ਨੌਜਵਾਨ ਬਹੁਤ ਤੇਜ਼ੀ ਨਾਲ ਫੜਦੇ ਨੇ, ਪਰ ਉਸ ਤਰ੍ਹਾਂ ਉਹਨਾਂ ਨੂੰ ਅਜੇ ਸਮਝ ਨਹੀਂ ਆ ਰਹੀ ਵੀ ਸਾਡੇ ਨਾਲ ਉਹਨਾਂ ਨੂੰ ਇਹ ਤਾਂ ਪਤਾ ਆ ਕਿ ਸਾਡੇ ਨਾਲ ਕੁਝ ਬਹੁਤ ਗਲਤ ਹੋ ਰਿਹਾ, ਪਰ ਕਿਵੇਂ ਹੋ ਰਿਹਾ, ਕੀ ਹੋ ਰਿਹਾ, ਇਹ ਉਹਨਾਂ ਨੂੰ ਆਹਟ ਜ਼ਰੂਰ ਸੁਣਾਈ ਦਿੰਦੀ ਆ, ਪਰ ਸਪਸ਼ਟ ਰੂਪ 'ਚ ਸਾਹਮਣੇ ਸਾਰੀ ਸਿੱਖ ਕੌਮ ਦੇ ਸਾਹਮਣੇ ਨਹੀਂ ਆ ਰਿਹਾ। ਸੋ ਹਿਰਦ ਲੋਕਾਂ ਨੂੰ ਪਤਾ ਹੈ ਕਿ ਸਾਡੇ ਨਾਲ ਉਦੋਂ ਵੱਧ ਜ਼ੁਲਮ ਹੋ ਰਿਹਾ ਹੈ। ਜੇ ਅਸੀਂ ਗੱਲ ਕਰਦੇ ਹਾਂ ਪੰਜਾਬ ਦੀ, ਪੰਜਾਬ ਦਾ ਦੁਖਾਂਤ ਬਥੇਰਾ ਕੁਝ ਪੰਜਾਬ ਦੇ ਉੱਪਰ ਲਿਖਿਆ ਗਿਆ, ਬੜਾ ਕੁਝ ਪੰਜਾਬ ਦੇ ਉੱਪਰ ਪੰਜਾਬੀ ਫਿਲਮਾਂ ਦੀ ਜੇ ਅਸੀਂ ਗੱਲ ਕਰਦੇ ਹਾਂ, ਪੰਜਾਬੀ ਫਿਲਮਾਂ ਬਣੀਆਂ। ਪਰ ਅੱਜ ਜੇਕਰ ਅਸੀਂ ਗੱਲ ਕਰਦੇ ਹਾਂ ਜਿਸ ਜਗ੍ਹਾ ਦੇ ਉੱਪਰ ਬੈਠੇ ਹਾਂ, ਇਸ ਜਗ੍ਹਾ ਦੇ ਉੱਪਰ ਵੀ ਕਿਤੇ
2015 ਦੇ ਵਿੱਚ ਗੋਲੀਆਂ ਚਲਾਈਆਂ ਗਈਆਂ ਸੀ, 2 ਸਿੱਖ ਸੀ ਜਿਹੜੇ ਉਹ ਸ਼ਹੀਦ ਕਰ ਦਿੱਤੇ ਗਏ ਸੀ। ਤੁਸੀਂ ਕੀ ਮੰਨਦੇ ਹੋ? ਇਹ ਮੈਂ ਤਾਂ ਤੁਹਾਨੂੰ ਉਹੀ ਗੱਲ ਕਹੀ ਆ ਕਿ ਵੀ ਕੁਝ ਫਰਕ ਹੀ ਨਹੀਂ ਪਿਆ। ਹੁਣ ਜੇ ਤੁਸੀਂ ਦੱਸਦੇ ਹੋ ਲੋਕ ਕਹਿੰਦੇ ਨੇ ਵੀ ਜਿਹੜਾ ਉਹ ਦੌਰ ਸੀ ਉਹ ਬੜਾ ਖਤਰਨਾਕ ਸੀ, ਤਾਂ ਤੁਸੀਂ ਉਸ ਦੌਰ ਤੇ ਇਸ ਦੌਰ 'ਚ ਫਰਕ ਕੀ ਸਮਝਦੇ ਹੋ? ਜਦ ਕਿਸੇ ਇੱਕ ਸਿੱਖ ਦੇ ਹੱਥ 'ਚ ਹਥਿਆਰ ਆ ਤਾਂ ਉਹਨੂੰ ਸਾਹਮਣੇ ਹਥਿਆਰ ਵਾਲਾ ਮਾਰ ਰਿਹਾ ਆ, ਉਹ ਆਪੇ ਜੰਗ ਕਰ ਰਹੇ ਨੇ। ਤਾਂ ਇੱਕ ਉਸ ਦੌਰ ਨੂੰ ਤੁਸੀਂ ਕਿਵੇਂ ਲਾਓਗੇ ਜਿਸ ਦੌਰ ਦੇ ਵਿੱਚ ਸਿੱਖ ਦੇ ਹੱਥ 'ਚ ਹਥਿਆਰ ਨਹੀਂ ਹੈਗਾ, ਮਾਲਾ ਆ, ਉਹ ਨਾਮ ਜਪ ਰਿਹਾ, ਫਿਰ ਵੀ ਹਕੂਮਤ ਉੱਤੇ ਗੋਲੀ ਚਲਾ ਰਹੀ ਹੈ, ਤਾਂ ਤੁਸੀਂ ਇਸ ਦੌਰ ਨੂੰ ਉਹਦੇ ਨਾਲੋਂ ਭਿਆਨਕ ਨਹੀਂ ਸਮਝੋਗੇ? ਇਹ ਦੌਰ ਉਹਦੇ ਨਾਲੋਂ ਭਿਆਨਕ। ਮੈਂ ਸਮਝਦਾ ਕਿ ਉਦੋਂ ਇਹ ਭੈੜਾ ਸਮਾਂ ਹੈ ਸਾਡੇ 'ਤੇ। ਬਾਬੇ ਬਖਸ਼ੀਸ਼ ਨੇ ਬੜਾ ਤਸ਼ੱਦਦ ਝੱਲਿਆ। ਬਾਬੇ ਬਖਸ਼ੀਸ਼ ਦੀ ਜੇ ਅਸੀਂ ਗੱਲ ਕਰਦੇ ਹਾਂ ਤਾਂ ਪੰਜਾਬ ਪ੍ਰਤੀ ਲੜਦੇ ਰਹੇ ਹੋ, ਪੰਜਾਬ ਪ੍ਰਤੀ ਮਰਦੇ ਰਹੇ ਹੋ, ਪਰ ਅਸੀਂ ਗੱਲ ਪੰਜਾਬ ਦੀ ਕਰ ਰਹੇ ਹਾਂ। ਪੰਜਾਬ ਦੇ ਆਪਣੇ ਜੰਮੇ ਜਾਈ, ਆਪਣੇ ਨਾਲ ਖਾਣ ਵਾਲੀ ਕਿਤੇ ਨਾ ਕਿਤੇ ਜਾ ਕੇ ਗਦਾਰੀਆਂ ਭੋਗ ਜਾਂਦੇ ਨੇ, ਉਹਨਾਂ ਦਾ ਫਿਰ ਕੀ ਕਰਿਆ ਜਾਵੇ? ਇਵੇਂ ਆ ਵੀ ਇਹ ਹਿਸਟਰੀ ਆ ਪੂਰੀ ਦੁਨੀਆ ਦੀ, ਜਿਹੜੇ ਸੰਘਰਸ਼ ਚੱਲਦੇ ਨੇ ਉਹਦੇ ਵਿੱਚ ਜੇ ਆਪਾਂ ਕਹਿੰਦੇ ਆ ਵੀ ਸ਼ਹੀਦਾਂ 'ਚੋਂ ਸ਼ਹੀਦ, ਸੂਰਮਿਆਂ 'ਚੋਂ ਸੂਰਮੇ ਤੇ ਗਦਾਰਾਂ 'ਚੋਂ ਗਦਾਰ, ਬਲੱਡ ਚੇਂਜ ਨਹੀਂ ਹੋਣਾ। ਗਦਾਰਾਂ ਨੇ ਵੀ ਜਨਮ ਤਾਂ ਲੈਣਾ ਹੀ ਆ, ਗਦਾਰਾਂ ਦੀਆਂ ਵੀ ਨਸਲਾਂ ਨੇ, ਗਦਾਰਾਂ ਦੀਆਂ ਵੀ ਪੀੜ੍ਹੀਆਂ ਨੇ। ਪਰ ਸਿੱਖ ਕੌਮ, ਮਸਲਾ ਇੰਨਾ ਆ ਕਿ ਸਿੱਖ ਕੌਮ ਆਪਣੇ ਵਿੱਚ ਤੇ ਜਿਹੜੇ ਗਦਾਰ ਨੇ ਉਹਨਾਂ ਨੂੰ ਪਹਿਚਾਣ ਲਏ। ਜਦੋਂ ਆਪਾਂ ਪਹਿਚਾਣ ਲਵਾਂਗੇ ਫਿਰ ਸਾਨੂੰ ਸੌਖਾ ਹੋ ਜਾਊਗਾ। ਜਦੋਂ ਸਾਨੂੰ ਮਾਰ ਉੱਥੇ ਪੈਂਦੀ ਜਿੱਥੇ ਸਾਨੂੰ ਪਹਿਚਾਣ ਨਹੀਂ ਆਉਂਦੀ, ਸਾਨੂੰ ਉਦੋਂ ਪਤਾ ਲੱਗਦਾ ਆ ਜਦੋਂ ਬਹੁਤ ਵੱਡਾ ਸਾਡੀ ਪਿੱਠ 'ਚ ਛੁਰਾ ਵੱਜ ਜਾਂਦਾ, ਉਦੋਂ ਪਤਾ ਲੱਗਦਾ ਵੀ ਆਹ ਬੰਦਾ ਅਸੀਂ ਗਲਤ ਚੋਣ ਕਰ ਲਈ ਆ। ਕਿ ਸਿੱਖ ਕੌਮ ਆਪਣੇ ਜਿਹੜੇ ਲੀਡਰ ਚੁਣਦੀ ਆ, ਉਹਨਾਂ ਲੀਡਰਾਂ ਨੂੰ ਸੁਹਿਰਦਤਾ ਨਾਲ ਚੁਣੇ, ਉਹਨਾਂ ਨੂੰ ਸਾਰੀਆਂ ਕਸਵੱਟੀਆਂ। ਤੇ ਹੁਣ ਕਈ ਵਾਰੀ ਅਸੀਂ ਸੋਚਦੇ ਹਾਂ ਵੀ ਜਿਹੜਾ ਬੰਦਾ ਬਾਣੀ ਬਾਣੇ ਵਾਲਾ, ਗੁਰੂ ਸਾਹਿਬ ਨੂੰ ਮੰਨਦਾ ਆ, ਗੁਰੂ ਸਾਹਿਬ 'ਚ ਵਿਸ਼ਵਾਸ ਰੱਖਦਾ ਆ, ਵੀ ਉਹ ਬੰਦਾ ਜਿਹੜਾ ਆ ਉੱਤੇ ਵਿਸ਼ਵਾਸ ਕੀਤਾ ਜਾ ਸਕਦਾ। ਪਰ ਇੱਥੇ ਦੋ ਤਰ੍ਹਾਂ ਦੀਆਂ ਗੱਲਾਂ ਨੇ। ਜਿਹੜੇ ਇਸ ਰਾਸ਼ਟਰਵਾਦ ਦੇ ਪੁਜਾਰੀ ਨੇ, ਜਿਹੜੇ ਉਸ ਤਿਰੰਗੇ ਦੇ ਪੁਜਾਰੀ ਨੇ, ਉਹ ਵੀ ਤਾਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਨੇ। ਉਹ ਵੀ ਤਾਂ ਜਿਹੜਾ ਹੁਣ ਇਹ ਕਸ਼ਮੀਰਾ ਸਿੰਘ, ਇੱਕ ਵੱਡੇ ਅਦਾਰੇ ਦਾ, ਤੁਸੀਂ ਵੀ ਸਟੱਡੀ ਉੱਥੇ ਕੀਤੀ ਹੈ ਸ਼ਾਇਦ, ਵੱਡੇ ਅਦਾਰੇ ਦਾ ਇੱਕ ਪ੍ਰਿੰਸੀਪਲ ਆ, ਉਹ ਵੀ ਤਾਂ ਗੁਰੂ ਘਰ ਨੂੰ ਮੰਨਦਾ ਹੀ ਹੋਊਗਾ ਜਦ ਉਹ ਉਹਦੇ ਵੱਲ ਖੜ ਰਿਹਾ ਹੈ ਜਾ ਕੇ। ਮਸਲਾ ਇੱਥੇ ਇਹ ਆ ਵੀ ਇਹਨਾਂ ਲੋਕਾਂ ਨੂੰ ਇਹ ਗੱਲ ਸਮਝਣੀ ਚਾਹੀਦੀ ਆ ਵੀ ਸਿੱਖੀ ਦਾ ਸਿਧਾਂਤ ਕੀ ਆ, ਸਿੱਖੀ ਦੇ ਅਸੂਲ ਕੀ ਨੇ, ਅਸੀਂ ਸਟੈਂਡ ਕਿੱਥੇ ਕਿਵੇਂ ਲੈਣਾ ਆ। ਇਹ ਲੋਕ ਸਮੇਂ ਦੀਆਂ ਸਰਕਾਰਾਂ ਦੇ ਨਾਲ ਖੜਦੇ ਨੇ, ਫਿਰ ਇਹਨਾਂ ਲੋਕਾਂ ਦੀ ਪਛਾਣ ਜਿਹੜੀ ਆ ਇਹ ਮਾਰਕ ਕਰਨ ਵਾਲੇ ਨੇ। ਇੱਥੇ ਇਸ ਜਿਹੜਾ ਨਿਸ਼ਾਨ ਸਾਹਿਬ ਹੈ ਨਾ, ਜਦੋਂ ਦੀਪ ਸਿੱਧੂ ਵਾਲਾ ਐਪੀਸੋਡ ਆਇਆ ਸੀਗਾ, ਉਹ ਭਾਗ ਦੀ ਆਪਾਂ ਗੱਲ ਕਰੇ ਬਿਨਾਂ ਅੱਗੇ ਨਹੀਂ ਲੰਘ ਸਕਦੇ। ਜਦ ਦੀਪ ਸਿੱਧੂ ਨਿਸ਼ਾਨ ਸਾਹਿਬ ਦੀ ਗੱਲ ਆਉਂਦੀ ਹੈ ਝੰਡੇ ਦੀ, ਕੇਸਰੀ ਝੰਡੇ ਦੀ, ਉਹ ਚੜ੍ਹਦਾ ਆ ਲਾਲ ਕਿਲੇ ਦੇ ਉੱਤੇ, ਤਾਂ ਤੁਸੀਂ ਉੱਥੇ ਮੌਜੂਦ ਸੀਗੇ ਉਹਦੇ ਵਿੱਚ ਸਾਰੇ ਉਸ ਐਪੀਸੋਡ ਦੇ ਵਿੱਚ। ਉਹ ਉਦੋਂ ਬਹੁਤ ਲੋਕਾਂ ਦਾ ਸਾਰਾ ਕੁਝ ਸਾਹਮਣੇ ਆ ਗਿਆ ਤੇ ਬਹੁਤ ਕੁਝ ਨਖੇੜਾ ਹੋਇਆ। ਅੱਜ ਤੱਕ ਕਿਤੇ ਪਿੱਛੇ ਜੇ ਕਿਸੇ ਸਮਾਜ ਸੇਵੀ ਦੀ ਗੱਲ ਹੋ ਰਹੀ ਸੀ ਤਾਂ ਥੱਲੇ ਕਿਸੇ ਨੇ ਉਹ ਪੋਸਟ ਪਾਈ ਸੀ ਵੀ ਇਸ ਬੰਦੇ ਨੇ ਆਹ ਕੰਮ ਇਹਨਾਂ ਨੇ ਕੀਤਾ ਸੀ। ਮੈਨੂੰ ਇਸ ਗੱਲ ਦੀ ਖੁਸ਼ੀ ਆ ਕਿ ਕੌਮ ਛੋਟੀਆਂ ਗੱਲਾਂ ਨੂੰ ਵੀ ਹੁਣ ਨੌਜਵਾਨ ਯਾਦ ਰੱਖਦੇ ਨੇ ਕਿ ਜਦ ਦੀਪ ਸਿੱਧੂ ਨੇ ਝੰਡੇ ਦੀ ਗੱਲ ਕੀਤੀ ਜਾਂ ਸਾਥੀਆਂ ਦੇ ਨਾਲ ਉੱਥੇ ਗਿਆ ਜਾਂ ਝੰਡਾ ਉੱਥੇ ਸਿੰਘਾਂ ਨੇ ਚੜ੍ਹਾਇਆ, ਤਾਂ ਉਦੋਂ ਕਿਹੜੇ ਬੰਦੇ ਹੱਕ 'ਚ ਖੜੇ ਤੇ ਕਿਹਦੇ ਉਹਦੇ ਉਲਟ ਖੜੇ, ਨਤਾਰਾ ਹੋਇਆ ਬਹੁਤ ਵੱਡਾ। ਔਰ ਮੈਂ ਕਹਿੰਦਾ ਧੰਨਵਾਦ ਕਰਾਂਗਾ ਮੈਂ ਦਲ ਖਾਲਸਾ ਤੇ ਸਰਦਾਰ ਸਿਮਰਜੀਤ ਸਿੰਘ ਮਾਨ ਹੋਣਾ ਦਾ, ਜਿਨ੍ਹਾਂ ਨੇ ਇਸ ਐਲਾਨ ਕੀਤਾ। ਐਸੇ ਮੋਰਚੇ 'ਚ ਵੀ ਐਲਾਨ ਹੋਇਆ ਸੀ ਕਿ ਸਿੱਖ ਆਪਣੇ ਘਰਾਂ ਤੇ ਕੇਸਰੀ, ਹੁਣ ਇਸ ਕੇਸਰੀ ਨਿਸ਼ਾਨ ਨੇ ਵੀ ਬਹੁਤ ਕੁਝ ਨੰਗਾ ਕਰ ਦੇਣਾ ਆ। ਇਹ ਸਾਨੂੰ ਬੜੀ ਮਹਾਰਾਜ ਦੀ ਕਿਰਪਾ ਹੋਈ ਆ ਕਿ ਬਹੁਤ ਲੋਕ ਇੱਥੇ ਨੰਗੇ ਹੋਣਗੇ ਜਿਹੜੇ ਤਿਰੰਗੇ ਨਾਲ ਖੜਨਗੇ। ਤੁਸੀਂ ਇੱਥੇ ਵੇਖੋ, ਫਿਰ ਸਾਨੂੰ ਇਹ ਸਮਝ ਲੱਗ ਜੂ ਜਿਹੜਾ ਤਿਰੰਗੇ ਨਾਲ ਖੜੇਗਾ ਉਹ ਦਰਬਾਰ ਸਾਹਿਬ ਤੋਂ ਪਾਸੇ ਹੋ ਜੂ, ਇਹ ਗੱਲ ਪੱਕੀ ਆ। ਜਿਹੜਾ ਤਿਰੰਗੇ ਨਾਲ ਖੜੇਗਾ ਉਹ ਇਹ ਗੱਲ ਕਹੂਗਾ ਵੀ 84 ਦੇ ਵਿੱਚ ਸਾਡੀਆਂ ਧੀਆਂ ਨਾਲ ਜਿਹੜੇ ਰੇਪ ਹੋਏ ਨੇ ਉਹ ਸਹੀ ਹੋਏ ਨੇ, ਜਿਹੜਾ ਦਰਬਾਰ ਸਾਹਿਬ ਤੇ ਹਮਲਾ ਹੋਇਆ ਉਹ ਸਹੀ ਹੋਇਆ, 84 ਦੇ ਵਿੱਚ ਜਿਹੜੀਆਂ ਗਲੀਆਂ 'ਚ ਸਾਡੀਆਂ ਲਾਸ਼ਾਂ ਕੁੱਤਿਆਂ ਨੇ ਖਾਧੀਆਂ ਨੇ ਉਹ ਸਹੀ ਖਾਧੀਆਂ ਨੇ, ਤਾਂ ਤਿਰੰਗੇ ਦਾ ਪੁਜਾਰੀ ਹੋਊਗਾ। ਨਹੀਂ ਉਹ ਨਿਸ਼ਾਨ ਸਾਹਿਬ ਦਾ ਪੁਜਾਰੀ ਹੋਊਗਾ ਜਿਹਨੂੰ ਲੱਗੂਗਾ ਵੀ ਇਸ ਤਿਰੰਗੇ ਦੀ ਛਾਂ ਹੇਠ ਇਹੀ ਤਿਰੰਗੇ ਟੈਂਕਾਂ ਦੇ ਉੱਤੇ ਲਾ ਕੇ ਦਰਬਾਰ ਸਾਹਿਬ ਤੇ ਹਮਲਾ